ਗੁਰਪ੍ਰੀਤ ਸਿੰਘ ਜੀ ਜਿਹੜੀ ਸੁਲਤਾਨਪੁਰ ਲੋਧੀ ਵਾਲੀ ਘਟਨਾ ਗਈ ਉਸ ਨੂੰ ਪੂਰੀ ਘਟਨਾ ਨੂੰ ਕਿਵੇਂ ਦੇਖਦੇ ਹੋ ਕਿ ਉਸ ਦਾ ਜਿਹੜਾ ਨੈਰੇਟਿਵ ਸੀ ਸਿਰਜਿਆ ਗਿਆ ਸੀ ਉਸ ਦੇ ਵਿੱਚ ਜੋ ਦੋ ਦਲਾਂ ਦੀ ਟਕਰਾਅ ਸੀਗਾ ਉਸ ਸਥਿਤੀ ਨੂੰ ਕਿਵੇਂ ਐਨਾਲਾਈਜ਼ ਕਰੋਗੇ? ਜਿਹੜਾ ਪਿਛਲੇ ਇਤਿਹਾਸ ਦੇ ਵਿੱਚ ਜਦੋਂ ਆਪਣੀਆਂ 12 ਮਿਸਲਾਂ ਸੀਗੀਆਂ ਤਕਰੀਬਨ ਬਹੁਤ ਮਿਸਲਾਂ ਆਪਸ ਵਿੱਚ ਵੀ ਉਲਝ ਵੀ ਜਾਂਦੀਆਂ ਸੀ ਜਗ੍ਹਾਵਾਂ ਨੂੰ ਲੈ ਕੇ ਜਾਂ ਆਪਦੇ ਏਰੀਏ ਨੂੰ ਲੈ ਕੇ ਵੀ ਸਾਡਾ ਕਿੱਥੋਂ ਤੱਕ ਕਬਜ਼ਾ, ਪਰ ਉਹਦੇ ਚ ਬਾਬਰ ਕੇ ਨਹੀਂ ਆਉਂਦੇ ਸੀ। ਆਪ ਅਸੀਂ ਨਿਹੰਗ ਸਿੰਘ ਹੋ ਕੇ ਅਸੀਂ ਕਿਸੇ ਨਿਹੰਗ ਜਿਹੜਾ ਬੁੱਢੇ ਦਲ ਦਾ ਮੁਖੀ ਹੋਵੇ ਸਾਡੀ ਕੋਈ ਔਕਾਤ ਨਹੀਂ ਉਹਨੂੰ ਮਾੜਾ ਚੰਗਾ ਬੋਲ ਗਏ। ਪਹਿਲਾਂ ਨਿਹੰਗ ਸਿੰਘਾਂ ਨੂੰ ਕੁੱਟਿਆ ਗਿਆ, ਘੋੜੇ ਸ਼ਹੀਦ ਕੀਤੇ ਗਏ, ਤੇ ਜਿਹੜਾ ਉੱਥੇ ਪੁਲਿਸ ਦੇ ਪਰਚਾ ਕੌਣ ਕਰੂਗਾ? ਪੂਰਾ ਜਿਹੜਾ ਮਾਮਲਾ ਸੀਗਾ ਜਿਵੇਂ ਦੋ ਦਲਾਂ ਦੇ ਟਕਰਾਅ ਦੇ ਵਿੱਚ ਪੁਲਿਸ ਦਾ ਆ ਜਾਣਾ, ਪੁਲਿਸ ਦਾ ਦਖਲ ਅੰਦਾਜ਼ੀ ਦੇ ਦੇਣੀ, ਤੇ ਉਹ ਟਕਰਾਅ ਪੁਲਿਸ ਨੇ ਪੈਦਾ ਕੀਤਾ ਗਾ, ਜਾਣ ਬੁੱਝ ਕੇ ਕੀਤਾ ਗਿਆ। ਮਾਨ ਸਿੰਘ ਜਿਹੜੇ ਬਾਬਾ ਮਾਨ ਸਿੰਘ ਸੀ ਉਹਨਾਂ ਦੇ ਵੱਲੋਂ ਬਲਵੀਰ ਸਿੰਘ ਦੇ ਜਿਹੜੇ ਕਿ ਦੋ ਸਿੰਘ ਸੀ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਜਦੋਂ ਦੂਜੇ ਵਿਰੋਧੀ ਧਿਰ ਦਾ ਬੰਨ ਲਿਆ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਬੰਨਿਆ ਹੋਊਗਾ, ਜਿਹੜਾ ਪੁਲਿਸ ਨੇ ਸਾਨੂੰ ਇਹ ਸਰਕੂਲੇਟ ਕਰਨਾ, ਹੋਰ ਉਹਨੂੰ ਕੋਈ ਬਹੁਤਾ ਮਾਰਿਆ ਜਾਂ ਕੁਛ ਕੀਤਾ ਤਾਂ ਨਹੀਂ। ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਇੱਕ ਚਰਚਾ ਬਣੀ ਹੋਈ ਆ ਕਿ ਸੁਲਤਾਨਪੁਰ ਲੋਧੀ ਬੁੰਗਾ ਸਾਹਿਬ ਦੇ ਉੱਪਰ ਪੁਲਿਸ ਦੇ ਵੱਲੋਂ ਹਮਲਾ ਕੀਤਾ ਗਿਆ। ਦੋ ਦਲਾਂ ਦੀ ਲੜਾਈ ਦੇ ਵਿੱਚ ਪੁਲਿਸ ਦਾ ਕੀ ਕੰਮ ਸੀ? ਤਾਂ ਇਸ ਵਿਸ਼ੇ ਨੂੰ ਲੈ ਕੇ ਅਸੀਂ ਅੱਜ ਜਿਹੜੀ ਕਿ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਗੁਰਪ੍ਰੀਤ ਸਿੰਘ ਦਿਉਣ ਵਾਲਾ ਮੌਜੂਦ ਨੇ, ਨਿਹੰਗ ਸਿੰਘ ਨੇ। ਅਸੀਂ ਉਹਨਾਂ ਦੇ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ ਕਿ ਆਖਰ ਦਲਾਂ ਦੇ ਵਿੱਚ ਅਜਿਹੀ ਜਿਹੜੀ ਕਿ ਟਕਰਾਅ ਦੀ ਸਥਿਤੀ ਆ ਪਹਿਲਾਂ ਵੀ ਹੁੰਦੀ ਰਹੀ ਹੈ ਜਾਂ ਇਹ ਪਹਿਲੀ ਵਾਰ ਹੋਇਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਪ੍ਰੀਤ ਸਿੰਘ ਜੀ, ਜਿਹੜੀ ਸੁਲਤਾਨਪੁਰ ਲੋਧੀ ਵਾਲੀ ਘਟਨਾ ਗਈ ਉਸ ਨੂੰ ਪੂਰੀ ਘਟਨਾ ਨੂੰ ਕਿਵੇਂ ਦੇਖਦੇ ਹੋ ਕਿ ਉਸ ਦਾ ਜਿਹੜਾ ਨੈਰੇਟਿਵ ਸੀ ਸਿਰਜਿਆ ਗਿਆ ਸੀ ਉਸ ਦੇ ਵਿੱਚ ਜੋ ਦੋ ਦਲਾਂ ਦੀ ਟਕਰਾਅ ਸੀਗਾ ਉਸ ਸਥਿਤੀ ਨੂੰ ਕਿਵੇਂ ਐਨਾਲਾਈਜ਼ ਕਰੋਗੇ? ਦੇਖੋ, ਸਤਿਗੁਰ ਸੱਚੇ ਪਾਤਸ਼ਾਹ ਦੀ ਜਿਹੜੀ ਸਾਜੀ ਨਵਾਜੀ ਕੌਮ ਆ ਨਾ, ਜੇ ਅਸੀਂ ਪਿਛਲੇ ਇਤਿਹਾਸ ਦੇ ਮੁਤਾਬਕ ਵੀ ਚੱਲ ਪਏ, ਜਿਹੜਾ ਪਿਛਲੇ ਇਤਿਹਾਸ ਦੇ ਵਿੱਚ ਜਦੋਂ ਆਪਣੀਆਂ 12 ਮਿਸਲਾਂ ਸੀਗੀਆਂ ਤਕਰੀਬਨ ਬਹੁਤ ਮਿਸਲਾਂ ਆਪਸ ਵਿੱਚ ਵੀ ਉਲਝ ਵੀ ਜਾਂਦੀਆਂ ਸੀ ਜਗ੍ਹਾਵਾਂ ਨੂੰ ਲੈ ਕੇ ਜਾਂ ਆਪਦੇ ਏਰੀਏ ਨੂੰ ਲੈ ਕੇ ਵੀ ਸਾਡਾ ਕਿੱਥੋਂ ਤੱਕ ਕਬਜ਼ਾ, ਬਥੇਰਾ ਵਾਧਾ ਘਾਟਾ ਹੁੰਦਾ ਰਿਹਾ, ਪਰ ਉਹਦੇ ਚ ਬਾਬਰ ਕੇ ਨਹੀਂ ਆਉਂਦੇ ਸੀ। ਉਹਨਾਂ ਦਾ ਆਪਦਾ ਸੀ, ਸਮਝੌਤਾ ਵੀ ਪੰਥਕ ਤੌਰ ਤੇ ਹੁੰਦਾ ਸੀ, ਜੇ ਲੜਾਈ ਦਾ ਹੁੰਦਾ ਸੀ ਸੀਨ ਉਹ ਵੀ ਪੰਥਕ ਤੌਰ ਤੇ ਆਪਸ ਵਿੱਚ ਨਿਬੜਦੇ। ਜਿਹੜੀ ਹੁਣ ਇਹ ਜਗ੍ਹਾ ਦੀ ਗੱਲ ਆ, ਸਰਦਾਰ ਨਵਾਬ ਕਪੂਰ ਸਿੰਘ ਜੀ ਦਾ ਉਹ ਸਥਾਨ ਹੈ। ਸਾਡੇ 'ਚ ਇੱਕ ਵੱਡਾ ਪਾੜਾ ਇਹ ਗੱਲ ਦਾ ਪੈ ਗਿਆ ਵੀ ਬੁੱਢਾ ਦਲ ਇੱਕ ਹੀ ਆ, ਧਰਨਾ ਦਲ ਇੱਕ ਹੀ ਆ, ਵਿਧੀ ਚੰਦਗੇ ਇੱਕ ਹੀ ਆ, ਪਰ ਜਿਹੜਾ ਬੁੱਢਾ ਦਲ ਦਾ ਕਨਸੈਪਟ ਬਾਬਾ ਸੰਤਾ ਸਿੰਘ ਜੀ ਤੋਂ ਥੋੜਾ ਜਿਹਾ ਪੰਥ ਦੇ ਵਿੱਚ ਚੇਂਜ ਹੋ ਗਿਆ। ਉਹਦੇ ਚੋਂ ਹਜੂਰ ਸਾਹਿਬ ਵਾਲੇ ਬਾਬਾ ਪ੍ਰੇਮ ਸਿੰਘ ਜੀ ਤੋਂ ਬਾਅਦ ਬਾਬਾ ਮਾਨ ਸਿੰਘ ਜੀ ਹੈਗੇ ਆ, ਉਹਨਾਂ ਕੋਲੇ ਅਦਾਲਤੀ ਸਟੇ ਹੈਗੇ ਆ, ਅਦਾਲਤ ਦੇ ਵੱਲੋਂ ਉਹਨਾਂ ਨੇ ਲਿਆ ਵਿਆ ਵੀ ਅਸੀਂ ਸਾਰਾ ਕੁਝ ਵੀ ਇੱਥੇ ਸਾਡਾ ਪ੍ਰਬੰਧ ਚੱਲਦਾ ਸੀ ਸਾਰਾ ਕੁਝ। ਵੇਖੋ, ਬਾਬਾ ਬਲਵੀਰ ਸਿੰਘ ਜੀ ਵੀ ਪੰਥ ਦੀ ਮਹਾਨ ਹਸਤੀ ਆ ਜਿਨ੍ਹਾਂ ਨੂੰ ਰਤਨਾ ਪੁਰਸਕਾਰ ਸਭ ਕੁਝ ਮਿਲੇ ਹੋਏ ਆ। ਅਸੀਂ ਨਿਹੰਗ ਸਿੰਘ ਹੋ ਕੇ ਅਸੀਂ ਕਿਸੇ ਨਿਹੰਗ ਜਿਹੜਾ ਬੁੱਢੇ ਦਲ ਦਾ ਮੁਖੀ ਹੋਵੇ ਸਾਡੀ ਕੋਈ ਔਕਾਤ ਨਹੀਂ ਉਹਨੂੰ ਮਾੜਾ ਚੰਗਾ ਬੋਲ ਗਏ, ਪਰ ਪੰਥ ਦੇ ਵਿੱਚ ਜਿਹੜਾ ਵਿਚਰ ਕੇ ਜਿਹੜੀ ਇੱਜ਼ਤ ਦੀ ਜਾਂ ਬਾਦਸ਼ਾਹਤ ਦੀ ਗੱਲ ਆ, ਜੇ ਬਾਬਾ ਬਹਾਦਰ ਸਿੰਘ ਮਰੇ ਆ ਉਹਨਾਂ ਨੂੰ ਗੋਲੀ ਮਾਰੀ ਗਈ ਆ, ਪਰਿਵਾਰ ਦੇ ਇਹਨਾਂ ਦੇ ਵੀ ਬਹੁਤ ਸਿੰਘ ਮਰੇ ਆ, ਉੱਥੇ ਪੁਲਿਸ ਵੀ ਮਰੀ ਆ। ਜਿਹੜਾ ਵਾਅਦਾ ਕਰਨਾ ਹੈ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਆ ਰਿਹਾ ਹੋਵੇ, ਇਹਨਾਂ ਨੇ ਜਾ ਕੇ ਅਥਰੂ ਗੈਸ ਦੇ ਗੋਲੇ ਘਰਾਂ ਤੇ ਸਿੱਟਨੇ ਹੋਣ, ਪਹਿਲਾਂ ਨਿਹੰਗ ਸਿੰਘਾਂ ਨੂੰ ਕੁੱਟਿਆ ਗਿਆ, ਘੋੜੇ ਸ਼ਹੀਦ ਕੀਤੇ ਗਏ, ਤੇ ਜਿਹੜਾ ਉੱਥੇ ਪੁਲਿਸ ਦੇ ਪਰਚਾ ਕੌਣ ਕਰੂਗਾ? ਜਿਹੜੇ ਨਿਹੰਗ ਸਿੰਘਾਂ ਤੇ ਤਾਂ ਪਰਚਾ ਹੋ ਗਿਆ, ਤੇ ਜਿਹੜੇ ਪੁਲਿਸ ਨੇ ਬੰਦੇ ਮਾਰਤੇ ਜਾਂ ਘੋੜਾ ਮਾਰਤਾ ਫਿਰ ਉਹਨਾਂ ਦੀ ਜਵਾਬਦਾਰੀ ਕੌਣ ਦੇਊਗਾ? ਪੁਲਿਸ ਤਾਂ ਸਾਰੀ ਨਿਕਲ ਗਈ ਆਪਦੀ। ਠੀਕ ਹੈ, ਜਿਹੜਾ ਦੂਜਾ ਸਾਨੂੰ ਦੁੱਖ ਆ, ਸਾਡੇ ਮਾਰਨੇ ਤਾਂ ਸਾਡੇ ਪੰਜਾਬ ਦੇ ਹੀ ਬੰਦੇ ਆ, ਜਿਹੜੇ ਉੱਤੇ ਏਜੰਸੀਆਂ ਦੇ ਵੱਡੇ ਬੰਦੇ ਬੈਠੇ ਆ ਜਾਂ ਜਿਹੜੀ ਕੋਈ ਵੱਡੇ ਅਹੁਦਿਆਂ ਤੇ ਬੈਠੇ ਆ, ਉਹਨਾਂ ਨੇ ਆਰਡਰ ਦੇਣੇ ਆ। ਜਿਹੜੇ ਥੱਲੜੇ ਪੱਧਰ ਤੇ ਆ ਸਾਡੇ ਬੱਚੇ ਜਿਹੜੇ ਪੁਲਿਸ ਦੇ ਵਿੱਚ ਭਰਤੀ ਹੋਏ ਵੇ ਆ ਜਾਂ ਕਿਸੇ ਵੀ CRPF ਆ ਜਾਂ ਫੌਜ ਦੇ ਵਿੱਚ ਆ, ਉਹਨਾਂ ਨੂੰ ਸਾਨੂੰ ਕਹਿੰਦੇ ਆ ਵੀ ਇਹ ਤਿਰੰਗੇ ਦੇ ਅਪਮਾਨ ਕਰਦੇ ਆ ਜਾਂ ਕਰਦੇ ਆ। ਸਭ ਤੋਂ ਵੱਧ ਪੰਜਾਬ ਦੇ ਪੁੱਤ ਤਿਰੰਗਿਆਂ 'ਚ ਲਵੇਟ ਕੇ ਆਉਂਦੇ ਆ, ਤੇ ਜੇ ਅਸੀਂ ਆਪਦੇ ਖਾਲਸੇ ਪੰਥ ਦੀ ਉਹ ਆਜ਼ਾਦੀ ਦੀ ਧੈਰ ਵਾਸਤੇ ਗੱਲ ਕਰਦੇ ਆ ਤੇ ਅਸੀਂ ਅੱਤਵਾਦੀ ਹੋ ਜਾਂਦੇ ਆ, ਵੱਖਵਾਦੀ ਹੋ ਜਾਂਦੇ ਆ। ਇਹ ਚੀਜ਼ ਨੂੰ ਸਾਡੀ ਕੌਮ ਨੂੰ ਸਮਝਣਾ ਪਊਗਾ। ਤੇ ਜਿਹੜਾ ਇਹ ਦਫਾੜ ਆ, ਵੇਖੋ ਹੁਣ ਜਿਹੜਾ ਬਾਬਰ ਕਿਆਵਲੀ ਹੋ ਕੇ ਚੱਲਦਾ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਪੰਥ ਨੂੰ ਸਾਰੀ ਗੱਲ ਦਾ ਪਤਾ, ਤੇ ਜਿਹੜਾ ਪੰਥਕ ਹੋ ਕੇ ਚੱਲਦਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਨੂੰ ਵੀ ਪੰਥ 'ਚ ਨਿਖਾਰ ਦੇਣਾ। ਪੂਰਾ ਜਿਹੜਾ ਮਾਮਲਾ ਸੀਗਾ ਜਿਵੇਂ ਦੋ ਦਲਾਂ ਦੇ ਟਕਰਾਅ ਦੇ ਵਿੱਚ
ਪੁਲਿਸ ਦਾ ਆ ਜਾਣਾ, ਪੁਲਿਸ ਦਾ ਦਖਲ ਅੰਦਾਜ਼ੀ ਦੇ ਦੇਣੀ, ਉਸ ਨੂੰ ਕਿੰਨਾ ਕੁ ਜਾਇਜ਼ ਮੰਨਦੇ? ਦੇਖੋ ਜੀ, ਉਹ ਜੇ ਉਹਨਾਂ ਦੀ ਪਾਵਰ ਹੈਗੀ ਆ, ਪਾਵਰ ਵਾਕਈ ਹੈਗੀ ਆ, ਕਿਉਂਕਿ ਉਹਨਾਂ ਕੋਲੇ ਧੌਂਸੇ ਨਗਾਰੇ ਸਾਰਾ ਕੁਝ ਬੁੱਢੇ ਦਲ ਦੀ ਪਾਵਰ ਆ ਉਹਨਾਂ ਕੋਲੇ। ਜਿਵੇਂ ਇੱਥੇ ਵੀ ਜ਼ਮੀਨਾਂ ਜਾਇਦਾਦਾਂ ਉਹਨਾਂ ਦੀ ਹੁਣ ਵੱਡੇ ਪੱਧਰ ਤੇ ਮੁੱਖ ਮੰਤਰੀ ਸਾਹਿਬ ਦੇ ਵਿਆਹ ਤੇ ਵੀ ਗਏ, ਸਾਰਾ ਕੁਝ ਪਹੁੰਚੇ ਆ ਸਭ ਕੁਝ। ਤੇ ਜੇ ਉਹਨਾਂ ਦੀ ਆਪਸੀ ਸਹਿਮਤੀ ਹੈਗੀ ਆ ਤੇ ਉੱਤੋਂ ਫੋਨ ਜਾਂਦੇ ਆ ਵੀ ਜਾ ਕੇ ਉਹਨਾਂ ਨੂੰ ਨਿਹੰਗ ਸਿੰਘਾਂ ਨੂੰ ਭਾਵੇਂ ਕੁੱਟ ਕੇ ਕੱਢੋ, ਭਾਵੇਂ ਕਿਵੇਂ ਕੱਢੋ, ਤੇ ਖਾਲੀ ਕਰਾਈ ਜਾਵੇ ਜਗ੍ਹਾ, ਹੈਨਾ। ਤੇ ਉਹ ਟਕਰਾਅ ਪੁਲਿਸ ਨੇ ਪੈਦਾ ਕੀਤਾ ਗਾ, ਜਾਣ ਬੁੱਝ ਕੇ ਕੀਤਾ ਗਿਆ। ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਤੋਂ ਐਨ ਮੌਕੇ ਤੋਂ ਪਹਿਲਾਂ ਜੇ ਇਹੀ ਗੱਲ ਕਰਨੀ ਸੀ ਤੇ ਉਹਨਾਂ ਨਾਲ ਪਹਿਲਾਂ ਵੀ ਜਾ ਕੇ ਹੋ ਸਕਦੀ ਸੀ। ਜੇ ਬਾਅਦ ਚੋਂ ਅਫਸਰ ਸਾਹਿਬਾਨ ਬੈਠ ਕੇ ਉੱਥੇ ਗੱਲ ਕਰਦੇ ਆ ਬਾਬਾ ਮਾਨ ਸਿੰਘ ਜੀ ਨਾਲ ਜਾਂ ਜਥੇਬੰਦੀ ਦੇ ਹੋਰ ਸਿੰਘਾਂ ਨਾਲ, ਤੇ ਜੇ ਉਹ ਉਦੋਂ ਛੱਡ ਸਕਦੇ ਆ ਤੇ ਉਹ ਪਹਿਲਾਂ ਵੀ ਜੇ ਪਿਆਰ ਨਾਲ ਕਹਿੰਦੇ ਤੇ ਉਹ ਪਹਿਲਾਂ ਵੀ ਜਾ ਸਕਦੇ ਸੀਗੇ। ਇਹ ਗੱਲਾਂ ਵੀ ਸਾਹਮਣੇ ਆਈਆਂ ਨੇ ਉਸ ਪੂਰੀ ਵੀਡੀਓ ਜਿਹੜੀਆਂ ਵਾਇਰਲ ਹੋਈਆਂ ਨੇ ਕਿ ਮਾਨ ਸਿੰਘ, ਜਿਹੜੇ ਬਾਬਾ ਮਾਨ ਸਿੰਘ ਸੀ, ਉਹਨਾਂ ਦੇ ਵੱਲੋਂ ਬਲਵੀਰ ਸਿੰਘ ਦੇ ਜਿਹੜੇ ਕਿ 2 ਸਿੰਘ ਸੀ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਹਾਂਜੀ, ਇਹ ਵੀਡੀਓ ਵੇਖੀ ਆ। ਹਾਂਜੀ ਬਿਲਕੁਲ, ਉੱਥੇ ਉਹ ਪੁਲਿਸ ਵੀ ਬੈਠੀ ਆ ਮੇਰੇ ਹਿਸਾਬ ਨਾਲ, ਤੇ ਉਹ ਪਿੱਛੇ ਆ ਜਿਹੜਾ ਵੀ ਨਿਹੰਗ ਸਿੰਘ ਫੌਜ ਹੀ ਆ ਜਿਹਨੂੰ ਬੰਨਿਆ ਵਿਆ, ਤੇ ਉਹ ਬੁੱਢੇ ਦਲ ਦਾ ਬਾਬਾ ਬਲਵੀਰ ਸਿੰਘ ਦੇ ਸਿੰਘ ਹੋਣਗੇ, ਉਹਨਾਂ ਨੇ ਬੰਨ ਲਏ। ਕਿਉਂਕਿ ਲੜਾਈ ਜਦੋਂ ਦਲ ਪੰਥ ਦੀ ਲੜਾਈ ਤਾਂ ਚੱਲੀ ਜਾਂਦੀ ਹੈ ਨਾ, ਜਦੋਂ ਦੂਜੇ ਵਿਰੋਧੀ ਧਿਰ ਦਾ ਬੰਨ ਲਿਆ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਬੰਨਿਆ ਹੋਊਗਾ। ਜਿਹੜਾ ਪੁਲਿਸ ਨੇ ਸਾਨੂੰ ਇਹ ਸਰਕੂਲੇਟ ਕਰਨਾ, ਹੋਰ ਉਹਨੂੰ ਕੋਈ ਬਹੁਤਾ ਮਾਰਿਆ ਜਾਂ ਕੁਛ ਕੀਤਾ ਤਾਂ ਨਹੀਂ। ਉਹਨੂੰ ਇੱਕ ਗੱਲ ਵੀ ਸਾਡੀ ਇਸ ਗੱਲ ਤੇ ਕਬਜ਼ਾ ਹੋ ਗਿਆ, ਅਸੀਂ ਇੱਥੇ ਆ ਗਏ ਆ, ਉਹਨਾਂ ਨੇ ਉਹਨਾਂ ਨੂੰ ਦਿਖਾਤਾ। ਜਿਹੜੀ ਬੰਦੇ ਛੱਡਣ ਦੀ ਗੱਲ ਹੋਈ, ਜਿਹੜਾ ਖਾਲਸਾ ਪੰਥ ਹੈ ਇਹਦੀਆਂ ਰਵਾਇਤਾਂ ਰਹੀਆਂ, ਸੰਗਲ ਲਾ ਕੇ ਬੰਦਿਆਂ ਨੂੰ ਬੰਨ੍ਹਦੇ ਰਹੇ ਆ। ਸਾਡੀਆਂ ਉਹ ਆਜ਼ਾਦੀਆਂ ਸੀ, ਅਸੀਂ ਆਪਦੀਆਂ ਆਜ਼ਾਦੀਆਂ 'ਚ ਜਿਉਏ ਆ। ਤੇ ਜੇ ਮਾਨ ਸਿੰਘ ਜੀ ਨੇ ਸਾਫ਼ ਗੱਲ ਆਖੀ ਹੈ, ਜੇ ਪੱਤਰਕਾਰ ਉਹਨਾਂ ਨੂੰ ਪੁੱਛਦਾ ਵੀ ਤੁਹਾਡੇ ਕੋਲੇ ਹਥਿਆਰ ਸੀਗੇ, ਤੇ ਉਹ ਕਹਿੰਦੇ ਬਿਲਕੁਲ ਸੀਗੇ, ਹੋਰ ਅਸੀਂ ਐਵੇਂ ਤਾਂ ਨਹੀਂ ਬੈਠੇ। ਜੇ ਕੋਈ ਆਊਗਾ ਤੇ ਅਸੀਂ ਹਥਿਆਰ ਤੁਹਾਡੇ ਤੋਂ ਹੀ ਲਏ ਵੇ ਆ, ਸਾਨੂੰ ਕਿਹੜਾ ਕੋਈ ਬਾਹਰੋਂ AK-47 ਆਉਂਦੀਆਂ, ਇਹਨਾਂ ਦੇ ਹੀ ਦਿੱਤੇ ਵੇ ਆ ਜਿਹੜੇ ਲਾਇਸੈਂਸੀ ਹਥਿਆਰ ਨਾਰਮਲ। ਤੇ ਜੇ ਕੋਈ ਚੜ ਕੇ ਆ ਕੇ ਅਖੰਡ ਪਾਠ ਸਾਹਿਬ ਚੱਲਦੇ ਤੋਂ ਤੇ ਜੇ ਉੱਥੇ ਅਥਰੂ ਗਏ ਦੇ ਗੋਲੇ ਸਿੱਟੂਗਾ, ਗੋਲੀਆਂ ਚਲਾਉਣਗੇ, ਫਿਰ ਜਵਾਬ ਤਾਂ ਬਈ ਸਿੰਘ ਦੇਣਗੇ, ਕਿਸੇ ਦੇ ਵੀ ਚੂੜੀਆਂ ਨਹੀਂ ਪਾਈਆਂ। ਠੀਕ ਆ, ਸਮੇਂ ਦੇ ਮੁਤਾਬਕ ਅੱਜ ਪੰਥਕ ਧਿਰਾਂ ਦੇ ਵਿੱਚ ਇਹ ਟਕਰਾਅ ਸਾਡੇ ਲਈ ਮਾੜਾ। ਸਾਡੀਆਂ ਜਿਹੜੀਆਂ ਅਸਲ ਜਿਹੜੀ ਅਸੀਂ ਗੱਲ ਤੇ ਪਹੁੰਚਣਾ ਜਾਂ ਸਾਡੀ ਕੌਮ ਨੂੰ ਲੋੜ ਆ, ਨੌਜਵਾਨੀ ਨੂੰ ਸੇਧ ਲੈਣ ਦੀ ਲੋੜ ਆ, ਤੇ ਉੱਥੇ ਸਾਨੂੰ ਪਹੁੰਚਣ ਵਾਸਤੇ ਇਹ ਚੀਜ਼ਾਂ ਖਰਾਬ ਹੀ ਕਰਦੀਆਂ। ਇਹ ਸਾਡੇ ਰਾਹ ਦੇ ਰੋੜੇ ਬਣੇ ਹੋਏ ਆ। ਤੁਹਾਨੂੰ ਨਹੀਂ ਲੱਗਦਾ ਵੀ ਕੌਮ ਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ? ਜੋ ਗੱਲਾਂ ਦੀਪ ਸਿੱਧੂ ਜਾਂ ਜੋ ਗੱਲਾਂ ਪੰਜਾਬ ਦੇ ਉਹ ਸ਼ਖਸੀਅਤਾਂ ਕਰਦੀਆਂ ਰਹੀਆਂ ਜਿਹੜੀਆਂ ਇਸ ਦੁਨੀਆ ਦੇ ਵਿੱਚ ਨਹੀਂ ਹੈਗੀਆਂ। ਦੇਖੋ ਜੀ, ਜਿਹੜੀ ਦੀਪ ਸਿੱਧੂ ਵੀਰ ਦੀ ਗੱਲ ਆ, ਬਿਲਕੁਲ ਵਾਜਬ ਤੇ ਸਾਫ਼ ਤੇ ਸਪਸ਼ਟ ਗੱਲ ਉਹ ਬੰਦੇ ਨੇ ਪੰਥ ਦੀ, ਜਿਹੜੀਆਂ ਗੱਲਾਂ ਸਾਡੇ ਬਾਬੇ ਸਾਡੇ ਪ੍ਰਚਾਰਕ ਨਹੀਂ ਸਾਨੂੰ ਕਹਿ ਸਕੇ, ਉਹ ਗੱਲਾਂ ਬਾਈ ਦੀਪ ਸਿੱਧੂ ਨੇ ਕਹਿਤੀਆਂ, ਇਹਦੇ 'ਚ ਕੋਈ ਸ਼ੱਕ ਨਹੀਂ। ਜਿਹੜਾ ਸਿਰ ਜੋੜ ਕੇ ਬੈਠਣ ਦੀ ਗੱਲ ਆ, ਅਸੀਂ ਵਿਰੋਧੀ ਧਿਰਾਂ ਬਾਦਲ ਕੇ, ਅੱਜ ਸਾਰੀ ਸਿੱਖ ਸੰਗਤ SGPC ਦੀ ਵਿਰੋਧੀ ਧਿਰ ਹੈ, ਸਿੱਖ ਸੰਗਤ ਜ਼ਿਆਦਾਤਰ। ਤੇ ਜਿਹੜੇ ਉਹ ਆ, ਉਹ ਨਿੱਕੇ ਨਿੱਕੇ ਜਿਵੇਂ ਭਾਈ ਰਣਜੀਤ ਸਿੰਘ ਜੀ ਹੋ ਗਏ, ਜਿਹੜਾ ਉਹਨਾਂ ਦਾ ਅਕਾਲੀ ਲਹਿਰ ਵੱਲੋਂ ਜਥੇਬੰਦੀ ਦਾ ਚੱਲਦਾ, ਜਾਂ ਹੋਰ ਜਥੇਬੰਦੀਆਂ ਜਿੰਨੀਆਂ ਵੀ ਖੜੀਆਂ ਆਈਆਂ ਉੱਥੇ ਵੀ ਅੱਡੋ ਅੱਡਾ ਭਾਈ ਹਨਾ, ਜਿੰਨੇ ਵੀ ਸਿੰਘ ਹੈਗੇ ਜਾਂ ਜਥੇਬੰਦੀਆਂ, ਉਹਨਾਂ ਨੇ ਕੀ ਕੀਤੇ ਵੀ ਆਪਸ ਵਿੱਚ ਸਿਰ ਜੋੜ ਕੇ, ਹੁਣ ਜਿਵੇਂ ਉਹਨਾਂ ਨੇ ਉਦਣ ਬਿਆਨ 'ਚ ਕਹਿਤਾ ਭਾਈ ਰਣਜੀਤ ਸਿੰਘ ਜੀ ਨੇ ਵੀ ਅਸੀਂ ਸਿਮਰਜੀਤ ਮਾਨ ਤੇ ਵਡਾਲੇ ਨਾਲ ਤਾਂ ਬਿਲਕੁਲ ਹੀ ਨਹੀਂ ਬਹਿਣਾ, ਗੱਲ ਹੀ ਮੁਕਾਤੀ। ਜੇ ਅਸੀਂ ਬੈਠਾਂਗੇ ਨਾ ਤੇ ਫੇਰ ਤਾਂ ਬਾਦਲ ਧਿਰਾਂ ਦਾ ਤਾਂ ਪਿੰਡਾਂ ਤਾਈਂ ਕਬਜ਼ਾ, ਪਿੰਡਾਂ ਤਾਈਂ ਉਹਨਾਂ ਦੀ ਸਾਰੀ ਸੈਟਿੰਗ ਹੈਗੀ ਆ, ਉਹਨਾਂ ਦਾ ਉਹ ਜਿਹੜਾ ਨੈਟਵਰਕ ਹੈਗਾ। ਤੇ ਜੇ ਅੱਜ ਵੀ ਹੋਵੇ ਕੋਈ ਉਹਨਾਂ ਦੀ ਚੋਣ ਸ਼ੁਰੂ ਹੋ ਜੇ ਤੇ SGPC ਬਾਦਲਾਂ ਦੇ ਹੱਥ 'ਚ ਹੀ ਦੁਬਾਰਾ ਆਉਣੀ ਆ। ਬਾਦਲ ਕਿਆਂ ਨੂੰ ਸਿੱਖ ਨਹੀਂ ਮੰਨਦੇ? ਬਾਦਲ ਕਿਆਂ ਨੂੰ ਬਿਲਕੁਲ ਮੰਨਦੇ ਆ। ਮੈਂ ਇਹ ਗੱਲ ਚਾਹੁੰਦਾ ਵੀ ਜੇ ਅਸੀਂ ਬਦਲਾਅ ਦੀ ਗੱਲ ਕਰਦੇ ਆ, ਵੀ ਜਿਵੇਂ ਅਸੀਂ ਕਾਂਗਰਸ ਅਕਾਲੀ ਮਾੜੇ ਕਹਿ ਕੇ ਤੇ ਅਸੀਂ ਇਹ ਚੀਜ਼ ਲੈ ਕੇ ਆਏ ਆ ਸਾਹਮਣੇ ਵੀ ਆ, ਤੇ ਹੁਣ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਬਦਲਾਅ ਵਾਲਾ ਵੀ ਸਾਡਾ ਸਿਰਾ ਲਾਤਾ। ਤੇ ਜੇ ਅਸੀਂ ਹੁਣ SGPC 'ਚ ਬਦਲਾਅ ਚਾਹੁੰਦੇ ਆ ਤੇ ਅਸੀਂ ਇਹਨਾਂ ਵਾਲਾ ਬਦਲਾਅ ਨਹੀਂ ਚਾਹੁੰਦੇਗੇ। ਉੱਥੇ ਜੇ ਹਜੇ ਬਾਦਲ ਕਿਆਂ ਨੇ ਤਾਂ ਪੰਥ ਦੀ ਕੋਈ ਕਸਰ ਛੱਡਤੀ ਹੋਊਗੀ, ਤੇ ਜਿਹੜੇ ਇਹ ਹੋਣਗੇ ਤੇ ਇਹਨਾਂ ਨੇ ਕਸਰ ਨਹੀਂ ਕੋਈ ਰਹਿਣ ਦੇਣੀ। ਤੇ ਜਵੇਂ ਨਾ ਆਪਾਂ ਚੋਪੜੇ ਜਾਈਏ, ਉਦੋਂ ਮੈਂ ਚੰਗਾ ਵੀ ਜਿਹਦੇ ਨਾਲ ਹੱਥ ਜੁੜੇ ਮਾੜੇ ਹੀ ਸਾਨੂੰ ਚੰਗੇ ਆ। ਜੇ ਗਾਂ ਵਾਲੇ ਸਾਨੂੰ ਇਹੋ ਜਿਹੇ ਮਿਲਨੇ ਆ, ਅੱਜ ਮੁੱਖ ਮੰਤਰੀ ਦੇ ਪੱਗ ਜ਼ਰੂਰ ਬੰਨੀ ਆ ਪਰ ਥੱਲੇ ਕੁਛ ਨਹੀਂ ਗਾ ਉਹਦੇ, ਉੱਥੇ ਕੋਠੇ ਤੇ ਛਾਤੀ ਆ, ਥੱਲੇ ਨੀਆਂ ਹੈ ਨਹੀਂ, ਕਦੋਂ ਡਿੱਗ ਪੈਣੀ ਆ, ਦਾੜੀ ਮੁੱਛ ਨਹੀਂ, ਦਾਰੂ ਪੀਣੀ ਆ। ਘਰ ਦਾ ਕੋਈ ਘਰ ਨਹੀਂ ਚਲਾ ਸਕਦਾ ਜਿਹੜਾ ਕੋਈ ਦਾਰੂ ਪੀਂਦਾ ਹੋਵੇ, ਘਰ ਦਾ ਬੰਦਾ ਆਗੂ ਬੰਦਾ ਹੋਵੇ ਤੇ ਘਰ ਚਲਾ ਦੂ। ਅੱਜ ਜੇ ਸਾਨੂੰ ਸੇਧ ਅਸੀਂ ਲੈਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਦਿਲ ਵਿਸ਼ਾਲ ਹੋਣੇ ਚਾਹੀਦੇ ਆ, ਸੋਝੀ ਵੱਡੀ ਹੋਣੀ ਚਾਹੀਦੀ ਆ। ਸਾਰੇ ਬੰਦੇ ਉੱਥੇ ਸਿੱਖ ਜਿਹੜੇ SGPC 'ਚ ਕੰਮ ਕਰਦੇ ਹੋਣਗੇ ਜਾਂ ਦਰਬਾਰਾਂ 'ਚ ਸੇਵਾ ਕਰਦੇ ਆ, ਸਾਰੇ ਅਸਿੱਖ ਨਹੀਂਗੇ ਤੇ ਸਾਰੇ ਸਿੱਖ ਨਹੀਂਗੇ।
ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਮੁੱਖ ਮੰਤਰੀ ਦਾਰੂ ਪੀਂਦੇ ਨੇ ਜਾਂ ਉਹਨਾਂ ਦੇ ਸਿਰ ਤੇ ਪੱਗ ਬੰਨੀ ਉਹ ਪੰਜਾਬ ਦੀ ਗੱਲ ਨਹੀਂ ਕਰਦੇ? ਮੁੱਖ ਮੰਤਰੀ ਤਾਂ ਡੇਲੀ ਨਹੀਂ ਬਿਲਕੁਲ ਕਰਦੇ ਆ। ਵੇਖੋ ਜੇ ਇੱਕ ਅਸੀਂ ਟੈਸ਼ਨ ਕਰਨਾ, ਹੁਣ ਜਿਵੇਂ ਆ ਖੜੇ ਆ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ, ਮੈਂ ਇੱਥੇ ਸਟੇਟਮੈਂਟ ਕੋਈ ਵੀ ਦੇ ਦਿੰਨਾ ਇੱਕ ਸਟੇਟਮੈਂਟ, ਪਰ ਮੈਂ ਉਹਦੇ ਤੇ ਲਾਗੂ ਨਹੀਂ ਕੁਝ ਵੀ ਕਰਦਾ ਜਾ ਕੇ ਕਹਿ ਮੈਂ ਤੁਹਾਨੂੰ ਦਿੰਨਾ। ਮੈਂ ਜਿਤਾਉਣ ਮੈਂ ਤੁਹਾਨੂੰ ਗੱਲਾਂ ਨਾਲ ਤਾਂ ਆਪਦੇ ਨਾਲ ਖਿੱਚ ਚ ਕਸ਼ਿਸ਼ ਪੈਦਾ ਕਰ ਲਈ ਤੇ ਦੱਸੋ ਰਾਜਿਆਣਾ ਸਾਹਿਬ ਦਾ ਜਾਂ ਮੰਨ ਕੇ ਚਲੋ ਦਵਿੰਦਰਪਾਲ ਭੁੱਲਰ ਸਾਹਿਬ ਦਾ ਇਹਨਾਂ ਦੇ ਹੱਥ 'ਚ ਹੋਲਡ ਆ ਸਟੇਟ ਲੈਵਲ ਤੇ ਕੇਜਰੀਵਾਲ ਨੇ ਸਾਈਨ ਕਰਨੇ, ਕਿਉਂ ਨਹੀਂ ਕਰਦਾ? ਉਹ ਤਾਂ ਕਹਿੰਦੇ ਐਲਜੀ ਦੇ ਹੱਥ 'ਚ ਫਾਈਲ ਆ। ਜਦੋਂ ਸੀਐਮ ਦਾ ਚਿਹਰਾ ਲਾਣੇ ਜਾਂਦੇ ਨੇ ਮੁੱਖ ਮੰਤਰੀ ਉਦੋਂ ਸਪੈਸ਼ਲ ਇੰਟਰਵਿਊ ਹੁੰਦਾ ਉਹਨਾਂ ਦੇ ਨਾਲ, ਜਿਹੜਾ ਕਿ ਤੁਸੀਂ ਸਵਾਲ ਕੀਤਾ ਇਹੀ ਸਵਾਲ ਸੇਮ ਮੈਂ ਪੁੱਛਦਾ ਉਹਨਾਂ ਨੂੰ। ਉਹ ਕਹਿੰਦੇ ਐਲਜੀ ਸਾਨੂੰ ਕੰਮ ਨਹੀਂ ਕਰਨ ਦਿੰਦਾ ਬਾਈ ਜੀ, ਕਹਿੰਦੇ ਐਲਜੀ ਦੇ ਹੱਥ 'ਚ ਫਾਈਲ ਆ। ਵੇਖੋ ਐਲਜੀ ਵਾਕਈ ਉੱਥੇ ਕਰਦਾ ਹੋ, ਐਲਜੀ ਨਾਲ ਇੱਥੇ ਵੀ ਰੌਲਾ ਚੱਲੀ ਜਾਂਦਾ। ਪੰਜਾਬ ਦਾ ਵੀ ਇਹੀ ਮਾਹੌਲ ਬਣਿਆ ਖੜਾ ਨਾ ਵੀ ਉਹ ਜਵਾਬਦੇਹੀ ਮੰਗਦਾਗਾ, ਚਿੱਠੀਆਂ ਪਾ ਦਿੰਦਾ ਵੀ ਸਾਨੂੰ ਜਵਾਬ ਦਿਓ ਆ ਕੰਮ ਕਿੱਥੇ ਕੀਤਾ ਕਿੰਨਾ ਕੀਤਾ। ਵੇਖੋ ਟਕਰਾਅ ਜ਼ਰੂਰ ਹੈਗਾ ਪਰ ਉਹ ਸਿਰਫ ਟਕਰਾਅ ਸਾਨੂੰ ਉੱਤੇ ਵਿਖਾਇਆ ਜਾਂਦਾ, ਅੰਦਰ ਖਾਤੇ ਸਾਰੇ ਘਿਓ ਖਿਚੜੀ ਆ, ਕੋਈ ਕਿਸੇ ਤੋਂ ਪਾਸੇ ਨਹੀਂਗਾ। ਜੇ ਦੀਪ ਸਿੱਧੂ ਨੇ ਆਖਿਆ ਸੀ ਨਾ ਵੀ ਇਹ ਸੈਂਟਰ ਨਾਲ ਇੱਕ ਮਿਕ ਆ, ਜੇ ਅਸੀਂ ਅੰਮ੍ਰਿਤਪਾਲ ਨੂੰ ਫੜਾਉਣ ਵਾਸਤੇ 25 ਮਿਲਟਰੀਆਂ ਜਾ ਸਕਦੀਆਂ, 25 ਬਟਾਲੀਅਨਾਂ ਜਾ ਸਕਦੀਆਂ, ਤੇ ਜੇ ਅਸੀਂ ਆਹ ਰੋਕਣਾ ਹੋਵੇ ਨਸ਼ਾ ਜਾਂ ਹੋਰ ਕਾਰਜ ਵਾਸਤੇ ਇਸ ਕਰਕੇ ਤਾਂ ਨਹੀਂ ਮੰਗਾਈਆਂ। ਉਹਨਾਂ ਨੂੰ ਸਾਡੇ ਤੋਂ ਡਰ ਲੱਗਣ ਲੱਗ ਪਿਆ ਵੀ ਇਹ ਨਸ਼ਾ ਬੰਦ ਨਾ ਕਰਾਉਣ, ਇਹ ਨਸ਼ੇ ਦੇ ਮੂਹਰੇ ਨਾ ਹੋਣ। ਜਿਹੜੀ ਉਹਨਾਂ ਨੇ ਗੱਲ ਕਰਨੀ ਉਹ ਤਾਂ ਕਹਿੰਦੇ ਵੀ ਤੁਸੀਂ ਖਾਓ ਤੇ ਮਰ ਜਾਓ। ਜੇ ਅਸੀਂ ਅੱਜ ਕੱਖਾਂ ਤੋਂ ਉੱਠ ਕੇ ਅੱਜ ਆਪਦੇ ਹੱਕ ਦੀ ਗੱਲ ਕਰਨ ਲੱਗ ਪਏ ਤੇ ਅਸੀਂ ਅੱਤਵਾਦੀ ਹੋ ਗਏ ਆ, ਤੇ ਜੇ ਕੱਲ ਦਾਰੂਆਂ ਪੀ ਕੇ ਨਾਲੀਆਂ 'ਚ ਬੀੜੀਆਂ ਪੀ ਕੇ ਡਿੱਗੇ ਪਏ ਸੀਗਾ ਤੇ ਸਾਨੂੰ ਕਿਸੇ ਨੇ ਨਹੀਂ ਪੁੱਛਿਆ ਸੀ, ਉਹ ਕਹਿੰਦੇ ਬਸ ਠੀਕ ਆ ਫਿਰ ਕਰ ਲੋ ਗੱਲ, ਕੌਣ ਰੋਕਦਾ? ਕਰਦੇ ਆ ਸ਼ਰੇਆਮ ਕਰਦੇ ਆ ਅਸੀਂ। ਸਾਨੂੰ ਇਸ ਮਤਲਬ ਤਾਂ ਹੀ ਲੈ ਕੇ ਜਾਇਆ ਜਾਂਦਾ ਵੀ ਅਗਲੇ ਸਾਨੂੰ ਇੱਥੋਂ, ਜਿਵੇਂ ਹੁਣ 19 ਤਰੀਕ ਨੂੰ ਜਾਣਾ ਸੀਗਾ, 18 19 ਦੋਵੇਂ ਦਿਨ ਮੇਰੇ ਘਰੇ ਪੁਲਿਸ ਬੈਠੀ ਰਹੀ, ਕਿਉਂ ਨਹੀਂ ਸਾਨੂੰ ਜਾਣ ਦਿੱਤਾ ਜਾਂਦਾ? ਕਿਹੜੀ ਗੱਲ ਦੀ ਸਾਡੀ ਕੋਈ ਤੋਪ ਬੀੜੀ ਆ ਵੀ ਜਿਹੜੀ ਅਸੀਂ ਚਲਾ ਦੇਣੀ ਆ? ਸਾਡੇ ਕੋਲੇ ਆਪਦੇ ਸ਼ਾਸਤਰ ਹੀ ਆ ਨਾ ਨਾਰਮਲ, ਜਿਹੜੇ ਸਾਡੇ ਰਵਾਇਤੀ ਆ, ਇਸ ਤੋਂ ਬਾਅਦ ਕੇ ਤਾਂ ਸਾਡੇ ਕੋਲੇ। ਤੇ ਜਿਹੜੀ ਆ ਜ਼ਬਾਨ ਮੱਚਦੇ ਤਾਂ ਇਸ ਗੱਲ ਤੋਂ ਆ ਵੀ ਜਿਹੜੀ ਆਜ਼ਾਦੀ ਦੀ ਗੱਲ ਤੇ ਉਸ ਅਕੀਦੇ ਦੀ ਗੱਲ, ਜਿਹੜੀ ਮਰਿਆਦਾ, ਜਿਹੜੇ ਮਰਿਆਦਾ ਪੁਰਸ਼ੋਤਮ ਲੋਕ ਆ ਅਸੀਂ, ਜਿਹੜਾ ਪੰਜਾਬ ਆ ਪੰਥ ਆ, ਇਹ ਗੁਰਾਂ ਦੇ ਨਾਂ ਤੇ ਵਸਦਾ, ਕਿਸੇ ਹੋਰ ਦੇ ਨਾਂ ਤੇ ਨਹੀਂ ਵਸਦਾ। ਜ਼ਿੰਦਗੀ ਦੇ ਵਿੱਚ ਕੱਲਾ ਪੰਜਾਬ ਆ ਸਾਰੀ ਦੁਨੀਆ ਦੇ ਵਿੱਚ। ਜੇ ਇਲੂਮੀਨਾਤੀ ਉੱਠੀ ਆ ਤਾਂ ਵੈਸਟ ਚੋਂ ਉੱਠੀ ਆ, ਤੇ ਬਾਬੇ ਨਾਨਕ ਨੇ ਈਸਟ ਦੇ ਵਿੱਚੋਂ ਸਿੱਖੀ ਦਾ ਦੀਵਾ ਜਗਾਇਆ। ਜੇ ਉਹਨਾਂ ਨੇ ਹਨੇਰਾ ਤੋੜਿਆ ਨਾ ਤੇ ਉਹਨਾਂ ਦੀਆਂ ਹਨੇਰਿਆਂ 'ਚ ਗੱਲਾਂ ਹੁੰਦੀਆਂ, ਤੇ ਬਾਬੇ ਨਾਨਕ ਨੇ ਚਾਨਣ ਕੀਤਾ, ਮਿੱਟੀ ਧੁੰਦ ਜਗ ਚਾਨਣ ਹੋਇਆ। ਤੇ ਜੇ ਸਾਡੇ ਅੰਦਰ ਚਾਨਣ ਹੈਗਾ ਤੇ ਸਾਨੂੰ ਉਹ ਗੱਲ ਹੱਕ ਸੱਚ ਦੀ ਕਰਨੀ ਪੈਣੀ ਆ। ਤੁਸੀਂ ਕਿਹਾ ਹੱਕ ਸੱਚ ਦੀ ਗੱਲ ਕਰਨੀ ਪੈਣੀ ਆ, ਹੱਕ ਸੱਚ ਦੀ ਗੱਲ ਕਰਨ ਤੋਂ ਰੋਕਦਾ ਕੌਣ ਆ? ਸਵਾਲ ਤਾਂ ਇਹੀ ਖੜਾ ਹੁੰਦਾ ਨਾ। ਜੇਕਰ ਏਜੰਸੀਆਂ ਰੋਕਦੀਆਂ, ਪੁਲਿਸ ਰੋਕਦੀ ਆ। ਤੁਸੀਂ ਦੇਖੋ ਸਰਕਾਰਾਂ, ਜੇ ਉਦਣ ਆਪਾਂ ਗਏ ਆ ਮੰਨ ਕੇ ਚਲੋ ਵਹੀਰ ਦੇ ਰੂਪ ਦੇ ਵਿੱਚ ਜਾਂ ਕਾਫਲੇ ਦੇ ਰੂਪ 'ਚ ਆਨੰਦਪੁਰ ਸਾਹਿਬ ਜਾਣਾ, ਕਿਸੇ ਨੂੰ ਕੀ ਤਕਲੀਫ ਆ ਬਈ? ਅਸੀਂ ਕਿਸੇ ਦਾ ਕੀ ਗਲਤ ਕਰਦੇ ਆ ਉਸ ਦੇ ਵਿੱਚ, ਸਾਨੂੰ ਕਿਉਂ ਨਹੀਂ ਜਾਣ ਦਿੱਤਾ ਜਾਂਦਾ? ਹੱਕ ਸੱਚ ਦੀ ਗੱਲ ਹੀ ਨਹੀਂ ਨਾ ਫਿਰ ਕਰਨ ਦਿੱਤੀ। ਜੇ ਸਾਨੂੰ ਫਿਰ ਵੀ ਇੰਨਾ ਇਕੱਠ ਹੋ ਗਿਆ ਸੀ ਕੇਸਗੜ੍ਹ ਸਾਹਿਬ ਤੇ। ਤਾਂ ਵੇਖੋ ਇੱਕ ਤਾਂ ਹੁੰਦੀ ਆ ਸੰਗਤ, ਜਿਹੜੀ ਆਪਣੇ ਇਤਿਹਾਸਕ ਸਥਾਨਾਂ ਤੇ ਸੰਗਤ ਨੇ ਬਿਆਨਤੀ ਰਹਿਣਾ, ਇੱਕ ਤਾਂ ਉਹ ਸੰਗਤ ਆ। ਇੱਕ ਜਿਹੜੀ ਨਿੱਜੀ ਤੌਰ ਤੇ ਸੰਗਤ ਆਪਦੇ ਘਰਾਂ 'ਚੋਂ ਉੱਠ ਕੇ ਸਪੈਸ਼ਲ ਉਸ ਕਾਰਜ ਵਾਸਤੇ ਜਾਣਾ, ਉਹਨਾਂ ਨੂੰ ਕਿਉਂ ਵਾਰੀ-ਵਾਰੀ ਰੋਕਿਆ ਜਾਂਦਾ? ਲੱਖਾ ਸਿਧਾਣਾ ਰੋਕਿਆ, ਅੱਜ ਝੋਟਾ ਰੋਕ ਲਿਆ ਇੱਥੇ ਹਨਾ, ਜਾਂ ਸੁਖਰਾਜ ਸਿੰਘ ਨੂੰ ਚੱਕ ਲਿਆ ਬਾਜੇ ਖਾਨੇ, ਉਹਨਾਂ ਨੂੰ ਲੈ ਗਿਆ। ਇਹ ਗੱਲਾਂ ਫਿਰ ਕਿਉਂ ਕਰਦੀ ਆ ਸਰਕਾਰ ਸਾਡੇ ਨਾਲ? ਜੇ ਫਰੀडम ਆਫ ਸਪੀਚ ਦੀ ਗੱਲ ਹੈਗੀ ਆ, ਜੇ ਸਾਨੂੰ ਆਪਦੇ ਹੱਕ ਸੱਚ ਦੀ ਗੱਲ ਰੱਖਣ ਦਾ ਆਜ਼ਾਦੀ ਦਾ ਅਧਿਕਾਰ ਹੈਗਾ, ਤੇ ਸਾਡੇ ਨਾਲ ਕਿਉਂ ਨਹੀਂ ਸਾਨੂੰ ਵਿਚਰਨ ਦਿੰਦੇ ਉਸ ਆਜ਼ਾਦੀ ਦੇ ਨਾਲ? ਕਰਦੇ ਤਾਂ ਹੈਗੇ, ਏਡੇ ਏਡੇ ਪ੍ਰਚਾਰਕ ਬੈਠੇ ਆ, ਏਡੇ ਏਡੇ ਪ੍ਰਚਾਰਕ ਆਉਂਦੇ ਨੇ, ਦੀਵਾਨ ਲਾਉਂਦੇ ਨੇ, ਢੋਲਕੀਆਂ ਸੈਣੇ ਚੱਲਦੇ ਨੇ, ਗੱਲ ਹੁੰਦੀ ਆ ਉੱਥੇ ਪ੍ਰਚਾਰਕ ਗੱਲ ਕਰਦੇ ਜਿਹੜੀ ਇਹੀ ਤਾਂ ਇਹ ਚਾਹੁੰਦੇ ਨੇ ਵੀ ਗੱਲ ਢੋਲਕੀਆਂ ਛਾਣਿਆਂ ਤੱਕ ਰਹਿ ਜਵੇ। ਇਹੀ ਗੱਲ ਚਾਹੁੰਦੇ ਨੇ ਇਹ ਵੀ ਗੱਲ ਸਿਰਫ ਢੋਲਕੀਆਂ ਛਾਣਿਆਂ ਤੱਕ ਰਹਿੰਦੇ ਨੇ, ਵੀ ਆਪਦੇ ਪ੍ਰਾਤਨ ਪਹਿਰਾਵਾ ਜੋ ਸਾਨੂੰ ਸਪਰਿਟ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ ਸੀਗੀ, ਜੋ ਸਾਨੂੰ ਪਹਿਰਾਵਾ ਦਿੱਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਉਹ ਨਾ ਸਾਡਾ ਰਹੇ। ਪਹਿਰਾਵਾ ਪਾਉਂਦੇ ਨੇ, ਸਾਰੀ ਪਾਉਂਦੇ ਨੇ। ਜਿਹੜੇ ਤੁਸੀਂ ਗੱਲ ਕਰੀ ਆ ਦੀਵਾਨ ਲਾਉਂਦੇ ਨੇ, ਉਹਨਾਂ ਦੇ ਵੀ ਪਹਿਰਾਵਾ ਤਾਂ ਇਹੀ ਪਾਇਆ ਹੁੰਦਾ, ਦਮਾਲੇ ਸਜਾਏ ਹੁੰਦੇ ਨੇ, ਉਹਨਾਂ ਦੇ ਵੀ ਚੋਲੇ ਪਾਏ ਹੁੰਦੇ ਨੇ। ਪੰਜਾਬ ਜੇ ਗੁਰਾਂ, ਮੈਂ ਤੁਹਾਨੂੰ ਇੱਕੋ ਹੀ ਵਿਸ਼ੇ ਤੇ ਗੱਲ ਕਰਦਾ, ਜੇ ਪੰਜਾਬ ਖਾਲਸਾ ਰਾਜ ਖਾਲਸੇ ਦਾ ਰਿਹਾ, ਠੀਕ ਹੈ, ਇਸੇ ਪੰਜਾਬ ਦੀ ਧਰਤੀ ਦੇ ਉੱਤੇ ਰਿਹਾ, ਖੈਬਰ ਤੱਕ ਰਿਹਾ, ਅਫਗਾਨਿਸਤਾਨ ਤਾਈਂ ਅਸੀਂ ਕਹਿੰਦੇ ਆ ਨਾ, ਸਭ ਤਾਈਂ ਰਿਹਾ, ਤੇ ਸਾਡੇ ਸਿੱਖਾਂ ਨੇ ਕਿਸੇ ਨੇ ਤੰਬਾਕੂ ਵੇਚਿਆ ਉਸ ਸੀਰੀਜ਼ 'ਚ?
ਕਿਸੇ ਨੇ दारू ਇਸ ਕਰਕੇ ਚਲਾਈ ਵੀ ਅਸੀਂ ਪੈਸੇ ਖੱਟ ਗਏ। ਜੇ ਅੱਜ ਸਾਡੇ ਘਰਾਂ 'ਚ ਤਾਂ ਹੀ ਤੰਬਾਕੂ ਸਾਡੇ ਲੋਕਾਂ ਤਾਂ ਹੀ ਅਸੀਂ ਅੱਜ ਨੌਜਵਾਨੀ ਨੂੰ ਕਹਿੰਦੇ ਆ ਚਿੱਟਾ ਛੱਡ ਦੇ, ਕਿਸੇ ਨੂੰ ਫੜ ਕੇ ਨੌਜਵਾਨ ਨੂੰ ਲੋਕ ਕੁੱਟਣ ਲੱਗ ਪੈਂਦੇ ਆ ਚਿੱਟਾ ਲਾਉਂਦਾ, ਤੇ ਅੱਜ ਤਾਂ ਹੀ ਆਪਦੇ ਬਜ਼ੁਰਗਾਂ ਨੂੰ ਆਸੇ-ਪਾਸੇ ਝਾਤ ਮਾਰ ਲਿਓ ਤੁਸੀਂ। ਜੇ ਕਿਸੇ ਨੇ ਬੀੜਾ ਹੀ ਛੱਡਤਾ ਹੋਵੇ ਤਾਂ ਮੈਨੂੰ ਕਿਉਂ ਕੀ ਤੁਸੀਂ। ਗਾਰੰਟੀ ਹੈ ਜੇਕਰ ਤੁਸੀਂ ਖਾਲਸਾ ਰਾਜ ਦੀ ਗੱਲ ਕਰਦੇ ਹੋ, ਕੀ ਗਾਰੰਟੀ ਹੈ ਵੀ ਤਮਾਕੂ ਬੰਦ ਹੋ ਜੂ? ਸਾਡੇ ਗੁਰੂ ਨੇ ਕਿਹਾ ਸੀ ਸ਼ਹੀਦੀਆਂ ਦਿੱਤੀਆਂ। ਭਾਈ ਜੈ ਸਿੰਘ ਜੀ ਨਿਕਲੇ ਆਪਦੇ ਖੇਤ ਚੋਂ ਕੰਮ ਕਰਕੇ ਨਾਰਮਲੀ ਤੌਰ ਤੇ ਤੁਰੇ ਆਉਂਦੇ ਆ, ਜਗਰੀਆ ਖਾਨ ਦਾ ਮੁੰਡਾ ਅਬਦੁਲ ਸਮੁੰਦ ਰਾਹ ਦੇ ਵਿੱਚ ਖੜਾ, ਪੰਡਾ ਤੰਬਾਕੂ ਦੀਆਂ ਬੰਨੀਆਂ ਹੋਈਆਂ, ਤੇ ਉਹ ਕਹਿੰਦੇ ਆ ਭਾਈ ਇੱਧਰ ਆ ਕੇ ਤੇ ਪੰਡ ਚਕਾ ਕੇ ਜਾ। ਉਹ ਕਹਿੰਦਾ ਵੀ ਤੁਹਾਡੇ ਮੂਹਰੇ ਹੱਥ ਜੋੜੇ ਵੀ ਇਹ ਦੱਸੋ ਵੀ ਪੰਡ ਚ ਕੀ ਆ। ਉਹ ਕਹਿੰਦੇ ਤੰਬਾਕੂ ਆ। ਉਹ ਕਹਿੰਦਾ ਮੇਰੇ ਗੁਰੂ ਦਾ ਹੁਕਮ ਹੈ, ਤੰਬਾਕੂ ਨੂੰ ਹੱਥ ਕੀ ਮੈਂ ਪੈਰ ਵੀ ਨਹੀਂ ਲਾਉਣਾ। ਇਸ ਪੁੱਠੀ ਖੱਲ ਲਾਈ ਆ, ਇਸ ਇਤਿਹਾਸਕ ਜਗ੍ਹਾ ਤੇ ਖੜੇ ਆ। ਇਸ ਇਤਿਹਾਸਕ ਜਗ੍ਹਾ ਦੇ ਵਿੱਚ ਤੁਸੀਂ ਇੱਥੋਂ ਬਾਹਰ ਚਲੇ ਜਾਓ, ਬਥੇਰੇ ਮਿਲ ਜਾਣੇ ਤੁਹਾਨੂੰ ਤੰਬਾਕੂ ਦੀਆਂ ਅੱਜ ਐਸਜੀਪੀਸੀ ਕਿਉਂ ਨਹੀਂ ਮਤਾ ਪਾਉਂਦੀ? ਦਰਬਾਰ ਸਾਹਿਬ ਜਿਹੜੇ ਅਸੀਂ ਆ ਗੁਰੂ ਕੀ ਕਾਂਛੀ ਦੇ ਵਿੱਚ, ਚਲੋ ਹੋਰ ਕਿਤੋਂ ਪੰਜਾਬ ਚੋਂ ਬਾਹਲਾ ਨਾ ਬੰਦ ਕਰਾਓ, ਤਿੰਨੇ ਤਖਤ ਸਾਹਿਬਾਨਾਂ ਤੇ ਤਾਂ ਹੋ ਜੇ। ਉਹ ਸ਼ਹਿਰ ਦੇ ਅੰਦਰ ਤਾਂ ਐਸਜੀਪੀਸੀ ਮਤਾ ਪਾਵੇ ਵੀ ਸਾਡੇ ਇਸ ਦਾਇਰੇ ਦੇ ਵਿੱਚ। ਹੁਣ ਦਰਬਾਰ ਸਾਹਿਬ ਤੋਂ ਨਿਕਲਦੇ ਖਾਂ ਇੱਟਾਂ ਵਾਲੀਆਂ ਬੀੜੀਆਂ ਵਾਲੀਆਂ ਦੁਕਾਨਾਂ ਲੱਗੀਆਂ। ਸਿੱਖ ਜਿਹੜਾ ਸਭ ਤੋਂ ਜ਼ਿਆਦਾ ਮਾੜੀ ਚੀਜ਼ ਜੇ ਸਿੱਖ ਨੂੰ ਹੈਗੀ ਆ ਤਾਂ ਉਹ ਤੰਬਾਕੂ ਆ। ਤੇ ਜੇ ਇੱਥੇ ਅੜੀਸਰ ਬਰਨਾਲੇ ਦੇ ਨਾਲ ਹੰਡਾਇਆਂ ਦੇ ਔਰਲੇ ਪਾਸੇ ਆਉਣੇ ਆ ਤੇ ਅੜੀ ਸਾਹਿਬ ਗੁਰਦੁਆਰਾ ਸਾਹਿਬ ਆ, ਤੇ ਉੱਥੇ ਸਾਡੇ ਪਿੰਡ ਦਾ ਇੱਕ ਸਿੰਘ ਵੀ ਬਜ਼ੁਰਗ ਬੰਦਾ ਸੀਗਾ ਤੇ ਜਾਵੜਾ ਤੰਬਾਕੂ ਉਹ ਲਾਉਂਦਾ ਸੀ। ਕਹਿੰਦਾ ਯਾਰ ਐਤਵਾਰ ਨੂੰ ਉੱਥੇ ਇੰਨਾ ਇਕੱਠ ਸੀਗਾ, ਅਸੀਂ 2-3 ਕਿਲੋਮੀਟਰ ਪਿੱਛੇ ਹੀ ਖੜੇ ਰਹੇ, ਸਾਡੇ ਤੋਂ ਜਾਇਆ ਹੀ ਨਹੀਂ ਗਿਆ। ਮੈਂ ਕਿਹਾ ਬਾਬਾ ਤੈਨੂੰ ਇਤਿਹਾਸ ਦਾ ਪਤਾ? ਮੈਂ ਕਿਹਾ ਵੀ ਉੱਥੇ ਹੋਇਆ ਕੀ ਹੈ ਜਾਣਦਾ ਤੂੰ? ਘੋੜਾ ਅੜੀ ਕਰ ਗਿਆ ਸੀ, ਤੰਬਾਕੂ ਵਾਲਾ ਖੇਤ ਸੀਗਾ ਗਾਂ, ਤੇ ਮਹਾਰਾਜ ਦਾ ਘੋੜਾ ਅੱਗੇ ਨਹੀਂ ਵਧਿਆ, ਤੇ ਉੱਥੇ ਅੱਜ ਸਥਾਨ ਉਹ ਸੁਸ਼ੋਭਿਤ ਆ ਗੁਰੂ ਆਪਣਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ। ਤੇ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਤੇ ਉਹਦੀ ਜੇਬ 'ਚ ਜਰਦਾ, ਮੈਂ ਕਿਹਾ ਤੈਨੂੰ ਮਹਾਰਾਜ ਕਿਵੇਂ ਅੰਦਰ ਵੜਨ ਦੇ ਦੇਣ? ਕਿਵੇਂ ਵੜੋਗੇ? ਜੇ ਅਸੀਂ ਬਾਹਲੇ ਬੰਦੇ ਤਾਂ ਉਹ ਜਿਹੜੇ ਆਪਣੇ ਆਮ ਬੰਦੇ ਹੁੰਦੇ ਨਾ ਪਿੰਡਾਂ ਵਾਲੇ, ਤੇ ਉਹ ਤੰਬਾਕੂ ਨੂੰ ਕੋਈ ਨਸ਼ਾ ਹੀ ਨਹੀਂ ਸਮਝਦੇ। ਜੇ ਉਹ ਤੁਰੇ ਆਉਂਦੇ ਆ ਭਾਵੇਂ ਗੁਰੂ ਘਰ ਮੱਥਾ ਟੇਕਣਾ ਉਹਨਾਂ ਦੇ, ਜੇ ਆਪਾਂ ਬਾਹਲੀਆਂ ਜੇਬਾਂ ਇਕੱਠੀਆਂ ਕਰ ਲਈਏ ਤੇ ਇੱਥੋਂ ਪਤਾ ਨਹੀਂ ਕਿੰਨਿਆਂ ਦੇ ਤੰਬਾਕੂ ਜੇਬਾਂ ਚੋਂ ਨਿਕਲੇ ਹੋਣ। ਜੀ ਇੱਕ ਬੇਨਤੀ ਸੀ, ਤੁਸੀਂ ਮਾਤਾ ਗੁਜਰੀ ਕਾਲਜ ਦੇ ਵਿੱਚ ਪੜ੍ਹੇ ਹੋ। ਮਾਤਾ ਗੁਜਰੀ ਐਸਜੀਪੀਸੀ ਦੀ ਸੰਸਥਾ ਹੈ, ਬਿਲਕੁਲ ਠੀਕ ਹੈ। ਉੱਥੋਂ ਦੀ ਪਰਸੋਂ ਚੌਥ ਦੀ ਵੀਡੀਓ ਮੇਰੇ ਫੋਨ 'ਚ ਤੁਹਾਨੂੰ ਮੈਂ ਦਿਖਾ ਦਿੰਦੀ ਆ। ਸਾਡੇ ਕਾਲਜਾਂ ਦੇ ਵਿੱਚ ਤਮਾਕੂ ਵੜ ਗਿਆ। ਸਾਡੇ ਕਾਲਜਾਂ ਦੇ ਬਾੜਨ ਵਾਲੇ ਕੌਣ ਆ? ਸਵਾਲ ਤਾਂ ਇਹੀ ਖੜੇ ਹੁੰਦੇ ਨਾ, ਬਾੜਨ ਵਾਲੇ ਕੌਣ ਆ? ਸਾਡੇ ਜਿਨ੍ਹਾਂ ਨੂੰ ਬਿਹਾਰੀਆਂ ਨੇ ਦਾਖਲੇ ਦਿੱਤੇ ਨੇ, ਅਸੀਂ ਨਾ ਜੀ ਜਿਨ੍ਹਾਂ ਨੂੰ ਬਿਹਾਰੀਆਂ ਨੇ ਦਾਖਲੇ ਦਿੱਤੇ ਨੇ, ਐਸਜੀਪੀਸੀ ਦੇ ਮੈਂਬਰ ਇਸ ਦੇ ਜ਼ਿੰਮੇਵਾਰ ਨੇ, ਪੰਜਾਬ ਸਰਕਾਰ ਇਸ ਦੀ ਜ਼ਿੰਮੇਵਾਰ ਹੈ। ਦੋਵੇਂ ਚੀਜ਼ਾਂ ਜ਼ਿੰਮੇਵਾਰ ਨੇ। ਸਾਡੇ ਕੀ ਮੰਨਦੇ ਹੋ ਵੀ ਉਹ ਪੜਨ ਨਾ ਬਿਹਾਰੀ ਜਾਂ ਯੂਪੀ ਵਾਲੇ ਨਾ ਪੜਨ, ਪੜ੍ਹਾਈ ਛੱਡ ਦੇਣ? ਪੜ੍ਹਨ ਇੱਕ ਕਾਨੂੰਨ ਬਣਿਆ ਹੋਇਆ, ਜਿਹੜੀਆਂ ਸ਼੍ਰੋਮਣੀ ਕਮੇਟੀ ਦੇ ਵਿੱਚ 1925 ਜਾਂ ਮਤਲਬ 30 ਦੇ ਵਿੱਚ ਇੱਕ ਕਾਨੂੰਨ ਬਣਿਆ ਸੀਗਾ, ਜਿਹੜੀਆਂ ਸਿੱਖ ਸੰਸਥਾਵਾਂ ਨੇ ਜਿਹੜੇ ਉਹਦੇ ਵਿੱਚ ਬੱਚੇ ਪੜ੍ਹਨਗੇ ਉਹ ਸਿੱਖ ਰੂਲਾਂ ਦੇ ਮੁਤਾਬਕ ਹੀ ਚੱਲਣਗੇ। ਕਾਨੂੰਨ ਹੈ ਜੀ ਇਹ ਇੱਕ, ਠੀਕ ਹੈ। ਜੇ ਸਾਡੇ ਤਮਾਕੂ ਬੈਨ ਹੈ ਤਾਂ ਬੈਨ ਹੈ ਸਾਡੇ। ਤੁਸੀਂ ਤਾਂ ਆਪ ਫੀਮ ਭੁੱਕੀ ਦੀ ਗੱਲ ਕਰਦੇ ਹੋ ਇੰਟਰਵਿਊਆਂ 'ਚ, ਤੁਸੀਂ ਤਾਂ ਆਪ ਕਹਿੰਦੇ ਵੀ ਫੀਮ ਭੁੱਕੀ ਹੋਣੀ ਚਾਹੀਦੀ ਆ, ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਮੈਂ ਖਸਖਸ ਦੀ ਖੇਤੀ ਦੀ ਗੱਲ ਕਰਦੀ ਹਾਂ। ਫਿਰ ਉਹ ਵੀ ਤਾਂ ਨਸ਼ਾ ਹੀ ਆ। ਬੇਸ਼ੱਕ ਨਸ਼ਾ ਹੋਵੇ ਪਰ ਉਹ ਰਵਾਇਤੀ ਆ। ਉਹਨੇ ਵੀ ਤਾਂ ਘਰ ਨਿਰੀ ਪੱਟ ਤੇ। ਉਹ ਖਸਖਸ ਨੇ ਨਹੀਂ ਪੱਟੇ ਕਿਸੇ ਦੇ ਘਰ। ਖਸਖਸ ਨੇ ਇੱਕ ਵੀ ਘਰ ਪੱਟਿਆ। ਖਸਖਸ ਮਠਿਆਈਆਂ 'ਚ ਪੈਂਦੀ ਆ, ਖਸਖਸ ਪੰਜੀਰੀਆਂ 'ਚ ਪੈਂਦੀ ਆ, ਖਸਖਸ ਸ਼ਰਦਾਈ ਸਾਡੇ ਸਿੰਘ ਪੀਂਦੇ ਨੇ। ਖਸਖਸ ਨੂੰ ਨਹੀਂ, ਜੇ ਮਾਰ ਵੀ ਜਾਣ ਯਾਰ, ਉਹਦੇ 'ਚ ਗੱਲ ਇਹ ਆ ਵੀ ਪੰਜਾਬ ਹੀ ਕਾਹਤੋਂ ਨਹੀਂ, ਸ਼੍ਰੀਨਗਰ ਜੰਮੂ ਸਾਰੇ ਕਿਤੇ ਲੱਗਾ। ਇੱਧਰ ਰਾਜਸਥਾਨ ਆ ਜੋ ਇੱਥੇ ਬੀਜਿਆ, ਮੱਧ ਪ੍ਰਦੇਸ਼ ਆ ਜੋ ਇੱਧਰ ਬੀਜਿਆ। ਤੁਸੀਂ ਦੱਸੋ ਕਿਹੜੀ ਸਟੇਟ 'ਚ ਨਹੀਂ ਉਗਦਾ? ਪੰਜਾਬ ਦੀ ਧਰਤੀ ਨੂੰ ਕਿਉਂ? ਸਾਡੇ ਨਾਲ ਖਿਲਵਾੜ ਕਿਉਂ? ਪੰਜਾਬ ਲਈ ਚੱਟਾ, ਪੰਜਾਬ ਲਈ ਸਾਨੂੰ ਕੱਲਾ ਚੱਟਾ ਦਿੱਤਾ ਜਾਂਦਾ ਵੀ ਤੁਸੀਂ ਚੱਟਾ। ਹੁਣ ਇਹ ਗੱਲ ਨਾਲ ਮੈਂ ਤੁਹਾਨੂੰ ਦੱਸਦਾ, ਐਗਰੀ ਕਰਿਓ ਵੀ ਕੋਈ ਕਿਸੇ ਦੇ ਮੂੰਹ 'ਚ ਨਹੀਂ ਪਾਉਂਦਾਗਾ, ਹਨਾ? ਨਹੀਂ ਨਾ ਪਾਉਂਦਾ, ਪਰ ਸਾਡੇ ਬੱਚੇ ਨੌਜਵਾਨ ਆ ਜਿਹੜੇ ਉਹ ਉਤੇਜਿਤ ਹੋਏ ਪਏ ਆ। ਕੁਛ ਕੁ ਸਾਡੇ ਕਰਮਾਂ ਕਰਕੇ ਜਿਹੜੀਆਂ ਸਾਨੂੰ ਮੂਵੀਆਂ ਦੀਂਦੀਆਂ ਜਾਂ ਫੋਨਾਂ ਦੇ ਵਿੱਚ ਆ, ਉਹਨਾਂ ਨੇ ਸਾਡਾ ਜਿਹੜਾ ਹਿਰਦਾ ਸੀਗਾ ਉਹਨਾਂ ਨੇ ਤੋੜਤਾ। ਉਹ ਜਿਹੜਾ ਗੁਰਬਾਣੀ ਦੇ ਨਾਲ ਤੁਹਾਡਾ ਅੰਦਰ ਉਹ ਪ੍ਰਾਣ ਆਉਣੇ ਆ ਧੀਆਂ ਭੈਣਾਂ ਨੂੰ ਆਪਦੀਆਂ। ਜਦੋਂ ਭਾਈ ਗੁਰਦਾਸ ਜੀ ਕਹਿੰਦੇ ਨਾ ਪਰ ਨਾਰੀ ਕੋ ਆਤ ਭੈਣ ਬਖਾਨੇ, ਤੇ ਉਹ ਮਾਂ ਭੈਣਾ ਕਹਿਣਾ ਬਹੁਤ ਔਖਾ ਹੈ। ਜਦੋਂ ਗੁਰੂ ਦੇ ਸ਼ਬਦ ਦੀ ਤੁਹਾਡੀ ਟੇਕ ਬਣਦੀ ਆ ਫੇਰ ਜਾ ਕੇ ਕਹਿੰਦੇ ਆ। ਜਿਹੜੇ ਇਹ ਨਸ਼ੇ ਆ ਅੱਜ ਤਾਈਂ ਇਹਨਾਂ ਨੇ ਸਾਨੂੰ, ਕੋਈ ਬੰਦਾ ਕਿਤੇ ਸੌਂਦੇ ਸੀਗੇ ਵੀ ਫੀਮ 'ਚ ਕਿਤੇ ਸਟਿਕਣੀ ਆ ਗਈ ਯਾਰ ਮਰ ਗਿਆ, ਹਨਾ? ਤੇ ਪੋਸਟ ਤਾਂ ਸਾਰੀ ਉਮਰ ਖਾਂਦੇ ਰਹੇ, ਨਾਲੇ ਕੰਮ ਕਰਦੇ ਰਹੇ, ਹਨਾ? ਕਮਾਈਆਂ ਵੀ ਕਰਦੇ ਰਹੇ। ਤੇ ਹੁਣ ਤਾਂ ਚਿੱਟਾ ਪੀ ਕੇ ਉਹ ਜਮਾਂ ਖਤਮ ਹੀ ਹੋ ਗਏ। ਕਿਸੇ ਨੇ ਮਾਂ ਮਾਰਤੀ, ਕਿਸੇ ਨੇ ਪਿਓ ਮਾਰਤਾ, ਕਿਸੇ ਨੇ ਆਪਦਾ ਟੀਕਾ ਲਾ ਕੇ ਉੱਥੇ ਹੀ ਖਤਾਨਾਂ 'ਚ ਰੁੜਿਆ ਫਿਰਦਾਗਾ। ਪੰਜਾਬ ਦੇ ਹਾਲ ਤਾਂ ਇਹ ਹੋਏ ਪਏ ਆ ਨਾ। ਵੇਖੋ, ਅਸੀਂ ਇਹ ਨਹੀਂ ਕਹਿੰਦੇ ਕਿ ਵੀ ਹੁਣ ਕਿਸੇ ਨੂੰ ਉਹ ਛਡਾ ਕੇ ਤੇ ਜਵਾਕਾਂ ਨੂੰ ਫੀਮਾਂ ਤੇ ਲਾ ਦਈਏ।
ਇਹਦੇ ਵਾਸਤੇ ਸੰਪੂਰਨ ਜਿਹੜੀ ਪੰਜਾਬ ਦੀ ਜਿਹੜੀ ਅਸਲੀ ਜਿਹੜੀ ਗੁਰੂ ਦੇ ਪੱਖ ਤੇ ਆ ਕੇ ਗੱਲ ਕਰਨੀ ਆ, ਜਿਹੜਾ ਅਕੀਦਾ ਉਹ ਆ, ਜਿਹੜਾ ਧਰਮ ਦੀ ਰਾਜਨੀਤੀ ਆ, ਮੀਰੀ ਪੀਰੀ ਦੇ ਮਾਲਕ ਦੀ ਗੱਲ ਕਰਨੀ ਆ, ਉਹ ਸਾਡੀ ਉੱਥੇ ਹੋਣੀ ਆ ਜਿੱਦਣ ਅਕਾਲ ਤਖਤ ਸਾਹਿਬ ਤੋਂ ਅੱਜ ਮੂਸੇ ਵਾਲਾ ਮਰਦਾ, ਅੱਜ ਦੀਪ ਸਿੱਧੂ ਮਰਦਾ ਜਾਂ ਕੋਈ ਵੀ ਮਰਦਾ, ਜੇ ਮਸਾਦ ਆ ਨਾ ਯਹੂਦੀਆਂ ਨਾਲ ਕੀ ਕੁਛ ਹੋਇਆ, ਮਸਾਦ ਉਹਨਾਂ ਦੀ ਸਭ ਤੋਂ ਟੌਪ ਦੀ ਏਜੰਸੀ ਆ, ਉਹਨਾਂ ਦੇ ਬੰਦੇ ਉੱਥੇ ਫੁੱਟਬਾਲ ਦਾ ਟੂਰਨਾਮੈਂਟ ਖੇਡਣ ਗਏ ਤੇ ਅੱਤਵਾਦੀਆਂ ਨੇ ਉਹਨਾਂ ਨੂੰ ਕਿਡਨੈਪ ਕਰ ਲਿਆ ਤੇ ਉਹਨਾਂ 11 ਦੇ 11 ਬੰਦਿਆਂ ਨੂੰ ਮਾਰਤਾ ਤੇ ਮਸਾਦ ਨੇ ਉਹ 11 ਦੇ 11 ਬੰਦੇ ਭਾਲੇ ਤੇ ਕੱਲੇ ਕੱਲੇ ਦੇ 11 ਗੋਲੀਆਂ ਕੱਲੇ ਕੱਲੇ ਵਾਲੇ ਵੱਲੋਂ ਕਹੀਆਂ ਉਹਨਾਂ ਨੇ ਵੀ ਇੱਕ ਪਲੇਅਰ ਵੱਲੋਂ 11 ਗੋਲੀਆਂ, ਵੀ ਸਾਰਿਆਂ ਦੀਆਂ ਗੋਲੀਆਂ ਇੱਕ ਬੰਦੇ ਦੇ ਮਾਰਨੀਆਂ, 11 ਦੇ 11 ਬੰਦੇ ਉਹਨਾਂ ਨੇ ਮਾਰਤੇ। ਜਿੱਦਣ ਕਿਤੇ ਸਮਾਂ ਆ ਗਿਆ ਜਿਹੜਾ ਅਕਾਲ ਤਖਤ ਸਾਹਿਬ ਤੋਂ ਇੰਟੈਲੀਜੈਂਸ ਤੇ ਸਾਡੀਆਂ ਜਿਹੜੀਆਂ ਅੱਜ ਲਾਸ਼ਾਂ ਦੂਜਿਆਂ ਲਈ ਅਸੀਂ 60 ਹਜ਼ਾਰ ਪਿੱਛੇ ਮਾਰ ਕੇ ਆਉਣੇ ਆ ਨਾ, ਤੇ ਉਹ ਸਾਨੂੰ ਖਾਲਸੇ ਪੰਥ ਦੀ ਰਵਾਇਤਾਂ ਚੋਂ ਨਿਕਲ ਕੇ ਸਾਨੂੰ ਅਸਲੀ ਅਕੀਦੇ ਤੇ ਆਉਣਾ ਪਊਗਾ। ਜਦੋਂ ਅਕਾਲ ਤਖਤ ਸਾਹਿਬ ਤੋਂ ਸਾਡਾ ਜਥੇਦਾਰ ਕਹੂਗਾ ਵੀ ਇਹਦਾ ਹਿਸਾਬ ਤੁਹਾਨੂੰ ਦੇਣਾ ਪਊਗਾ, ਜਦੋਂ ਉੱਥੇ ਜਾ ਕੇ ਆਨੰਦਪੁਰ ਸਾਹਿਬ ਤਖਤਾਂ ਤੇ ਜਾ ਕੇ ਉਹ ਬੰਦਾ ਸਾਰਿਆਂ ਨੂੰ ਪਤਾ ਵੀ ਸਰਸੇ ਵਾਲੇ ਦਾ ਬੰਦਾ ਜਾ ਕੇ ਸੈਕਟ ਜਗਾ ਕੇ ਉਹਨੇ ਬੰਦੇ ਨੇ ਰਾਗੀ ਸਿੰਘਾਂ ਤੇ ਸਿੱਟੀ, ਨਾ ਰਾਗੀ ਸਿੰਘਾਂ 'ਚ ਬਲ ਪਿਆ, ਉਹਨਾਂ ਦੇ ਕਿਰਪਾਨਾਂ ਪਾਈਆਂ ਤੇ ਨਾ ਉਹਨਾਂ ਤੋਂ ਕਿਹਾ ਗਿਆ। ਤੇ ਜੇ ਜਥੇਦਾਰ ਦਾ ਬਿਆਨ ਆਇਆ ਉਹ ਕਹਿੰਦਾ ਸਾਡੇ ਤੇ 302 ਦਾ ਮੁਕੱਦਮਾ ਆ ਜਾਊਗਾ। ਫਿੱਟੇ ਮੂੰਹ ਇਹੋ ਜਿਹੇ ਸਿੱਖਾਂ ਦੇ ਯਾਰ ਸਾਨੂੰ ਜਥੇਦਾਰਾਂ ਨੂੰ ਕਹਿਣਾ ਪੈ ਗਿਆ। ਮੈਂ ਨਾ ਵੀ ਸੱਚੇ ਪਾਤਸ਼ਾਹ ਕਿਤੇ ਉਸ ਪ੍ਰਾਣੀ ਕੋਈ ਸਿੱਖ ਸਾਰੇ ਹੀ ਮਰ ਗਏ ਯਾਰ। ਰਾਗੀ ਸਿੰਘਾਂ ਤੇ ਜਾ ਕੇ ਸਾਡੇ ਤਖਤ ਤੇ ਬੀੜੀਆਂ ਸੱਟ ਦੇਵੇ ਕੋਈ, ਫੇਰ ਸਾਡਾ ਜਿਉਣ ਨਹੀਂ ਕੋਈ ਰਹਿ ਜਾਂਦਾ ਇੱਥੇ। ਜੇ ਉਹ ਬੰਦਾ ਉਹਦੀ ਜ਼ਰੂਰਤ ਕਿਵੇਂ ਪਈ, ਜੇ ਦਰਬਾਰ ਸਾਹਿਬ ਦਾ ਉਹ ਪਲੰਘ ਕਿਵੇਂ ਛਾਲ ਮਾਰ ਕੇ ਟੱਪਿਆ, ਉਹਦੀ ਜ਼ਰੂਰਤ ਕਿਵੇਂ ਪਈ, ਤੇ ਉਹ ਅੰਦਰ ਲਿਜਾ ਕੇ ਜੇ ਐਸਜੀਪੀਸੀ ਨੂੰ ਜੇ ਨਹੀਂ ਮਾਰਦੇ ਤਾਂ ਵੀ ਲੋਕ ਨਾਰਾਜ਼ ਸੀਗੇ, ਜੇ ਮਾਰਤਾ ਤੇ ਉਹਦੇ ਚ ਅੱਧੀਆਂ ਗੱਲਾਂ ਹੀ ਛੁਪ ਗਈਆਂ ਵੀ ਇਹ ਕੌਣ ਸੀ ਬੰਦਾ, ਕਿਹਨੇ ਕਿੱਥੋਂ ਭੇਜਿਆ ਸੀ। ਅੱਜ ਤਾਈਂ ਦੱਸਿਆ ਐਸਜੀਪੀਸੀ ਨੇ 328 ਸਰੂਪ ਕਿੱਥੇ ਆ, ਦੱਸਿਆ ਐਸਜੀਪੀਸੀ ਨੇ। ਸਾਰੀਆਂ ਗੱਲਾਂ ਵੇਖੋ ਇੱਥੇ ਐਸਜੀਪੀਸੀ ਹੀ ਨਿਸ਼ਾਨੇ ਤੇ ਕਿਉਂ ਆ? ਐਸਜੀਪੀਸੀ ਹੀ ਨਿਸ਼ਾਨੇ ਤੇ ਕਿਉਂ ਆ? ਐਸਜੀਪੀਸੀ ਨਿਸ਼ਾਨੇ ਤੇ ਵੀਰ ਇਸ ਕਰਕੇ ਆ, ਐਸਜੀਪੀਸੀ ਨੇ ਸਾਡੇ ਲਿਖਤੀ ਸਰੂਪ ਵਿਗਾੜਤੇ, ਲਿਖਤਾਂ ਵਿਗਾੜਤੀਆਂ, ਸਾਰੇ ਸਰੂਪ ਜਿਹੜੇ ਲੜੀਵਾਰ ਸੀ ਇਕੱਠੇ ਕਰਾਏ, ਕਿਸੇ ਨੂੰ ਵਾਪਸ ਸਰੂਪ ਨਹੀਂ ਦਿੱਤਾ ਗਿਆ। ਤੇ ਅੱਜ ਉਹ ਸਰੂਪ ਕਿੱਥੇ ਆ? ਪੰਜਾਬ ਦੇ ਵਿੱਚ ਹੋਰ ਵੀ ਤਾਂ ਸੰਸਥਾਵਾਂ ਹੈਗੀਆਂ ਨੇ ਜਿਹੜੀ ਮੇਨ ਤੁਹਾਡੇ ਤੇ ਹੋਲਡ ਕੌਣ ਕਰਦੀ ਆ? ਕੱਲੇ ਗੁਰੂ ਘਰ ਚ ਜਾਓ, ਸਭ ਤੋਂ ਵੱਧ ਪ੍ਰਤੀਨਿਧਤਾ ਕਿਹਦੀ ਆ? ਉਹਨੂੰ ਤੁਸੀਂ ਜਵਾਬ ਦੇ ਕਿਉਂ ਨਹੀਂ ਹੋਊਗਾ ਬਈ? ਹੋਊਗਾ ਉਹ। ਪ੍ਰਕਾਸ਼ ਬਾਦਲ ਜੇ ਹਾਰ ਕੇ ਜਾਂਦਾ ਨਾ ਤੇ ਉਹਨੂੰ ਹਾਰ ਦਾ ਮੂੰਹ ਜਿਉਂਦੇ ਜੀ ਇਸ ਕਰਕੇ ਵੇਖਣਾ ਪਿਆ ਵੀ ਮੈਂ ਧਰਮ ਨਹੀਂ ਕਮਾਇਆ, ਉਹਨੇ ਰਾਜਨੀਤੀ ਕਮਾਈ ਕੱਲੀ। ਰਾਜਨੀਤੀ ਦਾ ਵਾਕਈ ਉਹ ਬਾਬਾ ਬੋੜ ਸੀ, ਉਹਨੇ ਬਹੁਤ ਰਾਜਨੀਤੀ ਚੜ੍ਹਦੀ ਕਲਾ ਨਾਲ ਕੀਤੀ ਤੇ ਆਦਾ, ਪਰ ਉਹਨੇ ਧਰਮ ਦਾ ਕੁਝ ਨਹੀਂ ਰੱਖਿਆ। ਜੇ ਸਾਡੀਆਂ ਲਾਇਬ੍ਰੇਰੀਆਂ 'ਚ ਉਦੋਂ ਸਮਾਨ ਸਾਰਾ ਕੁਝ ਚੱਕ ਕੇ ਲੈ ਗਏ, ਉਹਨਾਂ ਦੇ ਹਿਸਾਬ ਕਿਹਨੇ ਲੈਣੇ ਸੀ? ਇਹਨਾਂ ਨੇ ਤਾਂ ਲਿਖਤੀ ਪੜ੍ਹਤੀ ਕਹਿਤਾ ਵੀ ਅਸੀਂ ਆਹ ਮੋੜਤਾ ਸੀ ਉਹ ਮੋੜਤਾ, ਦਿਖਾਓ ਖਾ ਸਾਨੂੰ ਕਿੱਥੇ ਮੋੜੀਆਂ, ਕਿੱਥੇ ਸਾਡੀਆਂ ਲਿਖਤਾਂ, ਕਿੱਥੇ ਹੁਕਮਨਾਮੇ ਸਾਹਿਬ ਮਹਾਰਾਜ ਦੇ ਉਹ। ਤੇ ਅੱਜ ਜੇ ਆਉਣ ਵਾਲੇ ਸਮੇਂ 'ਚ ਜਿਹੜਾ ਸਾਡੇ ਨਾਲ ਹੋਈ ਜਾਂਦਾ, ਤੇ ਕੱਲ ਨੂੰ ਤਾਂ ਆਉਣ ਵਾਲੀ ਸੰਸਥਾ ਨੂੰ ਮੈਂ ਨਾ ਜਵਾਕਾਂ ਨੂੰ ਸਾਨੂੰ ਇੰਨਾ ਹੀ ਮਿਲ ਜੇ ਵੀ ਇਹ ਗੁਰਬਾਣੀ ਸੱਚੀ ਸੁੱਚੀ ਪੜ੍ਹ ਲੈਣ, ਗੁਰਬਾਣੀ ਦੀਆਂ ਪੰਕਤੀਆਂ 'ਚ ਸਾਰਾ ਕੁਝ ਕਰੀ ਜਾਂਦੇ ਆ। ਤੇ ਜਿਹੜੇ ਹੁਣ ਆਹ ਦਮਦਮੀ ਟਕਸਾਲ ਨੇ ਸਰੂਪ ਛਪਾਏ ਆ, ਉਹਨਾਂ 'ਚ ਘੱਟ ਗਲਤੀਆਂ ਕਿੰਨੀਆਂ? ਹਰ ਰੋਜ਼ ਫੋਟੋਆਂ ਵਾਇਰਲ ਹੁੰਦੀਆਂ ਤੇ ਸਾਡੇ ਨਾਲ ਕਰਦੇ ਕੀ ਆ ਇਹ? ਤੇ ਜੇ ਗੋਲੀਆਂ ਮਾਰੀਆਂ ਤੇ ਢੱਡਰੀਆਂ ਵਾਲੇ ਦੇ ਤਾਂ ਮਾਰਤੀਆਂ, ਤੇ ਜਿਹੜੇ ਬੇਅਦਬੀ ਕਰਦੇ ਫਿਰਦੇ, ਲਲਕਾਰੇ ਮਾਰਦੇ ਫਿਰਦੇ, ਉਹਨਾਂ ਨੂੰ ਕੁਝ ਨਹੀਂ ਕਹਿਣਾ ਅਸੀਂ। ਕੀ ਮੰਨਦੇ ਹੋ? ਆਖਰ ਦੇ ਵਿੱਚ ਚੱਲਦੇ ਆ ਆਖਰੀ ਵੱਲ ਨੂੰ। ਵੇਖੋ ਜੀ ਸਮਾਂ ਵੇਖੋ, ਕਰਮ ਜਿਹੜਾ ਸਾਡਾ ਅਸੀਂ ਗੁਰੂ ਦੇ ਅਧੀਨ ਰਹਿ ਕੇ ਕਮਾਉਣਾ, ਸਾਡੀ ਵਿਸ਼ਵਾਸ ਆ ਗੁਰੂ ਤੇ, ਤੇ ਜਿਹੜੀ ਕਲਾ ਉਹ ਗੁਰੂ ਨੇ ਵਰਤਾਉਣੀ ਆ, ਬੰਦੇ ਦੇ ਵੱਸ ਦੀ ਕੋਈ ਗੱਲ ਨਹੀਂ ਰਹਿ ਗਈ। ਜਿਹੜੇ ਹਿਸਾਬ ਨਾਲ ਤਾਂਡਵ ਵੇਖੋ, ਇੱਕ ਚੀਜ਼ ਸੀਗੀ ਅਬਦਾਲੀ ਵਰਗੇ ਸੀਗੇ, ਉਹਨਾਂ ਨੇ ਮੱਥੇ ਨਾਲ ਮੱਥਾ ਲਾ ਕੇ ਲੜਿਆ ਆ ਤੇ ਮੱਥੇ ਨਾਲ ਮੱਥੇ 'ਚ ਹੀ ਵੱਜੇ। ਠੀਕ ਹੈ, ਅੱਜ ਹੈਗਾ ਹੀ ਜਿਹੜਿਆਂ ਦਾ ਰਾਜ, ਇਹ ਪਿੱਠ ਪਿੱਛੇ ਵਾਰ ਕਰਦੇ ਆ। ਇਹ ਪਿੱਠ ਪਿੱਛੇ ਵਾਰ ਕਰਨ ਵਾਲਿਆਂ ਨੂੰ ਸਾਨੂੰ ਆਹ ਸਮਝਣਾ ਪਊਗਾ, ਜਦੋਂ ਤੁਸੀਂ ਬਾਣੀ ਦੇ ਪ੍ਰਭਾਵ 'ਚ ਆ ਜਾਂਦੇ ਆ, ਬਾਣੀ ਹਿਰਦੇ 'ਚ ਹੁੰਦੀ ਆ, ਤੁਹਾਨੂੰ ਬੰਦੇ ਦੀ ਖੜੇ ਦੀ ਸਮਝ ਆ ਜਾਂਦੀ ਆ ਵੀ ਇਹ ਕਿਹਦੇ ਵਾਸਤੇ ਖੜਾ ਜੀ। ਬਿਲਕੁਲ ਸਮਝਦੇ ਹੋ ਨਾ? ਤੇ ਇਸ ਕਰਕੇ ਜਿਹੜਾ ਆਖਰੀ ਆ, ਸੰਗਤ ਨੌਜਵਾਨੀ ਗੁਰਬਾਣੀ ਨਾਲ ਜੁੜੇ, ਬਾਣੀ ਪੜ੍ਹੇ, ਆਪਦੇ ਇਤਿਹਾਸ ਨੂੰ ਵਾਚੇ ਤੇ ਗੁਰੂ ਘਰ ਨਾਲ ਜੁੜੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਐਸਜੀਪੀਸੀ ਦੀਆਂ ਵੋਟਾਂ ਹੁੰਦੀਆਂ, ਪਹਿਲੀ ਗੱਲ ਤਾਂ ਆਪਣੇ ਪਰੰਪਰਾ ਹੀ ਹੈ ਨਹੀਂ ਪੰਥ ਦੇ ਵਿੱਚ, ਪਿਛਲੇ ਆ 17 ਸਾਲਾਂ ਦੀ ਪਰੰਪਰਾ ਇਹ ਵੋਟਾਂ ਵਾਲੀ। ਇਦੋਂ ਪਹਿਲਾਂ ਤਾਂ ਪੰਥ 'ਚ ਕਿਸੇ ਨੇ ਵੋਟ ਨਹੀਂ ਪਾਈ, ਭਾਵੇਂ ਮਾਛੀਵਾੜੇ ਰਹਿਣਾ ਹੋਵੇ, ਭਾਵੇਂ ਕਾਨੂੰਵਾਲ ਦਾ ਸ਼ੰਭ ਹੋਵੇ, ਕੋਈ ਹੋਵੇ, ਵੱਡਾ ਘੱਲੂਘਾਰਾ ਛੋਟਾ ਘੱਲੂਘਾਰਾ। ਅਸੀਂ ਉਹ ਕੌਮ ਆ ਯਾਰ ਜਿਹਨੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤਾਈਂ 40,000 ਬੰਦਾ ਇੱਕ ਦਿਨ 'ਚ ਸ਼ਹੀਦ ਕਰਵਾ ਲਿਆ ਯਾਰ।
ਅਸੀਂ ਉਹ ਰੂਹਾਂ ਦੇ ਪੁੱਤ ਆ ਜਿਹੜਾ ਬਾਬਾ ਮਣੀ ਸਿੰਘ ਕਹਿੰਦਾ ਇੱਥੋਂ ਬੰਦ ਨਹੀਂ ਪੁੱਤ ਸ਼ੁਰੂ ਹੁੰਦਾ, ਇੱਥੋਂ ਆ ਤੂੰ ਆਪਦੀ ਹੁਕਮ ਮਨਜ਼ੂਲੀ ਨਾ ਕਰ ਆਪਦੇ ਮਾਲਕ ਦੀ, ਇੱਥੋਂ ਸ਼ੁਰੂ ਆ। ਸਾਡੇ ਵਾਲਿਆਂ ਨੇ ਚੀਕਾਂ ਨਹੀਂ ਮਾਰੀਆਂ ਚਰਖੜੀਆਂ ਤੇ ਨਾ ਸਤਿਗੁਰੂ ਸੱਚੇ ਪਾਤਸ਼ਾਹ ਮਾਰਨ ਦੇਵੇ ਤੇ ਨਾ ਅਸੀਂ ਡਾਂਗਾਂ ਦੇ ਥੱਲੇ ਕਦੇ ਰੋਈ ਆ। ਜਿਹਦੇ ਨਾਲ ਗੱਲ ਕਰਨੀ ਅੱਖ ਚੱਕ ਪਾ ਕੇ ਕਰਨੀ ਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਦਾਤਾ ਵੀ ਜਿਹੜੀ ਚੜ੍ਹਦੀ ਕਲਾ ਜਵਾਨੀ ਦੀ ਇਹਨਾਂ ਦੇ ਦਿਲਾਂ ਦੇ ਵਿੱਚ ਨਾਮ ਸਿਮਰਨ ਦੀ ਤਾਕਤ ਹੋਵੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਬਹੁਤ ਜਲਦ ਉਹ ਕਲਾ ਵਰਤਾਵੇ ਜਿਹੜੀ ਖਾਲਸੇ ਰਾਜ ਦੀ ਜਿਹੜੀ ਇਸ ਕਿਉਂਕਿ ਖਾਲਸੇ ਆਪਾਂ ਨੂੰ ਵੀ ਬਣਨਾ ਜ਼ਰੂਰੀ ਹੈ। ਜੇ ਖਾਲਸੇ ਦੀ ਗੱਲ ਕਰਨੀ ਹੈ ਤੇ ਉਹ ਅਕੀਦਾ ਵੀ ਸਾਡੇ ਅੰਦਰ ਵੱਡਾ ਹੋਣਾ ਚਾਹੀਦਾ, ਵਿਸ਼ਵਾਸ ਰਹਿਣੀ ਬਹਿਣੀ ਸਹਿਣੀ ਜਿਹੜੀ ਇਹ ਸਾਰੀ ਜੇ ਆਪਾਂ ਕਹਿ ਕੇ ਅੱਜ ਮੈਂ ਇੱਥੇ ਬਹੁਤ ਸਾਡੇ ਜਿਹੜਾ ਤੁਹਾਨੂੰ ਵੀ ਪਤਾ ਹੈ ਇਸ ਗੱਲ ਦਾ ਵੀ ਜਿਵੇਂ ਆਪਾਂ ਹੁਣ ਸਟੇਟਮੈਂਟ ਇੱਥੇ ਦੇਵੇ ਬਹੁਤ ਗੱਲਾਂ ਗਰਾਊਂਡ ਲੈਵਲ ਤੇ ਉਹ ਹੁੰਦੀਆਂ ਹੀ ਨਹੀਂ। ਬਿਲਕੁਲ ਕੱਲਾ ਉਹਨਾਂ ਦਾ ਫਲੋ ਆਉਂਦਾ ਹੈਗਾ ਵੀ ਯਾਰ ਅਗਲਾ ਯਾਰ ਉਹਨਾਂ ਵਾਸਤੇ ਤਾੜੀਆਂ ਮਾਰਨਾ ਪੈਂਦਾ ਜੀ, ਹਾਂ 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 ਤੇ ਗੱਲ ਉੱਥੇ ਕੱਖ ਵੀ ਨਹੀਂ ਹੁੰਦੀਗੀ। ਇਹਨਾਂ ਚੀਜ਼ਾਂ ਤੋਂ ਪੰਥ ਨੂੰ ਭਰਮ ਤੋਂ ਕਿਉਂਕਿ ਜਿਹੜਾ ਇਹ ਚੀਜ਼ ਆ ਸੋਸ਼ਲ ਮੀਡੀਆ ਕੁਝ ਵੀ ਨਹੀਂਗਾ, ਇਹ ਹੈ ਕੋਈ ਚੀਜ਼ ਕੁਝ ਵੀ ਨਹੀਂ, ਇਹ ਨਥਿੰਗ ਆ, ਨਾ ਇਹਦਾ ਕੋਈ ਆਕਾਰ ਆ ਨਾ ਕੁਛ ਆ। ਤੇ ਫਿਰ ਅਸੀਂ ਮੰਨਦੇ ਵਿਸ਼ਵਾਸ ਉਹਦੇ ਤੇ ਕਰਦੇ ਆ ਤੇ ਉਹ ਸਾਰੀਆਂ ਚੀਜ਼ਾਂ ਸਾਨੂੰ ਭੜਕਾਉਣ ਵਾਸਤੇ ਪਾ ਕੇ ਜਿੰਨਾ ਚਿਰ ਸਿੱਖ ਬਾਣੀ ਨਾਲ ਨਹੀਂ ਨਾ ਜੁੜਦਾ ਤੇ ਬਾਣੇ ਨਾਲ ਨਹੀਂ ਜੁੜਦਾ ਉਹਨਾਂ ਚਿਰ ਸੁਰਤ ਤੇ ਸੰਗ ਆਉਂਦਾ ਉਹਦਾ ਮੇਲ ਨਹੀਂ ਹੁੰਦਾ। ਜਿਸ ਦਿਨ ਸੁਰਤ ਉਸ ਸ਼ਬਦ ਦੇ ਵਿੱਚ ਸਮੋ ਗਈ ਤੇ ਮਹਾਰਾਜ ਤੋਂ ਭਿੰਨ ਨਹੀਂ ਅਸੀਂ ਹੋ ਸਕਦੇ। ਉਹ ਸੱਚੇ ਪਾਤਸ਼ਾਹ ਸਾਰਿਆਂ ਤੇ ਰਹਿਮ ਕਰੇ, ਪੰਥ ਦੀ ਚੜ੍ਹਦੀ ਕਲਾ ਕਰੇ ਤੇ ਕੋਈ ਆਉਣ ਵਾਲਾ ਸਮਾਂ ਇਹ ਨਹੀਂ ਹੋਊਗਾ ਜੇ ਬਾਬਾ ਮਹਾਰਾਜਾ ਦਲੀਪ ਸਿੰਘ ਦੇ ਡੋਲੇ ਨਾਲ ਕੋਹਿਨੂਰ ਵੱਜਿਆ ਸੀ ਨਾ ਤੇ ਇੱਥੇ ਮਹਾਰਾਣੀ ਇੰਗਲੈਂਡ ਵਾਲੀ ਵੀ ਇੱਕ ਦਿਨ ਇੱਥੇ ਆਊਗੀ ਜਿੱਦਣ ਅਕਾਲ ਤਖ਼ਤ ਸਾਹਿਬ ਤੇ ਸਮਾਂ ਆਊਗਾ। ਸੰਤ ਜਰਨੈਲ ਸਿੰਘ ਜੀ ਨੇ ਕਿਹਾ ਸੀਗਾ ਇੱਕ ਦਿਨ ਸਮਾਂ ਆਊਗਾ ਖਾਲਸਾ ਸਾਰੀ ਦੁਨੀਆ ਦੇ ਰਾਜ ਕਰੂਗਾ ਤੇ ਅੱਜ ਕੱਲੀ ਕੌਮ ਆਪਣੀ ਹੈ ਜਿਹੜੀ ਸਾਰੀ ਦੁਨੀਆ ਦੇ ਵਿੱਚ ਨਿਸ਼ਾਨ ਚਲਾਈ ਬੈਠੀ ਆ। ਨਹੀਂ ਦਿਖਾਓ ਦੁਨੀਆ ਦੇ ਕਿਸੇ ਨੇ ਪਿਛਲੀ ਨਿਊਯਾਰਕ ਦੀ ਯੂਨੀਵਰਸਿਟੀ ਆ ਜਿਨ੍ਹਾਂ ਨੇ ਰਿਸਰਚ ਕੀਤੀ ਵੀ ਦੁਨੀਆ ਦੇ ਵਿੱਚ ਕਿਹੜੀ ਬੋਲੀ ਆ ਜਿਹਨੇ ਸਭ ਤੋਂ ਵੱਧ ਵਾਧਾ ਕੀਤਾ ਤੇ ਉਹ ਪੰਜਾਬੀ ਆ। ਜੀ ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਗੁਰਪ੍ਰੀਤ ਸਿੰਘ ਦਿਉਣਵਾਲਾ ਦੇ ਨਾਲ ਕਰ ਰਹੇ ਸੀ ਤੇ ਗੱਲਾਂ ਬਾਤਾਂ ਕਾਫੀ ਹੋਈਆਂ ਨੇ, ਪੰਥ ਦੀ ਉਸ ਮਰਜ਼ਾਦਾ ਨੂੰ ਲੈ ਕੇ ਹੋਈਆਂ ਨੇ, ਪੰਥ ਦੇ ਉਸ ਕੰਮਾਂ ਨੂੰ ਲੈ ਕੇ ਹੋਈਆਂ ਨੇ ਤੇ ਸਿੱਖ ਕੌਮ ਦੀ ਉਹ ਗੱਲ ਵੀ ਹੋਈ ਆ ਜਿਸ ਗੱਲ ਦੇ ਉੱਪਰ ਆਖਰ ਚਰਚਾ ਬਣੀ ਰਹਿੰਦੀ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਲਗਾਤਾਰ ਜਿਹੀਆਂ ਮੁਲਾਕਾਤਾਂ ਤੁਹਾਡੇ ਰੂਬਰੂ ਕਰਦੇ ਰਵਾਂਗੇ। ਗੁਰਪ੍ਰੀਤ ਸਿੰਘ ਜੀ, ਜਿਹੜੀ ਸੁਲਤਾਨਪੁਰ ਲੋਧੀ ਵਾਲੀ ਘਟਨਾ ਗਈ ਉਸ ਨੂੰ ਪੂਰੀ ਘਟਨਾ ਨੂੰ ਕਿਵੇਂ ਦੇਖਦੇ ਹੋ? ਕੀ ਉਸ ਦਾ ਜਿਹੜਾ ਨੈਰੇਟਿਵ ਸੀ ਸਿਰਜਿਆ ਗਿਆ ਸੀ ਉਸ ਦੇ ਵਿੱਚ ਜੋ ਦੋ ਦਲਾਂ ਦੀ ਟਕਰਾਅ ਸੀਗਾ ਉਸ ਸਥਿਤੀ ਨੂੰ ਕਿਵੇਂ ਐਨਾਲਾਈਜ਼ ਕਰੋਗੇ? ਜਿਹੜਾ ਪਿਛਲੇ ਇਤਿਹਾਸ ਦੇ ਵਿੱਚ ਜਦੋਂ ਆਪਣੀਆਂ 12 ਮਿਸਲਾਂ ਸੀਗੀਆਂ ਤਕਰੀਬਨ ਬਹੁਤ ਮਿਸਲਾਂ ਆਪਸ ਵਿੱਚ ਵੀ ਉਲਝ ਵੀ ਜਾਂਦੀਆਂ ਸੀ ਜਗ੍ਹਾਵਾਂ ਨੂੰ ਲੈ ਕੇ ਜਾਂ ਆਪਦੇ ਏਰੀਏ ਨੂੰ ਲੈ ਕੇ ਵੀ ਸਾਡਾ ਕਿੱਥੋਂ ਤੱਕ ਕਬਜ਼ਾ, ਪਰ ਉਹਦੇ ਚ ਬਾਬਰ ਕੇ ਨਹੀਂ ਆਉਂਦੇ ਸੀ। ਆਪ ਅਸੀਂ ਨਿਹੰਗ ਸਿੰਘ ਹੋ ਕੇ ਅਸੀਂ ਕਿਸੇ ਨਿਹੰਗ ਜਿਹੜਾ ਬੁੱਢੇ ਦਲ ਦਾ ਮੁਖੀ ਹੋਵੇ ਸਾਡੀ ਕੋਈ ਔਕਾਤ ਨਹੀਂ ਉਹਨੂੰ ਮਾੜਾ ਚੰਗਾ ਬੋਲੀਏ। ਪਹਿਲਾਂ ਨਿਹੰਗ ਸਿੰਘਾਂ ਨੂੰ ਕੁੱਟਿਆ ਗਿਆ, ਘੋੜੇ ਸ਼ਹੀਦ ਕੀਤੇ ਗਏ ਤੇ ਜਿਹੜਾ ਉੱਥੇ ਪੁਲਿਸ ਦੇ ਪਰਚਾ ਕੌਣ ਕਰੂਗਾ? ਪੂਰਾ ਜਿਹੜਾ ਮਾਮਲਾ ਸੀਗਾ ਜਿਵੇਂ ਦੋ ਦਲਾਂ ਦੇ ਟਕਰਾਅ ਦੇ ਵਿੱਚ ਪੁਲਿਸ ਦਾ ਆ ਜਾਣਾ, ਪੁਲਿਸ ਦਾ ਦਖਲ ਅੰਦਾਜ਼ੀ ਦੇ ਦੇਣੀ ਤੇ ਉਹ ਟਕਰਾਅ ਪੁਲਿਸ ਨੇ ਪੈਦਾ ਕੀਤਾਗਾ, ਜਾਣ ਬੁੱਝ ਕੇ ਕੀਤਾ ਗਿਆ। ਮਾਨ ਸਿੰਘ ਜਿਹੜੇ ਬਾਬਾ ਮਾਨ ਸਿੰਘ ਸੀ ਉਹਨਾਂ ਦੇ ਵੱਲੋਂ ਬਲਵੀਰ ਸਿੰਘ ਦੇ ਜਿਹੜੇ ਕਿ ਦੋ ਸਿੰਘ ਸੀ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਜਦੋਂ ਦੂਜੇ ਵਿਰੋਧੀ ਧਿਰ ਦਾ ਬੰਨ ਲਿਆ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਬੰਨਿਆ ਹੋਊਗਾ, ਜਿਹੜਾ ਪੁਲਿਸ ਨੇ ਸਾਨੂੰ ਇਹ ਸਰਕੂਲੇਟ ਕਰਨਾ ਹੋਰ ਉਹਨੂੰ ਕੋਈ ਬਹੁਤਾ ਮਾਰਿਆ ਜਾਂ ਕੁਛ ਕੀਤਾ ਤਾਂ ਨਹੀਂ। ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਇੱਕ ਚਰਚਾ ਬਣੀ ਹੋਈ ਆ ਕਿ ਸੁਲਤਾਨਪੁਰ ਲੋਧੀ ਬੁੰਗਾ ਸਾਹਿਬ ਦੇ ਉੱਪਰ ਪੁਲਿਸ ਦੇ ਵੱਲੋਂ ਹਮਲਾ ਕੀਤਾ ਗਿਆ। ਦੋ ਦਲਾਂ ਦੀ ਲੜਾਈ ਦੇ ਵਿੱਚ ਪੁਲਿਸ ਦਾ ਕੀ ਕੰਮ ਸੀ? ਤਾਂ ਇਸ ਵਿਸ਼ੇ ਨੂੰ ਲੈ ਕੇ ਅਸੀਂ ਅੱਜ ਜਿਹੜੀ ਕਿ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਗੁਰਪ੍ਰੀਤ ਸਿੰਘ ਦਿਉਣਵਾਲਾ ਮੌਜੂਦ ਨੇ, ਨਿਹੰਗ ਸਿੰਘ ਨੇ। ਅਸੀਂ ਉਹਨਾਂ ਦੇ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ ਕਿ ਆਖਰ ਦਲਾਂ ਦੇ ਵਿੱਚ ਅਜਿਹੀ ਜਿਹੜੀ ਕਿ ਟਕਰਾਅ ਦੀ ਸਥਿਤੀ ਆ ਪਹਿਲਾਂ ਵੀ ਹੁੰਦੀ ਰਹੀ ਹੈ ਜਾਂ ਇਹ ਪਹਿਲੀ ਵਾਰ ਹੋਇਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਪ੍ਰੀਤ ਸਿੰਘ ਜੀ, ਜਿਹੜੀ ਸੁਲਤਾਨਪੁਰ ਲੋਧੀ ਵਾਲੀ ਘਟਨਾ ਗਈ ਉਸ ਨੂੰ ਪੂਰੀ ਘਟਨਾ ਨੂੰ ਕਿਵੇਂ ਦੇਖਦੇ ਹੋ? ਕੀ ਉਸ ਦਾ ਜਿਹੜਾ ਨੈਰੇਟਿਵ ਸੀ ਸਿਰਜਿਆ ਗਿਆ ਸੀ ਉਸ ਦੇ ਵਿੱਚ ਜੋ ਦੋ ਦਲਾਂ ਦੀ ਟਕਰਾਅ ਸੀਗਾ ਉਸ ਸਥਿਤੀ ਨੂੰ ਕਿਵੇਂ ਐਨਾਲਾਈਜ਼ ਕਰੋਗੇ?
ਦੇਖੋ ਸਤਿਗੁਰ ਸੱਚੇ ਪਾਤਸ਼ਾਹ ਦੀ ਜਿਹੜੀ ਸਾਜੀ ਨਵਾਜੀ ਕੌਮ ਆ ਨਾ, ਜੇ ਅਸੀਂ ਪਿਛਲੇ ਇਤਿਹਾਸ ਦੇ ਮੁਤਾਬਕ ਵੀ ਚੱਲ ਪਗੇ, ਜਿਹੜਾ ਪਿਛਲੇ ਇਤਿਹਾਸ ਦੇ ਵਿੱਚ ਜਦੋਂ ਆਪਣੀਆਂ 12 ਮਿਸਲਾਂ ਸੀਗੀਆਂ, ਤਕਰੀਬਨ ਬਹੁਤ ਮਿਸਲਾਂ ਆਪਸ ਵਿੱਚ ਵੀ ਉਲਝ ਵੀ ਜਾਂਦੀਆਂ ਸੀ, ਜਗ੍ਹਾਵਾਂ ਨੂੰ ਲੈ ਕੇ ਜਾਂ ਆਪਦੇ ਏਰੀਏ ਨੂੰ ਲੈ ਕੇ ਵੀ ਸਾਡਾ ਕਿੱਥੋਂ ਤੱਕ ਕਬਜ਼ਾ, ਬਥੇਰਾ ਵਾਧਾ ਘਾਟਾ ਹੁੰਦਾ ਰਿਹਾ, ਪਰ ਉਹਦੇ ਚ ਬਾਬਰ ਕੇ ਨਹੀਂ ਆਉਂਦੇ ਸੀ। ਉਹਨਾਂ ਦਾ ਆਪਦਾ ਸੀ, ਸਮਝੌਤਾ ਵੀ ਪੰਥਕ ਤੌਰ ਤੇ ਹੁੰਦਾ ਸੀ, ਜੇ ਲੜਾਈ ਦਾ ਹੁੰਦਾ ਸੀ ਸੀਨ ਉਹ ਵੀ ਪੰਥਕ ਤੌਰ ਤੇ ਆਪਸ ਵਿੱਚ ਨਿਬੜਦੇ। ਜਿਹੜੀ ਹੁਣ ਇਹ ਜਗ੍ਹਾ ਦੀ ਗੱਲ ਆ, ਸਰਦਾਰ ਨਵਾਬ ਕਪੂਰ ਸਿੰਘ ਜੀ ਦਾ ਉਹ ਸਥਾਨ ਹੈ ਜੀ। ਸਾਡੇ 'ਚ ਇੱਕ ਵੱਡਾ ਪਾੜਾ ਇਹ ਗੱਲ ਦਾ ਪੈ ਗਿਆ ਵੀ ਬੁੱਢਾ ਦਲ ਇੱਕ ਹੀ ਆ, ਧਰਨਾ ਦਲ ਇੱਕ ਹੀ ਆ, ਵਿਧੀ ਚੰਦਗੇ ਇੱਕ ਹੀ ਆ, ਪਰ ਜਿਹੜਾ ਬੁੱਢਾ ਦਲ ਦਾ ਕਨਸੈਪਟ ਬਾਬਾ ਸੰਤਾ ਸਿੰਘ ਜੀ ਤੋਂ ਥੋੜਾ ਜਿਹਾ ਪੰਥ ਦੇ ਵਿੱਚ ਚੇਂਜ ਹੋ ਗਿਆ। ਉਹਦੇ ਚੋਂ ਹਜੂਰ ਸਾਹਿਬ ਵਾਲੇ ਬਾਬਾ ਪ੍ਰੇਮ ਸਿੰਘ ਜੀ ਤੋਂ ਬਾਅਦ ਬਾਬਾ ਮਾਨ ਸਿੰਘ ਜੀ ਹੈਗੇ ਆ, ਉਹਨਾਂ ਕੋਲੇ ਅਦਾਲਤੀ ਸਟੇ ਹੈਗੇ ਆ, ਅਦਾਲਤ ਦੇ ਵੱਲੋਂ ਉਹਨਾਂ ਨੇ ਲਿਆ ਵਿਆ ਵੀ ਅਸੀਂ ਸਾਰਾ ਕੁਝ ਵੀ ਇੱਥੇ ਸਾਡਾ ਪ੍ਰਬੰਧ ਚੱਲਦਾ ਸੀ ਸਾਰਾ ਕੁਝ। ਵੇਖੋ ਬਾਬਾ ਬਲਵੀਰ ਸਿੰਘ ਜੀ ਵੀ ਪੰਥ ਦੀ ਮਹਾਨ ਹਸਤੀ ਆ, ਜਿਨ੍ਹਾਂ ਨੂੰ ਰਤਨ ਪੁਰਸਕਾਰ ਸਭ ਕੁਝ ਮਿਲੇ ਹੋਏ ਆ। ਅਸੀਂ ਨਿਹੰਗ ਸਿੰਘ ਹੋ ਕੇ ਅਸੀਂ ਕਿਸੇ ਨਿਹੰਗ ਜਿਹੜਾ ਬੁੱਢੇ ਦਲ ਦਾ ਮੁਖੀ ਹੋਵੇ, ਸਾਡੀ ਕੋਈ ਔਕਾਤ ਨਹੀਂ ਉਹਨੂੰ ਮਾੜਾ ਚੰਗਾ ਬੋਲ ਗਏ, ਪਰ ਪੰਥ ਦੇ ਵਿੱਚ ਜਿਹੜਾ ਵਿਚਰ ਕੇ ਜਿਹੜੀ ਇੱਜ਼ਤ ਦੀ ਜਾਂ ਬਾਦਸ਼ਾਹਤ ਦੀ ਗੱਲ ਆ, ਜੇ ਬਾਬਾ ਬਹਾਦਰ ਸਿੰਘ ਮਰਿਆ ਉਹਨਾਂ ਨੂੰ ਗੋਲੀ ਮਾਰੀ ਗਈ ਆ, ਪਰਿਵਾਰ ਦੇ ਇਹਨਾਂ ਦੇ ਵੀ ਬਹੁਤ ਸਿੰਘ ਮਰੇ ਆ, ਉੱਥੇ ਪੁਲਿਸ ਵੀ ਮਰੀ ਆ। ਜਿਹੜਾ ਵਾਅਦਾ ਕਰਨਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਆ ਰਿਹਾ ਹੋਵੇ, ਇਹਨਾਂ ਨੇ ਜਾ ਕੇ ਅਥਰੂ ਗੈਸ ਦੇ ਗੋਲੇ ਘਰਾਂ ਤੇ ਸਿੱਟਣੇ ਹੋਣ, ਪਹਿਲਾਂ ਨਿਹੰਗ ਸਿੰਘਾਂ ਨੂੰ ਕੁੱਟਿਆ ਗਿਆ, ਘੋੜੇ ਸ਼ਹੀਦ ਕੀਤੇ ਗਏ, ਤੇ ਜਿਹੜਾ ਉੱਥੇ ਪੁਲਿਸ ਦੇ ਪਰਚਾ ਕੌਣ ਕਰੂਗਾ? ਜਿਹੜੇ ਨਿਹੰਗ ਸਿੰਘਾਂ ਤੇ ਤਾਂ ਪਰਚਾ ਹੋ ਗਿਆ, ਤੇ ਜਿਹੜੇ ਪੁਲਿਸ ਨੇ ਬੰਦੇ ਮਾਰਤੇ ਜਾਂ ਘੋੜਾ ਮਾਰਤਾ, ਫਿਰ ਉਹਨਾਂ ਦੀ ਜਵਾਬਦਾਰੀ ਕੌਣ ਦੇਊਗਾ? ਪੁਲਿਸ ਤਾਂ ਸਾਰੀ ਨਿਕਲ ਗਈ ਆਪਦੀ। ਠੀਕ ਹੈ, ਜਿਹੜਾ ਦੂਜਾ ਸਾਨੂੰ ਦੁੱਖ ਆ, ਸਾਡੇ ਮਾਰਨੇ ਤਾਂ ਸਾਡੇ ਪੰਜਾਬ ਦੇ ਹੀ ਬੰਦੇ ਆ, ਜਿਹੜੇ ਉੱਤੇ ਏਜੰਸੀਆਂ ਦੇ ਵੱਡੇ ਬੰਦੇ ਬੈਠੇ ਆ ਜਾਂ ਜਿਹੜੀ ਕੋਈ ਵੱਡੇ ਅਹੁਦਿਆਂ ਤੇ ਬੈਠੇ ਆ, ਉਹਨਾਂ ਨੇ ਆਰਡਰ ਦੇਣੇ ਆ। ਜਿਹੜੇ ਥੱਲੜੇ ਪੱਧਰ ਤੇ ਆ ਸਾਡੇ ਬੱਚੇ ਜਿਹੜੇ ਪੁਲਿਸ ਦੇ ਵਿੱਚ ਭਰਤੀ ਹੋਏ ਵੇ ਆ ਜਾਂ ਕਿਸੇ ਵੀ CRPF ਆ ਜਾਂ ਫੌਜ ਦੇ ਵਿੱਚ ਆ, ਉਹਨਾਂ ਨੂੰ ਸਾਨੂੰ ਕਹਿੰਦੇ ਆ ਵੀ ਇਹ ਤਿਰੰਗੇ ਦੇ ਅਪਮਾਨ ਕਰਦੇ ਆ ਜਾਂ ਕਰਦੇ ਆ। ਸਭ ਤੋਂ ਵੱਧ ਪੰਜਾਬ ਦੇ ਪੁੱਤ ਤਿਰੰਗਿਆਂ 'ਚ ਲਵੇਟ ਕੇ ਆਉਂਦੇ ਆ, ਤੇ ਜੇ ਅਸੀਂ ਆਪਦੇ ਖਾਲਸੇ ਪੰਥ ਦੀ ਉਹ ਆਜ਼ਾਦੀ ਦੀ ਧੈਰ ਵਾਸਤੇ ਗੱਲ ਕਰਦੇ ਆ ਤੇ ਅਸੀਂ ਅੱਤਵਾਦੀ ਹੋ ਜਾਂਦੇ ਆ, ਵੱਖਵਾਦੀ ਹੋ ਜਾਂਦੇ ਆ। ਇਹ ਚੀਜ਼ ਨੂੰ ਸਾਡੀ ਕੌਮ ਨੂੰ ਸਮਝਣਾ ਪਊਗਾ। ਤੇ ਜਿਹੜਾ ਇਹ ਦਫਾੜ ਆ, ਵੇਖੋ ਹੁਣ ਜਿਹੜਾ ਬਾਬਰ ਕਿਆਵਲੀ ਹੋ ਕੇ ਚੱਲਦਾ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਪੰਥ ਨੂੰ ਸਾਰੀ ਗੱਲ ਦਾ ਪਤਾ, ਤੇ ਜਿਹੜਾ ਪੰਥਕ ਹੋ ਕੇ ਚੱਲਦਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਨੂੰ ਵੀ ਪੰਥ 'ਚ ਨਿਖਾਰ ਦੇਣਾ। ਪੂਰਾ ਜਿਹੜਾ ਮਾਮਲਾ ਸੀਗਾ, ਜਿਵੇਂ ਦੋ ਦਲਾਂ ਦੇ ਟਕਰਾਅ ਦੇ ਵਿੱਚ ਪੁਲਿਸ ਦਾ ਆ ਜਾਣਾ, ਪੁਲਿਸ ਦਾ ਦਖਲ ਅੰਦਾਜ਼ੀ ਦੇ ਦੇਣੀ, ਉਸ ਨੂੰ ਕਿੰਨਾ ਕੁ ਜਾਇਜ਼ ਮੰਨਦੇ? ਦੇਖੋ ਜੀ, ਉਹ ਜੇ ਉਹਨਾਂ ਦੀ ਪਾਵਰ ਹੈਗੀ ਆ, ਪਾਵਰ ਵਾਕਈ ਹੈਗੀ ਆ, ਕਿਉਂਕਿ ਉਹਨਾਂ ਕੋਲੇ ਧੌਂਸੇ ਨਗਾਰੇ ਸਾਰਾ ਕੁਝ ਬੁੱਢੇ ਦਲ ਦੀ ਪਾਵਰ ਆ ਉਹਨਾਂ ਕੋਲੇ। ਜਿਵੇਂ ਇੱਥੇ ਵੀ ਜ਼ਮੀਨਾਂ ਜਾਇਦਾਦਾਂ ਉਹਨਾਂ ਦੀ ਹੁਣ ਵੱਡੇ ਪੱਧਰ ਤੇ ਮੁੱਖ ਮੰਤਰੀ ਸਾਹਿਬ ਦੇ ਵਿਆਹ ਤੇ ਵੀ ਗਏ, ਸਾਰਾ ਕੁਝ ਪਹੁੰਚੇ ਆ ਸਭ ਕੁਝ। ਤੇ ਜੇ ਉਹਨਾਂ ਦੀ ਆਪਸੀ ਸਹਿਮਤੀ ਹੈਗੀ ਆ ਤੇ ਉੱਤੋਂ ਫੋਨ ਜਾਂਦੇ ਆ ਵੀ ਜਾ ਕੇ ਉਹਨਾਂ ਨੂੰ ਨਿਹੰਗ ਸਿੰਘਾਂ ਨੂੰ ਭਾਵੇਂ ਕੁੱਟ ਕੇ ਕੱਢੋ, ਭਾਵੇਂ ਕਿਵੇਂ ਕੱਢੋ, ਤੇ ਖਾਲੀ ਕਰਾਈ ਜਾਵੇ ਜਗ੍ਹਾ, ਹੈਨਾ। ਤੇ ਉਹ ਟਕਰਾਅ ਪੁਲਿਸ ਨੇ ਪੈਦਾ ਕੀਤਾ ਗਾ, ਜਾਣ ਬੁੱਝ ਕੇ ਕੀਤਾ ਗਿਆ। ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਤੋਂ ਐਨ ਮੌਕੇ ਤੋਂ ਪਹਿਲਾਂ ਜੇ ਇਹੀ ਗੱਲ ਕਰਨੀ ਸੀ ਤੇ ਉਹਨਾਂ ਨਾਲ ਪਹਿਲਾਂ ਵੀ ਜਾ ਕੇ ਹੋ ਸਕਦੀ ਸੀ। ਜੇ ਬਾਅਦ ਚੋਂ ਅਫਸਰ ਸਾਹਿਬਾਨ ਬੈਠ ਕੇ ਉੱਥੇ ਗੱਲ ਕਰਦੇ ਆ ਬਾਬਾ ਮਾਨ ਸਿੰਘ ਜੀ ਨਾਲ ਜਾਂ ਜਥੇਬੰਦੀ ਦੇ ਹੋਰ ਸਿੰਘਾਂ ਨਾਲ, ਤੇ ਜੇ ਉਹ ਉਦੋਂ ਛੱਡ ਸਕਦੇ ਆ ਤੇ ਉਹ ਪਹਿਲਾਂ ਵੀ ਜੇ ਪਿਆਰ ਨਾਲ ਕਹਿੰਦੇ ਤੇ ਉਹ ਪਹਿਲਾਂ ਵੀ ਜਾ ਸਕਦੇ ਸੀਗੇ। ਇਹ ਗੱਲਾਂ ਵੀ ਸਾਹਮਣੇ ਆਈਆਂ ਨੇ ਉਸ ਪੂਰੀ ਵੀਡੀਓ ਜਿਹੜੀਆਂ ਵਾਇਰਲ ਹੋਈਆਂ ਨੇ ਕਿ ਮਾਨ ਸਿੰਘ, ਜਿਹੜੇ ਬਾਬਾ ਮਾਨ ਸਿੰਘ ਸੀ, ਉਹਨਾਂ ਦੇ ਵੱਲੋਂ ਬਲਵੀਰ ਸਿੰਘ ਦੇ ਜਿਹੜੇ ਕਿ ਦੋ ਸਿੰਘ ਸੀ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਹਾਂਜੀ, ਇਹ ਵੀਡੀਓ ਵੇਖੀ ਆ। ਹਾਂ ਬਿਲਕੁਲ, ਉੱਥੇ ਉਹ ਪੁਲਿਸ ਵੀ ਬੈਠੀ ਆ ਮੇਰੇ ਹਿਸਾਬ ਨਾਲ, ਤੇ ਉਹ ਪਿੱਛੇ ਆ ਜਿਹੜਾ ਵੀ ਨਿਹੰਗ ਸਿੰਘ ਫੌਜ ਹੀ ਆ ਜਿਹਨੂੰ ਬੰਨਿਆ ਵਿਆ, ਤੇ ਉਹ ਬੁੱਢੇ ਦਲ ਦਾ ਬਾਬਾ ਬਲਵੀਰ ਸਿੰਘ ਦੇ ਸਿੰਘ ਹੋਣਗੇ, ਉਹਨਾਂ ਨੇ ਬੰਨ ਲਏ। ਕਿਉਂਕਿ ਲੜਾਈ ਜਦੋਂ ਦਲ ਪੰਥ ਦੀ ਲੜਾਈ ਤਾਂ ਚੱਲੀ ਜਾਂਦੀ ਹੈ ਨਾ, ਜਦੋਂ ਦੂਜੇ ਵਿਰੋਧੀ ਧਿਰ ਦਾ ਬੰਨ ਲਿਆ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਬੰਨਿਆ ਹੋਊਗਾ। ਜਿਹੜਾ ਪੁਲਿਸ ਨੇ ਸਾਨੂੰ ਇਹ ਸਰਕੂਲੇਟ ਕਰਨਾ, ਹੋਰ ਉਹਨੂੰ ਕੋਈ ਬਹੁਤਾ ਮਾਰਿਆ ਜਾਂ ਕੁਛ ਕੀਤਾ ਤਾਂ ਨਹੀਂ। ਉਹਨੂੰ ਇੱਕ ਗੱਲ ਵੀ ਸਾਡੀ ਇਸ ਗੱਲ ਤੇ ਕਬਜ਼ਾ ਹੋ ਗਿਆ, ਅਸੀਂ ਇੱਥੇ ਆ ਗਏ ਆ, ਉਹਨਾਂ ਨੇ ਉਹਨਾਂ ਨੂੰ ਦਿਖਾਤਾ। ਜਿਹੜੀ ਬੰਦੇ ਛੱਡਣ ਦੀ ਗੱਲ ਹੋਈ, ਜਿਹੜਾ ਖਾਲਸਾ ਪੰਥ ਹੈ, ਇਹਦੀਆਂ ਰਵਾਇਤਾਂ ਰਹੀਆਂ, ਸੰਗਲ ਲਾ ਕੇ ਬੰਦਿਆਂ ਨੂੰ ਬੰਨ੍ਹਦੇ ਰਹੇ ਆ। ਸਾਡੀਆਂ ਉਹ ਆਜ਼ਾਦੀਆਂ ਸੀ, ਅਸੀਂ ਆਪਦੀਆਂ ਆਜ਼ਾਦੀਆਂ 'ਚ ਜਿਉਂ ਆ। ਤੇ ਜੇ ਮਾਨ ਸਿੰਘ ਜੀ ਨੇ ਸਾਫ਼ ਗੱਲ ਆਖੀ ਹੈ, ਜੇ ਪੱਤਰਕਾਰ ਉਹਨਾਂ ਨੂੰ ਪੁੱਛਦਾ ਵੀ ਤੁਹਾਡੇ ਕੋਲੇ ਹਥਿਆਰ ਸੀਗੇ, ਉਹ ਕਹਿੰਦੇ ਬਿਲਕੁਲ ਸੀਗੇ।
ਹੋਰ ਅਸੀਂ ਐਵੇਂ ਤਾਂ ਨਹੀਂ ਬੈਠੇ। ਜੇ ਕੋਈ ਆਊਗਾ ਤੇ ਅਸੀਂ ਹਥਿਆਰ ਤੁਹਾਡੇ ਤੋਂ ਹੀ ਲਏ ਵੇ ਆ, ਸਾਨੂੰ ਕਿਹੜਾ ਕੋਈ ਬਾਹਰੋਂ AK-47 ਆਉਂਦੀਆਂ, ਇਹਨਾਂ ਦੇ ਹੀ ਦਿੱਤੇ ਵੇ ਆ ਜਿਹੜੇ ਲਾਇਸੈਂਸੀ ਹਥਿਆਰ ਨਾਰਮਲ। ਤੇ ਜੇ ਕੋਈ ਚੜ ਕੇ ਆ ਕੇ ਅਖੰਡ ਪਾਠ ਸਾਹਿਬ ਚੱਲਦੇ ਤੋਂ ਤੇ ਜੇ ਉੱਥੇ ਅਥਰੂ ਗਏ ਦੇ ਗੋਲੇ ਸਿੱਟੂਗਾ, ਗੋਲੀਆਂ ਚਲਾਉਣਗੇ, ਫਿਰ ਜਵਾਬ ਤਾਂ ਬਈ ਸਿੰਘ ਦੇਣਗੇ, ਕਿਸੇ ਦੇ ਵੀ ਚੂੜੀਆਂ ਨਹੀਂ ਪਾਈਆਂ। ਠੀਕ ਆ, ਸਮੇਂ ਦੇ ਮੁਤਾਬਕ ਅੱਜ ਪੰਥਕ ਧਿਰਾਂ ਦੇ ਵਿੱਚ ਇਹ ਟਕਰਾਅ ਸਾਡੇ ਲਈ ਮਾੜਾ। ਸਾਡੀਆਂ ਜਿਹੜੀਆਂ ਅਸਲ ਜਿਹੜੀ ਅਸੀਂ ਗੱਲ ਤੇ ਪਹੁੰਚਣਾ ਜਾਂ ਸਾਡੀ ਕੌਮ ਨੂੰ ਲੋੜ ਆ, ਨੌਜਵਾਨੀ ਨੂੰ ਸੇਧ ਲੈਣ ਦੀ ਲੋੜ ਆ, ਤੇ ਉੱਥੇ ਸਾਨੂੰ ਪਹੁੰਚਣ ਵਾਸਤੇ ਇਹ ਚੀਜ਼ਾਂ ਖਰਾਬ ਹੀ ਕਰਦੀਆਂ। ਇਹ ਸਾਡੇ ਰਾਹ ਦੇ ਰੋੜੇ ਬਣੇ ਹੋਏ ਆ। ਤੁਹਾਨੂੰ ਨਹੀਂ ਲੱਗਦਾ ਵੀ ਕੌਮ ਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ? ਜੋ ਗੱਲਾਂ ਦੀਪ ਸਿੱਧੂ ਜਾਂ ਜੋ ਗੱਲਾਂ ਪੰਜਾਬ ਦੇ ਉਹ ਸ਼ਖਸੀਅਤਾਂ ਕਰਦੀਆਂ ਰਹੀਆਂ ਜਿਹੜੀਆਂ ਇਸ ਦੁਨੀਆ ਦੇ ਵਿੱਚ ਨਹੀਂ ਹੈਗੀਆਂ। ਦੇਖੋ ਜੀ, ਜਿਹੜੀ ਦੀਪ ਸਿੱਧੂ ਵੀਰ ਦੀ ਗੱਲ ਆ, ਬਿਲਕੁਲ ਵਾਜਬ ਤੇ ਸਾਫ਼ ਤੇ ਸਪਸ਼ਟ ਗੱਲ ਉਹ ਬੰਦੇ ਨੇ ਪੰਥ ਦੀ। ਜਿਹੜੀਆਂ ਗੱਲਾਂ ਸਾਡੇ ਬਾਬੇ, ਸਾਡੇ ਪ੍ਰਚਾਰਕ ਨਹੀਂ ਸਾਨੂੰ ਕਹਿ ਸਕੇ, ਉਹ ਗੱਲਾਂ ਬਾਈ ਦੀਪ ਸਿੱਧੂ ਨੇ ਕਹਿਤੀਆਂ, ਇਹਦੇ 'ਚ ਕੋਈ ਸ਼ੱਕ ਨਹੀਂ। ਜਿਹੜਾ ਸਿਰ ਜੋੜ ਕੇ ਬੈਠਣ ਦੀ ਗੱਲ ਆ, ਅਸੀਂ ਵਿਰੋਧੀ ਧਿਰ ਆ ਬਾਦਲ ਕੇ। ਅੱਜ ਸਾਰੀ ਸਿੱਖ ਸੰਗਤ SGPC ਦੀ ਵਿਰੋਧੀ ਧਿਰ ਹੈ, ਸਿੱਖ ਸੰਗਤ ਜ਼ਿਆਦਾਤਰ। ਤੇ ਜਿਹੜੇ ਉਹ ਆ, ਉਹ ਨਿੱਕੇ ਨਿੱਕੇ ਜਿਵੇਂ ਭਾਈ ਰਣਜੀਤ ਸਿੰਘ ਜੀ ਹੋ ਗਏ, ਜਿਹੜਾ ਉਹਨਾਂ ਦਾ ਅਕਾਲੀ ਲਹਿਰ ਵੱਲੋਂ ਜਥੇਬੰਦੀ ਦਾ ਚੱਲਦਾ, ਜਾਂ ਹੋਰ ਜਥੇਬੰਦੀਆਂ ਜਿੰਨੀਆਂ ਵੀ ਖੜੀਆਂ ਆਈਆਂ ਉੱਥੇ ਵੀ ਅੱਡੋ ਅੱਡਾ ਭਾਈ ਹਨਾ, ਜਿੰਨੇ ਵੀ ਸਿੰਘ ਹੈਗੇ ਜਾਂ ਜਥੇਬੰਦੀਆਂ, ਉਹਨਾਂ ਨੇ ਕੀ ਕੀਤੇ ਵੀ ਆਪਸ ਵਿੱਚ ਸਿਰ ਜੋੜ ਕੇ। ਹੁਣ ਜਿਵੇਂ ਉਹਨਾਂ ਨੇ ਉਦਣ ਬਿਆਨ 'ਚ ਕਹਿਤਾ ਭਾਈ ਰਣਜੀਤ ਸਿੰਘ ਜੀ ਨੇ ਵੀ ਅਸੀਂ ਸਿਮਰਜੀਤ ਮਾਨ ਤੇ ਵਡਾਲੇ ਨਾਲ ਤਾਂ ਬਿਲਕੁਲ ਹੀ ਨਹੀਂ ਬਹਿਣਾ, ਗੱਲ ਹੀ ਮੁਕਾਤੀ। ਜੇ ਅਸੀਂ ਬੈਠਾਂਗੇ ਨਾ ਤੇ ਫੇਰ ਤਾਂ ਬਾਦਲ ਧਿਰਾਂ ਦਾ ਤਾਂ ਪਿੰਡਾਂ ਤਾਈਂ ਕਬਜ਼ਾ, ਪਿੰਡਾਂ ਤਾਈਂ ਉਹਨਾਂ ਦੀ ਸਾਰੀ ਸੈਟਿੰਗ ਹੈਗੀ ਆ, ਉਹਨਾਂ ਦਾ ਉਹ ਜਿਹੜਾ ਨੈਟਵਰਕ ਹੈਗਾ। ਤੇ ਜੇ ਅੱਜ ਵੀ ਹੋਵੇ ਕੋਈ ਉਹਨਾਂ ਦੀ ਚੋਣ ਸ਼ੁਰੂ ਹੋ ਜੇ ਤੇ SGPC ਬਾਦਲਾਂ ਦੇ ਹੱਥ 'ਚ ਹੀ ਦੁਬਾਰਾ ਆਉਣੀ ਆ। ਬਾਦਲ ਕਿਆਂ ਨੂੰ ਸਿੱਖ ਨਹੀਂ ਮੰਨਦੇ? ਬਾਦਲ ਕਿਆਂ ਨੂੰ ਬਿਲਕੁਲ ਮੰਨਦੇ ਆ। ਮੈਂ ਇਹ ਗੱਲ ਚਾਹੁੰਦਾ ਵੀ ਜੇ ਅਸੀਂ ਬਦਲਾਅ ਦੀ ਗੱਲ ਕਰਦੇ ਆ, ਵੀ ਜਿਵੇਂ ਅਸੀਂ ਕਾਂਗਰਸ ਅਕਾਲੀ ਮਾੜੇ ਕਹਿ ਕੇ ਤੇ ਅਸੀਂ ਇਹ ਚੀਜ਼ ਲੈ ਕੇ ਆਏ ਆ ਸਾਹਮਣੇ ਵੀ ਆ, ਤੇ ਹੁਣ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਬਦਲਾਅ ਵਾਲਾ ਵੀ ਸਾਡਾ ਸਿਰਾ ਲਾਤਾ। ਤੇ ਜੇ ਅਸੀਂ ਹੁਣ SGPC 'ਚ ਬਦਲਾਅ ਚਾਹੁੰਦੇ ਆ ਤੇ ਅਸੀਂ ਇਹਨਾਂ ਵਾਲਾ ਬਦਲਾਅ ਨਹੀਂ ਚਾਹੁੰਦੇਗੇ। ਉੱਥੇ ਜੇ ਹਜੇ ਬਾਦਲ ਕਿਆਂ ਨੇ ਤਾਂ ਪੰਥ ਦੀ ਕੋਈ ਕਸਰ ਛੱਡਤੀ ਹੋਊਗੀ, ਤੇ ਜਿਹੜੇ ਇਹ ਹੋਣਗੇ ਤੇ ਇਹਨਾਂ ਨੇ ਕਸਰ ਨਹੀਂ ਕੋਈ ਰਹਿਣ ਦੇਣੀ। ਤੇ ਜਵੇਂ ਨਾ ਆਪਾਂ ਚੋਪੜੇ ਜਾਈਏ, ਉਦੋਂ ਮੈਂ ਚੰਗਾ ਵੀ ਜਿਹਦੇ ਨਾਲ ਹੱਥ ਜੁੜੇ ਆ ਮਾੜੇ ਹੀ ਸਾਨੂੰ ਚੰਗੇ ਆ। ਜੇ ਗਾਂ ਵਾਲੇ ਸਾਨੂੰ ਇਹੋ ਜਿਹੇ ਮਿਲਨੇ ਆ, ਅੱਜ ਮੁੱਖ ਮੰਤਰੀ ਦੇ ਪੱਗ ਜ਼ਰੂਰ ਬੰਨੀ ਆ ਪਰ ਥੱਲੇ ਕੁਛ ਨਹੀਂ ਗਾ ਉਹਦੇ। ਉੱਥੇ ਕੋਠੇ ਤੇ ਛਾਤੀ ਆ, ਥੱਲੇ ਨੀਆਂ ਹੈ ਨਹੀਂ, ਕਦੋਂ ਡਿੱਗ ਪੈਣੀਆਂ, ਦਾੜੀ ਮੁੱਛਣੀ, ਦਾਰੂ ਪੀਣੀ ਆ। ਘਰ ਦਾ ਕੋਈ ਘਰ ਨਹੀਂ ਚਲਾ ਸਕਦਾ ਜਿਹੜਾ ਕੋਈ ਦਾਰੂ ਪੀਂਦਾ ਹੋਵੇ, ਘਰ ਦਾ ਬੰਦਾ ਆਗੂ ਬੰਦਾ ਹੋਵੇ ਤੇ ਘਰ ਚਲਾ ਦੂ। ਅੱਜ ਜੇ ਸਾਨੂੰ ਸੇਧ ਅਸੀਂ ਲੈਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਦਿਲ ਵਿਸ਼ਾਲ ਹੋਣੇ ਚਾਹੀਦੇ ਆ, ਸੋਝੀ ਵੱਡੀ ਹੋਣੀ ਚਾਹੀਦੀ ਆ। ਸਾਰੇ ਬੰਦੇ ਉੱਥੇ ਸਿੱਖ ਜਿਹੜੇ SGPC 'ਚ ਕੰਮ ਕਰਦੇ ਹੋਣਗੇ ਜਾਂ ਦਰਬਾਰਾਂ 'ਚ ਸੇਵਾ ਕਰਦੇ ਆ, ਸਾਰੇ ਅਸਿੱਖ ਨਹੀਂਗੇ ਤੇ ਸਾਰੇ ਸਿੱਖ ਨਹੀਂਗੇ। ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਮੁੱਖ ਮੰਤਰੀ ਦਾਰੂ ਪੀਂਦੇ ਨੇ ਜਾਂ ਉਹਨਾਂ ਦੇ ਸਿਰ ਤੇ ਪੱਗ ਬੰਨੀ, ਉਹ ਪੰਜਾਬ ਦੀ ਗੱਲ ਨਹੀਂ ਕਰਦੇ? ਮੁੱਖ ਮੰਤਰੀ ਤਾਂ ਡੇਲੀ ਨਹੀਂ ਬਿਲਕੁਲ ਕਰਦੇ ਆ। ਵੇਖੋ, ਜੇ ਇੱਕ ਅਸੀਂ ਟੈਸ਼ਨ ਕਰਨਾ, ਹੁਣ ਜਿਵੇਂ ਆ ਖੜੇ ਆ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ, ਮੈਂ ਇੱਥੇ ਸਟੇਟਮੈਂਟ ਕੋਈ ਵੀ ਦੇ ਦਿੰਨਾ, ਇੱਕ ਸਟੇਟਮੈਂਟ, ਪਰ ਮੈਂ ਉਹਦੇ ਤੇ ਲਾਗੂ ਨਹੀਂ ਕੁਝ ਵੀ ਕਰਦਾ ਜਾ ਕੇ ਕਹਿ ਮੈਂ ਤੁਹਾਨੂੰ ਦਿੰਨਾ। ਮੈਂ ਜਿਤਾਉਣ, ਮੈਂ ਤੁਹਾਨੂੰ ਗੱਲਾਂ ਨਾਲ ਤਾਂ ਆਪਦੇ ਨਾਲ ਖਿੱਚ 'ਚ ਕਸ਼ਿਸ਼ ਪੈਦਾ ਕਰ ਲਈ। ਤੇ ਦੱਸੋ ਰਾਜਿਆਣਾ ਸਾਹਿਬ ਦਾ ਜਾਂ ਮੰਨ ਕੇ ਚਲੋ ਦਵਿੰਦਰਪਾਲ ਭੁੱਲਰ ਸਾਹਿਬ ਦਾ ਇਹਨਾਂ ਦੇ ਹੱਥ 'ਚ ਹੋਲਡ ਆ ਸਟੇਟ ਲੈਵਲ ਤੇ, ਕੇਜਰੀਵਾਲ ਦੇ ਸਾਈਨ ਕਰਨੇ ਕਿਉਂ ਨਹੀਂ ਕਰਦਾ? ਉਹ ਤਾਂ ਕਹਿੰਦੇ LG ਦੇ ਹੱਥ 'ਚ ਫਾਈਲ ਆ। ਜਦੋਂ CM ਦਾ ਚਿਹਰਾ ਲਾਣੇ ਜਾਂਦੇ ਨੇ ਮੁੱਖ ਮੰਤਰੀ, ਉਦੋਂ ਸਪੈਸ਼ਲ ਇੰਟਰਵਿਊ ਹੁੰਦਾ ਉਹਨਾਂ ਦੇ ਨਾਲ, ਜਿਹੜਾ ਕਿ ਤੁਸੀਂ ਸਵਾਲ ਕੀਤਾ, ਇਹੀ ਸਵਾਲ ਸੇਮ ਮੈਂ ਪੁੱਛਦਾ ਉਹਨਾਂ ਨੂੰ। ਉਹ ਕਹਿੰਦੇ LG ਸਾਨੂੰ ਕੰਮ ਨਹੀਂ ਕਰਨ ਦਿੰਦਾ ਬਾਈ ਜੀ, ਕਹਿੰਦੇ LG ਦੇ ਹੱਥ 'ਚ ਫਾਈਲ ਆ। ਵੇਖੋ, LG ਵਾਕਈ ਉੱਥੇ ਕਰਦਾ ਹੋ, LG ਨਾਲ ਇੱਥੇ ਵੀ ਰੌਲਾ ਚੱਲੀ ਜਾਂਦਾ। ਪੰਜਾਬ ਦਾ ਵੀ ਇਹੀ ਮਾਹੌਲ ਬਣਿਆ ਖੜਾ ਨਾ ਵੀ ਉਹ ਜਵਾਬਦੇਹੀ ਮੰਗਦਾ ਗਾ, ਚਿੱਠੀਆਂ ਪਾ ਦਿੰਦਾ ਵੀ ਸਾਨੂੰ ਜਵਾਬ ਦਿਓ, ਆ ਕੰਮ ਕਿੱਥੇ ਕੀਤਾ, ਕਿੰਨਾ ਕੀਤਾ। ਵੇਖੋ, ਟਕਰਾਅ ਜ਼ਰੂਰ ਹੈਗਾ, ਪਰ ਉਹ ਸਿਰਫ ਟਕਰਾਅ ਸਾਨੂੰ ਉੱਤੇ ਵਿਖਾਇਆ ਜਾਂਦਾ, ਅੰਦਰ ਖਾਤੇ ਸਾਰੇ ਘਿਓ ਖਿਚੜੀ ਆ, ਕੋਈ ਕਿਸੇ ਤੋਂ ਪਾਸੇ ਨਹੀਂਗਾ। ਜੇ ਦੀਪ ਸਿੱਧੂ ਨੇ ਆਖਿਆ ਸੀ ਨਾ ਵੀ ਇਹ ਸੈਂਟਰ ਨਾਲ ਇੱਕ ਮਿਕ ਆ, ਜੇ ਅਸੀਂ ਅੰਮ੍ਰਿਤਪਾਲ ਨੂੰ ਫੜਾਉਣ ਵਾਸਤੇ 25 ਮਿਲਟਰੀਆਂ ਜਾ ਸਕਦੀਆਂ, 25 ਬਟਾਲੀਅਨਾਂ ਜਾ ਸਕਦੀਆਂ, ਤੇ ਜੇ ਅਸੀਂ ਆਹ ਰੋਕਣਾ ਹੋਵੇ ਨਸ਼ਾ ਜਾਂ ਹੋਰ ਕਾਰਜ ਵਾਸਤੇ, ਇਸ ਕਰਕੇ ਤਾਂ ਨਹੀਂ ਮੰਗਾਈਆਂ। ਉਹਨਾਂ ਨੂੰ ਸਾਡੇ ਤੋਂ ਡਰ ਲੱਗਣ ਲੱਗ ਪਿਆ ਵੀ ਇਹ ਨਸ਼ਾ ਬੰਦ ਨਾ ਕਰਾਉਣ, ਇਸ ਨਸ਼ੇ ਦੇ ਮੂਹਰੇ ਨਾ ਹੋਣ। ਜਿਹੜੀ ਉਹਨਾਂ ਨੇ ਗੱਲ ਕਰਨੀ, ਉਹ ਤਾਂ ਕਹਿੰਦੇ ਵੀ ਤੁਸੀਂ ਖਾਓ ਤੇ ਮਰ ਜਾਓ। ਜੇ ਅਸੀਂ ਅੱਜ ਕੱਖਾਂ ਤੋਂ ਉੱਠ ਕੇ ਅੱਜ ਆਪਦੇ ਹੱਕ ਦੀ ਗੱਲ ਕਰਨ ਲੱਗ ਪਏ ਤੇ ਅਸੀਂ ਅੱਤਵਾਦੀ ਹੋ ਗਏ ਆ। ਤੇ ਜੇ ਕੱਲ ਦਾਰੂਆਂ ਪੀ ਕੇ ਨਾਲੀਆਂ 'ਚ ਬੀੜੀਆਂ ਪੀ ਕੇ ਡਿੱਗੇ ਪਏ ਸੀਗਾ ਤੇ ਸਾਨੂੰ ਕਿਸੇ ਨੇ ਨਹੀਂ ਪੁੱਛਿਆ ਸੀ, ਉਹ ਕਹਿੰਦੇ ਬਸ ਠੀਕ ਆ। ਫਿਰ ਕਰ ਲੋ ਗੱਲ, ਕੌਣ ਰੋਕਦਾ? ਕਰਦੇ ਆ,
ਆ ਸ਼ਰੇਆਮ ਕਰਦੇ ਆ ਅਸੀਂ। ਸਾਨੂੰ ਇਸ ਮਤਲਬ ਤਾਂ ਹੀ ਲੈ ਕੇ ਜਾਇਆ ਜਾਂਦਾ ਵੀ ਅਗਲੇ ਸਾਨੂੰ ਇੱਥੋਂ, ਜਿਵੇਂ ਹੁਣ 19 ਤਰੀਕ ਨੂੰ ਜਾਣਾ ਸੀਗਾ, 18 19 ਦੋਵੇਂ ਦਿਨ ਮੇਰੇ ਘਰੇ ਪੁਲਿਸ ਬੈਠੀ ਰਹੀ, ਕਿਉਂ ਨਹੀਂ ਸਾਨੂੰ ਜਾਣ ਦਿੱਤਾ ਜਾਂਦਾ? ਕਿਹੜੀ ਗੱਲ ਦੀ ਸਾਡੀ ਕੋਈ ਤੋਪ ਬੀੜੀ ਆ ਵੀ ਜਿਹੜੀ ਅਸੀਂ ਚਲਾ ਦੇਣੀ ਆ? ਸਾਡੇ ਕੋਲੇ ਆਪਦੇ ਸ਼ਾਸਤਰ ਹੀ ਆ ਨਾ ਨਾਰਮਲ, ਜਿਹੜੇ ਸਾਡੇ ਰਵਾਇਤੀ ਆ, ਇਦੋਂ ਵੱਧ ਕੇ ਤਾਂ ਸਾਡੇ ਕੋਲੇ। ਤੇ ਜਿਹੜੀ ਆ ਜ਼ਬਾਨ ਮੱਚਦੇ ਤਾਂ ਇਸ ਗੱਲ ਤੋਂ ਆ ਵੀ ਜਿਹੜੀ ਆਜ਼ਾਦੀ ਦੀ ਗੱਲ ਤੇ ਉਸ ਅਕੀਦੇ ਦੀ ਗੱਲ, ਜਿਹੜੀ ਮਰਿਆਦਾ, ਜਿਹੜੇ ਮਰਿਆਦਾ ਪੁਰਸ਼ੋਤਮ ਲੋਕ ਆ ਅਸੀਂ, ਜਿਹੜਾ ਪੰਜਾਬ ਆ, ਪੰਥ ਆ, ਇਹ ਗੁਰਾਂ ਦੇ ਨਾਂ ਤੇ ਵਸਦਾ, ਕਿਸੇ ਹੋਰ ਦੇ ਨਾਂ ਤੇ ਨਹੀਂ ਵਸਦਾ। ਜ਼ਿੰਦਗੀ ਦੇ ਵਿੱਚ ਕੱਲਾ ਪੰਜਾਬ ਆ ਸਾਰੀ ਦੁਨੀਆ ਦੇ ਵਿੱਚ। ਜੇ ਇਲੂਮੀਨਾਤੀ ਉੱਠੀ ਆ ਤਾਂ ਵੈਸਟ ਚੋਂ ਉੱਠੀ ਆ, ਤੇ ਬਾਬੇ ਨਾਨਕ ਨੇ ਈਸਟ ਦੇ ਵਿੱਚੋਂ ਸਿੱਖੀ ਦਾ ਦੀਵਾ ਜਗਾਇਆ। ਜੇ ਉਹਨਾਂ ਨੇ ਹਨੇਰਾ ਤੋੜਿਆ ਨਾ, ਤੇ ਉਹਨਾਂ ਦੀਆਂ ਹਨੇਰਿਆਂ 'ਚ ਗੱਲਾਂ ਹੁੰਦੀਆਂ, ਤੇ ਬਾਬੇ ਨਾਨਕ ਨੇ ਚਾਨਣ ਕੀਤਾ, ਮਿੱਟੀ ਧੁੰਦ ਜਗ ਚਾਨਣ ਹੋਇਆ। ਤੇ ਜੇ ਸਾਡੇ ਅੰਦਰ ਚਾਨਣ ਹੈਗਾ ਤੇ ਸਾਨੂੰ ਉਹ ਗੱਲ ਹੱਕ ਸੱਚ ਦੀ ਕਰਨੀ ਪੈਣੀ ਆ। ਤੁਸੀਂ ਕਿਹਾ ਹੱਕ ਸੱਚ ਦੀ ਗੱਲ ਕਰਨੀ ਪੈਣੀ ਆ। ਹੱਕ ਸੱਚ ਦੀ ਗੱਲ ਕਰਨ ਤੋਂ ਰੋਕਦਾ ਕੌਣ ਆ? ਸਵਾਲ ਤਾਂ ਇਹੀ ਖੜਾ ਹੁੰਦਾ ਨਾ। ਜੇਕਰ ਏਜੰਸੀਆਂ ਰੋਕਦੀਆਂ, ਪੁਲਿਸ ਰੋਕਦੀ ਆ। ਤੁਸੀਂ ਦੇਖੋ ਸਰਕਾਰਾਂ, ਜੇ ਉਦਣ ਆਪਾਂ ਗਏ ਆ, ਮੰਨ ਕੇ ਚਲੋ ਵਹੀਰ ਦੇ ਰੂਪ ਦੇ ਵਿੱਚ ਜਾਂ ਕਾਫਲੇ ਦੇ ਰੂਪ 'ਚ ਆਨੰਦਪੁਰ ਸਾਹਿਬ ਜਾਣਾ, ਕਿਸੇ ਨੂੰ ਕੀ ਤਕਲੀਫ ਆ ਬਈ? ਅਸੀਂ ਕਿਸੇ ਦਾ ਕੀ ਗਲਤ ਕਰਦੇ ਆ ਉਸ ਦੇ ਵਿੱਚ? ਸਾਨੂੰ ਕਿਉਂ ਨਹੀਂ ਜਾਣ ਦਿੱਤਾ ਜਾਂਦਾ? ਹੱਕ ਸੱਚ ਦੀ ਗੱਲ ਹੀ ਨਹੀਂ ਨਾ ਫਿਰ ਕਰਨ ਦਿੱਤੀ। ਫਿਰ ਵੀ ਇੰਨਾ ਇਕੱਠ ਹੋ ਗਿਆ ਸੀ ਕੇਸਗੜ੍ਹ ਸਾਹਿਬ ਤੇ ਤਾਂ। ਦੇਖੋ, ਇੱਕ ਤਾਂ ਹੁੰਦੀ ਆ ਸੰਗਤ, ਜਿਹੜੀ ਆਪਣੇ ਇਤਿਹਾਸਕ ਸਥਾਨਾਂ ਤੇ ਸੰਗਤ ਨੇ ਬਿਆਨਤੀ ਰਹਿਣਾ। ਇੱਕ ਤਾਂ ਉਹ ਸੰਗਤ ਆ, ਇੱਕ ਜਿਹੜੀ ਨਿੱਜੀ ਤੌਰ ਤੇ ਸੰਗਤ ਆਪਦੇ ਘਰਾਂ 'ਚੋਂ ਉੱਠ ਕੇ ਸਪੈਸ਼ਲ ਉਸ ਕਾਰਜ ਵਾਸਤੇ ਜਾਣਾ। ਉਹਨਾਂ ਨੂੰ ਕਿਉਂ ਵਾਰੀ-ਵਾਰੀ ਰੋਕਿਆ ਜਾਂਦਾ? ਲੱਖਾ ਸਿਧਾਣਾ ਰੋਕਿਆ, ਅੱਜ ਝੋਟਾ ਰੋਕ ਲਿਆ ਇੱਥੇ, ਹੈਨਾ, ਜਾਂ ਸੁਖਰਾਜ ਸਿੰਘ ਨੂੰ ਚੱਕ ਲਿਆ ਬਾਜੇ ਖਾਨੇ, ਉਹਨਾਂ ਨੂੰ ਲੈ ਗਿਆ। ਇਹ ਗੱਲਾਂ ਫਿਰ ਕਿਉਂ ਕਰਦੀ ਆ ਸਰਕਾਰ ਸਾਡੇ ਨਾਲ? ਜੇ ਫਰੀडम ਆਫ ਸਪੀਚ ਦੀ ਗੱਲ ਹੈਗੀ ਆ, ਜੇ ਸਾਨੂੰ ਆਪਦੇ ਹੱਕ ਸੱਚ ਦੀ ਗੱਲ ਰੱਖਣ ਦਾ, ਆਜ਼ਾਦੀ ਦਾ ਅਧਿਕਾਰ ਹੈਗਾ, ਤੇ ਸਾਡੇ ਨਾਲ ਕਿਉਂ ਨਹੀਂ ਸਾਨੂੰ ਵਿਚਰਨ ਦਿੰਦੇ ਉਸ ਆਜ਼ਾਦੀ ਦੇ ਨਾਲ? ਕਰਦੇ ਤਾਂ ਹੈਗੇ, ਏਡੇ ਏਡੇ ਪ੍ਰਚਾਰਕ ਬੈਠੇ ਆ, ਏਡੇ ਏਡੇ ਪ੍ਰਚਾਰਕ ਆਉਂਦੇ ਨੇ, ਦੀਵਾਨ ਲਾਉਂਦੇ ਨੇ, ਢੋਲਕੀਆਂ ਸੈਣੇ ਚੱਲਦੇ ਨੇ, ਗੱਲ ਹੁੰਦੀ ਆ ਉੱਥੇ ਪ੍ਰਚਾਰਕ ਗੱਲ ਕਰਦੇ ਜਿਹੜੀ ਇਹੀ ਤਾਂ ਇਹ ਚਾਹੁੰਦੇ ਨੇ ਵੀ ਗੱਲ ਢੋਲਕੀਆਂ ਛਾਣਿਆਂ ਤੱਕ ਹੀ ਰਹਿ ਜਵੇ। ਇਹੀ ਗੱਲ ਚਾਹੁੰਦੇ ਨੇ ਇਹ ਵੀ ਗੱਲ ਸਿਰਫ ਢੋਲਕੀਆਂ ਛਾਣਿਆਂ ਤੱਕ ਰਹਿੰਦੇ ਨੇ, ਵੀ ਆਪਦੇ ਪੁਰਾਤਨ ਪਹਿਰਾਵਾ ਜੋ ਸਾਨੂੰ ਸਪਰਿਟ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ ਸੀਗੀ, ਜੋ ਸਾਨੂੰ ਪਹਿਰਾਵਾ ਦਿੱਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਉਹ ਨਾ ਸਾਡਾ ਰਹੇ। ਪਹਿਰਾਵਾ ਪਾਉਂਦੇ ਨੇ, ਸਾਰੀ ਪਾਉਂਦੇ ਨੇ। ਜਿਹੜੇ ਤੁਸੀਂ ਗੱਲ ਕਰੀ ਆ ਦੀਵਾਨ ਲਾਉਂਦੇ ਨੇ, ਉਹਨਾਂ ਦੇ ਵੀ ਪਹਿਰਾਵਾ ਤਾਂ ਇਹੀ ਪਾਇਆ ਹੁੰਦਾ, ਦਮਾਲੇ ਸਜਾਏ ਹੁੰਦੇ ਨੇ, ਉਹਨਾਂ ਦੇ ਵੀ ਚੋਲੇ ਪਾਏ ਹੁੰਦੇ ਨੇ। ਦੇਖੋ ਪੰਜਾਬ, ਜੇ ਗੁਰਾ, ਮੈਂ ਤੁਹਾਨੂੰ ਇੱਕੋ ਹੀ ਵਿਸ਼ੇ ਤੇ ਗੱਲ ਕਰਦਾ, ਜੇ ਪੰਜਾਬ ਖਾਲਸਾ ਰਾਜ ਖਾਲਸੇ ਦਾ ਰਿਹਾ, ਠੀਕ ਹੈ, ਇਸੇ ਪੰਜਾਬ ਦੀ ਧਰਤੀ ਦੇ ਉੱਤੇ ਰਿਹਾ, ਖੈਬਰ ਤੱਕ ਰਿਹਾ, ਅਫਗਾਨਿਸਤਾਨ ਤਾਈਂ ਅਸੀਂ ਕਹਿੰਦੇ ਆ ਨਾ, ਸਭ ਤਾਈਂ ਰਿਹਾ। ਤੇ ਸਾਡੇ ਸਿੱਖਾਂ ਨੇ, ਕਿਸੇ ਨੇ ਤੰਬਾਕੂ ਵੇਚਿਆ ਉਸ ਸੀਰੀਜ਼ 'ਚ, ਕਿਸੇ ਨੇ दारू ਇਸ ਕਰਕੇ ਚਲਾਈ ਵੀ ਅਸੀਂ ਪੈਸੇ ਖੱਟ ਗਏ। ਜੇ ਅੱਜ ਸਾਡੇ ਘਰਾਂ 'ਚ ਤਾਈਂ ਤੰਬਾਕੂ, ਸਾਡੇ ਲੋਕਾਂ ਤਾਈਂ, ਅਸੀਂ ਅੱਜ ਨੌਜਵਾਨੀ ਨੂੰ ਕਹਿੰਦੇ ਆ ਚਿੱਟਾ ਛੱਡ ਦੇ, ਕਿਸੇ ਨੂੰ ਫੜ ਕੇ ਨੌਜਵਾਨ ਨੂੰ ਲੋਕ ਕੁੱਟਣ ਲੱਗ ਪੈਂਦੇ ਆ ਚਿੱਟਾ ਲਾਉਂਦਾ, ਤੇ ਅੱਜ ਤਾਈਂ ਆਪਦੇ ਬਜ਼ੁਰਗਾਂ ਨੂੰ ਆਸੇ-ਪਾਸੇ ਝਾਤ ਮਾਰ ਲਿਓ ਤੁਸੀਂ। ਜੇ ਕਿਸੇ ਨੇ ਬੀੜਾ ਹੀ ਛੱਡਤਾ ਹੋਵੇ ਤਾਂ ਮੈਨੂੰ ਕਿਹੋ ਤੁਸੀਂ। ਕੀ ਗਾਰੰਟੀ ਹੈ ਜੇਕਰ ਤੁਸੀਂ ਖਾਲਸਾ ਰਾਜ ਦੀ ਗੱਲ ਕਰਦੇ ਹੋ, ਕੀ ਗਾਰੰਟੀ ਹੈ ਵੀ ਤੰਬਾਕੂ ਬੰਦ ਹੋ ਜੂਗਾ? ਸਾਡੇ ਗੁਰੂ ਨੇ ਕਿਹਾ ਸੀ, ਸ਼ਹੀਦੀਆਂ ਦਿੱਤੀਆਂ। ਭਾਈ ਜੈ ਸਿੰਘ ਜੀ ਨਿਕਲੇ ਆਪਦੇ ਖੇਤ 'ਚੋਂ ਕੰਮ ਕਰਕੇ ਨਾਰਮਲੀ ਤੌਰ ਤੇ ਤੁਰੇ ਆਉਂਦੇ ਆ, ਜਗਰੀਆ ਖਾਨ ਦਾ ਮੁੰਡਾ ਅਬਦੁਲ ਸਮੁੰਦ ਰਾਹ ਦੇ ਵਿੱਚ ਖੜਾ, ਪੰਡਾ ਤੰਬਾਕੂ ਦੀਆਂ ਬੰਨੀਆਂ ਹੋਈਆਂ, ਤੇ ਉਹ ਕਹਿੰਦੇ ਆ ਭਾਈ ਇੱਧਰ ਆ ਕੇ ਤੇ ਪੰਡ ਚਕਾ ਕੇ ਜਾ। ਉਹ ਕਹਿੰਦਾ ਵੀ ਤੁਹਾਡੇ ਮੂਹਰੇ ਹੱਥ ਜੋੜੇ, ਵੀ ਇਹ ਦੱਸੋ ਵੀ ਪੰਡ 'ਚ ਕੀ ਆ? ਉਹ ਕਹਿੰਦੇ ਤੰਬਾਕੂ ਆ। ਉਹ ਕਹਿੰਦਾ ਮੇਰੇ ਗੁਰੂ ਦਾ ਹੁਕਮ ਹੈ, ਤੰਬਾਕੂ ਨੂੰ ਹੱਥ ਕੀ ਮੈਂ ਪੈਰ ਵੀ ਨਹੀਂ ਲਾਉਣਾ। ਇਸ ਪੁੱਠੀ ਖੱਲ ਲਾਈ ਆ, ਇਸ ਇਤਿਹਾਸਕ ਜਗ੍ਹਾ ਤੇ ਖੜਿਆ। ਇਸ ਇਤਿਹਾਸਕ ਜਗ੍ਹਾ ਦੇ ਵਿੱਚ ਤੁਸੀਂ ਇੱਥੋਂ ਬਾਹਰ ਚਲੇ ਜਾਓ, ਬਥੇਰੇ ਮਿਲ ਜਾਣੇ ਤੁਹਾਨੂੰ ਤੰਬਾਕੂ ਦੀਆਂ ਦੁਕਾਨਾਂ। ਅੱਜ ਐਸਜੀਪੀਸੀ ਕਿਉਂ ਨਹੀਂ ਮਤਾ ਪਾਉਂਦੀ? ਦਰਬਾਰ ਸਾਹਿਬ ਜਿਹੜੇ ਅਸੀਂ ਆ ਗੁਰੂ ਕੀ ਕਾਂਛੀ ਦੇ ਵਿੱਚ, ਚਲੋ ਹੋਰ ਕਿਤੋਂ ਪੰਜਾਬ ਚੋਂ ਬਾਹਲਾ ਨਾ ਬੰਦ ਕਰਾਓ, ਤਿੰਨੇ ਤਖਤ ਸਾਹਿਬਾਨਾਂ ਤੇ ਤਾਂ ਹੋ ਜੇ। ਉਹ ਸ਼ਹਿਰ ਦੇ ਅੰਦਰ ਤਾਂ ਐਸਜੀਪੀਸੀ ਮਤਾ ਪਾਵੇ ਵੀ ਸਾਡੇ ਇਸ ਦਾਇਰੇ ਦੇ ਵਿੱਚ। ਹੁਣ ਦਰਬਾਰ ਸਾਹਿਬ ਤੋਂ ਨਿਕਲਦੇ ਖਾਂ ਇੱਟਾਂ ਵਾਲੀਆਂ, ਬੀੜੀਆਂ ਵਾਲੀਆਂ ਦੁਕਾਨਾਂ ਲੱਗੀਆਂ। ਸਿੱਖ ਜਿਹੜਾ ਸਭ ਤੋਂ ਜ਼ਿਆਦਾ ਮਾੜੀ ਚੀਜ਼ ਜੇ ਸਿੱਖ ਨੂੰ ਹੈਗੀ ਆ ਤਾਂ ਉਹ ਤੰਬਾਕੂ ਆ। ਤੇ ਜੇ ਇੱਥੇ ਅੜੀਸਰ ਬਰਨਾਲੇ ਦੇ ਨਾਲ ਹੰਡਾਇਆਂ ਦੇ ਔਰਲੇ ਪਾਸੇ ਆਉਣੇ ਆ, ਤੇ ਅੜੀ ਸਾਹਿਬ ਗੁਰਦੁਆਰਾ ਸਾਹਿਬ ਆ, ਤੇ ਉੱਥੇ ਸਾਡੇ ਪਿੰਡ ਦਾ ਇੱਕ ਸਿੰਘ ਵੀ ਬਜ਼ੁਰਗ ਬੰਦਾ ਸੀਗਾ, ਤੇ ਜਾਵੜਿਆ ਤੰਬਾਕੂ ਉਹ ਲਾਉਂਦਾ ਸੀ। ਕਹਿੰਦਾ ਯਾਰ ਐਤਵਾਰ ਨੂੰ ਉੱਥੇ ਇੰਨਾ ਇਕੱਠ ਸੀਗਾ, ਅਸੀਂ 2-3 ਕਿਲੋਮੀਟਰ ਪਿੱਛੇ ਹੀ ਖੜੇ ਰਹੇ, ਸਾਡੇ ਤੋਂ ਜਾਇਆ ਹੀ ਨਹੀਂ ਗਿਆ। ਮੈਂ ਕਿਹਾ ਬਾਬਾ ਤੈਨੂੰ ਇਤਿਹਾਸ ਦਾ ਪਤਾ? ਮੈਂ ਕਿਹਾ ਵੀ ਉੱਥੇ ਹੋਇਆ ਕੀ ਹੈ ਜਾਣਦਾ ਤੂੰ? ਘੋੜਾ ਅੜੀ ਕਰ ਗਿਆ ਸੀ, ਤੰਬਾਕੂ ਵਾਲਾ ਖੇਤ ਸੀਗਾ ਗਾਂ, ਤੇ ਮਹਾਰਾਜ ਦਾ ਘੋੜਾ ਅੱਗੇ ਨਹੀਂ ਵਧਿਆ, ਤੇ ਉੱਥੇ ਅੱਜ ਸਥਾਨ ਉਹ ਸੁਸ਼ੋਭਿਤ ਆ ਗੁਰੂ ਆਪਣਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ। ਤੇ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਤੇ ਉਹਦੀ ਜੇਬ 'ਚ ਜਰਦਾ, ਮੈਂ ਕਿਹਾ ਤੈਨੂੰ ਮਹਾਰਾਜ ਕਿਵੇਂ ਅੰਦਰ ਵੜਨ ਦੇ ਦੇਣ?
ਕਿਵੇਂ ਵਢੋਗੇ? ਜੇ ਅਸੀਂ ਬਾਹਲੇ ਬੰਦੇ ਤਾਂ ਉਹ ਜਿਹੜੇ ਆਪਣੇ ਆਮ ਬੰਦੇ ਹੁੰਦੇ ਨਾ ਪਿੰਡਾਂ ਵਾਲੇ, ਤੇ ਉਹ ਤੰਬਾਕੂ ਨੂੰ ਕੋਈ ਨਸ਼ਾ ਹੀ ਨਹੀਂ ਸਮਝਦੇ। ਜੇ ਉਹ ਤੁਰੇ ਆਉਂਦੇ ਆ ਭਾਵੇਂ ਗੁਰੂ ਘਰ ਮੱਥਾ ਟੇਕਣਾ ਉਹਨਾਂ ਦੇ, ਜੇ ਆਪਾਂ ਬਾਹਲੀਆਂ ਜੇਬਾਂ ਇਕੱਠੀਆਂ ਕਰ ਲਈਏ ਤੇ ਇੱਥੋਂ ਪਤਾ ਨਹੀਂ ਕਿੰਨਿਆਂ ਦੇ ਤੰਬਾਕੂ ਜੇਬਾਂ ਚੋਂ ਨਿਕਲੇ ਆਉਣਾ। ਜੀ ਇੱਕ ਬੇਨਤੀ ਸੀ, ਤੁਸੀਂ ਮਾਤਾ ਗੁਜਰੀ ਕਾਲਜ ਦੇ ਵਿੱਚ ਪੜ੍ਹੇ ਹੋ। ਮਾਤਾ ਗੁਜਰੀ ਐਸਜੀਪੀਸੀ ਦੀ ਸੰਸਥਾ ਹੈ, ਬਿਲਕੁਲ ਠੀਕ ਹੈ। ਉੱਥੋਂ ਦੀ ਪਰਸੋਂ ਚੌਥੋਂ ਦੀ ਵੀਡੀਓ ਮੇਰੇ ਫੋਨ 'ਚ ਹੈ, ਤੁਹਾਨੂੰ ਮੈਂ ਦਿਖਾ ਦਿੰਦੀ ਆ। ਸਾਡੇ ਕਾਲਜਾਂ ਦੇ ਵਿੱਚ ਤਮਾਕੂ ਵੜ ਗਿਆ, ਸਾਡੇ ਕਾਲਜਾਂ ਦੇ ਬਾੜਨ ਵਾਲੇ ਕੌਣ ਆ? ਸਵਾਲ ਤਾਂ ਇਹੀ ਖੜੇ ਹੁੰਦੇ ਨਾ, ਬਾੜਨ ਵਾਲੇ ਕੌਣ ਆ? ਸਾਡੇ ਜਿਨ੍ਹਾਂ ਨੂੰ ਬਿਹਾਰੀਆਂ ਨੇ ਦਾਖਲੇ ਦਿੱਤੇ ਨੇ, ਅਸੀਂ ਨਾ ਜੀ ਜਿਨ੍ਹਾਂ ਨੂੰ ਬਿਹਾਰੀਆਂ ਨੇ ਦਾਖਲੇ ਦਿੱਤੇ ਨੇ, ਐਸਜੀਪੀਸੀ ਦੇ ਮੈਂਬਰ ਇਸ ਦੇ ਜ਼ਿੰਮੇਵਾਰ ਨੇ, ਪੰਜਾਬ ਸਰਕਾਰ ਇਸ ਦੀ ਜ਼ਿੰਮੇਵਾਰ ਹੈ। ਦੋਵੇਂ ਚੀਜ਼ਾਂ ਜ਼ਿੰਮੇਵਾਰ ਨੇ। ਸਾਡੇ ਕੀ ਮੰਨਦੇ ਹੋ ਵੀ ਉਹ ਪੜਨ ਨਾ ਬਿਹਾਰੀ ਜਾਂ ਯੂਪੀ ਵਾਲੇ ਨਾ ਪੜਨ, ਪੜ੍ਹਾਈ ਛੱਡ ਦੇਣ? ਪੜ੍ਹਨ ਇੱਕ ਕਾਨੂੰਨ ਬਣਿਆ ਹੋਇਆ, ਜਿਹੜੀਆਂ ਸ਼੍ਰੋਮਣੀ ਕਮੇਟੀ ਦੇ ਵਿੱਚ 1925 ਜਾਂ ਮਤਲਬ 30 ਦੇ ਵਿੱਚ ਇੱਕ ਕਾਨੂੰਨ ਬਣਿਆ ਸੀਗਾ, ਜਿਹੜੀਆਂ ਸਿੱਖ ਸੰਸਥਾਵਾਂ ਨੇ ਜਿਹੜੇ ਉਹਦੇ ਵਿੱਚ ਬੱਚੇ ਪੜ੍ਹਨਗੇ ਉਹ ਸਿੱਖ ਰੂਲਾਂ ਦੇ ਮੁਤਾਬਕ ਹੀ ਚੱਲਣਗੇ। ਕਾਨੂੰਨ ਹੈ ਜੀ ਇਹ ਇੱਕ, ਠੀਕ ਹੈ। ਜੇ ਸਾਡੇ ਤਮਾਕੂ ਬੈਨ ਹੈ ਤਾਂ ਬੈਨ ਹੈ ਸਾਡੇ। ਤੁਸੀਂ ਤਾਂ ਆਪ ਫੀਮ ਭੁੱਕੀ ਦੀ ਗੱਲ ਕਰਦੇ ਹੋ ਇੰਟਰਵਿਊਆਂ 'ਚ, ਤੁਸੀਂ ਤਾਂ ਆਪ ਕਹਿੰਦੇ ਵੀ ਫੀਮ ਭੁੱਕੀ ਹੋਣੀ ਚਾਹੀਦੀ ਆ, ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਮੈਂ ਖਸਖਸ ਦੀ ਖੇਤੀ ਦੀ ਗੱਲ ਕਰਦੀ। ਫਿਰ ਉਹ ਵੀ ਤਾਂ ਨਸ਼ਾ ਹੀ ਆ। ਬੇਸ਼ੱਕ ਨਸ਼ਾ ਹੋਵੇ ਪਰ ਉਹ ਰਵਾਇਤੀ ਹੈ, ਰਵਾਇਤੀ। ਉਹਨੇ ਵੀ ਤਾਂ ਘਰ ਨਿਰੀ ਪੱਟ ਤੇ। ਉਹ ਖਸਖਸ ਨੇ ਨਹੀਂ ਪੱਟੇ ਕਿਸੇ ਦੇ ਘਰ, ਖਸਖਸ ਨੇ ਇੱਕ ਵੀ ਘਰ ਪੱਟਿਆ। ਖਸਖਸ ਮਠਿਆਈਆਂ 'ਚ ਪੈਂਦੀ ਆ, ਖਸਖਸ ਪੰਜੀਰੀਆਂ 'ਚ ਪੈਂਦੀ ਆ, ਖਸਖਸ ਸ਼ਰਦਾਈ ਸਾਡੇ ਸਿੰਘ ਪੀਂਦੇ ਨੇ। ਖਸਖਸ ਨੂੰ ਨਹੀਂ, ਜੇ ਮਾਰ ਵੀ ਜਾਣ ਯਾਰ, ਉਹਦੇ 'ਚ ਗੱਲ ਇਹ ਹੈ ਵੀ ਪੰਜਾਬ ਹੀ ਕਾਹਤੋਂ ਨਹੀਂ, ਸ਼੍ਰੀਨਗਰ ਜੰਮੂ ਸਾਰੇ ਕਿਤੇ ਲੱਗਾ। ਇੱਧਰ ਰਾਜਸਥਾਨ ਆ ਜਾਓ ਇੱਥੇ ਬੀਜਿਆ, ਮੱਧ ਪ੍ਰਦੇਸ਼ ਆ ਜਾਓ ਇੱਧਰ ਬੀਜਿਆ। ਤੁਸੀਂ ਦੱਸੋ ਕਿਹੜੀ ਸਟੇਟ 'ਚ ਨਹੀਂ ਉਗਦਾ? ਪੰਜਾਬ ਦੀ ਧਰਤੀ ਨੂੰ ਕਿਉਂ, ਸਾਡੇ ਨਾਲ ਖਿਲਵਾੜ ਕਿਉਂ? ਪੰਜਾਬ ਲਈ ਚੱਟਾ, ਪੰਜਾਬ ਲਈ ਸਾਨੂੰ ਕੱਲਾ ਚੱਟਾ ਦਿੱਤਾ ਜਾਂਦਾ ਵੀ ਤੁਸੀਂ ਚੱਟਾ। ਹੁਣ ਇਹ ਗੱਲ ਨਾਲ ਮੈਂ ਤੁਹਾਨੂੰ ਦੱਸਦਾ, ਐਗਰੀ ਕਰਿਓ ਵੀ ਕੋਈ ਕਿਸੇ ਦੇ ਮੂੰਹ 'ਚ ਨਹੀਂ ਪਾਉਂਦਾਗਾ, ਹਨਾ, ਨਹੀਂ ਨਾ ਪਾਉਂਦਾ, ਪਰ ਸਾਡੇ ਬੱਚੇ ਨੌਜਵਾਨ ਆ ਜਿਹੜੇ ਉਹ ਉਤੇਜਿਤ ਹੋਏ ਪਏ ਆ। ਕੁਛ ਕੁ ਸਾਡੇ ਕਰਮਾਂ ਕਰਕੇ ਜਿਹੜੀਆਂ ਸਾਨੂੰ ਮੂਵੀਆਂ ਦੀਂਦੀਆਂ ਜਾਂ ਫੋਨਾਂ ਦੇ ਵਿੱਚ ਆ, ਉਹਨਾਂ ਨੇ ਸਾਡਾ ਜਿਹੜਾ ਹਿਰਦਾ ਸੀਗਾ ਉਹਨਾਂ ਨੇ ਤੋੜਤਾ। ਉਹ ਜਿਹੜਾ ਗੁਰਬਾਣੀ ਦੇ ਨਾਲ ਤੁਹਾਡਾ ਅੰਦਰ ਉਹ ਪ੍ਰਾਣ ਆਉਣੇ ਆ ਧੀਆਂ ਭੈਣਾਂ ਨੂੰ ਆਪਦੀਆਂ, ਜਦੋਂ ਭਾਈ ਗੁਰਦਾਸ ਜੀ ਕਹਿੰਦੇ ਨਾ ਪਰ ਨਾਰੀ ਕੋ ਆਤ ਭੈਣ ਬਖਾਨੇ, ਤੇ ਉਹ ਮਾਂ ਭੈਣਾ ਕਹਿਣਾ ਬਹੁਤ ਔਖਾ ਹੈ। ਜਦੋਂ ਗੁਰੂ ਦੇ ਸ਼ਬਦ ਦੀ ਤੁਹਾਡੀ ਟੇਕ ਬਣਦੀ ਆ ਫੇਰ ਜਾ ਕੇ ਕਹਿੰਦੇ ਆ। ਜਿਹੜੇ ਇਹ ਨਸ਼ੇ ਆ ਅੱਜ ਤਾਈਂ ਇਹਨਾਂ ਨੇ ਸਾਨੂੰ, ਕੋਈ ਬੰਦਾ ਕਿਤੇ ਸੌਂਦੇ ਸੀਗੇ ਵੀ ਫੀਮ 'ਚ ਕਿਤੇ ਸਟਿਕਣੀ ਆ ਗਈ ਯਾਰ ਮਰ ਗਿਆ, ਹਨਾ, ਤੇ ਪੋਸਟ ਤਾਂ ਸਾਰੀ ਉਮਰ ਖਾਂਦੇ ਰਹੇ, ਨਾਲੇ ਕੰਮ ਕਰਦੇ ਰਹੇ, ਹਨਾ, ਕਮਾਈਆਂ ਵੀ ਕਰਦੇ ਰਹੇ। ਤੇ ਹੁਣ ਤਾਂ ਚਿੱਟਾ ਪੀ ਕੇ ਉਹ ਜਮਾਂ ਖਤਮ ਹੀ ਹੋ ਗਏ। ਕਿਸੇ ਨੇ ਮਾਂ ਮਾਰਤੀ, ਕਿਸੇ ਨੇ ਪਿਓ ਮਾਰਤਾ, ਕਿਸੇ ਨੇ ਆਪਦਾ ਟੀਕਾ ਲਾ ਕੇ ਉੱਥੇ ਹੀ ਖਤਾਨਾਂ 'ਚ ਰੁੜਿਆ ਫਿਰਦਾਗਾ। ਪੰਜਾਬ ਦੇ ਹਾਲ ਤਾਂ ਇਹ ਹੋਏ ਪਏ ਨਾ। ਵੇਖੋ, ਅਸੀਂ ਇਹ ਨਹੀਂ ਕਹਿੰਦੇ ਕਿ ਵੀ ਹੁਣ ਕਿਸੇ ਨੂੰ ਉਹ ਛਡਾ ਕੇ ਤੇ ਜਵਾਕਾਂ ਨੂੰ ਫੀਮਾਂ ਤੇ ਲਾ ਦਈਏ। ਇਹਦੇ ਵਾਸਤੇ ਸੰਪੂਰਨ ਜਿਹੜੀ ਪੰਜਾਬ ਦੀ ਜਿਹੜੀ ਅਸਲੀ ਜਿਹੜੀ ਗੁਰੂ ਦੇ ਪੱਖ ਤੇ ਆ ਕੇ ਗੱਲ ਕਰਨੀ ਆ, ਜਿਹੜਾ ਅਕੀਦਾ ਉਹ ਆ, ਜਿਹੜਾ ਧਰਮ ਦੀ ਰਾਜਨੀਤੀ ਆ, ਮੀਰੀ ਪੀਰੀ ਦੇ ਮਾਲਕ ਦੀ ਗੱਲ ਕਰਨੀ ਆ, ਉਹ ਸਾਡੀ ਉੱਥੇ ਹੋਣੀ ਆ ਜਿੱਦਣ ਅਕਾਲ ਤਖਤ ਸਾਹਿਬ ਤੋਂ ਅੱਜ ਮੂਸੇ ਵਾਲਾ ਮਰਦਾ, ਅੱਜ ਦੀਪ ਸਿੱਧੂ ਮਰਦਾ ਜਾਂ ਕੋਈ ਵੀ ਮਰਦਾ। ਜੇ ਮਸਾਦ ਆ ਨਾ, ਯਹੂਦੀਆਂ ਨਾਲ ਕੀ ਕੁਛ ਹੋਇਆ, ਮਸਾਦ ਉਹਨਾਂ ਦੀ ਸਭ ਤੋਂ ਟੌਪ ਦੀ ਏਜੰਸੀ ਆ। ਉਹਨਾਂ ਦੇ ਬੰਦੇ ਉੱਥੇ ਫੁੱਟਬਾਲ ਦਾ ਟੂਰਨਾਮੈਂਟ ਖੇਡਣ ਗਏ ਤੇ ਅੱਤਵਾਦੀਆਂ ਨੇ ਉਹਨਾਂ ਨੂੰ ਕਿਡਨੈਪ ਕਰ ਲਿਆ ਤੇ ਉਹਨਾਂ 11 ਦੇ 11 ਬੰਦਿਆਂ ਨੂੰ ਮਾਰਤਾ। ਤੇ ਮਸਾਦ ਨੇ ਉਹ 11 ਦੇ 11 ਬੰਦੇ ਭਾਲੇ ਤੇ ਕੱਲੇ ਕੱਲੇ ਦੇ 11 ਗੋਲੀਆਂ, ਕੱਲੇ ਵਾਲੇ ਵੱਲੋਂ ਕਹੀਆਂ ਉਹਨਾਂ ਨੇ ਵੀ ਇੱਕ ਪਲੇਅਰ ਵੱਲੋਂ 11 ਗੋਲੀਆਂ, ਵੀ ਸਾਰਿਆਂ ਦੀਆਂ ਗੋਲੀਆਂ ਇੱਕ ਬੰਦੇ ਦੇ ਮਾਰਨੀਆਂ। 11 ਦੇ 11 ਬੰਦੇ ਉਹਨਾਂ ਨੇ ਮਾਰਤੇ। ਜਿੱਦਣ ਕਿਤੇ ਸਮਾਂ ਆ ਗਿਆ ਜਿਹੜਾ ਅਕਾਲ ਤਖਤ ਸਾਹਿਬ ਤੋਂ ਇੰਟੈਲੀਜੈਂਸ ਤੇ ਸਾਡੀਆਂ ਜਿਹੜੀਆਂ ਅੱਜ ਲਾਸ਼ਾਂ ਦੂਜਿਆਂ ਲਈ ਅਸੀਂ 60 70 ਹਜ਼ਾਰ ਪਿੱਛੇ ਮਾਰ ਕੇ ਆਉਣੇ ਆ ਨਾ, ਤੇ ਉਹ ਸਾਨੂੰ ਖਾਲਸੇ ਪੰਥ ਦੀ ਰਵਾਇਤਾਂ ਚੋਂ ਨਿਕਲ ਕੇ ਸਾਨੂੰ ਅਸਲੀ ਅਕੀਦੇ ਤੇ ਆਉਣਾ ਪਊਗਾ। ਜਦੋਂ ਅਕਾਲ ਤਖਤ ਸਾਹਿਬ ਤੋਂ ਸਾਡਾ ਜਥੇਦਾਰ ਕਹੂਗਾ ਵੀ ਇਹਦਾ ਹਿਸਾਬ ਤੁਹਾਨੂੰ ਦੇਣਾ ਪਊਗਾ, ਜਦੋਂ ਉੱਥੇ ਜਾ ਕੇ ਆਨੰਦਪੁਰ ਸਾਹਿਬ ਤਖਤਾਂ ਤੇ ਜਾ ਕੇ ਉਹ ਬੰਦਾ, ਸਾਰਿਆਂ ਨੂੰ ਪਤਾ ਵੀ ਸਰਸੇ ਵਾਲੇ ਦਾ ਬੰਦਾ ਜਾ ਕੇ ਸੈਕਟ ਜਗਾ ਕੇ ਉਹਨੇ ਬੰਦੇ ਨੇ ਰਾਗੀ ਸਿੰਘਾਂ ਤੇ ਸਿੱਟੀ, ਨਾ ਰਾਗੀ ਸਿੰਘਾਂ 'ਚ ਬਲ ਪਿਆ, ਉਹਨਾਂ ਦੇ ਕਿਰਪਾਨਾਂ ਪਾਈਆਂ ਤੇ ਨਾ ਉਹਨਾਂ ਤੋਂ ਕਿਹਾ ਗਿਆ। ਤੇ ਜੇ ਜਥੇਦਾਰ ਦਾ ਬਿਆਨ ਆਇਆ ਉਹ ਕਹਿੰਦਾ ਸਾਡੇ ਤੇ 302 ਦਾ ਮੁਕੱਦਮਾ ਆ ਜਾਊਗਾ। ਫਿਟੇ ਮੂੰਹ ਇਹੋ ਜਿਹੇ ਸਿੱਖਾਂ ਦੇ ਯਾਰ, ਸਾਨੂੰ ਜਥੇਦਾਰਾਂ ਨੂੰ ਕਹਿਣਾ ਪੈ ਗਿਆ। ਮੈਂ ਨਾ ਵੀ ਸੱਚੇ ਪਾਤਸ਼ਾਹ ਕਿਤੇ ਉਸ ਪ੍ਰਾਣੀ ਕੋਈ ਸਿੱਖ ਸਾਰੇ ਹੀ ਮਰ ਗਏ ਯਾਰ। ਰਾਗੀ ਸਿੰਘਾਂ ਤੇ ਜਾ ਕੇ ਸਾਡੇ ਤਖਤ ਤੇ ਬੀੜੀਆਂ ਸੱਟ ਦੇਵੇ ਕੋਈ, ਫੇਰ ਸਾਡਾ ਜਿਉਣ ਨਹੀਂ ਕੋਈ ਰਹਿ ਜਾਂਦਾ ਇੱਥੇ। ਜੇ ਉਹ ਬੰਦਾ, ਉਹਦੀ ਜ਼ਰੂਰਤ ਕਿਵੇਂ ਪਈ, ਜੇ ਦਰਬਾਰ ਸਾਹਿਬ ਦਾ ਉਹ ਪਲੰਘ ਕਿਵੇਂ ਛਾਲ ਮਾਰ ਕੇ ਟੱਪਿਆ, ਉਹਦੀ ਜ਼ਰੂਰਤ ਕਿਵੇਂ ਪਈ, ਤੇ ਉਹ ਅੰਦਰ ਲੈ ਜਾ ਕੇ ਜੇ ਐਸਜੀਪੀਸੀ ਨੂੰ ਜੇ ਨਹੀਂ ਮਾਰਦੇ ਤਾਂ ਵੀ ਲੋਕ ਨਾਰਾਜ਼ ਸੀਗੇ, ਜੇ ਮਾਰਤਾ ਤੇ ਉਹਦੇ 'ਚ ਅੱਧੀਆਂ ਗੱਲਾਂ ਹੀ ਛੁਪ ਗਈਆਂ ਵੀ ਇਹ ਕੌਣ ਸੀ ਬੰਦਾ, ਕਿਹਨੇ ਕਿੱਥੋਂ ਭੇਜਿਆ ਸੀ। ਅੱਜ ਤਾਈਂ ਦੱਸਿਆ ਐਸਜੀਪੀਸੀ ਨੇ 328 ਸਰੂਪ ਕਿੱਥੇ ਆ, ਦੱਸਿਆ ਐਸਜੀਪੀਸੀ ਨੇ।
ਸਾਰੀਆਂ ਗੱਲਾਂ ਵੇਖੋ ਇੱਥੇ ਐਸਜੀਪੀਸੀ ਹੀ ਨਿਸ਼ਾਨੇ ਤੇ ਕਿਉਂ ਆ? ਐਸਜੀਪੀਸੀ ਹੀ ਨਿਸ਼ਾਨੇ ਤੇ ਕਿਉਂ ਆ? ਐਸਜੀਪੀਸੀ ਨਿਸ਼ਾਨੇ ਤੇ ਵੀਰ ਇਸ ਕਰਕੇ ਆ, ਐਸਜੀਪੀਸੀ ਨੇ ਸਾਡੇ ਲਿਖਤੀ ਸਰੂਪ ਵਿਗਾੜਤੇ, ਲਿਖਤਾਂ ਵਿਗਾੜਤੀਆਂ, ਸਾਰੇ ਸਰੂਪ ਜਿਹੜੇ ਲੜੀਵਾਰ ਸੀ ਇਕੱਠੇ ਕਰਾਏ, ਕਿਸੇ ਨੂੰ ਵਾਪਸ ਸਰੂਪ ਨਹੀਂ ਦਿੱਤਾ ਗਿਆ, ਤੇ ਅੱਜ ਉਹ ਸਰੂਪ ਕਿੱਥੇ ਆ? ਪੰਜਾਬ ਦੇ ਵਿੱਚ ਹੋਰ ਵੀ ਤਾਂ ਸੰਸਥਾਵਾਂ ਹੈਗੀਆਂ ਨੇ ਜਿਹੜੀ ਮੇਨ ਤੁਹਾਡੇ ਤੇ ਹੋਲਡ ਕੌਣ ਕਰਦੀ ਆ? ਕੱਲੇ ਕੱਲੇ ਗੁਰੂ ਘਰ ਚ ਜਾਓ, ਸਭ ਤੋਂ ਵੱਧ ਪ੍ਰਤੀਨਿਧਤਾ ਕਿਹਦੀ ਆ? ਉਹਨੂੰ ਤੁਸੀਂ ਜਵਾਬ ਦੇ ਕਿਉਂ ਨਹੀਂ ਹੋਊਗਾ ਬਈ? ਹੋਊਗਾ ਉਹ। ਪ੍ਰਕਾਸ਼ ਬਾਦਲ ਜੇ ਹਾਰ ਕੇ ਜਾਂਦਾ ਨਾ ਤੇ ਉਹਨੂੰ ਹਾਰ ਦਾ ਮੂੰਹ ਜਿਉਂਦੇ ਜੀ ਇਸ ਕਰਕੇ ਵੇਖਣਾ ਪਿਆ ਵੀ ਮੈਂ ਧਰਮ ਨਹੀਂ ਕਮਾਇਆ, ਉਹਨੇ ਰਾਜਨੀਤੀ ਕਮਾਈ ਕੱਲੀ। ਰਾਜਨੀਤੀ ਦਾ ਵਾਕਈ ਉਹ ਬਾਬਾ ਬੋੜ ਸੀ, ਉਹਨੇ ਬਹੁਤ ਰਾਜਨੀਤੀ ਚੜ੍ਹਦੀ ਕਲਾ ਨਾਲ ਕੀਤੀ ਤੇ ਆਦਾ, ਪਰ ਉਹਨੇ ਧਰਮ ਦਾ ਕੁਝ ਨਹੀਂ ਰੱਖਿਆ। ਜੇ ਸਾਡੀਆਂ ਲਾਇਬ੍ਰੇਰੀਆਂ 'ਚ ਉਦੋਂ ਸਮਾਨ ਸਾਰਾ ਕੁਝ ਚੱਕ ਕੇ ਲੈ ਗਏ, ਉਹਨਾਂ ਦੇ ਹਿਸਾਬ ਕਿਹਨੇ ਲੈਣੇ ਸੀ? ਇਹਨਾਂ ਨੇ ਤਾਂ ਲਿਖਤੀ ਵਰਤੀ ਕਹਿਤਾ ਵੀ ਅਸੀਂ ਆਹ ਮੋੜਤਾ ਸੀ, ਉਹ ਮੋੜਤਾ। ਦਿਖਾਓ ਖਾ ਸਾਨੂੰ ਕਿੱਥੇ ਮੋੜੀਆਂ, ਕਿੱਥੇ ਸਾਡੀਆਂ ਲਿਖਤਾਂ, ਕਿੱਥੇ ਹੁਕਮਨਾਮੇ ਸਾਹਿਬ ਮਹਾਰਾਜ ਦੇ ਉਹ। ਤੇ ਅੱਜ ਜੇ ਆਉਣ ਵਾਲੇ ਸਮੇਂ 'ਚ ਜਿਹੜਾ ਸਾਡੇ ਨਾਲ ਹੋਈ ਜਾਂਦਾ, ਤੇ ਕੱਲ੍ਹ ਨੂੰ ਤਾਂ ਆਉਣ ਵਾਲੀ ਸੰਸਥਾ ਨੂੰ ਮੈਂ ਨਾ ਜਵਾਕਾਂ ਨੂੰ ਸਾਨੂੰ ਇੰਨਾ ਹੀ ਮਿਲ ਜੇ ਵੀ ਇਹ ਗੁਰਬਾਣੀ ਸੱਚੀ ਸੁੱਚੀ ਪੜ੍ਹ ਲੈਣ, ਗੁਰਬਾਣੀ ਦੀਆਂ ਪੰਕਤੀਆਂ 'ਚ ਸਾਰਾ ਕੁਝ ਕਰੀ ਜਾਂਦੇ ਆ। ਤੇ ਜਿਹੜੇ ਹੁਣ ਆਹ ਦਮਦਮੀ ਟਕਸਾਲ ਨੇ ਸਰੂਪ ਛਪਾਏ ਆ, ਉਹਨਾਂ 'ਚ ਘੱਟ ਗਲਤੀਆਂ ਕਿੰਨੀਆਂ? ਹਰ ਰੋਜ਼ ਫੋਟੋਆਂ ਵਾਇਰਲ ਹੁੰਦੀਆਂ ਤੇ ਸਾਡੇ ਨਾਲ ਕਰਦੇ ਕੀ ਆ ਇਹ? ਤੇ ਜੇ ਗੋਲੀਆਂ ਮਾਰੀਆਂ ਤੇ ਢੱਡਰਾਂ ਵਾਲੇ ਦੇ ਤਾਂ ਮਾਰਤੀਆਂ, ਤੇ ਜਿਹੜੇ ਬੇਅਦਬੀ ਕਰਦੇ ਫਿਰਦੇ, ਲਲਕਾਰੇ ਮਾਰਦੇ ਫਿਰਦੇ, ਉਹਨਾਂ ਨੂੰ ਕੁਝ ਨਹੀਂ ਕਹਿਣਾ ਅਸੀਂ। ਕੀ ਮੰਨਦੇ ਹੋ? ਆਖਰ ਦੇ ਵਿੱਚ ਚੱਲਦੇ ਆ ਆਖਰੀ ਵੱਲ ਨੂੰ। ਵੇਖੋ ਜੀ, ਸਮਾਂ ਵੇਖੋ, ਕਰਮ ਜਿਹੜਾ ਸਾਡਾ, ਅਸੀਂ ਗੁਰੂ ਦੇ ਅਧੀਨ ਰਹਿ ਕੇ ਕਮਾਉਣਾ, ਸਾਡੀ ਵਿਸ਼ਵਾਸ ਆ ਗੁਰੂ ਤੇ। ਤੇ ਜਿਹੜੀ ਕਲਾ ਉਹ ਗੁਰੂ ਨੇ ਵਰਤਾਉਣੀ ਆ, ਬੰਦੇ ਦੇ ਵੱਸ ਦੀ ਕੋਈ ਗੱਲ ਨਹੀਂ ਰਹਿ ਗਈ। ਜਿਹੜੇ ਹਿਸਾਬ ਨਾਲ ਤਾਂਡਵ, ਵੇਖੋ ਇੱਕ ਚੀਜ਼ ਸੀਗੀ, ਅਬਦਾਲੀ ਵਰਗੇ ਸੀਗੇ, ਉਹਨਾਂ ਨੇ ਮੱਥੇ ਨਾਲ ਮੱਥਾ ਲਾ ਕੇ ਲੜਿਆ ਆ, ਤੇ ਮੱਥੇ ਨਾਲ ਮੱਥੇ 'ਚ ਹੀ ਵੱਜੇ। ਠੀਕ ਹੈ, ਅੱਜ ਹੈਗਾ ਹਿਜੜਿਆਂ ਦਾ ਰਾਜ, ਇਹ ਪਿੱਠ ਪਿੱਛੇ ਵਾਰ ਕਰਦੇ ਆ। ਇਹ ਪਿੱਠ ਪਿੱਛੇ ਵਾਰ ਕਰਨ ਵਾਲਿਆਂ ਨੂੰ ਸਾਨੂੰ ਆਹ ਸਮਝਣਾ ਪਊਗਾ, ਜਦੋਂ ਤੁਸੀਂ ਬਾਣੀ ਦੇ ਪ੍ਰਭਾਵ 'ਚ ਆ ਜਾਂਦੇ ਆ, ਬਾਣੀ ਹਿਰਦੇ 'ਚ ਹੁੰਦੀ ਆ, ਤੁਹਾਨੂੰ ਬੰਦੇ ਦੀ ਖੜੇ ਦੀ ਸਮਝ ਆ ਜਾਂਦੀ ਆ ਵੀ ਇਹ ਕਿਹਦੇ ਵਾਸਤੇ ਖੜਾ। ਜੀ ਬਿਲਕੁਲ ਸਮਝਦੇ ਨਾ। ਤੇ ਇਸ ਕਰਕੇ ਜਿਹੜਾ ਆਖਰੀ ਆ, ਸੰਗਤ ਨੌਜਵਾਨੀ ਗੁਰਬਾਣੀ ਨਾਲ ਜੁੜੇ, ਬਾਣੀ ਪੜ੍ਹੇ, ਆਪਦੇ ਇਤਿਹਾਸ ਨੂੰ ਵਾਚੇ, ਤੇ ਗੁਰੂ ਘਰ ਨਾਲ ਜੁੜੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਐਸਜੀਪੀਸੀ ਦੀਆਂ ਵੋਟਾਂ ਹੁੰਦੀਆਂ, ਪਹਿਲੀ ਗੱਲ ਤਾਂ ਆਪਣੇ ਪਰੰਪਰਾ ਹੀ ਹੈ ਨਹੀਂ ਪੰਥ ਦੇ ਵਿੱਚ, ਪਿਛਲੇ ਆ 17 ਸਾਲਾਂ ਦੀ ਪਰੰਪਰਾ ਇਹ ਵੋਟਾਂ ਵਾਲੀ। ਇਦੋਂ ਪਹਿਲਾਂ ਤਾਂ ਪੰਥ 'ਚ ਕਿਸੇ ਨੇ ਵੋਟ ਨਹੀਂ ਪਾਈ, ਭਾਵੇਂ ਮਾਛੀਵਾੜੇ ਰਹਿਣਾ ਹੋਵੇ, ਭਾਵੇਂ ਕਾਨੂੰਵਾਲ ਦਾ ਸ਼ੰਭ ਹੋਵੇ, ਕੋਈ ਹੋਵੇ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ। ਅਸੀਂ ਉਹ ਕੌਮ ਆ ਯਾਰ ਜਿਹਨੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ 40,000 ਬੰਦਾ ਇੱਕ ਦਿਨ 'ਚ ਸ਼ਹੀਦ ਕਰਵਾ ਲਿਆ ਯਾਰ। ਅਸੀਂ ਉਹ ਰੂਹਾਂ ਦੇ ਪੁੱਤ ਆ, ਜਿਹੜਾ ਬਾਬਾ ਮਣੀ ਸਿੰਘ ਕਹਿੰਦਾ ਇੱਥੋਂ ਬੰਦ ਨਹੀਂ ਪੁੱਤ ਸ਼ੁਰੂ ਹੁੰਦਾ, ਇੱਥੋਂ ਆ। ਤੂੰ ਆਪਦੀ ਹੁਕਮ ਮਨਜ਼ੂਰੀ ਨਾ ਕਰ ਆਪਦੇ ਮਾਲਕ ਦੀ, ਇੱਥੋਂ ਸ਼ੁਰੂ ਆ। ਸਾਡੇ ਵਾਲਿਆਂ ਨੇ ਚੀਕਾਂ ਨਹੀਂ ਮਾਰੀਆਂ ਚੜਖੜੀਆਂ ਤੇ ਨਾ ਸਤਿਗੁਰੂ ਸੱਚੇ ਪਾਤਸ਼ਾਹ ਮਾਰਨ ਦੇਵੇ, ਤੇ ਨਾ ਅਸੀਂ ਡਾਂਗਾਂ ਦੇ ਥੱਲੇ ਕਦੇ ਰੋਈ ਆ। ਜਿਹਦੇ ਨਾਲ ਗੱਲ ਕਰਨੀ ਅੱਖ ਚੱਕ ਪਾ ਕੇ ਕਰਨੀ ਆ, ਤੇ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਦਾਤਾ ਵੀ ਜਿਹੜੀ ਚੜ੍ਹਦੀ ਕਲਾ ਜਵਾਨੀ ਦੀ ਇਹਨਾਂ ਦੇ ਦਿਲਾਂ ਦੇ ਵਿੱਚ ਨਾਮ ਸਿਮਰਨ ਦੀ ਤਾਕਤ ਹੋਵੇ, ਤੇ ਸਤਿਗੁਰੂ ਸੱਚੇ ਪਾਤਸ਼ਾਹ ਬਹੁਤ ਜਲਦ ਉਹ ਕਲਾ ਵਰਤਾਵੇ ਜਿਹੜੀ ਖਾਲਸੇ ਰਾਜ ਦੀ, ਜਿਹੜੀ ਇਸ, ਕਿਉਂਕਿ ਖਾਲਸੇ ਆਪਾਂ ਨੂੰ ਵੀ ਬਣਨਾ ਜ਼ਰੂਰੀ ਹੈ। ਜੇ ਖਾਲਸੇ ਦੀ ਗੱਲ ਕਰਨੀ ਹੈ ਤੇ ਉਹ ਅਕੀਦਾ ਵੀ ਸਾਡੇ ਅੰਦਰ ਵੱਡਾ ਹੋਣਾ ਚਾਹੀਦਾ, ਵਿਸ਼ਵਾਸ, ਰਹਿਣੀ ਬਹਿਣੀ ਸਹਿਣੀ ਜਿਹੜੀ ਇਹ ਸਾਰੀ। ਜੇ ਆਪਾਂ ਕਹਿ ਕੇ ਅੱਜ ਮੈਂ ਇੱਥੇ ਬਹੁਤ ਸਾਡੇ, ਜਿਹੜਾ ਤੁਹਾਨੂੰ ਵੀ ਪਤਾ ਇਸ ਗੱਲ ਦਾ ਵੀ ਜਿਵੇਂ ਆਪਾਂ ਹੁਣ ਸਟੇਟਮੈਂਟ ਇੱਥੇ ਦੇਵੇ, ਬਹੁਤ ਗੱਲਾਂ ਗਰਾਊਂਡ ਲੈਵਲ ਤੇ ਉਹ ਹੁੰਦੀਆਂ ਹੀ ਨਹੀਂ। ਬਿਲਕੁਲ ਕੱਲਾ ਉਹਨਾਂ ਦਾ ਫਲੋ ਆਉਂਦਾ ਹੈਗਾ ਵੀ ਯਾਰ ਅਗਲਾ ਯਾਰ ਉਹਨਾਂ ਵਾਸਤੇ ਤਾੜੀਆਂ ਮਾਰਨਾ ਪੈਂਦਾ ਜੀ, ਹਾਂ ਹਾਂ ਹਾਂ, ਤੇ ਗੱਲ ਉੱਥੇ ਕੱਖ ਵੀ ਨਹੀਂ ਹੁੰਦੀਗੀ। ਇਹਨਾਂ ਚੀਜ਼ਾਂ ਤੋਂ, ਪੰਥ ਨੂੰ ਭਰਮ ਤੋਂ, ਕਿਉਂਕਿ ਜਿਹੜਾ ਇਹ ਚੀਜ਼ ਆ ਸੋਸ਼ਲ ਮੀਡੀਆ, ਕੁਛ ਵੀ ਨਹੀਂਗਾ, ਇਹ ਹੈ ਕੋਈ ਚੀਜ਼, ਕੁਛ ਵੀ ਨਹੀਂ, ਇਹ ਨਥਿੰਗ ਆ, ਨਾ ਇਹਦਾ ਕੋਈ ਆਕਾਰ ਆ ਨਾ ਕੁਛ ਆ। ਤੇ ਫਿਰ ਅਸੀਂ ਮਨ ਦੇ ਵਿਸ਼ਵਾਸ ਉਹਦੇ ਤੇ ਕਰਦੇ ਆ, ਤੇ ਉਹ ਸਾਰੀਆਂ ਚੀਜ਼ਾਂ ਸਾਨੂੰ ਭੜਕਾਉਣ ਵਾਸਤੇ ਪਾ ਕੇ, ਜਿੰਨਾ ਚਿਰ ਸਿੱਖ ਬਾਣੀ ਨਾਲ ਨਹੀਂ ਨਾ ਜੁੜਦਾ ਤੇ ਬਾਣੇ ਨਾਲ ਨਹੀਂ ਜੁੜਦਾ, ਉਹਨਾਂ ਚਿਰ ਸੁਰਤ ਤੇ ਸੰਗ ਆਉਂਦਾ, ਉਹਦਾ ਮੇਲ ਨਹੀਂ ਹੁੰਦਾ। ਜਿਸ ਦਿਨ ਸੁਰਤ ਉਸ ਸ਼ਬਦ ਦੇ ਵਿੱਚ ਸਮੋਗੀ ਤੇ ਮਹਾਰਾਜ ਤੋਂ ਭਿੰਨ ਨਹੀਂ ਅਸੀਂ ਹੋ ਸਕਦੇ। ਉਹ ਸੱਚੇ ਪਾਤਸ਼ਾਹ ਸਾਰਿਆਂ ਤੇ ਰਹਿਮ ਕਰੇ, ਪੰਥ ਦੀ ਚੜ੍ਹਦੀ ਕਲਾ ਕਰੇ। ਤੇ ਕੋਈ ਆਉਣ ਵਾਲਾ ਸਮਾਂ ਇਹ ਨਹੀਂ ਹੋਊਗਾ, ਜੇ ਬਾਬਾ ਮਹਾਰਾਜਾ ਦਲੀਪ ਸਿੰਘ ਦੇ ਡੋਲੇ ਨਾਲ ਕੋਹਿਨੂਰ ਵੱਜਿਆ ਸੀ ਨਾ, ਤੇ ਇੱਥੇ ਮਹਾਰਾਣੀ ਇੰਗਲੈਂਡ ਵਾਲੀ ਵੀ ਇੱਕ ਦਿਨ ਇੱਥੇ ਆਊਗੀ, ਜਿੱਦਣ ਅਕਾਲ ਤਖ਼ਤ ਸਾਹਿਬ ਤੇ ਸਮਾਂ ਆਊਗਾ। ਸੰਤ ਜਰਨੈਲ ਸਿੰਘ ਜੀ ਨੇ ਕਿਹਾ ਸੀਗਾ ਇੱਕ ਦਿਨ ਸਮਾਂ ਆਊਗਾ, ਖਾਲਸਾ ਸਾਰੀ ਦੁਨੀਆ ਦੇ ਰਾਜ ਕਰੂਗਾ। ਤੇ ਅੱਜ ਕੱਲੀ ਕੌਮ ਆਪਣੀ ਹੈ ਜਿਹੜੀ ਸਾਰੀ ਦੁਨੀਆ ਦੇ ਵਿੱਚ ਨਿਸ਼ਾਨ ਝਲਾਈ ਬੈਠੀ ਆ। ਨਹੀਂ ਦਿਖਾਓ ਦੁਨੀਆ ਦੇ ਕਿਸੇ ਨੇ, ਪਿਛਲੀ ਨਿਊਯਾਰਕ ਦੀ ਯੂਨੀਵਰਸਿਟੀ ਆ ਜਿਨ੍ਹਾਂ ਨੇ ਰਿਸਰਚ ਕੀਤੀ ਵੀ ਦੁਨੀਆ ਦੇ ਵਿੱਚ ਕਿਹੜੀ ਬੋਲੀ ਆ ਜਿਹਨੇ ਸਭ ਤੋਂ ਵੱਧ ਵਾਧਾ ਕੀਤਾ, ਤੇ ਉਹ ਪੰਜਾਬੀ ਆ।
ਜੀ ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਗੁਰਪ੍ਰੀਤ ਸਿੰਘ ਦਿਉਣਵਾਲਾ ਦੇ ਨਾਲ ਕਰ ਰਹੇ ਸੀ ਤੇ ਗੱਲਾਂ ਬਾਤਾਂ ਕਾਫੀ ਹੋਈਆਂ ਨੇ, ਪੰਥ ਦੀ ਉਸ ਮਰਜ਼ਾਦਾ ਨੂੰ ਲੈ ਕੇ ਹੋਈਆਂ ਨੇ, ਪੰਥ ਦੇ ਉਸ ਕੰਮਾਂ ਨੂੰ ਲੈ ਕੇ ਹੋਈਆਂ ਨੇ ਤੇ ਸਿੱਖ ਕੌਮ ਦੀ ਉਹ ਗੱਲ ਵੀ ਹੋਈ ਆ ਜਿਸ ਗੱਲ ਦੇ ਉੱਪਰ ਆਖਰ ਚਰਚਾ ਬਣੀ ਰਹਿੰਦੀ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਲਗਾਤਾਰ ਜਿਹੀਆਂ ਮੁਲਾਕਾਤਾਂ ਤੁਹਾਡੇ ਰੂਬਰੂ ਕਰਦੇ ਰਵਾਂਗੇ। ਗੁਰਪ੍ਰੀਤ ਸਿੰਘ ਜੀ, ਜਿਹੜੀ ਸੁਲਤਾਨਪੁਰ ਲੋਧੀ ਵਾਲੀ ਘਟਨਾ ਗਈ, ਉਸ ਨੂੰ ਪੂਰੀ ਘਟਨਾ ਨੂੰ ਕਿਵੇਂ ਦੇਖਦੇ ਹੋ? ਕਿ ਉਸ ਦਾ ਜਿਹੜਾ ਨੈਰੇਟਿਵ ਸੀ ਸਿਰਜਿਆ ਗਿਆ ਸੀ, ਉਸ ਦੇ ਵਿੱਚ ਜੋ ਦੋ ਦਲਾਂ ਦੀ ਟਕਰਾਅ ਸੀਗਾ, ਉਸ ਸਥਿਤੀ ਨੂੰ ਕਿਵੇਂ ਐਨਾਲਾਈਜ਼ ਕਰੋਗੇ? ਜਿਹੜਾ ਪਿਛਲੇ ਇਤਿਹਾਸ ਦੇ ਵਿੱਚ ਜਦੋਂ ਆਪਣੀਆਂ 12 ਮਿਸਲਾਂ ਸੀਗੀਆਂ ਤਕਰੀਬਨ ਬਹੁਤ ਮਿਸਲਾਂ ਆਪਸ ਵਿੱਚ ਵੀ ਉਲਝ ਵੀ ਜਾਂਦੀਆਂ ਸੀ, ਜਗ੍ਹਾਵਾਂ ਨੂੰ ਲੈ ਕੇ ਜਾਂ ਆਪਦੇ ਏਰੀਏ ਨੂੰ ਲੈ ਕੇ ਵੀ ਸਾਡਾ ਕਿੱਥੋਂ ਤੱਕ ਕਬਜ਼ਾ, ਪਰ ਉਹਦੇ ਚ ਬਾਬਰ ਕੇ ਨਹੀਂ ਆਉਂਦੇ ਸੀ। ਆਪ ਅਸੀਂ ਨਿਹੰਗ ਸਿੰਘ ਹੋ ਕੇ ਅਸੀਂ ਕਿਸੇ ਨਿਹੰਗ ਜਿਹੜਾ ਬੁੱਢੇ ਦਲ ਦਾ ਮੁਖੀ ਹੋਵੇ, ਸਾਡੀ ਕੋਈ ਔਕਾਤ ਨਹੀਂ ਉਹਨੂੰ ਮਾੜਾ ਚੰਗਾ ਬੋਲ ਗਏ। ਪਹਿਲਾਂ ਨਿਹੰਗ ਸਿੰਘਾਂ ਨੂੰ ਕੁੱਟਿਆ ਗਿਆ, ਘੋੜੇ ਸ਼ਹੀਦ ਕੀਤੇ ਗਏ, ਤੇ ਜਿਹੜਾ ਉੱਥੇ ਪੁਲਿਸ ਦੇ ਪਰਚਾ ਕੌਣ ਕਰੂਗਾ? ਪੂਰਾ ਜਿਹੜਾ ਮਾਮਲਾ ਸੀਗਾ, ਜਿਵੇਂ ਦੋ ਦਲਾਂ ਦੇ ਟਕਰਾਅ ਦੇ ਵਿੱਚ ਪੁਲਿਸ ਦਾ ਆ ਜਾਣਾ, ਪੁਲਿਸ ਦਾ ਦਖਲ ਅੰਦਾਜ਼ੀ ਦੇ ਦੇਣੀ, ਤੇ ਉਹ ਟਕਰਾਅ ਪੁਲਿਸ ਨੇ ਪੈਦਾ ਕੀਤਾਗਾ, ਜਾਣ ਬੁੱਝ ਕੇ ਕੀਤਾ ਗਿਆ। ਮਾਨ ਸਿੰਘ, ਜਿਹੜੇ ਬਾਬਾ ਮਾਨ ਸਿੰਘ ਸੀ, ਉਹਨਾਂ ਦੇ ਵੱਲੋਂ ਬਲਵੀਰ ਸਿੰਘ ਦੇ ਜਿਹੜੇ ਕਿ ਦੋ ਸਿੰਘ ਸੀ, ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਜਦੋਂ ਦੂਜੇ ਵਿਰੋਧੀ ਧਿਰ ਦਾ ਬੰਨ ਲਿਆ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਬੰਨਿਆ ਹੋਊਗਾ, ਜਿਹੜਾ ਪੁਲਿਸ ਨੇ ਸਾਨੂੰ ਇਹ ਸਰਕੂਲੇਟ ਕਰਨਾ, ਹੋਰ ਉਹਨੂੰ ਕੋਈ ਬਹੁਤਾ ਮਾਰਿਆ ਜਾਂ ਕੁਛ ਕੀਤਾ ਤਾਂ ਨਹੀਂ। ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਇੱਕ ਚਰਚਾ ਬਣੀ ਹੋਈ ਆ ਕਿ ਸੁਲਤਾਨਪੁਰ ਲੋਧੀ ਬੁੰਗਾ ਸਾਹਿਬ ਦੇ ਉੱਪਰ ਪੁਲਿਸ ਦੇ ਵੱਲੋਂ ਹਮਲਾ ਕੀਤਾ ਗਿਆ। ਦੋ ਦਲਾਂ ਦੀ ਲੜਾਈ ਦੇ ਵਿੱਚ ਪੁਲਿਸ ਦਾ ਕੀ ਕੰਮ ਸੀ? ਤਾਂ ਇਸ ਵਿਸ਼ੇ ਨੂੰ ਲੈ ਕੇ ਅਸੀਂ ਅੱਜ ਜਿਹੜੀ ਕਿ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਗੁਰਪ੍ਰੀਤ ਸਿੰਘ ਦਿਉਣਵਾਲਾ ਮੌਜੂਦ ਨੇ, ਨਿਹੰਗ ਸਿੰਘ ਨੇ। ਅਸੀਂ ਉਹਨਾਂ ਦੇ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ ਕਿ ਆਖਰ ਦਲਾਂ ਦੇ ਵਿੱਚ ਅਜਿਹੀ ਜਿਹੜੀ ਕਿ ਟਕਰਾਅ ਦੀ ਸਥਿਤੀ ਆ, ਪਹਿਲਾਂ ਵੀ ਹੁੰਦੀ ਰਹੀ ਹੈ ਜਾਂ ਇਹ ਪਹਿਲੀ ਵਾਰ ਹੋਇਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਪ੍ਰੀਤ ਸਿੰਘ ਜੀ, ਜਿਹੜੀ ਸੁਲਤਾਨਪੁਰ ਲੋਧੀ ਵਾਲੀ ਘਟਨਾ ਗਈ, ਉਸ ਨੂੰ ਪੂਰੀ ਘਟਨਾ ਨੂੰ ਕਿਵੇਂ ਦੇਖਦੇ ਹੋ? ਕਿ ਉਸ ਦਾ ਜਿਹੜਾ ਨੈਰੇਟਿਵ ਸੀ ਸਿਰਜਿਆ ਗਿਆ ਸੀ, ਉਸ ਦੇ ਵਿੱਚ ਜੋ ਦੋ ਦਲਾਂ ਦੀ ਟਕਰਾਅ ਸੀਗਾ, ਉਸ ਸਥਿਤੀ ਨੂੰ ਕਿਵੇਂ ਐਨਾਲਾਈਜ਼ ਕਰੋਗੇ? ਦੇਖੋ, ਸਤਿਗੁਰ ਸੱਚੇ ਪਾਤਸ਼ਾਹ ਦੀ ਜਿਹੜੀ ਸਾਜੀ ਨਵਾਜੀ ਕੌਮ ਆ ਨਾ, ਜੇ ਅਸੀਂ ਪਿਛਲੇ ਇਤਿਹਾਸ ਦੇ ਮੁਤਾਬਕ ਵੀ ਚੱਲ ਪਗੇ, ਜਿਹੜਾ ਪਿਛਲੇ ਇਤਿਹਾਸ ਦੇ ਵਿੱਚ ਜਦੋਂ ਆਪਣੀਆਂ 12 ਮਿਸਲਾਂ ਸੀਗੀਆਂ ਤਕਰੀਬਨ ਬਹੁਤ ਮਿਸਲਾਂ ਆਪਸ ਵਿੱਚ ਵੀ ਉਲਝ ਵੀ ਜਾਂਦੀਆਂ ਸੀ, ਜਗ੍ਹਾਵਾਂ ਨੂੰ ਲੈ ਕੇ ਜਾਂ ਆਪਦੇ ਏਰੀਏ ਨੂੰ ਲੈ ਕੇ ਵੀ ਸਾਡਾ ਕਿੱਥੋਂ ਤੱਕ ਕਬਜ਼ਾ, ਬਥੇਰਾ ਵਾਧਾ ਘਾਟਾ ਹੁੰਦਾ ਰਿਹਾ, ਪਰ ਉਹਦੇ ਚ ਬਾਬਰ ਕੇ ਨਹੀਂ ਆਉਂਦੇ ਸੀ। ਉਹਨਾਂ ਦਾ ਆਪਦਾ ਸੀ, ਸਮਝੌਤਾ ਵੀ ਪੰਥਕ ਤੌਰ ਤੇ ਹੁੰਦਾ ਸੀ, ਜੇ ਲੜਾਈ ਦਾ ਹੁੰਦਾ ਸੀ ਸੀਨ ਉਹ ਵੀ ਪੰਥਕ ਤੌਰ ਤੇ ਆਪਸ ਵਿੱਚ ਨਿਬੜਦੇ। ਜਿਹੜੀ ਹੁਣ ਇਹ ਜਗ੍ਹਾ ਦੀ ਗੱਲ ਆ, ਸਰਦਾਰ ਨਵਾਬ ਕਪੂਰ ਸਿੰਘ ਜੀ ਦਾ ਉਹ ਸਥਾਨ ਹੈ ਜੀ। ਸਾਡੇ 'ਚ ਇੱਕ ਵੱਡਾ ਪਾੜਾ ਇਹ ਗੱਲ ਦਾ ਪੈ ਗਿਆ ਵੀ ਬੁੱਢਾ ਦਲ ਇੱਕ ਹੀ ਆ, ਧਰਨਾ ਦਲ ਇੱਕ ਹੀ ਆ, ਵਿਧੀ ਚੰਦਗੇ ਇੱਕ ਹੀ ਆ, ਪਰ ਜਿਹੜਾ ਬੁੱਢਾ ਦਲ ਦਾ ਕਨਸੈਪਟ ਬਾਬਾ ਸੰਤਾ ਸਿੰਘ ਜੀ ਤੋਂ ਥੋੜਾ ਜਿਹਾ ਪੰਥ ਦੇ ਵਿੱਚ ਚੇਂਜ ਹੋ ਗਿਆ। ਉਹਦੇ ਚੋਂ ਹਜੂਰ ਸਾਹਿਬ ਵਾਲੇ ਬਾਬਾ ਪ੍ਰੇਮ ਸਿੰਘ ਜੀ ਤੋਂ ਬਾਅਦ ਬਾਬਾ ਮਾਨ ਸਿੰਘ ਜੀ ਹੈਗੇ ਆ, ਉਹਨਾਂ ਕੋਲੇ ਅਦਾਲਤੀ ਸਟੇ ਹੈਗੇ ਆ, ਅਦਾਲਤ ਦੇ ਵੱਲੋਂ ਉਹਨਾਂ ਨੇ ਲਿਆ ਵਿਆ ਵੀ ਅਸੀਂ ਸਾਰਾ ਕੁਝ ਵੀ ਇੱਥੇ ਸਾਡਾ ਪ੍ਰਬੰਧ ਚੱਲਦਾ ਸੀ ਸਾਰਾ ਕੁਝ। ਵੇਖੋ, ਬਾਬਾ ਬਲਵੀਰ ਸਿੰਘ ਜੀ ਵੀ ਪੰਥ ਦੀ ਮਹਾਨ ਹਸਤੀ ਆ, ਜਿਨ੍ਹਾਂ ਨੂੰ ਰਤਨ ਪੁਰਸਕਾਰ ਸਭ ਕੁਝ ਮਿਲੇ ਹੋਏ ਆ। ਅਸੀਂ ਨਿਹੰਗ ਸਿੰਘ ਹੋ ਕੇ ਅਸੀਂ ਕਿਸੇ ਨਿਹੰਗ ਜਿਹੜਾ ਬੁੱਢੇ ਦਲ ਦਾ ਮੁਖੀ ਹੋਵੇ, ਸਾਡੀ ਕੋਈ ਔਕਾਤ ਨਹੀਂ ਉਹਨੂੰ ਮਾੜਾ ਚੰਗਾ ਬੋਲ ਗਏ, ਪਰ ਪੰਥ ਦੇ ਵਿੱਚ ਜਿਹੜਾ ਵਿਚਰ ਕੇ ਜਿਹੜੀ ਇੱਜ਼ਤ ਦੀ ਜਾਂ ਬਾਦਸ਼ਾਹਤ ਦੀ ਗੱਲ ਆ, ਜੇ ਬਾਬਾ ਬਹਾਦਰ ਸਿੰਘ ਮਰਿਆ, ਉਹਨਾਂ ਨੂੰ ਗੋਲੀ ਮਾਰੀ ਗਈ ਆ, ਪਰਿਵਾਰ ਦੇ ਇਹਨਾਂ ਦੇ ਵੀ ਬਹੁਤ ਸਿੰਘ ਮਰੇ ਆ, ਉੱਥੇ ਪੁਲਿਸ ਵੀ ਮਰੀ ਆ। ਜਿਹੜਾ ਵਾਅਦਾ ਕਰਨਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਆ ਰਿਹਾ ਹੋਵੇ, ਇਹਨਾਂ ਨੇ ਜਾ ਕੇ ਅਥਰੂ ਗੈਸ ਦੇ ਗੋਲੇ ਘਰਾਂ ਤੇ ਸਿੱਟਣੇ ਹੋਣ, ਪਹਿਲਾਂ ਨਿਹੰਗ ਸਿੰਘਾਂ ਨੂੰ ਕੁੱਟਿਆ ਗਿਆ, ਘੋੜੇ ਸ਼ਹੀਦ ਕੀਤੇ ਗਏ, ਤੇ ਜਿਹੜਾ ਉੱਥੇ ਪੁਲਿਸ ਦੇ ਪਰਚਾ ਕੌਣ ਕਰੂਗਾ? ਜਿਹੜੇ ਨਿਹੰਗ ਸਿੰਘਾਂ ਤੇ ਤਾਂ ਪਰਚਾ ਹੋ ਗਿਆ, ਤੇ ਜਿਹੜੇ ਪੁਲਿਸ ਨੇ ਬੰਦੇ ਮਾਰਤੇ ਜਾਂ ਘੋੜਾ ਮਾਰਤਾ, ਫਿਰ ਉਹਨਾਂ ਦੀ ਜਵਾਬਦਾਰੀ ਕੌਣ ਦੇਊਗਾ? ਪੁਲਿਸ ਤਾਂ ਸਾਰੀ ਨਿਕਲ ਗਈ ਆਪਦੀ। ਠੀਕ ਹੈ, ਜਿਹੜਾ ਦੂਜਾ ਸਾਨੂੰ ਦੁੱਖ ਆ, ਸਾਡੇ ਮਾਰਨੇ ਤਾਂ ਸਾਡੇ ਪੰਜਾਬ ਦੇ ਹੀ ਬੰਦੇ ਆ, ਜਿਹੜੇ ਉੱਤੇ ਏਜੰਸੀਆਂ ਦੇ ਵੱਡੇ ਬੰਦੇ ਬੈਠੇ ਆ ਜਾਂ ਜਿਹੜੀ ਕੋਈ ਵੱਡੇ ਅਹੁਦਿਆਂ ਤੇ ਬੈਠੇ ਆ, ਉਹਨਾਂ ਨੇ ਆਰਡਰ ਦੇਣੇ ਆ। ਜਿਹੜੇ ਥੱਲੜੇ ਪੱਧਰ ਤੇ ਆ ਸਾਡੇ ਬੱਚੇ, ਜਿਹੜੇ ਪੁਲਿਸ ਦੇ ਵਿੱਚ ਭਰਤੀ ਹੋਏ ਵੇ ਆ ਜਾਂ ਕਿਸੇ ਵੀ CRPF ਆ ਜਾਂ ਫੌਜ ਦੇ ਵਿੱਚ ਆ, ਉਹਨਾਂ ਨੂੰ ਸਾਨੂੰ ਕਹਿੰਦੇ ਆ ਵੀ ਇਹ ਤਿਰੰਗੇ ਦੇ ਅਪਮਾਨ ਕਰਦੇ ਆ ਜਾਂ ਕਰਦੇ ਆ। ਸਭ ਤੋਂ ਵੱਧ ਪੰਜਾਬ ਦੇ ਪੁੱਤ ਤਿਰੰਗਿਆਂ 'ਚ ਲਵੇਟ ਕੇ ਆਉਂਦੇ ਆ।
ਤੇ ਜੇ ਅਸੀਂ ਆਪਦੇ ਖਾਲਸੇ ਪੰਥ ਦੀ ਉਹ ਆਜ਼ਾਦੀ ਦੀ ਧੈਰ ਵਾਸਤੇ ਗੱਲ ਕਰਦੇ ਆ ਤੇ ਅਸੀਂ ਅੱਤਵਾਦੀ ਹੋ ਜਾਂਦੇ ਆ, ਵੱਖਵਾਦੀ ਹੋ ਜਾਂਦੇ ਆ। ਇਹ ਚੀਜ਼ ਨੂੰ ਸਾਡੀ ਕੌਮ ਨੂੰ ਸਮਝਣਾ ਪਊਗਾ। ਤੇ ਜਿਹੜਾ ਇਹ ਦਫਾੜ ਆ, ਵੇਖੋ ਹੁਣ ਜਿਹੜਾ ਬਾਬਰ ਕਿਆਵਲੀ ਹੋ ਕੇ ਚੱਲਦਾ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਪੰਥ ਨੂੰ ਸਾਰੀ ਗੱਲ ਦਾ ਪਤਾ, ਤੇ ਜਿਹੜਾ ਪੰਥਕ ਹੋ ਕੇ ਚੱਲਦਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਨੂੰ ਵੀ ਪੰਥ 'ਚ ਨਿਖਾਰ ਦੇਣਾ। ਪੂਰਾ ਜਿਹੜਾ ਮਾਮਲਾ ਸੀਗਾ, ਜਿਵੇਂ ਦੋ ਦਲਾਂ ਦੇ ਟਕਰਾਅ ਦੇ ਵਿੱਚ ਪੁਲਿਸ ਦਾ ਆ ਜਾਣਾ, ਪੁਲਿਸ ਦਾ ਦਖਲ ਅੰਦਾਜ਼ੀ ਦੇ ਦੇਣੀ, ਉਸ ਨੂੰ ਕਿੰਨਾ ਕੁ ਜਾਇਜ਼ ਮੰਨਦੇ? ਦੇਖੋ ਜੀ, ਉਹ ਜੇ ਉਹਨਾਂ ਦੀ ਪਾਵਰ ਹੈਗੀ ਆ, ਪਾਵਰ ਵਾਕਈ ਹੈਗੀ ਆ, ਕਿਉਂਕਿ ਉਹਨਾਂ ਕੋਲੇ ਧੌਂਸੇ ਨਗਾਰੇ ਸਾਰਾ ਕੁਝ ਬੁੱਢੇ ਦਲ ਦੀ ਪਾਵਰ ਆ ਉਹਨਾਂ ਕੋਲੇ। ਜਿਵੇਂ ਇੱਥੇ ਵੀ ਜ਼ਮੀਨਾਂ ਜਾਇਦਾਦਾਂ ਉਹਨਾਂ ਦੀ ਹੁਣ ਵੱਡੇ ਪੱਧਰ ਤੇ ਮੁੱਖ ਮੰਤਰੀ ਸਾਹਿਬ ਦੇ ਵਿਆਹ ਤੇ ਵੀ ਗਏ, ਸਾਰਾ ਕੁਝ ਪਹੁੰਚੇ ਆ ਸਭ ਕੁਝ। ਤੇ ਜੇ ਉਹਨਾਂ ਦੀ ਆਪਸੀ ਸਹਿਮਤੀ ਹੈਗੀ ਆ ਤੇ ਉੱਤੋਂ ਫੋਨ ਜਾਂਦੇ ਆ ਵੀ ਜਾ ਕੇ ਉਹਨਾਂ ਨੂੰ ਨਿਹੰਗ ਸਿੰਘਾਂ ਨੂੰ ਭਾਵੇਂ ਕੁੱਟ ਕੇ ਕੱਢੋ, ਭਾਵੇਂ ਕਿਵੇਂ ਕੱਢੋ, ਤੇ ਖਾਲੀ ਕਰਾਈ ਜਾਵੇ ਜਗ੍ਹਾ, ਹੈਨਾ। ਤੇ ਉਹ ਟਕਰਾਅ ਪੁਲਿਸ ਨੇ ਪੈਦਾ ਕੀਤਾ ਗਾ, ਜਾਣ ਬੁੱਝ ਕੇ ਕੀਤਾ ਗਿਆ। ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਤੋਂ ਐਨ ਮੌਕੇ ਤੋਂ ਪਹਿਲਾਂ ਜੇ ਇਹੀ ਗੱਲ ਕਰਨੀ ਸੀ ਤੇ ਉਹਨਾਂ ਨਾਲ ਪਹਿਲਾਂ ਵੀ ਜਾ ਕੇ ਹੋ ਸਕਦੀ ਸੀ। ਜੇ ਬਾਅਦ ਚੋਂ ਅਫਸਰ ਸਾਹਿਬਾਨ ਬੈਠ ਕੇ ਉੱਥੇ ਗੱਲ ਕਰਦੇ ਆ ਬਾਬਾ ਮਾਨ ਸਿੰਘ ਜੀ ਨਾਲ ਜਾਂ ਜਥੇਬੰਦੀ ਦੇ ਹੋਰ ਸਿੰਘਾਂ ਨਾਲ, ਤੇ ਜੇ ਉਹ ਉਦੋਂ ਛੱਡ ਸਕਦੇ ਆ ਤੇ ਉਹ ਪਹਿਲਾਂ ਵੀ ਜੇ ਪਿਆਰ ਨਾਲ ਕਹਿੰਦੇ ਤੇ ਉਹ ਪਹਿਲਾਂ ਵੀ ਜਾ ਸਕਦੇ ਸੀਗੇ। ਇਹ ਗੱਲਾਂ ਵੀ ਸਾਹਮਣੇ ਆਈਆਂ ਨੇ ਉਸ ਪੂਰੀ ਵੀਡੀਓ ਜਿਹੜੀਆਂ ਵਾਇਰਲ ਹੋਈਆਂ ਨੇ ਕਿ ਮਾਨ ਸਿੰਘ, ਜਿਹੜੇ ਬਾਬਾ ਮਾਨ ਸਿੰਘ ਸੀ, ਉਹਨਾਂ ਦੇ ਵੱਲੋਂ ਬਲਵੀਰ ਸਿੰਘ ਦੇ ਜਿਹੜੇ ਕਿ ਦੋ ਸਿੰਘ ਸੀ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਹਾਂਜੀ, ਇਹ ਵੀਡੀਓ ਵੇਖੀ ਆ। ਹਾਂਜੀ ਬਿਲਕੁਲ, ਉੱਥੇ ਉਹ ਪੁਲਿਸ ਵੀ ਬੈਠੀ ਆ ਮੇਰੇ ਹਿਸਾਬ ਨਾਲ, ਤੇ ਉਹ ਪਿੱਛੇ ਆ ਜਿਹੜਾ ਵੀ ਨਿਹੰਗ ਸਿੰਘ ਫੌਜੀ ਆ ਜਿਹਨੂੰ ਬੰਨਿਆ ਵਿਆ, ਤੇ ਉਹ ਬੁੱਢੇ ਦਲ ਦਾ ਬਾਬਾ ਬਲਵੀਰ ਸਿੰਘ ਦੇ ਸਿੰਘ ਹੋਣਗੇ, ਉਹਨਾਂ ਨੇ ਬੰਨ ਲਏ। ਕਿਉਂਕਿ ਲੜਾਈ ਜਦੋਂ ਦਲ ਪੰਥ ਦੀ ਲੜਾਈ ਤਾਂ ਚੱਲੀ ਜਾਂਦੀ ਹੈ ਨਾ, ਜਦੋਂ ਦੂਜੇ ਵਿਰੋਧੀ ਧਿਰ ਦਾ ਬੰਨ ਲਿਆ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਬੰਨਿਆ ਹੋਊਗਾ। ਜਿਹੜਾ ਪੁਲਿਸ ਨੇ ਸਾਨੂੰ ਇਹ ਸਰਕੂਲੇਟ ਕਰਨਾ, ਹੋਰ ਉਹਨੂੰ ਕੋਈ ਬਹੁਤਾ ਮਾਰਿਆ ਜਾਂ ਕੁਛ ਕੀਤਾ ਤਾਂ ਨਹੀਂ। ਉਹਨੂੰ ਇੱਕ ਗੱਲ ਵੀ ਸਾਡੀ ਇਸ ਗੱਲ ਤੇ ਕਬਜ਼ਾ ਹੋ ਗਿਆ, ਅਸੀਂ ਇੱਥੇ ਆ ਗਏ ਆ, ਉਹਨਾਂ ਨੇ ਉਹਨਾਂ ਨੂੰ ਦਿਖਾਤਾ। ਜਿਹੜੀ ਬੰਦੇ ਛੱਡਣ ਦੀ ਗੱਲ ਹੋਈ, ਜਿਹੜਾ ਖਾਲਸਾ ਪੰਥ ਹੈ ਇਹਦੀਆਂ ਰਵਾਇਤਾਂ ਰਹੀਆਂ, ਸੰਗਲ ਲਾ ਕੇ ਬੰਦਿਆਂ ਨੂੰ ਬੰਨ੍ਹਦੇ ਰਹੇ ਆ। ਸਾਡੀਆਂ ਉਹ ਆਜ਼ਾਦੀਆਂ ਸੀ, ਅਸੀਂ ਆਪਦੀਆਂ ਆਜ਼ਾਦੀਆਂ 'ਚ ਜਿਉਏ ਆ। ਤੇ ਜੇ ਮਾਨ ਸਿੰਘ ਜੀ ਨੇ ਸਾਫ਼ ਗੱਲ ਆਖੀ ਹੈ, ਜੇ ਪੱਤਰਕਾਰ ਉਹਨਾਂ ਨੂੰ ਪੁੱਛਦਾ ਵੀ ਤੁਹਾਡੇ ਕੋਲੇ ਹਥਿਆਰ ਸੀਗੇ, ਉਹ ਕਹਿੰਦੇ ਬਿਲਕੁਲ ਸੀਗੇ, ਹੋਰ ਅਸੀਂ ਐਵੇਂ ਤਾਂ ਨਹੀਂ ਬੈਠੇ। ਜੇ ਕੋਈ ਆਊਗਾ ਤੇ ਅਸੀਂ ਹਥਿਆਰ ਤੁਹਾਡੇ ਤੋਂ ਹੀ ਲਏ ਵੇ ਆ, ਸਾਨੂੰ ਕਿਹੜਾ ਕੋਈ ਬਾਹਰੋਂ AK-47 ਆਉਂਦੀਆਂ, ਇਹਨਾਂ ਦੇ ਹੀ ਦਿੱਤੇ ਵੇ ਆ ਜਿਹੜੇ ਲਾਇਸੈਂਸੀ ਹਥਿਆਰ ਨਾਰਮਲ। ਤੇ ਜੇ ਕੋਈ ਚੜ ਕੇ ਆ ਕੇ ਅਖੰਡ ਪਾਠ ਸਾਹਿਬ ਚੱਲਦੇ ਤੋਂ ਤੇ ਜੇ ਉੱਥੇ ਅਥਰੂ ਗਏ ਦੇ ਗੋਲੇ ਸਿੱਟੂਗਾ, ਗੋਲੀਆਂ ਚਲਾਉਣਗੇ, ਫਿਰ ਜਵਾਬ ਤਾਂ ਬਈ ਸਿੰਘ ਦੇਣਗੇ, ਕਿਸੇ ਦੇ ਵੀ ਚੂੜੀਆਂ ਨਹੀਂ ਪਾਈਆਂ। ਠੀਕ ਆ, ਸਮੇਂ ਦੇ ਮੁਤਾਬਕ ਅੱਜ ਪੰਥਕ ਧਿਰਾਂ ਦੇ ਵਿੱਚ ਇਹ ਟਕਰਾਅ ਸਾਡੇ ਲਈ ਮਾੜਾ। ਸਾਡੀਆਂ ਜਿਹੜੀਆਂ ਅਸਲ ਜਿਹੜੀ ਅਸੀਂ ਗੱਲ ਤੇ ਪਹੁੰਚਣਾ ਜਾਂ ਸਾਡੀ ਕੌਮ ਨੂੰ ਲੋੜ ਆ, ਨੌਜਵਾਨੀ ਨੂੰ ਸੇਧ ਲੈਣ ਦੀ ਲੋੜ ਆ, ਤੇ ਉੱਥੇ ਸਾਨੂੰ ਪਹੁੰਚਣ ਵਾਸਤੇ ਇਹ ਚੀਜ਼ਾਂ ਖਰਾਬ ਹੀ ਕਰਦੀਆਂ। ਇਹ ਸਾਡੇ ਰਾਹ ਦੇ ਰੋੜੇ ਬਣੇ ਹੋਏ ਆ। ਤੁਹਾਨੂੰ ਨਹੀਂ ਲੱਗਦਾ ਵੀ ਕੌਮ ਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ? ਜੋ ਗੱਲਾਂ ਦੀਪ ਸਿੱਧੂ ਜਾਂ ਜੋ ਗੱਲਾਂ ਪੰਜਾਬ ਦੇ ਉਹ ਸ਼ਖਸੀਅਤਾਂ ਕਰਦੀਆਂ ਰਹੀਆਂ ਜਿਹੜੀਆਂ ਇਸ ਦੁਨੀਆ ਦੇ ਵਿੱਚ ਨਹੀਂ ਹੈਗੀਆਂ। ਵੇਖੋ ਜੀ, ਜਿਹੜੀ ਦੀਪ ਸਿੱਧੂ ਵੀਰ ਦੀ ਗੱਲ ਆ, ਬਿਲਕੁਲ ਵਾਜਬ ਤੇ ਸਾਫ਼ ਤੇ ਸਪਸ਼ਟ ਗੱਲ ਉਹ ਬੰਦੇ ਨੇ ਪੰਥ ਦੀ, ਜਿਹੜੀਆਂ ਗੱਲਾਂ ਸਾਡੇ ਬਾਬੇ ਸਾਡੇ ਪ੍ਰਚਾਰਕ ਨਹੀਂ ਸਾਨੂੰ ਕਹਿ ਸਕੇ, ਉਹ ਗੱਲਾਂ ਬਾਈ ਦੀਪ ਸਿੱਧੂ ਨੇ ਕਹਿਤੀਆਂ, ਇਹਦੇ 'ਚ ਕੋਈ ਸ਼ੱਕ ਨਹੀਂ। ਜਿਹੜਾ ਸਿਰ ਜੋੜ ਕੇ ਬੈਠਣ ਦੀ ਗੱਲ ਆ, ਅਸੀਂ ਵਿਰੋਧੀ ਧਿਰਾਂ ਬਾਦਲ ਕੇ, ਅੱਜ ਸਾਰੀ ਸਿੱਖ ਸੰਗਤ SGPC ਦੀ ਵਿਰੋਧੀ ਧਿਰ ਹੈ, ਸਿੱਖ ਸੰਗਤ ਜ਼ਿਆਦਾਤਰ। ਤੇ ਜਿਹੜੇ ਉਹ ਆ, ਉਹ ਨਿੱਕੇ ਨਿੱਕੇ ਜਿਵੇਂ ਭਾਈ ਰਣਜੀਤ ਸਿੰਘ ਜੀ ਹੋ ਗਏ, ਜਿਹੜਾ ਉਹਨਾਂ ਦਾ ਅਕਾਲੀ ਲਹਿਰ ਵੱਲੋਂ ਜਥੇਬੰਦੀ ਦਾ ਚੱਲਦਾ, ਜਾਂ ਹੋਰ ਜਥੇਬੰਦੀਆਂ ਜਿੰਨੀਆਂ ਵੀ ਖੜੀਆਂ ਆਈਆਂ ਉੱਥੇ ਵੀ ਅੱਡੋ ਅੱਡਾ ਭਾਈ ਹਨਾ, ਜਿੰਨੇ ਵੀ ਸਿੰਘ ਹੈਗੇ ਜਾਂ ਜਥੇਬੰਦੀਆਂ, ਉਹਨਾਂ ਨੇ ਕੀ ਕੀਤੇ ਵੀ ਆਪਸ ਵਿੱਚ ਸਿਰ ਜੋੜ ਕੇ, ਹੁਣ ਜਿਵੇਂ ਉਹਨਾਂ ਨੇ ਉਦਣ ਬਿਆਨ 'ਚ ਕਹਿਤਾ ਭਾਈ ਰਣਜੀਤ ਸਿੰਘ ਜੀ ਨੇ ਵੀ ਅਸੀਂ ਸਿਮਰਜੀਤ ਮਾਨ ਤੇ ਵਡਾਲੇ ਨਾਲ ਤਾਂ ਬਿਲਕੁਲ ਹੀ ਨਹੀਂ ਬਹਿਣਾ, ਗੱਲ ਹੀ ਮੁਕਾਤੀ। ਜੇ ਅਸੀਂ ਬੈਠਾਂਗੇ ਨਾ ਤੇ ਫੇਰ ਤਾਂ ਬਾਦਲ ਧਿਰਾਂ ਦਾ ਤਾਂ ਪਿੰਡਾਂ ਤਾਈਂ ਕਬਜ਼ਾ, ਪਿੰਡਾਂ ਤਾਈਂ ਉਹਨਾਂ ਦੀ ਸਾਰੀ ਸੈਟਿੰਗ ਹੈਗੀ ਆ, ਉਹਨਾਂ ਦਾ ਉਹ ਜਿਹੜਾ ਨੈਟਵਰਕ ਹੈਗਾ। ਤੇ ਜੇ ਅੱਜ ਵੀ ਹੋਵੇ ਕੋਈ ਉਹਨਾਂ ਦੀ ਚੋਣ ਸ਼ੁਰੂ ਹੋ ਜੇ ਤੇ SGPC ਬਾਦਲਾਂ ਦੇ ਹੱਥ 'ਚ ਹੀ ਦੁਬਾਰਾ ਆਉਣੀ ਆ। ਬਾਦਲ ਕਿਆਂ ਨੂੰ ਸਿੱਖ ਨਹੀਂ ਮੰਨਦੇ? ਬਾਦਲ ਕਿਆਂ ਨੂੰ ਬਿਲਕੁਲ ਮੰਨਦੇ ਆ। ਮੈਂ ਇਹ ਗੱਲ ਚਾਹੁੰਦਾ ਵੀ ਜੇ ਅਸੀਂ ਬਦਲਾਅ ਦੀ ਗੱਲ ਕਰਦੇ ਆ, ਵੀ ਜਿਵੇਂ ਅਸੀਂ ਕਾਂਗਰਸ ਅਕਾਲੀ ਮਾੜੇ ਕਹਿ ਕੇ ਤੇ ਅਸੀਂ ਇਹ ਚੀਜ਼ ਲੈ ਕੇ ਆਏ ਆ ਸਾਹਮਣੇ ਵੀ ਆ, ਤੇ ਹੁਣ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਬਦਲਾਅ ਵਾਲਾ ਵੀ ਸਾਡਾ ਸਿਰਾ ਲਾਤਾ। ਤੇ ਜੇ ਅਸੀਂ ਹੁਣ SGPC 'ਚ ਬਦਲਾਅ ਚਾਹੁੰਦੇ ਆ ਤੇ ਅਸੀਂ ਇਹਨਾਂ ਵਾਲਾ ਬਦਲਾਅ ਨਹੀਂ ਚਾਹੁੰਦੇਗੇ। ਉੱਥੇ ਜੇ ਹਜੇ ਬਾਦਲ ਕਿਆਂ ਨੇ ਤਾਂ ਪੰਥ ਦੀ ਕੋਈ ਕਸਰ ਛੱਡਤੀ ਹੋਊਗੀ, ਤੇ ਜਿਹੜੇ ਇਹ ਹੋਣਗੇ ਤੇ ਇਹਨਾਂ ਨੇ ਕਸਰ ਨਹੀਂ ਕੋਈ ਰਹਿਣ ਦੇਣੀ। ਤੇ ਜਵੇਂ ਨਾ ਆਪਾਂ ਚੋਪੜੇ ਜਾਈਏ, ਉਦੋਂ ਮੈਂ ਚੰਗਾ ਵੀ ਜਿਹਦੇ ਨਾਲ ਹੱਥ ਜੁੜੇ ਮਾੜੇ ਹੀ ਸਾਨੂੰ ਚੰਗੇ ਆ। ਜੇ ਗਾਂ ਵਾਲੇ ਸਾਨੂੰ ਇਹੋ ਜਿਹੇ ਮਿਲਨੇ ਆ, ਅੱਜ ਮੁੱਖ ਮੰਤਰੀ ਦੇ ਪੱਗ ਜ਼ਰੂਰ ਬੰਨੀ ਆ ਪਰ ਥੱਲੇ ਕੁਛ ਨਹੀਂਗਾ ਉਹਦੇ।
ਉੱਥੇ ਕੋਠੇ ਤੇ ਛਾਤੀ ਆ, ਥੱਲੇ ਨੀਆਂ ਹੈ ਨਹੀਂ, ਕਦੋਂ ਡਿੱਗ ਪੈਣੀ ਆ, ਦਾੜੀ ਮੁੱਛ ਨਹੀਂ, ਦਾਰੂ ਪੀਣੀ ਆ। ਘਰ ਦਾ ਕੋਈ ਘਰ ਨਹੀਂ ਚਲਾ ਸਕਦਾ ਜਿਹੜਾ ਕੋਈ ਦਾਰੂ ਪੀਂਦਾ ਹੋਵੇ, ਘਰ ਦਾ ਬੰਦਾ ਆਗੂ ਬੰਦਾ ਹੋਵੇ ਤੇ ਘਰ ਚਲਾ ਦੂ। ਅੱਜ ਜੇ ਸਾਨੂੰ ਸੇਧ ਅਸੀਂ ਲੈਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦਿਲ ਵਿਸ਼ਾਲ ਹੋਣੇ ਚਾਹੀਦੇ ਆ, ਸੋਝੀ ਵੱਡੀ ਹੋਣੀ ਚਾਹੀਦੀ ਆ। ਸਾਰੇ ਬੰਦੇ ਉੱਥੇ ਸਿੱਖ ਜਿਹੜੇ ਐਸਜੀਪੀਸੀ ਚ ਕੰਮ ਕਰਦੇ ਹੋਣਗੇ ਜਾਂ ਦਰਬਾਰਾਂ ਚ ਸੇਵਾ ਕਰਦੇ ਆ, ਸਾਰੇ ਅਸਿੱਖ ਨਹੀਂਗੇ ਤੇ ਸਾਰੇ ਸਿੱਖ ਨਹੀਂਗੇ। ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਮੁੱਖ ਮੰਤਰੀ ਦਾਰੂ ਪੀਂਦੇ ਨੇ ਜਾਂ ਉਹਨਾਂ ਦੇ ਸਿਰ ਤੇ ਪੱਗ ਬੰਨੀ, ਉਹ ਪੰਜਾਬ ਦੀ ਗੱਲ ਨਹੀਂ ਕਰਦੇ? ਮੁੱਖ ਮੰਤਰੀ ਤਾਂ ਡੇਲੀ ਨਹੀਂ ਬਿਲਕੁਲ ਕਰਦੇ ਆ। ਵੇਖੋ ਜੇ ਇੱਕ ਅਸੀਂ ਟੈਸ਼ਨ ਕਰਨਾ, ਹੁਣ ਜਿਵੇਂ ਆ ਖੜੇ ਆ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ, ਮੈਂ ਇੱਥੇ ਸਟੇਟਮੈਂਟ ਕੋਈ ਵੀ ਦੇ ਦਿੰਨਾ ਇੱਕ ਸਟੇਟਮੈਂਟ, ਪਰ ਮੈਂ ਉਹਦੇ ਤੇ ਲਾਗੂ ਨਹੀਂ ਕੁਝ ਵੀ ਕਰਦਾ ਜਾ ਕੇ ਕਹਿ ਮੈਂ ਤੁਹਾਨੂੰ ਦਿੰਨਾ। ਮੈਂ ਜਿਤਾਉਣ ਮੈਂ ਤੁਹਾਨੂੰ ਗੱਲਾਂ ਨਾਲ ਤਾਂ ਆਪਦੇ ਨਾਲ ਖਿੱਚ ਚ ਕਸ਼ਿਸ਼ ਪੈਦਾ ਕਰ ਲਈ ਤੇ ਦੱਸੋ ਰਾਜਿਆਣਾ ਸਾਹਿਬ ਦਾ ਜਾਂ ਮੰਨ ਕੇ ਚਲੋ ਦਵਿੰਦਰਪਾਲ ਭੁੱਲਰ ਸਾਹਿਬ ਦਾ ਇਹਨਾਂ ਦੇ ਹੱਥ 'ਚ ਹੋਲਡ ਆ ਸਟੇਟ ਲੈਵਲ ਤੇ, ਕੇਜਰੀਵਾਲ ਦੇ ਸਾਈਨ ਕਰਨੇ ਕਿਉਂ ਨਹੀਂ ਕਰਦਾ? ਉਹ ਤਾਂ ਕਹਿੰਦੇ ਐਲਜੀ ਦੇ ਹੱਥ 'ਚ ਫਾਈਲ ਆ। ਜਦੋਂ ਸੀਐਮ ਦਾ ਚਿਹਰਾ ਲਾਣੇ ਜਾਂਦੇ ਨੇ ਮੁੱਖ ਮੰਤਰੀ, ਉਦੋਂ ਸਪੈਸ਼ਲ ਇੰਟਰਵਿਊ ਹੁੰਦਾ ਉਹਨਾਂ ਦੇ ਨਾਲ। ਜਿਹੜਾ ਕਿ ਤੁਸੀਂ ਸਵਾਲ ਕੀਤਾ, ਇਹੀ ਸਵਾਲ ਸੇਮ ਮੈਂ ਪੁੱਛਦਾ ਉਹਨਾਂ ਨੂੰ। ਉਹ ਕਹਿੰਦੇ ਐਲਜੀ ਸਾਨੂੰ ਕੰਮ ਨਹੀਂ ਕਰਨ ਦਿੰਦਾ ਬਾਈ ਜੀ, ਕਹਿੰਦੇ ਐਲਜੀ ਦੇ ਹੱਥ 'ਚ ਫਾਈਲ ਆ। ਵੇਖੋ ਐਲਜੀ ਵਾਕਈ ਉੱਥੇ ਕਰਦਾ ਹੋ, ਐਲਜੀ ਨਾਲ ਇੱਥੇ ਵੀ ਰੌਲਾ ਚੱਲੀ ਜਾਂਦਾ। ਪੰਜਾਬ ਦਾ ਵੀ ਇਹੀ ਮਾਹੌਲ ਬਣਿਆ ਖੜਾ ਨਾ ਵੀ ਉਹ ਜਵਾਬਦੇਹੀ ਮੰਗਦਾ ਗਾ, ਚਿੱਠੀਆਂ ਪਾ ਦਿੰਦਾ ਵੀ ਸਾਨੂੰ ਜਵਾਬ ਦਿਓ, ਆ ਕੰਮ ਕਿੱਥੇ ਕੀਤਾ, ਕਿੰਨਾ ਕੀਤਾ। ਵੇਖੋ ਟਕਰਾਅ ਜ਼ਰੂਰ ਹੈਗਾ, ਪਰ ਉਹ ਸਿਰਫ ਟਕਰਾਅ ਸਾਨੂੰ ਉੱਤੇ ਵਿਖਾਇਆ ਜਾਂਦਾ, ਅੰਦਰ ਖਾਤੇ ਸਾਰੇ ਘਿਓ ਖਿਚੜੀ ਆ, ਕੋਈ ਕਿਸੇ ਤੋਂ ਪਾਸੇ ਨਹੀਂਗਾ। ਜੇ ਦੀਪ ਸਿੱਧੂ ਨੇ ਆਖਿਆ ਸੀ ਨਾ ਵੀ ਇਹ ਸੈਂਟਰ ਨਾਲ ਇੱਕ ਮਿਕ ਆ, ਜੇ ਅਸੀਂ ਅੰਮ੍ਰਿਤਪਾਲ ਨੂੰ ਫੜਾਉਣ ਵਾਸਤੇ 25 ਮਿਲਟਰੀਆਂ ਜਾ ਸਕਦੀਆਂ, 25 ਬਟਾਲੀਅਨਾਂ ਜਾ ਸਕਦੀਆਂ, ਤੇ ਜੇ ਅਸੀਂ ਆਹ ਰੋਕਣਾ ਹੋਵੇ ਨਸ਼ਾ ਜਾਂ ਹੋਰ ਕਾਰਜ ਵਾਸਤੇ, ਇਸ ਕਰਕੇ ਤਾਂ ਨਹੀਂ ਮੰਗਾਈਆਂ। ਉਹਨਾਂ ਨੂੰ ਸਾਡੇ ਤੋਂ ਡਰ ਲੱਗਣ ਲੱਗ ਪਿਆ ਵੀ ਇਹ ਨਸ਼ਾ ਬੰਦ ਨਾ ਕਰਾਉਣ, ਇਹ ਨਸ਼ੇ ਦੇ ਮੂਹਰੇ ਨਾ ਹੋਣ। ਜਿਹੜੀ ਉਹਨਾਂ ਨੇ ਗੱਲ ਕਰਨੀ ਉਹ ਤਾਂ ਕਹਿੰਦੇ ਵੀ ਤੁਸੀਂ ਖਾਓ ਤੇ ਮਰ ਜਾਓ। ਜੇ ਅਸੀਂ ਅੱਜ ਕੱਖਾਂ ਤੋਂ ਉੱਠ ਕੇ ਅੱਜ ਆਪਦੇ ਹੱਕ ਦੀ ਗੱਲ ਕਰਨ ਲੱਗ ਪਏ ਤੇ ਅਸੀਂ ਅੱਤਵਾਦੀ ਹੋ ਗਏ ਆ, ਤੇ ਜੇ ਕੱਲ ਦਾਰੂਆਂ ਪੀ ਕੇ ਨਾਲੀਆਂ 'ਚ ਬੀੜੀਆਂ ਪੀ ਕੇ ਡਿੱਗੇ ਪਏ ਸੀਗਾ ਤੇ ਸਾਨੂੰ ਕਿਸੇ ਨੇ ਨਹੀਂ ਪੁੱਛਿਆ ਸੀ, ਉਹ ਕਹਿੰਦੇ ਬਸ ਠੀਕ ਆ। ਫਿਰ ਕਰ ਲੋ ਗੱਲ, ਕੌਣ ਰੋਕਦਾ? ਕਰਦੇ ਆ ਸ਼ਰੇਆਮ ਕਰਦੇ ਆ ਅਸੀਂ। ਸਾਨੂੰ ਇਸ ਮਤਲਬ ਤਾਂ ਹੀ ਲੈ ਕੇ ਜਾਇਆ ਜਾਂਦਾ ਵੀ ਅਗਲੇ ਸਾਨੂੰ ਇੱਥੋਂ, ਜਿਵੇਂ ਹੁਣ 19 ਤਰੀਕ ਨੂੰ ਜਾਣਾ ਸੀਗਾ, 18 19 ਦੋਵੇਂ ਦਿਨ ਮੇਰੇ ਘਰੇ ਪੁਲਿਸ ਬੈਠੀ ਰਹੀ, ਕਿਉਂ ਨਹੀਂ ਸਾਨੂੰ ਜਾਣ ਦਿੱਤਾ ਜਾਂਦਾ? ਕਿਹੜੀ ਗੱਲ ਦੀ ਸਾਡੀ ਕੋਈ ਤੋਪ ਬੀੜੀ ਆ ਵੀ ਜਿਹੜੀ ਅਸੀਂ ਚਲਾ ਦੇਣੀ ਆ? ਸਾਡੇ ਕੋਲੇ ਆਪਦੇ ਸ਼ਾਸਤਰ ਹੀ ਆ ਨਾ ਨਾਰਮਲ, ਜਿਹੜੇ ਸਾਡੇ ਰਵਾਇਤੀ ਆ, ਇਦੋਂ ਵੱਧ ਕੇ ਤਾਂ ਸਾਡੇ ਕੋਲੇ। ਤੇ ਜਿਹੜੀ ਆ ਜ਼ਬਾਨ ਮੱਚਦੇ ਤਾਂ ਇਸ ਗੱਲ ਤੋਂ ਆ ਵੀ ਜਿਹੜੀ ਆਜ਼ਾਦੀ ਦੀ ਗੱਲ ਤੇ ਉਸ ਅਕੀਦੇ ਦੀ ਗੱਲ, ਜਿਹੜੀ ਮਰਿਆਦਾ, ਜਿਹੜੇ ਮਰਿਆਦਾ ਪੁਰਸ਼ੋਤਮ ਲੋਕ ਆ ਅਸੀਂ, ਜਿਹੜਾ ਪੰਜਾਬ ਆ, ਪੰਥ ਆ, ਇਹ ਗੁਰਾਂ ਦੇ ਨਾਂ ਤੇ ਵਸਦਾ, ਕਿਸੇ ਹੋਰ ਦੇ ਨਾਂ ਤੇ ਨਹੀਂ ਵਸਦਾ। ਜ਼ਿੰਦਗੀ ਦੇ ਵਿੱਚ ਕੱਲਾ ਪੰਜਾਬ ਆ ਸਾਰੀ ਦੁਨੀਆ ਦੇ ਵਿੱਚ। ਜੇ ਇਲੂਮੀਨਾਤੀ ਉੱਠੀ ਆ ਤਾਂ ਵੈਸਟ ਚੋਂ ਉੱਠੀ ਆ, ਤੇ ਬਾਬੇ ਨਾਨਕ ਨੇ ਈਸਟ ਦੇ ਵਿੱਚੋਂ ਸਿੱਖੀ ਦਾ ਦੀਵਾ ਜਗਾਇਆ। ਜੇ ਉਹਨਾਂ ਨੇ ਹਨੇਰਾ ਤੋੜਿਆ ਨਾ ਤੇ ਉਹਨਾਂ ਦੀਆਂ ਹਨੇਰਿਆਂ 'ਚ ਗੱਲਾਂ ਹੁੰਦੀਆਂ, ਤੇ ਬਾਬੇ ਨਾਨਕ ਨੇ ਚਾਨਣ ਕੀਤਾ, ਮਿੱਟੀ ਧੁੰਦ ਜਗ ਚਾਨਣ ਹੋਇਆ। ਤੇ ਜੇ ਸਾਡੇ ਅੰਦਰ ਚਾਨਣ ਹੈਗਾ ਤੇ ਸਾਨੂੰ ਉਹ ਗੱਲ ਹੱਕ ਸੱਚ ਦੀ ਕਰਨੀ ਪੈਣੀ ਆ। ਤੁਸੀਂ ਕਿਹਾ ਹੱਕ ਸੱਚ ਦੀ ਗੱਲ ਕਰਨੀ ਪੈਣੀ ਆ, ਹੱਕ ਸੱਚ ਦੀ ਗੱਲ ਕਰਨ ਤੋਂ ਰੋਕਦਾ ਕੌਣ ਆ? ਸਵਾਲ ਤਾਂ ਇਹੀ ਖੜਾ ਹੁੰਦਾ ਨਾ। ਜੇਕਰ ਏਜੰਸੀਆਂ ਰੋਕਦੀਆਂ, ਪੁਲਿਸ ਰੋਕਦੀ ਆ। ਤੁਸੀਂ ਦੇਖੋ ਸਰਕਾਰਾਂ, ਜੇ ਉਦਣ ਆਪਾਂ ਗਏ ਆ, ਮੰਨ ਕੇ ਚਲੋ ਵਹੀਰ ਦੇ ਰੂਪ ਦੇ ਵਿੱਚ ਜਾਂ ਕਾਫਲੇ ਦੇ ਰੂਪ 'ਚ ਆਨੰਦਪੁਰ ਸਾਹਿਬ ਜਾਣਾ, ਕਿਸੇ ਨੂੰ ਕੀ ਤਕਲੀਫ ਆ ਬਈ? ਅਸੀਂ ਕਿਸੇ ਦਾ ਕੀ ਗਲਤ ਕਰਦੇ ਆ ਉਸ ਦੇ ਵਿੱਚ, ਸਾਨੂੰ ਕਿਉਂ ਨਹੀਂ ਜਾਣ ਦਿੱਤਾ ਜਾਂਦਾ? ਹੱਕ ਸੱਚ ਦੀ ਗੱਲ ਹੀ ਨਹੀਂ ਨਾ ਫਿਰ ਕਰਨ ਦਿੱਤੀ। ਫਿਰ ਵੀ ਇੰਨਾ ਇਕੱਠ ਹੋ ਗਿਆ ਸੀ ਕੇਸਗੜ੍ਹ ਸਾਹਿਬ ਤੇ। ਤਾਂ ਵੇਖੋ ਇੱਕ ਤਾਂ ਹੁੰਦੀ ਆ ਸੰਗਤ, ਜਿਹੜੀ ਆਪਣੇ ਇਤਿਹਾਸਕ ਸਥਾਨਾਂ ਤੇ ਸੰਗਤ ਨੇ ਬਿਆਨਤੀ ਰਹਿਣਾ, ਇੱਕ ਤਾਂ ਉਹ ਸੰਗਤ ਆ। ਇੱਕ ਜਿਹੜੀ ਨਿੱਜੀ ਤੌਰ ਤੇ ਸੰਗਤ ਆਪਦੇ ਘਰਾਂ 'ਚੋਂ ਉੱਠ ਕੇ ਸਪੈਸ਼ਲ ਉਸ ਕਾਰਜ ਵਾਸਤੇ ਜਾਣਾ, ਉਹਨਾਂ ਨੂੰ ਕਿਉਂ ਵਾਰੀ-ਵਾਰੀ ਰੋਕਿਆ ਜਾਂਦਾ? ਲੱਖਾ ਸਿਧਾਣਾ ਰੋਕਿਆ, ਅੱਜ ਝੋਟਾ ਰੋਕ ਲਿਆ ਇੱਥੇ, ਹੈਨਾ, ਜਾਂ ਸੁਖਰਾਜ ਸਿੰਘ ਨੂੰ ਚੱਕ ਲਿਆ ਬਾਜੇ ਖਾਨੇ, ਉਹਨਾਂ ਨੂੰ ਲੈ ਗਿਆ। ਇਹ ਗੱਲਾਂ ਫਿਰ ਕਿਉਂ ਕਰਦੀ ਆ ਸਰਕਾਰ ਸਾਡੇ ਨਾਲ? ਜੇ ਫਰੀडम ਆਫ ਸਪੀਚ ਦੀ ਗੱਲ ਹੈਗੀ ਆ, ਜੇ ਸਾਨੂੰ ਆਪਦੇ ਹੱਕ ਸੱਚ ਦੀ ਗੱਲ ਰੱਖਣ ਦਾ, ਆਜ਼ਾਦੀ ਦਾ ਅਧਿਕਾਰ ਹੈਗਾ, ਤੇ ਸਾਡੇ ਨਾਲ ਕਿਉਂ ਨਹੀਂ ਸਾਨੂੰ ਵਿਚਰਨ ਦਿੰਦੇ ਉਸ ਆਜ਼ਾਦੀ ਦੇ ਨਾਲ? ਕਰਦੇ ਤਾਂ ਹੈਗੇ, ਏਡੇ ਏਡੇ ਪ੍ਰਚਾਰਕ ਬੈਠੇ ਆ, ਏਡੇ ਏਡੇ ਪ੍ਰਚਾਰਕ ਆਉਂਦੇ ਨੇ, ਦੀਵਾਨ ਲਾਉਂਦੇ ਨੇ, ਢੋਲਕੀਆਂ ਸੈਣੇ ਚੱਲਦੇ ਨੇ, ਗੱਲ ਹੁੰਦੀ ਆ ਉੱਥੇ ਪ੍ਰਚਾਰ ਦੀ ਗੱਲ ਕਰਦੇ ਜਿਹੜੀ ਇਹੀ ਤਾਂ ਇਹ ਚਾਹੁੰਦੇ ਨੇ ਵੀ ਗੱਲ ਢੋਲਕੀਆਂ ਛਾਣਿਆਂ ਤੱਕ ਹੀ ਰਹਿ ਜਵੇ। ਇਹੀ ਗੱਲ ਚਾਹੁੰਦੇ ਨੇ ਇਹ ਵੀ ਗੱਲ ਸਿਰਫ ਢੋਲਕੀਆਂ ਛਾਣਿਆਂ ਤੱਕ ਰਹਿੰਦੇ ਨੇ, ਵੀ ਆਪਦੇ ਪੁਰਾਤਨ ਪਹਿਰਾਵਾ ਜੋ ਸਾਨੂੰ ਸਪਰਿਟ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ ਸੀਗੀ, ਜੋ ਸਾਨੂੰ ਪਹਿਰਾਵਾ ਦਿੱਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਉਹ ਨਾ ਸਾਡਾ ਰਹੇ। ਪਹਿਰਾਵਾ ਪਾਉਂਦੇ ਨੇ, ਸਾਰੀ ਪਾਉਂਦੇ ਨੇ। ਜਿਹੜੇ ਤੁਸੀਂ ਗੱਲ ਕਰੀ ਆ ਦੀਵਾਨ ਲਾਉਂਦੇ ਨੇ, ਉਹਨਾਂ ਦੇ ਵੀ ਪਹਿਰਾਵਾ ਤਾਂ ਇਹੀ ਪਾਇਆ ਹੁੰਦਾ, ਦਮਾਲੇ ਸਜਾਏ ਹੁੰਦੇ ਨੇ, ਉਹਨਾਂ ਦੇ ਵੀ ਚੋਲੇ ਪਾਏ ਹੁੰਦੇ। ਦੇਖੋ ਪੰਜਾਬ ਜੇ ਮੈਂ ਤੁਹਾਨੂੰ ਇੱਕੋ ਹੀ ਵਿਸ਼ੇ ਤੇ ਗੱਲ ਕਰਦਾ,
ਜੇ ਪੰਜਾਬ ਖਾਲਸਾ ਰਾਜ ਖਾਲਸੇ ਦਾ ਰਿਹਾ, ਠੀਕ ਹੈ, ਇਸੇ ਪੰਜਾਬ ਦੀ ਧਰਤੀ ਦੇ ਉੱਤੇ ਰਿਹਾ, ਖੈਬਰ ਤੱਕ ਰਿਹਾ, ਅਫਗਾਨਿਸਤਾਨ ਤਾਈਂ ਅਸੀਂ ਕਹਿੰਦੇ ਆ ਨਾ, ਸਭ ਤਾਈਂ ਰਿਹਾ, ਤੇ ਸਾਡੇ ਸਿੱਖਾਂ ਨੇ ਕਿਸੇ ਨੇ ਤੰਬਾਕੂ ਵੇਚਿਆ ਉਸ ਸੀਰੀਜ਼ 'ਚ, ਕਿਸੇ ਨੇ दारू ਇਸ ਕਰਕੇ ਚਲਾਈ ਵੀ ਅਸੀਂ ਪੈਸੇ ਖੱਟ ਗਏ। ਜੇ ਅੱਜ ਸਾਡੇ ਘਰਾਂ 'ਚ ਤਾਈਂ ਤੰਬਾਕੂ ਸਾਡੇ ਲੋਕਾਂ ਤਾਈਂ, ਅਸੀਂ ਅੱਜ ਨੌਜਵਾਨੀ ਨੂੰ ਕਹਿੰਦੇ ਆ ਚਿੱਟਾ ਛੱਡ ਦੇ, ਕਿਸੇ ਨੂੰ ਫੜ ਕੇ ਨੌਜਵਾਨ ਨੂੰ ਲੋਕ ਕੁੱਟਣ ਲੱਗ ਪੈਂਦੇ ਆ ਚਿੱਟਾ ਲਾਉਂਦਾ, ਤੇ ਅੱਜ ਤਾਈਂ ਆਪਦੇ ਬਜ਼ੁਰਗਾਂ ਨੂੰ ਆਸੇ-ਪਾਸੇ ਝਾਤ ਮਾਰ ਲਿਓ ਤੁਸੀਂ। ਜੇ ਕਿਸੇ ਨੇ ਬੀੜਾ ਹੀ ਛੱਡਤਾ ਹੋਵੇ ਤਾਂ ਮੈਨੂੰ ਕਿਹੋ ਤੁਸੀਂ, ਕੀ ਗਾਰੰਟੀ ਹੈ ਜੇਕਰ ਤੁਸੀਂ ਖਾਲਸਾ ਰਾਜ ਦੀ ਗੱਲ ਕਰਦੇ ਹੋ, ਕੀ ਗਾਰੰਟੀ ਹੈ ਵੀ ਤੰਬਾਕੂ ਬੰਦ ਹੋ ਜੂ? ਸਾਡੇ ਗੁਰੂ ਨੇ ਕਿਹਾ ਸੀ ਸ਼ਹੀਦੀਆਂ ਦਿੱਤੀਆਂ। ਭਾਈ ਜੈ ਸਿੰਘ ਜੀ ਨਿਕਲੇ ਆਪਦੇ ਖੇਤ ਚੋਂ ਕੰਮ ਕਰਕੇ ਨਾਰਮਲੀ ਤੌਰ ਤੇ ਤੁਰੇ ਆਉਂਦੇ ਆ, ਜਗਰੀਆ ਖਾਨ ਦਾ ਮੁੰਡਾ ਅਬਦੁਲ ਸਮੁੰਦ ਰਾਹ ਦੇ ਵਿੱਚ ਖੜਾ, ਪੰਡਾ ਤੰਬਾਕੂ ਦੀਆਂ ਬੰਨੀਆਂ ਹੋਈਆਂ, ਤੇ ਉਹ ਕਹਿੰਦੇ ਆ ਭਾਈ ਇੱਧਰ ਆ ਕੇ ਤੇ ਪੰਡ ਚਕਾ ਕੇ ਜਾ। ਉਹ ਕਹਿੰਦਾ ਵੀ ਤੁਹਾਡੇ ਮੂਹਰੇ ਹੱਥ ਜੋੜੇ ਵੀ ਇਹ ਦੱਸੋ ਵੀ ਪੰਡ ਚ ਕੀ ਆ? ਉਹ ਕਹਿੰਦੇ ਤੰਬਾਕੂ ਆ। ਉਹ ਕਹਿੰਦਾ ਮੇਰੇ ਗੁਰੂ ਦਾ ਹੁਕਮ ਹੈ, ਤੰਬਾਕੂ ਨੂੰ ਹੱਥ ਕੀ ਮੈਂ ਪੈਰ ਵੀ ਨਹੀਂ ਲਾਉਣਾ। ਇਸ ਪੁੱਠੀ ਖੱਲ ਲਾਈ ਆ, ਇਸ ਇਤਿਹਾਸਕ ਜਗ੍ਹਾ ਤੇ ਖੜਿਆ। ਇਸ ਇਤਿਹਾਸਕ ਜਗ੍ਹਾ ਦੇ ਵਿੱਚ ਤੁਸੀਂ ਇੱਥੋਂ ਬਾਹਰ ਚਲੇ ਜਾਓ, ਬਥੇਰੇ ਮਿਲ ਜਾਣੇ ਤੁਹਾਨੂੰ ਤੰਬਾਕੂ ਦੀਆਂ ਦੁਕਾਨਾਂ। ਅੱਜ ਐਸਜੀਪੀਸੀ ਕਿਉਂ ਨਹੀਂ ਮਤਾ ਪਾਉਂਦੀ? ਦਰਬਾਰ ਸਾਹਿਬ ਜਿਹੜੇ ਅਸੀਂ ਆ ਗੁਰੂ ਕੀ ਕਾਂਛੀ ਦੇ ਵਿੱਚ, ਚਲੋ ਹੋਰ ਕਿਤੋਂ ਪੰਜਾਬ ਚੋਂ ਬਾਹਲਾ ਨਾ ਬੰਦ ਕਰਾਓ, ਤਿੰਨੇ ਤਖਤ ਸਾਹਿਬਾਨਾਂ ਤੇ ਤਾਂ ਹੋ ਜੇ। ਉਹ ਸ਼ਹਿਰ ਦੇ ਅੰਦਰ ਤਾਂ ਐਸਜੀਪੀਸੀ ਮਤਾ ਪਾਵੇ ਵੀ ਸਾਡੇ ਇਸ ਦਾਇਰੇ ਦੇ ਵਿੱਚ। ਹੁਣ ਦਰਬਾਰ ਸਾਹਿਬ ਤੋਂ ਨਿਕਲਦੇ ਖਾਂ ਇੱਟਾਂ ਵਾਲੀਆਂ ਬੀੜੀਆਂ ਵਾਲੀਆਂ ਦੁਕਾਨਾਂ ਲੱਗੀਆਂ। ਸਿੱਖ ਜਿਹੜਾ ਸਭ ਤੋਂ ਜ਼ਿਆਦਾ ਮਾੜੀ ਚੀਜ਼ ਜੇ ਸਿੱਖ ਨੂੰ ਹੈਗੀ ਆ ਤਾਂ ਉਹ ਤੰਬਾਕੂ ਆ। ਤੇ ਜੇ ਇੱਥੇ ਅੜੀਸਰ ਬਰਨਾਲੇ ਦੇ ਨਾਲ ਹੰਡਾਇਆਂ ਦੇ ਔਰਲੇ ਪਾਸੇ ਆਉਣੇ ਆ ਤੇ ਅੜੀ ਸਾਹਿਬ ਗੁਰਦੁਆਰਾ ਸਾਹਿਬ ਆ, ਤੇ ਉੱਥੇ ਸਾਡੇ ਪਿੰਡ ਦਾ ਇੱਕ ਸਿੰਘ ਵੀ ਬਜ਼ੁਰਗ ਬੰਦਾ ਸੀਗਾ ਤੇ ਜਾਵੜਾ ਤੰਬਾਕੂ ਉਹ ਲਾਉਂਦਾ ਸੀ। ਕਹਿੰਦਾ ਯਾਰ ਐਤਵਾਰ ਨੂੰ ਉੱਥੇ ਇੰਨਾ ਇਕੱਠ ਸੀਗਾ, ਅਸੀਂ 2-3 ਕਿਲੋਮੀਟਰ ਪਿੱਛੇ ਹੀ ਖੜੇ ਰਹੇ, ਸਾਡੇ ਤੋਂ ਜਾਇਆ ਹੀ ਨਹੀਂ ਗਿਆ। ਮੈਂ ਕਿਹਾ ਬਾਬਾ ਤੈਨੂੰ ਇਤਿਹਾਸ ਦਾ ਪਤਾ? ਮੈਂ ਕਿਹਾ ਵੀ ਉੱਥੇ ਹੋਇਆ ਕੀ ਹੈ ਜਾਣਦਾ ਤੂੰ? ਘੋੜਾ ਅੜੀ ਕਰ ਗਿਆ ਸੀ, ਤੰਬਾਕੂ ਵਾਲਾ ਖੇਤ ਸੀਗਾ ਗਾਂ, ਤੇ ਮਹਾਰਾਜ ਦਾ ਘੋੜਾ ਅੱਗੇ ਨਹੀਂ ਵਧਿਆ, ਤੇ ਉੱਥੇ ਅੱਜ ਸਥਾਨ ਉਹ ਸੁਸ਼ੋਭਿਤ ਆ ਗੁਰੂ ਆਪਣਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ। ਤੇ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਤੇ ਉਹਦੀ ਜੇਬ 'ਚ ਜਰਦਾ, ਮੈਂ ਕਿਹਾ ਤੈਨੂੰ ਮਹਾਰਾਜ ਕਿਵੇਂ ਅੰਦਰ ਵੜਨ ਦੇ ਦੇਣ? ਕਿਵੇਂ ਵੜੋਗੇ? ਜੇ ਅਸੀਂ ਬਾਹਲੇ ਬੰਦੇ ਤਾਂ ਉਹ ਜਿਹੜੇ ਆਪਣੇ ਆਮ ਬੰਦੇ ਹੁੰਦੇ ਨਾ ਪਿੰਡਾਂ ਵਾਲੇ, ਤੇ ਉਹ ਤੰਬਾਕੂ ਨੂੰ ਕੋਈ ਨਸ਼ਾ ਹੀ ਨਹੀਂ ਸਮਝਦੇ। ਜੇ ਉਹ ਤੁਰੇ ਆਉਂਦੇ ਆ ਭਾਵੇਂ ਗੁਰੂ ਘਰ ਮੱਥਾ ਟੇਕਣਾ ਉਹਨਾਂ ਦੇ, ਜੇ ਆਪਾਂ ਬਾਹਲੀਆਂ ਜੇਬਾਂ ਇਕੱਠੀਆਂ ਕਰ ਲਈਏ ਤੇ ਇੱਥੋਂ ਪਤਾ ਨਹੀਂ ਕਿੰਨਿਆਂ ਦੇ ਤੰਬਾਕੂ ਜੇਬਾਂ 'ਚੋਂ ਨਿਕਲੇ ਹੋਣ। ਜੀ ਇੱਕ ਬੇਨਤੀ ਸੀ, ਤੁਸੀਂ ਮਾਤਾ ਗੁਜਰੀ ਕਾਲਜ ਦੇ ਵਿੱਚ ਪੜ੍ਹੇ ਹੋ। ਮਾਤਾ ਗੁਜਰੀ ਐਸਜੀਪੀਸੀ ਦੀ ਸੰਸਥਾ ਹੈ, ਬਿਲਕੁਲ ਠੀਕ ਹੈ। ਉੱਥੋਂ ਦੀ ਪਰਸੋਂ ਚੌਥ ਦੀ ਵੀਡੀਓ ਮੇਰੇ ਫੋਨ 'ਚ ਤੁਹਾਨੂੰ ਮੈਂ ਦਿਖਾ ਦਿੰਦੀ ਆ। ਸਾਡੇ ਕਾਲਜਾਂ ਦੇ ਵਿੱਚ ਤੰਬਾਕੂ ਵੜ ਗਿਆ। ਸਾਡੇ ਕਾਲਜਾਂ ਦੇ ਬਾੜਨ ਵਾਲੇ ਕੌਣ ਆ? ਸਵਾਲ ਤਾਂ ਇਹੀ ਖੜੇ ਹੁੰਦੇ ਨਾ, ਬਾੜਨ ਵਾਲੇ ਕੌਣ ਆ? ਸਾਡੇ ਜਿਨ੍ਹਾਂ ਨੂੰ ਬਿਹਾਰੀਆਂ ਨੇ ਦਾਖਲੇ ਦਿੱਤੇ ਨੇ, ਅਸੀਂ ਨਾ ਜੀ ਜਿਨ੍ਹਾਂ ਨੂੰ ਬਿਹਾਰੀਆਂ ਨੇ ਦਾਖਲੇ ਦਿੱਤੇ ਨੇ, ਐਸਜੀਪੀਸੀ ਦੇ ਮੈਂਬਰ ਇਸ ਦੇ ਜ਼ਿੰਮੇਵਾਰ ਨੇ, ਪੰਜਾਬ ਸਰਕਾਰ ਇਸ ਦੀ ਜ਼ਿੰਮੇਵਾਰ ਹੈ। ਦੋਵੇਂ ਚੀਜ਼ਾਂ ਜ਼ਿੰਮੇਵਾਰ ਨੇ। ਸਾਡੇ ਕੀ ਮੰਨਦੇ ਹੋ ਵੀ ਉਹ ਪੜਨ ਨਾ ਬਿਹਾਰੀ ਜਾਂ ਯੂਪੀ ਵਾਲੇ ਨਾ ਪੜਨ, ਪੜ੍ਹਾਈ ਛੱਡ ਦੇਣ? ਪੜ੍ਹਨ ਇੱਕ ਕਾਨੂੰਨ ਬਣਿਆ ਹੋਇਆ, ਜਿਹੜੀਆਂ ਸ਼੍ਰੋਮਣੀ ਕਮੇਟੀ ਦੇ ਵਿੱਚ 1925 ਜਾਂ ਮਤਲਬ 30 ਦੇ ਵਿੱਚ ਇੱਕ ਕਾਨੂੰਨ ਬਣਿਆ ਸੀਗਾ, ਜਿਹੜੀਆਂ ਸਿੱਖ ਸੰਸਥਾਵਾਂ ਨੇ ਜਿਹੜੇ ਉਹਦੇ ਵਿੱਚ ਬੱਚੇ ਪੜ੍ਹਨਗੇ ਉਹ ਸਿੱਖ ਰੂਲਾਂ ਦੇ ਮੁਤਾਬਕ ਹੀ ਚੱਲਣਗੇ। ਕਾਨੂੰਨ ਹੈ ਜੀ ਇਹ ਇੱਕ, ਠੀਕ ਹੈ। ਜੇ ਸਾਡੇ ਤੰਬਾਕੂ ਬੈਨ ਹੈ ਤਾਂ ਬੈਨ ਹੈ ਸਾਡੇ। ਤੁਸੀਂ ਤਾਂ ਆਪ ਫੀਮ ਭੁੱਕੀ ਦੀ ਗੱਲ ਕਰਦੇ ਹੋ ਇੰਟਰਵਿਊਆਂ 'ਚ, ਤੁਸੀਂ ਤਾਂ ਆਪ ਕਹਿੰਦੇ ਵੀ ਫੀਮ ਭੁੱਕੀ ਹੋਣੀ ਚਾਹੀਦੀ ਆ, ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਮੈਂ ਖਸਖਸ ਦੀ ਖੇਤੀ ਦੀ ਗੱਲ ਕਰਦੀ ਹਾਂ। ਫਿਰ ਉਹ ਵੀ ਤਾਂ ਨਸ਼ਾ ਹੀ ਆ। ਬੇਸ਼ੱਕ ਨਸ਼ਾ ਹੋਵੇ ਪਰ ਉਹ ਰਵਾਇਤੀ ਹੈ। ਉਹਨੇ ਵੀ ਤਾਂ ਘਰ ਨਰੀ ਪੱਟ ਤੇ। ਉਹ ਖਸਖਸ ਨੇ ਨਹੀਂ ਪੱਟੇ ਕਿਸੇ ਦੇ ਘਰ, ਖਸਖਸ ਨੇ ਇੱਕ ਵੀ ਘਰ ਪੱਟਿਆ। ਖਸਖਸ ਮਠਿਆਈਆਂ 'ਚ ਪੈਂਦੀ ਆ, ਖਸਖਸ ਪੰਜੀਰੀਆਂ 'ਚ ਪੈਂਦੀ ਆ, ਖਸਖਸ ਸ਼ਰਦਾਈ ਸਾਡੇ ਸਿੰਘ ਪੀਂਦੇ ਨੇ। ਖਸਖਸ ਨੂੰ ਨਹੀਂ, ਜੇ ਮਾਰ ਵੀ ਜਾਣ ਯਾਰ, ਉਹਦੇ 'ਚ ਗੱਲ ਇਹ ਆ ਵੀ ਪੰਜਾਬ ਹੀ ਕਾਹਤੋਂ ਨਹੀਂ, ਸ਼੍ਰੀਨਗਰ ਜੰਮੂ ਸਾਰੇ ਕਿਤੇ ਲੱਗਾ। ਇੱਧਰ ਰਾਜਸਥਾਨ ਆ ਜੋ ਇੱਥੇ ਬੀਜਿਆ, ਮੱਧ ਪ੍ਰਦੇਸ਼ ਆ ਜੋ ਇੱਧਰ ਬੀਜਿਆ। ਤੁਸੀਂ ਦੱਸੋ ਕਿਹੜੀ ਸਟੇਟ 'ਚ ਨਹੀਂ ਉਗਦਾ? ਪੰਜਾਬ ਦੀ ਧਰਤੀ ਨੂੰ ਕਿਉਂ? ਸਾਡੇ ਨਾਲ ਖਿਲਵਾੜ ਕਿਉਂ? ਪੰਜਾਬ ਲਈ ਚੱਟਾ, ਪੰਜਾਬ ਲਈ ਸਾਨੂੰ ਕੱਲਾ ਚੱਟਾ ਦਿੱਤਾ ਜਾਂਦਾ ਵੀ ਤੁਸੀਂ ਚੱਟਾ। ਹੁਣ ਇਹ ਗੱਲ ਨਾਲ ਮੈਂ ਤੁਹਾਨੂੰ ਦੱਸਦਾ, ਐਗਰੀ ਕਰਿਓ ਵੀ ਕੋਈ ਕਿਸੇ ਦੇ ਮੂੰਹ 'ਚ ਨਹੀਂ ਪਾਉਂਦਾਗਾ, ਹਨਾ, ਨਹੀਂ ਨਾ ਪਾਉਂਦਾ, ਪਰ ਸਾਡੇ ਬੱਚੇ ਨੌਜਵਾਨ ਆ ਜਿਹੜੇ ਉਹ ਉਤੇਜਿਤ ਹੋਏ ਪਏ ਆ। ਕੁਛ ਕੁ ਸਾਡੇ ਕਰਮਾਂ ਕਰਕੇ ਜਿਹੜੀਆਂ ਸਾਨੂੰ ਮੂਵੀਆਂ ਦੀਂਦੀਆਂ ਜਾਂ ਫੋਨਾਂ ਦੇ ਵਿੱਚ ਆ, ਉਹਨਾਂ ਨੇ ਸਾਡਾ ਜਿਹੜਾ ਹਿਰਦਾ ਸੀਗਾ ਉਹਨਾਂ ਨੇ ਤੋੜਤਾ। ਉਹ ਜਿਹੜਾ ਗੁਰਬਾਣੀ ਦੇ ਨਾਲ ਤੁਹਾਡਾ ਅੰਦਰ ਉਹ ਪ੍ਰਾਣ ਆਉਣੇ ਆ ਧੀਆਂ ਭੈਣਾਂ ਨੂੰ ਆਪਦੀਆਂ। ਜਦੋਂ ਭਾਈ ਗੁਰਦਾਸ ਜੀ ਕਹਿੰਦੇ ਨਾ ਪਰ ਨਾਰੀ ਕੋ ਆਤ ਭੈਣ ਬਖਾਨੇ, ਤੇ ਉਹ ਮਾਂ ਭੈਣਾ ਕਹਿਣਾ ਬਹੁਤ ਔਖਾ ਹੈ। ਜਦੋਂ ਗੁਰੂ ਦੇ ਸ਼ਬਦ ਦੀ ਤੁਹਾਡੀ ਟੇਕ ਬਣਦੀ ਆ ਫੇਰ ਜਾ ਕੇ ਕਹਿੰਦੇ ਆ। ਜਿਹੜੇ ਇਹ ਨਸ਼ੇ ਆ ਅੱਜ ਤਾਈਂ ਇਹਨਾਂ ਨੇ ਸਾਨੂੰ, ਕੋਈ ਬੰਦਾ ਕਿਤੇ ਸੌਂਦੇ ਸੀਗੇ ਵੀ ਫੀਮ 'ਚ ਕਿਤੇ ਸਟਿਕਣੀ ਆ ਗਈ ਯਾਰ ਮਰ ਗਿਆ, ਹਨਾ, ਤੇ ਪੋਸਟ ਤਾਂ ਸਾਰੀ ਉਮਰ ਖਾਂਦੇ ਰਹੇ, ਨਾਲੇ ਕੰਮ ਕਰਦੇ ਰਹੇ।
ਹਨਾ, ਕਮਾਈਆਂ ਵੀ ਕਰਦੇ ਰਹੇ। ਤੇ ਹੁਣ ਤਾਂ ਚਿੱਟਾ ਪੀ ਕੇ ਉਹ ਜਮਾਂ ਖਤਮ ਹੀ ਹੋ ਗਏ। ਕਿਸੇ ਨੇ ਮਾਂ ਮਾਰਤੀ, ਕਿਸੇ ਨੇ ਪਿਓ ਮਾਰਤਾ, ਕਿਸੇ ਨੇ ਆਪਦਾ ਟੀਕਾ ਲਾ ਕੇ ਉੱਥੇ ਹੀ ਖਤਾਨਾਂ 'ਚ ਰੁੜਿਆ ਫਿਰਦਾਗਾ। ਪੰਜਾਬ ਦੇ ਹਾਲਤ ਇਹ ਹੋਏ ਪਏ ਨਾ। ਵੇਖੋ ਅਸੀਂ ਇਹ ਨਹੀਂ ਕਹਿੰਦੇ ਕਿ ਵੀ ਹੁਣ ਕਿਸੇ ਨੂੰ ਉਹ ਛਡਾ ਕੇ ਤੇ ਜਵਾਕਾਂ ਨੂੰ ਫੀਮਾਂ ਤੇ ਲਾ ਦਈਏ। ਇਹਦੇ ਵਾਸਤੇ ਸੰਪੂਰਨ ਜਿਹੜੀ ਪੰਜਾਬ ਦੀ ਜਿਹੜੀ ਅਸਲੀ ਜਿਹੜੀ ਗੁਰੂ ਦੇ ਪੱਖ ਤੇ ਆ ਕੇ ਗੱਲ ਕਰਨੀ ਆ, ਜਿਹੜਾ ਅਕੀਦਾ ਉਹ ਆ, ਜਿਹੜਾ ਧਰਮ ਦੀ ਰਾਜਨੀਤੀ ਆ, ਮੀਰੀ ਪੀਰੀ ਦੇ ਮਾਲਕ ਦੀ ਗੱਲ ਕਰਨੀ ਆ, ਉਹ ਸਾਡੀ ਉੱਥੇ ਹੋਣੀ ਆ ਜਿੱਦਣ ਅਕਾਲ ਤਖਤ ਸਾਹਿਬ ਤੋਂ ਅੱਜ ਮੂਸੇ ਵਾਲਾ ਮਰਦਾ, ਅੱਜ ਦੀਪ ਸਿੱਧੂ ਮਰਦਾ ਜਾਂ ਕੋਈ ਵੀ ਮਰਦਾ। ਮਸਾਦ ਆ ਨਾ, ਯਹੂਦੀਆਂ ਨਾਲ ਕੀ ਕੁਛ ਹੋਇਆ। ਮਸਾਦ ਉਹਨਾਂ ਦੀ ਸਭ ਤੋਂ ਟੌਪ ਦੀ ਏਜੰਸੀ ਆ। ਉਹਨਾਂ ਦੇ ਬੰਦੇ ਉੱਥੇ ਫੁੱਟਬਾਲ ਦਾ ਟੂਰਨਾਮੈਂਟ ਖੇਡਣ ਗਏ ਤੇ ਅੱਤਵਾਦੀਆਂ ਨੇ ਉਹਨਾਂ ਨੂੰ ਕਿਡਨੈਪ ਕਰ ਲਿਆ ਤੇ ਉਹਨਾਂ 11 ਦੇ 11 ਬੰਦਿਆਂ ਨੂੰ ਮਾਰਤਾ। ਤੇ ਮਸਾਦ ਨੇ ਉਹ 11 ਦੇ 11 ਬੰਦੇ ਭਾਲੇ ਤੇ ਕੱਲੇ ਕੱਲੇ ਦੇ 11 ਗੋਲੀਆਂ ਕੱਲੇ ਕੱਲੇ ਵਾਲੇ ਵੱਲੋਂ ਕਹੀਆਂ ਉਹਨਾਂ ਨੇ ਵੀ ਇੱਕ ਪਲੇਅਰ ਵੱਲੋਂ 11 ਗੋਲੀਆਂ, ਵੀ ਸਾਰਿਆਂ ਦੀਆਂ ਗੋਲੀਆਂ ਇੱਕ ਬੰਦੇ ਦੇ ਮਾਰਨੀਆਂ। 11 ਦੇ 11 ਬੰਦੇ ਉਹਨਾਂ ਨੇ ਮਾਰਤੇ। ਜਿੱਦਣ ਕਿਤੇ ਸਮਾਂ ਆ ਗਿਆ ਜਿਹੜਾ ਅਕਾਲ ਤਖਤ ਸਾਹਿਬ ਤੋਂ ਇੰਟੈਲੀਜੈਂਸ ਤੇ ਸਾਡੀਆਂ ਜਿਹੜੀਆਂ ਅੱਜ ਲਾਸ਼ਾਂ ਦੂਜਿਆਂ ਲਈ ਅਸੀਂ 60 70 ਹਜ਼ਾਰ ਪਿੱਛੇ ਮਾਰ ਕੇ ਆਉਣੇ ਆ ਨਾ, ਤੇ ਉਹ ਸਾਨੂੰ ਖਾਲਸੇ ਪੰਥ ਦੀ ਰਵਾਇਤਾਂ ਚੋਂ ਨਿਕਲ ਕੇ ਸਾਨੂੰ ਅਸਲੀ ਅਕੀਦੇ ਤੇ ਆਉਣਾ ਪਊਗਾ। ਜਦੋਂ ਅਕਾਲ ਤਖਤ ਸਾਹਿਬ ਤੋਂ ਸਾਡਾ ਜਥੇਦਾਰ ਕਹੂਗਾ ਵੀ ਇਹਦਾ ਹਿਸਾਬ ਤੁਹਾਨੂੰ ਦੇਣਾ ਪਊਗਾ, ਜਦੋਂ ਉੱਥੇ ਜਾ ਕੇ ਆਨੰਦਪੁਰ ਸਾਹਿਬ ਤਖਤਾਂ ਤੇ ਜਾ ਕੇ ਉਹ ਬੰਦਾ, ਸਾਰਿਆਂ ਨੂੰ ਪਤਾ ਵੀ ਸਰਸੇ ਵਾਲੇ ਦਾ ਬੰਦਾ ਜਾ ਕੇ ਸੈਕਟ ਜਗਾ ਕੇ ਉਹਨੇ ਬੰਦੇ ਨੇ ਰਾਗੀ ਸਿੰਘਾਂ ਤੇ ਸਿੱਟੀ। ਨਾ ਰਾਗੀ ਸਿੰਘਾਂ 'ਚ ਬਲ ਪਿਆ, ਉਹਨਾਂ ਦੇ ਕਿਰਪਾਨਾਂ ਪਾਈਆਂ ਤੇ ਨਾ ਉਹਨਾਂ ਤੋਂ ਕਿਹਾ ਗਿਆ। ਤੇ ਜੇ ਜਥੇਦਾਰ ਦਾ ਬਿਆਨ ਆਇਆ, ਉਹ ਕਹਿੰਦਾ ਸਾਡੇ ਤੇ 302 ਦਾ ਮੁਕੱਦਮਾ ਆ ਜਾਊਗਾ। ਫਿਟੇ ਮੂੰਹ ਇਹੋ ਜਿਹੇ ਸਿੱਖਾਂ ਦੇ ਯਾਰ, ਸਾਨੂੰ ਜਥੇਦਾਰਾਂ ਨੂੰ ਕਹਿਣਾ ਪੈ ਗਿਆ। ਮੈਂ ਨਾ ਵੀ ਸੱਚੇ ਪਾਤਸ਼ਾਹ ਕਿਤੇ ਉਸ ਪ੍ਰਾਣੀ ਕੋਈ ਸਿੱਖ ਸਾਰੇ ਹੀ ਮਰ ਗਏ ਯਾਰ। ਰਾਗੀ ਸਿੰਘਾਂ ਤੇ ਜਾ ਕੇ ਸਾਡੇ ਤਖਤ ਤੇ ਬੀੜੀਆਂ ਸੱਟ ਦੇਵੇ ਕੋਈ, ਫੇਰ ਸਾਡਾ ਜਿਉਣ ਨਹੀਂ ਕੋਈ ਰਹਿ ਜਾਂਦਾ ਇੱਥੇ। ਜੇ ਉਹ ਬੰਦਾ, ਉਹਦੀ ਜ਼ਰੂਰਤ ਕਿਵੇਂ ਪਈ, ਜੇ ਦਰਬਾਰ ਸਾਹਿਬ ਦਾ ਉਹ ਪਲੰਘ ਕਿਵੇਂ ਛਾਲ ਮਾਰ ਕੇ ਟੱਪਿਆ, ਉਹਦੀ ਜ਼ਰੂਰਤ ਕਿਵੇਂ ਪਈ। ਤੇ ਉਹ ਅੰਦਰ ਲਿਜਾ ਕੇ ਜੇ ਐਸਜੀਪੀਸੀ ਨੂੰ ਜੇ ਨਹੀਂ ਮਾਰਦੇ ਤਾਂ ਵੀ ਲੋਕ ਨਾਰਾਜ਼ ਸੀਗੇ, ਜੇ ਮਾਰਤਾ ਤੇ ਉਹਦੇ 'ਚ ਅੱਧੀਆਂ ਗੱਲਾਂ ਹੀ ਛੁਪ ਗਈਆਂ ਵੀ ਇਹ ਕੌਣ ਸੀ ਬੰਦਾ, ਕਿਹਨੇ ਕਿੱਥੋਂ ਭੇਜਿਆ ਸੀ। ਅੱਜ ਤਾਈਂ ਦੱਸਿਆ ਐਸਜੀਪੀਸੀ ਨੇ 328 ਸਰੂਪ ਕਿੱਥੇ ਆ, ਦੱਸਿਆ ਐਸਜੀਪੀਸੀ ਨੇ। ਸਾਰੀਆਂ ਗੱਲਾਂ ਵੇਖੋ ਇੱਥੇ। ਐਸਜੀਪੀਸੀ ਹੀ ਨਿਸ਼ਾਨੇ ਤੇ ਕਿਉਂ ਆ? ਐਸਜੀਪੀਸੀ ਹੀ ਨਿਸ਼ਾਨੇ ਤੇ ਕਿਉਂ ਆ? ਐਸਜੀਪੀਸੀ ਨਿਸ਼ਾਨੇ ਤੇ ਵੀਰ ਇਸ ਕਰਕੇ ਆ, ਐਸਜੀਪੀਸੀ ਨੇ ਸਾਡੇ ਲਿਖਤੀ ਸਰੂਪ ਵਿਗਾੜਤੇ, ਲਿਖਤਾਂ ਵਿਗਾੜਤੀਆਂ। ਸਾਰੇ ਸਰੂਪ ਜਿਹੜੇ ਲੜੀਵਾਰ ਸੀ ਇਕੱਠੇ ਕਰਾਏ, ਕਿਸੇ ਨੂੰ ਵਾਪਸ ਸਰੂਪ ਨਹੀਂ ਦਿੱਤਾ ਗਿਆ। ਤੇ ਅੱਜ ਉਹ ਸਰੂਪ ਕਿੱਥੇ ਆ? ਪੰਜਾਬ ਦੇ ਵਿੱਚ ਹੋਰ ਵੀ ਤਾਂ ਸੰਸਥਾਵਾਂ ਹੈਗੀਆਂ ਨੇ। ਜਿਹੜੀ ਮੇਨ ਤੁਹਾਡੇ ਤੇ ਹੋਲਡ ਕੌਣ ਕਰਦੀ ਆ? ਕੱਲੇ ਕੱਲੇ ਗੁਰੂ ਘਰ 'ਚ ਜਾਓ, ਸਭ ਤੋਂ ਵੱਧ ਪ੍ਰਤੀਨਿਧਤਾ ਕਿਹਦੀ ਆ? ਉਹਨੂੰ ਤੁਸੀਂ ਜਵਾਬ ਦੇ ਕਿਉਂ ਨਹੀਂ ਹੋਊਗਾ ਬਈ? ਹੋਊਗਾ ਉਹ। ਪ੍ਰਕਾਸ਼ ਬਾਦਲ ਜੇ ਹਾਰ ਕੇ ਜਾਂਦਾ ਨਾ ਤੇ ਉਹਨੂੰ ਹਾਰ ਦਾ ਮੂੰਹ ਜਿਉਂਦੇ ਜੀ ਇਸ ਕਰਕੇ ਵੇਖਣਾ ਪਿਆ ਵੀ ਮੈਂ ਧਰਮ ਨਹੀਂ ਕਮਾਇਆ, ਉਹਨੇ ਰਾਜਨੀਤੀ ਕਮਾਈ ਕੱਲੀ। ਰਾਜਨੀਤੀ ਦਾ ਵਾਕਈ ਉਹ ਬਾਬਾ ਬੋੜ ਸੀ, ਉਹਨੇ ਬਹੁਤ ਰਾਜਨੀਤੀ ਚੜ੍ਹਦੀ ਕਲਾ ਨਾਲ ਕੀਤੀ ਤੇ ਆਦਾ, ਪਰ ਉਹਨੇ ਧਰਮ ਦਾ ਕੁਝ ਨਹੀਂ ਰੱਖਿਆ। ਜੇ ਸਾਡੀਆਂ ਲਾਇਬ੍ਰੇਰੀਆਂ 'ਚ ਉਦੋਂ ਸਮਾਨ ਸਾਰਾ ਕੁਝ ਚੱਕ ਕੇ ਲੈ ਗਏ, ਉਹਨਾਂ ਦੇ ਹਿਸਾਬ ਕਿਹਨੇ ਲੈਣੇ ਸੀ? ਇਹਨਾਂ ਨੇ ਤਾਂ ਲਿਖਤੀ ਵਰਤੀ ਕਹਿਤਾ ਵੀ ਅਸੀਂ ਆਹ ਮੋੜਤਾ ਸੀ, ਉਹ ਮੋੜਤਾ। ਦਿਖਾਓ ਖਾ ਸਾਨੂੰ ਕਿੱਥੇ ਮੋੜੀਆਂ, ਕਿੱਥੇ ਸਾਡੀਆਂ ਲਿਖਤਾਂ, ਕਿੱਥੇ ਹੁਕਮਨਾਮੇ ਸਾਹਿਬ ਮਹਾਰਾਜ ਦੇ ਉਹ। ਤੇ ਅੱਜ ਜੇ ਆਉਣ ਵਾਲੇ ਸਮੇਂ 'ਚ ਜਿਹੜਾ ਸਾਡੇ ਨਾਲ ਹੋਈ ਜਾਂਦਾ, ਤੇ ਕੱਲ ਨੂੰ ਤਾਂ ਆਉਣ ਵਾਲੀ ਸੰਸਥਾ ਨੂੰ ਮੈਂ ਨਾ ਜਵਾਕਾਂ ਨੂੰ ਸਾਨੂੰ ਇੰਨਾ ਹੀ ਮਿਲ ਜੇ ਵੀ ਇਹ ਗੁਰਬਾਣੀ ਸੱਚੀ ਸੁੱਚੀ ਪੜ੍ਹ ਲੈਣ, ਗੁਰਬਾਣੀ ਦੀਆਂ ਪੰਕਤੀਆਂ 'ਚ ਸਾਰਾ ਕੁਝ ਕਰੀ ਜਾਂਦੇ ਆ। ਤੇ ਜਿਹੜੇ ਹੁਣ ਆਹ ਦਮਦਮੀ ਟਕਸਾਲ ਨੇ ਸਰੂਪ ਛਪਾਏ ਆ, ਉਹਨਾਂ 'ਚ ਘੱਟ ਗਲਤੀਆਂ ਕਿੰਨੀਆਂ? ਹਰ ਰੋਜ਼ ਫੋਟੋਆਂ ਵਾਇਰਲ ਹੁੰਦੀਆਂ ਤੇ ਸਾਡੇ ਨਾਲ ਕਰਦੇ ਕੀ ਆ ਇਹ? ਤੇ ਜੇ ਗੋਲੀਆਂ ਮਾਰੀਆਂ ਤੇ ਢੱਡਰੀਆਂ ਵਾਲੇ ਦੇ ਤਾਂ ਮਾਰਤੀਆਂ, ਤੇ ਜਿਹੜੇ ਬੇਅਦਬੀ ਕਰਦੇ ਫਿਰਦੇ, ਲਲਕਾਰੇ ਮਾਰਦੇ ਫਿਰਦੇ, ਉਹਨਾਂ ਨੂੰ ਕੁਝ ਨਹੀਂ ਕਹਿਣਾ ਅਸੀਂ। ਕੀ ਮੰਨਦੇ ਹੋ? ਆਖਰ ਦੇ ਵਿੱਚ ਚੱਲਦੇ ਆ ਆਖਰੀ ਵੱਲ ਨੂੰ। ਵੇਖੋ ਜੀ, ਸਮਾਂ ਵੇਖੋ, ਕਰਮ ਜਿਹੜਾ ਸਾਡਾ, ਅਸੀਂ ਗੁਰੂ ਦੇ ਅਧੀਨ ਰਹਿ ਕੇ ਕਮਾਉਣਾ। ਸਾਡੀ ਵਿਸ਼ਵਾਸ ਆ ਗੁਰੂ ਤੇ ਜਿਹੜੀ ਕਲਾ ਉਹ ਗੁਰੂ ਨੇ ਵਰਤਾਉਣੀ ਆ। ਬੰਦੇ ਦੇ ਵੱਸ ਦੀ ਕੋਈ ਗੱਲ ਨਹੀਂ ਰਹਿ ਗਈ। ਜਿਹੜੇ ਹਿਸਾਬ ਨਾਲ ਤਾਂਡਵ, ਵੇਖੋ ਇੱਕ ਚੀਜ਼ ਸੀਗੀ, ਅਬਦਾਲੀ ਵਰਗੇ ਸੀਗੇ, ਉਹਨਾਂ ਨੇ ਮੱਥੇ ਨਾਲ ਮੱਥਾ ਲਾ ਕੇ ਲੜਿਆ ਆ ਤੇ ਮੱਥੇ ਨਾਲ ਮੱਥੇ 'ਚ ਹੀ ਵੱਜੇ। ਠੀਕ ਹੈ। ਅੱਜ ਹੈਗਾ ਹੀ ਜਿਹੜਿਆਂ ਦਾ ਰਾਜ, ਇਹ ਪਿੱਠ ਪਿੱਛੇ ਵਾਰ ਕਰਦੇ ਆ। ਇਹ ਪਿੱਠ ਪਿੱਛੇ ਵਾਰ ਕਰਨ ਵਾਲਿਆਂ ਨੂੰ ਸਾਨੂੰ ਆਹ ਸਮਝਣਾ ਪਊਗਾ, ਜਦੋਂ ਤੁਸੀਂ ਬਾਣੀ ਦੇ ਪ੍ਰਭਾਵ 'ਚ ਆ ਜਾਂਦੇ ਆ, ਬਾਣੀ ਹਿਰਦੇ 'ਚ ਹੁੰਦੀ ਆ, ਤੁਹਾਨੂੰ ਬੰਦੇ ਦੀ ਖੜੇ ਦੀ ਸਮਝ ਆ ਜਾਂਦੀ ਆ ਵੀ ਇਹ ਕਿਹਦੇ ਵਾਸਤੇ ਖੜਾ। ਜੀ ਬਿਲਕੁਲ ਸਮਝਦੇ ਨਾ। ਤੇ ਇਸ ਕਰਕੇ ਜਿਹੜਾ ਆਖਰੀ ਆ, ਸੰਗਤ ਨੌਜਵਾਨੀ ਗੁਰਬਾਣੀ ਨਾਲ ਜੁੜੇ, ਬਾਣੀ ਪੜ੍ਹੇ, ਆਪਦੇ ਇਤਿਹਾਸ ਨੂੰ ਵਾਚੇ ਤੇ ਗੁਰੂ ਘਰ ਨਾਲ ਜੁੜੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਐਸਜੀਪੀਸੀ ਦੀਆਂ ਵੋਟਾਂ ਹੁੰਦੀਆਂ, ਪਹਿਲੀ ਗੱਲ ਤਾਂ ਆਪਣੇ ਪਰੰਪਰਾ ਹੀ ਹੈ ਨਹੀਂ ਪੰਥ ਦੇ ਵਿੱਚ। ਪਿਛਲੇ 17 ਸਾਲਾਂ ਦੀ ਪਰੰਪਰਾ ਹੈ
ਵੋਟਾਂ ਵਾਲੀ। ਇਦੋਂ ਪਹਿਲਾਂ ਤਾਂ ਪੰਥ 'ਚ ਕਿਸੇ ਨੇ ਵੋਟ ਨਹੀਂ ਪਾਈ, ਭਾਵੇਂ ਮਾਛੀਵਾੜੇ ਰਹਿਣਾ ਹੋਵੇ, ਭਾਵੇਂ ਕਾਨੂੰਵਾਲ ਦਾ ਸ਼ੰਭ ਹੋਵੇ, ਕੋਈ ਹੋਵੇ, ਵੱਡਾ ਘੱਲੂਘਾਰਾ ਛੋਟਾ ਘੱਲੂਘਾਰਾ। ਅਸੀਂ ਉਹ ਕੌਮ ਆ ਯਾਰ ਜਿਹਨੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ 40,000 ਬੰਦਾ ਇੱਕ ਦਿਨ 'ਚ ਸ਼ਹੀਦ ਕਰਵਾ ਲਿਆ ਯਾਰ। ਅਸੀਂ ਉਹ ਰੂਹਾਂ ਦੇ ਪੁੱਤ ਆ ਜਿਹੜਾ ਬਾਬਾ ਮਣੀ ਸਿੰਘ ਕਹਿੰਦਾ ਇੱਥੋਂ ਬੰਦ ਨਹੀਂ ਪੁੱਤ ਸ਼ੁਰੂ ਹੁੰਦਾ, ਇੱਥੋਂ ਆ ਤੂੰ ਆਪਦੀ ਹੁਕਮ ਮਨਜ਼ੂਰੀ ਨਾ ਕਰ ਆਪਦੇ ਮਾਲਕ ਦੀ, ਇੱਥੋਂ ਸ਼ੁਰੂ ਆ। ਸਾਡੇ ਵਾਲਿਆਂ ਨੇ ਚੀਕਾਂ ਨਹੀਂ ਮਾਰੀਆਂ ਚਰਖੜੀਆਂ ਤੇ ਨਾ ਸਤਿਗੁਰੂ ਸੱਚੇ ਪਾਤਸ਼ਾਹ ਮਾਰਨ ਦੇਵੇ, ਤੇ ਨਾ ਅਸੀਂ ਡਾਂਗਾਂ ਦੇ ਥੱਲੇ ਕਦੇ ਰੋਈ ਆ। ਜਿਹਦੇ ਨਾਲ ਗੱਲ ਕਰਨੀ ਅੱਖ ਚੱਕ ਪਾ ਕੇ ਕਰਨੀ ਆ, ਤੇ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਦਾਤਾ ਵੀ ਜਿਹੜੀ ਚੜ੍ਹਦੀ ਕਲਾ ਜਵਾਨੀ ਦੀ ਇਹਨਾਂ ਦੇ ਦਿਲਾਂ ਦੇ ਵਿੱਚ ਨਾਮ ਸਿਮਰਨ ਦੀ ਤਾਕਤ ਹੋਵੇ, ਤੇ ਸਤਿਗੁਰੂ ਸੱਚੇ ਪਾਤਸ਼ਾਹ ਬਹੁਤ ਜਲਦ ਉਹ ਕਲਾ ਵਰਤਾਵੇ ਜਿਹੜੀ ਖਾਲਸੇ ਰਾਜ ਦੀ, ਜਿਹੜੀ ਇਸ ਕਿਉਂਕਿ ਖਾਲਸੇ ਆਪਾਂ ਨੂੰ ਵੀ ਬਣਨਾ ਜ਼ਰੂਰੀ ਹੈ। ਜੇ ਖਾਲਸੇ ਦੀ ਗੱਲ ਕਰਨੀ ਹੈ ਤੇ ਉਹ ਅਕੀਦਾ ਵੀ ਸਾਡੇ ਅੰਦਰ ਵੱਡਾ ਹੋਣਾ ਚਾਹੀਦਾ, ਵਿਸ਼ਵਾਸ ਰਹਿਣੀ ਬਹਿਣੀ ਸਹਿਣੀ ਜਿਹੜੀ ਇਹ ਸਾਰੀ। ਜੇ ਆਪਾਂ ਕਹਿ ਕੇ ਅੱਜ ਮੈਂ ਇੱਥੇ ਬਹੁਤ ਸਾਡੇ ਜਿਹੜਾ ਤੁਹਾਨੂੰ ਵੀ ਪਤਾ ਇਸ ਗੱਲ ਦਾ ਵੀ ਜਿਵੇਂ ਆਪਾਂ ਹੁਣ ਸਟੇਟਮੈਂਟ ਇੱਥੇ ਦੇਵੇ, ਬਹੁਤ ਗੱਲਾਂ ਗਰਾਊਂਡ ਲੈਵਲ ਤੇ ਉਹ ਹੁੰਦੀਆਂ ਹੀ ਨਹੀਂ। ਬਿਲਕੁਲ ਕੱਲਾ ਉਹਨਾਂ ਦਾ ਫਲੋ ਆਉਂਦਾ ਹੈਗਾ ਵੀ ਯਾਰ ਅਗਲਾ ਯਾਰ ਉਹਨਾਂ ਵਾਸਤੇ ਤਾੜੀਆਂ ਮਾਰਨਾ ਪੈਂਦਾ ਜੀ, ਹਾਂ ਹਾਂ ਹਾਂ, ਤੇ ਗੱਲ ਉੱਥੇ ਕੱਖ ਵੀ ਨਹੀਂ ਹੁੰਦੀਗੀ। ਇਹਨਾਂ ਚੀਜ਼ਾਂ ਤੋਂ ਪੰਥ ਨੂੰ ਭਰਮ ਤੋਂ, ਕਿਉਂਕਿ ਜਿਹੜਾ ਇਹ ਚੀਜ਼ ਆ ਸੋਸ਼ਲ ਮੀਡੀਆ ਕੁਛ ਵੀ ਨਹੀਂਗਾ, ਇਹ ਹੈ ਕੋਈ ਚੀਜ਼ ਕੁਛ ਵੀ ਨਹੀਂ, ਇਹ ਨਥਿੰਗ ਆ, ਨਾ ਇਹਦਾ ਕੋਈ ਆਕਾਰ ਆ ਨਾ ਕੁਛ ਆ। ਤੇ ਫਿਰ ਅਸੀਂ ਮਨ ਦੇ ਵਿਸ਼ਵਾਸ ਉਹਦੇ ਤੇ ਕਰਦੇ ਆ, ਤੇ ਉਹ ਸਾਰੀਆਂ ਚੀਜ਼ਾਂ ਸਾਨੂੰ ਭੜਕਾਉਣ ਵਾਸਤੇ ਪਾ ਕੇ ਜਿੰਨਾ ਚਿਰ ਸਿੱਖ ਬਾਣੀ ਨਾਲ ਨਹੀਂ ਨਾ ਜੁੜਦਾ ਤੇ ਬਾਣੇ ਨਾਲ ਨਹੀਂ ਜੁੜਦਾ, ਉਹਨਾਂ ਚਿਰ ਸੁਰਤ ਤੇ ਸੰਗਮ ਦਾ ਉਹਦਾ ਮੇਲ ਨਹੀਂ ਹੁੰਦਾ। ਜਿਸ ਦਿਨ ਸੁਰਤ ਉਸ ਸ਼ਬਦ ਦੇ ਵਿੱਚ ਸਮੋਗੀ ਤੇ ਮਹਾਰਾਜ ਤੋਂ ਭਿੰਨ ਨਹੀਂ ਅਸੀਂ ਹੋ ਸਕਦੇ। ਉਹ ਸੱਚੇ ਪਾਤਸ਼ਾਹ ਸਾਰਿਆਂ ਤੇ ਰਹਿਮ ਕਰੇ, ਪੰਥ ਦੀ ਚੜ੍ਹਦੀ ਕਲਾ ਕਰੇ। ਤੇ ਕੋਈ ਆਉਣ ਵਾਲਾ ਸਮਾਂ ਇਹ ਨਹੀਂ ਹੋਊਗਾ ਜੇ ਬਾਬਾ ਮਹਾਰਾਜਾ ਦਲੀਪ ਸਿੰਘ ਦੇ ਡੋਲੇ ਨਾਲ ਕੋਹਿਨੂਰ ਵੱਜਿਆ ਸੀ ਨਾ, ਤੇ ਇੱਥੇ ਮਹਾਰਾਣੀ ਇੰਗਲੈਂਡ ਵਾਲੀ ਵੀ ਇੱਕ ਦਿਨ ਇੱਥੇ ਆਊਗੀ ਜਿੱਦਣ ਅਕਾਲ ਤਖ਼ਤ ਸਾਹਿਬ ਤੇ ਸਮਾਂ ਆਊਗਾ। ਸੰਤ ਜਰਨੈਲ ਸਿੰਘ ਜੀ ਨੇ ਕਿਹਾ ਸੀਗਾ ਇੱਕ ਦਿਨ ਸਮਾਂ ਆਊਗਾ ਖਾਲਸਾ ਸਾਰੀ ਦੁਨੀਆ ਦੇ ਰਾਜ ਕਰੂਗਾ। ਤੇ ਅੱਜ ਕੱਲੀ ਕੌਮ ਆਪਣੀ ਹੈ ਜਿਹੜੀ ਸਾਰੀ ਦੁਨੀਆ ਦੇ ਵਿੱਚ ਨਿਸ਼ਾਨ ਝਲਾਈ ਬੈਠੀ ਆ। ਨਹੀਂ ਦਿਖਾਓ ਦੁਨੀਆ ਦੇ ਕਿਸੇ ਨੇ। ਪਿਛਲੀ ਨਿਊਯਾਰਕ ਦੀ ਯੂਨੀਵਰਸਿਟੀ ਆ ਜਿਨ੍ਹਾਂ ਨੇ ਰਿਸਰਚ ਕੀਤੀ ਵੀ ਦੁਨੀਆ ਦੇ ਵਿੱਚ ਕਿਹੜੀ ਬੋਲੀ ਆ ਜਿਹਨੇ ਸਭ ਤੋਂ ਵੱਧ ਵਾਧਾ ਕੀਤਾ, ਤੇ ਉਹ ਪੰਜਾਬੀ ਆ। ਜੀ ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਗੁਰਪ੍ਰੀਤ ਸਿੰਘ ਦਿਉਣਵਾਲਾ ਦੇ ਨਾਲ ਕਰ ਰਹੇ ਸੀ, ਤੇ ਗੱਲਾਂ ਬਾਤਾਂ ਕਾਫੀ ਹੋਈਆਂ ਨੇ ਪੰਥ ਦੀ ਉਸ ਮਰਜ਼ਾਦਾ ਨੂੰ ਲੈ ਕੇ ਹੋਈਆਂ ਨੇ, ਪੰਥ ਦੇ ਉਸ ਕੰਮਾਂ ਨੂੰ ਲੈ ਕੇ ਹੋਈਆਂ ਨੇ, ਤੇ ਸਿੱਖ ਕੌਮ ਦੀ ਉਹ ਗੱਲ ਵੀ ਹੋਈ ਆ ਜਿਸ ਗੱਲ ਦੇ ਉੱਪਰ ਆਖਰ ਚਰਚਾ ਬਣੀ ਰਹਿੰਦੀ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਲਗਾਤਾਰ ਜਿਹੀਆਂ ਮੁਲਾਕਾਤਾਂ ਤੁਹਾਡੇ ਰੂਬਰੂ ਕਰਦੇ ਰਵਾਂਗੇ। ਗੁਰਪ੍ਰੀਤ ਸਿੰਘ ਜੀ, ਜਿਹੜੀ ਸੁਲਤਾਨਪੁਰ ਲੋਧੀ ਵਾਲੀ ਘਟਨਾ ਗਈ, ਉਸ ਨੂੰ ਪੂਰੀ ਘਟਨਾ ਨੂੰ ਕਿਵੇਂ ਦੇਖਦੇ ਹੋ? ਕਿ ਉਸ ਦਾ ਜਿਹੜਾ ਨੈਰੇਟਿਵ ਸੀ ਸਿਰਜਿਆ ਗਿਆ ਸੀ, ਉਸ ਦੇ ਵਿੱਚ ਜੋ ਦੋ ਦਲਾਂ ਦੀ ਟਕਰਾਅ ਸੀਗਾ, ਉਸ ਸਥਿਤੀ ਨੂੰ ਕਿਵੇਂ ਐਨਾਲਾਈਜ਼ ਕਰੋਗੇ? ਜਿਹੜਾ ਪਿਛਲੇ ਇਤਿਹਾਸ ਦੇ ਵਿੱਚ ਜਦੋਂ ਆਪਣੀਆਂ 12 ਮਿਸਲਾਂ ਸੀਗੀਆਂ, ਤਕਰੀਬਨ ਬਹੁਤ ਮਿਸਲਾਂ ਆਪਸ ਵਿੱਚ ਵੀ ਉਲਝ ਵੀ ਜਾਂਦੀਆਂ ਸੀ, ਜਗ੍ਹਾਵਾਂ ਨੂੰ ਲੈ ਕੇ ਜਾਂ ਆਪਦੇ ਏਰੀਏ ਨੂੰ ਲੈ ਕੇ ਵੀ ਸਾਡਾ ਕਿੱਥੋਂ ਤੱਕ ਕਬਜ਼ਾ, ਪਰ ਉਹਦੇ 'ਚ ਬਾਬਰ ਕੇ ਨਹੀਂ ਆਉਂਦੇ ਸੀ। ਆਪ ਅਸੀਂ ਨਿਹੰਗ ਸਿੰਘ ਹੋ ਕੇ ਅਸੀਂ ਕਿਸੇ ਨਿਹੰਗ ਜਿਹੜਾ ਬੁੱਢੇ ਦਲ ਦਾ ਮੁਖੀ ਹੋਵੇ, ਸਾਡੀ ਕੋਈ ਔਕਾਤ ਨਹੀਂ ਉਹਨੂੰ ਮਾੜਾ ਚੰਗਾ ਬੋਲੀਏ। ਪਹਿਲਾਂ ਨਿਹੰਗ ਸਿੰਘਾਂ ਨੂੰ ਕੁੱਟਿਆ ਗਿਆ, ਘੋੜੇ ਸ਼ਹੀਦ ਕੀਤੇ ਗਏ, ਤੇ ਜਿਹੜਾ ਉੱਥੇ ਪੁਲਿਸ ਦੇ ਪਰਚਾ ਕੌਣ ਕਰੂਗਾ? ਪੂਰਾ ਜਿਹੜਾ ਮਾਮਲਾ ਸੀਗਾ, ਜਿਵੇਂ ਦੋ ਦਲਾਂ ਦੇ ਟਕਰਾਅ ਦੇ ਵਿੱਚ ਪੁਲਿਸ ਦਾ ਆ ਜਾਣਾ, ਪੁਲਿਸ ਦਾ ਦਖਲ ਅੰਦਾਜ਼ੀ ਦੇ ਦੇਣੀ, ਤੇ ਉਹ ਟਕਰਾਅ ਪੁਲਿਸ ਨੇ ਪੈਦਾ ਕੀਤਾ ਗਾ, ਜਾਣ ਬੁੱਝ ਕੇ ਕੀਤਾ ਗਿਆ। ਮਾਨ ਸਿੰਘ ਜਿਹੜੇ ਬਾਬਾ ਮਾਨ ਸਿੰਘ ਸੀ, ਉਹਨਾਂ ਦੇ ਵੱਲੋਂ ਬਲਵੀਰ ਸਿੰਘ ਦੇ ਜਿਹੜੇ ਕਿ ਦੋ ਸਿੰਘ ਸੀ, ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਜਦੋਂ ਦੂਜੇ ਵਿਰੋਧੀ ਧਿਰ ਦਾ ਬੰਨ ਲਿਆ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਬੰਨਿਆ ਹੋਊਗਾ, ਜਿਹੜਾ ਪੁਲਿਸ ਨੇ ਸਾਨੂੰ ਇਹ ਸਰਕੂਲੇਟ ਕਰਨਾ, ਹੋਰ ਉਹਨੂੰ ਕੋਈ ਬਹੁਤਾ ਮਾਰਿਆ ਜਾਂ ਕੁਛ ਕੀਤਾ ਤਾਂ ਨਹੀਂ। ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਇੱਕ ਚਰਚਾ ਬਣੀ ਹੋਈ ਆ ਕਿ ਸੁਲਤਾਨਪੁਰ ਲੋਧੀ ਬੁੰਗਾ ਸਾਹਿਬ ਦੇ ਉੱਪਰ ਪੁਲਿਸ ਦੇ ਵੱਲੋਂ ਹਮਲਾ ਕੀਤਾ ਗਿਆ। ਦੋ ਦਲਾਂ ਦੀ ਲੜਾਈ ਦੇ ਵਿੱਚ ਪੁਲਿਸ ਦਾ ਕੀ ਕੰਮ ਸੀ? ਤਾਂ ਇਸ ਵਿਸ਼ੇ ਨੂੰ ਲੈ ਕੇ ਅਸੀਂ ਅੱਜ ਜਿਹੜੀ ਕਿ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਗੁਰਪ੍ਰੀਤ ਸਿੰਘ ਦਿਉਣਵਾਲਾ ਮੌਜੂਦ ਨੇ, ਨਿਹੰਗ ਸਿੰਘ ਨੇ। ਅਸੀਂ ਉਹਨਾਂ ਦੇ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ ਕਿ ਆਖਰ ਦਲਾਂ ਦੇ ਵਿੱਚ ਅਜਿਹੀ ਜਿਹੜੀ ਕਿ ਟਕਰਾਅ ਦੀ ਸਥਿਤੀ ਆ ਪਹਿਲਾਂ ਵੀ ਹੁੰਦੀ ਰਹੀ ਹੈ ਜਾਂ ਇਹ ਪਹਿਲੀ ਵਾਰ ਹੋਇਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਪ੍ਰੀਤ ਸਿੰਘ ਜੀ, ਜਿਹੜੀ ਸੁਲਤਾਨਪੁਰ ਲੋਧੀ ਵਾਲੀ ਘਟਨਾ ਗਈ, ਉਸ ਨੂੰ ਪੂਰੀ ਘਟਨਾ ਨੂੰ ਕਿਵੇਂ ਦੇਖਦੇ ਹੋ? ਕਿ ਉਸ ਦਾ ਜਿਹੜਾ ਨੈਰੇਟਿਵ ਸੀ ਸਿਰਜਿਆ ਗਿਆ ਸੀ, ਉਸ ਦੇ ਵਿੱਚ ਜੋ ਦੋ ਦਲਾਂ ਦੀ ਟਕਰਾਅ ਸੀਗਾ, ਉਸ ਸਥਿਤੀ ਨੂੰ ਕਿਵੇਂ ਐਨਾਲਾਈਜ਼ ਕਰੋਗੇ?
ਦੇਖੋ ਸਤਿਗੁਰ ਸੱਚੇ ਪਾਤਸ਼ਾਹ ਦੀ ਜਿਹੜੀ ਸਾਜੀ ਨਵਾਜੀ ਕੌਮ ਆ ਨਾ, ਜੇ ਅਸੀਂ ਪਿਛਲੇ ਇਤਿਹਾਸ ਦੇ ਮੁਤਾਬਕ ਵੀ ਚੱਲ ਪਗੇ, ਜਿਹੜਾ ਪਿਛਲੇ ਇਤਿਹਾਸ ਦੇ ਵਿੱਚ ਜਦੋਂ ਆਪਣੀਆਂ 12 ਮਿਸਲਾਂ ਸੀਗੀਆਂ, ਤਕਰੀਬਨ ਬਹੁਤ ਮਿਸਲਾਂ ਆਪਸ ਵਿੱਚ ਵੀ ਉਲਝ ਵੀ ਜਾਂਦੀਆਂ ਸੀ, ਜਗ੍ਹਾਵਾਂ ਨੂੰ ਲੈ ਕੇ ਜਾਂ ਆਪਦੇ ਏਰੀਏ ਨੂੰ ਲੈ ਕੇ ਵੀ ਸਾਡਾ ਕਿੱਥੋਂ ਤੱਕ ਕਬਜ਼ਾ, ਬਥੇਰਾ ਵਾਧਾ ਘਾਟਾ ਹੁੰਦਾ ਰਿਹਾ, ਪਰ ਉਹਦੇ ਚ ਬਾਬਰ ਕੇ ਨਹੀਂ ਆਉਂਦੇ ਸੀ। ਉਹਨਾਂ ਦਾ ਆਪਦਾ ਸੀ, ਸਮਝੌਤਾ ਵੀ ਪੰਥਕ ਤੌਰ ਤੇ ਹੁੰਦਾ ਸੀ, ਜੇ ਲੜਾਈ ਦਾ ਹੁੰਦਾ ਸੀ ਸੀਨ ਉਹ ਵੀ ਪੰਥਕ ਤੌਰ ਤੇ ਆਪਸ ਵਿੱਚ ਨਿਬੜਦੇ। ਜਿਹੜੀ ਹੁਣ ਇਹ ਜਗ੍ਹਾ ਦੀ ਗੱਲ ਆ, ਸਰਦਾਰ ਨਵਾਬ ਕਪੂਰ ਸਿੰਘ ਜੀ ਦਾ ਉਹ ਸਥਾਨ ਹੈ ਜੀ। ਸਾਡੇ 'ਚ ਇੱਕ ਵੱਡਾ ਪਾੜਾ ਇਹ ਗੱਲ ਦਾ ਪੈ ਗਿਆ ਵੀ ਬੁੱਢਾ ਦਲ ਇੱਕ ਹੀ ਆ, ਧਰਨਾ ਦਲ ਇੱਕ ਹੀ ਆ, ਵਿਧੀ ਚੰਦਗੇ ਇੱਕ ਹੀ ਆ, ਪਰ ਜਿਹੜਾ ਬੁੱਢਾ ਦਲ ਦਾ ਕਨਸੈਪਟ ਬਾਬਾ ਸੰਤਾ ਸਿੰਘ ਜੀ ਤੋਂ ਥੋੜਾ ਜਿਹਾ ਪੰਥ ਦੇ ਵਿੱਚ ਚੇਂਜ ਹੋ ਗਿਆ। ਉਹਦੇ ਚੋਂ ਹਜੂਰ ਸਾਹਿਬ ਵਾਲੇ ਬਾਬਾ ਪ੍ਰੇਮ ਸਿੰਘ ਜੀ ਤੋਂ ਬਾਅਦ ਬਾਬਾ ਮਾਨ ਸਿੰਘ ਜੀ ਹੈਗੇ ਆ, ਉਹਨਾਂ ਕੋਲੇ ਅਦਾਲਤੀ ਸਟੇ ਹੈਗੇ ਆ, ਅਦਾਲਤ ਦੇ ਵੱਲੋਂ ਉਹਨਾਂ ਨੇ ਲਿਆ ਵਿਆ ਵੀ ਅਸੀਂ ਸਾਰਾ ਕੁਝ ਵੀ ਇੱਥੇ ਸਾਡਾ ਪ੍ਰਬੰਧ ਚੱਲਦਾ ਸੀ ਸਾਰਾ ਕੁਝ। ਵੇਖੋ ਬਾਬਾ ਬਲਵੀਰ ਸਿੰਘ ਜੀ ਵੀ ਪੰਥ ਦੀ ਮਹਾਨ ਹਸਤੀ ਆ, ਜਿਨ੍ਹਾਂ ਨੂੰ ਰਤਨ ਪੁਰਸਕਾਰ ਸਭ ਕੁਝ ਮਿਲੇ ਹੋਏ ਆ। ਅਸੀਂ ਨਿਹੰਗ ਸਿੰਘ ਹੋ ਕੇ ਅਸੀਂ ਕਿਸੇ ਨਿਹੰਗ ਜਿਹੜਾ ਬੁੱਢੇ ਦਲ ਦਾ ਮੁਖੀ ਹੋਵੇ, ਸਾਡੀ ਕੋਈ ਔਕਾਤ ਨਹੀਂ ਉਹਨੂੰ ਮਾੜਾ ਚੰਗਾ ਬੋਲ ਗਏ, ਪਰ ਪੰਥ ਦੇ ਵਿੱਚ ਜਿਹੜਾ ਵਿਚਰ ਕੇ ਜਿਹੜੀ ਇੱਜ਼ਤ ਦੀ ਜਾਂ ਬਾਦਸ਼ਾਹਤ ਦੀ ਗੱਲ ਆ, ਜੇ ਬਾਬਾ ਬਹਾਦਰ ਸਿੰਘ ਮਰਿਆ ਉਹਨਾਂ ਨੂੰ ਗੋਲੀ ਮਾਰੀ ਗਈ ਆ, ਪਰਿਵਾਰ ਦੇ ਇਹਨਾਂ ਦੇ ਵੀ ਬਹੁਤ ਸਿੰਘ ਮਰੇ ਆ, ਉੱਥੇ ਪੁਲਿਸ ਵੀ ਮਰੀ ਆ। ਜਿਹੜਾ ਵਾਅਦਾ ਕਰਨਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਆ ਰਿਹਾ ਹੋਵੇ, ਇਹਨਾਂ ਨੇ ਜਾ ਕੇ ਅਥਰੂ ਗੈਸ ਦੇ ਗੋਲੇ ਘਰਾਂ ਤੇ ਸਿੱਟਨੇ ਹੋਣ, ਪਹਿਲਾਂ ਨਿਹੰਗ ਸਿੰਘਾਂ ਨੂੰ ਕੁੱਟਿਆ ਗਿਆ, ਘੋੜੇ ਸ਼ਹੀਦ ਕੀਤੇ ਗਏ, ਤੇ ਜਿਹੜਾ ਉੱਥੇ ਪੁਲਿਸ ਦੇ ਪਰਚਾ ਕੌਣ ਕਰੂਗਾ? ਜਿਹੜੇ ਨਿਹੰਗ ਸਿੰਘਾਂ ਤੇ ਤਾਂ ਪਰਚਾ ਹੋ ਗਿਆ, ਤੇ ਜਿਹੜੇ ਪੁਲਿਸ ਨੇ ਬੰਦੇ ਮਾਰਤੇ ਜਾਂ ਘੋੜਾ ਮਾਰਤਾ, ਫਿਰ ਉਹਨਾਂ ਦੀ ਜਵਾਬਦਾਰੀ ਕੌਣ ਦੇਊਗਾ? ਪੁਲਿਸ ਤਾਂ ਸਾਰੀ ਨਿਕਲ ਗਈ ਆਪਦੀ। ਠੀਕ ਹੈ, ਜਿਹੜਾ ਦੂਜਾ ਸਾਨੂੰ ਦੁੱਖ ਆ, ਸਾਡੇ ਮਾਰਨੇ ਤਾਂ ਸਾਡੇ ਪੰਜਾਬ ਦੇ ਹੀ ਬੰਦੇ ਆ, ਜਿਹੜੇ ਉੱਤੇ ਏਜੰਸੀਆਂ ਦੇ ਵੱਡੇ ਬੰਦੇ ਬੈਠੇ ਆ ਜਾਂ ਜਿਹੜੇ ਕੋਈ ਵੱਡੇ ਅਹੁਦਿਆਂ ਤੇ ਬੈਠੇ ਆ, ਉਹਨਾਂ ਨੇ ਆਰਡਰ ਦੇਣੇ ਆ। ਜਿਹੜੇ ਥੱਲੜੇ ਪੱਧਰ ਤੇ ਆ ਸਾਡੇ ਬੱਚੇ ਜਿਹੜੇ ਪੁਲਿਸ ਦੇ ਵਿੱਚ ਭਰਤੀ ਹੋਏ ਵੇ ਆ ਜਾਂ ਕਿਸੇ ਵੀ CRPF ਆ ਜਾਂ ਫੌਜ ਦੇ ਵਿੱਚ ਆ, ਉਹਨਾਂ ਨੂੰ ਸਾਨੂੰ ਕਹਿੰਦੇ ਆ ਵੀ ਇਹ ਤਿਰੰਗੇ ਦੇ ਅਪਮਾਨ ਕਰਦੇ ਆ ਜਾਂ ਕਰਦੇ ਆ। ਸਭ ਤੋਂ ਵੱਧ ਪੰਜਾਬ ਦੇ ਪੁੱਤ ਤਿਰੰਗਿਆਂ 'ਚ ਲਵੇਟ ਕੇ ਆਉਂਦੇ ਆ, ਤੇ ਜੇ ਅਸੀਂ ਆਪਦੇ ਖਾਲਸੇ ਪੰਥ ਦੀ ਉਹ ਆਜ਼ਾਦੀ ਦੀ ਧੈ ਰਾਸਤੇ ਗੱਲ ਕਰਦੇ ਆ ਤੇ ਅਸੀਂ ਅੱਤਵਾਦੀ ਹੋ ਜਾਂਦੇ ਆ, ਵੱਖਵਾਦੀ ਹੋ ਜਾਂਦੇ ਆ। ਇਹ ਚੀਜ਼ ਨੂੰ ਸਾਡੀ ਕੌਮ ਨੂੰ ਸਮਝਣਾ ਪਊਗਾ। ਤੇ ਜਿਹੜਾ ਇਹ ਦਫਾੜ ਆ, ਵੇਖੋ ਹੁਣ ਜਿਹੜਾ ਬਾਬਰ ਕਿਆਵਲੀ ਹੋ ਕੇ ਚੱਲਦਾ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਪੰਥ ਨੂੰ ਸਾਰੀ ਗੱਲ ਦਾ ਪਤਾ, ਤੇ ਜਿਹੜਾ ਪੰਥਕ ਹੋ ਕੇ ਚੱਲਦਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਨੂੰ ਵੀ ਪੰਥ 'ਚ ਨਿਖਾਰ ਦੇਣਾ। ਪੂਰਾ ਜਿਹੜਾ ਮਾਮਲਾ ਸੀਗਾ, ਜਿਵੇਂ ਦੋ ਦਲਾਂ ਦੇ ਟਕਰਾਅ ਦੇ ਵਿੱਚ ਪੁਲਿਸ ਦਾ ਆ ਜਾਣਾ, ਪੁਲਿਸ ਦਾ ਦਖਲ ਅੰਦਾਜ਼ੀ ਦੇ ਦੇਣੀ, ਉਸ ਨੂੰ ਕਿੰਨਾ ਕੁ ਜਾਇਜ਼ ਮੰਨਦੇ? ਦੇਖੋ ਜੀ, ਉਹ ਜੇ ਉਹਨਾਂ ਦੀ ਪਾਵਰ ਹੈਗੀ ਆ, ਪਾਵਰ ਵਾਕਈ ਹੈਗੀ ਆ, ਕਿਉਂਕਿ ਉਹਨਾਂ ਕੋਲੇ ਧੌਂਸੇ ਨਗਾਰੇ ਸਾਰਾ ਕੁਝ ਬੁੱਢੇ ਦਲ ਦੀ ਪਾਵਰ ਆ ਉਹਨਾਂ ਕੋਲੇ। ਜਿਵੇਂ ਇੱਥੇ ਵੀ ਜ਼ਮੀਨਾਂ ਜਾਇਦਾਦਾਂ ਉਹਨਾਂ ਦੀ ਹੁਣ ਵੱਡੇ ਪੱਧਰ ਤੇ ਮੁੱਖ ਮੰਤਰੀ ਸਾਹਿਬ ਦੇ ਵਿਆਹ ਤੇ ਵੀ ਗਏ, ਸਾਰਾ ਕੁਝ ਪਹੁੰਚੇ ਆ ਸਭ ਕੁਝ। ਤੇ ਜੇ ਉਹਨਾਂ ਦੀ ਆਪਸੀ ਸਹਿਮਤੀ ਹੈਗੀ ਆ ਤੇ ਉੱਤੋਂ ਫੋਨ ਜਾਂਦੇ ਆ ਵੀ ਜਾ ਕੇ ਉਹਨਾਂ ਨੂੰ ਨਿਹੰਗ ਸਿੰਘਾਂ ਨੂੰ ਭਾਵੇਂ ਕੁੱਟ ਕੇ ਕੱਢੋ, ਭਾਵੇਂ ਕਿਵੇਂ ਕੱਢੋ, ਤੇ ਖਾਲੀ ਕਰਾਈ ਜਾਵੇ ਜਗ੍ਹਾ, ਹੈਨਾ। ਤੇ ਉਹ ਟਕਰਾਅ ਪੁਲਿਸ ਨੇ ਪੈਦਾ ਕੀਤਾ ਗਾ, ਜਾਣ ਬੁੱਝ ਕੇ ਕੀਤਾ ਗਿਆ। ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਤੋਂ ਐਨ ਮੌਕੇ ਤੋਂ ਪਹਿਲਾਂ ਜੇ ਇਹੀ ਗੱਲ ਕਰਨੀ ਸੀ ਤੇ ਉਹਨਾਂ ਨਾਲ ਪਹਿਲਾਂ ਵੀ ਜਾ ਕੇ ਹੋ ਸਕਦੀ ਸੀ। ਜੇ ਬਾਅਦ ਚੋਂ ਅਫਸਰ ਸਾਹਿਬਾਨ ਬੈਠ ਕੇ ਉੱਥੇ ਗੱਲ ਕਰਦੇ ਆ ਬਾਬਾ ਮਾਨ ਸਿੰਘ ਜੀ ਨਾਲ ਜਾਂ ਜਥੇਬੰਦੀ ਦੇ ਹੋਰ ਸਿੰਘਾਂ ਨਾਲ, ਤੇ ਜੇ ਉਹ ਉਦੋਂ ਛੱਡ ਸਕਦੇ ਆ ਤੇ ਉਹ ਪਹਿਲਾਂ ਵੀ ਜੇ ਪਿਆਰ ਨਾਲ ਕਹਿੰਦੇ ਤੇ ਉਹ ਪਹਿਲਾਂ ਵੀ ਜਾ ਸਕਦੇ ਸੀਗੇ। ਇਹ ਗੱਲਾਂ ਵੀ ਸਾਹਮਣੇ ਆਈਆਂ ਨੇ ਉਸ ਪੂਰੀ ਵੀਡੀਓ ਜਿਹੜੀਆਂ ਵਾਇਰਲ ਹੋਈਆਂ ਨੇ ਕਿ ਮਾਨ ਸਿੰਘ, ਜਿਹੜੇ ਬਾਬਾ ਮਾਨ ਸਿੰਘ ਸੀ, ਉਹਨਾਂ ਦੇ ਵੱਲੋਂ ਬਲਵੀਰ ਸਿੰਘ ਦੇ ਜਿਹੜੇ ਕਿ ਦੋ ਸਿੰਘ ਸੀ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਹਾਂਜੀ, ਇਹ ਵੀਡੀਓ ਵੇਖੀ ਆ। ਹਾਂਜੀ ਬਿਲਕੁਲ, ਉੱਥੇ ਉਹ ਪੁਲਿਸ ਵੀ ਬੈਠੀ ਆ ਮੇਰੇ ਹਿਸਾਬ ਨਾਲ, ਤੇ ਉਹ ਪਿੱਛੇ ਆ ਜਿਹੜਾ ਵੀ ਨਿਹੰਗ ਸਿੰਘ ਫੌਜ ਹੀ ਆ ਜਿਹਨੂੰ ਬੰਨਿਆ ਵਿਆ, ਤੇ ਉਹ ਬੁੱਢੇ ਦਲ ਦਾ ਬਾਬਾ ਬਲਵੀਰ ਸਿੰਘ ਦੇ ਸਿੰਘ ਹੋਣਗੇ, ਉਹਨਾਂ ਨੇ ਬੰਨ ਲਏ। ਕਿਉਂਕਿ ਲੜਾਈ ਜਦੋਂ ਦਲ ਪੰਥ ਦੀ ਲੜਾਈ ਤਾਂ ਚੱਲੀ ਜਾਂਦੀ ਹੈ ਨਾ, ਜਦੋਂ ਦੂਜੇ ਵਿਰੋਧੀ ਧਿਰ ਦਾ ਬੰਨ ਲਿਆ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਬੰਨਿਆ ਹੋਊਗਾ। ਜਿਹੜਾ ਪੁਲਿਸ ਨੇ ਸਾਨੂੰ ਇਹ ਸਰਕੂਲੇਟ ਕਰਨਾ, ਹੋਰ ਉਹਨੂੰ ਕੋਈ ਬਹੁਤਾ ਮਾਰਿਆ ਜਾਂ ਕੁਛ ਕੀਤਾ ਤਾਂ ਨਹੀਂ। ਉਹਨੂੰ ਇੱਕ ਗੱਲ ਵੀ ਸਾਡੀ ਇਸ ਗੱਲ ਤੇ ਕਬਜ਼ਾ ਹੋ ਗਿਆ, ਅਸੀਂ ਇੱਥੇ ਆ ਗਏ ਆ, ਉਹਨਾਂ ਨੇ ਉਹਨਾਂ ਨੂੰ ਦਿਖਾਤਾ। ਜਿਹੜੀ ਬੰਦੇ ਛੱਡਣ ਦੀ ਗੱਲ ਹੋਈ, ਜਿਹੜਾ ਖਾਲਸਾ ਪੰਥ ਹੈ, ਇਹਦੀਆਂ ਰਵਾਇਤਾਂ ਰਹੀਆਂ, ਸੰਗਲ ਲਾ ਕੇ ਬੰਦਿਆਂ ਨੂੰ ਬੰਨ੍ਹਦੇ ਰਹੇ ਆ। ਸਾਡੀਆਂ ਉਹ ਆਜ਼ਾਦੀਆਂ ਸੀ, ਅਸੀਂ ਆਪਦੀਆਂ ਆਜ਼ਾਦੀਆਂ 'ਚ ਜਿਉਏ ਆ। ਤੇ ਜੇ ਮਾਨ ਸਿੰਘ ਜੀ ਨੇ ਸਾਫ਼ ਗੱਲ ਆਖੀ ਹੈ, ਜੇ ਪੱਤਰਕਾਰ ਉਹਨਾਂ ਨੂੰ ਪੁੱਛਦਾ ਵੀ ਤੁਹਾਡੇ ਕੋਲੇ ਹਥਿਆਰ ਸੀਗੇ, ਉਹ ਕਹਿੰਦੇ ਬਿਲਕੁਲ ਸੀਗੇ।
ਹੋਰ ਅਸੀਂ ਐਵੇਂ ਤਾਂ ਨਹੀਂ ਬੈਠੇ। ਜੇ ਕੋਈ ਆਊਗਾ ਤੇ ਅਸੀਂ ਹਥਿਆਰ ਤੁਹਾਡੇ ਤੋਂ ਹੀ ਲਏ ਵੇ ਆ, ਸਾਨੂੰ ਕਿਹੜਾ ਕੋਈ ਬਾਹਰੋਂ AK-47 ਆਉਂਦੀਆਂ, ਇਹਨਾਂ ਦੇ ਹੀ ਦਿੱਤੇ ਵੇ ਆ ਜਿਹੜੇ ਲਾਇਸੈਂਸੀ ਹਥਿਆਰ ਨਾਰਮਲ। ਤੇ ਜੇ ਕੋਈ ਚੜ ਕੇ ਆ ਕੇ ਅਖੰਡ ਪਾਠ ਸਾਹਿਬ ਚੱਲਦੇ ਤੋਂ ਤੇ ਜੇ ਉੱਥੇ ਅਥਰੂ ਗਏ ਦੇ ਗੋਲੇ ਸਿੱਟੂਗਾ, ਗੋਲੀਆਂ ਚਲਾਉਣਗੇ, ਫਿਰ ਜਵਾਬ ਤਾਂ ਬਈ ਸਿੰਘ ਦੇਣਗੇ, ਕਿਸੇ ਦੇ ਵੀ ਚੂੜੀਆਂ ਨਹੀਂ ਪਾਈਆਂ। ਠੀਕ ਆ, ਸਮੇਂ ਦੇ ਮੁਤਾਬਕ ਅੱਜ ਪੰਥਕ ਧਿਰਾਂ ਦੇ ਵਿੱਚ ਇਹ ਟਕਰਾਅ ਸਾਡੇ ਲਈ ਮਾੜਾ। ਸਾਡੀਆਂ ਜਿਹੜੀਆਂ ਅਸਲ ਜਿਹੜੀ ਅਸੀਂ ਗੱਲ ਤੇ ਪਹੁੰਚਣਾ ਜਾਂ ਸਾਡੀ ਕੌਮ ਨੂੰ ਲੋੜ ਆ, ਨੌਜਵਾਨੀ ਨੂੰ ਸੇਧ ਲੈਣ ਦੀ ਲੋੜ ਆ, ਤੇ ਉੱਥੇ ਸਾਨੂੰ ਪਹੁੰਚਣ ਵਾਸਤੇ ਇਹ ਚੀਜ਼ਾਂ ਖਰਾਬ ਹੀ ਕਰਦੀਆਂ। ਇਹ ਸਾਡੇ ਰਾਹ ਦੇ ਰੋੜੇ ਬਣੇ ਹੋਏ ਆ। ਤੁਹਾਨੂੰ ਨਹੀਂ ਲੱਗਦਾ ਵੀ ਕੌਮ ਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ? ਜੋ ਗੱਲਾਂ ਦੀਪ ਸਿੱਧੂ ਜਾਂ ਜੋ ਗੱਲਾਂ ਪੰਜਾਬ ਦੇ ਉਹ ਸ਼ਖਸੀਅਤਾਂ ਕਰਦੀਆਂ ਰਹੀਆਂ ਜਿਹੜੀਆਂ ਇਸ ਦੁਨੀਆ ਦੇ ਵਿੱਚ ਨਹੀਂ ਹੈਗੀਆਂ। ਵੇਖੋ ਜੀ, ਜਿਹੜੀ ਦੀਪ ਸਿੱਧੂ ਵੀਰ ਦੀ ਗੱਲ ਆ ਬਿਲਕੁਲ ਵਾਜਬ ਤੇ ਸਾਫ਼ ਤੇ ਸਪਸ਼ਟ ਗੱਲ ਉਹ ਬੰਦੇ ਨੇ ਪੰਥ ਦੀ ਜਿਹੜੀਆਂ ਗੱਲਾਂ ਸਾਡੇ ਬਾਬੇ ਸਾਡੇ ਪ੍ਰਚਾਰਕ ਨਹੀਂ ਸਾਨੂੰ ਕਹਿ ਸਕੇ, ਉਹ ਗੱਲਾਂ ਬਾਈ ਦੀਪ ਸਿੱਧੂ ਨੇ ਕਹਿਤੀਆਂ, ਇਹਦੇ 'ਚ ਕੋਈ ਸ਼ੱਕ ਨਹੀਂ। ਜਿਹੜਾ ਸਿਰ ਜੋੜ ਕੇ ਬੈਠਣ ਦੀ ਗੱਲ ਆ, ਅਸੀਂ ਵਿਰੋਧੀ ਧਿਰਾਂ ਬਾਦਲ ਕੇ ਅੱਜ ਸਾਰੀ ਸਿੱਖ ਸੰਗਤ SGPC ਦੀ ਵਿਰੋਧੀ ਧਿਰ ਹੈ, ਸਿੱਖ ਸੰਗਤ ਜ਼ਿਆਦਾਤਰ। ਤੇ ਜਿਹੜੇ ਉਹ ਆ ਉਹ ਨਿੱਕੇ ਨਿੱਕੇ ਜਿਵੇਂ ਭਾਈ ਰਣਜੀਤ ਸਿੰਘ ਜੀ ਹੋ ਗਏ, ਜਿਹੜਾ ਉਹਨਾਂ ਦਾ ਅਕਾਲੀ ਲਹਿਰ ਵੱਲੋਂ ਜਥੇਬੰਦੀ ਦਾ ਚੱਲਦਾ, ਜਾਂ ਹੋਰ ਜਥੇਬੰਦੀਆਂ ਜਿੰਨੀਆਂ ਵੀ ਖੜੀਆਂ ਆਈਆਂ ਉੱਥੇ ਵੀ ਅੱਡੋ ਅੱਡਾ ਭਾਈ ਹਨਾ, ਜਿੰਨੇ ਵੀ ਸਿੰਘ ਹੈਗੇ ਜਾਂ ਜਥੇਬੰਦੀਆਂ, ਉਹਨਾਂ ਨੇ ਕੀ ਕੀਤੇ ਵੀ ਆਪਸ ਵਿੱਚ ਸਿਰ ਜੋੜ ਕੇ, ਹੁਣ ਜਿਵੇਂ ਉਹਨਾਂ ਨੇ ਉਦਣ ਬਿਆਨ 'ਚ ਕਹਿਤਾ ਭਾਈ ਰਣਜੀਤ ਸਿੰਘ ਜੀ ਨੇ ਵੀ ਅਸੀਂ ਸਿਮਰਜੀਤ ਮਾਨ ਤੇ ਵਡਾਲੇ ਨਾਲ ਤਾਂ ਬਿਲਕੁਲ ਹੀ ਨਹੀਂ ਬਹਿਣਾ, ਗੱਲ ਹੀ ਮੁਕਾਤੀ। ਜੇ ਅਸੀਂ ਬੈਠਾਂਗੇ ਨਾ ਤੇ ਫੇਰ ਤਾਂ ਬਾਦਲ ਧਿਰਾਂ ਦਾ ਤਾਂ ਪਿੰਡਾਂ ਤਾਈਂ ਕਬਜ਼ਾ, ਪਿੰਡਾਂ ਤਾਈਂ ਉਹਨਾਂ ਦੀ ਸਾਰੀ ਸੈਟਿੰਗ ਹੈਗੀ ਆ, ਉਹਨਾਂ ਦਾ ਉਹ ਜਿਹੜਾ ਨੈਟਵਰਕ ਹੈਗਾ। ਤੇ ਜੇ ਅੱਜ ਵੀ ਹੋਵੇ ਕੋਈ ਉਹਨਾਂ ਦੀ ਚੋਣ ਸ਼ੁਰੂ ਹੋ ਜੇ ਤੇ SGPC ਬਾਦਲਾਂ ਦੇ ਹੱਥ 'ਚ ਹੀ ਦੁਬਾਰਾ ਆਉਣੀ ਆ। ਬਾਦਲ ਕਿਆਂ ਨੂੰ ਸਿੱਖ ਨਹੀਂ ਮੰਨਦੇ? ਬਾਦਲ ਕਿਆਂ ਨੂੰ ਬਿਲਕੁਲ ਮੰਨਦੇ ਆ। ਮੈਂ ਇਹ ਗੱਲ ਚਾਹੁੰਦਾ ਵੀ ਜੇ ਅਸੀਂ ਬਦਲਾਅ ਦੀ ਗੱਲ ਕਰਦੇ ਆ, ਵੀ ਜਿਵੇਂ ਅਸੀਂ ਕਾਂਗਰਸ ਅਕਾਲੀ ਮਾੜੇ ਕਹਿ ਕੇ ਤੇ ਅਸੀਂ ਇਹ ਚੀਜ਼ ਲੈ ਕੇ ਆਏ ਆ ਸਾਹਮਣੇ ਵੀ ਆ, ਤੇ ਹੁਣ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਬਦਲਾਅ ਵਾਲਾ ਵੀ ਸਾਡਾ ਸਿਰਾ ਲਾਤਾ। ਤੇ ਜੇ ਅਸੀਂ ਹੁਣ SGPC 'ਚ ਬਦਲਾਅ ਚਾਹੁੰਦੇ ਆ ਤੇ ਅਸੀਂ ਇਹਨਾਂ ਵਾਲਾ ਬਦਲਾਅ ਨਹੀਂ ਚਾਹੁੰਦੇਗੇ। ਉੱਥੇ ਜੇ ਹਜੇ ਬਾਦਲ ਕਹਿੰਦੇ ਤਾਂ ਪੰਥ ਦੀ ਕੋਈ ਕਸਰ ਛੱਡਤੀ ਹੋਊਗੀ, ਤੇ ਜਿਹੜੇ ਇਹ ਹੋਣਗੇ ਤੇ ਇਹਨਾਂ ਨੇ ਕਸਰ ਨਹੀਂ ਕੋਈ ਰਹਿਣ ਦੇਣੀ। ਤੇ ਜਵੇਂ ਨਾ ਆਪਾਂ ਚੋਪੜੇ ਜਾਈਏ, ਉਦੋਂ ਮੈਂ ਚੰਗਾ ਵੀ ਜਿਹਦੇ ਨਾਲ ਹੱਥ ਜੁੜੇ ਮਾੜੇ ਹੀ ਸਾਨੂੰ ਚੰਗੇ ਆ। ਜੇ ਗਾਂ ਵਾਲੇ ਸਾਨੂੰ ਇਹੋ ਜਿਹੇ ਮਿਲਨੇ ਆ, ਅੱਜ ਮੁੱਖ ਮੰਤਰੀ ਦੇ ਪੱਗ ਜ਼ਰੂਰ ਬੰਨੀ ਆ ਪਰ ਥੱਲੇ ਕੁਛ ਨਹੀਂ ਗਾ ਉਹਦੇ। ਉੱਥੇ ਕੋਠੇ ਤੇ ਛਾਤੀ ਆ, ਥੱਲੇ ਨੀਆਂ ਹੈ ਨਹੀਂ, ਕਦੋਂ ਡਿੱਗ ਪੈਣੀ ਆ, ਦਾੜੀ ਮੁੱਛ ਨਹੀਂ, ਦਾਰੂ ਪੀਣੀ ਆ। ਘਰ ਦਾ ਕੋਈ ਘਰ ਨਹੀਂ ਚਲਾ ਸਕਦਾ ਜਿਹੜਾ ਕੋਈ ਦਾਰੂ ਪੀਂਦਾ ਹੋਵੇ, ਘਰ ਦਾ ਬੰਦਾ ਆਗੂ ਬੰਦਾ ਹੋਵੇ ਤੇ ਘਰ ਚਲਾ ਦੂ। ਅੱਜ ਜੇ ਸਾਨੂੰ ਸੇਧ ਅਸੀਂ ਲੈਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਦਿਲ ਵਿਸ਼ਾਲ ਹੋਣੇ ਚਾਹੀਦੇ ਆ, ਸੋਝੀ ਵੱਡੀ ਹੋਣੀ ਚਾਹੀਦੀ ਆ। ਸਾਰੇ ਬੰਦੇ ਉੱਥੇ ਸਿੱਖ ਜਿਹੜੇ SGPC 'ਚ ਕੰਮ ਕਰਦੇ ਹੋਣਗੇ ਜਾਂ ਦਰਬਾਰਾਂ 'ਚ ਸੇਵਾ ਕਰਦੇ ਆ, ਸਾਰੇ ਅਸਿੱਖ ਨਹੀਂਗੇ ਤੇ ਸਾਰੇ ਸਿੱਖ ਨਹੀਂਗੇ। ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਮੁੱਖ ਮੰਤਰੀ ਦਾਰੂ ਪੀਂਦੇ ਨੇ ਜਾਂ ਉਹਨਾਂ ਦੇ ਸਿਰ ਤੇ ਪੱਗ ਬੰਨੀ, ਉਹ ਪੰਜਾਬ ਦੀ ਗੱਲ ਨਹੀਂ ਕਰਦੇ? ਮੁੱਖ ਮੰਤਰੀ ਤਾਂ ਡੇਲੀ ਨਹੀਂ ਬਿਲਕੁਲ ਕਰਦੇ ਆ। ਵੇਖੋ, ਜੇ ਇੱਕ ਅਸੀਂ ਟੈਸ਼ਨ ਕਰਨਾ, ਹੁਣ ਜਿਵੇਂ ਆ ਖੜੇ ਆ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ, ਮੈਂ ਇੱਥੇ ਸਟੇਟਮੈਂਟ ਕੋਈ ਵੀ ਦੇ ਦਿੰਨਾ ਇੱਕ ਸਟੇਟਮੈਂਟ, ਪਰ ਮੈਂ ਉਹਦੇ ਤੇ ਲਾਗੂ ਨਹੀਂ ਕੁਝ ਵੀ ਕਰਦਾ ਜਾ ਕੇ ਕਹਿ ਮੈਂ ਤੁਹਾਨੂੰ ਦਿੰਨਾ। ਮੈਂ ਜਿਤਾਉਣ ਮੈਂ ਤੁਹਾਨੂੰ ਗੱਲਾਂ ਨਾਲ ਤਾਂ ਆਪਦੇ ਨਾਲ ਖਿੱਚ 'ਚ ਕਸ਼ਿਸ਼ ਪੈਦਾ ਕਰ ਲਈ। ਤੇ ਦੱਸੋ ਰਾਜਿਆਣਾ ਸਾਹਿਬ ਦਾ ਜਾਂ ਮੰਨ ਕੇ ਚਲੋ ਦਵਿੰਦਰਪਾਲ ਭੁੱਲਰ ਸਾਹਿਬ ਦਾ ਇਹਨਾਂ ਦੇ ਹੱਥ 'ਚ ਹੋਲਡ ਆ, ਸਟੇਟ ਲੈਵਲ ਤੇ ਕੇਜਰੀਵਾਲ ਨੇ ਸਾਈਨ ਕਰਨੇ, ਕਿਉਂ ਨਹੀਂ ਕਰਦਾ? ਉਹ ਤਾਂ ਕਹਿੰਦੇ LG ਦੇ ਹੱਥ 'ਚ ਫਾਈਲ ਆ। ਜਦੋਂ CM ਦਾ ਚਿਹਰਾ ਲਾਣੇ ਜਾਂਦੇ ਨੇ ਮੁੱਖ ਮੰਤਰੀ, ਉਦੋਂ ਸਪੈਸ਼ਲ ਇੰਟਰਵਿਊ ਹੁੰਦਾ ਉਹਨਾਂ ਦੇ ਨਾਲ, ਜਿਹੜਾ ਕਿ ਤੁਸੀਂ ਸਵਾਲ ਕੀਤਾ ਇਹੀ ਸਵਾਲ ਸੇਮ ਮੈਂ ਪੁੱਛਦਾ ਉਹਨਾਂ ਨੂੰ। ਉਹ ਕਹਿੰਦੇ LG ਸਾਨੂੰ ਕੰਮ ਨਹੀਂ ਕਰਨ ਦਿੰਦਾ ਬਾਈ ਜੀ, ਕਹਿੰਦੇ LG ਦੇ ਹੱਥ 'ਚ ਫਾਈਲ ਆ। ਵੇਖੋ, LG ਵਾਕਈ ਉੱਥੇ ਕਰਦਾ ਹੋ, LG ਨਾਲ ਇੱਥੇ ਵੀ ਰੌਲਾ ਚੱਲੀ ਜਾਂਦਾ। ਪੰਜਾਬ ਦਾ ਵੀ ਇਹੀ ਮਾਹੌਲ ਬਣਿਆ ਖੜਾ ਨਾ ਵੀ ਉਹ ਜਵਾਬਦੇਹੀ ਮੰਗਦਾ ਗਾ, ਚਿੱਠੀਆਂ ਪਾ ਦਿੰਦਾ ਵੀ ਸਾਨੂੰ ਜਵਾਬ ਦਿਓ, ਆ ਕੰਮ ਕਿੱਥੇ ਕੀਤਾ, ਕਿੰਨਾ ਕੀਤਾ। ਵੇਖੋ, ਟਕਰਾਅ ਜ਼ਰੂਰ ਹੈਗਾ ਪਰ ਉਹ ਸਿਰਫ ਟਕਰਾਅ ਸਾਨੂੰ ਉੱਤੇ ਉੱਤੇ ਵਿਖਾਇਆ ਜਾਂਦਾ, ਅੰਦਰ ਖਾਤੇ ਸਾਰੇ ਘਿਓ ਖਿਚੜੀ ਆ, ਕੋਈ ਕਿਸੇ ਤੋਂ ਪਾਸੇ ਨਹੀਂਗਾ। ਜੇ ਦੀਪ ਸਿੱਧੂ ਨੇ ਆਖਿਆ ਸੀ ਨਾ ਵੀ ਇਹ ਸੈਂਟਰ ਨਾਲ ਇੱਕ ਮਿਕ ਆ, ਜੇ ਅਸੀਂ ਅੰਮ੍ਰਿਤਪਾਲ ਨੂੰ ਫੜਾਉਣ ਵਾਸਤੇ 25 ਮਿਲਟਰੀਆਂ ਜਾ ਸਕਦੀਆਂ, 25 ਬਟਾਲੀਅਨਾਂ ਜਾ ਸਕਦੀਆਂ, ਤੇ ਜੇ ਅਸੀਂ ਆਹ ਰੋਕਣਾ ਹੋਵੇ ਨਸ਼ਾ ਜਾਂ ਹੋਰ ਕਾਰਜ ਵਾਸਤੇ, ਇਸ ਕਰਕੇ ਤਾਂ ਨਹੀਂ ਮੰਗਾਈਆਂ। ਉਹਨਾਂ ਨੂੰ ਸਾਡੇ ਤੋਂ ਡਰ ਲੱਗਣ ਲੱਗ ਪਿਆ ਵੀ ਇਹ ਨਸ਼ਾ ਬੰਦ ਨਾ ਕਰਾਉਣ, ਇਹ ਨਸ਼ੇ ਦੇ ਮੂਹਰੇ ਨਾ ਹੋਣ। ਜਿਹੜੀ ਉਹਨਾਂ ਨੇ ਗੱਲ ਕਰਨੀ ਉਹ ਤਾਂ ਕਹਿੰਦੇ ਵੀ ਤੁਸੀਂ ਖਾਓ ਤੇ ਮਰ ਜਾਓ। ਜੇ ਅਸੀਂ ਅੱਜ ਕੱਖਾਂ ਤੋਂ ਉੱਠ ਕੇ ਅੱਜ ਆਪਦੇ ਹੱਕ ਦੀ ਗੱਲ ਕਰਨ ਲੱਗ ਪਏ ਤੇ ਅਸੀਂ ਅੱਤਵਾਦੀ ਹੋ ਗਏ ਆ। ਤੇ ਜੇ ਕੱਲ ਦਾਰੂਆਂ ਪੀ ਕੇ ਨਾਲੀਆਂ 'ਚ ਬੀੜੀਆਂ ਪੀ ਕੇ ਡਿੱਗੇ ਪਏ ਸੀਗਾ ਤੇ ਸਾਨੂੰ ਕਿਸੇ ਨੇ ਨਹੀਂ ਪੁੱਛਿਆ ਸੀ, ਉਹ ਕਹਿੰਦੇ ਬਸ ਠੀਕ ਆ, ਫਿਰ ਕਰ ਲੋ ਗੱਲ, ਕੌਣ ਰੋਕਦਾ? ਕਰਦੇ ਆ
ਆ ਸ਼ਰੇਆਮ ਕਰਦੇ ਆ ਅਸੀਂ। ਸਾਨੂੰ ਇਸ ਮਤਲਬ ਤਾਂ ਹੀ ਲੈ ਕੇ ਜਾਇਆ ਜਾਂਦਾ ਵੀ ਅਗਲੇ ਸਾਨੂੰ ਇੱਥੋਂ, ਜਿਵੇਂ ਹੁਣ 19 ਤਰੀਕ ਨੂੰ ਜਾਣਾ ਸੀਗਾ, 18 19 ਦੋਵੇਂ ਦਿਨ ਮੇਰੇ ਘਰੇ ਪੁਲਿਸ ਬੈਠੀ ਰਹੀ, ਕਿਉਂ ਨਹੀਂ ਸਾਨੂੰ ਜਾਣ ਦਿੱਤਾ ਜਾਂਦਾ? ਕਿਹੜੀ ਗੱਲ ਦੀ ਸਾਡੀ ਕੋਈ ਤੋਪ ਬੀੜੀ ਆ ਵੀ ਜਿਹੜੀ ਅਸੀਂ ਚਲਾ ਦੇਣੀ ਆ? ਸਾਡੇ ਕੋਲੇ ਆਪਦੇ ਸ਼ਾਸਤਰ ਹੀ ਆ ਨਾ ਨਾਰਮਲ, ਜਿਹੜੇ ਸਾਡੇ ਰਵਾਇਤੀ ਆ, ਇਸ ਤੋਂ ਵੱਧ ਕੇ ਤਾਂ ਸਾਡੇ ਕੋਲੇ। ਤੇ ਜਿਹੜੀ ਆ ਜ਼ਬਾਨ ਮੱਚਦੇ ਤਾਂ ਇਸ ਗੱਲ ਤੋਂ ਆ ਵੀ ਜਿਹੜੀ ਆਜ਼ਾਦੀ ਦੀ ਗੱਲ ਤੇ ਉਸ ਅਕੀਦੇ ਦੀ ਗੱਲ, ਜਿਹੜੀ ਮਰਿਆਦਾ, ਜਿਹੜੇ ਮਰਿਆਦਾ ਪੁਰਸ਼ੋਤਮ ਲੋਕ ਆ ਅਸੀਂ, ਜਿਹੜਾ ਪੰਜਾਬ ਆ, ਪੰਥ ਆ, ਇਹ ਗੁਰਾਂ ਦੇ ਨਾਂ ਤੇ ਵਸਦਾ, ਕਿਸੇ ਹੋਰ ਦੇ ਨਾਂ ਤੇ ਨਹੀਂ ਵਸਦਾ। ਜ਼ਿੰਦਗੀ ਦੇ ਵਿੱਚ ਕੱਲਾ ਪੰਜਾਬ ਆ ਸਾਰੀ ਦੁਨੀਆ ਦੇ ਵਿੱਚ। ਜੇ ਇਲੂਮੀਨਾਤੀ ਉੱਠੀ ਆ ਤਾਂ ਵੈਸਟ ਚੋਂ ਉੱਠੀ ਆ, ਤੇ ਬਾਬੇ ਨਾਨਕ ਨੇ ਈਸਟ ਦੇ ਵਿੱਚੋਂ ਸਿੱਖੀ ਦਾ ਦੀਵਾ ਜਗਾਇਆ। ਜੇ ਉਹਨਾਂ ਨੇ ਹਨੇਰਾ ਤੋੜਿਆ ਨਾ, ਤੇ ਉਹਨਾਂ ਦੀਆਂ ਹਨੇਰਿਆਂ 'ਚ ਗੱਲਾਂ ਹੁੰਦੀਆਂ, ਤੇ ਬਾਬੇ ਨਾਨਕ ਨੇ ਚਾਨਣ ਕੀਤਾ, ਮਿੱਟੀ ਧੁੰਦ ਜਗ ਚਾਨਣ ਹੋਇਆ। ਤੇ ਜੇ ਸਾਡੇ ਅੰਦਰ ਚਾਨਣ ਹੈਗਾ ਤੇ ਸਾਨੂੰ ਉਹ ਗੱਲ ਹੱਕ ਸੱਚ ਦੀ ਕਰਨੀ ਪੈਣੀ ਆ। ਤੁਸੀਂ ਕਿਹਾ ਹੱਕ ਸੱਚ ਦੀ ਗੱਲ ਕਰਨੀ ਪੈਣੀ ਆ। ਹੱਕ ਸੱਚ ਦੀ ਗੱਲ ਕਰਨ ਤੋਂ ਰੋਕਦਾ ਕੌਣ ਆ? ਸਵਾਲ ਤਾਂ ਇਹੀ ਖੜਾ ਹੁੰਦਾ ਨਾ। ਜੇਕਰ ਏਜੰਸੀਆਂ ਰੋਕਦੀਆਂ, ਪੁਲਿਸ ਰੋਕਦੀ ਆ। ਤੁਸੀਂ ਦੇਖੋ ਸਰਕਾਰਾਂ, ਜੇ ਉਦਣ ਆਪਾਂ ਗਏ ਆ, ਮੰਨ ਕੇ ਚਲੋ ਵਹੀਰ ਦੇ ਰੂਪ ਦੇ ਵਿੱਚ ਜਾਂ ਕਾਫਲੇ ਦੇ ਰੂਪ 'ਚ ਆਨੰਦਪੁਰ ਸਾਹਿਬ ਜਾਣਾ, ਕਿਸੇ ਨੂੰ ਕੀ ਤਕਲੀਫ ਆ ਬਈ? ਅਸੀਂ ਕਿਸੇ ਦਾ ਕੀ ਗਲਤ ਕਰਦੇ ਆ ਉਸ ਦੇ ਵਿੱਚ, ਸਾਨੂੰ ਕਿਉਂ ਨਹੀਂ ਜਾਣ ਦਿੱਤਾ ਜਾਂਦਾ? ਹੱਕ ਸੱਚ ਦੀ ਗੱਲ ਹੀ ਨਹੀਂ ਨਾ ਫਿਰ ਕਰਨ ਦਿੱਤੀ। ਜੇ ਸਾਨੂੰ ਫਿਰ ਵੀ ਇੰਨਾ ਇਕੱਠ ਹੋ ਗਿਆ ਸੀ ਕੇਸਗੜ੍ਹ ਸਾਹਿਬ ਤੇ। ਤਾਂ ਵੇਖੋ, ਇੱਕ ਤਾਂ ਹੁੰਦੀ ਆ ਸੰਗਤ, ਜਿਹੜੀ ਆਪਣੇ ਇਤਿਹਾਸਕ ਸਥਾਨਾਂ ਤੇ ਸੰਗਤ ਨੇ ਬਿਆਨਤੀ ਰਹਿਣਾ। ਇੱਕ ਤਾਂ ਉਹ ਸੰਗਤ ਆ, ਇੱਕ ਜਿਹੜੀ ਨਿੱਜੀ ਤੌਰ ਤੇ ਸੰਗਤ ਆਪਦੇ ਘਰਾਂ 'ਚੋਂ ਉੱਠ ਕੇ ਸਪੈਸ਼ਲ ਉਸ ਕਾਰਜ ਵਾਸਤੇ ਜਾਣਾ। ਉਹਨਾਂ ਨੂੰ ਕਿਉਂ ਵਾਰੀ-ਵਾਰੀ ਰੋਕਿਆ ਜਾਂਦਾ? ਲੱਖਾ ਸਿਧਾਣਾ ਰੋਕਿਆ, ਅੱਜ ਝੋਟਾ ਰੋਕ ਲਿਆ ਇੱਥੇ, ਹਨਾ, ਜਾਂ ਸੁਖਰਾਜ ਸਿੰਘ ਨੂੰ ਚੱਕ ਲਿਆ ਬਾਜੇ ਖਾਨੇ, ਉਹਨਾਂ ਨੂੰ ਲੈ ਗਿਆ। ਇਹ ਗੱਲਾਂ ਫਿਰ ਕਿਉਂ ਕਰਦੀ ਆ ਸਰਕਾਰ ਸਾਡੇ ਨਾਲ? ਜੇ ਫਰੀडम ਆਫ ਸਪੀਚ ਦੀ ਗੱਲ ਹੈਗੀ ਆ, ਜੇ ਸਾਨੂੰ ਆਪਦੇ ਹੱਕ ਸੱਚ ਦੀ ਗੱਲ ਰੱਖਣ ਦਾ, ਆਜ਼ਾਦੀ ਦਾ ਅਧਿਕਾਰ ਹੈਗਾ, ਤੇ ਸਾਡੇ ਨਾਲ ਕਿਉਂ ਨਹੀਂ ਸਾਨੂੰ ਵਿਚਰਨ ਦਿੰਦੇ ਉਸ ਆਜ਼ਾਦੀ ਦੇ ਨਾਲ? ਕਰਦੇ ਤਾਂ ਹੈਗੇ, ਏਡੇ ਏਡੇ ਪ੍ਰਚਾਰਕ ਬੈਠੇ ਆ, ਏਡੇ ਏਡੇ ਪ੍ਰਚਾਰਕ ਆਉਂਦੇ ਨੇ, ਦੀਵਾਨ ਲਾਉਂਦੇ ਨੇ, ਢੋਲਕੀਆਂ ਸੈਣੇ ਚੱਲਦੇ ਨੇ, ਗੱਲ ਹੁੰਦੀ ਆ ਉੱਥੇ ਪ੍ਰਚਾਰਕ ਗੱਲ ਕਰਦੇ ਜਿਹੜੀ ਇਹੀ ਤਾਂ ਇਹ ਚਾਹੁੰਦੇ ਨੇ ਵੀ ਗੱਲ ਢੋਲਕੀਆਂ ਛਾਣਿਆਂ ਤੱਕ ਹੀ ਰਹਿ ਜਵੇ। ਇਹੀ ਗੱਲ ਚਾਹੁੰਦੇ ਨੇ ਇਹ ਵੀ ਗੱਲ ਸਿਰਫ ਢੋਲਕੀਆਂ ਛਾਣਿਆਂ ਤੱਕ ਰਹਿੰਦੇ ਨੇ, ਵੀ ਆਪਦੇ ਪ੍ਰਾਤਨ ਪਹਿਰਾਵਾ ਜੋ ਸਾਨੂੰ ਸਪਰਿਟ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ ਸੀਗੀ, ਜੋ ਸਾਨੂੰ ਪਹਿਰਾਵਾ ਦਿੱਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਉਹ ਨਾ ਸਾਡਾ ਰਹੇ। ਪਹਿਰਾਵਾ ਪਾਉਂਦੇ ਨੇ, ਸਾਰੀ ਪਾਉਂਦੇ ਨੇ। ਜਿਹੜੇ ਤੁਸੀਂ ਗੱਲ ਕਰੀ ਆ ਦੀਵਾਨ ਲਾਉਂਦੇ ਨੇ, ਉਹਨਾਂ ਦੇ ਵੀ ਪਹਿਰਾਵਾ ਤਾਂ ਇਹੀ ਪਾਇਆ ਹੁੰਦਾ, ਦਮਾਲੇ ਸਜਾਏ ਹੁੰਦੇ ਨੇ, ਉਹਨਾਂ ਦੇ ਵੀ ਚੋਲੇ ਪਾਏ ਹੁੰਦੇ ਨੇ। ਦੇਖੋ ਪੰਜਾਬ, ਜੇ ਗੁਰੂ, ਮੈਂ ਤੁਹਾਨੂੰ ਇੱਕੋ ਹੀ ਵਿਸ਼ੇ ਤੇ ਗੱਲ ਕਰਦਾ, ਜੇ ਪੰਜਾਬ ਖਾਲਸਾ ਰਾਜ ਖਾਲਸੇ ਦਾ ਰਿਹਾ, ਠੀਕ ਹੈ, ਇਸੇ ਪੰਜਾਬ ਦੀ ਧਰਤੀ ਦੇ ਉੱਤੇ ਰਿਹਾ, ਖੈਬਰ ਤੱਕ ਰਿਹਾ, ਅਫਗਾਨਿਸਤਾਨ ਤਾਈਂ ਅਸੀਂ ਕਹਿੰਦੇ ਆ ਨਾ, ਸਭ ਤਾਈਂ ਰਿਹਾ। ਤੇ ਸਾਡੇ ਸਿੱਖਾਂ ਨੇ, ਕਿਸੇ ਨੇ ਤੰਬਾਕੂ ਵੇਚਿਆ ਉਸ ਸੀਰੀਜ਼ 'ਚ, ਕਿਸੇ ਨੇ दारू ਇਸ ਕਰਕੇ ਚਲਾਈ ਵੀ ਅਸੀਂ ਪੈਸੇ ਖੱਟ ਗਏ। ਜੇ ਅੱਜ ਸਾਡੇ ਘਰਾਂ 'ਚ ਤਾਈਂ ਤੰਬਾਕੂ, ਸਾਡੇ ਲੋਕਾਂ ਤਾਈਂ, ਅਸੀਂ ਅੱਜ ਨੌਜਵਾਨੀ ਨੂੰ ਕਹਿੰਦੇ ਆ ਚਿੱਟਾ ਛੱਡ ਦੇ, ਕਿਸੇ ਨੂੰ ਫੜ ਕੇ ਨੌਜਵਾਨ ਨੂੰ ਲੋਕ ਕੁੱਟਣ ਲੱਗ ਪੈਂਦੇ ਆ ਚਿੱਟਾ ਲਾਉਂਦਾ, ਤੇ ਅੱਜ ਤਾਈਂ ਆਪਦੇ ਬਜ਼ੁਰਗਾਂ ਨੂੰ ਆਸੇ-ਪਾਸੇ ਝਾਤ ਮਾਰ ਲਿਓ ਤੁਸੀਂ। ਜੇ ਕਿਸੇ ਨੇ ਬੀੜਾ ਹੀ ਛੱਡਤਾ ਹੋਵੇ ਤਾਂ ਮੈਨੂੰ ਕਿਹੋ ਤੁਸੀਂ। ਕੀ ਗਾਰੰਟੀ ਹੈ ਜੇਕਰ ਤੁਸੀਂ ਖਾਲਸਾ ਰਾਜ ਦੀ ਗੱਲ ਕਰਦੇ ਹੋ, ਕੀ ਗਾਰੰਟੀ ਹੈ ਵੀ ਤੰਬਾਕੂ ਬੰਦ ਹੋ ਜੂ? ਸਾਡੇ ਗੁਰੂ ਨੇ ਕਿਹਾ ਸੀ, ਸ਼ਹੀਦੀਆਂ ਦਿੱਤੀਆਂ। ਭਾਈ ਜੈ ਸਿੰਘ ਜੀ ਨਿਕਲੇ ਆਪਦੇ ਖੇਤ 'ਚੋਂ ਕੰਮ ਕਰਕੇ ਨਾਰਮਲੀ ਤੌਰ ਤੇ ਤੁਰੇ ਆਉਂਦੇ ਆ, ਜਗਰੀਆ ਖਾਨ ਦਾ ਮੁੰਡਾ ਅਬਦੁਲ ਸਮੁੰਦ ਰਾਹ ਦੇ ਵਿੱਚ ਖੜਾ, ਪੰਡਾ ਤੰਬਾਕੂ ਦੀਆਂ ਬੰਨੀਆਂ ਹੋਈਆਂ, ਤੇ ਉਹ ਕਹਿੰਦੇ ਆ ਭਾਈ ਇੱਧਰ ਆ ਕੇ ਤੇ ਪੰਡ ਚਕਾ ਕੇ ਜਾ। ਉਹ ਕਹਿੰਦਾ ਵੀ ਤੁਹਾਡੇ ਮੂਹਰੇ ਹੱਥ ਜੋੜੇ, ਵੀ ਇਹ ਦੱਸੋ ਵੀ ਪੰਡ 'ਚ ਕੀ ਆ? ਉਹ ਕਹਿੰਦੇ ਤੰਬਾਕੂ ਆ। ਉਹ ਕਹਿੰਦਾ ਮੇਰੇ ਗੁਰੂ ਦਾ ਹੁਕਮ ਹੈ, ਤੰਬਾਕੂ ਨੂੰ ਹੱਥ ਕੀ ਮੈਂ ਪੈਰ ਵੀ ਨਹੀਂ ਲਾਉਣਾ। ਇਸ ਪੁੱਠੀ ਖੱਲ ਲਾਈ ਆ, ਇਸ ਇਤਿਹਾਸਕ ਜਗ੍ਹਾ ਤੇ ਖੜਿਆ। ਇਸ ਇਤਿਹਾਸਕ ਜਗ੍ਹਾ ਦੇ ਵਿੱਚ ਤੁਸੀਂ ਇੱਥੋਂ ਬਾਹਰ ਚਲੇ ਜਾਓ, ਬਥੇਰੇ ਮਿਲ ਜਾਣੇ ਤੁਹਾਨੂੰ ਤੰਬਾਕੂ ਦੀਆਂ ਦੁਕਾਨਾਂ। ਅੱਜ ਐਸਜੀਪੀਸੀ ਕਿਉਂ ਨਹੀਂ ਮਤਾ ਪਾਉਂਦੀ? ਦਰਬਾਰ ਸਾਹਿਬ ਜਿਹੜੇ ਅਸੀਂ ਆ ਗੁਰੂ ਕੀ ਕਾਂਛੀ ਦੇ ਵਿੱਚ, ਚਲੋ ਹੋਰ ਕਿਤੋਂ ਪੰਜਾਬ ਚੋਂ ਬਾਹਲਾ ਨਾ ਬੰਦ ਕਰਾਓ, ਤਿੰਨੇ ਤਖਤ ਸਾਹਿਬਾਨਾਂ ਤੇ ਤਾਂ ਹੋ ਜੇ। ਉਹ ਸ਼ਹਿਰ ਦੇ ਅੰਦਰ ਤਾਂ ਐਸਜੀਪੀਸੀ ਮਤਾ ਪਾਵੇ ਵੀ ਸਾਡੇ ਇਸ ਦਾਇਰੇ ਦੇ ਵਿੱਚ। ਹੁਣ ਦਰਬਾਰ ਸਾਹਿਬ ਤੋਂ ਨਿਕਲਦੇ ਖਾਂ ਇੱਟਾਂ ਵਾਲੀਆਂ, ਬੀੜੀਆਂ ਵਾਲੀਆਂ ਦੁਕਾਨਾਂ ਲੱਗੀਆਂ। ਸਿੱਖ ਜਿਹੜਾ ਸਭ ਤੋਂ ਜ਼ਿਆਦਾ ਮਾੜੀ ਚੀਜ਼ ਜੇ ਸਿੱਖ ਨੂੰ ਹੈਗੀ ਆ ਤਾਂ ਉਹ ਤੰਬਾਕੂ ਆ। ਤੇ ਜੇ ਇੱਥੇ ਅੜੀਸਰ ਬਰਨਾਲੇ ਦੇ ਨਾਲ ਹੰਡਾਇਆਂ ਦੇ ਔਰਲੇ ਪਾਸੇ ਆਉਣੇ ਆ, ਤੇ ਅੜੀ ਸਾਹਿਬ ਗੁਰਦੁਆਰਾ ਸਾਹਿਬ ਆ, ਤੇ ਉੱਥੇ ਸਾਡੇ ਪਿੰਡ ਦਾ ਇੱਕ ਸਿੰਘ ਵੀ ਬਜ਼ੁਰਗ ਬੰਦਾ ਸੀਗਾ, ਤੇ ਜਾਵੜਾ ਤੰਬਾਕੂ ਉਹ ਲਾਉਂਦਾ ਸੀ। ਕਹਿੰਦਾ ਯਾਰ ਐਤਵਾਰ ਨੂੰ ਉੱਥੇ ਇੰਨਾ ਇਕੱਠ ਸੀਗਾ, ਅਸੀਂ 2-3 ਕਿਲੋਮੀਟਰ ਪਿੱਛੇ ਹੀ ਖੜੇ ਰਹੇ, ਸਾਡੇ ਤੋਂ ਜਾਇਆ ਹੀ ਨਹੀਂ ਗਿਆ। ਮੈਂ ਕਿਹਾ ਬਾਬਾ ਤੈਨੂੰ ਇਤਿਹਾਸ ਦਾ ਪਤਾ? ਮੈਂ ਕਿਹਾ ਵੀ ਉੱਥੇ ਹੋਇਆ ਕੀ ਹੈ ਜਾਣਦਾ ਤੂੰ? ਘੋੜਾ ਅੜੀ ਕਰ ਗਿਆ ਸੀ, ਤੰਬਾਕੂ ਵਾਲਾ ਖੇਤ ਸੀਗਾ ਗਾਂ, ਤੇ ਮਹਾਰਾਜ ਦਾ ਘੋੜਾ ਅੱਗੇ ਨਹੀਂ ਵਧਿਆ, ਤੇ ਉੱਥੇ ਅੱਜ ਸਥਾਨ ਉਹ ਸੁਸ਼ੋਭਿਤ ਆ ਗੁਰੂ ਆਪਣਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ। ਤੇ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਤੇ ਉਹਦੀ ਜੇਬ 'ਚ ਜਰਦਾ, ਮੈਂ ਕਿਹਾ ਤੈਨੂੰ ਮਹਾਰਾਜ ਕਿਵੇਂ ਅੰਦਰ ਵੜਨ ਦੇ ਦੇਣ?
ਕਿਵੇਂ ਵਧੋਗੇ? ਜੇ ਅਸੀਂ ਬਾਹਲੇ ਬੰਦੇ ਤਾਂ ਉਹ ਜਿਹੜੇ ਆਪਣੇ ਆਮ ਬੰਦੇ ਹੁੰਦੇ ਨਾ ਪਿੰਡਾਂ ਵਾਲੇ, ਤੇ ਉਹ ਤੰਬਾਕੂ ਨੂੰ ਕੋਈ ਨਸ਼ਾ ਹੀ ਨਹੀਂ ਸਮਝਦੇ। ਜੇ ਉਹ ਤੁਰੇ ਆਉਂਦੇ ਆ ਭਾਵੇਂ ਗੁਰੂ ਘਰ ਮੱਥਾ ਟੇਕਣਾ ਉਹਨਾਂ ਦੇ, ਜੇ ਆਪਾਂ ਬਾਹਲੀਆਂ ਜੇਬਾਂ ਇਕੱਠੀਆਂ ਕਰ ਲਈਏ ਤੇ ਇੱਥੋਂ ਪਤਾ ਨਹੀਂ ਕਿੰਨਿਆਂ ਦੇ ਤੰਬਾਕੂ ਜੇਬਾਂ ਚੋਂ ਨਿਕਲੇ ਹੋਣ। ਜੀ ਇੱਕ ਬੇਨਤੀ ਸੀ, ਤੁਸੀਂ ਮਾਤਾ ਗੁਜਰੀ ਕਾਲਜ ਦੇ ਵਿੱਚ ਪੜ੍ਹੇ ਹੋ। ਮਾਤਾ ਗੁਜਰੀ ਐਸਜੀਪੀਸੀ ਦੀ ਸੰਸਥਾ ਹੈ, ਬਿਲਕੁਲ ਠੀਕ ਹੈ। ਉੱਥੋਂ ਦੀ ਪਰਸੋਂ ਚੌਥ ਦੀ ਵੀਡੀਓ ਮੇਰੇ ਫੋਨ 'ਚ ਹੈ, ਤੁਹਾਨੂੰ ਮੈਂ ਦਿਖਾ ਦਿੰਦੀ ਆ। ਸਾਡੇ ਕਾਲਜਾਂ ਦੇ ਵਿੱਚ ਤਮਾਕੂ ਵੜ ਗਿਆ, ਸਾਡੇ ਕਾਲਜਾਂ ਦੇ ਬਾੜਨ ਵਾਲੇ ਕੌਣ ਆ? ਸਵਾਲ ਤਾਂ ਇਹੀ ਖੜੇ ਹੁੰਦੇ ਨਾ, ਬਾੜਨ ਵਾਲੇ ਕੌਣ ਆ? ਸਾਡੇ ਜਿਨ੍ਹਾਂ ਨੂੰ ਬਿਹਾਰੀਆਂ ਨੇ ਦਾਖਲੇ ਦਿੱਤੇ ਨੇ, ਅਸੀਂ ਨਾ ਜੀ ਜਿਨ੍ਹਾਂ ਨੂੰ ਬਿਹਾਰੀਆਂ ਨੇ ਦਾਖਲੇ ਦਿੱਤੇ ਨੇ, ਐਸਜੀਪੀਸੀ ਦੇ ਮੈਂਬਰ ਇਸ ਦੇ ਜ਼ਿੰਮੇਵਾਰ ਨੇ, ਪੰਜਾਬ ਸਰਕਾਰ ਇਸ ਦੀ ਜ਼ਿੰਮੇਵਾਰ ਹੈ। ਦੋਵੇਂ ਚੀਜ਼ਾਂ ਜ਼ਿੰਮੇਵਾਰ ਨੇ। ਸਾਡੇ ਕੀ ਮੰਨਦੇ ਹੋ ਵੀ ਉਹ ਪੜਨ ਨਾ ਬਿਹਾਰੀ ਜਾਂ ਯੂਪੀ ਵਾਲੇ ਨਾ ਪੜਨ, ਪੜ੍ਹਾਈ ਛੱਡ ਦੇਣ? ਪੜ੍ਹਨ ਇੱਕ ਕਾਨੂੰਨ ਬਣਿਆ ਹੋਇਆ, ਜਿਹੜੀਆਂ ਸ਼੍ਰੋਮਣੀ ਕਮੇਟੀ ਦੇ ਵਿੱਚ 1925 ਜਾਂ ਮਤਲਬ 30 ਦੇ ਵਿੱਚ ਇੱਕ ਕਾਨੂੰਨ ਬਣਿਆ ਸੀਗਾ, ਜਿਹੜੀਆਂ ਸਿੱਖ ਸੰਸਥਾਵਾਂ ਨੇ ਜਿਹੜੇ ਉਹਦੇ ਵਿੱਚ ਬੱਚੇ ਪੜ੍ਹਨਗੇ ਉਹ ਸਿੱਖ ਰੂਲਾਂ ਦੇ ਮੁਤਾਬਕ ਹੀ ਚੱਲਣਗੇ। ਕਾਨੂੰਨ ਹੈ ਜੀ ਇਹ ਇੱਕ, ਠੀਕ ਹੈ। ਜੇ ਸਾਡੇ ਤਮਾਕੂ ਬੈਨ ਹੈ ਤਾਂ ਬੈਨ ਹੈ ਸਾਡੇ। ਤੁਸੀਂ ਤਾਂ ਆਪ ਫੀਮ ਭੁੱਕੀ ਦੀ ਗੱਲ ਕਰਦੇ ਹੋ ਇੰਟਰਵਿਊਆਂ 'ਚ, ਤੁਸੀਂ ਤਾਂ ਆਪ ਕਹਿੰਦੇ ਹੋ ਵੀ ਫੀਮ ਭੁੱਕੀ ਹੋਣੀ ਚਾਹੀਦੀ ਆ, ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਮੈਂ ਖਸਖਸ ਦੀ ਖੇਤੀ ਦੀ ਗੱਲ ਕਰਦੀ ਹਾਂ। ਫਿਰ ਉਹ ਵੀ ਤਾਂ ਨਸ਼ਾ ਹੀ ਆ। ਬੇਸ਼ੱਕ ਨਸ਼ਾ ਹੋਵੇ ਪਰ ਉਹ ਰਵਾਇਤੀ ਆ, ਰਵਾਇਤੀ। ਉਹਨੇ ਵੀ ਤਾਂ ਘਰ ਨਿਰੀ ਪੱਟ ਤੇ। ਉਹ ਖਸਖਸ ਨੇ ਨਹੀਂ ਪੱਟੇ ਕਿਸੇ ਦੇ ਘਰ, ਖਸਖਸ ਨੇ ਇੱਕ ਵੀ ਘਰ ਪੱਟਿਆ। ਖਸਖਸ ਮਠਿਆਈਆਂ 'ਚ ਪੈਂਦੀ ਆ, ਖਸਖਸ ਪੰਜੀਰੀਆਂ 'ਚ ਪੈਂਦੀ ਆ, ਖਸਖਸ ਸ਼ਰਦਾਈ ਸਾਡੇ ਸਿੰਘ ਪੀਂਦੇ ਨੇ। ਖਸਖਸ ਨੂੰ ਨਹੀਂ, ਜੇ ਮਾਰ ਵੀ ਜਾਣ ਯਾਰ, ਉਹਦੇ 'ਚ ਗੱਲ ਇਹ ਆ ਵੀ ਪੰਜਾਬ ਹੀ ਕਾਹਤੋਂ ਨਹੀਂ, ਸ਼੍ਰੀਨਗਰ ਜੰਮੂ ਸਾਰੇ ਕਿਤੇ ਲੱਗਾ। ਇੱਧਰ ਰਾਜਸਥਾਨ ਆ ਜੋ ਇੱਥੇ ਬੀਜਿਆ, ਮੱਧ ਪ੍ਰਦੇਸ਼ ਆ ਜੋ ਇੱਧਰ ਬੀਜਿਆ। ਤੁਸੀਂ ਦੱਸੋ ਕਿਹੜੀ ਸਟੇਟ 'ਚ ਨਹੀਂ ਉਗਦਾ? ਪੰਜਾਬ ਦੀ ਧਰਤੀ ਨੂੰ ਕਿਉਂ, ਸਾਡੇ ਨਾਲ ਖਿਲਵਾੜ ਕਿਉਂ? ਪੰਜਾਬ ਲਈ ਚੱਟਾ, ਪੰਜਾਬ ਲਈ ਸਾਨੂੰ ਕੱਲਾ ਚੱਟਾ ਦਿੱਤਾ ਜਾਂਦਾ ਵੀ ਤੁਸੀਂ ਚੱਟਾ। ਹੁਣ ਇਹ ਗੱਲ ਨਾਲ ਮੈਂ ਤੁਹਾਨੂੰ ਦੱਸਦਾ, ਐਗਰੀ ਕਰਿਓ ਵੀ ਕੋਈ ਕਿਸੇ ਦੇ ਮੂੰਹ 'ਚ ਨਹੀਂ ਪਾਉਂਦਾਗਾ, ਹਨਾ, ਨਹੀਂ ਨਾ ਪਾਉਂਦਾ, ਪਰ ਸਾਡੇ ਬੱਚੇ ਨੌਜਵਾਨ ਆ ਜਿਹੜੇ ਉਹ ਉਤੇਜਿਤ ਹੋਏ ਪਏ ਆ। ਕੁਛ ਕੁ ਸਾਡੇ ਕਰਮਾਂ ਕਰਕੇ ਜਿਹੜੀਆਂ ਸਾਨੂੰ ਮੂਵੀਆਂ ਦੀਂਦੀਆਂ ਜਾਂ ਫੋਨਾਂ ਦੇ ਵਿੱਚ ਆ, ਉਹਨਾਂ ਨੇ ਸਾਡਾ ਜਿਹੜਾ ਹਿਰਦਾ ਸੀਗਾ ਉਹਨਾਂ ਨੇ ਤੋੜਤਾ। ਉਹ ਜਿਹੜਾ ਗੁਰਬਾਣੀ ਦੇ ਨਾਲ ਤੁਹਾਡਾ ਅੰਦਰ ਉਹ ਪ੍ਰਾਣ ਆਉਣੇ ਆ ਧੀਆਂ ਭੈਣਾਂ ਨੂੰ ਆਪਦੀਆਂ, ਜਦੋਂ ਭਾਈ ਗੁਰਦਾਸ ਜੀ ਕਹਿੰਦੇ ਨਾ ਪਰ ਨਾਰੀ ਕੋ ਆਤ ਭੈਣ ਬਖਾਨੇ, ਤੇ ਉਹ ਮਾਂ ਭੈਣਾ ਕਹਿਣਾ ਬਹੁਤ ਔਖਾ ਹੈ। ਜਦੋਂ ਗੁਰੂ ਦੇ ਸ਼ਬਦ ਦੀ ਤੁਹਾਡੀ ਟੇਕ ਬਣਦੀ ਆ ਫੇਰ ਜਾ ਕੇ ਕਹਿੰਦੇ ਆ। ਜਿਹੜੇ ਇਹ ਨਸ਼ੇ ਆ ਅੱਜ ਤਾਈਂ ਇਹਨਾਂ ਨੇ ਸਾਨੂੰ, ਕੋਈ ਬੰਦਾ ਕਿਤੇ ਸੌਂਦੇ ਸੀਗੇ ਵੀ ਫੀਮ 'ਚ ਕਿਤੇ ਸਟਿਕਣੀ ਆ ਗਈ ਯਾਰ ਮਰ ਗਿਆ, ਹਨਾ, ਤੇ ਪੋਸਟ ਤਾਂ ਸਾਰੀ ਉਮਰ ਖਾਂਦੇ ਰਹੇ, ਨਾਲੇ ਕੰਮ ਕਰਦੇ ਰਹੇ, ਹਨਾ, ਕਮਾਈਆਂ ਵੀ ਕਰਦੇ ਰਹੇ। ਤੇ ਹੁਣ ਤਾਂ ਚਿੱਟਾ ਪੀ ਕੇ ਉਹ ਜਮਾਂ ਖਤਮ ਹੀ ਹੋ ਗਏ। ਕਿਸੇ ਨੇ ਮਾਂ ਮਾਰਤੀ, ਕਿਸੇ ਨੇ ਪਿਓ ਮਾਰਤਾ, ਕਿਸੇ ਨੇ ਆਪਦਾ ਟੀਕਾ ਲਾ ਕੇ ਉੱਥੇ ਹੀ ਖਤਾਨਾਂ 'ਚ ਰੁੜਿਆ ਫਿਰਦਾਗਾ। ਪੰਜਾਬ ਦੇ ਹਾਲ ਤਾਂ ਇਹ ਹੋਏ ਪਏ ਆ ਨਾ। ਵੇਖੋ, ਅਸੀਂ ਇਹ ਨਹੀਂ ਕਹਿੰਦੇ ਕਿ ਵੀ ਹੁਣ ਕਿਸੇ ਨੂੰ ਉਹ ਛਡਾ ਕੇ ਤੇ ਜਵਾਕਾਂ ਨੂੰ ਫੀਮਾਂ ਤੇ ਲਾ ਦਈਏ। ਇਹਦੇ ਵਾਸਤੇ ਸੰਪੂਰਨ ਜਿਹੜੀ ਪੰਜਾਬ ਦੀ ਜਿਹੜੀ ਅਸਲੀ ਜਿਹੜੀ ਗੁਰੂ ਦੇ ਪੱਖ ਤੇ ਆ ਕੇ ਗੱਲ ਕਰਨੀ ਆ, ਜਿਹੜਾ ਅਕੀਦਾ ਉਹ ਆ, ਜਿਹੜਾ ਧਰਮ ਦੀ ਰਾਜਨੀਤੀ ਆ, ਮੀਰੀ ਪੀਰੀ ਦੇ ਮਾਲਕ ਦੀ ਗੱਲ ਕਰਨੀ ਆ, ਉਹ ਸਾਡੀ ਉੱਥੇ ਹੋਣੀ ਆ ਜਿੱਦਣ ਅਕਾਲ ਤਖਤ ਸਾਹਿਬ ਤੋਂ ਅੱਜ ਮੂਸੇ ਵਾਲਾ ਮਰਦਾ, ਅੱਜ ਦੀਪ ਸਿੱਧੂ ਮਰਦਾ ਜਾਂ ਕੋਈ ਵੀ ਮਰਦਾ। ਜੇ ਮਸਾਦ ਆ ਨਾ, ਯਹੂਦੀਆਂ ਨਾਲ ਕੀ ਕੁਛ ਹੋਇਆ, ਮਸਾਦ ਉਹਨਾਂ ਦੀ ਸਭ ਤੋਂ ਟੌਪ ਦੀ ਏਜੰਸੀ ਆ। ਉਹਨਾਂ ਦੇ ਬੰਦੇ ਉੱਥੇ ਫੁੱਟਬਾਲ ਦਾ ਟੂਰਨਾਮੈਂਟ ਖੇਡਣ ਗਏ ਤੇ ਅੱਤਵਾਦੀਆਂ ਨੇ ਉਹਨਾਂ ਨੂੰ ਕਿਡਨੈਪ ਕਰ ਲਿਆ ਤੇ ਉਹਨਾਂ 11 ਦੇ 11 ਬੰਦਿਆਂ ਨੂੰ ਮਾਰਤਾ। ਤੇ ਮਸਾਦ ਨੇ ਉਹ 11 ਦੇ 11 ਬੰਦੇ ਭਾਲੇ ਤੇ ਕੱਲੇ ਕੱਲੇ ਦੇ 11 ਗੋਲੀਆਂ ਕੱਲੇ ਕੱਲੇ ਵਾਲੇ ਵੱਲੋਂ ਕਹੀਆਂ ਉਹਨਾਂ ਨੇ ਵੀ ਇੱਕ ਪਲੇਅਰ ਵੱਲੋਂ 11 ਗੋਲੀਆਂ, ਵੀ ਸਾਰਿਆਂ ਦੀਆਂ ਗੋਲੀਆਂ ਇੱਕ ਬੰਦੇ ਦੇ ਮਾਰਨੀਆਂ। 11 ਦੇ 11 ਬੰਦੇ ਉਹਨਾਂ ਨੇ ਮਾਰਤੇ। ਜਿੱਦਣ ਕਿਤੇ ਸਮਾਂ ਆ ਗਿਆ ਜਿਹੜਾ ਅਕਾਲ ਤਖਤ ਸਾਹਿਬ ਤੋਂ ਇੰਟੈਲੀਜੈਂਸ ਤੇ ਸਾਡੀਆਂ ਜਿਹੜੀਆਂ ਅੱਜ ਲਾਸ਼ਾਂ ਦੂਜਿਆਂ ਲਈ ਅਸੀਂ 60-70 ਹਜ਼ਾਰ ਪਿੱਛੇ ਮਾਰ ਕੇ ਆਉਣੇ ਆ ਨਾ, ਤੇ ਉਹ ਸਾਨੂੰ ਖਾਲਸੇ ਪੰਥ ਦੀ ਰਵਾਇਤਾਂ ਚੋਂ ਨਿਕਲ ਕੇ ਸਾਨੂੰ ਅਸਲੀ ਅਕੀਦੇ ਤੇ ਆਉਣਾ ਪਊਗਾ। ਜਦੋਂ ਅਕਾਲ ਤਖਤ ਸਾਹਿਬ ਤੋਂ ਸਾਡਾ ਜਥੇਦਾਰ ਕਹੂਗਾ ਵੀ ਇਹਦਾ ਹਿਸਾਬ ਤੁਹਾਨੂੰ ਦੇਣਾ ਪਊਗਾ, ਜਦੋਂ ਉੱਥੇ ਜਾ ਕੇ ਆਨੰਦਪੁਰ ਸਾਹਿਬ ਤਖਤਾਂ ਤੇ ਜਾ ਕੇ ਉਹ ਬੰਦਾ, ਸਾਰਿਆਂ ਨੂੰ ਪਤਾ ਵੀ ਸਰਸੇ ਵਾਲੇ ਦਾ ਬੰਦਾ ਜਾ ਕੇ ਸੈਕਟ ਜਗਾ ਕੇ ਉਹਨੇ ਬੰਦੇ ਨੇ ਰਾਗੀ ਸਿੰਘਾਂ ਤੇ ਸਿੱਟੀ, ਨਾ ਰਾਗੀ ਸਿੰਘਾਂ 'ਚ ਬਲ ਪਿਆ, ਉਹਨਾਂ ਦੇ ਕਿਰਪਾਨਾਂ ਪਾਈਆਂ ਤੇ ਨਾ ਉਹਨਾਂ ਤੋਂ ਕਿਹਾ ਗਿਆ। ਤੇ ਜੇ ਜਥੇਦਾਰ ਦਾ ਬਿਆਨ ਆਇਆ ਉਹ ਕਹਿੰਦਾ ਸਾਡੇ ਤੇ 302 ਦਾ ਮੁਕੱਦਮਾ ਆ ਜਾਊਗਾ। ਫਿੱਟੇ ਮੂੰਹ ਇਹੋ ਜਿਹੇ ਸਿੱਖਾਂ ਦੇ ਯਾਰ, ਸਾਨੂੰ ਜਥੇਦਾਰਾਂ ਨੂੰ ਕਹਿਣਾ ਪੈ ਗਿਆ। ਮੈਂ ਨਾ ਵੀ ਸੱਚੇ ਪਾਤਸ਼ਾਹ ਕਿਤੇ ਉਸ ਪ੍ਰਾਣੀ ਕੋਈ ਸਿੱਖ ਸਾਰੇ ਹੀ ਮਰ ਗਏ ਯਾਰ। ਰਾਗੀ ਸਿੰਘਾਂ ਤੇ ਜਾ ਕੇ ਸਾਡੇ ਤਖਤ ਤੇ ਬੀੜੀਆਂ ਸੱਟ ਦੇਵੇ ਕੋਈ, ਫੇਰ ਸਾਡਾ ਜਿਉਣ ਨਹੀਂ ਕੋਈ ਰਹਿ ਜਾਂਦਾ ਇੱਥੇ। ਜੇ ਉਹ ਬੰਦਾ, ਉਹਦੀ ਜ਼ਰੂਰਤ ਕਿਵੇਂ ਪਈ, ਜੇ ਦਰਬਾਰ ਸਾਹਿਬ ਦਾ ਉਹ ਪਲੰਘ ਕਿਵੇਂ ਛਾਲ ਮਾਰ ਕੇ ਟੱਪਿਆ, ਉਹਦੀ ਜ਼ਰੂਰਤ ਕਿਵੇਂ ਪਈ, ਤੇ ਉਹ ਅੰਦਰ ਲਿਜਾ ਕੇ ਜੇ ਐਸਜੀਪੀਸੀ ਨੂੰ ਜੇ ਨਹੀਂ ਮਾਰਦੇ ਤਾਂ ਵੀ ਲੋਕ ਨਾਰਾਜ਼ ਸੀਗੇ, ਜੇ ਮਾਰਤਾ ਤੇ ਉਹਦੇ 'ਚ ਅੱਧੀਆਂ ਗੱਲਾਂ ਹੀ ਛੁਪ ਗਈਆਂ ਵੀ ਇਹ ਕੌਣ ਸੀ ਬੰਦਾ, ਕਿਹਨੇ ਕਿੱਥੋਂ ਭੇਜਿਆ ਸੀ। ਅੱਜ ਤਾਈਂ ਦੱਸਿਆ ਐਸਜੀਪੀਸੀ ਨੇ 328 ਸਰੂਪ ਕਿੱਥੇ ਆ, ਦੱਸਿਆ ਐਸਜੀਪੀਸੀ ਨੇ।
ਸਾਰੀਆਂ ਗੱਲਾਂ ਵੇਖੋ ਇੱਥੇ ਐਸਜੀਪੀਸੀ ਹੀ ਨਿਸ਼ਾਨੇ ਤੇ ਕਿਉਂ ਆ? ਐਸਜੀਪੀਸੀ ਹੀ ਨਿਸ਼ਾਨੇ ਤੇ ਕਿਉਂ ਆ? ਐਸਜੀਪੀਸੀ ਨਿਸ਼ਾਨੇ ਤੇ ਵੀਰ ਇਸ ਕਰਕੇ ਆ, ਐਸਜੀਪੀਸੀ ਨੇ ਸਾਡੇ ਲਿਖਤੀ ਸਰੂਪ ਵਿਗਾੜਤੇ, ਲਿਖਤਾਂ ਵਿਗਾੜਤੀਆਂ, ਸਾਰੇ ਸਰੂਪ ਜਿਹੜੇ ਲੜੀਵਾਰ ਸੀ ਇਕੱਠੇ ਕਰਾਏ, ਕਿਸੇ ਨੂੰ ਵਾਪਸ ਸਰੂਪ ਨਹੀਂ ਦਿੱਤਾ ਗਿਆ। ਤੇ ਅੱਜ ਉਹ ਸਰੂਪ ਕਿੱਥੇ ਆ? ਪੰਜਾਬ ਦੇ ਵਿੱਚ ਹੋਰ ਵੀ ਤਾਂ ਸੰਸਥਾਵਾਂ ਹੈਗੀਆਂ ਨੇ ਜਿਹੜੀ ਮੇਨ ਤੁਹਾਡੇ ਤੇ ਹੋਲਡ ਕੌਣ ਕਰਦੀ ਆ? ਇਕੱਲੇ ਗੁਰੂ ਘਰ ਚ ਜਾਓ, ਸਭ ਤੋਂ ਵੱਧ ਪ੍ਰਤੀਨਿਧਤਾ ਕਿਹਦੀ ਆ? ਉਹਨੂੰ ਤੁਸੀਂ ਜਵਾਬ ਦੇ ਕਿਉਂ ਨਹੀਂ ਹੋਊਗਾ ਬਈ? ਹੋਊਗਾ ਉਹ। ਪ੍ਰਕਾਸ਼ ਬਾਦਲ ਜੇ ਹਾਰ ਕੇ ਜਾਂਦਾ ਨਾ ਤੇ ਉਹਨੂੰ ਹਾਰ ਦਾ ਮੂੰਹ ਜਿਉਂਦੇ ਜੀ ਇਸ ਕਰਕੇ ਵੇਖਣਾ ਪਿਆ ਵੀ ਮੈਂ ਧਰਮ ਨਹੀਂ ਕਮਾਇਆ, ਉਹਨੇ ਰਾਜਨੀਤੀ ਕਮਾਈ ਕੱਲੀ। ਰਾਜਨੀਤੀ ਦਾ ਵਾਕਈ ਉਹ ਬਾਬਾ ਬੋੜ ਸੀ, ਉਹਨੇ ਬਹੁਤ ਰਾਜਨੀਤੀ ਚੜ੍ਹਦੀ ਕਲਾ ਨਾਲ ਕੀਤੀ ਤੇ ਆਦਾ, ਪਰ ਉਹਨੇ ਧਰਮ ਦਾ ਕੁਝ ਨਹੀਂ ਰੱਖਿਆ। ਜੇ ਸਾਡੀਆਂ ਲਾਇਬ੍ਰੇਰੀਆਂ 'ਚ ਉਦੋਂ ਸਮਾਨ ਸਾਰਾ ਕੁਝ ਚੱਕ ਕੇ ਲੈ ਗਏ, ਉਹਨਾਂ ਦੇ ਹਿਸਾਬ ਕਿਹਨੇ ਲੈਣੇ ਸੀ? ਇਹਨਾਂ ਨੇ ਤਾਂ ਲਿਖਤੀ ਭਰਤੀ ਕਹਿਤਾ ਵੀ ਅਸੀਂ ਆਹ ਮੋੜਤਾ ਸੀ ਉਹ ਮੋੜਤਾ। ਦਿਖਾਓ ਖਾ ਸਾਨੂੰ ਕਿੱਥੇ ਮੋੜੀਆਂ, ਕਿੱਥੇ ਸਾਡੀਆਂ ਲਿਖਤਾਂ, ਕਿੱਥੇ ਹੁਕਮਨਾਮੇ ਸਾਹਿਬ ਮਹਾਰਾਜ ਦੇ ਉਹ। ਤੇ ਅੱਜ ਜੇ ਆਉਣ ਵਾਲੇ ਸਮੇਂ 'ਚ ਜਿਹੜਾ ਸਾਡੇ ਨਾਲ ਹੋਈ ਜਾਂਦਾ ਤੇ ਕੱਲ ਨੂੰ ਤਾਂ ਆਉਣ ਵਾਲੀ ਸੰਸਥਾ ਨੂੰ ਮੈਂ ਨਾ ਜਵਾਕਾਂ ਨੂੰ ਸਾਨੂੰ ਇੰਨਾ ਹੀ ਮਿਲ ਜੇ ਵੀ ਇਹ ਗੁਰਬਾਣੀ ਸੱਚੀ ਸੁੱਚੀ ਪੜ੍ਹ ਲੈਣ, ਗੁਰਬਾਣੀ ਦੀਆਂ ਪੰਕਤੀਆਂ 'ਚ ਸਾਰਾ ਕੁਝ ਕਰੀ ਜਾਂਦੇ ਆ। ਤੇ ਜਿਹੜੇ ਹੁਣ ਆਹ ਦਮਦਮੀ ਟਕਸਾਲ ਨੇ ਸਰੂਪ ਛਪਾਏ ਆ ਉਹਨਾਂ 'ਚ ਘੱਟ ਗਲਤੀਆਂ ਕਿੰਨੀਆਂ? ਹਰ ਰੋਜ਼ ਫੋਟੋਆਂ ਵਾਇਰਲ ਹੁੰਦੀਆਂ ਤੇ ਸਾਡੇ ਨਾਲ ਕਰਦੇ ਕੀ ਆ ਇਹ? ਤੇ ਜੇ ਗੋਲੀਆਂ ਮਾਰੀਆਂ ਤੇ ਢੱਡਰੀਆਂ ਵਾਲੇ ਦੇ ਤਾਂ ਮਾਰਤੀਆਂ, ਤੇ ਜਿਹੜੇ ਬੇਅਦਬੀ ਕਰਦੇ ਫਿਰਦੇ ਲਲਕਾਰੇ ਮਾਰਦੇ ਫਿਰਦੇ ਉਹਨਾਂ ਨੂੰ ਕੁਝ ਨਹੀਂ ਕਹਿਣਾ ਅਸੀਂ। ਕੀ ਮੰਨਦੇ ਹੋ? ਆਖਰ ਦੇ ਵਿੱਚ ਚੱਲਦੇ ਆ ਆਖਰੀ ਵੱਲ ਨੂੰ। ਵੇਖੋ ਜੀ ਸਮਾਂ ਵੇਖੋ, ਕਰਮ ਜਿਹੜਾ ਸਾਡਾ ਅਸੀਂ ਗੁਰੂ ਦੇ ਅਧੀਨ ਰਹਿ ਕੇ ਕਮਾਉਣਾ, ਸਾਡੀ ਵਿਸ਼ਵਾਸ ਆ ਗੁਰੂ ਤੇ ਜਿਹੜੀ ਕਲਾ ਉਹ ਗੁਰੂ ਨੇ ਵਰਤਾਉਣੀ ਆ। ਬੰਦੇ ਦੇ ਵੱਸ ਦੀ ਕੋਈ ਗੱਲ ਨਹੀਂ ਰਹਿ ਗਈ। ਜਿਹੜੇ ਹਿਸਾਬ ਨਾਲ ਤਾਂਡਵ ਵੇਖੋ, ਇੱਕ ਚੀਜ਼ ਸੀਗੀ ਅਬਦਾਲੀ ਵਰਗੇ ਸੀਗੇ, ਉਹਨਾਂ ਨੇ ਮੱਥੇ ਨਾਲ ਮੱਥਾ ਲਾ ਕੇ ਲੜਿਆ ਆ ਤੇ ਮੱਥੇ ਨਾਲ ਮੱਥੇ 'ਚ ਹੀ ਵੱਜੇ। ਠੀਕ ਹੈ, ਅੱਜ ਹੈਗਾ ਹੀ ਜਿਹੜਿਆਂ ਦਾ ਰਾਜ, ਇਹ ਪਿੱਠ ਪਿੱਛੇ ਵਾਰ ਕਰਦੇ ਆ। ਇਹ ਪਿੱਠ ਪਿੱਛੇ ਵਾਰ ਕਰਨ ਵਾਲਿਆਂ ਨੂੰ ਸਾਨੂੰ ਆਹ ਸਮਝਣਾ ਪਊਗਾ, ਜਦੋਂ ਤੁਸੀਂ ਬਾਣੀ ਦੇ ਪ੍ਰਭਾਵ 'ਚ ਆ ਜਾਂਦੇ ਆ, ਬਾਣੀ ਹਿਰਦੇ 'ਚ ਹੁੰਦੀ ਆ, ਤੁਹਾਨੂੰ ਬੰਦੇ ਦੀ ਖੜੇ ਦੀ ਸਮਝ ਆ ਜਾਂਦੀ ਆ ਵੀ ਇਹ ਕਿਹਦੇ ਵਾਸਤੇ ਖੜਾ। ਜੀ ਬਿਲਕੁਲ ਸਮਝਦੇ ਨਾ। ਤੇ ਇਸ ਕਰਕੇ ਜਿਹੜਾ ਆਖਰੀ ਆ, ਸੰਗਤ ਨੌਜਵਾਨੀ ਗੁਰਬਾਣੀ ਨਾਲ ਜੁੜੇ, ਬਾਣੀ ਪੜ੍ਹੇ, ਆਪਦੇ ਇਤਿਹਾਸ ਨੂੰ ਵਾਚੇ ਤੇ ਗੁਰੂ ਘਰ ਨਾਲ ਜੁੜੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਐਸਜੀਪੀਸੀ ਦੀਆਂ ਵੋਟਾਂ ਹੁੰਦੀਆਂ, ਪਹਿਲੀ ਗੱਲ ਤਾਂ ਆਪਣੇ ਪਰੰਪਰਾ ਹੀ ਹੈ ਨਹੀਂ ਪੰਥ ਦੇ ਵਿੱਚ। ਪਿਛਲੇ ਆ 17 ਸਾਲਾਂ ਦੀ ਪਰੰਪਰਾ ਹੈ ਇਹ ਵੋਟਾਂ ਵਾਲੀ। ਇਦੋਂ ਪਹਿਲਾਂ ਤਾਂ ਪੰਥ 'ਚ ਕਿਸੇ ਨੇ ਵੋਟ ਨਹੀਂ ਪਾਈ, ਭਾਵੇਂ ਮਾਛੀਵਾੜੇ ਰਹਿਣਾ ਹੋਵੇ, ਭਾਵੇਂ ਕਾਨੂੰਵਾਲ ਦਾ ਸ਼ੰਭ ਹੋਵੇ, ਕੋਈ ਹੋਵੇ, ਵੱਡਾ ਘੱਲੂਘਾਰਾ ਛੋਟਾ ਘੱਲੂਘਾਰਾ। ਅਸੀਂ ਉਹ ਕੌਮ ਆ ਯਾਰ ਜਿਹਨੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ 40,000 ਬੰਦਾ ਇੱਕ ਦਿਨ 'ਚ ਸ਼ਹੀਦ ਕਰਵਾ ਲਿਆ ਯਾਰ। ਅਸੀਂ ਉਹ ਰੂਹਾਂ ਦੇ ਪੁੱਤ ਆ ਜਿਹੜਾ ਬਾਬਾ ਮਣੀ ਸਿੰਘ ਕਹਿੰਦਾ ਇੱਥੋਂ ਬੰਦ ਨਹੀਂ ਪੁੱਤ ਸ਼ੁਰੂ ਹੁੰਦਾ, ਇੱਥੋਂ ਆ। ਤੂੰ ਆਪਦੀ ਹੁਕਮ ਮਨਜ਼ੂਲੀ ਨਾ ਕਰ ਆਪਦੇ ਮਾਲਕ ਦੀ, ਇੱਥੋਂ ਸ਼ੁਰੂ ਆ। ਸਾਡੇ ਵਾਲਿਆਂ ਨੇ ਚੀਕਾਂ ਨਹੀਂ ਮਾਰੀਆਂ ਚੜਖੜੀਆਂ ਤੇ ਨਾ ਸਤਿਗੁਰੂ ਸੱਚੇ ਪਾਤਸ਼ਾਹ ਮਾਰਨ ਦੇਵੇ, ਤੇ ਨਾ ਅਸੀਂ ਡਾਂਗਾਂ ਦੇ ਥੱਲੇ ਕਦੇ ਰੋਈ ਆ। ਜਿਹਦੇ ਨਾਲ ਗੱਲ ਕਰਨੀ ਅੱਖ ਚੱਕ ਪਾ ਕੇ ਕਰਨੀ ਆ, ਤੇ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਦਾਤਾ ਵੀ ਜਿਹੜੀ ਚੜ੍ਹਦੀ ਕਲਾ ਜਵਾਨੀ ਦੀ ਇਹਨਾਂ ਦੇ ਦਿਲਾਂ ਦੇ ਵਿੱਚ ਨਾਮ ਸਿਮਰਨ ਦੀ ਤਾਕਤ ਹੋਵੇ, ਤੇ ਸਤਿਗੁਰੂ ਸੱਚੇ ਪਾਤਸ਼ਾਹ ਬਹੁਤ ਜਲਦ ਉਹ ਕਲਾ ਵਰਤਾਵੇ ਜਿਹੜੀ ਖਾਲਸੇ ਰਾਜ ਦੀ, ਜਿਹੜੀ ਇਸ ਕਿਉਂਕਿ ਖਾਲਸੇ ਆਪਾਂ ਨੂੰ ਵੀ ਬਣਨਾ ਜ਼ਰੂਰੀ ਹੈ। ਜੇ ਖਾਲਸੇ ਦੀ ਗੱਲ ਕਰਨੀ ਹੈ ਤੇ ਉਹ ਅਕੀਦਾ ਵੀ ਸਾਡੇ ਅੰਦਰ ਵੱਡਾ ਹੋਣਾ ਚਾਹੀਦਾ। ਵਿਸ਼ਵਾਸ ਰਹਿਣੀ ਬਹਿਣੀ ਸਹਿਣੀ ਜਿਹੜੀ ਇਹ ਸਾਰੀ, ਜੇ ਆਪਾਂ ਕਹਿ ਕੇ ਅੱਜ ਮੈਂ ਇੱਥੇ ਬਹੁਤ ਸਾਡੇ ਜਿਹੜਾ ਤੁਹਾਨੂੰ ਵੀ ਪਤਾ ਹੈ ਇਸ ਗੱਲ ਦਾ ਵੀ ਜਿਵੇਂ ਆਪਾਂ ਹੁਣ ਸਟੇਟਮੈਂਟ ਇੱਥੇ ਦੇਵੇ, ਬਹੁਤ ਗੱਲਾਂ ਗਰਾਊਂਡ ਲੈਵਲ ਤੇ ਉਹ ਹੁੰਦੀਆਂ ਹੀ ਨਹੀਂ। ਬਿਲਕੁਲ ਕੱਲਾ ਉਹਨਾਂ ਦਾ ਫਲੋ ਆਉਂਦਾ ਹੈਗਾ ਵੀ ਯਾਰ ਅਗਲਾ ਯਾਰ ਉਹਨਾਂ ਵਾਸਤੇ ਤਾੜੀਆਂ ਮਾਰਨਾ ਪੈਂਦਾ ਹੀ, ਹਾਂ ਹਾਂ ਹਾਂ, ਤੇ ਗੱਲ ਉੱਥੇ ਕੱਖ ਵੀ ਨਹੀਂ ਹੁੰਦੀਗੀ। ਇਹਨਾਂ ਚੀਜ਼ਾਂ ਤੋਂ ਪੰਥ ਨੂੰ ਭਰਮ ਤੋਂ, ਕਿਉਂਕਿ ਜਿਹੜਾ ਇਹ ਚੀਜ਼ ਆ ਸੋਸ਼ਲ ਮੀਡੀਆ ਕੁਛ ਵੀ ਨਹੀਂਗਾ, ਇਹ ਹੈ ਕੋਈ ਚੀਜ਼ ਕੁਛ ਵੀ ਨਹੀਂ, ਇਹ ਨਥਿੰਗ ਆ, ਨਾ ਇਹਦਾ ਕੋਈ ਆਕਾਰ ਆ ਨਾ ਕੁਛ ਆ। ਤੇ ਫਿਰ ਅਸੀਂ ਮੰਨਦੇ ਵਿਸ਼ਵਾਸ ਉਹਦੇ ਤੇ ਕਰਦੇ ਆ, ਤੇ ਉਹ ਸਾਰੀਆਂ ਚੀਜ਼ਾਂ ਸਾਨੂੰ ਭੜਕਾਉਣ ਵਾਸਤੇ ਪਾ ਕੇ, ਜਿੰਨਾ ਚਿਰ ਸਿੱਖ ਬਾਣੀ ਨਾਲ ਨਹੀਂ ਨਾ ਜੁੜਦਾ ਤੇ ਬਾਣੇ ਨਾਲ ਨਹੀਂ ਜੁੜਦਾ, ਉਹਨਾਂ ਚਿਰ ਸੁਰਤ ਤੇ ਸੰਗ ਆਉਂਦਾ, ਉਹਦਾ ਮੇਲ ਨਹੀਂ ਹੁੰਦਾ। ਜਿਸ ਦਿਨ ਸੁਰਤ ਉਸ ਸ਼ਬਦ ਦੇ ਵਿੱਚ ਸਮੋ ਗਈ ਤੇ ਮਹਾਰਾਜ ਤੋਂ ਭਿੰਨ ਨਹੀਂ ਅਸੀਂ ਹੋ ਸਕਦੇ। ਉਹ ਸੱਚੇ ਪਾਤਸ਼ਾਹ ਸਾਰਿਆਂ ਤੇ ਰਹਿਮ ਕਰੇ, ਪੰਥ ਦੀ ਚੜ੍ਹਦੀ ਕਲਾ ਕਰੇ। ਤੇ ਕੋਈ ਆਉਣ ਵਾਲਾ ਸਮਾਂ ਇਹ ਨਹੀਂ ਹੋਊਗਾ ਜੇ ਬਾਬਾ ਮਹਾਰਾਜਾ ਦਲੀਪ ਸਿੰਘ ਦੇ ਡੋਲੇ ਨਾਲ ਕੋਹਿਨੂਰ ਵੱਜਿਆ ਸੀ ਨਾ, ਤੇ ਇੱਥੇ ਮਹਾਰਾਣੀ ਇੰਗਲੈਂਡ ਵਾਲੀ ਵੀ ਇੱਕ ਦਿਨ ਇੱਥੇ ਆਊਗੀ, ਜਿੱਦਣ ਅਕਾਲ ਤਖ਼ਤ ਸਾਹਿਬ ਤੇ ਸਮਾਂ ਆਊਗਾ। ਸੰਤ ਜਰਨੈਲ ਸਿੰਘ ਜੀ ਨੇ ਕਿਹਾ ਸੀਗਾ ਇੱਕ ਦਿਨ ਸਮਾਂ ਆਊਗਾ ਖਾਲਸਾ ਸਾਰੀ ਦੁਨੀਆ ਦੇ ਰਾਜ ਕਰੂਗਾ। ਤੇ ਅੱਜ ਕੱਲੀ ਕੌਮ ਆਪਣੀ ਹੈ ਜਿਹੜੀ ਸਾਰੀ ਦੁਨੀਆ ਦੇ ਵਿੱਚ ਨਿਸ਼ਾਨ ਚਲਾਈ ਬੈਠੀ ਆ। ਨਹੀਂ ਦਿਖਾਓ ਦੁਨੀਆ ਦੇ ਕਿਸੇ ਨੇ, ਪਿਛਲੀ ਨਿਊਯਾਰਕ ਦੀ ਯੂਨੀਵਰਸਿਟੀ ਆ ਜਿਨ੍ਹਾਂ ਨੇ ਰਿਸਰਚ ਕੀਤੀ ਵੀ ਦੁਨੀਆ ਦੇ ਵਿੱਚ ਕਿਹੜੀ ਬੋਲੀ ਆ ਜਿਹਨੇ ਸਭ ਤੋਂ ਵੱਧ ਵਾਧਾ ਕੀਤਾ, ਤੇ ਉਹ ਪੰਜਾਬੀ ਆ।
ਜੀ ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਗੁਰਪ੍ਰੀਤ ਸਿੰਘ ਦਿਉਣਵਾਲਾ ਦੇ ਨਾਲ ਕਰ ਰਹੇ ਸੀ ਤੇ ਗੱਲਾਂ ਬਾਤਾਂ ਕਾਫੀ ਹੋਈਆਂ ਨੇ, ਪੰਥ ਦੀ ਉਸ ਮਰਜ਼ਾਦਾ ਨੂੰ ਲੈ ਕੇ ਹੋਈਆਂ ਨੇ, ਪੰਥ ਦੇ ਉਸ ਕੰਮਾਂ ਨੂੰ ਲੈ ਕੇ ਹੋਈਆਂ ਨੇ ਤੇ ਸਿੱਖ ਕੌਮ ਦੀ ਉਹ ਗੱਲ ਵੀ ਹੋਈ ਆ ਜਿਸ ਗੱਲ ਦੇ ਉੱਪਰ ਆਖਰ ਚਰਚਾ ਬਣੀ ਰਹਿੰਦੀ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਲਗਾਤਾਰ ਜਿਹੀਆਂ ਮੁਲਾਕਾਤਾਂ ਤੁਹਾਡੇ ਰੂਬਰੂ ਕਰਦੇ ਰਵਾਂਗੇ। ਗੁਰਪ੍ਰੀਤ ਸਿੰਘ ਜੀ, ਜਿਹੜੀ ਸੁਲਤਾਨਪੁਰ ਲੋਧੀ ਵਾਲੀ ਘਟਨਾ ਗਈ, ਉਸ ਨੂੰ ਪੂਰੀ ਘਟਨਾ ਨੂੰ ਕਿਵੇਂ ਦੇਖਦੇ ਹੋ? ਕੀ ਉਸ ਦਾ ਜਿਹੜਾ ਨੈਰੇਟਿਵ ਸੀ ਸਿਰਜਿਆ ਗਿਆ ਸੀ, ਉਸ ਦੇ ਵਿੱਚ ਜੋ ਦੋ ਦਲਾਂ ਦੀ ਟਕਰਾਅ ਸੀਗਾ, ਉਸ ਸਥਿਤੀ ਨੂੰ ਕਿਵੇਂ ਐਨਾਲਾਈਜ਼ ਕਰੋਗੇ? ਜਿਹੜਾ ਪਿਛਲੇ ਇਤਿਹਾਸ ਦੇ ਵਿੱਚ ਜਦੋਂ ਆਪਣੀਆਂ 12 ਮਿਸਲਾਂ ਸੀਗੀਆਂ, ਤਕਰੀਬਨ ਬਹੁਤ ਮਿਸਲਾਂ ਆਪਸ ਵਿੱਚ ਵੀ ਉਲਝ ਵੀ ਜਾਂਦੀਆਂ ਸੀ, ਜਗ੍ਹਾਵਾਂ ਨੂੰ ਲੈ ਕੇ ਜਾਂ ਆਪਦੇ ਏਰੀਏ ਨੂੰ ਲੈ ਕੇ ਵੀ ਸਾਡਾ ਕਿੱਥੋਂ ਤੱਕ ਕਬਜ਼ਾ, ਪਰ ਉਹਦੇ 'ਚ ਬਾਬਰ ਕੇ ਨਹੀਂ ਆਉਂਦੇ ਸੀ। ਆਪ ਅਸੀਂ ਨਿਹੰਗ ਸਿੰਘ ਹੋ ਕੇ ਅਸੀਂ ਕਿਸੇ ਨਿਹੰਗ ਜਿਹੜਾ ਬੁੱਢੇ ਦਲ ਦਾ ਮੁਖੀ ਹੋਵੇ, ਸਾਡੀ ਕੋਈ ਔਕਾਤ ਨਹੀਂ ਉਹਨੂੰ ਮਾੜਾ ਚੰਗਾ ਬੋਲ ਗਏ। ਪਹਿਲਾਂ ਨਿਹੰਗ ਸਿੰਘਾਂ ਨੂੰ ਕੁੱਟਿਆ ਗਿਆ, ਘੋੜੇ ਸ਼ਹੀਦ ਕੀਤੇ ਗਏ, ਤੇ ਜਿਹੜਾ ਉੱਥੇ ਪੁਲਿਸ ਦੇ ਪਰਚਾ ਕੌਣ ਕਰੂਗਾ? ਪੂਰਾ ਜਿਹੜਾ ਮਾਮਲਾ ਸੀਗਾ, ਜਿਵੇਂ ਦੋ ਦਲਾਂ ਦੇ ਟਕਰਾਅ ਦੇ ਵਿੱਚ ਪੁਲਿਸ ਦਾ ਆ ਜਾਣਾ, ਪੁਲਿਸ ਦਾ ਦਖਲ ਅੰਦਾਜ਼ੀ ਦੇ ਦੇਣੀ, ਤੇ ਉਹ ਟਕਰਾਅ ਪੁਲਿਸ ਨੇ ਪੈਦਾ ਕੀਤਾਗਾ, ਜਾਣ ਬੁੱਝ ਕੇ ਕੀਤਾ ਗਿਆ। ਮਾਨ ਸਿੰਘ, ਜਿਹੜੇ ਬਾਬਾ ਮਾਨ ਸਿੰਘ ਸੀ, ਉਹਨਾਂ ਦੇ ਵੱਲੋਂ ਬਲਵੀਰ ਸਿੰਘ ਦੇ ਜਿਹੜੇ ਕਿ ਦੋ ਸਿੰਘ ਸੀ, ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਜਦੋਂ ਦੂਜੇ ਵਿਰੋਧੀ ਧਿਰ ਦਾ ਬੰਨ ਲਿਆ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਬੰਨਿਆ ਹੋਊਗਾ, ਜਿਹੜਾ ਪੁਲਿਸ ਨੇ ਸਾਨੂੰ ਇਹ ਸਰਕੂਲੇਟ ਕਰਨਾ, ਹੋਰ ਉਹਨੂੰ ਕੋਈ ਬਹੁਤਾ ਮਾਰਿਆ ਜਾਂ ਕੁਛ ਕੀਤਾ ਤਾਂ ਨਹੀਂ। ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਇੱਕ ਚਰਚਾ ਬਣੀ ਹੋਈ ਆ ਕਿ ਸੁਲਤਾਨਪੁਰ ਲੋਧੀ ਬੁੰਗਾ ਸਾਹਿਬ ਦੇ ਉੱਪਰ ਪੁਲਿਸ ਦੇ ਵੱਲੋਂ ਹਮਲਾ ਕੀਤਾ ਗਿਆ। ਦੋ ਦਲਾਂ ਦੀ ਲੜਾਈ ਦੇ ਵਿੱਚ ਪੁਲਿਸ ਦਾ ਕੀ ਕੰਮ ਸੀ? ਤਾਂ ਇਸ ਵਿਸ਼ੇ ਨੂੰ ਲੈ ਕੇ ਅਸੀਂ ਅੱਜ ਜਿਹੜੀ ਕਿ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਗੁਰਪ੍ਰੀਤ ਸਿੰਘ ਦਿਉਣਵਾਲਾ ਮੌਜੂਦ ਨੇ, ਨਿਹੰਗ ਸਿੰਘ ਨੇ। ਅਸੀਂ ਉਹਨਾਂ ਦੇ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ ਕਿ ਆਖਰ ਦਲਾਂ ਦੇ ਵਿੱਚ ਅਜਿਹੀ ਜਿਹੜੀ ਕਿ ਟਕਰਾਅ ਦੀ ਸਥਿਤੀ ਆ, ਪਹਿਲਾਂ ਵੀ ਹੁੰਦੀ ਰਹੀ ਹੈ ਜਾਂ ਇਹ ਪਹਿਲੀ ਵਾਰ ਹੋਇਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਪ੍ਰੀਤ ਸਿੰਘ ਜੀ, ਜਿਹੜੀ ਸੁਲਤਾਨਪੁਰ ਲੋਧੀ ਵਾਲੀ ਘਟਨਾ ਗਈ, ਉਸ ਨੂੰ ਪੂਰੀ ਘਟਨਾ ਨੂੰ ਕਿਵੇਂ ਦੇਖਦੇ ਹੋ? ਕੀ ਉਸ ਦਾ ਜਿਹੜਾ ਨੈਰੇਟਿਵ ਸੀ ਸਿਰਜਿਆ ਗਿਆ ਸੀ, ਉਸ ਦੇ ਵਿੱਚ ਜੋ ਦੋ ਦਲਾਂ ਦੀ ਟਕਰਾਅ ਸੀਗਾ, ਉਸ ਸਥਿਤੀ ਨੂੰ ਕਿਵੇਂ ਐਨਾਲਾਈਜ਼ ਕਰੋਗੇ? ਦੇਖੋ, ਸਤਿਗੁਰ ਸੱਚੇ ਪਾਤਸ਼ਾਹ ਦੀ ਜਿਹੜੀ ਸਾਜੀ ਨਵਾਜੀ ਕੌਮ ਆ ਨਾ, ਜੇ ਅਸੀਂ ਪਿਛਲੇ ਇਤਿਹਾਸ ਦੇ ਮੁਤਾਬਕ ਵੀ ਚੱਲ ਪਗੇ, ਜਿਹੜਾ ਪਿਛਲੇ ਇਤਿਹਾਸ ਦੇ ਵਿੱਚ ਜਦੋਂ ਆਪਣੀਆਂ 12 ਮਿਸਲਾਂ ਸੀਗੀਆਂ, ਤਕਰੀਬਨ ਬਹੁਤ ਮਿਸਲਾਂ ਆਪਸ ਵਿੱਚ ਵੀ ਉਲਝ ਵੀ ਜਾਂਦੀਆਂ ਸੀ, ਜਗ੍ਹਾਵਾਂ ਨੂੰ ਲੈ ਕੇ ਜਾਂ ਆਪਦੇ ਏਰੀਏ ਨੂੰ ਲੈ ਕੇ ਵੀ ਸਾਡਾ ਕਿੱਥੋਂ ਤੱਕ ਕਬਜ਼ਾ, ਬਥੇਰਾ ਵਾਧਾ ਘਾਟਾ ਹੁੰਦਾ ਰਿਹਾ, ਪਰ ਉਹਦੇ 'ਚ ਬਾਬਰ ਕੇ ਨਹੀਂ ਆਉਂਦੇ ਸੀ। ਉਹਨਾਂ ਦਾ ਆਪਦਾ ਸੀ, ਸਮਝੌਤਾ ਵੀ ਪੰਥਕ ਤੌਰ ਤੇ ਹੁੰਦਾ ਸੀ, ਜੇ ਲੜਾਈ ਦਾ ਹੁੰਦਾ ਸੀ ਸੀਨ, ਉਹ ਵੀ ਪੰਥਕ ਤੌਰ ਤੇ ਆਪਸ ਵਿੱਚ ਨਿਬੜਦੇ। ਜਿਹੜੀ ਹੁਣ ਇਹ ਜਗ੍ਹਾ ਦੀ ਗੱਲ ਆ, ਸਰਦਾਰ ਨਵਾਬ ਕਪੂਰ ਸਿੰਘ ਜੀ ਦਾ ਉਹ ਸਥਾਨ ਹੈ। ਸਾਡੇ 'ਚ ਇੱਕ ਵੱਡਾ ਪਾੜਾ ਇਹ ਗੱਲ ਦਾ ਪੈ ਗਿਆ ਵੀ ਬੁੱਢਾ ਦਲ ਇੱਕ ਹੀ ਆ, ਧਰਨਾ ਦਲ ਇੱਕ ਹੀ ਆ, ਵਿਧੀ ਚੰਦਗੇ ਇੱਕ ਹੀ ਆ, ਪਰ ਜਿਹੜਾ ਬੁੱਢਾ ਦਲ ਦਾ ਕਨਸੈਪਟ ਬਾਬਾ ਸੰਤਾ ਸਿੰਘ ਜੀ ਤੋਂ ਥੋੜਾ ਜਿਹਾ ਪੰਥ ਦੇ ਵਿੱਚ ਚੇਂਜ ਹੋ ਗਿਆ। ਉਹਦੇ ਤੋਂ ਹਜੂਰ ਸਾਹਿਬ ਵਾਲੇ ਬਾਬਾ ਪ੍ਰੇਮ ਸਿੰਘ ਜੀ ਤੋਂ ਬਾਅਦ ਬਾਬਾ ਮਾਨ ਸਿੰਘ ਜੀ ਹੈਗੇ ਆ, ਉਹਨਾਂ ਕੋਲੇ ਅਦਾਲਤੀ ਸਟੇ ਹੈਗੇ ਆ, ਅਦਾਲਤ ਦੇ ਵੱਲੋਂ ਉਹਨਾਂ ਨੇ ਲਿਆ ਵਿਆ ਵੀ ਅਸੀਂ ਸਾਰਾ ਕੁਝ ਵੀ ਇੱਥੇ ਸਾਡਾ ਪ੍ਰਬੰਧ ਚੱਲਦਾ ਸੀ ਸਾਰਾ ਕੁਝ। ਵੇਖੋ, ਬਾਬਾ ਬਲਵੀਰ ਸਿੰਘ ਜੀ ਵੀ ਪੰਥ ਦੀ ਮਹਾਨ ਹਸਤੀ ਆ, ਜਿਨ੍ਹਾਂ ਨੂੰ ਰਤਨ ਪੁਰਸਕਾਰ ਸਭ ਕੁਝ ਮਿਲੇ ਹੋਏ ਆ। ਅਸੀਂ ਨਿਹੰਗ ਸਿੰਘ ਹੋ ਕੇ ਅਸੀਂ ਕਿਸੇ ਨਿਹੰਗ ਜਿਹੜਾ ਬੁੱਢੇ ਦਲ ਦਾ ਮੁਖੀ ਹੋਵੇ, ਸਾਡੀ ਕੋਈ ਔਕਾਤ ਨਹੀਂ ਉਹਨੂੰ ਮਾੜਾ ਚੰਗਾ ਬੋਲ ਗਏ, ਪਰ ਪੰਥ ਦੇ ਵਿੱਚ ਜਿਹੜਾ ਵਿਚਰ ਕੇ ਜਿਹੜੀ ਇੱਜ਼ਤ ਦੀ ਜਾਂ ਬਾਦਸ਼ਾਹਤ ਦੀ ਗੱਲ ਆ, ਜੇ ਬਾਬਾ ਬਹਾਦਰ ਸਿੰਘ ਮਰਿਆ, ਉਹਨਾਂ ਨੂੰ ਗੋਲੀ ਮਾਰੀ ਗਈ ਆ, ਪਰਿਵਾਰ ਦੇ ਇਹਨਾਂ ਦੇ ਵੀ ਬਹੁਤ ਸਿੰਘ ਮਰੇ ਆ, ਉੱਥੇ ਪੁਲਿਸ ਵੀ ਮਰੀ ਆ। ਜਿਹੜਾ ਵਾਅਦਾ ਕਰਨਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਆ ਰਿਹਾ ਹੋਵੇ, ਇਹਨਾਂ ਨੇ ਜਾ ਕੇ ਅਥਰੂ ਗੈਸ ਦੇ ਗੋਲੇ ਘਰਾਂ ਤੇ ਸਿੱਟਨੇ ਹੋਣ, ਪਹਿਲਾਂ ਨਿਹੰਗ ਸਿੰਘਾਂ ਨੂੰ ਕੁੱਟਿਆ ਗਿਆ, ਘੋੜੇ ਸ਼ਹੀਦ ਕੀਤੇ ਗਏ, ਤੇ ਜਿਹੜਾ ਉੱਥੇ ਪੁਲਿਸ ਦੇ ਪਰਚਾ ਕੌਣ ਕਰੂਗਾ? ਜਿਹੜੇ ਨਿਹੰਗ ਸਿੰਘਾਂ ਤੇ ਤਾਂ ਪਰਚਾ ਹੋ ਗਿਆ, ਤੇ ਜਿਹੜੇ ਪੁਲਿਸ ਨੇ ਬੰਦੇ ਮਾਰਤੇ ਜਾਂ ਘੋੜਾ ਮਾਰਤਾ, ਫਿਰ ਉਹਨਾਂ ਦੀ ਜਵਾਬਦਾਰੀ ਕੌਣ ਦੇਊਗਾ? ਪੁਲਿਸ ਤਾਂ ਸਾਰੀ ਨਿਕਲ ਗਈ ਆਪਦੀ। ਠੀਕ ਹੈ, ਜਿਹੜਾ ਦੂਜਾ ਸਾਨੂੰ ਦੁੱਖ ਆ, ਸਾਡੇ ਮਾਰਨੇ ਤਾਂ ਸਾਡੇ ਪੰਜਾਬ ਦੇ ਹੀ ਬੰਦੇ ਆ, ਜਿਹੜੇ ਉੱਤੇ ਏਜੰਸੀਆਂ ਦੇ ਵੱਡੇ ਬੰਦੇ ਬੈਠੇ ਆ ਜਾਂ ਜਿਹੜੇ ਕੋਈ ਵੱਡੇ ਅਹੁਦਿਆਂ ਤੇ ਬੈਠੇ ਆ, ਉਹਨਾਂ ਨੇ ਆਰਡਰ ਦੇਣੇ ਆ। ਜਿਹੜੇ ਥੱਲੜੇ ਪੱਧਰ ਤੇ ਆ ਸਾਡੇ ਬੱਚੇ, ਜਿਹੜੇ ਪੁਲਿਸ ਦੇ ਵਿੱਚ ਭਰਤੀ ਹੋਏ ਵੇ ਆ ਜਾਂ ਕਿਸੇ ਵੀ CRPF ਆ ਜਾਂ ਫੌਜ ਦੇ ਵਿੱਚ ਆ, ਉਹਨਾਂ ਨੂੰ ਸਾਨੂੰ ਕਹਿੰਦੇ ਆ ਵੀ ਇਹ ਤਿਰੰਗੇ ਦੇ ਅਪਮਾਨ ਕਰਦੇ ਆ ਜਾਂ ਕਰਦੇ ਆ। ਸਭ ਤੋਂ ਵੱਧ ਪੰਜਾਬ ਦੇ ਪੁੱਤ ਤਿਰੰਗਿਆਂ 'ਚ ਲਵੇਟ ਕੇ ਆਉਂਦੇ ਆ।
ਤੇ ਜੇ ਅਸੀਂ ਆਪਦੇ ਖਾਲਸੇ ਪੰਥ ਦੀ ਉਹ ਆਜ਼ਾਦੀ ਦੀ ਧੈਰ ਵਾਸਤੇ ਗੱਲ ਕਰਦੇ ਆ ਤੇ ਅਸੀਂ ਅੱਤਵਾਦੀ ਹੋ ਜਾਂਦੇ ਆ, ਵੱਖਵਾਦੀ ਹੋ ਜਾਂਦੇ ਆ। ਇਹ ਚੀਜ਼ ਨੂੰ ਸਾਡੀ ਕੌਮ ਨੂੰ ਸਮਝਣਾ ਪਊਗਾ। ਤੇ ਜਿਹੜਾ ਇਹ ਦਫਾੜ ਆ, ਵੇਖੋ ਹੁਣ ਜਿਹੜਾ ਬਾਬਰ ਕਿਆਵਲੀ ਹੋ ਕੇ ਚੱਲਦਾ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਪੰਥ ਨੂੰ ਸਾਰੀ ਗੱਲ ਦਾ ਪਤਾ, ਤੇ ਜਿਹੜਾ ਪੰਥਕ ਹੋ ਕੇ ਚੱਲਦਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਨੂੰ ਵੀ ਪੰਥ 'ਚ ਨਿਖਾਰ ਦੇਣਾ। ਪੂਰਾ ਜਿਹੜਾ ਮਾਮਲਾ ਸੀਗਾ, ਜਿਵੇਂ ਦੋ ਦਲਾਂ ਦੇ ਟਕਰਾਅ ਦੇ ਵਿੱਚ ਪੁਲਿਸ ਦਾ ਆ ਜਾਣਾ, ਪੁਲਿਸ ਦਾ ਦਖਲ ਅੰਦਾਜ਼ੀ ਦੇ ਦੇਣੀ, ਉਸ ਨੂੰ ਕਿੰਨਾ ਕੁ ਜਾਇਜ਼ ਮੰਨਦੇ? ਵੇਖੋ ਜੀ, ਉਹ ਜੇ ਉਹਨਾਂ ਦੀ ਪਾਵਰ ਹੈਗੀ ਆ, ਪਾਵਰ ਵਾਕਈ ਹੈਗੀ ਆ, ਕਿਉਂਕਿ ਉਹਨਾਂ ਕੋਲੇ ਧੌਂਸੇ ਨਗਾਰੇ ਸਾਰਾ ਕੁਝ ਬੁੱਢੇ ਦਲ ਦੀ ਪਾਵਰ ਆ ਉਹਨਾਂ ਕੋਲੇ। ਜਿਵੇਂ ਇੱਥੇ ਵੀ ਜ਼ਮੀਨਾਂ ਜਾਇਦਾਦਾਂ ਉਹਨਾਂ ਦੀ ਹੁਣ ਵੱਡੇ ਪੱਧਰ ਤੇ ਮੁੱਖ ਮੰਤਰੀ ਸਾਹਿਬ ਦੇ ਵਿਆਹ ਤੇ ਵੀ ਗਏ, ਸਾਰਾ ਕੁਝ ਪਹੁੰਚੇ ਆ ਸਭ ਕੁਝ। ਤੇ ਜੇ ਉਹਨਾਂ ਦੀ ਆਪਸੀ ਸਹਿਮਤੀ ਹੈਗੀ ਆ ਤੇ ਉੱਤੋਂ ਫੋਨ ਜਾਂਦੇ ਆ ਵੀ ਜਾ ਕੇ ਉਹਨਾਂ ਨੂੰ ਨਿਹੰਗ ਸਿੰਘਾਂ ਨੂੰ ਭਾਵੇਂ ਕੁੱਟ ਕੇ ਕੱਢੋ, ਭਾਵੇਂ ਕਿਵੇਂ ਕੱਢੋ, ਤੇ ਖਾਲੀ ਕਰਾਈ ਜਾਵੇ ਜਗ੍ਹਾ, ਹੈਨਾ। ਤੇ ਉਹ ਟਕਰਾਅ ਪੁਲਿਸ ਨੇ ਪੈਦਾ ਕੀਤਾ ਗਾ, ਜਾਣ ਬੁੱਝ ਕੇ ਕੀਤਾ ਗਿਆ। ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਤੋਂ ਐਨ ਮੌਕੇ ਤੋਂ ਪਹਿਲਾਂ ਜੇ ਇਹੀ ਗੱਲ ਕਰਨੀ ਸੀ ਤੇ ਉਹਨਾਂ ਨਾਲ ਪਹਿਲਾਂ ਵੀ ਜਾ ਕੇ ਹੋ ਸਕਦੀ ਸੀ। ਜੇ ਬਾਅਦ ਚੋਂ ਅਫਸਰ ਸਾਹਿਬਾਨ ਬੈਠ ਕੇ ਉੱਥੇ ਗੱਲ ਕਰਦੇ ਆ ਬਾਬਾ ਮਾਨ ਸਿੰਘ ਜੀ ਨਾਲ ਜਾਂ ਜਥੇਬੰਦੀ ਦੇ ਹੋਰ ਸਿੰਘਾਂ ਨਾਲ, ਤੇ ਜੇ ਉਹ ਉਦੋਂ ਛੱਡ ਸਕਦੇ ਆ ਤੇ ਉਹ ਪਹਿਲਾਂ ਵੀ ਜੇ ਪਿਆਰ ਨਾਲ ਕਹਿੰਦੇ ਤੇ ਉਹ ਪਹਿਲਾਂ ਵੀ ਜਾ ਸਕਦੇ ਸੀਗੇ। ਇਹ ਗੱਲਾਂ ਵੀ ਸਾਹਮਣੇ ਆਈਆਂ ਨੇ ਉਸ ਪੂਰੀ ਵੀਡੀਓ ਜਿਹੜੀਆਂ ਵਾਇਰਲ ਹੋਈਆਂ ਨੇ ਕਿ ਮਾਨ ਸਿੰਘ, ਜਿਹੜੇ ਬਾਬਾ ਮਾਨ ਸਿੰਘ ਸੀ, ਉਹਨਾਂ ਦੇ ਵੱਲੋਂ ਬਲਵੀਰ ਸਿੰਘ ਦੇ ਜਿਹੜੇ ਕਿ ਦੋ ਸਿੰਘ ਸੀ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਹਾਂਜੀ, ਇਹ ਵੀਡੀਓ ਵੇਖੀ ਆ। ਹਾਂ ਬਿਲਕੁਲ, ਉੱਥੇ ਉਹ ਪੁਲਿਸ ਵੀ ਬੈਠੀ ਆ ਮੇਰੇ ਹਿਸਾਬ ਨਾਲ, ਤੇ ਉਹ ਪਿੱਛੇ ਆ ਜਿਹੜਾ ਵੀ ਨਿਹੰਗ ਸਿੰਘ ਫੌਜੀ ਆ ਜਿਹਨੂੰ ਬੰਨਿਆ ਵਿਆ, ਤੇ ਉਹ ਬੁੱਢੇ ਦਲ ਦਾ ਬਾਬਾ ਬਲਵੀਰ ਸਿੰਘ ਦੇ ਸਿੰਘ ਹੋਣਗੇ, ਉਹਨਾਂ ਨੇ ਬੰਨ ਲਏ। ਕਿਉਂਕਿ ਲੜਾਈ ਜਦੋਂ ਦਲ ਪੰਥ ਦੀ ਲੜਾਈ ਤਾਂ ਚੱਲੀ ਜਾਂਦੀ ਹੈ ਨਾ, ਜਦੋਂ ਦੂਜੇ ਵਿਰੋਧੀ ਧਿਰ ਦਾ ਬੰਨ ਲਿਆ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਬੰਨਿਆ ਹੋਊਗਾ। ਜਿਹੜਾ ਪੁਲਿਸ ਨੇ ਸਾਨੂੰ ਇਹ ਸਰਕੂਲੇਟ ਕਰਨਾ, ਹੋਰ ਉਹਨੂੰ ਕੋਈ ਬਹੁਤਾ ਮਾਰਿਆ ਜਾਂ ਕੁਛ ਕੀਤਾ ਤਾਂ ਨਹੀਂ। ਉਹਨੂੰ ਇੱਕ ਗੱਲ ਵੀ ਸਾਡੀ ਇਸ ਗੱਲ ਤੇ ਕਬਜ਼ਾ ਹੋ ਗਿਆ, ਅਸੀਂ ਇੱਥੇ ਆ ਗਏ ਆ, ਉਹਨਾਂ ਨੇ ਉਹਨਾਂ ਨੂੰ ਦਿਖਾਤਾ। ਜਿਹੜੀ ਬੰਦੇ ਛੱਡਣ ਦੀ ਗੱਲ ਹੋਈ, ਜਿਹੜਾ ਖਾਲਸਾ ਪੰਥ ਹੈ ਇਹਦੀਆਂ ਰਵਾਇਤਾਂ ਰਹੀਆਂ, ਸੰਗਲ ਲਾ ਕੇ ਬੰਦਿਆਂ ਨੂੰ ਬੰਨ੍ਹਦੇ ਰਹੇ ਆ। ਸਾਡੀਆਂ ਉਹ ਆਜ਼ਾਦੀਆਂ ਸੀ, ਅਸੀਂ ਆਪਦੀਆਂ ਆਜ਼ਾਦੀਆਂ 'ਚ ਜਿਉਂ ਆ। ਤੇ ਜੇ ਮਾਨ ਸਿੰਘ ਜੀ ਨੇ ਸਾਫ਼ ਗੱਲ ਆਖੀ ਹੈ, ਜੇ ਪੱਤਰਕਾਰ ਉਹਨਾਂ ਨੂੰ ਪੁੱਛਦਾ ਵੀ ਤੁਹਾਡੇ ਕੋਲੇ ਹਥਿਆਰ ਸੀਗੇ, ਤੇ ਉਹ ਕਹਿੰਦੇ ਬਿਲਕੁਲ ਸੀਗੇ, ਹੋਰ ਅਸੀਂ ਐਵੇਂ ਤਾਂ ਨਹੀਂ ਬੈਠੇ। ਜੇ ਕੋਈ ਆਊਗਾ ਤੇ ਅਸੀਂ ਹਥਿਆਰ ਤੁਹਾਡੇ ਤੋਂ ਹੀ ਲਏ ਵੇ ਆ, ਸਾਨੂੰ ਕਿਹੜਾ ਕੋਈ ਬਾਹਰੋਂ AK-47 ਆਉਂਦੀਆਂ, ਇਹਨਾਂ ਦੇ ਹੀ ਦਿੱਤੇ ਵੇ ਆ ਜਿਹੜੇ ਲਾਇਸੈਂਸੀ ਹਥਿਆਰ ਨਾਰਮਲ। ਤੇ ਜੇ ਕੋਈ ਚੜ ਕੇ ਆ ਕੇ ਅਖੰਡ ਪਾਠ ਸਾਹਿਬ ਚੱਲਦੇ ਤੋਂ ਤੇ ਜੇ ਉੱਥੇ ਅਥਰੂ ਗਏ ਦੇ ਗੋਲੇ ਸਿੱਟੂਗਾ, ਗੋਲੀਆਂ ਚਲਾਉਣਗੇ, ਫਿਰ ਜਵਾਬ ਤਾਂ ਬਈ ਸਿੰਘ ਦੇਣਗੇ, ਕਿਸੇ ਦੇ ਵੀ ਚੂੜੀਆਂ ਨਹੀਂ ਪਾਈਆਂ। ਠੀਕ ਆ, ਸਮੇਂ ਦੇ ਮੁਤਾਬਕ ਅੱਜ ਪੰਥਕ ਧਿਰਾਂ ਦੇ ਵਿੱਚ ਇਹ ਟਕਰਾਅ ਸਾਡੇ ਲਈ ਮਾੜਾ। ਸਾਡੀਆਂ ਜਿਹੜੀਆਂ ਅਸਲ ਜਿਹੜੀ ਅਸੀਂ ਗੱਲ ਤੇ ਪਹੁੰਚਣਾ ਜਾਂ ਸਾਡੀ ਕੌਮ ਨੂੰ ਲੋੜ ਆ, ਨੌਜਵਾਨੀ ਨੂੰ ਸੇਧ ਲੈਣ ਦੀ ਲੋੜ ਆ, ਤੇ ਉੱਥੇ ਸਾਨੂੰ ਪਹੁੰਚਣ ਵਾਸਤੇ ਇਹ ਚੀਜ਼ਾਂ ਖਰਾਬ ਹੀ ਕਰਦੀਆਂ। ਇਹ ਸਾਡੇ ਰਾਹ ਦੇ ਰੋੜੇ ਬਣੇ ਹੋਏ ਆ। ਤੁਹਾਨੂੰ ਨਹੀਂ ਲੱਗਦਾ ਵੀ ਕੌਮ ਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ? ਜੋ ਗੱਲਾਂ ਦੀਪ ਸਿੱਧੂ ਜਾਂ ਜੋ ਗੱਲਾਂ ਪੰਜਾਬ ਦੇ ਉਹ ਸ਼ਖਸੀਅਤਾਂ ਕਰਦੀਆਂ ਰਹੀਆਂ ਜਿਹੜੀਆਂ ਇਸ ਦੁਨੀਆ ਦੇ ਵਿੱਚ ਨਹੀਂ ਹੈਗੀਆਂ। ਦੇਖੋ ਜੀ, ਜਿਹੜੀ ਦੀਪ ਸਿੱਧੂ ਵੀਰ ਦੀ ਗੱਲ ਆ, ਬਿਲਕੁਲ ਵਾਜਬ ਤੇ ਸਾਫ਼ ਤੇ ਸਪਸ਼ਟ ਗੱਲ ਉਹ ਬੰਦੇ ਨੇ ਪੰਥ ਦੀ, ਜਿਹੜੀਆਂ ਗੱਲਾਂ ਸਾਡੇ ਬਾਬੇ ਸਾਡੇ ਪ੍ਰਚਾਰਕ ਨਹੀਂ ਸਾਨੂੰ ਕਹਿ ਸਕੇ, ਉਹ ਗੱਲਾਂ ਬਾਈ ਦੀਪ ਸਿੱਧੂ ਨੇ ਕਹਿਤੀਆਂ, ਇਹਦੇ 'ਚ ਕੋਈ ਸ਼ੱਕ ਨਹੀਂ। ਜਿਹੜਾ ਸਿਰ ਜੋੜ ਕੇ ਬੈਠਣ ਦੀ ਗੱਲ ਆ, ਅਸੀਂ ਵਿਰੋਧੀ ਧਿਰਾਂ ਬਾਦਲ ਕੇ, ਅੱਜ ਸਾਰੀ ਸਿੱਖ ਸੰਗਤ SGPC ਦੀ ਵਿਰੋਧੀ ਧਿਰ ਹੈ, ਸਿੱਖ ਸੰਗਤ ਜ਼ਿਆਦਾਤਰ। ਤੇ ਜਿਹੜੇ ਉਹ ਆ, ਉਹ ਨਿੱਕੇ ਨਿੱਕੇ ਜਿਵੇਂ ਭਾਈ ਰਣਜੀਤ ਸਿੰਘ ਜੀ ਹੋ ਗਏ, ਜਿਹੜਾ ਉਹਨਾਂ ਦਾ ਅਕਾਲੀ ਲਹਿਰ ਵੱਲੋਂ ਜਥੇਬੰਦੀ ਦਾ ਚੱਲਦਾ, ਜਾਂ ਹੋਰ ਜਥੇਬੰਦੀਆਂ ਜਿੰਨੀਆਂ ਵੀ ਖੜੀਆਂ ਆਈਆਂ ਉੱਥੇ ਵੀ ਅੱਡੋ ਅੱਡਾ ਭਾਈ ਹਨਾ, ਜਿੰਨੇ ਵੀ ਸਿੰਘ ਹੈਗੇ ਜਾਂ ਜਥੇਬੰਦੀਆਂ, ਉਹਨਾਂ ਨੇ ਕੀ ਕੀਤੇ ਵੀ ਆਪਸ ਵਿੱਚ ਸਿਰ ਜੋੜ ਕੇ, ਹੁਣ ਜਿਵੇਂ ਉਹਨਾਂ ਨੇ ਉਦਣ ਬਿਆਨ 'ਚ ਕਹਿਤਾ ਭਾਈ ਰਣਜੀਤ ਸਿੰਘ ਜੀ ਨੇ ਵੀ ਅਸੀਂ ਸਿਮਰਜੀਤ ਮਾਨ ਤੇ ਵਡਾਲੇ ਨਾਲ ਤਾਂ ਬਿਲਕੁਲ ਹੀ ਨਹੀਂ ਬਹਿਣਾ, ਗੱਲ ਹੀ ਮੁਕਾਤੀ। ਜੇ ਅਸੀਂ ਬੈਠਾਂਗੇ ਨਾ ਤੇ ਫੇਰ ਤਾਂ ਬਾਦਲ ਧਿਰਾਂ ਦਾ ਤਾਂ ਪਿੰਡਾਂ ਤਾਈਂ ਕਬਜ਼ਾ, ਪਿੰਡਾਂ ਤਾਈਂ ਉਹਨਾਂ ਦੀ ਸਾਰੀ ਸੈਟਿੰਗ ਹੈਗੀ ਆ, ਉਹਨਾਂ ਦਾ ਉਹ ਜਿਹੜਾ ਨੈਟਵਰਕ ਹੈਗਾ। ਤੇ ਜੇ ਅੱਜ ਵੀ ਹੋਵੇ ਕੋਈ ਉਹਨਾਂ ਦੀ ਚੋਣ ਸ਼ੁਰੂ ਹੋ ਜੇ ਤੇ SGPC ਬਾਦਲਾਂ ਦੇ ਹੱਥ 'ਚ ਹੀ ਦੁਬਾਰਾ ਆਉਣੀ ਆ। ਬਾਦਲ ਕਿਆਂ ਨੂੰ ਸਿੱਖ ਨਹੀਂ ਮੰਨਦੇ? ਬਾਦਲ ਕਿਆਂ ਨੂੰ ਬਿਲਕੁਲ ਮੰਨਦੇ ਆ। ਮੈਂ ਇਹ ਗੱਲ ਚਾਹੁੰਦਾ ਵੀ ਜੇ ਅਸੀਂ ਬਦਲਾਅ ਦੀ ਗੱਲ ਕਰਦੇ ਆ, ਵੀ ਜਿਵੇਂ ਅਸੀਂ ਕਾਂਗਰਸ ਅਕਾਲੀ ਮਾੜੇ ਕਹਿ ਕੇ ਤੇ ਅਸੀਂ ਇਹ ਚੀਜ਼ ਲੈ ਕੇ ਆਏ ਆ ਸਾਹਮਣੇ ਵੀ ਆ, ਤੇ ਹੁਣ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਬਦਲਾਅ ਵਾਲਾ ਵੀ ਸਾਡਾ ਸਿਰਾ ਲਾਤਾ। ਤੇ ਜੇ ਅਸੀਂ ਹੁਣ SGPC 'ਚ ਬਦਲਾਅ ਚਾਹੁੰਦੇ ਆ ਤੇ ਅਸੀਂ ਇਹਨਾਂ ਵਾਲਾ ਬਦਲਾਅ ਨਹੀਂ ਚਾਹੁੰਦੇਗੇ। ਉੱਥੇ ਜੇ ਹਜੇ ਬਾਦਲ ਕਹਿੰਦੇ ਤਾਂ ਪੰਥ ਦੀ ਕੋਈ ਕਸਰ ਛੱਡਤੀ ਹੋਊਗੀ, ਤੇ ਜਿਹੜੇ ਇਹ ਹੋਣਗੇ ਤੇ ਇਹਨਾਂ ਨੇ ਕਸਰ ਨਹੀਂ ਕੋਈ ਰਹਿਣ ਦੇਣੀ। ਤੇ ਜਵੇਂ ਨਾ ਆਪਾਂ ਚੋਪੜੇ ਜਾਈਏ, ਉਦੋਂ ਮੈਂ ਚੰਗਾ ਵੀ ਜਿਹਦੇ ਨਾਲ ਹੱਥ ਜੁੜੇ ਮਾੜੇ ਹੀ ਸਾਨੂੰ ਚੰਗੇ ਆ। ਜੇ ਗਾਂ ਵਾਲੇ ਸਾਨੂੰ ਇਹੋ ਜਿਹੇ ਮਿਲਨੇ ਆ, ਅੱਜ ਮੁੱਖ ਮੰਤਰੀ ਦੇ ਪੱਗ ਜ਼ਰੂਰ ਬੰਨੀ ਆ ਪਰ ਥੱਲੇ ਕੁਛ ਨਹੀਂ ਗਾ ਉਹਦੇ।
ਉੱਥੇ ਕੋਠੇ ਤੇ ਛਾਤੀ ਆ, ਥੱਲੇ ਨੀਆਂ ਹੈ ਨਹੀਂ, ਇਹ ਕਦੋਂ ਡਿੱਗ ਪੈਣੀਆਂ, ਦਾੜੀ ਮੁੱਛਣੀ, ਦਾਰੂ ਪੀਣੀ ਆ। ਘਰ ਦਾ ਕੋਈ ਘਰ ਨਹੀਂ ਚਲਾ ਸਕਦਾ ਜਿਹੜਾ ਕੋਈ ਇਹ ਦਾਰੂ ਪੀਂਦਾ ਹੋਵੇ, ਘਰ ਦਾ ਬੰਦਾ ਆਗੂ ਬੰਦਾ ਹੋਵੇ ਤੇ ਘਰ ਚਲਾ ਦੂ। ਅੱਜ ਜੇ ਸਾਨੂੰ ਸੇਧ ਅਸੀਂ ਲੈਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਦਿਲ ਵਿਸ਼ਾਲ ਹੋਣੇ ਚਾਹੀਦੇ ਆ, ਸੋਝੀ ਵੱਡੀ ਹੋਣੀ ਚਾਹੀਦੀ ਆ। ਸਾਰੇ ਬੰਦੇ ਉੱਥੇ ਸਿੱਖ ਜਿਹੜੇ ਐਸਜੀਪੀਸੀ 'ਚ ਕੰਮ ਕਰਦੇ ਹੋਣਗੇ ਜਾਂ ਦਰਬਾਰਾਂ 'ਚ ਸੇਵਾ ਕਰਦੇ ਆ, ਸਾਰੇ ਅਸਿੱਖ ਨਹੀਂਗੇ ਤੇ ਸਾਰੇ ਸਿੱਖ ਨਹੀਂਗੇ। ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਮੁੱਖ ਮੰਤਰੀ ਦਾਰੂ ਪੀਂਦੇ ਨੇ ਜਾਂ ਉਹਨਾਂ ਦੇ ਸਿਰ ਤੇ ਪੱਗ ਬੰਨੀ, ਉਹ ਪੰਜਾਬ ਦੀ ਗੱਲ ਨਹੀਂ ਕਰਦੇ? ਮੁੱਖ ਮੰਤਰੀ ਤਾਂ ਡੇਲੀ ਨਹੀਂ ਬਿਲਕੁਲ ਕਰਦੇ ਆ। ਵੇਖੋ ਜੇ ਇੱਕ ਅਸੀਂ ਟੈਸ਼ਨ ਕਰਨਾ, ਹੁਣ ਜਿਵੇਂ ਆ ਖੜੇ ਆ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ, ਮੈਂ ਇੱਥੇ ਸਟੇਟਮੈਂਟ ਕੋਈ ਵੀ ਦੇ ਦਿੰਨਾ ਇੱਕ ਸਟੇਟਮੈਂਟ, ਪਰ ਮੈਂ ਉਹਦੇ ਤੇ ਲਾਗੂ ਨਹੀਂ ਕੁਝ ਵੀ ਕਰਦਾ ਜਾ ਕੇ ਕਹਿ ਮੈਂ ਤੁਹਾਨੂੰ ਦਿੰਨਾ। ਮੈਂ ਜਿਤਾਉਣ ਮੈਂ ਤੁਹਾਨੂੰ ਗੱਲਾਂ ਨਾਲ ਤਾਂ ਆਪਦੇ ਨਾਲ ਖਿੱਚ ਚ ਕਸ਼ਿਸ਼ ਪੈਦਾ ਕਰ ਲਈ ਤੇ ਦੱਸੋ ਰਾਜੇਆਣਾ ਸਾਹਿਬ ਦਾ ਜਾਂ ਮੰਨ ਕੇ ਚਲੋ ਦਵਿੰਦਰਪਾਲ ਭੁੱਲਰ ਸਾਹਿਬ ਦਾ ਇਹਨਾਂ ਦੇ ਹੱਥ 'ਚ ਹੋਲਡ ਆ ਸਟੇਟ ਲੈਵਲ ਤੇ, ਕੇਜਰੀਵਾਲ ਨੇ ਸਾਈਨ ਕਰਨੇ, ਕਿਉਂ ਨਹੀਂ ਕਰਦਾ? ਉਹ ਤਾਂ ਕਹਿੰਦੇ ਐਲਜੀ ਦੇ ਹੱਥ 'ਚ ਫਾਈਲ ਆ। ਜਦੋਂ ਸੀਐਮ ਦਾ ਚਿਹਰਾ ਲਾਣੇ ਜਾਂਦੇ ਨੇ ਮੁੱਖ ਮੰਤਰੀ, ਉਦੋਂ ਸਪੈਸ਼ਲ ਇੰਟਰਵਿਊ ਹੁੰਦਾ ਉਹਨਾਂ ਦੇ ਨਾਲ, ਜਿਹੜਾ ਕਿ ਤੁਸੀਂ ਸਵਾਲ ਕੀਤਾ ਇਹੀ ਸਵਾਲ ਸੇਮ ਮੈਂ ਪੁੱਛਦਾ ਉਹਨਾਂ ਨੂੰ। ਉਹ ਕਹਿੰਦੇ ਐਲਜੀ ਸਾਨੂੰ ਕੰਮ ਨਹੀਂ ਕਰਨ ਦਿੰਦਾ ਬਾਈ ਜੀ, ਕਹਿੰਦੇ ਐਲਜੀ ਦੇ ਹੱਥ 'ਚ ਫਾਈਲ ਆ। ਵੇਖੋ ਐਲਜੀ ਵਾਕਈ ਉੱਥੇ ਕਰਦਾ ਹੋ, ਐਲਜੀ ਨਾਲ ਇੱਥੇ ਵੀ ਰੌਲਾ ਚੱਲੀ ਜਾਂਦਾ। ਪੰਜਾਬ ਦਾ ਵੀ ਇਹੀ ਮਾਹੌਲ ਬਣਿਆ ਖੜਾ ਨਾ ਵੀ ਉਹ ਜਵਾਬਦੇਹੀ ਮੰਗਦਾ ਗਾ, ਚਿੱਠੀਆਂ ਪਾ ਦਿੰਦਾ ਵੀ ਸਾਨੂੰ ਜਵਾਬ ਦਿਓ, ਆ ਕੰਮ ਕਿੱਥੇ ਕੀਤਾ, ਕਿੰਨਾ ਕੀਤਾ। ਵੇਖੋ ਟਕਰਾਅ ਜ਼ਰੂਰ ਹੈਗਾ, ਪਰ ਉਹ ਸਿਰਫ ਟਕਰਾਅ ਸਾਨੂੰ ਉੱਤੇ ਵਿਖਾਇਆ ਜਾਂਦਾ, ਅੰਦਰ ਖਾਤੇ ਸਾਰੇ ਘਿਓ ਖਿਚੜੀ ਆ, ਕੋਈ ਕਿਸੇ ਤੋਂ ਪਾਸੇ ਨਹੀਂਗਾ। ਜੇ ਦੀਪ ਸਿੱਧੂ ਨੇ ਆਖਿਆ ਸੀ ਨਾ ਵੀ ਇਹ ਸੈਂਟਰ ਨਾਲ ਇੱਕ ਮਿਕ ਆ, ਜੇ ਅਸੀਂ ਅੰਮ੍ਰਿਤਪਾਲ ਨੂੰ ਫੜਾਉਣ ਵਾਸਤੇ 25 ਮਿਲਟਰੀਆਂ ਜਾ ਸਕਦੀਆਂ, 25 ਬਟਾਲੀਅਨਾਂ ਜਾ ਸਕਦੀਆਂ, ਤੇ ਜੇ ਅਸੀਂ ਆਹ ਰੋਕਣਾ ਹੋਵੇ ਨਸ਼ਾ ਜਾਂ ਹੋਰ ਕਾਰਜ ਵਾਸਤੇ, ਇਸ ਕਰਕੇ ਤਾਂ ਨਹੀਂ ਮੰਗਾਈਆਂ। ਉਹਨਾਂ ਨੂੰ ਸਾਡੇ ਤੋਂ ਡਰ ਲੱਗਣ ਲੱਗ ਪਿਆ ਵੀ ਇਹ ਨਸ਼ਾ ਬੰਦ ਨਾ ਕਰਾਉਣ, ਇਹ ਨਸ਼ੇ ਦੇ ਮੂਹਰੇ ਨਾ ਹੋਣ। ਜਿਹੜੀ ਉਹਨਾਂ ਨੇ ਗੱਲ ਕਰਨੀ ਉਹ ਤਾਂ ਕਹਿੰਦੇ ਵੀ ਤੁਸੀਂ ਖਾਓ ਤੇ ਮਰ ਜਾਓ। ਜੇ ਅਸੀਂ ਅੱਜ ਕੱਖਾਂ ਤੋਂ ਉੱਠ ਕੇ ਅੱਜ ਆਪਦੇ ਹੱਕ ਦੀ ਗੱਲ ਕਰਨ ਲੱਗ ਪਏ ਤੇ ਅਸੀਂ ਅੱਤਵਾਦੀ ਹੋ ਗਏ ਆ, ਤੇ ਜੇ ਕੱਲ ਦਾਰੂਆਂ ਪੀ ਕੇ ਨਾਲੀਆਂ 'ਚ ਬੀੜੀਆਂ ਪੀ ਕੇ ਡਿੱਗੇ ਪਏ ਸੀਗਾ ਤੇ ਸਾਨੂੰ ਕਿਸੇ ਨੇ ਨਹੀਂ ਪੁੱਛਿਆ ਸੀ, ਉਹ ਕਹਿੰਦੇ ਬਸ ਠੀਕ ਆ। ਫਿਰ ਕਰ ਲਓ ਗੱਲ, ਕੌਣ ਰੋਕਦਾ? ਕਰਦੇ ਆ ਸ਼ਰੇਆਮ ਕਰਦੇ ਆ ਅਸੀਂ। ਸਾਨੂੰ ਇਸ ਮਤਲਬ ਤਾਂ ਹੀ ਲੈ ਕੇ ਜਾਇਆ ਜਾਂਦਾ ਵੀ ਅਗਲੇ ਸਾਨੂੰ ਇੱਥੋਂ, ਜਿਵੇਂ ਹੁਣ 19 ਤਰੀਕ ਨੂੰ ਜਾਣਾ ਸੀਗਾ, 18 19 ਦੋਵੇਂ ਦਿਨ ਮੇਰੇ ਘਰੇ ਪੁਲਿਸ ਬੈਠੀ ਰਹੀ, ਕਿਉਂ ਨਹੀਂ ਸਾਨੂੰ ਜਾਣ ਦਿੱਤਾ ਜਾਂਦਾ? ਕਿਹੜੀ ਗੱਲ ਦੀ ਸਾਡੀ ਕੋਈ ਤੋਪ ਬੀੜੀ ਆ ਵੀ ਜਿਹੜੀ ਅਸੀਂ ਚਲਾ ਦੇਣੀ ਆ? ਸਾਡੇ ਕੋਲੇ ਆਪਦੇ ਸ਼ਾਸਤਰ ਹੀ ਆ ਨਾ ਨਾਰਮਲ, ਜਿਹੜੇ ਸਾਡੇ ਰਵਾਇਤੀ ਆ, ਇਦੋਂ ਵੱਧ ਕੇ ਤਾਂ ਸਾਡੇ ਕੋਲੇ। ਤੇ ਜਿਹੜੀ ਆ ਜ਼ਬਾਨ ਮੱਚਦੇ ਤਾਂ ਇਸ ਗੱਲ ਤੋਂ ਆ ਵੀ ਜਿਹੜੀ ਆਜ਼ਾਦੀ ਦੀ ਗੱਲ ਤੇ ਉਸ ਅਕੀਦੇ ਦੀ ਗੱਲ, ਜਿਹੜੀ ਮਰਿਆਦਾ, ਜਿਹੜੇ ਮਰਿਆਦਾ ਪੁਰਸ਼ੋਤਮ ਲੋਕ ਆ ਅਸੀਂ, ਜਿਹੜਾ ਪੰਜਾਬ ਆ, ਪੰਥ ਆ, ਇਹ ਗੁਰਾਂ ਦੇ ਨਾਂ ਤੇ ਵਸਦਾ, ਕਿਸੇ ਹੋਰ ਦੇ ਨਾਂ ਤੇ ਨਹੀਂ ਵਸਦਾ। ਜ਼ਿੰਦਗੀ ਦੇ ਵਿੱਚ ਕੱਲਾ ਪੰਜਾਬ ਆ, ਸਾਰੀ ਦੁਨੀਆ ਦੇ ਵਿੱਚ ਜੇ ਇਲੂਮੀਨਾਤੀ ਉੱਠੀ ਆ ਤਾਂ ਵੈਸਟ ਚੋਂ ਉੱਠੀ ਆ, ਤੇ ਬਾਬੇ ਨਾਨਕ ਨੇ ਈਸਟ ਦੇ ਵਿੱਚੋਂ ਸਿੱਖੀ ਦਾ ਦੀਵਾ ਜਗਾਇਆ। ਜੇ ਉਹਨਾਂ ਨੇ ਹਨੇਰਾ ਤੋੜਿਆ ਨਾ ਤੇ ਉਹਨਾਂ ਦੀਆਂ ਹਨੇਰਿਆਂ 'ਚ ਗੱਲਾਂ ਹੁੰਦੀਆਂ, ਤੇ ਬਾਬੇ ਨਾਨਕ ਨੇ ਚਾਨਣ ਕੀਤਾ, ਮਿੱਟੀ ਧੁੰਦ ਜਗ ਚਾਨਣ ਹੋਇਆ। ਤੇ ਜੇ ਸਾਡੇ ਅੰਦਰ ਚਾਨਣ ਹੈਗਾ ਤੇ ਸਾਨੂੰ ਉਹ ਗੱਲ ਹੱਕ ਸੱਚ ਦੀ ਕਰਨੀ ਪੈਣੀ ਆ। ਤੁਸੀਂ ਕਿਹਾ ਹੱਕ ਸੱਚ ਦੀ ਗੱਲ ਕਰਨੀ ਪੈਣੀ ਆ, ਹੱਕ ਸੱਚ ਦੀ ਗੱਲ ਕਰਨ ਤੋਂ ਰੋਕਦਾ ਕੌਣ ਆ? ਸਵਾਲ ਤਾਂ ਇਹੀ ਖੜਾ ਹੁੰਦਾ ਨਾ। ਜੇਕਰ ਏਜੰਸੀਆਂ ਰੋਕਦੀਆਂ, ਪੁਲਿਸ ਰੋਕਦੀ ਆ। ਤੁਸੀਂ ਦੇਖੋ ਸਰਕਾਰਾਂ, ਜੇ ਉਦਣ ਆਪਾਂ ਗਏ ਆ ਮੰਨ ਕੇ ਚਲੋ ਵਹੀਰ ਦੇ ਰੂਪ ਦੇ ਵਿੱਚ ਜਾਂ ਕਾਫਲੇ ਦੇ ਰੂਪ 'ਚ ਆਨੰਦਪੁਰ ਸਾਹਿਬ ਜਾਣਾ, ਕਿਸੇ ਨੂੰ ਕੀ ਤਕਲੀਫ ਆ ਬਈ? ਅਸੀਂ ਕਿਸੇ ਦਾ ਕੀ ਗਲਤ ਕਰਦੇ ਆ ਉਸ ਦੇ ਵਿੱਚ, ਸਾਨੂੰ ਕਿਉਂ ਨਹੀਂ ਜਾਣ ਦਿੱਤਾ ਜਾਂਦਾ? ਹੱਕ ਸੱਚ ਦੀ ਗੱਲ ਹੀ ਨਹੀਂ ਨਾ ਫਿਰ ਕਰਨ ਦਿੱਤੀ। ਜੇ ਸਾਨੂੰ ਫਿਰ ਵੀ ਇੰਨਾ ਇਕੱਠ ਹੋ ਗਿਆ ਸੀ ਕੇਸਗੜ੍ਹ ਸਾਹਿਬ ਤੇ ਤਾਂ। ਵੇਖੋ ਇੱਕ ਤਾਂ ਹੁੰਦੀ ਆ ਸੰਗਤ, ਜਿਹੜੀ ਆਪਣੇ ਇਤਿਹਾਸਕ ਸਥਾਨਾਂ ਤੇ ਸੰਗਤ ਨੇ ਬਿਆਨਤੀ ਰਹਿਣਾ, ਇੱਕ ਤਾਂ ਉਹ ਸੰਗਤ ਆ। ਇੱਕ ਜਿਹੜੀ ਨਿੱਜੀ ਤੌਰ ਤੇ ਸੰਗਤ ਆਪਦੇ ਘਰਾਂ 'ਚੋਂ ਉੱਠ ਕੇ ਸਪੈਸ਼ਲ ਉਸ ਕਾਰਜ ਵਾਸਤੇ ਜਾਣਾ, ਉਹਨਾਂ ਨੂੰ ਕਿਉਂ ਵਾਰੀ-ਵਾਰੀ ਰੋਕਿਆ ਜਾਂਦਾ? ਲੱਖਾ ਸਿਧਾਣਾ ਰੋਕਿਆ, ਅੱਜ ਝੋਟਾ ਰੋਕ ਲਿਆ ਇੱਥੇ ਹੈਨਾ, ਜਾਂ ਸੁਖਰਾਜ ਸਿੰਘ ਨੂੰ ਚੱਕ ਲਿਆ ਬਾਜੇਖਾਨੇ, ਉਹਨਾਂ ਨੂੰ ਲੈ ਗਿਆ। ਇਹ ਗੱਲਾਂ ਫਿਰ ਕਿਉਂ ਕਰਦੀ ਆ ਸਰਕਾਰ ਸਾਡੇ ਨਾਲ? ਜੇ ਫਰੀडम ਆਫ ਸਪੀਚ ਦੀ ਗੱਲ ਹੈਗੀ ਆ, ਜੇ ਸਾਨੂੰ ਆਪਦੇ ਹੱਕ ਸੱਚ ਦੀ ਗੱਲ ਰੱਖਣ ਦਾ ਆਜ਼ਾਦੀ ਦਾ ਅਧਿਕਾਰ ਹੈਗਾ, ਤੇ ਸਾਡੇ ਨਾਲ ਕਿਉਂ ਨਹੀਂ ਸਾਨੂੰ ਵਿਚਰਨ ਦਿੰਦੇ ਉਸ ਆਜ਼ਾਦੀ ਦੇ ਨਾਲ? ਕਰਦੇ ਤਾਂ ਹੈਗੇ, ਏਡੇ ਏਡੇ ਪ੍ਰਚਾਰਕ ਬੈਠੇ ਆ, ਏਡੇ ਏਡੇ ਪ੍ਰਚਾਰਕ ਆਉਂਦੇ ਨੇ, ਦੀਵਾਨ ਲਾਉਂਦੇ ਨੇ, ਢੋਲਕੀਆਂ ਸੈਣੇ ਚੱਲਦੇ ਨੇ, ਗੱਲ ਹੁੰਦੀ ਆ ਉੱਥੇ ਪ੍ਰਚਾਰਕ ਗੱਲ ਕਰਦੇ ਜਿਹੜੀ ਇਹੀ ਤਾਂ ਇਹ ਚਾਹੁੰਦੇ ਨੇ ਵੀ ਗੱਲ ਢੋਲਕੀਆਂ ਛਾਣਿਆਂ ਤੱਕ ਹੀ ਰਹਿ ਜਵੇ। ਇਹੀ ਗੱਲ ਚਾਹੁੰਦੇ ਨੇ ਵੀ ਗੱਲ ਸਿਰਫ ਢੋਲਕੀਆਂ ਛਾਣਿਆਂ ਤੱਕ ਰਹਿੰਦੇ ਨੇ, ਵੀ ਆਪਦੇ ਪੁਰਾਤਨ ਪਹਿਰਾਵਾ ਜੋ ਸਾਨੂੰ ਸਪਰਿਟ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ ਸੀਗੀ, ਜੋ ਸਾਨੂੰ ਪਹਿਰਾਵਾ ਦਿੱਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਉਹ ਨਾ ਸਾਡਾ ਰਹੇ। ਪਹਿਰਾਵਾ ਪਾਉਂਦੇ ਨੇ, ਸਾਰੀ ਪਾਉਂਦੇ ਨੇ। ਜਿਹੜੇ ਤੁਸੀਂ ਗੱਲ ਕਰੀ ਆ ਦੀਵਾਨ ਲਾਉਂਦੇ ਨੇ, ਉਹਨਾਂ ਦੇ ਵੀ ਪਹਿਰਾਵਾ ਤਾਂ ਇਹੀ ਪਾਇਆ ਹੁੰਦਾ, ਦਮਾਲੇ ਸਜਾਏ ਹੁੰਦੇ ਨੇ, ਉਹਨਾਂ ਦੇ ਵੀ ਚੋਲੇ ਪਾਏ ਹੁੰਦੇ ਨੇ। ਦੇਖੋ ਪੰਜਾਬ ਜੇ ਮੈਂ ਤੁਹਾਨੂੰ ਇੱਕੋ ਹੀ ਵਿਸ਼ੇ ਤੇ ਗੱਲ ਕਰਦਾ,
ਜੇ ਪੰਜਾਬ ਖਾਲਸਾ ਰਾਜ ਖਾਲਸੇ ਦਾ ਰਿਹਾ, ਠੀਕ ਹੈ, ਇਸੇ ਪੰਜਾਬ ਦੀ ਧਰਤੀ ਦੇ ਉੱਤੇ ਰਿਹਾ, ਖੈਬਰ ਤੱਕ ਰਿਹਾ, ਅਫਗਾਨਿਸਤਾਨ ਤਾਈਂ ਅਸੀਂ ਕਹਿੰਦੇ ਆ ਨਾ, ਸਭ ਤਾਈਂ ਰਿਹਾ, ਤੇ ਸਾਡੇ ਸਿੱਖਾਂ ਨੇ ਕਿਸੇ ਨੇ ਤੰਬਾਕੂ ਵੇਚਿਆ ਉਸ ਸੀਰੀਜ਼ 'ਚ, ਕਿਸੇ ਨੇ दारू ਇਸ ਕਰਕੇ ਚਲਾਈ ਵੀ ਅਸੀਂ ਪੈਸੇ ਖੱਟ ਗਏ। ਜੇ ਅੱਜ ਸਾਡੇ ਘਰਾਂ 'ਚ ਤਾਈਂ ਤੰਬਾਕੂ ਸਾਡੇ ਲੋਕਾਂ ਤਾਈਂ, ਅਸੀਂ ਅੱਜ ਨੌਜਵਾਨੀ ਨੂੰ ਕਹਿੰਦੇ ਆ ਚਿੱਟਾ ਛੱਡ ਦੇ, ਕਿਸੇ ਨੂੰ ਫੜ ਕੇ ਨੌਜਵਾਨ ਨੂੰ ਲੋਕ ਕੁੱਟਣ ਲੱਗ ਪੈਂਦੇ ਆ ਚਿੱਟਾ ਲਾਉਂਦਾ, ਤੇ ਅੱਜ ਤਾਈਂ ਆਪਦੇ ਬਜ਼ੁਰਗਾਂ ਨੂੰ ਆਸੇ-ਪਾਸੇ ਝਾਤ ਮਾਰ ਲਿਓ ਤੁਸੀਂ। ਜੇ ਕਿਸੇ ਨੇ ਬੀੜਾ ਹੀ ਛੱਡਤਾ ਹੋਵੇ ਤਾਂ ਮੈਨੂੰ ਕਿਉਂ ਕੀ ਗਾਰੰਟੀ ਹੈ ਜੇਕਰ ਤੁਸੀਂ ਖਾਲਸਾ ਰਾਜ ਦੀ ਗੱਲ ਕਰਦੇ ਹੋ, ਕੀ ਗਾਰੰਟੀ ਹੈ ਵੀ ਤੰਬਾਕੂ ਬੰਦ ਹੋ ਜੂ? ਸਾਡੇ ਗੁਰੂ ਨੇ ਕਿਹਾ ਸੀ ਸ਼ਹੀਦੀਆਂ ਦਿੱਤੀਆਂ। ਭਾਈ ਜੈ ਸਿੰਘ ਜੀ ਨਿਕਲੇ ਆਪਦੇ ਖੇਤ ਚੋਂ ਕੰਮ ਕਰਕੇ ਨਾਰਮਲੀ ਤੌਰ ਤੇ ਤੁਰੇ ਆਉਂਦੇ ਆ, ਜਗਰੀਆ ਖਾਨ ਦਾ ਮੁੰਡਾ ਅਬਦੁਲ ਸਮੁੰਦ ਰਾਹ ਦੇ ਵਿੱਚ ਖੜਾ, ਪੰਡਾ ਤੰਬਾਕੂ ਦੀਆਂ ਬੰਨੀਆਂ ਹੋਈਆਂ, ਤੇ ਉਹ ਕਹਿੰਦੇ ਆ ਭਾਈ ਇੱਧਰ ਆ ਕੇ ਤੇ ਪੰਡ ਚਕਾ ਕੇ ਜਾ। ਉਹ ਕਹਿੰਦਾ ਵੀ ਤੁਹਾਡੇ ਮੂਹਰੇ ਹੱਥ ਜੋੜੇ ਵੀ ਇਹ ਦੱਸੋ ਵੀ ਪੰਡ ਚ ਕੀ ਆ? ਉਹ ਕਹਿੰਦੇ ਤੰਬਾਕੂ ਆ। ਉਹ ਕਹਿੰਦਾ ਮੇਰੇ ਗੁਰੂ ਦਾ ਹੁਕਮ ਹੈ, ਤੰਬਾਕੂ ਨੂੰ ਹੱਥ ਕੀ ਮੈਂ ਪੈਰ ਵੀ ਨਹੀਂ ਲਾਉਣਾ। ਇਸ ਪੁੱਠੀ ਖੱਲ ਲਾਈ ਆ, ਇਸ ਇਤਿਹਾਸਕ ਜਗ੍ਹਾ ਤੇ ਖੜੇ ਆ। ਇਸ ਇਤਿਹਾਸਕ ਜਗ੍ਹਾ ਦੇ ਵਿੱਚ ਤੁਸੀਂ ਇੱਥੋਂ ਬਾਹਰ ਚਲੇ ਜਾਓ, ਬਥੇਰੇ ਮਿਲ ਜਾਣੇ ਤੁਹਾਨੂੰ ਤੰਬਾਕੂ ਦੀਆਂ ਦੁਕਾਨਾਂ। ਅੱਜ ਐਸਜੀਪੀਸੀ ਕਿਉਂ ਨਹੀਂ ਮਤਾ ਪਾਉਂਦੀ? ਦਰਬਾਰ ਸਾਹਿਬ ਜਿਹੜੇ ਅਸੀਂ ਆ ਗੁਰੂ ਕੀ ਕਾਂਛੀ ਦੇ ਵਿੱਚ, ਚਲੋ ਹੋਰ ਕਿਤੋਂ ਪੰਜਾਬ ਚੋਂ ਬਾਹਲਾ ਨਾ ਬੰਦ ਕਰਾਓ, ਤਿੰਨੇ ਤਖਤ ਸਾਹਿਬਾਨਾਂ ਤੇ ਤਾਂ ਹੋ ਜੇ। ਉਹ ਸ਼ਹਿਰ ਦੇ ਅੰਦਰ ਤਾਂ ਐਸਜੀਪੀਸੀ ਮਤਾ ਪਾਵੇ ਵੀ ਸਾਡੇ ਇਸ ਦਾਇਰੇ ਦੇ ਵਿੱਚ ਹੁਣ ਦਰਬਾਰ ਸਾਹਿਬ ਤੋਂ ਨਿਕਲਦੇ ਖਾਂ ਇੱਟਾਂ ਵਾਲੀਆਂ ਬੀੜੀਆਂ ਵਾਲੀਆਂ ਦੁਕਾਨਾਂ ਲੱਗੀਆਂ। ਸਿੱਖ ਜਿਹੜਾ ਸਭ ਤੋਂ ਜ਼ਿਆਦਾ ਮਾੜੀ ਚੀਜ਼ ਜੇ ਸਿੱਖ ਨੂੰ ਹੈਗੀ ਆ ਤਾਂ ਉਹ ਤੰਬਾਕੂ ਆ। ਤੇ ਜੇ ਇੱਥੇ ਅੜੀਸਰ ਬਰਨਾਲੇ ਦੇ ਨਾਲ ਹੰਡਾਇਆਂ ਦੇ ਔਰਲੇ ਪਾਸੇ ਆਉਣੇ ਆ ਤੇ ਅੜੀ ਸਾਹਿਬ ਗੁਰਦੁਆਰਾ ਸਾਹਿਬ ਆ, ਤੇ ਉੱਥੇ ਸਾਡੇ ਪਿੰਡ ਦਾ ਇੱਕ ਸਿੰਘ ਵੀ ਬਜ਼ੁਰਗ ਬੰਦਾ ਸੀਗਾ ਤੇ ਜਾਵੜਾ ਤੰਬਾਕੂ ਉਹ ਲਾਉਂਦਾ ਸੀ। ਕਹਿੰਦਾ ਯਾਰ ਐਤਵਾਰ ਨੂੰ ਉੱਥੇ ਇੰਨਾ ਇਕੱਠ ਸੀਗਾ, ਅਸੀਂ 2-3 ਕਿਲੋਮੀਟਰ ਪਿੱਛੇ ਹੀ ਖੜੇ ਰਹੇ, ਸਾਡੇ ਤੋਂ ਜਾਇਆ ਹੀ ਨਹੀਂ ਗਿਆ। ਮੈਂ ਕਿਹਾ ਬਾਬਾ ਤੈਨੂੰ ਇਤਿਹਾਸ ਦਾ ਪਤਾ? ਮੈਂ ਕਿਹਾ ਵੀ ਉੱਥੇ ਹੋਇਆ ਕੀ ਹੈ ਜਾਣਦਾ ਤੂੰ? ਘੋੜਾ ਅੜੀ ਕਰ ਗਿਆ ਸੀ, ਤੰਬਾਕੂ ਵਾਲਾ ਖੇਤ ਸੀਗਾ ਗਾਂ, ਤੇ ਮਹਾਰਾਜ ਦਾ ਘੋੜਾ ਅੱਗੇ ਨਹੀਂ ਵਧਿਆ, ਤੇ ਉੱਥੇ ਅੱਜ ਸਥਾਨ ਉਹ ਸੁਸ਼ੋਭਿਤ ਆ ਗੁਰੂ ਆਪਣਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ। ਤੇ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਤੇ ਉਹਦੀ ਜੇਬ 'ਚ ਜਰਦਾ, ਮੈਂ ਕਿਹਾ ਤੈਨੂੰ ਮਹਾਰਾਜ ਕਿਵੇਂ ਅੰਦਰ ਵੜਨ ਦੇ ਦੇਣ? ਕਿਵੇਂ ਵੜੋਗੇ? ਜੇ ਅਸੀਂ ਬਾਹਲੇ ਬੰਦੇ ਤਾਂ ਉਹ ਜਿਹੜੇ ਆਪਣੇ ਆਮ ਬੰਦੇ ਹੁੰਦੇ ਨਾ ਪਿੰਡਾਂ ਵਾਲੇ, ਤੇ ਉਹ ਤੰਬਾਕੂ ਨੂੰ ਕੋਈ ਨਸ਼ਾ ਹੀ ਨਹੀਂ ਸਮਝਦੇ। ਜੇ ਉਹ ਤੁਰੇ ਆਉਂਦੇ ਆ ਭਾਵੇਂ ਗੁਰੂ ਘਰ ਮੱਥਾ ਟੇਕਣਾ ਉਹਨਾਂ ਦੇ, ਜੇ ਆਪਾਂ ਬਾਹਲੀਆਂ ਜੇਬਾਂ ਇਕੱਠੀਆਂ ਕਰ ਲਈਏ ਤੇ ਇੱਥੋਂ ਪਤਾ ਨਹੀਂ ਕਿੰਨਿਆਂ ਦੇ ਤੰਬਾਕੂ ਜੇਬਾਂ ਚੋਂ ਨਿਕਲੇ ਆਉਣ। ਜੀ ਇੱਕ ਬੇਨਤੀ ਸੀ, ਤੁਸੀਂ ਮਾਤਾ ਗੁਜਰੀ ਕਾਲਜ ਦੇ ਵਿੱਚ ਪੜ੍ਹੇ ਹੋ। ਮਾਤਾ ਗੁਜਰੀ ਐਸਜੀਪੀਸੀ ਦੀ ਸੰਸਥਾ ਹੈ, ਬਿਲਕੁਲ ਠੀਕ ਹੈ। ਉੱਥੋਂ ਦੀ ਪਰਸੋਂ ਚੌਥ ਦੀ ਵੀਡੀਓ ਮੇਰੇ ਫੋਨ 'ਚ ਤੁਹਾਨੂੰ ਮੈਂ ਦਿਖਾ ਦਿੰਦੀ ਆ। ਸਾਡੇ ਕਾਲਜਾਂ ਦੇ ਵਿੱਚ ਤੰਬਾਕੂ ਵੜ ਗਿਆ। ਸਾਡੇ ਕਾਲਜਾਂ ਦੇ ਵਿੱਚ ਬਾੜਨ ਵਾਲੇ ਕੌਣ ਆ? ਸਵਾਲ ਤਾਂ ਇਹੀ ਖੜੇ ਹੁੰਦੇ ਨਾ, ਬਾੜਨ ਵਾਲੇ ਕੌਣ ਆ? ਸਾਡੇ ਜਿਨ੍ਹਾਂ ਨੂੰ ਬਿਹਾਰੀਆਂ ਨੇ ਦਾਖਲੇ ਦਿੱਤੇ ਨੇ, ਅਸੀਂ ਨਾ ਜੀ ਜਿਨ੍ਹਾਂ ਨੂੰ ਬਿਹਾਰੀਆਂ ਨੇ ਦਾਖਲੇ ਦਿੱਤੇ ਨੇ, ਐਸਜੀਪੀਸੀ ਦੇ ਮੈਂਬਰ ਇਸ ਦੇ ਜ਼ਿੰਮੇਵਾਰ ਨੇ, ਪੰਜਾਬ ਸਰਕਾਰ ਇਸ ਦੀ ਜ਼ਿੰਮੇਵਾਰ ਹੈ। ਦੋਵੇਂ ਚੀਜ਼ਾਂ ਜ਼ਿੰਮੇਵਾਰ ਨੇ। ਸਾਡੇ ਕੀ ਮੰਨਦੇ ਹੋ ਵੀ ਉਹ ਪੜਨ ਨਾ ਬਿਹਾਰੀ ਜਾਂ ਯੂਪੀ ਵਾਲੇ ਨਾ ਪੜਨ, ਪੜ੍ਹਾਈ ਛੱਡ ਦੇਣ? ਪੜ੍ਹਨ ਇੱਕ ਕਾਨੂੰਨ ਬਣਿਆ ਹੋਇਆ, ਜਿਹੜੀਆਂ ਸ਼੍ਰੋਮਣੀ ਕਮੇਟੀ ਦੇ ਵਿੱਚ 1925 ਜਾਂ ਮਤਲਬ 30 ਦੇ ਵਿੱਚ ਇੱਕ ਕਾਨੂੰਨ ਬਣਿਆ ਸੀਗਾ, ਜਿਹੜੀਆਂ ਸਿੱਖ ਸੰਸਥਾਵਾਂ ਨੇ ਜਿਹੜੇ ਉਹਦੇ ਵਿੱਚ ਬੱਚੇ ਪੜ੍ਹਨਗੇ ਉਹ ਸਿੱਖ ਰੂਲਾਂ ਦੇ ਮੁਤਾਬਕ ਹੀ ਚੱਲਣਗੇ। ਕਾਨੂੰਨ ਹੈ ਜੀ ਇਹ ਇੱਕ, ਠੀਕ ਹੈ। ਜੇ ਸਾਡੇ ਤੰਬਾਕੂ ਬੈਨ ਹੈ ਤਾਂ ਬੈਨ ਹੈ ਸਾਡੇ। ਤੁਸੀਂ ਤਾਂ ਆਪ ਫੀਮ ਭੁੱਕੀ ਦੀ ਗੱਲ ਕਰਦੇ ਹੋ ਇੰਟਰਵਿਊਆਂ 'ਚ, ਤੁਸੀਂ ਤਾਂ ਆਪ ਕਹਿੰਦੇ ਵੀ ਫੀਮ ਭੁੱਕੀ ਹੋਣੀ ਚਾਹੀਦੀ ਆ, ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਮੈਂ ਖਸਖਸ ਦੀ ਖੇਤੀ ਦੀ ਗੱਲ ਕਰਦੀ ਹਾਂ। ਫਿਰ ਉਹ ਵੀ ਤਾਂ ਨਸ਼ਾ ਹੀ ਆ। ਬੇਸ਼ੱਕ ਨਸ਼ਾ ਹੋਵੇ ਪਰ ਉਹ ਰਵਾਇਤੀ ਆ। ਉਹਨੇ ਵੀ ਤਾਂ ਘਰ ਨਿਰੀ ਪੱਟ ਤੇ ਉਹ ਖਸਖਸ ਨੇ ਨਹੀਂ ਪੱਟੇ ਕਿਸੇ ਦੇ ਘਰ। ਖਸਖਸ ਨੇ ਇੱਕ ਵੀ ਘਰ ਪੱਟਿਆ? ਖਸਖਸ ਮਠਿਆਈਆਂ 'ਚ ਪੈਂਦੀ ਆ, ਖਸਖਸ ਪੰਜੀਰੀਆਂ 'ਚ ਪੈਂਦੀ ਆ, ਖਸਖਸ ਸ਼ਰਦਈ ਸਾਡੇ ਸਿੰਘ ਪੀਂਦੇ ਨੇ। ਖਸਖਸ ਨੂੰ ਨਹੀਂ, ਜੇ ਮਾਰ ਵੀ ਜਾਣ ਯਾਰ ਉਹਦੇ 'ਚ ਗੱਲ ਇਹ ਆ ਵੀ ਪੰਜਾਬ ਹੀ ਕਾਹਤੋਂ ਨਹੀਂ, ਸ਼੍ਰੀਨਗਰ ਜੰਮੂ ਸਾਰੇ ਕਿਤੇ ਲੱਗਾ। ਇੱਧਰ ਰਾਜਸਥਾਨ ਆ ਜੋ ਇੱਥੇ ਬੀਜਿਆ, ਮੱਧ ਪ੍ਰਦੇਸ਼ ਆ ਜੋ ਇੱਧਰ ਬੀਜਿਆ। ਤੁਸੀਂ ਦੱਸੋ ਕਿਹੜੀ ਸਟੇਟ 'ਚ ਨਹੀਂ ਉਗਦਾ? ਪੰਜਾਬ ਦੀ ਧਰਤੀ ਨੂੰ ਕਿਉਂ? ਸਾਡੇ ਨਾਲ ਖਿਲਵਾੜ ਕਿਉਂ? ਪੰਜਾਬ ਲਈ ਚੱਟਾ, ਪੰਜਾਬ ਲਈ ਸਾਨੂੰ ਕੱਲਾ ਚੱਟਾ ਦਿੱਤਾ ਜਾਂਦਾ ਵੀ ਤੁਸੀਂ ਚੱਟਾ। ਹੁਣ ਇਹ ਗੱਲ ਨਾਲ ਮੈਂ ਤੁਹਾਨੂੰ ਦੱਸਦਾ, ਐਗਰੀ ਕਰਿਓ ਵੀ ਕੋਈ ਕਿਸੇ ਦੇ ਮੂੰਹ 'ਚ ਨਹੀਂ ਪਾਉਂਦਾਗਾ, ਹਨ ਨਹੀਂ ਨਾ ਪਾਉਂਦਾ, ਪਰ ਸਾਡੇ ਬੱਚੇ ਨੌਜਵਾਨ ਆ ਜਿਹੜੇ ਉਹ ਉਤੇਜਿਤ ਹੋਏ ਪਏ ਆ। ਕੁਛ ਕੁ ਸਾਡੇ ਕਰਮਾਂ ਕਰਕੇ ਜਿਹੜੀਆਂ ਸਾਨੂੰ ਮੂਵੀਆਂ ਦੀਂਦੀਆਂ ਜਾਂ ਫੋਨਾਂ ਦੇ ਵਿੱਚ ਆ, ਉਹਨਾਂ ਨੇ ਸਾਡਾ ਜਿਹੜਾ ਹਿਰਦਾ ਸੀਗਾ ਉਹਨਾਂ ਨੇ ਤੋੜਤਾ। ਉਹ ਜਿਹੜਾ ਗੁਰਬਾਣੀ ਦੇ ਨਾਲ ਤੁਹਾਡਾ ਅੰਦਰ ਉਹ ਪ੍ਰਾਣ ਆਉਣੇ ਆ ਧੀਆਂ ਭੈਣਾਂ ਨੂੰ ਆਪਦੀਆਂ। ਜਦੋਂ ਭਾਈ ਗੁਰਦਾਸ ਜੀ ਕਹਿੰਦੇ ਨਾ ਪਰ ਨਾਰੀ ਕੋ ਆਤ ਭੈਣ ਬਖਾਨੇ, ਤੇ ਉਹ ਮਾਂ ਭੈਣਾ ਕਹਿਣਾ ਬਹੁਤ ਔਖਾ ਹੈ। ਜਦੋਂ ਗੁਰੂ ਦੇ ਸ਼ਬਦ ਦੀ ਤੁਹਾਡੀ ਟੇਕ ਬਣਦੀ ਆ ਫੇਰ ਜਾ ਕੇ ਕਹਿੰਦੇ ਆ। ਜਿਹੜੇ ਇਹ ਨਸ਼ੇ ਆ ਅੱਜ ਤਾਈਂ ਇਹਨਾਂ ਨੇ ਸਾਨੂੰ, ਕੋਈ ਬੰਦਾ ਕਿਤੇ ਸੌਂਦੇ ਸੀਗੇ ਵੀ ਫੀਮ 'ਚ ਕਿਤੇ ਸਟਿਕਣੀ ਆ ਗਈ ਯਾਰ ਮਰ ਗਿਆ, ਹਨਾ, ਤੇ ਪੋਸਟ ਤਾਂ ਸਾਰੀ ਉਮਰ ਖਾਂਦੇ ਰਹੇ, ਨਾਲੇ ਕੰਮ ਕਰਦੇ ਰਹੇ।
ਹਨਾ, ਕਮਾਈਆਂ ਵੀ ਕਰਦੇ ਰਹੇ ਤੇ ਹੁਣ ਤਾਂ ਚਿੱਟਾ ਪੀ ਕੇ ਉਹ ਜਮਾਂ ਖਤਮ ਹੀ ਹੋ ਗਏ। ਕਿਸੇ ਨੇ ਮਾਂ ਮਾਰਤੀ, ਕਿਸੇ ਨੇ ਪਿਓ ਮਾਰਤਾ, ਕਿਸੇ ਨੇ ਆਪਦਾ ਟੀਕਾ ਲਾ ਕੇ ਉੱਥੇ ਹੀ ਖਤਾਨਾਂ 'ਚ ਰੁੜਿਆ ਫਿਰਦਾਗਾ। ਪੰਜਾਬ ਦੇ ਹਾਲ ਤਾਂ ਇਹ ਹੋਏ ਪਏ ਨਾ। ਵੇਖੋ ਅਸੀਂ ਇਹ ਨਹੀਂ ਕਹਿੰਦੇ ਕਿ ਵੀ ਹੁਣ ਕਿਸੇ ਨੂੰ ਉਹ ਛਡਾ ਕੇ ਤੇ ਜਵਾਕਾਂ ਨੂੰ ਫੀਮਾਂ ਤੇ ਲਾ ਦਈਏ। ਇਹਦੇ ਵਾਸਤੇ ਸੰਪੂਰਨ ਜਿਹੜੀ ਪੰਜਾਬ ਦੀ ਜਿਹੜੀ ਅਸਲੀ ਜਿਹੜੀ ਗੁਰੂ ਦੇ ਪੱਖ ਤੇ ਆ ਕੇ ਗੱਲ ਕਰਨੀ ਆ, ਜਿਹੜਾ ਅਕੀਦਾ ਉਹ ਆ, ਜਿਹੜਾ ਧਰਮ ਦੀ ਰਾਜਨੀਤੀ ਆ, ਮੀਰੀ ਪੀਰੀ ਦੇ ਮਾਲਕ ਦੀ ਗੱਲ ਕਰਨੀ ਆ, ਉਹ ਸਾਡੀ ਉੱਥੇ ਹੋਣੀ ਆ ਜਿੱਦਣ ਅਕਾਲ ਤਖਤ ਸਾਹਿਬ ਤੋਂ ਅੱਜ ਮੂਸੇ ਵਾਲਾ ਮਰਦਾ, ਅੱਜ ਦੀਪ ਸਿੱਧੂ ਮਰਦਾ ਜਾਂ ਕੋਈ ਵੀ ਮਰਦਾ। ਜੇ ਮਸਾਦ ਆ ਨਾ, ਯਹੂਦੀਆਂ ਨਾਲ ਕੀ ਕੁਛ ਹੋਇਆ, ਮਸਾਦ ਉਹਨਾਂ ਦੀ ਸਭ ਤੋਂ ਟੌਪ ਦੀ ਏਜੰਸੀ ਆ। ਉਹਨਾਂ ਦੇ ਬੰਦੇ ਉੱਥੇ ਫੁੱਟਬਾਲ ਦਾ ਟੂਰਨਾਮੈਂਟ ਖੇਡਣ ਗਏ ਤੇ ਅੱਤਵਾਦੀਆਂ ਨੇ ਉਹਨਾਂ ਨੂੰ ਕਿਡਨੈਪ ਕਰ ਲਿਆ ਤੇ ਉਹਨਾਂ 11 ਦੇ 11 ਬੰਦਿਆਂ ਨੂੰ ਮਾਰਤਾ। ਤੇ ਮਸਾਦ ਨੇ ਉਹ 11 ਦੇ 11 ਬੰਦੇ ਭਾਲੇ ਤੇ ਕੱਲੇ ਕੱਲੇ ਦੇ 11 ਗੋਲੀਆਂ ਕੱਲੇ ਕੱਲੇ ਵਾਲੇ ਵੱਲੋਂ ਕਹੀਆਂ ਉਹਨਾਂ ਨੇ ਵੀ ਇੱਕ ਪਲੇਅਰ ਵੱਲੋਂ 11 ਗੋਲੀਆਂ, ਵੀ ਸਾਰਿਆਂ ਦੀਆਂ ਗੋਲੀਆਂ ਇੱਕ ਬੰਦੇ ਦੇ ਮਾਰਨੀਆਂ। 11 ਦੇ 11 ਬੰਦੇ ਉਹਨਾਂ ਨੇ ਮਾਰਤੇ। ਜਿੱਦਣ ਕਿਤੇ ਸਮਾਂ ਆ ਗਿਆ ਜਿਹੜਾ ਅਕਾਲ ਤਖਤ ਸਾਹਿਬ ਤੋਂ ਇੰਟੈਲੀਜੈਂਸ ਤੇ ਸਾਡੀਆਂ ਜਿਹੜੀਆਂ ਅੱਜ ਲਾਸ਼ਾਂ ਦੂਜਿਆਂ ਲਈ ਅਸੀਂ 70 ਹਜ਼ਾਰ ਪਿੱਛੇ ਮਾਰ ਕੇ ਆਉਣੇ ਆ ਨਾ, ਤੇ ਉਹ ਸਾਨੂੰ ਖਾਲਸੇ ਪੰਥ ਦੀ ਰਵਾਇਤਾਂ ਚੋਂ ਨਿਕਲ ਕੇ ਸਾਨੂੰ ਅਸਲੀ ਅਕੀਦੇ ਤੇ ਆਉਣਾ ਪਊਗਾ। ਜਦੋਂ ਅਕਾਲ ਤਖਤ ਸਾਹਿਬ ਤੋਂ ਸਾਡਾ ਜਥੇਦਾਰ ਕਹੂਗਾ ਵੀ ਇਹਦਾ ਹਿਸਾਬ ਤੁਹਾਨੂੰ ਦੇਣਾ ਪਊਗਾ, ਜਦੋਂ ਉੱਥੇ ਜਾ ਕੇ ਆਨੰਦਪੁਰ ਸਾਹਿਬ ਤਖਤਾਂ ਤੇ ਜਾ ਕੇ ਉਹ ਬੰਦਾ, ਸਾਰਿਆਂ ਨੂੰ ਪਤਾ ਵੀ ਸਰਸੇ ਵਾਲੇ ਦਾ ਬੰਦਾ ਜਾ ਕੇ ਸੈਕਟ ਜਗਾ ਕੇ ਉਹਨੇ ਬੰਦੇ ਨੇ ਰਾਗੀ ਸਿੰਘਾਂ ਤੇ ਸਿੱਟੀ, ਨਾ ਰਾਗੀ ਸਿੰਘਾਂ 'ਚ ਬਲ ਪਿਆ, ਉਹਨਾਂ ਦੇ ਕਿਰਪਾਨਾਂ ਪਾਈਆਂ ਤੇ ਨਾ ਉਹਨਾਂ ਤੋਂ ਕਿਹਾ ਗਿਆ। ਤੇ ਜੇ ਜਥੇਦਾਰ ਦਾ ਬਿਆਨ ਆਇਆ ਉਹ ਕਹਿੰਦਾ ਸਾਡੇ ਤੇ 302 ਦਾ ਮੁਕੱਦਮਾ ਆ ਜਾਊਗਾ। ਫਿਟੇ ਮੂੰਹ ਇਹੋ ਜਿਹੇ ਸਿੱਖਾਂ ਦੇ ਯਾਰ, ਸਾਨੂੰ ਜਥੇਦਾਰਾਂ ਨੂੰ ਕਹਿਣਾ ਪੈ ਗਿਆ। ਮੈਂ ਨਾ ਵੀ ਸੱਚੇ ਪਾਤਸ਼ਾਹ ਕਿਤੇ ਉਸ ਪ੍ਰਾਣੀ ਕੋਈ ਸਿੱਖ ਸਾਰੇ ਹੀ ਮਰ ਗਏ ਯਾਰ। ਰਾਗੀ ਸਿੰਘਾਂ ਤੇ ਜਾ ਕੇ ਸਾਡੇ ਤਖਤ ਤੇ ਬੀੜੀਆਂ ਸੱਟ ਦੇਵੇ ਕੋਈ, ਫੇਰ ਸਾਡਾ ਜਿਉਣ ਨਹੀਂ ਕੋਈ ਰਹਿ ਜਾਂਦਾ ਇੱਥੇ। ਜੇ ਉਹ ਬੰਦਾ, ਉਹਦੀ ਜ਼ਰੂਰਤ ਕਿਵੇਂ ਪਈ, ਜੇ ਦਰਬਾਰ ਸਾਹਿਬ ਦਾ ਉਹ ਪਲੰਘ ਕਿਵੇਂ ਛਾਲ ਮਾਰ ਕੇ ਟੱਪਿਆ, ਉਹਦੀ ਜ਼ਰੂਰਤ ਕਿਵੇਂ ਪਈ, ਤੇ ਉਹ ਅੰਦਰ ਲਿਜਾ ਕੇ ਜੇ ਐਸਜੀਪੀਸੀ ਨੂੰ ਜੇ ਨਹੀਂ ਮਾਰਦੇ ਤਾਂ ਵੀ ਲੋਕ ਨਾਰਾਜ਼ ਸੀਗੇ, ਜੇ ਮਾਰਤਾ ਤੇ ਉਹਦੇ ਚ ਅੱਧੀਆਂ ਗੱਲਾਂ ਹੀ ਛੁਪ ਗਈਆਂ ਵੀ ਇਹ ਕੌਣ ਸੀ ਬੰਦਾ, ਕਿਹਨੇ ਕਿੱਥੋਂ ਭੇਜਿਆ ਸੀ। ਅੱਜ ਤਾਈਂ ਦੱਸਿਆ ਐਸਜੀਪੀਸੀ ਨੇ 328 ਸਰੂਪ ਕਿੱਥੇ ਆ, ਦੱਸਿਆ ਐਸਜੀਪੀਸੀ ਨੇ। ਸਾਰੀਆਂ ਗੱਲਾਂ ਵੇਖੋ ਇੱਥੇ। ਐਸਜੀਪੀਸੀ ਹੀ ਨਿਸ਼ਾਨੇ ਤੇ ਕਿਉਂ ਆ? ਐਸਜੀਪੀਸੀ ਹੀ ਨਿਸ਼ਾਨੇ ਤੇ ਕਿਉਂ ਆ? ਐਸਜੀਪੀਸੀ ਨਿਸ਼ਾਨੇ ਤੇ ਵੀਰ ਇਸ ਕਰਕੇ ਆ, ਐਸਜੀਪੀਸੀ ਨੇ ਸਾਡੇ ਲਿਖਤੀ ਸਰੂਪ ਵਿਗਾੜਤੇ, ਲਿਖਤਾਂ ਵਿਗਾੜਤੀਆਂ। ਸਾਰੇ ਸਰੂਪ ਜਿਹੜੇ ਲੜੀਵਾਰ ਸੀ ਇਕੱਠੇ ਕਰਾਏ, ਕਿਸੇ ਨੂੰ ਵਾਪਸ ਸਰੂਪ ਨਹੀਂ ਦਿੱਤਾ ਗਿਆ। ਤੇ ਅੱਜ ਉਹ ਸਰੂਪ ਕਿੱਥੇ ਆ? ਪੰਜਾਬ ਦੇ ਵਿੱਚ ਹੋਰ ਵੀ ਤਾਂ ਸੰਸਥਾਵਾਂ ਹੈਗੀਆਂ ਨੇ। ਜਿਹੜੀ ਮੇਨ ਤੁਹਾਡੇ ਤੇ ਹੋਲਡ ਕੌਣ ਕਰਦੀ ਆ? ਕੱਲੇ ਕੱਲੇ ਗੁਰੂ ਘਰ ਚ ਜਾਓ, ਸਭ ਤੋਂ ਵੱਧ ਪ੍ਰਤੀਨਿਧਤਾ ਕਿਹਦੀ ਆ? ਉਹਨੂੰ ਤੁਸੀਂ ਜਵਾਬ ਦੇ ਕਿਉਂ ਨਹੀਂ ਹੋਊਗਾ ਬਈ? ਹੋਊਗਾ ਉਹ। ਪ੍ਰਕਾਸ਼ ਬਾਦਲ ਜੇ ਹਾਰ ਕੇ ਜਾਂਦਾ ਨਾ ਤੇ ਉਹਨੂੰ ਹਾਰ ਦਾ ਮੂੰਹ ਜਿਉਂਦੇ ਜੀ ਇਸ ਕਰਕੇ ਵੇਖਣਾ ਪਿਆ ਵੀ ਮੈਂ ਧਰਮ ਨਹੀਂ ਕਮਾਇਆ, ਉਹਨੇ ਰਾਜਨੀਤੀ ਕਮਾਈ ਕੱਲੀ। ਰਾਜਨੀਤੀ ਦਾ ਵਾਕਿਆ ਉਹ ਬਾਬਾ ਬੋੜ ਸੀ, ਉਹਨੇ ਬਹੁਤ ਰਾਜਨੀਤੀ ਚੜ੍ਹਦੀ ਕਲਾ ਨਾਲ ਕੀਤੀ ਤੇ ਆਦਾ, ਪਰ ਉਹਨੇ ਧਰਮ ਦਾ ਕੁਝ ਨਹੀਂ ਰੱਖਿਆ। ਜੇ ਸਾਡੀਆਂ ਲਾਇਬ੍ਰੇਰੀਆਂ 'ਚ ਉਦੋਂ ਸਮਾਨ ਸਾਰਾ ਕੁਝ ਚੱਕ ਕੇ ਲੈ ਗਏ, ਉਹਨਾਂ ਦੇ ਹਿਸਾਬ ਕਿਹਨੇ ਲੈਣੇ ਸੀ? ਇਹਨਾਂ ਨੇ ਤਾਂ ਲਿਖਤੀ ਪੜ੍ਹਤੀ ਕਹਿਤਾ ਵੀ ਅਸੀਂ ਆਹ ਮੋੜਤਾ, ਅਸੀਂ ਉਹ ਮੋੜਤਾ। ਦਿਖਾਓ ਖਾ ਸਾਨੂੰ ਕਿੱਥੇ ਮੋੜੀਆਂ, ਕਿੱਥੇ ਸਾਡੀਆਂ ਲਿਖਤਾਂ, ਕਿੱਥੇ ਹੁਕਮਨਾਮੇ ਸਾਹਿਬ ਮਹਾਰਾਜ ਦੇ ਉਹ। ਤੇ ਅੱਜ ਜੇ ਆਉਣ ਵਾਲੇ ਸਮੇਂ 'ਚ ਜਿਹੜਾ ਸਾਡੇ ਨਾਲ ਹੋਈ ਜਾਂਦਾ, ਤੇ ਕੱਲ੍ਹ ਨੂੰ ਤਾਂ ਆਉਣ ਵਾਲੀ ਸੰਸਥਾ ਨੂੰ ਮੈਂ ਨਾ ਜਵਾਕਾਂ ਨੂੰ ਸਾਨੂੰ ਇੰਨਾ ਹੀ ਮਿਲ ਜੇ ਵੀ ਇਹ ਗੁਰਬਾਣੀ ਸੱਚੀ ਸੁੱਚੀ ਪੜ੍ਹ ਲੈਣ, ਗੁਰਬਾਣੀ ਦੀਆਂ ਪੰਕਤੀਆਂ 'ਚ ਸਾਰਾ ਕੁਝ ਕਰੀ ਜਾਂਦੇ ਆ। ਤੇ ਜਿਹੜੇ ਹੁਣ ਆਹ ਦਮਦਮੀ ਟਕਸਾਲ ਨੇ ਸਰੂਪ ਛਪਾਏ ਆ, ਉਹਨਾਂ 'ਚ ਘੱਟ ਗਲਤੀਆਂ ਕਿੰਨੀਆਂ? ਹਰ ਰੋਜ਼ ਫੋਟੋਆਂ ਵਾਇਰਲ ਹੁੰਦੀਆਂ ਤੇ ਸਾਡੇ ਨਾਲ ਕਰਦੇ ਕੀ ਆ ਇਹ? ਤੇ ਜੇ ਗੋਲੀਆਂ ਮਾਰਨੀਆਂ ਤੇ ਢੱਡਰਾਂ ਵਾਲੇ ਦੇ ਤਾਂ ਮਾਰਤੀਆਂ, ਤੇ ਜਿਹੜੇ ਬੇਅਦਬੀ ਕਰਦੇ ਫਿਰਦੇ, ਲਲਕਾਰੇ ਮਾਰਦੇ ਫਿਰਦੇ, ਉਹਨਾਂ ਨੂੰ ਕੁਝ ਨਹੀਂ ਕਹਿਣਾ ਅਸੀਂ। ਕੀ ਮੰਨਦੇ ਹੋ? ਆਖਰ ਦੇ ਵਿੱਚ ਚੱਲਦੇ ਆ ਆਖਰੀ ਵੱਲ ਨੂੰ। ਵੇਖੋ ਜੀ, ਸਮਾਂ ਵੇਖੋ, ਕਰਮ ਜਿਹੜਾ ਸਾਡਾ, ਅਸੀਂ ਗੁਰੂ ਦੇ ਅਧੀਨ ਰਹਿ ਕੇ ਕਮਾਉਣਾ। ਸਾਡੀ ਵਿਸ਼ਵਾਸ ਆ ਗੁਰੂ ਤੇ ਜਿਹੜੀ ਕਲਾ ਉਹ ਗੁਰੂ ਨੇ ਵਰਤਾਉਣੀ ਆ। ਬੰਦੇ ਦੇ ਵੱਸ ਦੀ ਕੋਈ ਗੱਲ ਨਹੀਂ ਰਹਿ ਗਈ। ਜਿਹੜੇ ਹਿਸਾਬ ਨਾਲ ਤਾਂਡਵ, ਵੇਖੋ ਇੱਕ ਚੀਜ਼ ਸੀਗੀ, ਅਬਦਾਲੀ ਵਰਗੇ ਸੀਗੇ, ਉਹਨਾਂ ਨੇ ਮੱਥੇ ਨਾਲ ਮੱਥਾ ਲਾ ਕੇ ਲੜਿਆ ਆ ਤੇ ਮੱਥੇ ਨਾਲ ਮੱਥੇ 'ਚ ਹੀ ਵੱਜੇ। ਠੀਕ ਹੈ। ਅੱਜ ਹੈਗਾ ਹਿਜੜਿਆਂ ਦਾ ਰਾਜ, ਇਹ ਪਿੱਠ ਪਿੱਛੇ ਵਾਰ ਕਰਦੇ ਆ। ਇਹ ਪਿੱਠ ਪਿੱਛੇ ਵਾਰ ਕਰਨ ਵਾਲਿਆਂ ਨੂੰ ਸਾਨੂੰ ਆਹ ਸਮਝਣਾ ਪਊਗਾ, ਜਦੋਂ ਤੁਸੀਂ ਬਾਣੀ ਦੇ ਪ੍ਰਭਾਵ 'ਚ ਆ ਜਾਂਦੇ ਆ, ਬਾਣੀ ਹਿਰਦੇ 'ਚ ਹੁੰਦੀ ਆ, ਤੁਹਾਨੂੰ ਬੰਦੇ ਦੀ ਖੜੇ ਦੀ ਸਮਝ ਆ ਜਾਂਦੀ ਆ ਵੀ ਇਹ ਕਿਹਦੇ ਵਾਸਤੇ ਖੜਾ। ਜੀ ਬਿਲਕੁਲ ਸਮਝਦੇ ਨਾ। ਤੇ ਇਸ ਕਰਕੇ ਜਿਹੜਾ ਆਖਰੀ ਆ, ਸੰਗਤ ਨੌਜਵਾਨੀ ਗੁਰਬਾਣੀ ਨਾਲ ਜੁੜੇ, ਬਾਣੀ ਪੜ੍ਹੇ, ਆਪਦੇ ਇਤਿਹਾਸ ਨੂੰ ਵਾਚੇ ਤੇ ਗੁਰੂ ਘਰ ਨਾਲ ਜੁੜੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਐਸਜੀਪੀਸੀ ਦੀਆਂ ਵੋਟਾਂ ਹੁੰਦੀਆਂ, ਪਹਿਲੀ ਗੱਲ ਤਾਂ ਆਪਣੇ ਪਰੰਪਰਾ ਹੀ ਹੈ ਨਹੀਂ ਪੰਥ ਦੇ ਵਿੱਚ। ਪਿਛਲੇ 17 ਸਾਲਾਂ ਦੀ ਪਰੰਪਰਾ ਇਹ
ਵੋਟਾਂ ਵਾਲੀ। ਇਦੋਂ ਪਹਿਲਾਂ ਤਾਂ ਪੰਥ 'ਚ ਕਿਸੇ ਨੇ ਵੋਟ ਨਹੀਂ ਪਾਈ, ਭਾਵੇਂ ਮਾਛੀਵਾੜੇ ਰਹਿਣਾ ਹੋਵੇ, ਭਾਵੇਂ ਕਾਨੂੰਵਾਲ ਦਾ ਸ਼ੰਭ ਹੋਵੇ, ਕੋਈ ਹੋਵੇ, ਵੱਡਾ ਘੱਲੂਘਾਰਾ ਛੋਟਾ ਘੱਲੂਘਾਰਾ। ਅਸੀਂ ਉਹ ਕੌਮ ਆ ਯਾਰ ਜਿਹਨੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ 40,000 ਬੰਦਾ ਇੱਕ ਦਿਨ 'ਚ ਸ਼ਹੀਦ ਕਰਵਾ ਲਿਆ ਯਾਰ। ਅਸੀਂ ਉਹ ਰੂਹਾਂ ਦੇ ਪੁੱਤ ਆ ਜਿਹੜਾ ਬਾਬਾ ਮਣੀ ਸਿੰਘ ਕਹਿੰਦਾ ਇੱਥੋਂ ਬੰਦ ਨਹੀਂ ਪੁੱਤ ਸ਼ੁਰੂ ਹੁੰਦਾ, ਇੱਥੋਂ ਆ। ਤੂੰ ਆਪਦੀ ਹੁਕਮ ਮਨਜ਼ੂਲੀ ਨਾ ਕਰ ਆਪਦੇ ਮਾਲਕ ਦੀ, ਇੱਥੋਂ ਸ਼ੁਰੂ ਆ। ਸਾਡੇ ਵਾਲਿਆਂ ਨੇ ਚੀਕਾਂ ਨਹੀਂ ਮਾਰੀਆਂ ਚਰਖੜੀਆਂ ਤੇ ਨਾ ਸਤਿਗੁਰੂ ਸੱਚੇ ਪਾਤਸ਼ਾਹ ਮਾਰਨ ਦੇਵੇ, ਤੇ ਨਾ ਅਸੀਂ ਡਾਂਗਾਂ ਦੇ ਥੱਲੇ ਕਦੇ ਰੋਈ ਆ। ਜਿਹਦੇ ਨਾਲ ਗੱਲ ਕਰਨੀ ਅੱਖ ਚੱਕ ਪਾ ਕੇ ਕਰਨੀ ਆ, ਤੇ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਦਾਤਾ ਵੀ ਜਿਹੜੀ ਚੜ੍ਹਦੀ ਕਲਾ ਜਵਾਨੀ ਦੀ ਇਹਨਾਂ ਦੇ ਦਿਲਾਂ ਦੇ ਵਿੱਚ ਨਾਮ ਸਿਮਰਨ ਦੀ ਤਾਕਤ ਹੋਵੇ, ਤੇ ਸਤਿਗੁਰੂ ਸੱਚੇ ਪਾਤਸ਼ਾਹ ਬਹੁਤ ਜਲਦ ਉਹ ਕਲਾ ਵਰਤਾਵੇ ਜਿਹੜੀ ਖਾਲਸੇ ਰਾਜ ਦੀ, ਜਿਹੜੀ ਇਸ ਕਿਉਂਕਿ ਖਾਲਸੇ ਆਪਾਂ ਨੂੰ ਵੀ ਬਣਨਾ ਜ਼ਰੂਰੀ ਹੈ। ਜੇ ਖਾਲਸੇ ਦੀ ਗੱਲ ਕਰਨੀ ਹੈ ਤੇ ਉਹ ਅਕੀਦਾ ਵੀ ਸਾਡੇ ਅੰਦਰ ਵੱਡਾ ਹੋਣਾ ਚਾਹੀਦਾ, ਵਿਸ਼ਵਾਸ ਰਹਿਣੀ ਬਹਿਣੀ ਸਹਿਣੀ ਜਿਹੜੀ ਇਹ ਸਾਰੀ। ਜੇ ਆਪਾਂ ਕਹਿ ਕੇ ਅੱਜ ਮੈਂ ਇੱਥੇ ਬਹੁਤ ਸਾਡੇ ਜਿਹੜਾ ਤੁਹਾਨੂੰ ਵੀ ਪਤਾ ਹੈ ਇਸ ਗੱਲ ਦਾ ਵੀ ਜਿਵੇਂ ਆਪਾਂ ਹੁਣ ਸਟੇਟਮੈਂਟ ਇੱਥੇ ਦੇਵੇ, ਬਹੁਤ ਗੱਲਾਂ ਗਰਾਊਂਡ ਲੈਵਲ ਤੇ ਉਹ ਹੁੰਦੀਆਂ ਹੀ ਨਹੀਂ। ਬਿਲਕੁਲ ਕੱਲਾ ਉਹਨਾਂ ਦਾ ਫਲੋ ਆਉਂਦਾ ਹੈਗਾ ਵੀ ਯਾਰ ਅਗਲਾ ਯਾਰ ਉਹਨਾਂ ਵਾਸਤੇ ਤਾੜੀਆਂ ਮਾਰਨਾ ਪੈਂਦਾ ਜੀ, ਹਾਂ ਹਾਂ ਹਾਂ, ਤੇ ਗੱਲ ਉੱਥੇ ਕੱਖ ਵੀ ਨਹੀਂ ਹੁੰਦੀਗੀ। ਇਹਨਾਂ ਚੀਜ਼ਾਂ ਤੋਂ ਪੰਥ ਨੂੰ ਭਰਮ ਤੋਂ, ਕਿਉਂਕਿ ਜਿਹੜਾ ਇਹ ਚੀਜ਼ ਆ ਸੋਸ਼ਲ ਮੀਡੀਆ ਕੁਛ ਵੀ ਨਹੀਂਗਾ, ਇਹ ਹੈ ਕੋਈ ਚੀਜ਼ ਕੁਛ ਵੀ ਨਹੀਂ, ਇਹ ਨਥਿੰਗ ਆ, ਨਾ ਇਹਦਾ ਕੋਈ ਆਕਾਰ ਆ ਨਾ ਕੁਛ ਆ। ਤੇ ਫਿਰ ਅਸੀਂ ਮਨ ਦੇ ਵਿਸ਼ਵਾਸ ਉਹਦੇ ਤੇ ਕਰਦੇ ਆ, ਤੇ ਉਹ ਸਾਰੀਆਂ ਚੀਜ਼ਾਂ ਸਾਨੂੰ ਭੜਕਾਉਣ ਵਾਸਤੇ ਪਾ ਕੇ ਜਿੰਨਾ ਚਿਰ ਸਿੱਖ ਬਾਣੀ ਨਾਲ ਨਹੀਂ ਨਾ ਜੁੜਦਾ ਤੇ ਬਾਣੇ ਨਾਲ ਨਹੀਂ ਜੁੜਦਾ, ਉਹਨਾਂ ਚਿਰ ਸੁਰਤ ਤੇ ਸੰਗ ਆਉਂਦਾ ਉਹਦਾ ਮੇਲ ਨਹੀਂ ਹੁੰਦਾ। ਜਿਸ ਦਿਨ ਸੁਰਤ ਉਸ ਸ਼ਬਦ ਦੇ ਵਿੱਚ ਸਮੋ ਗਈ ਤੇ ਮਹਾਰਾਜ ਤੋਂ ਭਿੰਨ ਨਹੀਂ ਅਸੀਂ ਹੋ ਸਕਦੇ। ਉਹ ਸੱਚੇ ਪਾਤਸ਼ਾਹ ਸਾਰਿਆਂ ਤੇ ਰਹਿਮ ਕਰੇ, ਪੰਥ ਦੀ ਚੜ੍ਹਦੀ ਕਲਾ ਕਰੇ। ਤੇ ਕੋਈ ਆਉਣ ਵਾਲਾ ਸਮਾਂ ਇਹ ਨਹੀਂ ਹੋਊਗਾ ਜੇ ਬਾਬਾ ਮਹਾਰਾਜਾ ਦਲੀਪ ਸਿੰਘ ਦੇ ਡੋਲੇ ਨਾਲ ਕੋਹਿਨੂਰ ਵੱਜਿਆ ਸੀ ਨਾ, ਤੇ ਇੱਥੇ ਮਹਾਰਾਣੀ ਇੰਗਲੈਂਡ ਵਾਲੀ ਵੀ ਇੱਕ ਦਿਨ ਇੱਥੇ ਆਊਗੀ ਜਿੱਦਣ ਅਕਾਲ ਤਖ਼ਤ ਸਾਹਿਬ ਤੇ ਸਮਾਂ ਆਊਗਾ। ਸੰਤ ਜਰਨੈਲ ਸਿੰਘ ਜੀ ਨੇ ਕਿਹਾ ਸੀਗਾ ਇੱਕ ਦਿਨ ਸਮਾਂ ਆਊਗਾ ਖਾਲਸਾ ਸਾਰੀ ਦੁਨੀਆ ਦੇ ਰਾਜ ਕਰੂਗਾ। ਤੇ ਅੱਜ ਕੱਲੀ ਕੌਮ ਆਪਣੀ ਹੈ ਜਿਹੜੀ ਸਾਰੀ ਦੁਨੀਆ ਦੇ ਵਿੱਚ ਨਿਸ਼ਾਨ ਚਲਾਈ ਬੈਠੀ ਆ। ਨਹੀਂ ਦਿਖਾਓ ਦੁਨੀਆ ਤੇ ਕਿਸੇ ਨੇ। ਪਿਛਲੀ ਨਿਊਯਾਰਕ ਦੀ ਯੂਨੀਵਰਸਿਟੀ ਆ ਜਿਨ੍ਹਾਂ ਨੇ ਰਿਸਰਚ ਕੀਤੀ ਵੀ ਦੁਨੀਆ ਦੇ ਵਿੱਚ ਕਿਹੜੀ ਬੋਲੀ ਆ ਜਿਹਨੇ ਸਭ ਤੋਂ ਵੱਧ ਵਾਧਾ ਕੀਤਾ, ਤੇ ਉਹ ਪੰਜਾਬੀ ਆ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਗੁਰਪ੍ਰੀਤ ਸਿੰਘ ਦਿਉਣਵਾਲਾ ਦੇ ਨਾਲ ਕਰ ਰਹੇ ਸੀ, ਤੇ ਗੱਲਾਂ ਬਾਤਾਂ ਕਾਫੀ ਹੋਈਆਂ ਨੇ। ਪੰਥ ਦੀ ਉਸ ਮਰਜ਼ਾਦਾ ਨੂੰ ਲੈ ਕੇ ਹੋਈਆਂ ਨੇ, ਪੰਥ ਦੇ ਉਸ ਕੰਮਾਂ ਨੂੰ ਲੈ ਕੇ ਹੋਈਆਂ ਨੇ, ਤੇ ਸਿੱਖ ਕੌਮ ਦੀ ਉਹ ਗੱਲ ਵੀ ਹੋਈ ਆ ਜਿਸ ਗੱਲ ਦੇ ਉੱਪਰ ਆਖਰ ਚਰਚਾ ਬਣੀ ਰਹਿੰਦੀ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਲਗਾਤਾਰ ਜਿਹੀਆਂ ਮੁਲਾਕਾਤਾਂ ਤੁਹਾਡੇ ਰੂਬਰੂ ਕਰਦੇ ਰਵਾਂਗੇ। ਗੁਰਪ੍ਰੀਤ ਸਿੰਘ ਜੀ, ਜਿਹੜੀ ਸੁਲਤਾਨਪੁਰ ਲੋਧੀ ਵਾਲੀ ਘਟਨਾ ਗਈ, ਉਸ ਨੂੰ ਪੂਰੀ ਘਟਨਾ ਨੂੰ ਕਿਵੇਂ ਦੇਖਦੇ ਹੋ? ਕੀ ਉਸ ਦਾ ਜਿਹੜਾ ਨੈਰੇਟਿਵ ਸੀ ਸਿਰਜਿਆ ਗਿਆ ਸੀ, ਉਸ ਦੇ ਵਿੱਚ ਜੋ ਦੋ ਦਲਾਂ ਦੀ ਟਕਰਾਅ ਸੀਗਾ, ਉਸ ਸਥਿਤੀ ਨੂੰ ਕਿਵੇਂ ਐਨਾਲਾਈਜ਼ ਕਰੋਗੇ? ਜਿਹੜਾ ਪਿਛਲੇ ਇਤਿਹਾਸ ਦੇ ਵਿੱਚ ਜਦੋਂ ਆਪਣੀਆਂ 12 ਮਿਸਲਾਂ ਸੀਗੀਆਂ, ਤਕਰੀਬਨ ਬਹੁਤ ਮਿਸਲਾਂ ਆਪਸ ਵਿੱਚ ਵੀ ਉਲਝ ਵੀ ਜਾਂਦੀਆਂ ਸੀ ਜਗ੍ਹਾਵਾਂ ਨੂੰ ਲੈ ਕੇ ਜਾਂ ਆਪਦੇ ਏਰੀਏ ਨੂੰ ਲੈ ਕੇ ਵੀ ਸਾਡਾ ਕਿੱਥੋਂ ਤੱਕ ਕਬਜ਼ਾ, ਪਰ ਉਹਦੇ ਚ ਬਾਬਰ ਕੇ ਨਹੀਂ ਆਉਂਦੇ ਸੀ। ਆਪ ਅਸੀਂ ਨਿਹੰਗ ਸਿੰਘ ਹੋ ਕੇ ਅਸੀਂ ਕਿਸੇ ਨਿਹੰਗ ਜਿਹੜਾ ਬੁੱਢੇ ਦਲ ਦਾ ਮੁਖੀ ਹੋਵੇ, ਸਾਡੀ ਕੋਈ ਔਕਾਤ ਨਹੀਂ ਉਹਨੂੰ ਮਾੜਾ ਚੰਗਾ ਬੋਲੀਏ। ਪਹਿਲਾਂ ਨਿਹੰਗ ਸਿੰਘਾਂ ਨੂੰ ਕੁੱਟਿਆ ਗਿਆ, ਘੋੜੇ ਸ਼ਹੀਦ ਕੀਤੇ ਗਏ, ਤੇ ਜਿਹੜਾ ਉੱਥੇ ਪੁਲਿਸ ਦੇ ਪਰਚਾ ਕੌਣ ਕਰੂਗਾ? ਪੂਰਾ ਜਿਹੜਾ ਮਾਮਲਾ ਸੀਗਾ, ਜਿਵੇਂ ਦੋ ਦਲਾਂ ਦੇ ਟਕਰਾਅ ਦੇ ਵਿੱਚ ਪੁਲਿਸ ਦਾ ਆ ਜਾਣਾ, ਪੁਲਿਸ ਦਾ ਦਖਲ ਅੰਦਾਜ਼ੀ ਦੇ ਦੇਣੀ, ਤੇ ਉਹ ਟਕਰਾਅ ਪੁਲਿਸ ਨੇ ਪੈਦਾ ਕੀਤਾਗਾ, ਜਾਣ ਬੁੱਝ ਕੇ ਕੀਤਾ ਗਿਆ। ਮਾਨ ਸਿੰਘ ਜਿਹੜੇ ਬਾਬਾ ਮਾਨ ਸਿੰਘ ਸੀ ਉਹਨਾਂ ਦੇ ਵੱਲੋਂ ਬਲਵੀਰ ਸਿੰਘ ਦੇ ਜਿਹੜੇ ਕਿ ਦੋ ਸਿੰਘ ਸੀ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਜਦੋਂ ਦੂਜੇ ਵਿਰੋਧੀ ਧਿਰ ਦਾ ਬੰਨ ਲਿਆ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਬੰਨਿਆ ਹੋਊਗਾ, ਜਿਹੜਾ ਪੁਲਿਸ ਨੇ ਸਾਨੂੰ ਇਹ ਸਰਕੂਲੇਟ ਕਰਨਾ, ਹੋਰ ਉਹਨੂੰ ਕੋਈ ਬਹੁਤਾ ਮਾਰਿਆ ਜਾਂ ਕੁਛ ਕੀਤਾ ਤਾਂ ਨਹੀਂ। ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਇੱਕ ਚਰਚਾ ਬਣੀ ਹੋਈ ਆ ਕਿ ਸੁਲਤਾਨਪੁਰ ਲੋਧੀ ਬੁੰਗਾ ਸਾਹਿਬ ਦੇ ਉੱਪਰ ਪੁਲਿਸ ਦੇ ਵੱਲੋਂ ਹਮਲਾ ਕੀਤਾ ਗਿਆ। ਦੋ ਦਲਾਂ ਦੀ ਲੜਾਈ ਦੇ ਵਿੱਚ ਪੁਲਿਸ ਦਾ ਕੀ ਕੰਮ ਸੀ? ਤਾਂ ਇਸ ਵਿਸ਼ੇ ਨੂੰ ਲੈ ਕੇ ਅਸੀਂ ਅੱਜ ਜਿਹੜੀ ਕਿ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਗੁਰਪ੍ਰੀਤ ਸਿੰਘ ਦਿਉਣਵਾਲਾ ਮੌਜੂਦ ਨੇ, ਨਿਹੰਗ ਸਿੰਘ ਨੇ। ਅਸੀਂ ਉਹਨਾਂ ਦੇ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ ਕਿ ਆਖਰ ਦਲਾਂ ਦੇ ਵਿੱਚ ਅਜਿਹੀ ਜਿਹੜੀ ਕਿ ਟਕਰਾਅ ਦੀ ਸਥਿਤੀ ਆ ਪਹਿਲਾਂ ਵੀ ਹੁੰਦੀ ਰਹੀ ਹੈ ਜਾਂ ਇਹ ਪਹਿਲੀ ਵਾਰ ਹੋਇਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਪ੍ਰੀਤ ਸਿੰਘ ਜੀ, ਜਿਹੜੀ ਸੁਲਤਾਨਪੁਰ ਲੋਧੀ ਵਾਲੀ ਘਟਨਾ ਗਈ, ਉਸ ਨੂੰ ਪੂਰੀ ਘਟਨਾ ਨੂੰ ਕਿਵੇਂ ਦੇਖਦੇ ਹੋ? ਕੀ ਉਸ ਦਾ ਜਿਹੜਾ ਨੈਰੇਟਿਵ ਸੀ ਸਿਰਜਿਆ ਗਿਆ ਸੀ, ਉਸ ਦੇ ਵਿੱਚ ਜੋ ਦੋ ਦਲਾਂ ਦੀ ਟਕਰਾਅ ਸੀਗਾ, ਉਸ ਸਥਿਤੀ ਨੂੰ ਕਿਵੇਂ ਐਨਾਲਾਈਜ਼ ਕਰੋਗੇ?
ਦੇਖੋ ਸਤਿਗੁਰ ਸੱਚੇ ਪਾਤਸ਼ਾਹ ਦੀ ਜਿਹੜੀ ਸਾਜੀ ਨਵਾਜੀ ਕੌਮ ਆ ਨਾ, ਜੇ ਅਸੀਂ ਪਿਛਲੇ ਇਤਿਹਾਸ ਦੇ ਮੁਤਾਬਕ ਵੀ ਚੱਲ ਪਗੇ, ਜਿਹੜਾ ਪਿਛਲੇ ਇਤਿਹਾਸ ਦੇ ਵਿੱਚ ਜਦੋਂ ਆਪਣੀਆਂ 12 ਮਿਸਲਾਂ ਸੀਗੀਆਂ, ਤਕਰੀਬਨ ਬਹੁਤ ਮਿਸਲਾਂ ਆਪਸ ਵਿੱਚ ਵੀ ਉਲਝ ਵੀ ਜਾਂਦੀਆਂ ਸੀ, ਜਗ੍ਹਾਵਾਂ ਨੂੰ ਲੈ ਕੇ ਜਾਂ ਆਪਦੇ ਏਰੀਏ ਨੂੰ ਲੈ ਕੇ ਵੀ ਸਾਡਾ ਕਿੱਥੋਂ ਤੱਕ ਕਬਜ਼ਾ, ਬਥੇਰਾ ਵਾਧਾ ਘਾਟਾ ਹੁੰਦਾ ਰਿਹਾ, ਪਰ ਉਹਦੇ ਚ ਬਾਬਰ ਕੇ ਨਹੀਂ ਆਉਂਦੇ ਸੀ। ਉਹਨਾਂ ਦਾ ਆਪਦਾ ਸੀ, ਸਮਝੌਤਾ ਵੀ ਪੰਥਕ ਤੌਰ ਤੇ ਹੁੰਦਾ ਸੀ, ਜੇ ਲੜਾਈ ਦਾ ਹੁੰਦਾ ਸੀ ਸੀਨ ਉਹ ਵੀ ਪੰਥਕ ਤੌਰ ਤੇ ਆਪਸ ਵਿੱਚ ਨਿਬੜਦੇ। ਜਿਹੜੀ ਹੁਣ ਇਹ ਜਗ੍ਹਾ ਦੀ ਗੱਲ ਆ, ਸਰਦਾਰ ਨਵਾਬ ਕਪੂਰ ਸਿੰਘ ਜੀ ਦਾ ਉਹ ਸਥਾਨ ਹੈ ਜੀ। ਸਾਡੇ 'ਚ ਇੱਕ ਵੱਡਾ ਪਾੜਾ ਇਹ ਗੱਲ ਦਾ ਪੈ ਗਿਆ ਵੀ ਬੁੱਢਾ ਦਲ ਇੱਕ ਹੀ ਆ, ਧਰਨਾ ਦਲ ਇੱਕ ਹੀ ਆ, ਵਿਧੀ ਚੰਦਗੇ ਇੱਕ ਹੀ ਆ, ਪਰ ਜਿਹੜਾ ਬੁੱਢਾ ਦਲ ਦਾ ਕਨਸੈਪਟ ਬਾਬਾ ਸੰਤਾ ਸਿੰਘ ਜੀ ਤੋਂ ਥੋੜਾ ਜਿਹਾ ਪੰਥ ਦੇ ਵਿੱਚ ਚੇਂਜ ਹੋ ਗਿਆ। ਉਹਦੇ ਚੋਂ ਹਜੂਰ ਸਾਹਿਬ ਵਾਲੇ ਬਾਬਾ ਪ੍ਰੇਮ ਸਿੰਘ ਜੀ ਤੋਂ ਬਾਅਦ ਬਾਬਾ ਮਾਨ ਸਿੰਘ ਜੀ ਹੈਗੇ ਆ, ਉਹਨਾਂ ਕੋਲੇ ਅਦਾਲਤੀ ਸਟੇ ਹੈਗੇ ਆ, ਅਦਾਲਤ ਦੇ ਵੱਲੋਂ ਉਹਨਾਂ ਨੇ ਲਿਆ ਵਿਆ ਵੀ ਅਸੀਂ ਸਾਰਾ ਕੁਝ ਵੀ ਇੱਥੇ ਸਾਡਾ ਪ੍ਰਬੰਧ ਚੱਲਦਾ ਸੀ ਸਾਰਾ ਕੁਝ। ਵੇਖੋ ਬਾਬਾ ਬਲਵੀਰ ਸਿੰਘ ਜੀ ਵੀ ਪੰਥ ਦੀ ਮਹਾਨ ਹਸਤੀ ਆ, ਜਿਨ੍ਹਾਂ ਨੂੰ ਰਤਨਾ ਪੁਰਸਕਾਰ ਸਭ ਕੁਝ ਮਿਲੇ ਹੋਏ ਆ। ਅਸੀਂ ਨਿਹੰਗ ਸਿੰਘ ਹੋ ਕੇ ਅਸੀਂ ਕਿਸੇ ਨਿਹੰਗ ਜਿਹੜਾ ਬੁੱਢੇ ਦਲ ਦਾ ਮੁਖੀ ਹੋਵੇ, ਸਾਡੀ ਕੋਈ ਔਕਾਤ ਨਹੀਂ ਉਹਨੂੰ ਮਾੜਾ ਚੰਗਾ ਬੋਲ ਗਏ, ਪਰ ਪੰਥ ਦੇ ਵਿੱਚ ਜਿਹੜਾ ਵਿਚਰ ਕੇ ਜਿਹੜੀ ਇੱਜ਼ਤ ਦੀ ਜਾਂ ਬਾਦਸ਼ਾਹਤ ਦੀ ਗੱਲ ਆ, ਜੇ ਬਾਬਾ ਬਹਾਦਰ ਸਿੰਘ ਮਰਿਆ ਉਹਨਾਂ ਨੂੰ ਗੋਲੀ ਮਾਰੀ ਗਈ ਆ, ਪਰਿਵਾਰ ਦੇ ਇਹਨਾਂ ਦੇ ਵੀ ਬਹੁਤ ਸਿੰਘ ਮਰੇ ਆ, ਉੱਥੇ ਪੁਲਿਸ ਵੀ ਮਰੀ ਆ। ਜਿਹੜਾ ਵਾਅਦਾ ਕਰਨਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਆ ਰਿਹਾ ਹੋਵੇ, ਇਹਨਾਂ ਨੇ ਜਾ ਕੇ ਅਥਰੂ ਗੈਸ ਦੇ ਗੋਲੇ ਘਰਾਂ ਤੇ ਸਿੱਟਣੇ ਹੋਣ, ਪਹਿਲਾਂ ਨਿਹੰਗ ਸਿੰਘਾਂ ਨੂੰ ਕੁੱਟਿਆ ਗਿਆ, ਘੋੜੇ ਸ਼ਹੀਦ ਕੀਤੇ ਗਏ, ਤੇ ਜਿਹੜਾ ਉੱਥੇ ਪੁਲਿਸ ਦੇ ਪਰਚਾ ਕੌਣ ਕਰੂਗਾ? ਜਿਹੜੇ ਨਿਹੰਗ ਸਿੰਘਾਂ ਤੇ ਤਾਂ ਪਰਚਾ ਹੋ ਗਿਆ, ਤੇ ਜਿਹੜੇ ਪੁਲਿਸ ਨੇ ਬੰਦੇ ਮਾਰਤੇ ਜਾਂ ਘੋੜਾ ਮਾਰਤਾ, ਫਿਰ ਉਹਨਾਂ ਦੀ ਜਵਾਬਦਾਰੀ ਕੌਣ ਦੇਊਗਾ? ਪੁਲਿਸ ਤਾਂ ਸਾਰੀ ਨਿਕਲ ਗਈ ਆਪਦੀ। ਠੀਕ ਹੈ, ਜਿਹੜਾ ਦੂਜਾ ਸਾਨੂੰ ਦੁੱਖ ਆ, ਸਾਡੇ ਮਾਰਨੇ ਤਾਂ ਸਾਡੇ ਪੰਜਾਬ ਦੇ ਹੀ ਬੰਦੇ ਆ, ਜਿਹੜੇ ਉੱਤੇ ਏਜੰਸੀਆਂ ਦੇ ਵੱਡੇ ਬੰਦੇ ਬੈਠੇ ਆ ਜਾਂ ਜਿਹੜੀ ਕੋਈ ਵੱਡੇ ਅਹੁਦਿਆਂ ਤੇ ਬੈਠੇ ਆ, ਉਹਨਾਂ ਨੇ ਆਰਡਰ ਦੇਣੇ ਆ। ਜਿਹੜੇ ਥੱਲੜੇ ਪੱਧਰ ਤੇ ਆ ਸਾਡੇ ਬੱਚੇ ਜਿਹੜੇ ਪੁਲਿਸ ਦੇ ਵਿੱਚ ਭਰਤੀ ਹੋਏ ਵੇ ਆ ਜਾਂ ਕਿਸੇ ਵੀ CRPF ਆ ਜਾਂ ਫੌਜ ਦੇ ਵਿੱਚ ਆ, ਉਹਨਾਂ ਨੂੰ ਸਾਨੂੰ ਕਹਿੰਦੇ ਆ ਵੀ ਇਹ ਤਿਰੰਗੇ ਦੇ ਅਪਮਾਨ ਕਰਦੇ ਆ ਜਾਂ ਕਰਦੇ ਆ। ਸਭ ਤੋਂ ਵੱਧ ਪੰਜਾਬ ਦੇ ਪੁੱਤ ਤਿਰੰਗਿਆਂ 'ਚ ਲਵੇਟ ਕੇ ਆਉਂਦੇ ਆ, ਤੇ ਜੇ ਅਸੀਂ ਆਪਦੇ ਖਾਲਸੇ ਪੰਥ ਦੀ ਉਹ ਆਜ਼ਾਦੀ ਦੀ ਧੈਰ ਵਾਸਤੇ ਗੱਲ ਕਰਦੇ ਆ ਤੇ ਅਸੀਂ ਅੱਤਵਾਦੀ ਹੋ ਜਾਂਦੇ ਆ, ਵੱਖਵਾਦੀ ਹੋ ਜਾਂਦੇ ਆ। ਇਹ ਚੀਜ਼ ਨੂੰ ਸਾਡੀ ਕੌਮ ਨੂੰ ਸਮਝਣਾ ਪਊਗਾ। ਤੇ ਜਿਹੜਾ ਇਹ ਦਫਾੜ ਆ, ਵੇਖੋ ਹੁਣ ਜਿਹੜਾ ਬਾਬਰ ਕਿਆਵਲੀ ਹੋ ਕੇ ਚੱਲਦਾ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਪੰਥ ਨੂੰ ਸਾਰੀ ਗੱਲ ਦਾ ਪਤਾ, ਤੇ ਜਿਹੜਾ ਪੰਥਕ ਹੋ ਕੇ ਚੱਲਦਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਨੂੰ ਵੀ ਪੰਥ 'ਚ ਨਿਖਾਰ ਦੇਣਾ। ਪੂਰਾ ਜਿਹੜਾ ਮਾਮਲਾ ਸੀਗਾ, ਜਿਵੇਂ ਦੋ ਦਲਾਂ ਦੇ ਟਕਰਾਅ ਦੇ ਵਿੱਚ ਪੁਲਿਸ ਦਾ ਆ ਜਾਣਾ, ਪੁਲਿਸ ਦਾ ਦਖਲ ਅੰਦਾਜ਼ੀ ਦੇ ਦੇਣੀ, ਉਸ ਨੂੰ ਕਿੰਨਾ ਕੁ ਜਾਇਜ਼ ਮੰਨਦੇ? ਦੇਖੋ ਜੀ, ਉਹ ਜੇ ਉਹਨਾਂ ਦੀ ਪਾਵਰ ਹੈਗੀ ਆ, ਪਾਵਰ ਵਾਕਈ ਹੈਗੀ ਆ, ਕਿਉਂਕਿ ਉਹਨਾਂ ਕੋਲੇ ਧੌਂਸੇ ਨਗਾਰੇ ਸਾਰਾ ਕੁਝ ਬੁੱਢੇ ਦਲ ਦੀ ਪਾਵਰ ਆ ਉਹਨਾਂ ਕੋਲੇ। ਜਿਵੇਂ ਇੱਥੇ ਵੀ ਜ਼ਮੀਨਾਂ ਜਾਇਦਾਦਾਂ ਉਹਨਾਂ ਦੀ ਹੁਣ ਵੱਡੇ ਪੱਧਰ ਤੇ ਮੁੱਖ ਮੰਤਰੀ ਸਾਹਿਬ ਦੇ ਵਿਆਹ ਤੇ ਵੀ ਗਏ, ਸਾਰਾ ਕੁਝ ਪਹੁੰਚੇ ਆ ਸਭ ਕੁਝ। ਤੇ ਜੇ ਉਹਨਾਂ ਦੀ ਆਪਸੀ ਸਹਿਮਤੀ ਹੈਗੀ ਆ ਤੇ ਉੱਤੋਂ ਫੋਨ ਜਾਂਦੇ ਆ ਵੀ ਜਾ ਕੇ ਉਹਨਾਂ ਨੂੰ ਨਿਹੰਗ ਸਿੰਘਾਂ ਨੂੰ ਭਾਵੇਂ ਕੁੱਟ ਕੇ ਕੱਢੋ, ਭਾਵੇਂ ਕਿਵੇਂ ਕੱਢੋ, ਤੇ ਖਾਲੀ ਕਰਾਈ ਜਾਵੇ ਜਗ੍ਹਾ, ਹੈਨਾ। ਤੇ ਉਹ ਟਕਰਾਅ ਪੁਲਿਸ ਨੇ ਪੈਦਾ ਕੀਤਾ ਗਾ, ਜਾਣ ਬੁੱਝ ਕੇ ਕੀਤਾ ਗਿਆ। ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਤੋਂ ਐਨ ਮੌਕੇ ਤੋਂ ਪਹਿਲਾਂ ਜੇ ਇਹੀ ਗੱਲ ਕਰਨੀ ਸੀ ਤੇ ਉਹਨਾਂ ਨਾਲ ਪਹਿਲਾਂ ਵੀ ਜਾ ਕੇ ਹੋ ਸਕਦੀ ਸੀ। ਜੇ ਬਾਅਦ ਚੋਂ ਅਫਸਰ ਸਾਹਿਬਾਨ ਬੈਠ ਕੇ ਉੱਥੇ ਗੱਲ ਕਰਦੇ ਆ ਬਾਬਾ ਮਾਨ ਸਿੰਘ ਜੀ ਨਾਲ ਜਾਂ ਜਥੇਬੰਦੀ ਦੇ ਹੋਰ ਸਿੰਘਾਂ ਨਾਲ, ਤੇ ਜੇ ਉਹ ਉਦੋਂ ਛੱਡ ਸਕਦੇ ਆ ਤੇ ਉਹ ਪਹਿਲਾਂ ਵੀ ਜੇ ਪਿਆਰ ਨਾਲ ਕਹਿੰਦੇ ਤੇ ਉਹ ਪਹਿਲਾਂ ਵੀ ਜਾ ਸਕਦੇ ਸੀਗੇ। ਇਹ ਗੱਲਾਂ ਵੀ ਸਾਹਮਣੇ ਆਈਆਂ ਨੇ ਉਸ ਪੂਰੀ ਵੀਡੀਓ ਜਿਹੜੀਆਂ ਵਾਇਰਲ ਹੋਈਆਂ ਨੇ ਕਿ ਮਾਨ ਸਿੰਘ, ਜਿਹੜੇ ਬਾਬਾ ਮਾਨ ਸਿੰਘ ਸੀ, ਉਹਨਾਂ ਦੇ ਵੱਲੋਂ ਬਲਵੀਰ ਸਿੰਘ ਦੇ ਜਿਹੜੇ ਕਿ ਦੋ ਸਿੰਘ ਸੀ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਹਾਂਜੀ, ਇਹ ਵੀਡੀਓ ਵੇਖੀ ਆ। ਹਾਂ ਬਿਲਕੁਲ, ਉੱਥੇ ਉਹ ਪੁਲਿਸ ਵੀ ਬੈਠੀ ਆ ਮੇਰੇ ਹਿਸਾਬ ਨਾਲ, ਤੇ ਉਹ ਪਿੱਛੇ ਆ ਜਿਹੜਾ ਵੀ ਨਿਹੰਗ ਸਿੰਘ ਫੌਜ ਹੀ ਆ ਜਿਹਨੂੰ ਬੰਨਿਆ ਵਿਆ, ਤੇ ਉਹ ਬੁੱਢੇ ਦਲ ਦਾ ਬਾਬਾ ਬਲਵੀਰ ਸਿੰਘ ਦੇ ਸਿੰਘ ਹੋਣਗੇ, ਉਹਨਾਂ ਨੇ ਬੰਨ ਲਏ। ਕਿਉਂਕਿ ਲੜਾਈ ਜਦੋਂ ਦਲ ਪੰਥ ਦੀ ਲੜਾਈ ਤਾਂ ਚੱਲੀ ਜਾਂਦੀ ਹੈ ਨਾ, ਜਦੋਂ ਦੂਜੇ ਵਿਰੋਧੀ ਧਿਰ ਦਾ ਬੰਨ ਲਿਆ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਬੰਨਿਆ ਹੋਊਗਾ। ਜਿਹੜਾ ਪੁਲਿਸ ਨੇ ਸਾਨੂੰ ਇਹ ਸਰਕੂਲੇਟ ਕਰਨਾ, ਹੋਰ ਉਹਨੂੰ ਕੋਈ ਬਹੁਤਾ ਮਾਰਿਆ ਜਾਂ ਕੁਛ ਕੀਤਾ ਤਾਂ ਨਹੀਂ। ਉਹਨੂੰ ਇੱਕ ਗੱਲ ਵੀ ਸਾਡੀ ਇਸ ਗੱਲ ਤੇ ਕਬਜ਼ਾ ਹੋ ਗਿਆ, ਅਸੀਂ ਇੱਥੇ ਆ ਗਏ ਆ, ਉਹਨਾਂ ਨੇ ਉਹਨਾਂ ਨੂੰ ਦਿਖਾਤਾ। ਜਿਹੜੀ ਬੰਦੇ ਛੱਡਣ ਦੀ ਗੱਲ ਹੋਈ, ਜਿਹੜਾ ਖਾਲਸਾ ਪੰਥ ਹੈ, ਇਹਦੀਆਂ ਰਵਾਇਤਾਂ ਰਹੀਆਂ, ਸੰਗਲ ਲਾ ਕੇ ਬੰਦਿਆਂ ਨੂੰ ਬੰਨ੍ਹਦੇ ਰਹੇ ਆ। ਸਾਡੀਆਂ ਉਹ ਆਜ਼ਾਦੀਆਂ ਸੀ, ਅਸੀਂ ਆਪਦੀਆਂ ਆਜ਼ਾਦੀਆਂ 'ਚ ਜਿਉਏ ਆ। ਤੇ ਜੇ ਮਾਨ ਸਿੰਘ ਜੀ ਨੇ ਸਾਫ਼ ਗੱਲ ਆਖੀ ਹੈ, ਜੇ ਪੱਤਰਕਾਰ ਉਹਨਾਂ ਨੂੰ ਪੁੱਛਦਾ ਵੀ ਤੁਹਾਡੇ ਕੋਲੇ ਹਥਿਆਰ ਸੀਗੇ, ਤੇ ਉਹ ਕਹਿੰਦੇ ਬਿਲਕੁਲ ਸੀਗੇ।
ਹੋਰ ਅਸੀਂ ਐਵੇਂ ਤਾਂ ਨਹੀਂ ਬੈਠੇ। ਜੇ ਕੋਈ ਆਊਗਾ ਤੇ ਅਸੀਂ ਹਥਿਆਰ ਤੁਹਾਡੇ ਤੋਂ ਹੀ ਲਏ ਵੇ ਆ, ਸਾਨੂੰ ਕਿਹੜਾ ਕੋਈ ਬਾਹਰੋਂ AK-47 ਆਉਂਦੀਆਂ, ਇਹਨਾਂ ਦੇ ਹੀ ਦਿੱਤੇ ਵੇ ਆ ਜਿਹੜੇ ਲਾਇਸੈਂਸੀ ਹਥਿਆਰ ਨਾਰਮਲ। ਤੇ ਜੇ ਕੋਈ ਚੜ ਕੇ ਆ ਕੇ ਅਖੰਡ ਪਾਠ ਸਾਹਿਬ ਚੱਲਦੇ ਤੋਂ ਤੇ ਜੇ ਉੱਥੇ ਅਥਰੂ ਗਏ ਦੇ ਗੋਲੇ ਸਿੱਟੂਗਾ, ਗੋਲੀਆਂ ਚਲਾਉਣਗੇ, ਫਿਰ ਜਵਾਬ ਤਾਂ ਬਈ ਸਿੰਘ ਦੇਣਗੇ, ਕਿਸੇ ਦੇ ਵੀ ਚੂੜੀਆਂ ਨਹੀਂ ਪਾਈਆਂ। ਠੀਕ ਆ, ਸਮੇਂ ਦੇ ਮੁਤਾਬਕ ਅੱਜ ਪੰਥਕ ਧਿਰਾਂ ਦੇ ਵਿੱਚ ਇਹ ਟਕਰਾਅ ਸਾਡੇ ਲਈ ਮਾੜਾ। ਸਾਡੀਆਂ ਜਿਹੜੀਆਂ ਅਸਲ ਜਿਹੜੀ ਅਸੀਂ ਗੱਲ ਤੇ ਪਹੁੰਚਣਾ ਜਾਂ ਸਾਡੀ ਕੌਮ ਨੂੰ ਲੋੜ ਆ, ਨੌਜਵਾਨੀ ਨੂੰ ਸੇਧ ਲੈਣ ਦੀ ਲੋੜ ਆ, ਤੇ ਉੱਥੇ ਸਾਨੂੰ ਪਹੁੰਚਣ ਵਾਸਤੇ ਇਹ ਚੀਜ਼ਾਂ ਖਰਾਬ ਹੀ ਕਰਦੀਆਂ। ਇਹ ਸਾਡੇ ਰਾਹ ਦੇ ਰੋੜੇ ਬਣੇ ਹੋਏ ਆ। ਤੁਹਾਨੂੰ ਨਹੀਂ ਲੱਗਦਾ ਵੀ ਕੌਮ ਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ? ਜੋ ਗੱਲਾਂ ਦੀਪ ਸਿੱਧੂ ਜਾਂ ਜੋ ਗੱਲਾਂ ਪੰਜਾਬ ਦੇ ਉਹ ਸ਼ਖਸੀਅਤਾਂ ਕਰਦੀਆਂ ਰਹੀਆਂ ਜਿਹੜੀਆਂ ਇਸ ਦੁਨੀਆ ਦੇ ਵਿੱਚ ਨਹੀਂ ਹੈਗੀਆਂ। ਦੇਖੋ ਜੀ, ਜਿਹੜੀ ਦੀਪ ਸਿੱਧੂ ਵੀਰ ਦੀ ਗੱਲ ਆ, ਬਿਲਕੁਲ ਵਾਜਬ ਤੇ ਸਾਫ਼ ਤੇ ਸਪਸ਼ਟ ਗੱਲ ਉਹ ਬੰਦੇ ਨੇ ਪੰਥ ਦੀ, ਜਿਹੜੀਆਂ ਗੱਲਾਂ ਸਾਡੇ ਬਾਬੇ ਸਾਡੇ ਪ੍ਰਚਾਰਕ ਨਹੀਂ ਸਾਨੂੰ ਕਹਿ ਸਕੇ, ਉਹ ਗੱਲਾਂ ਬਾਈ ਦੀਪ ਸਿੱਧੂ ਨੇ ਕਹਿਤੀਆਂ, ਇਹਦੇ 'ਚ ਕੋਈ ਸ਼ੱਕ ਨਹੀਂ। ਜਿਹੜਾ ਸਿਰ ਜੋੜ ਕੇ ਬੈਠਣ ਦੀ ਗੱਲ ਆ, ਅਸੀਂ ਵਿਰੋਧੀ ਧਿਰ ਆ ਬਾਦਲ ਕੇ। ਅੱਜ ਸਾਰੀ ਸਿੱਖ ਸੰਗਤ SGPC ਦੀ ਵਿਰੋਧੀ ਧਿਰ ਹੈ, ਸਿੱਖ ਸੰਗਤ ਜ਼ਿਆਦਾਤਰ। ਤੇ ਜਿਹੜੇ ਉਹ ਆ, ਉਹ ਨਿੱਕੇ ਨਿੱਕੇ ਜਿਵੇਂ ਭਾਈ ਰਣਜੀਤ ਸਿੰਘ ਜੀ ਹੋ ਗਏ, ਜਿਹੜਾ ਉਹਨਾਂ ਦਾ ਅਕਾਲੀ ਲਹਿਰ ਵੱਲੋਂ ਜਥੇਬੰਦੀ ਦਾ ਚੱਲਦਾ, ਜਾਂ ਹੋਰ ਜਥੇਬੰਦੀਆਂ ਜਿੰਨੀਆਂ ਵੀ ਖੜੀਆਂ ਆਈਆਂ ਉੱਥੇ ਵੀ ਅੱਡੋ ਅੱਡਾ ਭਾਈ ਹਨਾ, ਜਿੰਨੇ ਵੀ ਸਿੰਘ ਹੈਗੇ ਜਾਂ ਜਥੇਬੰਦੀਆਂ, ਉਹਨਾਂ ਨੇ ਕੀ ਕੀਤੇ ਵੀ ਆਪਸ ਵਿੱਚ ਸਿਰ ਜੋੜ ਕੇ, ਹੁਣ ਜਿਵੇਂ ਉਹਨਾਂ ਨੇ ਉਦਣ ਬਿਆਨ 'ਚ ਕਹਿਤਾ ਭਾਈ ਰਣਜੀਤ ਸਿੰਘ ਜੀ ਨੇ ਵੀ ਅਸੀਂ ਸਿਮਰਜੀਤ ਮਾਨ ਤੇ ਵਡਾਲੇ ਨਾਲ ਤਾਂ ਬਿਲਕੁਲ ਹੀ ਨਹੀਂ ਬਹਿਣਾ। ਗੱਲ ਹੀ ਮੁਕਾਤੀ। ਜੇ ਅਸੀਂ ਬੈਠਾਂਗੇ ਨਾ ਤੇ ਫੇਰ ਤਾਂ ਬਾਦਲ ਧਿਰਾਂ ਦਾ ਤਾਂ ਪਿੰਡਾਂ ਤਾਈਂ ਕਬਜ਼ਾ, ਪਿੰਡਾਂ ਤਾਈਂ ਉਹਨਾਂ ਦੀ ਸਾਰੀ ਸੈਟਿੰਗ ਹੈਗੀ ਆ, ਉਹਨਾਂ ਦਾ ਉਹ ਜਿਹੜਾ ਨੈਟਵਰਕ ਹੈਗਾ। ਤੇ ਜੇ ਅੱਜ ਵੀ ਹੋਵੇ ਕੋਈ ਉਹਨਾਂ ਦੀ ਚੋਣ ਸ਼ੁਰੂ ਹੋ ਜੇ ਤੇ SGPC ਬਾਦਲਾਂ ਦੇ ਹੱਥ 'ਚ ਹੀ ਦੁਬਾਰਾ ਆਉਣੀ ਆ। ਬਾਦਲ ਕਿਹਨੂੰ ਸਿੱਖ ਨਹੀਂ ਮੰਨਦੇ? ਬਾਦਲ ਕਿਹਨੂੰ ਨੂੰ ਬਿਲਕੁਲ ਮੰਨਦੇ ਆ। ਮੈਂ ਇਹ ਗੱਲ ਚਾਹੁੰਦਾ ਵੀ ਜੇ ਅਸੀਂ ਬਦਲਾਅ ਦੀ ਗੱਲ ਕਰਦੇ ਆ, ਵੀ ਜਿਵੇਂ ਅਸੀਂ ਕਾਂਗਰਸ ਅਕਾਲੀ ਮਾੜੇ ਕਹਿ ਕੇ ਤੇ ਅਸੀਂ ਇਹ ਚੀਜ਼ ਲੈ ਕੇ ਆਏ ਆ ਸਾਹਮਣੇ ਵੀ ਆ, ਤੇ ਹੁਣ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਬਦਲਾਅ ਵਾਲਾ ਵੀ ਸਾਡਾ ਸਿਰਾ ਲਾਤਾ। ਤੇ ਜੇ ਅਸੀਂ ਹੁਣ SGPC 'ਚ ਬਦਲਾਅ ਚਾਹੁੰਦੇ ਆ ਤੇ ਅਸੀਂ ਇਹਨਾਂ ਵਾਲਾ ਬਦਲਾਅ ਨਹੀਂ ਚਾਹੁੰਦੇਗੇ। ਉੱਥੇ ਜੇ ਹਜੇ ਬਾਦਲ ਕਹਿੰਦੇ ਤਾਂ ਪੰਥ ਦੀ ਕੋਈ ਕਸਰ ਛੱਡਤੀ ਹੋਊਗੀ, ਤੇ ਜਿਹੜੇ ਇਹ ਹੋਣਗੇ ਤੇ ਇਹਨਾਂ ਨੇ ਕਸਰ ਨਹੀਂ ਕੋਈ ਰਹਿਣ ਦੇਣੀ। ਤੇ ਜਵੇਂ ਨਾ ਆਪਾਂ ਚੋਪੜੇ ਜਾਈਏ, ਉਦੋਂ ਮੈਂ ਚੰਗਾ ਵੀ ਜਿਹਦੇ ਨਾਲ ਹੱਥ ਜੁੜੇ ਆ ਮਾੜੇ ਹੀ ਸਾਨੂੰ ਚੰਗੇ ਆ। ਜੇ ਗਾਂ ਵਾਲੇ ਸਾਨੂੰ ਇਹੋ ਜਿਹੇ ਮਿਲਨੇ ਆ, ਅੱਜ ਮੁੱਖ ਮੰਤਰੀ ਦੇ ਪੱਗ ਜ਼ਰੂਰ ਬੰਨੀ ਆ ਪਰ ਥੱਲੇ ਕੁਛ ਨਹੀਂ ਗਾ ਉਹਦੇ। ਉੱਥੇ ਕੋਠੇ ਤੇ ਛਾਤੀ ਆ, ਥੱਲੇ ਨੀਆਂ ਹੈ ਨਹੀਂ, ਕਦੋਂ ਡਿੱਗ ਪੈਣੀਆਂ, ਦਾੜੀ ਮੁੱਛਣੀ, ਦਾਰੂ ਪੀਣੀ ਆ। ਘਰ ਦਾ ਕੋਈ ਘਰ ਨਹੀਂ ਚਲਾ ਸਕਦਾ ਜਿਹੜਾ ਕੋਈ ਦਾਰੂ ਪੀਂਦਾ ਹੋਵੇ, ਘਰ ਦਾ ਬੰਦਾ ਆਗੂ ਬੰਦਾ ਹੋਵੇ ਤੇ ਘਰ ਚਲਾ ਦੂ। ਅੱਜ ਜੇ ਸਾਨੂੰ ਸੇਧ ਅਸੀਂ ਲੈਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਦਿਲ ਵਿਸ਼ਾਲ ਹੋਣੇ ਚਾਹੀਦੇ ਆ, ਸੋਝੀ ਵੱਡੀ ਹੋਣੀ ਚਾਹੀਦੀ ਆ। ਸਾਰੇ ਬੰਦੇ ਉੱਥੇ ਸਿੱਖ ਜਿਹੜੇ SGPC 'ਚ ਕੰਮ ਕਰਦੇ ਹੋਣਗੇ ਜਾਂ ਦਰਬਾਰਾਂ 'ਚ ਸੇਵਾ ਕਰਦੇ ਆ, ਸਾਰੇ ਅਸਿੱਖ ਨਹੀਂਗੇ ਤੇ ਸਾਰੇ ਸਿੱਖ ਨਹੀਂਗੇ। ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਮੁੱਖ ਮੰਤਰੀ ਦਾਰੂ ਪੀਂਦੇ ਨੇ ਜਾਂ ਉਹਨਾਂ ਦੇ ਸਿਰ ਤੇ ਪੱਗ ਬੰਨੀ, ਉਹ ਪੰਜਾਬ ਦੀ ਗੱਲ ਨਹੀਂ ਕਰਦੇ? ਮੁੱਖ ਮੰਤਰੀ ਤਾਂ ਡੇਲੀ ਨਹੀਂ ਬਿਲਕੁਲ ਕਰਦੇ ਆ। ਵੇਖੋ, ਜੇ ਇੱਕ ਅਸੀਂ ਟੈਸ਼ਨ ਕਰਨਾ, ਹੁਣ ਜਿਵੇਂ ਆ ਖੜੇ ਆ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ, ਮੈਂ ਇੱਥੇ ਸਟੇਟਮੈਂਟ ਕੋਈ ਵੀ ਦੇ ਦਿੰਨਾ, ਇੱਕ ਸਟੇਟਮੈਂਟ, ਪਰ ਮੈਂ ਉਹਦੇ ਤੇ ਲਾਗੂ ਨਹੀਂ ਕੁਝ ਵੀ ਕਰਦਾ ਜਾ ਕੇ ਕਹਿ ਮੈਂ ਤੁਹਾਨੂੰ ਦਿੰਨਾ। ਮੈਂ ਜਿਤਾਉਣ ਮੈਂ ਤੁਹਾਨੂੰ ਗੱਲਾਂ ਨਾਲ ਤਾਂ ਆਪਦੇ ਨਾਲ ਖਿੱਚ 'ਚ ਕਸ਼ਿਸ਼ ਪੈਦਾ ਕਰ ਲਈ। ਤੇ ਦੱਸੋ ਰਾਜਿਆਣਾ ਸਾਹਿਬ ਦਾ ਜਾਂ ਮੰਨ ਕੇ ਚਲੋ ਦਵਿੰਦਰਪਾਲ ਭੁੱਲਰ ਸਾਹਿਬ ਦਾ ਇਹਨਾਂ ਦੇ ਹੱਥ 'ਚ ਹੋਲਡ ਆ, ਸਟੇਟ ਲੈਵਲ ਤੇ ਕੇਜਰੀਵਾਲ ਦੇ ਸਾਈਨ ਕਰਨੇ, ਕਿਉਂ ਨਹੀਂ ਕਰਦਾ? ਉਹ ਤਾਂ ਕਹਿੰਦੇ LG ਦੇ ਹੱਥ 'ਚ ਫਾਈਲ ਆ। ਜਦੋਂ CM ਦਾ ਚਿਹਰਾ ਲਾਣੇ ਜਾਂਦੇ ਨੇ ਮੁੱਖ ਮੰਤਰੀ, ਉਦੋਂ ਸਪੈਸ਼ਲ ਇੰਟਰਵਿਊ ਹੁੰਦਾ ਉਹਨਾਂ ਦੇ ਨਾਲ, ਜਿਹੜਾ ਕਿ ਤੁਸੀਂ ਸਵਾਲ ਕੀਤਾ, ਇਹੀ ਸਵਾਲ ਸੇਮ ਮੈਂ ਪੁੱਛਦਾ ਉਹਨਾਂ ਨੂੰ। ਉਹ ਕਹਿੰਦੇ LG ਸਾਨੂੰ ਕੰਮ ਨਹੀਂ ਕਰਨ ਦਿੰਦਾ ਬਾਈ ਜੀ, ਕਹਿੰਦੇ LG ਦੇ ਹੱਥ 'ਚ ਫਾਈਲ ਆ। ਵੇਖੋ, LG ਵਾਕਈ ਉੱਥੇ ਕਰਦਾ ਹੋ, LG ਨਾਲ ਇੱਥੇ ਵੀ ਰੌਲਾ ਚੱਲੀ ਜਾਂਦਾ। ਪੰਜਾਬ ਦਾ ਵੀ ਇਹੀ ਮਾਹੌਲ ਬਣਿਆ ਖੜਾ ਨਾ ਵੀ ਉਹ ਜਵਾਬਦੇਹੀ ਮੰਗਦਾ ਗਾ, ਚਿੱਠੀਆਂ ਪਾ ਦਿੰਦਾ ਵੀ ਸਾਨੂੰ ਜਵਾਬ ਦਿਓ, ਆ ਕੰਮ ਕਿੱਥੇ ਕੀਤਾ, ਕਿੰਨਾ ਕੀਤਾ। ਵੇਖੋ, ਟਕਰਾਅ ਜ਼ਰੂਰ ਹੈਗਾ, ਪਰ ਉਹ ਸਿਰਫ ਟਕਰਾਅ ਸਾਨੂੰ ਉੱਤੇ ਵਿਖਾਇਆ ਜਾਂਦਾ, ਅੰਦਰ ਖਾਤੇ ਸਾਰੇ ਘਿਓ ਖਿਚੜੀ ਆ, ਕੋਈ ਕਿਸੇ ਤੋਂ ਪਾਸੇ ਨਹੀਂਗਾ। ਜੇ ਦੀਪ ਸਿੱਧੂ ਨੇ ਆਖਿਆ ਸੀ ਨਾ ਵੀ ਇਹ ਸੈਂਟਰ ਨਾਲ ਇੱਕ ਮਿਕ ਆ, ਜੇ ਅਸੀਂ ਅੰਮ੍ਰਿਤਪਾਲ ਨੂੰ ਫੜਾਉਣ ਵਾਸਤੇ 25 ਮਿਲਟਰੀਆਂ ਜਾ ਸਕਦੀਆਂ, 25 ਬਟਾਲੀਅਨਾਂ ਜਾ ਸਕਦੀਆਂ, ਤੇ ਜੇ ਅਸੀਂ ਆਹ ਰੋਕਣਾ ਹੋਵੇ ਨਸ਼ਾ ਜਾਂ ਹੋਰ ਕਾਰਜ ਵਾਸਤੇ, ਇਸ ਕਰਕੇ ਤਾਂ ਨਹੀਂ ਮੰਗਾਈਆਂ। ਉਹਨਾਂ ਨੂੰ ਸਾਡੇ ਤੋਂ ਡਰ ਲੱਗਣ ਲੱਗ ਪਿਆ ਵੀ ਇਹ ਨਸ਼ਾ ਬੰਦ ਨਾ ਕਰਾਉਣ, ਇਸ ਨਸ਼ੇ ਦੇ ਮੂਹਰੇ ਨਾ ਹੋਣ। ਜਿਹੜੀ ਉਹਨਾਂ ਨੇ ਗੱਲ ਕਰਨੀ, ਉਹ ਤਾਂ ਕਹਿੰਦੇ ਵੀ ਤੁਸੀਂ ਖਾਓ ਤੇ ਮਰ ਜਾਓ। ਜੇ ਅਸੀਂ ਅੱਜ ਕੱਖਾਂ ਤੋਂ ਉੱਠ ਕੇ ਅੱਜ ਆਪਦੇ ਹੱਕ ਦੀ ਗੱਲ ਕਰਨ ਲੱਗ ਪਏ ਤੇ ਅਸੀਂ ਅੱਤਵਾਦੀ ਹੋ ਗਏ ਆ। ਤੇ ਜੇ ਕੱਲ ਦਾਰੂਆਂ ਪੀ ਕੇ ਨਾਲੀਆਂ 'ਚ ਬੀੜੀਆਂ ਪੀ ਕੇ ਡਿੱਗੇ ਪਏ ਸੀਗਾ ਤੇ ਸਾਨੂੰ ਕਿਸੇ ਨੇ ਨਹੀਂ ਪੁੱਛਿਆ ਸੀ, ਉਹ ਕਹਿੰਦੇ ਬਸ ਠੀਕ ਆ। ਫਿਰ ਕਰ ਲੋ ਗੱਲ, ਕੌਣ ਰੋਕਦਾ? ਕਰਦੇ ਆ,
ਆ ਸ਼ਰੇਆਮ ਕਰਦੇ ਆ ਅਸੀਂ। ਸਾਨੂੰ ਇਸ ਮਤਲਬ ਤਾਂ ਹੀ ਲੈ ਕੇ ਜਾਇਆ ਜਾਂਦਾ ਵੀ ਅਗਲੇ ਸਾਨੂੰ ਇੱਥੋਂ, ਜਿਵੇਂ ਹੁਣ 19 ਤਰੀਕ ਨੂੰ ਜਾਣਾ ਸੀਗਾ, 18 19 ਦੋਵੇਂ ਦਿਨ ਮੇਰੇ ਘਰੇ ਪੁਲਿਸ ਬੈਠੀ ਰਹੀ, ਕਿਉਂ ਨਹੀਂ ਸਾਨੂੰ ਜਾਣ ਦਿੱਤਾ ਜਾਂਦਾ? ਕਿਹੜੀ ਗੱਲ ਦੀ ਸਾਡੀ ਕੋਈ ਤੋਪ ਬੀੜੀ ਆ ਵੀ ਜਿਹੜੀ ਅਸੀਂ ਚਲਾ ਦੇਣੀ ਆ? ਸਾਡੇ ਕੋਲੇ ਆਪਦੇ ਸ਼ਾਸਤਰ ਹੀ ਆ ਨਾ ਨਾਰਮਲ, ਜਿਹੜੇ ਸਾਡੇ ਰਵਾਇਤੀ ਆ, ਇਦੋਂ ਵੱਧ ਕੇ ਤਾਂ ਸਾਡੇ ਕੋਲੇ। ਤੇ ਜਿਹੜੀ ਆ ਜ਼ਬਾਨ ਮੱਚਦੇ ਤਾਂ ਇਸ ਗੱਲ ਤੋਂ ਆ ਵੀ ਜਿਹੜੀ ਆਜ਼ਾਦੀ ਦੀ ਗੱਲ ਤੇ ਉਸ ਅਕੀਦੇ ਦੀ ਗੱਲ, ਜਿਹੜੀ ਮਰਿਆਦਾ, ਜਿਹੜੇ ਮਰਿਆਦਾ ਪੁਰਸ਼ੋਤਮ ਲੋਕ ਆ ਅਸੀਂ, ਜਿਹੜਾ ਪੰਜਾਬ ਆ, ਪੰਥ ਆ, ਇਹ ਗੁਰਾਂ ਦੇ ਨਾਂ ਤੇ ਵਸਦਾ, ਕਿਸੇ ਹੋਰ ਦੇ ਨਾਂ ਤੇ ਨਹੀਂ ਵਸਦਾ। ਜ਼ਿੰਦਗੀ ਦੇ ਵਿੱਚ ਕੱਲਾ ਪੰਜਾਬ ਆ ਸਾਰੀ ਦੁਨੀਆ ਦੇ ਵਿੱਚ। ਜੇ ਇਲੂਮੀਨਾਤੀ ਉੱਠੀ ਆ ਤਾਂ ਵੈਸਟ ਚੋਂ ਉੱਠੀ ਆ, ਤੇ ਬਾਬੇ ਨਾਨਕ ਨੇ ਈਸਟ ਦੇ ਵਿੱਚੋਂ ਸਿੱਖੀ ਦਾ ਦੀਵਾ ਜਗਾਇਆ। ਜੇ ਉਹਨਾਂ ਨੇ ਹਨੇਰਾ ਤੋੜਿਆ ਨਾ, ਤੇ ਉਹਨਾਂ ਦੀਆਂ ਹਨੇਰਿਆਂ 'ਚ ਗੱਲਾਂ ਹੁੰਦੀਆਂ, ਤੇ ਬਾਬੇ ਨਾਨਕ ਨੇ ਚਾਨਣ ਕੀਤਾ, ਮਿੱਟੀ ਧੁੰਦ ਜਗ ਚਾਨਣ ਹੋਇਆ। ਤੇ ਜੇ ਸਾਡੇ ਅੰਦਰ ਚਾਨਣ ਹੈਗਾ ਤੇ ਸਾਨੂੰ ਉਹ ਗੱਲ ਹੱਕ ਸੱਚ ਦੀ ਕਰਨੀ ਪੈਣੀ ਆ। ਤੁਸੀਂ ਕਿਹਾ ਹੱਕ ਸੱਚ ਦੀ ਗੱਲ ਕਰਨੀ ਪੈਣੀ ਆ। ਹੱਕ ਸੱਚ ਦੀ ਗੱਲ ਕਰਨ ਤੋਂ ਰੋਕਦਾ ਕੌਣ ਆ? ਸਵਾਲ ਤਾਂ ਇਹੀ ਖੜਾ ਹੁੰਦਾ ਨਾ। ਜੇਕਰ ਏਜੰਸੀਆਂ ਰੋਕਦੀਆਂ, ਪੁਲਿਸ ਰੋਕਦੀ ਆ। ਤੁਸੀਂ ਦੇਖੋ ਸਰਕਾਰਾਂ, ਜੇ ਉਦਣ ਆਪਾਂ ਗਏ ਆ, ਮੰਨ ਕੇ ਚਲੋ ਵਹੀਰ ਦੇ ਰੂਪ ਦੇ ਵਿੱਚ ਜਾਂ ਕਾਫਲੇ ਦੇ ਰੂਪ 'ਚ ਆਨੰਦਪੁਰ ਸਾਹਿਬ ਜਾਣਾ, ਕਿਸੇ ਨੂੰ ਕੀ ਤਕਲੀਫ ਆ ਬਈ? ਅਸੀਂ ਕਿਸੇ ਦਾ ਕੀ ਗਲਤ ਕਰਦੇ ਆ ਉਸ ਦੇ ਵਿੱਚ? ਸਾਨੂੰ ਕਿਉਂ ਨਹੀਂ ਜਾਣ ਦਿੱਤਾ ਜਾਂਦਾ? ਹੱਕ ਸੱਚ ਦੀ ਗੱਲ ਹੀ ਨਹੀਂ ਨਾ ਫਿਰ ਕਰਨ ਦਿੱਤੀ। ਫਿਰ ਵੀ ਇੰਨਾ ਇਕੱਠ ਹੋ ਗਿਆ ਸੀ ਕੇਸਗੜ੍ਹ ਸਾਹਿਬ ਤੇ ਤਾਂ। ਦੇਖੋ, ਇੱਕ ਤਾਂ ਹੁੰਦੀ ਆ ਸੰਗਤ, ਜਿਹੜੀ ਆਪਣੇ ਇਤਿਹਾਸਕ ਸਥਾਨਾਂ ਤੇ ਸੰਗਤ ਨੇ ਬਿਆਨਤੀ ਰਹਿਣਾ। ਇੱਕ ਤਾਂ ਉਹ ਸੰਗਤ ਆ, ਇੱਕ ਜਿਹੜੀ ਨਿੱਜੀ ਤੌਰ ਤੇ ਸੰਗਤ ਆਪਦੇ ਘਰਾਂ 'ਚੋਂ ਉੱਠ ਕੇ ਸਪੈਸ਼ਲ ਉਸ ਕਾਰਜ ਵਾਸਤੇ ਜਾਣਾ। ਉਹਨਾਂ ਨੂੰ ਕਿਉਂ ਵਾਰੀ-ਵਾਰੀ ਰੋਕਿਆ ਜਾਂਦਾ? ਲੱਖਾ ਸਿਧਾਣਾ ਰੋਕਿਆ, ਅੱਜ ਝੋਟਾ ਰੋਕ ਲਿਆ ਇੱਥੇ, ਹੈਨਾ, ਜਾਂ ਸੁਖਰਾਜ ਸਿੰਘ ਨੂੰ ਚੱਕ ਲਿਆ ਬਾਜੇ ਖਾਨੇ, ਉਹਨਾਂ ਨੂੰ ਲੈ ਗਿਆ। ਇਹ ਗੱਲਾਂ ਫਿਰ ਕਿਉਂ ਕਰਦੀ ਆ ਸਰਕਾਰ ਸਾਡੇ ਨਾਲ? ਜੇ ਫਰੀडम ਆਫ ਸਪੀਚ ਦੀ ਗੱਲ ਹੈਗੀ ਆ, ਜੇ ਸਾਨੂੰ ਆਪਦੇ ਹੱਕ ਸੱਚ ਦੀ ਗੱਲ ਰੱਖਣ ਦਾ, ਆਜ਼ਾਦੀ ਦਾ ਅਧਿਕਾਰ ਹੈਗਾ, ਤੇ ਸਾਡੇ ਨਾਲ ਕਿਉਂ ਨਹੀਂ ਸਾਨੂੰ ਵਿਚਰਨ ਦਿੰਦੇ ਉਸ ਆਜ਼ਾਦੀ ਦੇ ਨਾਲ? ਕਰਦੇ ਤਾਂ ਹੈਗੇ, ਏਡੇ ਏਡੇ ਪ੍ਰਚਾਰਕ ਬੈਠੇ ਆ, ਏਡੇ ਏਡੇ ਪ੍ਰਚਾਰਕ ਆਉਂਦੇ ਨੇ, ਦੀਵਾਨ ਲਾਉਂਦੇ ਨੇ, ਢੋਲਕੀਆਂ ਸੈਣੇ ਚੱਲਦੇ ਨੇ, ਗੱਲ ਹੁੰਦੀ ਆ ਉੱਥੇ ਪ੍ਰਚਾਰਕ ਗੱਲ ਕਰਦੇ ਜਿਹੜੀ ਇਹੀ ਤਾਂ ਇਹ ਚਾਹੁੰਦੇ ਨੇ ਵੀ ਗੱਲ ਢੋਲਕੀਆਂ ਛਾਣਿਆਂ ਤੱਕ ਹੀ ਰਹਿ ਜਵੇ। ਇਹੀ ਗੱਲ ਚਾਹੁੰਦੇ ਨੇ ਇਹ ਵੀ ਗੱਲ ਸਿਰਫ ਢੋਲਕੀਆਂ ਛਾਣਿਆਂ ਤੱਕ ਰਹਿੰਦੇ ਨੇ, ਵੀ ਆਪਦੇ ਪੁਰਾਤਨ ਪਹਿਰਾਵਾ ਜੋ ਸਾਨੂੰ ਸਪਰਿਟ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ ਸੀਗੀ, ਜੋ ਸਾਨੂੰ ਪਹਿਰਾਵਾ ਦਿੱਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਉਹ ਨਾ ਸਾਡਾ ਰਹੇ। ਪਹਿਰਾਵਾ ਪਾਉਂਦੇ ਨੇ, ਸਾਰੀ ਪਾਉਂਦੇ ਨੇ। ਜਿਹੜੇ ਤੁਸੀਂ ਗੱਲ ਕਰੀ ਆ ਦੀਵਾਨ ਲਾਉਂਦੇ ਨੇ, ਉਹਨਾਂ ਦੇ ਵੀ ਪਹਿਰਾਵਾ ਤਾਂ ਇਹੀ ਪਾਇਆ ਹੁੰਦਾ, ਦਮਾਲੇ ਸਜਾਏ ਹੁੰਦੇ ਨੇ, ਉਹਨਾਂ ਦੇ ਵੀ ਚੋਲੇ ਪਾਏ ਹੁੰਦੇ। ਦੇਖੋ ਪੰਜਾਬ, ਜੇ ਮੈਂ ਤੁਹਾਨੂੰ ਇੱਕੋ ਹੀ ਵਿਸ਼ੇ ਤੇ ਗੱਲ ਕਰਦਾ, ਜੇ ਪੰਜਾਬ ਖਾਲਸਾ ਰਾਜ ਖਾਲਸੇ ਦਾ ਰਿਹਾ, ਠੀਕ ਹੈ, ਇਸੇ ਪੰਜਾਬ ਦੀ ਧਰਤੀ ਦੇ ਉੱਤੇ ਰਿਹਾ, ਖੈਬਰ ਤੱਕ ਰਿਹਾ, ਅਫਗਾਨਿਸਤਾਨ ਤਾਈਂ ਅਸੀਂ ਕਹਿੰਦੇ ਆ ਨਾ, ਸਭ ਤਾਈਂ ਰਿਹਾ। ਤੇ ਸਾਡੇ ਸਿੱਖਾਂ ਨੇ, ਕਿਸੇ ਨੇ ਤੰਬਾਕੂ ਵੇਚਿਆ ਉਸ ਸੀਰੀਜ਼ 'ਚ, ਕਿਸੇ ਨੇ दारू ਇਸ ਕਰਕੇ ਚਲਾਈ ਵੀ ਅਸੀਂ ਪੈਸੇ ਖੱਟ ਗਏ। ਜੇ ਅੱਜ ਸਾਡੇ ਘਰਾਂ 'ਚ ਤਾਈਂ ਤੰਬਾਕੂ, ਸਾਡੇ ਲੋਕਾਂ ਤਾਈਂ, ਅਸੀਂ ਅੱਜ ਨੌਜਵਾਨੀ ਨੂੰ ਕਹਿੰਦੇ ਆ ਚਿੱਟਾ ਛੱਡ ਦੇ, ਕਿਸੇ ਨੂੰ ਫੜ ਕੇ ਨੌਜਵਾਨ ਨੂੰ ਲੋਕ ਕੁੱਟਣ ਲੱਗ ਪੈਂਦੇ ਆ ਚਿੱਟਾ ਲਾਉਂਦਾ, ਤੇ ਅੱਜ ਤਾਈਂ ਆਪਦੇ ਬਜ਼ੁਰਗਾਂ ਨੂੰ ਆਸੇ-ਪਾਸੇ ਝਾਤ ਮਾਰ ਲਿਓ ਤੁਸੀਂ। ਜੇ ਕਿਸੇ ਨੇ ਬੀੜਾ ਹੀ ਛੱਡਤਾ ਹੋਵੇ ਤਾਂ ਮੈਨੂੰ ਕਿਹੋ ਤੁਸੀਂ। ਕੀ ਗਾਰੰਟੀ ਹੈ ਜੇਕਰ ਤੁਸੀਂ ਖਾਲਸਾ ਰਾਜ ਦੀ ਗੱਲ ਕਰਦੇ ਹੋ, ਕੀ ਗਾਰੰਟੀ ਹੈ ਵੀ ਤੰਬਾਕੂ ਬੰਦ ਹੋ ਜੂਗਾ? ਸਾਡੇ ਗੁਰੂ ਨੇ ਕਿਹਾ ਸੀ, ਸ਼ਹੀਦੀਆਂ ਦਿੱਤੀਆਂ। ਭਾਈ ਜੈ ਸਿੰਘ ਜੀ ਨਿਕਲੇ ਆਪਦੇ ਖੇਤ 'ਚੋਂ ਕੰਮ ਕਰਕੇ ਨਾਰਮਲੀ ਤੌਰ ਤੇ ਤੁਰੇ ਆਉਂਦੇ ਆ, ਜਗਰੀਆ ਖਾਨ ਦਾ ਮੁੰਡਾ ਅਬਦੁਲ ਸਮੁੰਦ ਰਾਹ ਦੇ ਵਿੱਚ ਖੜਾ, ਪੰਡਾ ਤੰਬਾਕੂ ਦੀਆਂ ਬੰਨੀਆਂ ਹੋਈਆਂ, ਤੇ ਉਹ ਕਹਿੰਦੇ ਆ ਭਾਈ ਇੱਧਰ ਆ ਕੇ ਤੇ ਪੰਡ ਚਕਾ ਕੇ ਜਾ। ਉਹ ਕਹਿੰਦਾ ਵੀ ਤੁਹਾਡੇ ਮੂਹਰੇ ਹੱਥ ਜੋੜੇ, ਵੀ ਇਹ ਦੱਸੋ ਵੀ ਪੰਡ 'ਚ ਕੀ ਆ? ਉਹ ਕਹਿੰਦੇ ਤੰਬਾਕੂ ਆ। ਉਹ ਕਹਿੰਦਾ ਮੇਰੇ ਗੁਰੂ ਦਾ ਹੁਕਮ ਹੈ, ਤੰਬਾਕੂ ਨੂੰ ਹੱਥ ਕੀ ਮੈਂ ਪੈਰ ਵੀ ਨਹੀਂ ਲਾਉਣਾ। ਇਸ ਪੁੱਠੀ ਖੱਲ ਲਾਈ ਆ, ਇਸ ਇਤਿਹਾਸਕ ਜਗ੍ਹਾ ਤੇ ਖੜਿਆ। ਇਸ ਇਤਿਹਾਸਕ ਜਗ੍ਹਾ ਦੇ ਵਿੱਚ ਤੁਸੀਂ ਇੱਥੋਂ ਬਾਹਰ ਚਲੇ ਜਾਓ, ਬਥੇਰੇ ਮਿਲ ਜਾਣੇ ਤੁਹਾਨੂੰ ਤੰਬਾਕੂ ਦੀਆਂ ਦੁਕਾਨਾਂ। ਅੱਜ ਐਸਜੀਪੀਸੀ ਕਿਉਂ ਨਹੀਂ ਮਤਾ ਪਾਉਂਦੀ? ਦਰਬਾਰ ਸਾਹਿਬ ਜਿਹੜੇ ਅਸੀਂ ਆ ਗੁਰੂ ਕੀ ਕਾਂਛੀ ਦੇ ਵਿੱਚ, ਚਲੋ ਹੋਰ ਕਿਤੋਂ ਪੰਜਾਬ ਚੋਂ ਬਾਹਲਾ ਨਾ ਬੰਦ ਕਰਾਓ, ਤਿੰਨੇ ਤਖਤ ਸਾਹਿਬਾਨਾਂ ਤੇ ਤਾਂ ਹੋ ਜੇ। ਉਹ ਸ਼ਹਿਰ ਦੇ ਅੰਦਰ ਤਾਂ ਐਸਜੀਪੀਸੀ ਮਤਾ ਪਾਵੇ ਵੀ ਸਾਡੇ ਇਸ ਦਾਇਰੇ ਦੇ ਵਿੱਚ। ਹੁਣ ਦਰਬਾਰ ਸਾਹਿਬ ਤੋਂ ਨਿਕਲਦੇ ਖਾਂ ਇੱਟਾਂ ਵਾਲੀਆਂ, ਬੀੜੀਆਂ ਵਾਲੀਆਂ ਦੁਕਾਨਾਂ ਲੱਗੀਆਂ। ਸਿੱਖ ਜਿਹੜਾ ਸਭ ਤੋਂ ਜ਼ਿਆਦਾ ਮਾੜੀ ਚੀਜ਼ ਜੇ ਸਿੱਖ ਨੂੰ ਹੈਗੀ ਆ ਤਾਂ ਉਹ ਤੰਬਾਕੂ ਆ। ਤੇ ਜੇ ਇੱਥੇ ਅੜੀਸਰ ਬਰਨਾਲੇ ਦੇ ਨਾਲ ਹੰਡਾਇਆਂ ਦੇ ਔਰਲੇ ਪਾਸੇ ਆਉਣੇ ਆ, ਤੇ ਅੜੀ ਸਾਹਿਬ ਗੁਰਦੁਆਰਾ ਸਾਹਿਬ ਆ, ਤੇ ਉੱਥੇ ਸਾਡੇ ਪਿੰਡ ਦਾ ਇੱਕ ਸਿੰਘ ਵੀ ਬਜ਼ੁਰਗ ਬੰਦਾ ਸੀਗਾ, ਤੇ ਜਾਵੜਿਆ ਤੰਬਾਕੂ ਉਹ ਲਾਉਂਦਾ ਸੀ। ਕਹਿੰਦਾ ਯਾਰ ਐਤਵਾਰ ਨੂੰ ਉੱਥੇ ਇੰਨਾ ਇਕੱਠ ਸੀਗਾ, ਅਸੀਂ 2-3 ਕਿਲੋਮੀਟਰ ਪਿੱਛੇ ਹੀ ਖੜੇ ਰਹੇ, ਸਾਡੇ ਤੋਂ ਜਾਇਆ ਹੀ ਨਹੀਂ ਗਿਆ। ਮੈਂ ਕਿਹਾ ਬਾਬਾ ਤੈਨੂੰ ਇਤਿਹਾਸ ਦਾ ਪਤਾ? ਮੈਂ ਕਿਹਾ ਵੀ ਉੱਥੇ ਹੋਇਆ ਕੀ ਹੈ ਜਾਣਦਾ ਤੂੰ? ਘੋੜਾ ਅੜੀ ਕਰ ਗਿਆ ਸੀ, ਤੰਬਾਕੂ ਵਾਲਾ ਖੇਤ ਸੀਗਾ ਗਾਂ, ਤੇ ਮਹਾਰਾਜ ਦਾ ਘੋੜਾ ਅੱਗੇ ਨਹੀਂ ਵਧਿਆ, ਤੇ ਉੱਥੇ ਅੱਜ ਸਥਾਨ ਉਹ ਸੁਸ਼ੋਭਿਤ ਆ ਗੁਰੂ ਆਪਣਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ। ਤੇ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਤੇ ਉਹਦੀ ਜੇਬ 'ਚ ਜਰਦਾ, ਮੈਂ ਕਿਹਾ ਤੈਨੂੰ ਮਹਾਰਾਜ ਕਿਵੇਂ ਅੰਦਰ ਵੜਨ ਦੇ ਦੇਣ?
ਕਿਵੇਂ ਵਢੋਗੇ? ਜੇ ਅਸੀਂ ਬਾਹਲੇ ਬੰਦੇ ਤਾਂ ਉਹ ਜਿਹੜੇ ਆਪਣੇ ਆਮ ਬੰਦੇ ਹੁੰਦੇ ਨਾ ਪਿੰਡਾਂ ਵਾਲੇ, ਤੇ ਉਹ ਤੰਬਾਕੂ ਨੂੰ ਕੋਈ ਨਸ਼ਾ ਹੀ ਨਹੀਂ ਸਮਝਦੇ। ਜੇ ਉਹ ਤੁਰੇ ਆਉਂਦੇ ਆ ਭਾਵੇਂ ਗੁਰੂ ਘਰ ਮੱਥਾ ਟੇਕਣਾ ਉਹਨਾਂ ਦੇ, ਜੇ ਆਪਾਂ ਬਾਹਲੀਆਂ ਜੇਬਾਂ ਇਕੱਠੀਆਂ ਕਰ ਲਈਏ ਤੇ ਇੱਥੋਂ ਪਤਾ ਨਹੀਂ ਕਿੰਨਿਆਂ ਦੇ ਤੰਬਾਕੂ ਜੇਬਾਂ ਚੋਂ ਨਿਕਲੇ ਆਉਣ। ਜੀ ਇੱਕ ਬੇਨਤੀ ਸੀ, ਤੁਸੀਂ ਮਾਤਾ ਗੁਜਰੀ ਕਾਲਜ ਦੇ ਵਿੱਚ ਪੜ੍ਹੇ ਹੋ। ਮਾਤਾ ਗੁਜਰੀ ਐਸਜੀਪੀਸੀ ਦੀ ਸੰਸਥਾ ਹੈ, ਬਿਲਕੁਲ ਠੀਕ ਹੈ। ਉੱਥੋਂ ਦੀ ਪਰਸੋਂ ਚੌਥੋਂ ਦੀ ਵੀਡੀਓ ਮੇਰੇ ਫੋਨ 'ਚ ਹੈ, ਤੁਹਾਨੂੰ ਮੈਂ ਦਿਖਾ ਦਿੰਦੀ ਆ। ਸਾਡੇ ਕਾਲਜਾਂ ਦੇ ਵਿੱਚ ਤਮਾਕੂ ਵੜ ਗਿਆ, ਸਾਡੇ ਕਾਲਜਾਂ ਦੇ ਬਾੜਨ ਵਾਲੇ ਕੌਣ ਆ? ਸਵਾਲ ਤਾਂ ਇਹੀ ਖੜੇ ਹੁੰਦੇ ਨਾ, ਬਾੜਨ ਵਾਲੇ ਕੌਣ ਆ? ਸਾਡੇ ਜਿਨ੍ਹਾਂ ਨੂੰ ਬਿਹਾਰੀਆਂ ਨੇ ਦਾਖਲੇ ਦਿੱਤੇ ਨੇ, ਅਸੀਂ ਨਾ ਜੀ ਜਿਨ੍ਹਾਂ ਨੂੰ ਬਿਹਾਰੀਆਂ ਨੇ ਦਾਖਲੇ ਦਿੱਤੇ ਨੇ, ਐਸਜੀਪੀਸੀ ਦੇ ਮੈਂਬਰ ਇਸ ਦੇ ਜ਼ਿੰਮੇਵਾਰ ਨੇ, ਪੰਜਾਬ ਸਰਕਾਰ ਇਸ ਦੀ ਜ਼ਿੰਮੇਵਾਰ ਹੈ। ਦੋਵੇਂ ਚੀਜ਼ਾਂ ਜ਼ਿੰਮੇਵਾਰ ਨੇ। ਸਾਡੇ ਕੀ ਮੰਨਦੇ ਹੋ ਵੀ ਉਹ ਪੜਨ ਨਾ ਬਿਹਾਰੀ ਜਾਂ ਯੂਪੀ ਵਾਲੇ ਨਾ ਪੜਨ, ਪੜ੍ਹਾਈ ਛੱਡ ਦੇਣ? ਪੜ੍ਹਨ ਇੱਕ ਕਾਨੂੰਨ ਬਣਿਆ ਹੋਇਆ, ਜਿਹੜੀਆਂ ਸ਼੍ਰੋਮਣੀ ਕਮੇਟੀ ਦੇ ਵਿੱਚ 1925 ਜਾਂ ਮਤਲਬ 30 ਦੇ ਵਿੱਚ ਇੱਕ ਕਾਨੂੰਨ ਬਣਿਆ ਸੀਗਾ, ਜਿਹੜੀਆਂ ਸਿੱਖ ਸੰਸਥਾਵਾਂ ਨੇ ਜਿਹੜੇ ਉਹਦੇ ਵਿੱਚ ਬੱਚੇ ਪੜ੍ਹਨਗੇ ਉਹ ਸਿੱਖ ਰੂਲਾਂ ਦੇ ਮੁਤਾਬਕ ਹੀ ਚੱਲਣਗੇ। ਕਾਨੂੰਨ ਹੈ ਜੀ ਇਹ ਇੱਕ, ਠੀਕ ਹੈ। ਜੇ ਸਾਡੇ ਤਮਾਕੂ ਬੈਨ ਹੈ ਤਾਂ ਬੈਨ ਹੈ ਸਾਡੇ। ਤੁਸੀਂ ਤਾਂ ਆਪ ਫੀਮ ਭੁੱਕੀ ਦੀ ਗੱਲ ਕਰਦੇ ਹੋ ਇੰਟਰਵਿਊਆਂ 'ਚ, ਤੁਸੀਂ ਤਾਂ ਆਪ ਕਹਿੰਦੇ ਵੀ ਫੀਮ ਭੁੱਕੀ ਹੋਣੀ ਚਾਹੀਦੀ ਆ, ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਮੈਂ ਖਸਖਸ ਦੀ ਖੇਤੀ ਦੀ ਗੱਲ ਕਰਦੀ। ਫਿਰ ਉਹ ਵੀ ਤਾਂ ਨਸ਼ਾ ਹੀ ਆ। ਬੇਸ਼ੱਕ ਨਸ਼ਾ ਹੋਵੇ ਪਰ ਉਹ ਰਵਾਇਤੀ ਹੈ, ਰਵਾਇਤੀ। ਉਹਨੇ ਵੀ ਤਾਂ ਘਰ ਨਿਰੀ ਪੱਟ ਤੇ। ਉਹ ਖਸਖਸ ਨੇ ਨਹੀਂ ਪੱਟੇ ਕਿਸੇ ਦੇ ਘਰ, ਖਸਖਸ ਨੇ ਇੱਕ ਵੀ ਘਰ ਪੱਟਿਆ। ਖਸਖਸ ਮਠਿਆਈਆਂ 'ਚ ਪੈਂਦੀ ਆ, ਖਸਖਸ ਪੰਜੀਰੀਆਂ 'ਚ ਪੈਂਦੀ ਆ, ਖਸਖਸ ਸ਼ਰਦਾਈ ਸਾਡੇ ਸਿੰਘ ਪੀਂਦੇ ਨੇ। ਖਸਖਸ ਨੂੰ ਨਹੀਂ, ਜੇ ਮਾਰ ਵੀ ਜਾਣ ਯਾਰ, ਉਹਦੇ 'ਚ ਗੱਲ ਇਹ ਹੈ ਵੀ ਪੰਜਾਬ ਹੀ ਕਾਹਤੋਂ ਨਹੀਂ, ਸ਼੍ਰੀਨਗਰ ਜੰਮੂ ਸਾਰੇ ਕਿਤੇ ਲੱਗਾ। ਇੱਧਰ ਰਾਜਸਥਾਨ ਆ ਜਾਓ ਇੱਥੇ ਬੀਜਿਆ, ਮੱਧ ਪ੍ਰਦੇਸ਼ ਆ ਜਾਓ ਇੱਧਰ ਬੀਜਿਆ। ਤੁਸੀਂ ਦੱਸੋ ਕਿਹੜੀ ਸਟੇਟ 'ਚ ਨਹੀਂ ਉਗਦਾ? ਪੰਜਾਬ ਦੀ ਧਰਤੀ ਨੂੰ ਕਿਉਂ, ਸਾਡੇ ਨਾਲ ਖਿਲਵਾੜ ਕਿਉਂ? ਪੰਜਾਬ ਲਈ ਚੱਟਾ, ਪੰਜਾਬ ਲਈ ਸਾਨੂੰ ਕੱਲਾ ਚੱਟਾ ਦਿੱਤਾ ਜਾਂਦਾ ਵੀ ਤੁਸੀਂ ਚੱਟਾ। ਹੁਣ ਇਹ ਗੱਲ ਨਾਲ ਮੈਂ ਤੁਹਾਨੂੰ ਦੱਸਦਾ, ਐਗਰੀ ਕਰਿਓ ਵੀ ਕੋਈ ਕਿਸੇ ਦੇ ਮੂੰਹ 'ਚ ਨਹੀਂ ਪਾਉਂਦਾਗਾ, ਹਨਾ, ਨਹੀਂ ਨਾ ਪਾਉਂਦਾ, ਪਰ ਸਾਡੇ ਬੱਚੇ ਨੌਜਵਾਨ ਆ ਜਿਹੜੇ ਉਹ ਉਤੇਜਿਤ ਹੋਏ ਪਏ ਆ। ਕੁਛ ਕੁ ਸਾਡੇ ਕਰਮਾਂ ਕਰਕੇ ਜਿਹੜੀਆਂ ਸਾਨੂੰ ਮੂਵੀਆਂ ਦੀਂਦੀਆਂ ਜਾਂ ਫੋਨਾਂ ਦੇ ਵਿੱਚ ਆ, ਉਹਨਾਂ ਨੇ ਸਾਡਾ ਜਿਹੜਾ ਹਿਰਦਾ ਸੀਗਾ ਉਹਨਾਂ ਨੇ ਤੋੜਤਾ। ਉਹ ਜਿਹੜਾ ਗੁਰਬਾਣੀ ਦੇ ਨਾਲ ਤੁਹਾਡਾ ਅੰਦਰ ਉਹ ਪ੍ਰਾਣ ਆਉਣੇ ਆ ਧੀਆਂ ਭੈਣਾਂ ਨੂੰ ਆਪਦੀਆਂ, ਜਦੋਂ ਭਾਈ ਗੁਰਦਾਸ ਜੀ ਕਹਿੰਦੇ ਨਾ ਪਰ ਨਾਰੀ ਕੋ ਆਤ ਭੈਣ ਬਖਾਨੇ, ਤੇ ਉਹ ਮਾਂ ਭੈਣਾ ਕਹਿਣਾ ਬਹੁਤ ਔਖਾ ਹੈ। ਜਦੋਂ ਗੁਰੂ ਦੇ ਸ਼ਬਦ ਦੀ ਤੁਹਾਡੀ ਟੇਕ ਬਣਦੀ ਆ ਫੇਰ ਜਾ ਕੇ ਕਹਿੰਦੇ ਆ। ਜਿਹੜੇ ਇਹ ਨਸ਼ੇ ਆ ਅੱਜ ਤਾਈਂ ਇਹਨਾਂ ਨੇ ਸਾਨੂੰ, ਕੋਈ ਬੰਦਾ ਕਿਤੇ ਸੌਂਦੇ ਸੀਗੇ ਵੀ ਫੀਮ 'ਚ ਕਿਤੇ ਸਟਿਕਣੀ ਆ ਗਈ ਯਾਰ ਮਰ ਗਿਆ, ਹਨਾ, ਤੇ ਪੋਸਟ ਤਾਂ ਸਾਰੀ ਉਮਰ ਖਾਂਦੇ ਰਹੇ, ਨਾਲੇ ਕੰਮ ਕਰਦੇ ਰਹੇ, ਹਨਾ, ਕਮਾਈਆਂ ਵੀ ਕਰਦੇ ਰਹੇ। ਤੇ ਹੁਣ ਤਾਂ ਚਿੱਟਾ ਪੀ ਕੇ ਉਹ ਜਮਾਂ ਖਤਮ ਹੀ ਹੋ ਗਏ। ਕਿਸੇ ਨੇ ਮਾਂ ਮਾਰਤੀ, ਕਿਸੇ ਨੇ ਪਿਓ ਮਾਰਤਾ, ਕਿਸੇ ਨੇ ਆਪਦਾ ਟੀਕਾ ਲਾ ਕੇ ਉੱਥੇ ਹੀ ਖਤਾਨਾਂ 'ਚ ਰੁੜਿਆ ਫਿਰਦਾਗਾ। ਪੰਜਾਬ ਦੇ ਹਾਲ ਤਾਂ ਇਹ ਹੋਏ ਪਏ ਨਾ। ਵੇਖੋ, ਅਸੀਂ ਇਹ ਨਹੀਂ ਕਹਿੰਦੇ ਕਿ ਵੀ ਹੁਣ ਕਿਸੇ ਨੂੰ ਉਹ ਛਡਾ ਕੇ ਤੇ ਜਵਾਕਾਂ ਨੂੰ ਫੀਮਾਂ ਤੇ ਲਾ ਦਈਏ। ਇਹਦੇ ਵਾਸਤੇ ਸੰਪੂਰਨ ਜਿਹੜੀ ਪੰਜਾਬ ਦੀ ਜਿਹੜੀ ਅਸਲੀ ਜਿਹੜੀ ਗੁਰੂ ਦੇ ਪੱਖ ਤੇ ਆ ਕੇ ਗੱਲ ਕਰਨੀ ਆ, ਜਿਹੜਾ ਅਕੀਦਾ ਉਹ ਆ, ਜਿਹੜਾ ਧਰਮ ਦੀ ਰਾਜਨੀਤੀ ਆ, ਮੀਰੀ ਪੀਰੀ ਦੇ ਮਾਲਕ ਦੀ ਗੱਲ ਕਰਨੀ ਆ, ਉਹ ਸਾਡੀ ਉੱਥੇ ਹੋਣੀ ਆ ਜਿੱਦਣ ਅਕਾਲ ਤਖਤ ਸਾਹਿਬ ਤੋਂ ਅੱਜ ਮੂਸੇ ਵਾਲਾ ਮਰਦਾ, ਅੱਜ ਦੀਪ ਸਿੱਧੂ ਮਰਦਾ ਜਾਂ ਕੋਈ ਵੀ ਮਰਦਾ। ਜੇ ਮਸਾਦ ਆ ਨਾ, ਯਹੂਦੀਆਂ ਨਾਲ ਕੀ ਕੁਛ ਹੋਇਆ, ਮਸਾਦ ਉਹਨਾਂ ਦੀ ਸਭ ਤੋਂ ਟੌਪ ਦੀ ਏਜੰਸੀ ਆ। ਉਹਨਾਂ ਦੇ ਬੰਦੇ ਉੱਥੇ ਫੁੱਟਬਾਲ ਦਾ ਟੂਰਨਾਮੈਂਟ ਖੇਡਣ ਗਏ ਤੇ ਅੱਤਵਾਦੀਆਂ ਨੇ ਉਹਨਾਂ ਨੂੰ ਕਿਡਨੈਪ ਕਰ ਲਿਆ ਤੇ ਉਹਨਾਂ 11 ਦੇ 11 ਬੰਦਿਆਂ ਨੂੰ ਮਾਰਤਾ। ਤੇ ਮਸਾਦ ਨੇ ਉਹ 11 ਦੇ 11 ਬੰਦੇ ਭਾਲੇ ਤੇ ਕੱਲੇ ਕੱਲੇ ਦੇ 11 ਗੋਲੀਆਂ ਕੱਲੇ ਕੱਲੇ ਵਾਲੇ ਵੱਲੋਂ ਕਹੀਆਂ ਉਹਨਾਂ ਨੇ ਵੀ ਇੱਕ ਪਲੇਅਰ ਵੱਲੋਂ 11 ਗੋਲੀਆਂ, ਵੀ ਸਾਰਿਆਂ ਦੀਆਂ ਗੋਲੀਆਂ ਇੱਕ ਬੰਦੇ ਦੇ ਮਾਰਨੀਆਂ। 11 ਦੇ 11 ਬੰਦੇ ਉਹਨਾਂ ਨੇ ਮਾਰਤੇ। ਜਿੱਦਣ ਕਿਤੇ ਸਮਾਂ ਆ ਗਿਆ ਜਿਹੜਾ ਅਕਾਲ ਤਖਤ ਸਾਹਿਬ ਤੋਂ ਇੰਟੈਲੀਜੈਂਸ ਤੇ ਸਾਡੀਆਂ ਜਿਹੜੀਆਂ ਅੱਜ ਲਾਸ਼ਾਂ ਦੂਜਿਆਂ ਲਈ ਅਸੀਂ 60 70 ਹਜ਼ਾਰ ਪਿੱਛੇ ਮਾਰ ਕੇ ਆਉਣੇ ਆ ਨਾ, ਤੇ ਉਹ ਸਾਨੂੰ ਖਾਲਸੇ ਪੰਥ ਦੀ ਰਵਾਇਤਾਂ ਚੋਂ ਨਿਕਲ ਕੇ ਸਾਨੂੰ ਅਸਲੀ ਅਕੀਦੇ ਤੇ ਆਉਣਾ ਪਊਗਾ। ਜਦੋਂ ਅਕਾਲ ਤਖਤ ਸਾਹਿਬ ਤੋਂ ਸਾਡਾ ਜਥੇਦਾਰ ਕਹੂਗਾ ਵੀ ਇਹਦਾ ਹਿਸਾਬ ਤੁਹਾਨੂੰ ਦੇਣਾ ਪਊਗਾ, ਜਦੋਂ ਉੱਥੇ ਜਾ ਕੇ ਆਨੰਦਪੁਰ ਸਾਹਿਬ ਤਖਤਾਂ ਤੇ ਜਾ ਕੇ ਉਹ ਬੰਦਾ, ਸਾਰਿਆਂ ਨੂੰ ਪਤਾ ਵੀ ਸਰਸੇ ਵਾਲੇ ਦਾ ਬੰਦਾ ਜਾ ਕੇ ਸੈਕਟ ਜਗਾ ਕੇ ਉਹਨੇ ਬੰਦੇ ਨੇ ਰਾਗੀ ਸਿੰਘਾਂ ਤੇ ਸਿੱਟੀ, ਨਾ ਰਾਗੀ ਸਿੰਘਾਂ 'ਚ ਬਲ ਪਿਆ, ਉਹਨਾਂ ਦੇ ਕਿਰਪਾਨਾਂ ਪਾਈਆਂ ਤੇ ਨਾ ਉਹਨਾਂ ਤੋਂ ਕਿਹਾ ਗਿਆ। ਤੇ ਜੇ ਜਥੇਦਾਰ ਦਾ ਬਿਆਨ ਆਇਆ ਉਹ ਕਹਿੰਦਾ ਸਾਡੇ ਤੇ 302 ਦਾ ਮੁਕੱਦਮਾ ਆ ਜਾਊਗਾ। ਫਿਟੇ ਮੂੰਹ ਇਹੋ ਜਿਹੇ ਸਿੱਖਾਂ ਦੇ ਯਾਰ, ਸਾਨੂੰ ਜਥੇਦਾਰਾਂ ਨੂੰ ਕਹਿਣਾ ਪੈ ਗਿਆ। ਮੈਂ ਨਾ ਵੀ ਸੱਚੇ ਪਾਤਸ਼ਾਹ ਕਿਤੇ ਉਸ ਪ੍ਰਾਣੀ ਕੋਈ ਸਿੱਖ ਸਾਰੇ ਹੀ ਮਰ ਗਏ ਯਾਰ। ਰਾਗੀ ਸਿੰਘਾਂ ਤੇ ਜਾ ਕੇ ਸਾਡੇ ਤਖਤ ਤੇ ਬੀੜੀਆਂ ਸੱਟ ਦੇਵੇ ਕੋਈ, ਫੇਰ ਸਾਡਾ ਜਿਉਣ ਨਹੀਂ ਕੋਈ ਰਹਿ ਜਾਂਦਾ ਇੱਥੇ। ਜੇ ਉਹ ਬੰਦਾ, ਉਹਦੀ ਜ਼ਰੂਰਤ ਕਿਵੇਂ ਪਈ, ਜੇ ਦਰਬਾਰ ਸਾਹਿਬ ਦਾ ਉਹ ਪਲੰਘ ਕਿਵੇਂ ਛਾਲ ਮਾਰ ਕੇ ਟੱਪਿਆ, ਉਹਦੀ ਜ਼ਰੂਰਤ ਕਿਵੇਂ ਪਈ, ਤੇ ਉਹ ਅੰਦਰ ਲੈ ਜਾ ਕੇ ਜੇ ਐਸਜੀਪੀਸੀ ਨੂੰ ਜੇ ਨਹੀਂ ਮਾਰਦੇ ਤਾਂ ਵੀ ਲੋਕ ਨਾਰਾਜ਼ ਸੀਗੇ, ਜੇ ਮਾਰਤਾ ਤੇ ਉਹਦੇ 'ਚ ਅੱਧੀਆਂ ਗੱਲਾਂ ਹੀ ਛੁਪ ਗਈਆਂ ਵੀ ਇਹ ਕੌਣ ਸੀ ਬੰਦਾ, ਕਿਹਨੇ ਕਿੱਥੋਂ ਭੇਜਿਆ ਸੀ। ਅੱਜ ਤਾਂ ਇਹ ਦੱਸਿਆ ਐਸਜੀਪੀਸੀ ਨੇ। 328 ਸਰੂਪ ਕਿੱਥੇ ਆ ਦੱਸਿਆ ਐਸਜੀਪੀਸੀ ਨੇ।
ਸਾਰੀਆਂ ਗੱਲਾਂ ਵੇਖੋ ਇੱਥੇ ਐਸਜੀਪੀਸੀ ਹੀ ਨਿਸ਼ਾਨੇ ਤੇ ਕਿਉਂ ਆ? ਐਸਜੀਪੀਸੀ ਹੀ ਨਿਸ਼ਾਨੇ ਤੇ ਕਿਉਂ ਆ? ਐਸਜੀਪੀਸੀ ਨਿਸ਼ਾਨੇ ਤੇ ਵੀਰ ਇਸ ਕਰਕੇ ਆ, ਐਸਜੀਪੀਸੀ ਨੇ ਸਾਡੇ ਲਿਖਤੀ ਸਰੂਪ ਵਿਗਾੜਤੇ, ਲਿਖਤਾਂ ਵਿਗਾੜਤੀਆਂ, ਸਾਰੇ ਸਰੂਪ ਜਿਹੜੇ ਲੜੀਵਾਰ ਸੀ ਇਕੱਠੇ ਕਰਾਏ, ਕਿਸੇ ਨੂੰ ਵਾਪਸ ਸਰੂਪ ਨਹੀਂ ਦਿੱਤਾ ਗਿਆ, ਤੇ ਅੱਜ ਉਹ ਸਰੂਪ ਕਿੱਥੇ ਆ? ਪੰਜਾਬ ਦੇ ਵਿੱਚ ਹੋਰ ਵੀ ਤਾਂ ਸੰਸਥਾਵਾਂ ਹੈਗੀਆਂ ਨੇ ਜਿਹੜੀ ਮੇਨ ਤੁਹਾਡੇ ਤੇ ਹੋਲਡ ਕੌਣ ਕਰਦੀ ਆ? ਕੱਲੇ ਕੱਲੇ ਗੁਰੂ ਘਰ ਚ ਜਾਓ, ਸਭ ਤੋਂ ਵੱਧ ਪ੍ਰਤੀਨਿਧਤਾ ਕਿਹਦੀ ਆ? ਉਹਨੂੰ ਤੁਸੀਂ ਜਵਾਬ ਦੇ ਕਿਉਂ ਨਹੀਂ ਹੋਊਗਾ ਬਈ? ਹੋਊਗਾ ਉਹ। ਪ੍ਰਕਾਸ਼ ਬਾਦਲ ਜੇ ਹਾਰ ਕੇ ਜਾਂਦਾ ਨਾ ਤੇ ਉਹਨੂੰ ਹਾਰ ਦਾ ਮੂੰਹ ਜਿਉਂਦੇ ਜੀ ਇਸ ਕਰਕੇ ਵੇਖਣਾ ਪਿਆ ਵੀ ਮੈਂ ਧਰਮ ਨਹੀਂ ਕਮਾਇਆ, ਉਹਨੇ ਰਾਜਨੀਤੀ ਕਮਾਈ ਕੱਲੀ। ਰਾਜਨੀਤੀ ਦਾ ਵਾਕਈ ਉਹ ਬਾਬਾ ਬੋੜ ਸੀ, ਉਹਨੇ ਬਹੁਤ ਰਾਜਨੀਤੀ ਚੜ੍ਹਦੀ ਕਲਾ ਨਾਲ ਕੀਤੀ ਤੇ ਆਦਾ, ਪਰ ਉਹਨੇ ਧਰਮ ਦਾ ਕੁਝ ਨਹੀਂ ਰੱਖਿਆ। ਜੇ ਸਾਡੀਆਂ ਲਾਇਬ੍ਰੇਰੀਆਂ 'ਚ ਉਦੋਂ ਸਮਾਨ ਸਾਰਾ ਕੁਝ ਚੱਕ ਕੇ ਲੈ ਗਏ, ਉਹਨਾਂ ਦੇ ਹਿਸਾਬ ਕਿਹਨੇ ਲੈਣੇ ਸੀ? ਇਹਨਾਂ ਨੇ ਤਾਂ ਲਿਖਤੀ ਵਰਤੀ ਕਹਿਤਾ ਵੀ ਅਸੀਂ ਆਹ ਮੋੜਤਾ ਸੀ, ਉਹ ਮੋੜਤਾ। ਦਿਖਾਓ ਖਾ ਸਾਨੂੰ ਕਿੱਥੇ ਮੋੜੀਆਂ, ਕਿੱਥੇ ਸਾਡੀਆਂ ਲਿਖਤਾਂ, ਕਿੱਥੇ ਹੁਕਮਨਾਮੇ ਸਾਹਿਬ ਮਹਾਰਾਜ ਦੇ ਉਹ। ਤੇ ਅੱਜ ਜੇ ਆਉਣ ਵਾਲੇ ਸਮੇਂ 'ਚ ਜਿਹੜਾ ਸਾਡੇ ਨਾਲ ਹੋਈ ਜਾਂਦਾ, ਤੇ ਕੱਲ੍ਹ ਨੂੰ ਤਾਂ ਆਉਣ ਵਾਲੀ ਸੰਸਥਾ ਨੂੰ ਮੈਂ ਨਾ ਜਵਾਕਾਂ ਨੂੰ ਸਾਨੂੰ ਇੰਨਾ ਹੀ ਮਿਲ ਜੇ ਵੀ ਇਹ ਗੁਰਬਾਣੀ ਸੱਚੀ ਸੁੱਚੀ ਪੜ੍ਹ ਲੈਣ, ਗੁਰਬਾਣੀ ਦੀਆਂ ਪੰਕਤੀਆਂ 'ਚ ਸਾਰਾ ਕੁਝ ਕਰੀ ਜਾਂਦੇ ਆ। ਤੇ ਜਿਹੜੇ ਹੁਣ ਆਹ ਦਮਦਮੀ ਟਕਸਾਲ ਨੇ ਸਰੂਪ ਛਪਾਏ ਆ, ਉਹਨਾਂ 'ਚ ਘੱਟ ਗਲਤੀਆਂ ਕਿੰਨੀਆਂ? ਹਰ ਰੋਜ਼ ਫੋਟੋਆਂ ਵਾਇਰਲ ਹੁੰਦੀਆਂ ਤੇ ਸਾਡੇ ਨਾਲ ਕਰਦੇ ਕੀ ਆ ਇਹ? ਤੇ ਜੇ ਗੋਲੀਆਂ ਮਾਰੀਆਂ ਤੇ ਢੱਡਰਾਂ ਵਾਲੇ ਦੇ ਤਾਂ ਮਾਰਤੀਆਂ, ਤੇ ਜਿਹੜੇ ਬੇਅਦਬੀ ਕਰਦੇ ਫਿਰਦੇ, ਲਲਕਾਰੇ ਮਾਰਦੇ ਫਿਰਦੇ, ਉਹਨਾਂ ਨੂੰ ਕੁਝ ਨਹੀਂ ਕਹਿਣਾ ਅਸੀਂ। ਕੀ ਮੰਨਦੇ ਹੋ? ਆਖਰ ਦੇ ਵਿੱਚ ਚੱਲਦੇ ਆ ਆਖਰੀ ਵੱਲ ਨੂੰ। ਵੇਖੋ ਜੀ, ਸਮਾਂ ਵੇਖੋ, ਕਰਮ ਜਿਹੜਾ ਸਾਡਾ, ਅਸੀਂ ਗੁਰੂ ਦੇ ਅਧੀਨ ਰਹਿ ਕੇ ਕਮਾਉਣਾ, ਸਾਡੀ ਵਿਸ਼ਵਾਸ ਆ ਗੁਰੂ ਤੇ ਜਿਹੜੀ ਕਲਾ ਉਹ ਗੁਰੂ ਨੇ ਵਰਤਾਉਣੀ ਆ। ਬੰਦੇ ਦੇ ਵੱਸ ਦੀ ਕੋਈ ਗੱਲ ਨਹੀਂ ਰਹਿ ਗਈ। ਜਿਹੜੇ ਹਿਸਾਬ ਨਾਲ ਤਾਂਡਵ, ਵੇਖੋ ਇੱਕ ਚੀਜ਼ ਸੀਗੀ, ਅਬਦਾਲੀ ਵਰਗੇ ਸੀਗੇ, ਉਹਨਾਂ ਨੇ ਮੱਥੇ ਨਾਲ ਮੱਥਾ ਲਾ ਕੇ ਲੜਿਆ ਆ ਤੇ ਮੱਥੇ ਨਾਲ ਮੱਥੇ 'ਚ ਹੀ ਵੱਜੇ। ਠੀਕ ਹੈ, ਅੱਜ ਹੈਗਾ ਹਿਜੜਿਆਂ ਦਾ ਰਾਜ, ਇਹ ਪਿੱਠ ਪਿੱਛੇ ਵਾਰ ਕਰਦੇ ਆ। ਇਹ ਪਿੱਠ ਪਿੱਛੇ ਵਾਰ ਕਰਨ ਵਾਲਿਆਂ ਨੂੰ ਸਾਨੂੰ ਆਹ ਸਮਝਣਾ ਪਊਗਾ, ਜਦੋਂ ਤੁਸੀਂ ਬਾਣੀ ਦੇ ਪ੍ਰਭਾਵ 'ਚ ਆ ਜਾਂਦੇ ਆ, ਬਾਣੀ ਹਿਰਦੇ 'ਚ ਹੁੰਦੀ ਆ, ਤੁਹਾਨੂੰ ਬੰਦੇ ਦੀ ਖੜੇ ਦੀ ਸਮਝ ਆ ਜਾਂਦੀ ਆ ਵੀ ਇਹ ਕਿਹਦੇ ਵਾਸਤੇ ਖੜਾ। ਜੀ ਬਿਲਕੁਲ ਸਮਝਦੇ ਨਾ। ਤੇ ਇਸ ਕਰਕੇ ਜਿਹੜਾ ਆਖਰੀ ਆ, ਸੰਗਤ ਨੌਜਵਾਨੀ ਗੁਰਬਾਣੀ ਨਾਲ ਜੁੜੇ, ਬਾਣੀ ਪੜ੍ਹੇ, ਆਪਦੇ ਇਤਿਹਾਸ ਨੂੰ ਵਾਚੇ ਤੇ ਗੁਰੂ ਘਰ ਨਾਲ ਜੁੜੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਐਸਜੀਪੀਸੀ ਦੀਆਂ ਵੋਟਾਂ ਹੁੰਦੀਆਂ, ਪਹਿਲੀ ਗੱਲ ਤਾਂ ਆਪਣੇ ਪਰੰਪਰਾ ਹੀ ਹੈ ਨਹੀਂ ਪੰਥ ਦੇ ਵਿੱਚ। ਪਿਛਲੇ ਆ 17 ਸਾਲਾਂ ਦੀ ਪਰੰਪਰਾ ਹੈ ਵੋਟਾਂ ਵਾਲੀ। ਇਦੋਂ ਪਹਿਲਾਂ ਤਾਂ ਪੰਥ 'ਚ ਕਿਸੇ ਨੇ ਵੋਟ ਨਹੀਂ ਪਾਈ, ਭਾਵੇਂ ਮਾਛੀਵਾੜੇ ਰਹਿਣਾ ਹੋਵੇ, ਭਾਵੇਂ ਕਾਨੂੰਵਾਲ ਦਾ ਸ਼ੰਭ ਹੋਵੇ, ਕੋਈ ਹੋਵੇ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ। ਅਸੀਂ ਉਹ ਕੌਮ ਆ ਯਾਰ ਜਿਹਨੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ 40,000 ਬੰਦਾ ਇੱਕ ਦਿਨ 'ਚ ਸ਼ਹੀਦ ਕਰਵਾ ਲਿਆ ਯਾਰ। ਅਸੀਂ ਉਹ ਰੂਹਾਂ ਦੇ ਪੁੱਤ ਆ, ਜਿਹੜਾ ਬਾਬਾ ਮਣੀ ਸਿੰਘ ਕਹਿੰਦਾ ਇੱਥੋਂ ਬੰਦ ਨਹੀਂ ਪੁੱਤ ਸ਼ੁਰੂ ਹੁੰਦਾ, ਇੱਥੋਂ ਆ। ਤੂੰ ਆਪਦੀ ਹੁਕਮ ਮਨਜ਼ੂਰੀ ਨਾ ਕਰ ਆਪਦੇ ਮਾਲਕ ਦੀ, ਇੱਥੋਂ ਸ਼ੁਰੂ ਆ। ਸਾਡੇ ਵਾਲਿਆਂ ਨੇ ਚੀਕਾਂ ਨਹੀਂ ਮਾਰੀਆਂ ਚੜਖੜੀਆਂ ਤੇ ਨਾ ਸਤਿਗੁਰੂ ਸੱਚੇ ਪਾਤਸ਼ਾਹ ਮਾਰਨ ਦੇਵੇ, ਤੇ ਨਾ ਅਸੀਂ ਡਾਂਗਾਂ ਦੇ ਥੱਲੇ ਕਦੇ ਰੋਈ ਆ। ਜਿਹਦੇ ਨਾਲ ਗੱਲ ਕਰਨੀ ਅੱਖ ਚੱਕ ਪਾ ਕੇ ਕਰਨੀ ਆ, ਤੇ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਦਾਤਾ ਵੀ ਜਿਹੜੀ ਚੜ੍ਹਦੀ ਕਲਾ ਜਵਾਨੀ ਦੀ ਇਹਨਾਂ ਦੇ ਦਿਲਾਂ ਦੇ ਵਿੱਚ ਨਾਮ ਸਿਮਰਨ ਦੀ ਤਾਕਤ ਹੋਵੇ, ਤੇ ਸਤਿਗੁਰੂ ਸੱਚੇ ਪਾਤਸ਼ਾਹ ਬਹੁਤ ਜਲਦ ਉਹ ਕਲਾ ਵਰਤਾਵੇ ਜਿਹੜੀ ਖਾਲਸੇ ਰਾਜ ਦੀ, ਜਿਹੜੀ ਇਸ, ਕਿਉਂਕਿ ਖਾਲਸੇ ਆਪਾਂ ਨੂੰ ਵੀ ਬਣਨਾ ਜ਼ਰੂਰੀ ਹੈ। ਜੇ ਖਾਲਸੇ ਦੀ ਗੱਲ ਕਰਨੀ ਹੈ ਤੇ ਉਹ ਅਕੀਦਾ ਵੀ ਸਾਡੇ ਅੰਦਰ ਵੱਡਾ ਹੋਣਾ ਚਾਹੀਦਾ, ਵਿਸ਼ਵਾਸ, ਰਹਿਣੀ ਬਹਿਣੀ ਸਹਿਣੀ ਜਿਹੜੀ ਇਹ ਸਾਰੀ। ਜੇ ਆਪਾਂ ਕਹਿ ਕੇ ਅੱਜ ਮੈਂ ਇੱਥੇ ਬਹੁਤ ਸਾਡੇ, ਜਿਹੜਾ ਤੁਹਾਨੂੰ ਵੀ ਪਤਾ ਇਸ ਗੱਲ ਦਾ ਵੀ ਜਿਵੇਂ ਆਪਾਂ ਹੁਣ ਸਟੇਟਮੈਂਟ ਇੱਥੇ ਦੇਵੇ, ਬਹੁਤ ਗੱਲਾਂ ਗਰਾਊਂਡ ਲੈਵਲ ਤੇ ਉਹ ਹੁੰਦੀਆਂ ਹੀ ਨਹੀਂ। ਬਿਲਕੁਲ ਕੱਲਾ ਉਹਨਾਂ ਦਾ ਫਲੋ ਆਉਂਦਾ ਹੈਗਾ ਵੀ ਯਾਰ ਅਗਲਾ ਯਾਰ ਉਹਨਾਂ ਵਾਸਤੇ ਤਾੜੀਆਂ ਮਾਰਨਾ ਪੈਂਦਾ ਜੀ, ਹਾਂ ਹਾਂ ਹਾਂ, ਤੇ ਗੱਲ ਉੱਥੇ ਕੱਖ ਵੀ ਨਹੀਂ ਹੁੰਦੀਗੀ। ਇਹਨਾਂ ਚੀਜ਼ਾਂ ਤੋਂ, ਪੰਥ ਨੂੰ ਭਰਮ ਤੋਂ, ਕਿਉਂਕਿ ਜਿਹੜਾ ਇਹ ਚੀਜ਼ ਆ ਸੋਸ਼ਲ ਮੀਡੀਆ, ਕੁਛ ਵੀ ਨਹੀਂਗਾ, ਇਹ ਹੈ ਕੋਈ ਚੀਜ਼, ਕੁਛ ਵੀ ਨਹੀਂ, ਇਹ ਨਥਿੰਗ ਆ, ਨਾ ਇਹਦਾ ਕੋਈ ਆਕਾਰ ਆ ਨਾ ਕੁਛ ਆ। ਤੇ ਫਿਰ ਅਸੀਂ ਮਨ ਦੇ ਵਿਸ਼ਵਾਸ ਉਹਦੇ ਤੇ ਕਰਦੇ ਆ, ਤੇ ਉਹ ਸਾਰੀਆਂ ਚੀਜ਼ਾਂ ਸਾਨੂੰ ਭੜਕਾਉਣ ਵਾਸਤੇ ਪਾ ਕੇ, ਜਿੰਨਾ ਚਿਰ ਸਿੱਖ ਬਾਣੀ ਨਾਲ ਨਹੀਂ ਨਾ ਜੁੜਦਾ ਤੇ ਬਾਣੇ ਨਾਲ ਨਹੀਂ ਜੁੜਦਾ, ਉਹਨਾਂ ਚਿਰ ਸੁਰਤ ਤੇ ਸੰਗ ਆਉਂਦਾ, ਉਹਦਾ ਮੇਲ ਨਹੀਂ ਹੁੰਦਾ। ਜਿਸ ਦਿਨ ਸੁਰਤ ਉਸ ਸ਼ਬਦ ਦੇ ਵਿੱਚ ਸਮੋਗੀ ਤੇ ਮਹਾਰਾਜ ਤੋਂ ਭਿੰਨ ਨਹੀਂ ਅਸੀਂ ਹੋ ਸਕਦੇ। ਉਹ ਸੱਚੇ ਪਾਤਸ਼ਾਹ ਸਾਰਿਆਂ ਤੇ ਰਹਿਮ ਕਰੇ, ਪੰਥ ਦੀ ਚੜ੍ਹਦੀ ਕਲਾ ਕਰੇ। ਤੇ ਕੋਈ ਆਉਣ ਵਾਲਾ ਸਮਾਂ ਇਹ ਨਹੀਂ ਹੋਊਗਾ, ਜੇ ਬਾਬਾ ਮਹਾਰਾਜਾ ਦਲੀਪ ਸਿੰਘ ਦੇ ਡੋਲੇ ਨਾਲ ਕੋਹਿਨੂਰ ਵੱਜਿਆ ਸੀ ਨਾ, ਤੇ ਇੱਥੇ ਮਹਾਰਾਣੀ ਇੰਗਲੈਂਡ ਵਾਲੀ ਵੀ ਇੱਕ ਦਿਨ ਇੱਥੇ ਆਊਗੀ, ਜਿੱਦਣ ਅਕਾਲ ਤਖ਼ਤ ਸਾਹਿਬ ਤੇ ਸਮਾਂ ਆਊਗਾ। ਸੰਤ ਜਰਨੈਲ ਸਿੰਘ ਜੀ ਨੇ ਕਿਹਾ ਸੀਗਾ ਇੱਕ ਦਿਨ ਸਮਾਂ ਆਊਗਾ, ਖਾਲਸਾ ਸਾਰੀ ਦੁਨੀਆ ਦੇ ਰਾਜ ਕਰੂਗਾ। ਤੇ ਅੱਜ ਕੱਲੀ ਕੌਮ ਆਪਣੀ ਹੈ ਜਿਹੜੀ ਸਾਰੀ ਦੁਨੀਆ ਦੇ ਵਿੱਚ ਨਿਸ਼ਾਨ ਝਲਾਈ ਬੈਠੀ ਆ। ਨਹੀਂ ਦਿਖਾਓ ਦੁਨੀਆ ਦੇ ਕਿਸੇ ਨੇ। ਪਿਛਲੀ ਨਿਊਯਾਰਕ ਦੀ ਯੂਨੀਵਰਸਿਟੀ ਆ ਜਿਨ੍ਹਾਂ ਨੇ ਰਿਸਰਚ ਕੀਤੀ ਵੀ ਦੁਨੀਆ ਦੇ ਵਿੱਚ ਕਿਹੜੀ ਬੋਲੀ ਆ ਜਿਹਨੇ ਸਭ ਤੋਂ ਵੱਧ ਵਾਧਾ ਕੀਤਾ, ਤੇ ਉਹ ਪੰਜਾਬੀ ਆ।
ਜੀ ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਗੁਰਪ੍ਰੀਤ ਸਿੰਘ ਦਿਉਣਵਾਲਾ ਦੇ ਨਾਲ ਕਰ ਰਹੇ ਸੀ ਤੇ ਗੱਲਾਂ ਬਾਤਾਂ ਕਾਫੀ ਹੋਈਆਂ ਨੇ, ਪੰਥ ਦੀ ਉਸ ਮਰਜ਼ਾਦਾ ਨੂੰ ਲੈ ਕੇ ਹੋਈਆਂ ਨੇ, ਪੰਥ ਦੇ ਉਸ ਕੰਮਾਂ ਨੂੰ ਲੈ ਕੇ ਹੋਈਆਂ ਨੇ ਤੇ ਸਿੱਖ ਕੌਮ ਦੀ ਉਹ ਗੱਲ ਵੀ ਹੋਈ ਆ ਜਿਸ ਗੱਲ ਦੇ ਉੱਪਰ ਆਖਰ ਚਰਚਾ ਬਣੀ ਰਹਿੰਦੀ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਲਗਾਤਾਰ ਜਿਹੀਆਂ ਮੁਲਾਕਾਤਾਂ ਤੁਹਾਡੇ ਰੂਬਰੂ ਕਰਦੇ ਰਵਾਂਗੇ। ਗੁਰਪ੍ਰੀਤ ਸਿੰਘ ਜੀ, ਜਿਹੜੀ ਸੁਲਤਾਨਪੁਰ ਲੋਧੀ ਵਾਲੀ ਘਟਨਾ ਗਈ, ਉਸ ਨੂੰ ਪੂਰੀ ਘਟਨਾ ਨੂੰ ਕਿਵੇਂ ਦੇਖਦੇ ਹੋ? ਕਿ ਉਸ ਦਾ ਜਿਹੜਾ ਨੈਰੇਟਿਵ ਸੀ ਸਿਰਜਿਆ ਗਿਆ ਸੀ, ਉਸ ਦੇ ਵਿੱਚ ਜੋ ਦੋ ਦਲਾਂ ਦੀ ਟਕਰਾਅ ਸੀਗਾ, ਉਸ ਸਥਿਤੀ ਨੂੰ ਕਿਵੇਂ ਐਨਾਲਾਈਜ਼ ਕਰੋਗੇ? ਜਿਹੜਾ ਪਿਛਲੇ ਇਤਿਹਾਸ ਦੇ ਵਿੱਚ ਜਦੋਂ ਆਪਣੀਆਂ 12 ਮਿਸਲਾਂ ਸੀਗੀਆਂ ਤਕਰੀਬਨ ਬਹੁਤ ਮਿਸਲਾਂ ਆਪਸ ਵਿੱਚ ਵੀ ਉਲਝ ਵੀ ਜਾਂਦੀਆਂ ਸੀ, ਜਗ੍ਹਾਵਾਂ ਨੂੰ ਲੈ ਕੇ ਜਾਂ ਆਪਦੇ ਏਰੀਏ ਨੂੰ ਲੈ ਕੇ ਵੀ ਸਾਡਾ ਕਿੱਥੋਂ ਤੱਕ ਕਬਜ਼ਾ, ਪਰ ਉਹਦੇ ਚ ਬਾਬਰ ਕੇ ਨਹੀਂ ਆਉਂਦੇ ਸੀ। ਆਪ ਅਸੀਂ ਨਿਹੰਗ ਸਿੰਘ ਹੋ ਕੇ ਅਸੀਂ ਕਿਸੇ ਨਿਹੰਗ ਜਿਹੜਾ ਬੁੱਢੇ ਦਲ ਦਾ ਮੁਖੀ ਹੋਵੇ, ਸਾਡੀ ਕੋਈ ਔਕਾਤ ਨਹੀਂ ਉਹਨੂੰ ਮਾੜਾ ਚੰਗਾ ਬੋਲੀਏ। ਪਹਿਲਾਂ ਨਿਹੰਗ ਸਿੰਘਾਂ ਨੂੰ ਕੁੱਟਿਆ ਗਿਆ, ਘੋੜੇ ਸ਼ਹੀਦ ਕੀਤੇ ਗਏ ਤੇ ਜਿਹੜਾ ਉੱਥੇ ਪੁਲਿਸ ਦੇ ਪਰਚਾ ਕੌਣ ਕਰੂਗਾ? ਪੂਰਾ ਜਿਹੜਾ ਮਾਮਲਾ ਸੀਗਾ, ਜਿਵੇਂ ਦੋ ਦਲਾਂ ਦੇ ਟਕਰਾਅ ਦੇ ਵਿੱਚ ਪੁਲਿਸ ਦਾ ਆ ਜਾਣਾ, ਪੁਲਿਸ ਦਾ ਦਖਲ ਅੰਦਾਜ਼ੀ ਦੇ ਦੇਣੀ, ਤੇ ਉਹ ਟਕਰਾਅ ਪੁਲਿਸ ਨੇ ਪੈਦਾ ਕੀਤਾਗਾ, ਜਾਣ ਬੁੱਝ ਕੇ ਕੀਤਾ ਗਿਆ। ਮਾਨ ਸਿੰਘ, ਜਿਹੜੇ ਬਾਬਾ ਮਾਨ ਸਿੰਘ ਸੀ, ਉਹਨਾਂ ਦੇ ਵੱਲੋਂ ਬਲਵੀਰ ਸਿੰਘ ਦੇ ਜਿਹੜੇ ਕਿ ਦੋ ਸਿੰਘ ਸੀ, ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਜਦੋਂ ਦੂਜੇ ਵਿਰੋਧੀ ਧਿਰ ਦਾ ਬੰਨ ਲਿਆ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਬੰਨਿਆ ਹੋਊਗਾ, ਜਿਹੜਾ ਪੁਲਿਸ ਨੇ ਸਾਨੂੰ ਇਹ ਸਰਕੂਲੇਟ ਕਰਨਾ, ਹੋਰ ਉਹਨੂੰ ਕੋਈ ਬਹੁਤਾ ਮਾਰਿਆ ਜਾਂ ਕੁਛ ਕੀਤਾ ਤਾਂ ਨਹੀਂ। ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਇੱਕ ਚਰਚਾ ਬਣੀ ਹੋਈ ਆ ਕਿ ਸੁਲਤਾਨਪੁਰ ਲੋਧੀ ਬੁੰਗਾ ਸਾਹਿਬ ਦੇ ਉੱਪਰ ਪੁਲਿਸ ਦੇ ਵੱਲੋਂ ਹਮਲਾ ਕੀਤਾ ਗਿਆ। ਦੋ ਦਲਾਂ ਦੀ ਲੜਾਈ ਦੇ ਵਿੱਚ ਪੁਲਿਸ ਦਾ ਕੀ ਕੰਮ ਸੀ? ਤਾਂ ਇਸ ਵਿਸ਼ੇ ਨੂੰ ਲੈ ਕੇ ਅਸੀਂ ਅੱਜ ਜਿਹੜੀ ਕਿ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਗੁਰਪ੍ਰੀਤ ਸਿੰਘ ਦਿਉਣਵਾਲਾ ਮੌਜੂਦ ਨੇ, ਨਿਹੰਗ ਸਿੰਘ ਨੇ। ਅਸੀਂ ਉਹਨਾਂ ਦੇ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ ਕਿ ਆਖਰ ਦਲਾਂ ਦੇ ਵਿੱਚ ਅਜਿਹੀ ਜਿਹੜੀ ਕਿ ਟਕਰਾਅ ਦੀ ਸਥਿਤੀ ਆ ਪਹਿਲਾਂ ਵੀ ਹੁੰਦੀ ਰਹੀ ਹੈ ਜਾਂ ਇਹ ਪਹਿਲੀ ਵਾਰ ਹੋਇਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਪ੍ਰੀਤ ਸਿੰਘ ਜੀ, ਜਿਹੜੀ ਸੁਲਤਾਨਪੁਰ ਲੋਧੀ ਵਾਲੀ ਘਟਨਾ ਗਈ, ਉਸ ਨੂੰ ਪੂਰੀ ਘਟਨਾ ਨੂੰ ਕਿਵੇਂ ਦੇਖਦੇ ਹੋ? ਕਿ ਉਸ ਦਾ ਜਿਹੜਾ ਨੈਰੇਟਿਵ ਸੀ ਸਿਰਜਿਆ ਗਿਆ ਸੀ, ਉਸ ਦੇ ਵਿੱਚ ਜੋ ਦੋ ਦਲਾਂ ਦੀ ਟਕਰਾਅ ਸੀਗਾ, ਉਸ ਸਥਿਤੀ ਨੂੰ ਕਿਵੇਂ ਐਨਾਲਾਈਜ਼ ਕਰੋਗੇ? ਦੇਖੋ, ਸਤਿਗੁਰ ਸੱਚੇ ਪਾਤਸ਼ਾਹ ਦੀ ਜਿਹੜੀ ਸਾਜੀ ਨਵਾਜੀ ਕੌਮ ਆ ਨਾ, ਜੇ ਅਸੀਂ ਪਿਛਲੇ ਇਤਿਹਾਸ ਦੇ ਮੁਤਾਬਕ ਵੀ ਚੱਲ ਪਗੇ, ਜਿਹੜਾ ਪਿਛਲੇ ਇਤਿਹਾਸ ਦੇ ਵਿੱਚ ਜਦੋਂ ਆਪਣੀਆਂ 12 ਮਿਸਲਾਂ ਸੀਗੀਆਂ ਤਕਰੀਬਨ ਬਹੁਤ ਮਿਸਲਾਂ ਆਪਸ ਵਿੱਚ ਵੀ ਉਲਝ ਵੀ ਜਾਂਦੀਆਂ ਸੀ, ਜਗ੍ਹਾਵਾਂ ਨੂੰ ਲੈ ਕੇ ਜਾਂ ਆਪਦੇ ਏਰੀਏ ਨੂੰ ਲੈ ਕੇ ਵੀ ਸਾਡਾ ਕਿੱਥੋਂ ਤੱਕ ਕਬਜ਼ਾ, ਬਥੇਰਾ ਵਾਧਾ ਘਾਟਾ ਹੁੰਦਾ ਰਿਹਾ, ਪਰ ਉਹਦੇ ਚ ਬਾਬਰ ਕੇ ਨਹੀਂ ਆਉਂਦੇ ਸੀ। ਉਹਨਾਂ ਦਾ ਆਪਦਾ ਸੀ, ਸਮਝੌਤਾ ਵੀ ਪੰਥਕ ਤੌਰ ਤੇ ਹੁੰਦਾ ਸੀ, ਜੇ ਲੜਾਈ ਦਾ ਹੁੰਦਾ ਸੀ ਸੀਨ ਉਹ ਵੀ ਪੰਥਕ ਤੌਰ ਤੇ ਆਪਸ ਵਿੱਚ ਨਿਬੜਦੇ। ਜਿਹੜੀ ਹੁਣ ਇਹ ਜਗ੍ਹਾ ਦੀ ਗੱਲ ਆ, ਸਰਦਾਰ ਨਵਾਬ ਕਪੂਰ ਸਿੰਘ ਜੀ ਦਾ ਉਹ ਸਥਾਨ ਹੈ ਜੀ। ਸਾਡੇ 'ਚ ਇੱਕ ਵੱਡਾ ਪਾੜਾ ਇਹ ਗੱਲ ਦਾ ਪੈ ਗਿਆ ਵੀ ਬੁੱਢਾ ਦਲ ਇੱਕ ਹੀ ਆ, ਧਰਨਾ ਦਲ ਇੱਕ ਹੀ ਆ, ਵਿਧੀ ਚੰਦਗੇ ਇੱਕ ਹੀ ਆ, ਪਰ ਜਿਹੜਾ ਬੁੱਢਾ ਦਲ ਦਾ ਕਨਸੈਪਟ ਬਾਬਾ ਸੰਤਾ ਸਿੰਘ ਜੀ ਤੋਂ ਥੋੜਾ ਜਿਹਾ ਪੰਥ ਦੇ ਵਿੱਚ ਚੇਂਜ ਹੋ ਗਿਆ। ਉਹਦੇ ਤੋਂ ਹਜੂਰ ਸਾਹਿਬ ਵਾਲੇ ਬਾਬਾ ਪ੍ਰੇਮ ਸਿੰਘ ਜੀ ਤੋਂ ਬਾਅਦ ਬਾਬਾ ਮਾਨ ਸਿੰਘ ਜੀ ਹੈਗੇ ਆ, ਉਹਨਾਂ ਕੋਲੇ ਅਦਾਲਤੀ ਸਟੇ ਹੈਗੇ ਆ, ਅਦਾਲਤ ਦੇ ਵੱਲੋਂ ਉਹਨਾਂ ਨੇ ਲਿਆ ਵਿਆ ਵੀ ਅਸੀਂ ਸਾਰਾ ਕੁਝ ਵੀ ਇੱਥੇ ਸਾਡਾ ਪ੍ਰਬੰਧ ਚੱਲਦਾ ਸੀ ਸਾਰਾ ਕੁਝ। ਵੇਖੋ, ਬਾਬਾ ਬਲਵੀਰ ਸਿੰਘ ਜੀ ਵੀ ਪੰਥ ਦੀ ਮਹਾਨ ਹਸਤੀ ਆ, ਜਿਨ੍ਹਾਂ ਨੂੰ ਰਤਨ ਪੁਰਸਕਾਰ ਸਭ ਕੁਝ ਮਿਲੇ ਹੋਏ ਆ। ਅਸੀਂ ਨਿਹੰਗ ਸਿੰਘ ਹੋ ਕੇ ਅਸੀਂ ਕਿਸੇ ਨਿਹੰਗ ਜਿਹੜਾ ਬੁੱਢੇ ਦਲ ਦਾ ਮੁਖੀ ਹੋਵੇ, ਸਾਡੀ ਕੋਈ ਔਕਾਤ ਨਹੀਂ ਉਹਨੂੰ ਮਾੜਾ ਚੰਗਾ ਬੋਲੀਏ, ਪਰ ਪੰਥ ਦੇ ਵਿੱਚ ਜਿਹੜਾ ਵਿਚਰ ਕੇ ਜਿਹੜੀ ਇੱਜ਼ਤ ਦੀ ਜਾਂ ਬਾਦਸ਼ਾਹਤ ਦੀ ਗੱਲ ਆ, ਜੇ ਬਾਬਾ ਬਹਾਦਰ ਸਿੰਘ ਮਰਿਆ, ਉਹਨਾਂ ਨੂੰ ਗੋਲੀ ਮਾਰੀ ਗਈ ਆ, ਪਰਿਵਾਰ ਦੇ ਇਹਨਾਂ ਦੇ ਵੀ ਬਹੁਤ ਸਿੰਘ ਮਰੇ ਆ, ਉੱਥੇ ਪੁਲਿਸ ਵੀ ਮਰੀ ਆ। ਜਿਹੜਾ ਵਾਅਦਾ ਕਰਨਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਆ ਰਿਹਾ ਹੋਵੇ, ਇਹਨਾਂ ਨੇ ਜਾ ਕੇ ਅਥਰੂ ਗੈਸ ਦੇ ਗੋਲੇ ਘਰਾਂ ਤੇ ਸਿੱਟਣੇ ਹੋਣ, ਪਹਿਲਾਂ ਨਿਹੰਗ ਸਿੰਘਾਂ ਨੂੰ ਕੁੱਟਿਆ ਗਿਆ, ਘੋੜੇ ਸ਼ਹੀਦ ਕੀਤੇ ਗਏ, ਤੇ ਜਿਹੜਾ ਉੱਥੇ ਪੁਲਿਸ ਦੇ ਪਰਚਾ ਕੌਣ ਕਰੂਗਾ? ਜਿਹੜੇ ਨਿਹੰਗ ਸਿੰਘਾਂ ਤੇ ਤਾਂ ਪਰਚਾ ਹੋ ਗਿਆ, ਤੇ ਜਿਹੜੇ ਪੁਲਿਸ ਨੇ ਬੰਦੇ ਮਾਰਤੇ ਜਾਂ ਘੋੜਾ ਮਾਰਤਾ, ਫਿਰ ਉਹਨਾਂ ਦੀ ਜਵਾਬਦਾਰੀ ਕੌਣ ਦੇਊਗਾ? ਪੁਲਿਸ ਤਾਂ ਸਾਰੀ ਨਿਕਲ ਗਈ ਆਪਦੀ। ਠੀਕ ਹੈ, ਜਿਹੜਾ ਦੂਜਾ ਸਾਨੂੰ ਦੁੱਖ ਆ, ਸਾਡੇ ਮਾਰਨੇ ਤਾਂ ਸਾਡੇ ਪੰਜਾਬ ਦੇ ਹੀ ਬੰਦੇ ਆ, ਜਿਹੜੇ ਉੱਤੇ ਏਜੰਸੀਆਂ ਦੇ ਵੱਡੇ ਬੰਦੇ ਬੈਠੇ ਆ ਜਾਂ ਜਿਹੜੀ ਕੋਈ ਵੱਡੇ ਅਹੁਦਿਆਂ ਤੇ ਬੈਠੇ ਆ, ਉਹਨਾਂ ਨੇ ਆਰਡਰ ਦੇਣੇ ਆ। ਜਿਹੜੇ ਥੱਲੜੇ ਪੱਧਰ ਤੇ ਆ ਸਾਡੇ ਬੱਚੇ, ਜਿਹੜੇ ਪੁਲਿਸ ਦੇ ਵਿੱਚ ਭਰਤੀ ਹੋਏ ਵੇ ਆ ਜਾਂ ਕਿਸੇ ਵੀ CRPF ਆ ਜਾਂ ਫੌਜ ਦੇ ਵਿੱਚ ਆ, ਉਹਨਾਂ ਨੂੰ ਸਾਨੂੰ ਕਹਿੰਦੇ ਆ ਵੀ ਇਹ ਤਿਰੰਗੇ ਦੇ ਅਪਮਾਨ ਕਰਦੇ ਆ ਜਾਂ ਕਰਦੇ ਆ। ਸਭ ਤੋਂ ਵੱਧ ਪੰਜਾਬ ਦੇ ਪੁੱਤ ਤਿਰੰਗਿਆਂ 'ਚ ਲਵੇਟ ਕੇ ਆਉਂਦੇ ਆ।
ਤੇ ਜੇ ਅਸੀਂ ਆਪਦੇ ਖਾਲਸੇ ਪੰਥ ਦੀ ਉਹ ਆਜ਼ਾਦੀ ਦੀ ਧੈਰ ਵਾਸਤੇ ਗੱਲ ਕਰਦੇ ਆ ਤੇ ਅਸੀਂ ਅੱਤਵਾਦੀ ਹੋ ਜਾਂਦੇ ਆ, ਵੱਖਵਾਦੀ ਹੋ ਜਾਂਦੇ ਆ। ਇਹ ਚੀਜ਼ ਨੂੰ ਸਾਡੀ ਕੌਮ ਨੂੰ ਸਮਝਣਾ ਪਊਗਾ। ਤੇ ਜਿਹੜਾ ਇਹ ਦਫਾੜ ਆ, ਵੇਖੋ ਹੁਣ ਜਿਹੜਾ ਬਾਬਰ ਕਿਆਵਲੀ ਹੋ ਕੇ ਚੱਲਦਾ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਪੰਥ ਨੂੰ ਸਾਰੀ ਗੱਲ ਦਾ ਪਤਾ, ਤੇ ਜਿਹੜਾ ਪੰਥਕ ਹੋ ਕੇ ਚੱਲਦਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਨੂੰ ਵੀ ਪੰਥ 'ਚ ਨਿਖਾਰ ਦੇਣਾ। ਪੂਰਾ ਜਿਹੜਾ ਮਾਮਲਾ ਸੀਗਾ, ਜਿਵੇਂ ਦੋ ਦਲਾਂ ਦੇ ਟਕਰਾਅ ਦੇ ਵਿੱਚ ਪੁਲਿਸ ਦਾ ਆ ਜਾਣਾ, ਪੁਲਿਸ ਦਾ ਦਖਲ ਅੰਦਾਜ਼ੀ ਦੇ ਦੇਣੀ, ਉਸ ਨੂੰ ਕਿੰਨਾ ਕੁ ਜਾਇਜ਼ ਮੰਨਦੇ? ਦੇਖੋ ਜੀ, ਉਹ ਜੇ ਉਹਨਾਂ ਦੀ ਪਾਵਰ ਹੈਗੀ ਆ, ਪਾਵਰ ਵਾਕਈ ਹੈਗੀ ਆ, ਕਿਉਂਕਿ ਉਹਨਾਂ ਕੋਲੇ ਧੌਂਸੇ ਨਗਾਰੇ ਸਾਰਾ ਕੁਝ ਬੁੱਢੇ ਦਲ ਦੀ ਪਾਵਰ ਆ ਉਹਨਾਂ ਕੋਲੇ। ਜਿਵੇਂ ਇੱਥੇ ਵੀ ਜ਼ਮੀਨਾਂ ਜਾਇਦਾਦਾਂ ਉਹਨਾਂ ਦੀ ਹੁਣ ਵੱਡੇ ਪੱਧਰ ਤੇ ਮੁੱਖ ਮੰਤਰੀ ਸਾਹਿਬ ਦੇ ਵਿਆਹ ਤੇ ਵੀ ਗਏ, ਸਾਰਾ ਕੁਝ ਪਹੁੰਚੇ ਆ ਸਭ ਕੁਝ। ਤੇ ਜੇ ਉਹਨਾਂ ਦੀ ਆਪਸੀ ਸਹਿਮਤੀ ਹੈਗੀ ਆ ਤੇ ਉੱਤੋਂ ਫੋਨ ਜਾਂਦੇ ਆ ਵੀ ਜਾ ਕੇ ਉਹਨਾਂ ਨੂੰ ਨਿਹੰਗ ਸਿੰਘਾਂ ਨੂੰ ਭਾਵੇਂ ਕੁੱਟ ਕੇ ਕੱਢੋ, ਭਾਵੇਂ ਕਿਵੇਂ ਕੱਢੋ, ਤੇ ਖਾਲੀ ਕਰਾਈ ਜਾਵੇ ਜਗ੍ਹਾ, ਹੈਨਾ। ਤੇ ਉਹ ਟਕਰਾਅ ਪੁਲਿਸ ਨੇ ਪੈਦਾ ਕੀਤਾ ਗਾ, ਜਾਣ ਬੁੱਝ ਕੇ ਕੀਤਾ ਗਿਆ। ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਤੋਂ ਐਨ ਮੌਕੇ ਤੋਂ ਪਹਿਲਾਂ ਜੇ ਇਹੀ ਗੱਲ ਕਰਨੀ ਸੀ ਤੇ ਉਹਨਾਂ ਨਾਲ ਪਹਿਲਾਂ ਵੀ ਜਾ ਕੇ ਹੋ ਸਕਦੀ ਸੀ। ਜੇ ਬਾਅਦ ਚੋਂ ਅਫਸਰ ਸਾਹਿਬਾਨ ਬੈਠ ਕੇ ਉੱਥੇ ਗੱਲ ਕਰਦੇ ਆ ਬਾਬਾ ਮਾਨ ਸਿੰਘ ਜੀ ਨਾਲ ਜਾਂ ਜਥੇਬੰਦੀ ਦੇ ਹੋਰ ਸਿੰਘਾਂ ਨਾਲ, ਤੇ ਜੇ ਉਹ ਉਦੋਂ ਛੱਡ ਸਕਦੇ ਆ ਤੇ ਉਹ ਪਹਿਲਾਂ ਵੀ ਜੇ ਪਿਆਰ ਨਾਲ ਕਹਿੰਦੇ ਤੇ ਉਹ ਪਹਿਲਾਂ ਵੀ ਜਾ ਸਕਦੇ ਸੀਗੇ। ਇਹ ਗੱਲਾਂ ਵੀ ਸਾਹਮਣੇ ਆਈਆਂ ਨੇ ਉਸ ਪੂਰੀ ਵੀਡੀਓ ਜਿਹੜੀਆਂ ਵਾਇਰਲ ਹੋਈਆਂ ਨੇ ਕਿ ਮਾਨ ਸਿੰਘ, ਜਿਹੜੇ ਬਾਬਾ ਮਾਨ ਸਿੰਘ ਸੀ, ਉਹਨਾਂ ਦੇ ਵੱਲੋਂ ਬਲਵੀਰ ਸਿੰਘ ਦੇ ਜਿਹੜੇ ਕਿ ਦੋ ਸਿੰਘ ਸੀ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਹਾਂਜੀ, ਇਹ ਵੀਡੀਓ ਵੇਖੀ ਆ। ਹਾਂਜੀ ਬਿਲਕੁਲ, ਉੱਥੇ ਉਹ ਪੁਲਿਸ ਵੀ ਬੈਠੀ ਆ ਮੇਰੇ ਹਿਸਾਬ ਨਾਲ, ਤੇ ਉਹ ਪਿੱਛੇ ਆ ਜਿਹੜਾ ਵੀ ਨਿਹੰਗ ਸਿੰਘ ਫੌਜੀ ਆ ਜਿਹਨੂੰ ਬੰਨਿਆ ਵਿਆ, ਤੇ ਉਹ ਬੁੱਢੇ ਦਲ ਦਾ ਬਾਬਾ ਬਲਵੀਰ ਸਿੰਘ ਦੇ ਸਿੰਘ ਹੋਣਗੇ, ਉਹਨਾਂ ਨੇ ਬੰਨ ਲਏ। ਕਿਉਂਕਿ ਲੜਾਈ ਜਦੋਂ ਦਲ ਪੰਥ ਦੀ ਲੜਾਈ ਤਾਂ ਚੱਲੀ ਜਾਂਦੀ ਹੈ ਨਾ, ਜਦੋਂ ਦੂਜੇ ਵਿਰੋਧੀ ਧਿਰ ਦਾ ਬੰਨ ਲਿਆ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਬੰਨਿਆ ਹੋਊਗਾ। ਜਿਹੜਾ ਪੁਲਿਸ ਨੇ ਸਾਨੂੰ ਇਹ ਸਰਕੂਲੇਟ ਕਰਨਾ, ਹੋਰ ਉਹਨੂੰ ਕੋਈ ਬਹੁਤਾ ਮਾਰਿਆ ਜਾਂ ਕੁਛ ਕੀਤਾ ਤਾਂ ਨਹੀਂ। ਉਹਨੂੰ ਇੱਕ ਗੱਲ ਵੀ ਸਾਡੀ ਇਸ ਗੱਲ ਤੇ ਕਬਜ਼ਾ ਹੋ ਗਿਆ, ਅਸੀਂ ਇੱਥੇ ਆ ਗਏ ਆ, ਉਹਨਾਂ ਨੇ ਉਹਨਾਂ ਨੂੰ ਦਿਖਾਤਾ। ਜਿਹੜੀ ਬੰਦੇ ਛੱਡਣ ਦੀ ਗੱਲ ਹੋਈ, ਜਿਹੜਾ ਖਾਲਸਾ ਪੰਥ ਹੈ ਇਹਦੀਆਂ ਰਵਾਇਤਾਂ ਰਹੀਆਂ, ਸੰਗਲ ਲਾ ਕੇ ਬੰਦਿਆਂ ਨੂੰ ਬੰਨ੍ਹਦੇ ਰਹੇ ਆ। ਸਾਡੀਆਂ ਉਹ ਆਜ਼ਾਦੀਆਂ ਸੀ, ਅਸੀਂ ਆਪਦੀਆਂ ਆਜ਼ਾਦੀਆਂ 'ਚ ਜਿਉਏ ਆ। ਤੇ ਜੇ ਮਾਨ ਸਿੰਘ ਜੀ ਨੇ ਸਾਫ਼ ਗੱਲ ਆਖੀ ਹੈ, ਜੇ ਪੱਤਰਕਾਰ ਉਹਨਾਂ ਨੂੰ ਪੁੱਛਦਾ ਵੀ ਤੁਹਾਡੇ ਕੋਲੇ ਹਥਿਆਰ ਸੀਗੇ, ਤੇ ਉਹ ਕਹਿੰਦੇ ਬਿਲਕੁਲ ਸੀਗੇ, ਹੋਰ ਅਸੀਂ ਐਵੇਂ ਤਾਂ ਨਹੀਂ ਬੈਠੇ। ਜੇ ਕੋਈ ਆਊਗਾ ਤੇ ਅਸੀਂ ਹਥਿਆਰ ਤੁਹਾਡੇ ਤੋਂ ਹੀ ਲਏ ਵੇ ਆ, ਸਾਨੂੰ ਕਿਹੜਾ ਕੋਈ ਬਾਹਰੋਂ AK-47 ਆਉਂਦੀਆਂ, ਇਹਨਾਂ ਦੇ ਹੀ ਦਿੱਤੇ ਵੇ ਆ ਜਿਹੜੇ ਲਾਇਸੈਂਸੀ ਹਥਿਆਰ ਨਾਰਮਲ। ਤੇ ਜੇ ਕੋਈ ਚੜ ਕੇ ਆ ਕੇ ਅਖੰਡ ਪਾਠ ਸਾਹਿਬ ਚੱਲਦੇ ਤੋਂ ਤੇ ਜੇ ਉੱਥੇ ਅਥਰੂ ਗਏ ਦੇ ਗੋਲੇ ਸਿੱਟੂਗਾ, ਗੋਲੀਆਂ ਚਲਾਉਣਗੇ, ਫਿਰ ਜਵਾਬ ਤਾਂ ਬਈ ਸਿੰਘ ਦੇਣਗੇ, ਕਿਸੇ ਦੇ ਵੀ ਚੂੜੀਆਂ ਨਹੀਂ ਪਾਈਆਂ। ਠੀਕ ਆ, ਸਮੇਂ ਦੇ ਮੁਤਾਬਕ ਅੱਜ ਪੰਥਕ ਧਿਰਾਂ ਦੇ ਵਿੱਚ ਇਹ ਟਕਰਾਅ ਸਾਡੇ ਲਈ ਮਾੜਾ। ਸਾਡੀਆਂ ਜਿਹੜੀਆਂ ਅਸਲ ਜਿਹੜੀ ਅਸੀਂ ਗੱਲ ਤੇ ਪਹੁੰਚਣਾ ਜਾਂ ਸਾਡੀ ਕੌਮ ਨੂੰ ਲੋੜ ਆ, ਨੌਜਵਾਨੀ ਨੂੰ ਸੇਧ ਲੈਣ ਦੀ ਲੋੜ ਆ, ਤੇ ਉੱਥੇ ਸਾਨੂੰ ਪਹੁੰਚਣ ਵਾਸਤੇ ਇਹ ਚੀਜ਼ਾਂ ਖਰਾਬ ਹੀ ਕਰਦੀਆਂ। ਇਹ ਸਾਡੇ ਰਾਹ ਦੇ ਰੋੜੇ ਬਣੇ ਹੋਏ ਆ। ਤੁਹਾਨੂੰ ਨਹੀਂ ਲੱਗਦਾ ਵੀ ਕੌਮ ਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ? ਜੋ ਗੱਲਾਂ ਦੀਪ ਸਿੱਧੂ ਜਾਂ ਜੋ ਗੱਲਾਂ ਪੰਜਾਬ ਦੇ ਉਹ ਸ਼ਖਸੀਅਤਾਂ ਕਰਦੀਆਂ ਰਹੀਆਂ ਜਿਹੜੀਆਂ ਇਸ ਦੁਨੀਆ ਦੇ ਵਿੱਚ ਨਹੀਂ ਹੈਗੀਆਂ। ਦੇਖੋ ਜੀ, ਜਿਹੜੀ ਦੀਪ ਸਿੱਧੂ ਵੀਰ ਦੀ ਗੱਲ ਆ, ਬਿਲਕੁਲ ਵਾਜਬ ਤੇ ਸਾਫ਼ ਤੇ ਸਪਸ਼ਟ ਗੱਲ ਉਹ ਬੰਦੇ ਨੇ ਪੰਥ ਦੀ, ਜਿਹੜੀਆਂ ਗੱਲਾਂ ਸਾਡੇ ਬਾਬੇ ਸਾਡੇ ਪ੍ਰਚਾਰਕ ਨਹੀਂ ਸਾਨੂੰ ਕਹਿ ਸਕੇ, ਉਹ ਗੱਲਾਂ ਬਾਈ ਦੀਪ ਸਿੱਧੂ ਨੇ ਕਹਿਤੀਆਂ, ਇਹਦੇ 'ਚ ਕੋਈ ਸ਼ੱਕ ਨਹੀਂ। ਜਿਹੜਾ ਸਿਰ ਜੋੜ ਕੇ ਬੈਠਣ ਦੀ ਗੱਲ ਆ, ਅਸੀਂ ਵਿਰੋਧੀ ਧਿਰਾਂ ਬਾਦਲ ਕੇ, ਅੱਜ ਸਾਰੀ ਸਿੱਖ ਸੰਗਤ SGPC ਦੀ ਵਿਰੋਧੀ ਧਿਰ ਹੈ, ਸਿੱਖ ਸੰਗਤ ਜ਼ਿਆਦਾਤਰ। ਤੇ ਜਿਹੜੇ ਉਹ ਆ, ਉਹ ਨਿੱਕੇ ਨਿੱਕੇ ਜਿਵੇਂ ਭਾਈ ਰਣਜੀਤ ਸਿੰਘ ਜੀ ਹੋ ਗਏ, ਜਿਹੜਾ ਉਹਨਾਂ ਦਾ ਅਕਾਲੀ ਲਹਿਰ ਵੱਲੋਂ ਜਥੇਬੰਦੀ ਦਾ ਚੱਲਦਾ, ਜਾਂ ਹੋਰ ਜਥੇਬੰਦੀਆਂ ਜਿੰਨੀਆਂ ਵੀ ਖੜੀਆਂ ਆਈਆਂ ਉੱਥੇ ਵੀ ਅੱਡੋ ਅੱਡਾ ਭਾਈ ਹਨਾ, ਜਿੰਨੇ ਵੀ ਸਿੰਘ ਹੈਗੇ ਜਾਂ ਜਥੇਬੰਦੀਆਂ, ਉਹਨਾਂ ਨੇ ਕੀ ਕੀਤੇ ਵੀ ਆਪਸ ਵਿੱਚ ਸਿਰ ਜੋੜ ਕੇ, ਹੁਣ ਜਿਵੇਂ ਉਹਨਾਂ ਨੇ ਉਦਣ ਬਿਆਨ 'ਚ ਕਹਿਤਾ ਭਾਈ ਰਣਜੀਤ ਸਿੰਘ ਜੀ ਨੇ ਵੀ ਅਸੀਂ ਸਿਮਰਜੀਤ ਮਾਨ ਤੇ ਵਡਾਲੇ ਨਾਲ ਤਾਂ ਬਿਲਕੁਲ ਹੀ ਨਹੀਂ ਬਹਿਣਾ, ਗੱਲ ਹੀ ਮੁਕਾਤੀ। ਜੇ ਅਸੀਂ ਬੈਠਾਂਗੇ ਨਾ ਤੇ ਫੇਰ ਤਾਂ ਬਾਦਲ ਧਿਰਾਂ ਦਾ ਤਾਂ ਪਿੰਡਾਂ ਤਾਈਂ ਕਬਜ਼ਾ, ਪਿੰਡਾਂ ਤਾਈਂ ਉਹਨਾਂ ਦੀ ਸਾਰੀ ਸੈਟਿੰਗ ਹੈਗੀ ਆ, ਉਹਨਾਂ ਦਾ ਉਹ ਜਿਹੜਾ ਨੈਟਵਰਕ ਹੈਗਾ। ਤੇ ਜੇ ਅੱਜ ਵੀ ਹੋਵੇ ਕੋਈ ਉਹਨਾਂ ਦੀ ਚੋਣ ਸ਼ੁਰੂ ਹੋ ਜੇ ਤੇ SGPC ਬਾਦਲਾਂ ਦੇ ਹੱਥ 'ਚ ਹੀ ਦੁਬਾਰਾ ਆਉਣੀ ਆ। ਬਾਦਲ ਕਿਆਂ ਨੂੰ ਸਿੱਖ ਨਹੀਂ ਮੰਨਦੇ? ਬਾਦਲ ਕਿਆਂ ਨੂੰ ਬਿਲਕੁਲ ਮੰਨਦੇ ਆ। ਮੈਂ ਇਹ ਗੱਲ ਚਾਹੁੰਦਾ ਵੀ ਜੇ ਅਸੀਂ ਬਦਲਾਅ ਦੀ ਗੱਲ ਕਰਦੇ ਆ, ਵੀ ਜਿਵੇਂ ਅਸੀਂ ਕਾਂਗਰਸ ਅਕਾਲੀ ਮਾੜੇ ਕਹਿ ਕੇ ਤੇ ਅਸੀਂ ਇਹ ਚੀਜ਼ ਲੈ ਕੇ ਆਏ ਆ ਸਾਹਮਣੇ ਵੀ ਆ, ਤੇ ਹੁਣ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਬਦਲਾਅ ਵਾਲਾ ਵੀ ਸਾਡਾ ਸਿਰਾ ਲਾਤਾ। ਤੇ ਜੇ ਅਸੀਂ ਹੁਣ SGPC 'ਚ ਬਦਲਾਅ ਚਾਹੁੰਦੇ ਆ ਤੇ ਅਸੀਂ ਇਹਨਾਂ ਵਾਲਾ ਬਦਲਾਅ ਨਹੀਂ ਚਾਹੁੰਦੇਗੇ। ਉੱਥੇ ਜੇ ਹਜੇ ਬਾਦਲ ਕਿਆਂ ਨੇ ਤਾਂ ਪੰਥ ਦੀ ਕੋਈ ਕਸਰ ਛੱਡਤੀ ਹੋਊਗੀ, ਤੇ ਜਿਹੜੇ ਇਹ ਹੋਣਗੇ ਤੇ ਇਹਨਾਂ ਨੇ ਕਸਰ ਨਹੀਂ ਕੋਈ ਰਹਿਣ ਦੇਣੀ। ਤੇ ਜਵੇਂ ਨਾ ਆਪਾਂ ਚੋਪੜੇ ਜਾਈਏ, ਉਦੋਂ ਮੈਂ ਚੰਗਾ ਵੀ ਜਿਹਦੇ ਨਾਲ ਹੱਥ ਜੁੜੇ ਮਾੜੇ ਹੀ ਸਾਨੂੰ ਚੰਗੇ ਆ। ਜੇ ਗਾਂ ਵਾਲੇ ਸਾਨੂੰ ਇਹੋ ਜਿਹੇ ਮਿਲਨੇ ਆ, ਅੱਜ ਮੁੱਖ ਮੰਤਰੀ ਦੇ ਪੱਗ ਜ਼ਰੂਰ ਬੰਨੀ ਆ ਪਰ ਥੱਲੇ ਕੁਛ ਨਹੀਂਗਾ ਉਹਦੇ।
ਉੱਥੇ ਕੋਠੇ ਤੇ ਛਾਤੀ ਆ, ਥੱਲੇ ਨੀਆਂ ਹੈ ਨਹੀਂ, ਕਦੋਂ ਡਿੱਗ ਪੈਣੀ ਆ, ਦਾੜੀ ਮੁੱਛ ਨਹੀਂ, ਦਾਰੂ ਪੀਣੀ ਆ। ਘਰ ਦਾ ਕੋਈ ਘਰ ਨਹੀਂ ਚਲਾ ਸਕਦਾ ਜਿਹੜਾ ਕੋਈ ਦਾਰੂ ਪੀਂਦਾ ਹੋਵੇ, ਘਰ ਦਾ ਬੰਦਾ ਆਗੂ ਬੰਦਾ ਹੋਵੇ ਤੇ ਘਰ ਚਲਾ ਦੂ। ਅੱਜ ਜੇ ਸਾਨੂੰ ਸੇਧ ਅਸੀਂ ਲੈਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦਿਲ ਵਿਸ਼ਾਲ ਹੋਣੇ ਚਾਹੀਦੇ ਆ, ਸੋਝੀ ਵੱਡੀ ਹੋਣੀ ਚਾਹੀਦੀ ਆ। ਸਾਰੇ ਬੰਦੇ ਉੱਥੇ ਸਿੱਖ ਜਿਹੜੇ ਐਸਜੀਪੀਸੀ ਚ ਕੰਮ ਕਰਦੇ ਹੋਣਗੇ ਜਾਂ ਦਰਬਾਰਾਂ ਚ ਸੇਵਾ ਕਰਦੇ ਆ, ਸਾਰੇ ਅਸਿੱਖ ਨਹੀਂਗੇ ਤੇ ਸਾਰੇ ਸਿੱਖ ਨਹੀਂਗੇ। ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਮੁੱਖ ਮੰਤਰੀ ਦਾਰੂ ਪੀਂਦੇ ਨੇ ਜਾਂ ਉਹਨਾਂ ਦੇ ਸਿਰ ਤੇ ਪੱਗ ਬੰਨੀ, ਉਹ ਪੰਜਾਬ ਦੀ ਗੱਲ ਨਹੀਂ ਕਰਦੇ? ਮੁੱਖ ਮੰਤਰੀ ਤਾਂ ਡੇਲੀ ਨਹੀਂ ਬਿਲਕੁਲ ਕਰਦੇ ਆ। ਵੇਖੋ ਜੇ ਇੱਕ ਅਸੀਂ ਟੈਸ਼ਨ ਕਰਨਾ, ਹੁਣ ਜਿਵੇਂ ਆ ਖੜੇ ਆ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ, ਮੈਂ ਇੱਥੇ ਸਟੇਟਮੈਂਟ ਕੋਈ ਵੀ ਦੇ ਦਿੰਨਾ ਇੱਕ ਸਟੇਟਮੈਂਟ, ਪਰ ਮੈਂ ਉਹਦੇ ਤੇ ਲਾਗੂ ਨਹੀਂ ਕੁਝ ਵੀ ਕਰਦਾ ਜਾ ਕੇ ਕਹਿ ਮੈਂ ਤੁਹਾਨੂੰ ਦਿੰਨਾ। ਮੈਂ ਜਿਤਾਉਣ ਮੈਂ ਤੁਹਾਨੂੰ ਗੱਲਾਂ ਨਾਲ ਤਾਂ ਆਪਦੇ ਨਾਲ ਖਿੱਚ ਚ ਕਸ਼ਿਸ਼ ਪੈਦਾ ਕਰ ਲਈ ਤੇ ਦੱਸੋ ਰਾਜਿਆਣਾ ਸਾਹਿਬ ਦਾ ਜਾਂ ਮੰਨ ਕੇ ਚਲੋ ਦਵਿੰਦਰਪਾਲ ਭੁੱਲਰ ਸਾਹਿਬ ਦਾ ਇਹਨਾਂ ਦੇ ਹੱਥ 'ਚ ਹੋਲਡ ਆ ਸਟੇਟ ਲੈਵਲ ਤੇ ਕੇਜਰੀਵਾਲ ਦੇ ਸਾਈਨ ਕਰਨੇ, ਕਿਉਂ ਨਹੀਂ ਕਰਦਾ? ਉਹ ਤਾਂ ਕਹਿੰਦੇ ਐਲਜੀ ਦੇ ਹੱਥ 'ਚ ਫਾਈਲ ਆ। ਜਦੋਂ ਸੀਐਮ ਦਾ ਚਿਹਰਾ ਲਾਣੇ ਜਾਂਦੇ ਨੇ ਮੁੱਖ ਮੰਤਰੀ, ਉਦੋਂ ਸਪੈਸ਼ਲ ਇੰਟਰਵਿਊ ਹੁੰਦਾ ਉਹਨਾਂ ਦੇ ਨਾਲ। ਜਿਹੜਾ ਕਿ ਤੁਸੀਂ ਸਵਾਲ ਕੀਤਾ, ਇਹੀ ਸਵਾਲ ਸੇਮ ਮੈਂ ਪੁੱਛਦਾ ਉਹਨਾਂ ਨੂੰ। ਉਹ ਕਹਿੰਦੇ ਐਲਜੀ ਸਾਨੂੰ ਕੰਮ ਨਹੀਂ ਕਰਨ ਦਿੰਦਾ ਬਾਈ ਜੀ, ਕਹਿੰਦੇ ਐਲਜੀ ਦੇ ਹੱਥ 'ਚ ਫਾਈਲ ਆ। ਵੇਖੋ ਐਲਜੀ ਵਾਕਈ ਉੱਥੇ ਕਰਦਾ ਹੋ, ਐਲਜੀ ਨਾਲ ਇੱਥੇ ਵੀ ਰੌਲਾ ਚੱਲੀ ਜਾਂਦਾ। ਪੰਜਾਬ ਦਾ ਵੀ ਇਹੀ ਮਾਹੌਲ ਬਣਿਆ ਖੜਾ ਨਾ ਵੀ ਉਹ ਜਵਾਬਦੇਹੀ ਮੰਗਦਾ ਗਾ, ਚਿੱਠੀਆਂ ਪਾ ਦਿੰਦਾ ਵੀ ਸਾਨੂੰ ਜਵਾਬ ਦਿਓ, ਆ ਕੰਮ ਕਿੱਥੇ ਕੀਤਾ, ਕਿੰਨਾ ਕੀਤਾ। ਵੇਖੋ ਟਕਰਾਅ ਜ਼ਰੂਰ ਹੈਗਾ, ਪਰ ਉਹ ਸਿਰਫ ਟਕਰਾਅ ਸਾਨੂੰ ਉੱਤੇ ਵਿਖਾਇਆ ਜਾਂਦਾ, ਅੰਦਰ ਖਾਤੇ ਸਾਰੇ ਘਿਓ ਖਿਚੜੀ ਆ, ਕੋਈ ਕਿਸੇ ਤੋਂ ਪਾਸੇ ਨਹੀਂਗਾ। ਜੇ ਦੀਪ ਸਿੱਧੂ ਨੇ ਆਖਿਆ ਸੀ ਨਾ ਵੀ ਇਹ ਸੈਂਟਰ ਨਾਲ ਇੱਕ ਮਿਕ ਆ, ਜੇ ਅਸੀਂ ਅੰਮ੍ਰਿਤਪਾਲ ਨੂੰ ਫੜਾਉਣ ਵਾਸਤੇ 25 ਮਿਲਟਰੀਆਂ ਜਾ ਸਕਦੀਆਂ, 25 ਬਟਾਲੀਅਨਾਂ ਜਾ ਸਕਦੀਆਂ, ਤੇ ਜੇ ਅਸੀਂ ਆਹ ਰੋਕਣਾ ਹੋਵੇ ਨਸ਼ਾ ਜਾਂ ਹੋਰ ਕਾਰਜ ਵਾਸਤੇ, ਇਸ ਕਰਕੇ ਤਾਂ ਨਹੀਂ ਮੰਗਾਈਆਂ। ਉਹਨਾਂ ਨੂੰ ਸਾਡੇ ਤੋਂ ਡਰ ਲੱਗਣ ਲੱਗ ਪਿਆ ਵੀ ਇਹ ਨਸ਼ਾ ਬੰਦ ਨਾ ਕਰਾਉਣ, ਇਹ ਨਸ਼ੇ ਦੇ ਮੂਹਰੇ ਨਾ ਹੋਣ। ਜਿਹੜੀ ਉਹਨਾਂ ਨੇ ਗੱਲ ਕਰਨੀ ਉਹ ਤਾਂ ਕਹਿੰਦੇ ਵੀ ਤੁਸੀਂ ਖਾਓ ਤੇ ਮਰ ਜਾਓ। ਜੇ ਅਸੀਂ ਅੱਜ ਕੱਖਾਂ ਤੋਂ ਉੱਠ ਕੇ ਅੱਜ ਆਪਦੇ ਹੱਕ ਦੀ ਗੱਲ ਕਰਨ ਲੱਗ ਪਏ ਤੇ ਅਸੀਂ ਅੱਤਵਾਦੀ ਹੋ ਗਏ ਆ। ਤੇ ਜੇ ਕੱਲ ਦਾਰੂਆਂ ਪੀ ਕੇ ਨਾਲੀਆਂ 'ਚ ਬੀੜੀਆਂ ਪੀ ਕੇ ਡਿੱਗੇ ਪਏ ਸੀਗਾ ਤੇ ਸਾਨੂੰ ਕਿਸੇ ਨੇ ਨਹੀਂ ਪੁੱਛਿਆ ਸੀ, ਉਹ ਕਹਿੰਦੇ ਬਸ ਠੀਕ ਆ। ਫਿਰ ਕਰ ਲੋ ਗੱਲ, ਕੌਣ ਰੋਕਦਾ? ਕਰਦੇ ਆ ਸ਼ਰੇਆਮ ਕਰਦੇ ਆ ਅਸੀਂ। ਸਾਨੂੰ ਇਸ ਮਤਲਬ ਤਾਂ ਹੀ ਲੈ ਕੇ ਜਾਇਆ ਜਾਂਦਾ ਵੀ ਅਗਲੇ ਸਾਨੂੰ ਇੱਥੋਂ, ਜਿਵੇਂ ਹੁਣ 19 ਤਰੀਕ ਨੂੰ ਜਾਣਾ ਸੀਗਾ, 18 19 ਦੋਵੇਂ ਦਿਨ ਮੇਰੇ ਘਰੇ ਪੁਲਿਸ ਬੈਠੀ ਰਹੀ, ਕਿਉਂ ਨਹੀਂ ਸਾਨੂੰ ਜਾਣ ਦਿੱਤਾ ਜਾਂਦਾ? ਕਿਹੜੀ ਗੱਲ ਦੀ ਸਾਡੀ ਕੋਈ ਤੋਪ ਬੀੜੀ ਆ ਵੀ ਜਿਹੜੀ ਅਸੀਂ ਚਲਾ ਦੇਣੀ ਆ? ਸਾਡੇ ਕੋਲੇ ਆਪਦੇ ਸ਼ਾਸਤਰ ਹੀ ਆ ਨਾ ਨਾਰਮਲ, ਜਿਹੜੇ ਸਾਡੇ ਰਵਾਇਤੀ ਆ। ਇਦੋਂ ਬਾਅਦ ਕੇ ਤਾਂ ਸਾਡੇ ਕੋਲੇ ਤੇ ਜਿਹੜੀ ਆ ਜ਼ਬਾਨ ਮੱਚਦੇ ਤਾਂ ਇਸ ਗੱਲ ਤੋਂ ਆ ਵੀ ਜਿਹੜੀ ਆਜ਼ਾਦੀ ਦੀ ਗੱਲ ਤੇ ਉਸ ਅਕੀਦੇ ਦੀ ਗੱਲ, ਜਿਹੜੀ ਮਰਿਆਦਾ, ਜਿਹੜੇ ਮਰਿਆਦਾ ਪੁਰਸ਼ੋਤਮ ਲੋਕ ਆ ਅਸੀਂ, ਜਿਹੜਾ ਪੰਜਾਬ ਆ, ਪੰਥ ਆ, ਇਹ ਗੁਰਾਂ ਦੇ ਨਾਂ ਤੇ ਵਸਦਾ, ਕਿਸੇ ਹੋਰ ਦੇ ਨਾਂ ਤੇ ਨਹੀਂ ਵਸਦਾ। ਜ਼ਿੰਦਗੀ ਦੇ ਵਿੱਚ ਕੱਲਾ ਪੰਜਾਬ ਆ ਸਾਰੀ ਦੁਨੀਆ ਦੇ ਵਿੱਚ। ਜੇ ਇਲੂਮੀਨਾਤੀ ਉੱਠੀ ਆ ਤਾਂ ਵੈਸਟ ਚੋਂ ਉੱਠੀ ਆ, ਤੇ ਬਾਬੇ ਨਾਨਕ ਨੇ ਈਸਟ ਦੇ ਵਿੱਚੋਂ ਸਿੱਖੀ ਦਾ ਦੀਵਾ ਜਗਾਇਆ। ਜੇ ਉਹਨਾਂ ਨੇ ਹਨੇਰਾ ਤੋੜਿਆ ਨਾ ਤੇ ਉਹਨਾਂ ਦੀਆਂ ਹਨੇਰਿਆਂ 'ਚ ਗੱਲਾਂ ਹੁੰਦੀਆਂ, ਤੇ ਬਾਬੇ ਨਾਨਕ ਨੇ ਚਾਨਣ ਕੀਤਾ, ਮਿੱਟੀ ਧੁੰਦ ਜਗ ਚਾਨਣ ਹੋਇਆ। ਤੇ ਜੇ ਸਾਡੇ ਅੰਦਰ ਚਾਨਣ ਹੈਗਾ ਤੇ ਸਾਨੂੰ ਉਹ ਗੱਲ ਹੱਕ ਸੱਚ ਦੀ ਕਰਨੀ ਪੈਣੀ ਆ। ਤੁਸੀਂ ਕਿਹਾ ਹੱਕ ਸੱਚ ਦੀ ਗੱਲ ਕਰਨੀ ਪੈਣੀ ਆ। ਹੱਕ ਸੱਚ ਦੀ ਗੱਲ ਕਰਨ ਤੋਂ ਰੋਕਦਾ ਕੌਣ ਆ? ਸਵਾਲ ਤਾਂ ਇਹੀ ਖੜਾ ਹੁੰਦਾ ਨਾ। ਜੇਕਰ ਏਜੰਸੀਆਂ ਰੋਕਦੀਆਂ, ਪੁਲਿਸ ਰੋਕਦੀ ਆ। ਤੁਸੀਂ ਦੇਖੋ ਸਰਕਾਰਾਂ, ਜੇ ਉਦਣ ਆਪਾਂ ਗਏ ਆ, ਮੰਨ ਕੇ ਚਲੋ ਵਹੀਰ ਦੇ ਰੂਪ ਦੇ ਵਿੱਚ ਜਾਂ ਕਾਫਲੇ ਦੇ ਰੂਪ 'ਚ ਆਨੰਦਪੁਰ ਸਾਹਿਬ ਜਾਣਾ, ਕਿਸੇ ਨੂੰ ਕੀ ਤਕਲੀਫ ਆ ਬਈ? ਅਸੀਂ ਕਿਸੇ ਦਾ ਕੀ ਗਲਤ ਕਰਦੇ ਆ ਉਸ ਦੇ ਵਿੱਚ, ਸਾਨੂੰ ਕਿਉਂ ਨਹੀਂ ਜਾਣ ਦਿੱਤਾ ਜਾਂਦਾ? ਹੱਕ ਸੱਚ ਦੀ ਗੱਲ ਹੀ ਨਹੀਂ ਨਾ ਫਿਰ ਕਰਨ ਦਿੱਤੀ। ਫਿਰ ਵੀ ਇੰਨਾ ਇਕੱਠ ਹੋ ਗਿਆ ਸੀ ਕੇਸਗੜ੍ਹ ਸਾਹਿਬ ਤੇ। ਤਾਂ ਵੇਖੋ ਇੱਕ ਤਾਂ ਹੁੰਦੀ ਆ ਸੰਗਤ, ਜਿਹੜੀ ਆਪਣੇ ਇਤਿਹਾਸਕ ਸਥਾਨਾਂ ਤੇ ਸੰਗਤ ਨੇ ਬਿਆਨਤੀ ਰਹਿਣਾ, ਇੱਕ ਤਾਂ ਉਹ ਸੰਗਤ ਆ। ਇੱਕ ਜਿਹੜੀ ਨਿੱਜੀ ਤੌਰ ਤੇ ਸੰਗਤ ਆਪਦੇ ਘਰਾਂ 'ਚੋਂ ਉੱਠ ਕੇ ਸਪੈਸ਼ਲ ਉਸ ਕਾਰਜ ਵਾਸਤੇ ਜਾਣਾ, ਉਹਨਾਂ ਨੂੰ ਕਿਉਂ ਵਾਰੀ-ਵਾਰੀ ਰੋਕਿਆ ਜਾਂਦਾ? ਲੱਖਾ ਸਿਧਾਣਾ ਰੋਕਿਆ, ਅੱਜ ਝੋਟਾ ਰੋਕ ਲਿਆ ਇੱਥੇ, ਹੈਨਾ, ਜਾਂ ਸੁਖਰਾਜ ਸਿੰਘ ਨੂੰ ਚੱਕ ਲਿਆ ਬਾਜੇ ਖਾਨੇ, ਉਹਨਾਂ ਨੂੰ ਲੈ ਗਿਆ। ਇਹ ਗੱਲਾਂ ਫਿਰ ਕਿਉਂ ਕਰਦੀ ਆ ਸਰਕਾਰ ਸਾਡੇ ਨਾਲ? ਜੇ ਫਰੀडम ਆਫ ਸਪੀਚ ਦੀ ਗੱਲ ਹੈਗੀ ਆ, ਜੇ ਸਾਨੂੰ ਆਪਦੇ ਹੱਕ ਸੱਚ ਦੀ ਗੱਲ ਰੱਖਣ ਦਾ, ਆਜ਼ਾਦੀ ਦਾ ਅਧਿਕਾਰ ਹੈਗਾ, ਤੇ ਸਾਡੇ ਨਾਲ ਕਿਉਂ ਨਹੀਂ ਸਾਨੂੰ ਵਿਚਰਨ ਦਿੰਦੇ ਉਸ ਆਜ਼ਾਦੀ ਦੇ ਨਾਲ? ਕਰਦੇ ਤਾਂ ਹੈਗੇ, ਏਡੇ ਏਡੇ ਪ੍ਰਚਾਰਕ ਬੈਠੇ ਆ, ਏਡੇ ਏਡੇ ਪ੍ਰਚਾਰਕ ਆਉਂਦੇ ਨੇ, ਦੀਵਾਨ ਲਾਉਂਦੇ ਨੇ, ਢੋਲਕੀਆਂ ਸੈਣੇ ਚੱਲਦੇ ਨੇ, ਗੱਲ ਹੁੰਦੀ ਆ ਉੱਥੇ ਪ੍ਰਚਾਰ ਦੀ ਗੱਲ ਕਰਦੇ ਜਿਹੜੀ ਇਹੀ ਤਾਂ ਇਹ ਚਾਹੁੰਦੇ ਨੇ ਵੀ ਗੱਲ ਢੋਲਕੀਆਂ ਛਾਣਿਆਂ ਤੱਕ ਹੀ ਰਹਿ ਜਵੇ। ਇਹੀ ਗੱਲ ਚਾਹੁੰਦੇ ਨੇ ਇਹ ਵੀ ਗੱਲ ਸਿਰਫ ਢੋਲਕੀਆਂ ਛਾਣਿਆਂ ਤੱਕ ਰਹਿੰਦੇ ਨੇ, ਵੀ ਆਪਦੇ ਪੁਰਾਤਨ ਪਹਿਰਾਵਾ ਜੋ ਸਾਨੂੰ ਸਪਰਿਟ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ ਸੀਗੀ, ਜੋ ਸਾਨੂੰ ਪਹਿਰਾਵਾ ਦਿੱਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਉਹ ਨਾ ਸਾਡਾ ਰਹੇ। ਪਹਿਰਾਵਾ ਪਾਉਂਦੇ ਨੇ, ਸਾਰੀ ਪਾਉਂਦੇ ਨੇ। ਜਿਹੜੇ ਤੁਸੀਂ ਗੱਲ ਕਰੀ ਆ ਦੀਵਾਨ ਲਾਉਂਦੇ ਨੇ, ਉਹਨਾਂ ਦੇ ਵੀ ਪਹਿਰਾਵਾ ਤਾਂ ਇਹੀ ਪਾਇਆ ਹੁੰਦਾ, ਦਮਾਲੇ ਸਜਾਏ ਹੁੰਦੇ ਨੇ, ਉਹਨਾਂ ਦੇ ਵੀ ਚੋਲੇ ਪਾਏ ਹੁੰਦੇ। ਦੇਖੋ ਪੰਜਾਬ ਜੇ ਮੈਂ ਤੁਹਾਨੂੰ ਇੱਕੋ ਹੀ ਵਿਸ਼ੇ ਤੇ ਗੱਲ ਕਰਦਾ,
ਜੇ ਪੰਜਾਬ ਖਾਲਸਾ ਰਾਜ ਖਾਲਸੇ ਦਾ ਰਿਹਾ, ਠੀਕ ਹੈ, ਇਸੇ ਪੰਜਾਬ ਦੀ ਧਰਤੀ ਦੇ ਉੱਤੇ ਰਿਹਾ, ਖੈਬਰ ਤੱਕ ਰਿਹਾ, ਅਫਗਾਨਿਸਤਾਨ ਤਾਈਂ ਅਸੀਂ ਕਹਿੰਦੇ ਆ ਨਾ, ਦਿੱਲੀ ਤੱਕ ਸਭ ਤਾਈਂ ਰਿਹਾ, ਤੇ ਸਾਡੇ ਸਿੱਖਾਂ ਨੇ ਕਿਸੇ ਨੇ ਤੰਬਾਕੂ ਵੇਚਿਆ ਉਸ ਸੀਰੀਜ਼ 'ਚ, ਕਿਸੇ ਨੇ दारू ਇਸ ਕਰਕੇ ਚਲਾਈ ਵੀ ਅਸੀਂ ਪੈਸੇ ਖੱਟ ਗਏ। ਜੇ ਅੱਜ ਸਾਡੇ ਘਰਾਂ 'ਚ ਤਾਈਂ ਤੰਬਾਕੂ ਸਾਡੇ ਲੋਕਾਂ ਤਾਈਂ, ਅਸੀਂ ਅੱਜ ਨੌਜਵਾਨੀ ਨੂੰ ਕਹਿੰਦੇ ਆ ਚਿੱਟਾ ਛੱਡ ਦੇ, ਕਿਸੇ ਨੂੰ ਫੜ ਕੇ ਨੌਜਵਾਨ ਨੂੰ ਲੋਕ ਕੁੱਟਣ ਲੱਗ ਪੈਂਦੇ ਆ ਚਿੱਟਾ ਲਾਉਂਦਾ, ਤੇ ਅੱਜ ਤਾਈਂ ਆਪਦੇ ਬਜ਼ੁਰਗਾਂ ਨੂੰ ਆਸੇ-ਪਾਸੇ ਝਾਤ ਮਾਰ ਲਿਓ ਤੁਸੀਂ। ਜੇ ਕਿਸੇ ਨੇ ਬੀੜਾ ਹੀ ਛੱਡਤਾ ਹੋਵੇ ਤਾਂ ਮੈਨੂੰ ਕਿਹੋ ਕੀ ਤੁਸੀਂ। ਗਾਰੰਟੀ ਹੈ ਜੇਕਰ ਤੁਸੀਂ ਖਾਲਸਾ ਰਾਜ ਦੀ ਗੱਲ ਕਰਦੇ ਹੋ, ਕੀ ਗਾਰੰਟੀ ਹੈ ਵੀ ਤਮਾਕੂ ਬੰਦ ਹੋ ਜੂ? ਸਾਡੇ ਗੁਰੂ ਨੇ ਕਿਹਾ ਸੀ ਸ਼ਹੀਦੀਆਂ ਦਿੱਤੀਆਂ। ਭਾਈ ਜੈ ਸਿੰਘ ਜੀ ਨਿਕਲੇ ਆਪਦੇ ਖੇਤ ਚੋਂ ਕੰਮ ਕਰਕੇ ਨਾਰਮਲੀ ਤੌਰ ਤੇ ਤੁਰੇ ਆਉਂਦੇ ਆ, ਜਗਰੀਆ ਖਾਨ ਦਾ ਮੁੰਡਾ ਅਬਦੁਲ ਸਮੁੰਦ ਰਾਹ ਦੇ ਵਿੱਚ ਖੜਾ, ਪੰਡਾ ਤੰਬਾਕੂ ਦੀਆਂ ਬੰਨੀਆਂ ਹੋਈਆਂ, ਤੇ ਉਹ ਕਹਿੰਦੇ ਆ ਭਾਈ ਇੱਧਰ ਆ ਕੇ ਤੇ ਪੰਡ ਚਕਾ ਕੇ ਜਾ। ਉਹ ਕਹਿੰਦਾ ਵੀ ਤੁਹਾਡੇ ਮੂਹਰੇ ਹੱਥ ਜੋੜੇ ਵੀ ਇਹ ਦੱਸੋ ਵੀ ਪੰਡ ਚ ਕੀ ਆ। ਉਹ ਕਹਿੰਦੇ ਤੰਬਾਕੂ ਆ। ਉਹ ਕਹਿੰਦਾ ਮੇਰੇ ਗੁਰੂ ਦਾ ਹੁਕਮ ਹੈ, ਤੰਬਾਕੂ ਨੂੰ ਹੱਥ ਕੀ ਮੈਂ ਪੈਰ ਵੀ ਨਹੀਂ ਲਾਉਣਾ। ਇਸ ਤੇ ਪੁੱਠੀ ਖੱਲ ਲਾਈ ਆ, ਇਸ ਇਤਿਹਾਸਕ ਜਗ੍ਹਾ ਤੇ ਖੜਿਆ। ਇਸ ਇਤਿਹਾਸਕ ਜਗ੍ਹਾ ਦੇ ਵਿੱਚ ਤੁਸੀਂ ਇੱਥੋਂ ਬਾਹਰ ਚਲੇ ਜਾਓ, ਬਥੇਰੇ ਮਿਲ ਜਾਣੇ ਤੁਹਾਨੂੰ ਤੰਬਾਕੂ ਦੀਆਂ ਦੁਕਾਨਾਂ। ਅੱਜ ਐਸਜੀਪੀਸੀ ਕਿਉਂ ਨਹੀਂ ਮਤਾ ਪਾਉਂਦੀ? ਦਰਬਾਰ ਸਾਹਿਬ ਜਿਹੜੇ ਅਸੀਂ ਆ ਗੁਰੂ ਕੀ ਕਾਂਛੀ ਦੇ ਵਿੱਚ, ਚਲੋ ਹੋਰ ਕਿਤੋਂ ਪੰਜਾਬ ਚੋਂ ਬਾਹਲਾ ਨਾ ਬੰਦ ਕਰਾਓ, ਤਿੰਨੇ ਤਖਤ ਸਾਹਿਬਾਨਾਂ ਤੇ ਤਾਂ ਹੋ ਜੇ। ਉਹ ਸ਼ਹਿਰ ਦੇ ਅੰਦਰ ਤਾਂ ਐਸਜੀਪੀਸੀ ਮਤਾ ਪਾਵੇ ਵੀ ਸਾਡੇ ਇਸ ਦਾਇਰੇ ਦੇ ਵਿੱਚ। ਹੁਣ ਦਰਬਾਰ ਸਾਹਿਬ ਤੋਂ ਨਿਕਲਦੇ ਖਾਂ ਇੱਟਾਂ ਵਾਲੀਆਂ ਬੀੜੀਆਂ ਵਾਲੀਆਂ ਦੁਕਾਨਾਂ ਲੱਗੀਆਂ। ਸਿੱਖ ਜਿਹੜਾ ਸਭ ਤੋਂ ਜ਼ਿਆਦਾ ਮਾੜੀ ਚੀਜ਼ ਜੇ ਸਿੱਖ ਨੂੰ ਹੈਗੀ ਆ ਤਾਂ ਉਹ ਤੰਬਾਕੂ ਆ। ਤੇ ਜੇ ਇੱਥੇ ਅੜੀਸਰ ਬਰਨਾਲੇ ਦੇ ਨਾਲ ਹੰਡਾਇਆਂ ਦੇ ਔਰਲੇ ਪਾਸੇ ਆਉਣੇ ਆ ਤੇ ਅੜੀ ਸਾਹਿਬ ਗੁਰਦੁਆਰਾ ਸਾਹਿਬ ਆ, ਤੇ ਉੱਥੇ ਸਾਡੇ ਪਿੰਡ ਦਾ ਇੱਕ ਸਿੰਘ ਵੀ ਬਜ਼ੁਰਗ ਬੰਦਾ ਸੀਗਾ ਤੇ ਜਾਵੜਾ ਤੰਬਾਕੂ ਉਹ ਲਾਉਂਦਾ ਸੀ। ਕਹਿੰਦਾ ਯਾਰ ਐਤਵਾਰ ਨੂੰ ਉੱਥੇ ਇੰਨਾ ਇਕੱਠ ਸੀਗਾ, ਅਸੀਂ 2-3 ਕਿਲੋਮੀਟਰ ਪਿੱਛੇ ਹੀ ਖੜੇ ਰਹੇ, ਸਾਡੇ ਤੋਂ ਜਾਇਆ ਹੀ ਨਹੀਂ ਗਿਆ। ਮੈਂ ਕਿਹਾ ਬਾਬਾ ਤੈਨੂੰ ਇਤਿਹਾਸ ਦਾ ਪਤਾ? ਮੈਂ ਕਿਹਾ ਵੀ ਉੱਥੇ ਹੋਇਆ ਕੀ ਹੈ ਜਾਣਦਾ ਤੂੰ? ਘੋੜਾ ਅੜੀ ਕਰ ਗਿਆ ਸੀ, ਤੰਬਾਕੂ ਵਾਲਾ ਖੇਤ ਸੀਗਾ ਗਾਂ, ਤੇ ਮਹਾਰਾਜ ਦਾ ਘੋੜਾ ਅੱਗੇ ਨਹੀਂ ਵਧਿਆ, ਤੇ ਉੱਥੇ ਅੱਜ ਸਥਾਨ ਉਹ ਸੁਸ਼ੋਭਿਤ ਆ ਗੁਰੂ ਆਪਣਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ। ਤੇ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਤੇ ਉਹਦੀ ਜੇਬ 'ਚ ਜਰਦਾ, ਮੈਂ ਕਿਹਾ ਤੈਨੂੰ ਮਹਾਰਾਜ ਕਿਵੇਂ ਅੰਦਰ ਵੜਨ ਦੇ ਦੇਣ? ਕਿਵੇਂ ਵੜੋਗੇ? ਜੇ ਅਸੀਂ ਬਾਹਲੇ ਬੰਦੇ ਤਾਂ ਉਹ ਜਿਹੜੇ ਆਪਣੇ ਆਮ ਬੰਦੇ ਹੁੰਦੇ ਨਾ ਪਿੰਡਾਂ ਵਾਲੇ, ਤੇ ਉਹ ਤੰਬਾਕੂ ਨੂੰ ਕੋਈ ਨਸ਼ਾ ਹੀ ਨਹੀਂ ਸਮਝਦੇ। ਜੇ ਉਹ ਤੁਰੇ ਆਉਂਦੇ ਆ ਭਾਵੇਂ ਗੁਰੂ ਘਰ ਮੱਥਾ ਟੇਕਣਾ ਉਹਨਾਂ ਦੇ, ਜੇ ਆਪਾਂ ਬਾਹਲੀਆਂ ਜੇਬਾਂ ਇਕੱਠੀਆਂ ਕਰ ਲਈਏ ਤੇ ਇੱਥੋਂ ਪਤਾ ਨਹੀਂ ਕਿੰਨਿਆਂ ਦੇ ਤੰਬਾਕੂ ਜੇਬਾਂ 'ਚੋਂ ਨਿਕਲੇ ਹੋਣ। ਜੀ ਇੱਕ ਬੇਨਤੀ ਸੀ, ਤੁਸੀਂ ਮਾਤਾ ਗੁਜਰੀ ਕਾਲਜ ਦੇ ਵਿੱਚ ਪੜ੍ਹੇ ਹੋ। ਮਾਤਾ ਗੁਜਰੀ ਐਸਜੀਪੀਸੀ ਦੀ ਸੰਸਥਾ ਹੈ, ਬਿਲਕੁਲ ਠੀਕ ਹੈ। ਉੱਥੋਂ ਦੀ ਪਰਸੋਂ ਚੌਥ ਦੀ ਵੀਡੀਓ ਮੇਰੇ ਫੋਨ 'ਚ ਤੁਹਾਨੂੰ ਮੈਂ ਦਿਖਾ ਦਿੰਦੀ ਆ। ਸਾਡੇ ਕਾਲਜਾਂ ਦੇ ਵਿੱਚ ਤਮਾਕੂ ਵੜ ਗਿਆ। ਸਾਡੇ ਕਾਲਜਾਂ ਦੇ ਬਾੜਨ ਵਾਲੇ ਕੌਣ ਆ? ਸਵਾਲ ਤਾਂ ਇਹੀ ਖੜੇ ਹੁੰਦੇ ਨਾ, ਬਾੜਨ ਵਾਲੇ ਕੌਣ ਆ? ਸਾਡੇ ਜਿਨ੍ਹਾਂ ਨੂੰ ਬਿਹਾਰੀਆਂ ਨੇ ਦਾਖਲੇ ਦਿੱਤੇ ਨੇ, ਅਸੀਂ ਨਾ ਜੀ ਜਿਨ੍ਹਾਂ ਨੂੰ ਬਿਹਾਰੀਆਂ ਨੇ ਦਾਖਲੇ ਦਿੱਤੇ ਨੇ, ਐਸਜੀਪੀਸੀ ਦੇ ਮੈਂਬਰ ਇਸ ਦੇ ਜ਼ਿੰਮੇਵਾਰ ਨੇ, ਪੰਜਾਬ ਸਰਕਾਰ ਇਸ ਦੀ ਜ਼ਿੰਮੇਵਾਰ ਹੈ। ਦੋਵੇਂ ਚੀਜ਼ਾਂ ਜ਼ਿੰਮੇਵਾਰ ਨੇ। ਸਾਡੇ ਕੀ ਮੰਨਦੇ ਹੋ ਵੀ ਉਹ ਪੜਨ ਨਾ ਬਿਹਾਰੀ ਜਾਂ ਯੂਪੀ ਵਾਲੇ ਨਾ ਪੜਨ, ਪੜ੍ਹਾਈ ਛੱਡ ਦੇਣ? ਪੜ੍ਹਨ ਇੱਕ ਕਾਨੂੰਨ ਬਣਿਆ ਹੋਇਆ, ਜਿਹੜੀਆਂ ਸ਼੍ਰੋਮਣੀ ਕਮੇਟੀ ਦੇ ਵਿੱਚ 1925 ਜਾਂ ਮਤਲਬ 30 ਦੇ ਵਿੱਚ ਇੱਕ ਕਾਨੂੰਨ ਬਣਿਆ ਸੀਗਾ, ਜਿਹੜੀਆਂ ਸਿੱਖ ਸੰਸਥਾਵਾਂ ਨੇ ਜਿਹੜੇ ਉਹਦੇ ਵਿੱਚ ਬੱਚੇ ਪੜ੍ਹਨਗੇ ਉਹ ਸਿੱਖ ਰੂਲਾਂ ਦੇ ਮੁਤਾਬਕ ਹੀ ਚੱਲਣਗੇ। ਕਾਨੂੰਨ ਹੈ ਜੀ ਇਹ ਇੱਕ, ਠੀਕ ਹੈ। ਜੇ ਸਾਡੇ ਤਮਾਕੂ ਬੈਨ ਹੈ ਤਾਂ ਬੈਨ ਹੈ ਸਾਡੇ। ਤੁਸੀਂ ਤਾਂ ਆਪ ਫੀਮ ਭੁੱਕੀ ਦੀ ਗੱਲ ਕਰਦੇ ਹੋ ਇੰਟਰਵਿਊਆਂ 'ਚ, ਤੁਸੀਂ ਤਾਂ ਆਪ ਕਹਿੰਦੇ ਵੀ ਫੀਮ ਭੁੱਕੀ ਹੋਣੀ ਚਾਹੀਦੀ ਆ, ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਮੈਂ ਖਸਖਸ ਦੀ ਖੇਤੀ ਦੀ ਗੱਲ ਕਰਦੀ ਹਾਂ। ਫਿਰ ਉਹ ਵੀ ਤਾਂ ਨਸ਼ਾ ਹੀ ਆ। ਬੇਸ਼ੱਕ ਨਸ਼ਾ ਹੋਵੇ ਪਰ ਉਹ ਰਵਾਇਤੀ ਹੈ। ਉਹਨੇ ਵੀ ਤਾਂ ਘਰ ਨਰੀ ਪੱਟ ਤੇ। ਉਹ ਖਸਖਸ ਨੇ ਨਹੀਂ ਪੱਟੇ ਕਿਸੇ ਦੇ ਘਰ। ਖਸਖਸ ਨੇ ਇੱਕ ਵੀ ਘਰ ਪੱਟਿਆ। ਖਸਖਸ ਮਠਿਆਈਆਂ 'ਚ ਪੈਂਦੀ ਆ, ਖਸਖਸ ਪੰਜੀਰੀਆਂ 'ਚ ਪੈਂਦੀ ਆ, ਖਸਖਸ ਸ਼ਰਦਾਈ ਸਾਡੇ ਸਿੰਘ ਪੀਂਦੇ ਨੇ। ਖਸਖਸ ਨੂੰ ਨਹੀਂ, ਜੇ ਮਾਰ ਵੀ ਜਾਣ ਯਾਰ, ਉਹਦੇ 'ਚ ਗੱਲ ਇਹ ਆ ਵੀ ਪੰਜਾਬ ਹੀ ਕਾਹਤੋਂ ਨਹੀਂ, ਸ਼੍ਰੀਨਗਰ ਜੰਮੂ ਸਾਰੇ ਕਿਤੇ ਲੱਗਾ। ਇੱਧਰ ਰਾਜਸਥਾਨ ਆ ਜੋ ਇੱਥੇ ਬੀਜਿਆ, ਮੱਧ ਪ੍ਰਦੇਸ਼ ਆ ਜੋ ਇੱਧਰ ਬੀਜਿਆ। ਤੁਸੀਂ ਦੱਸੋ ਕਿਹੜੀ ਸਟੇਟ 'ਚ ਨਹੀਂ ਉਗਦਾ? ਪੰਜਾਬ ਦੀ ਧਰਤੀ ਨੂੰ ਕਿਉਂ? ਸਾਡੇ ਨਾਲ ਖਿਲਵਾੜ ਕਿਉਂ? ਪੰਜਾਬ ਲਈ ਚੱਟਾ, ਪੰਜਾਬ ਲਈ ਸਾਨੂੰ ਕੱਲਾ ਚੱਟਾ ਦਿੱਤਾ ਜਾਂਦਾ ਵੀ ਤੁਸੀਂ ਚੱਟਾ। ਹੁਣ ਇਹ ਗੱਲ ਨਾਲ ਮੈਂ ਤੁਹਾਨੂੰ ਦੱਸਦਾ, ਐਗਰੀ ਕਰਿਓ ਵੀ ਕੋਈ ਕਿਸੇ ਦੇ ਮੂੰਹ 'ਚ ਨਹੀਂ ਪਾਉਂਦਾਗਾ, ਹਨਾ, ਨਹੀਂ ਨਾ ਪਾਉਂਦਾ, ਪਰ ਸਾਡੇ ਬੱਚੇ ਨੌਜਵਾਨ ਆ ਜਿਹੜੇ ਉਹ ਉਤੇਜਿਤ ਹੋਏ ਪਏ ਆ। ਕੁਛ ਕੁ ਸਾਡੇ ਕਰਮਾਂ ਕਰਕੇ ਜਿਹੜੀਆਂ ਸਾਨੂੰ ਮੂਵੀਆਂ ਦੀਂਦੀਆਂ ਜਾਂ ਫੋਨਾਂ ਦੇ ਵਿੱਚ ਆ, ਉਹਨਾਂ ਨੇ ਸਾਡਾ ਜਿਹੜਾ ਹਿਰਦਾ ਸੀਗਾ ਉਹਨਾਂ ਨੇ ਤੋੜਤਾ। ਉਹ ਜਿਹੜਾ ਗੁਰਬਾਣੀ ਦੇ ਨਾਲ ਤੁਹਾਡਾ ਅੰਦਰ ਉਹ ਪ੍ਰਾਣ ਆਉਣੇ ਆ ਧੀਆਂ ਭੈਣਾਂ ਨੂੰ ਆਪਦੀਆਂ। ਜਦੋਂ ਭਾਈ ਗੁਰਦਾਸ ਜੀ ਕਹਿੰਦੇ ਨਾ ਪਰ ਨਾਰੀ ਕੋ ਆਤ ਭੈਣ ਬਖਾਨੇ, ਤੇ ਉਹ ਮਾਂ ਭੈਣਾ ਕਹਿਣਾ ਬਹੁਤ ਔਖਾ ਹੈ। ਜਦੋਂ ਗੁਰੂ ਦੇ ਸ਼ਬਦ ਦੀ ਤੁਹਾਡੀ ਟੇਕ ਬਣਦੀ ਆ ਫੇਰ ਜਾ ਕੇ ਕਹਿੰਦੇ ਆ। ਜਿਹੜੇ ਇਹ ਨਸ਼ੇ ਆ ਅੱਜ ਤਾਈਂ ਇਹਨਾਂ ਨੇ ਸਾਨੂੰ, ਕੋਈ ਬੰਦਾ ਕਿਤੇ ਸੌਂਦੇ ਸੀਗੇ ਵੀ ਫੀਮ 'ਚ ਕਿਤੇ ਸਟਿਕਣੀ ਆ ਗਈ ਯਾਰ ਮਰ ਗਿਆ, ਹਨਾ, ਤੇ ਪੋਸਟ ਤਾਂ ਸਾਰੀ ਉਮਰ ਖਾਂਦੇ ਰਹੇ, ਨਾਲੇ ਕੰਮ ਕਰਦੇ ਰਹੇ।
ਹਨਾ, ਕਮਾਈਆਂ ਵੀ ਕਰਦੇ ਰਹੇ। ਤੇ ਹੁਣ ਤਾਂ ਚਿੱਟਾ ਪੀ ਕੇ ਉਹ ਜਮਾਂ ਖਤਮ ਹੀ ਹੋ ਗਏ। ਕਿਸੇ ਨੇ ਮਾਂ ਮਾਰਤੀ, ਕਿਸੇ ਨੇ ਪਿਓ ਮਾਰਤਾ, ਕਿਸੇ ਨੇ ਆਪਦਾ ਟੀਕਾ ਲਾ ਕੇ ਉੱਥੇ ਹੀ ਖਤਾਨਾਂ 'ਚ ਰੁੜਿਆ ਫਿਰਦਾਗਾ। ਪੰਜਾਬ ਦੇ ਹਾਲਤ ਇਹ ਹੋਏ ਪਏ ਨਾ। ਵੇਖੋ ਅਸੀਂ ਇਹ ਨਹੀਂ ਕਹਿੰਦੇ ਕਿ ਵੀ ਹੁਣ ਕਿਸੇ ਨੂੰ ਉਹ ਛਡਾ ਕੇ ਤੇ ਜਵਾਕਾਂ ਨੂੰ ਫੀਮਾਂ ਤੇ ਲਾ ਦਈਏ। ਇਹਦੇ ਵਾਸਤੇ ਸੰਪੂਰਨ ਜਿਹੜੀ ਪੰਜਾਬ ਦੀ ਜਿਹੜੀ ਅਸਲੀ ਜਿਹੜੀ ਗੁਰੂ ਦੇ ਪੱਖ ਤੇ ਆ ਕੇ ਗੱਲ ਕਰਨੀ ਆ, ਜਿਹੜਾ ਅਕੀਦਾ ਉਹ ਆ, ਜਿਹੜਾ ਧਰਮ ਦੀ ਰਾਜਨੀਤੀ ਆ, ਮੀਰੀ ਪੀਰੀ ਦੇ ਮਾਲਕ ਦੀ ਗੱਲ ਕਰਨੀ ਆ, ਉਹ ਸਾਡੀ ਉੱਥੇ ਹੋਣੀ ਆ ਜਿੱਦਣ ਅਕਾਲ ਤਖਤ ਸਾਹਿਬ ਤੋਂ ਅੱਜ ਮੂਸੇ ਵਾਲਾ ਮਰਦਾ, ਅੱਜ ਦੀਪ ਸਿੱਧੂ ਮਰਦਾ ਜਾਂ ਕੋਈ ਵੀ ਮਰਦਾ। ਜੇ ਮਸਾਦ ਆ ਨਾ, ਯਹੂਦੀਆਂ ਨਾਲ ਕੀ ਕੁਛ ਹੋਇਆ, ਮਸਾਦ ਉਹਨਾਂ ਦੀ ਸਭ ਤੋਂ ਟੌਪ ਦੀ ਏਜੰਸੀ ਆ। ਉਹਨਾਂ ਦੇ ਬੰਦੇ ਉੱਥੇ ਫੁੱਟਬਾਲ ਦਾ ਟੂਰਨਾਮੈਂਟ ਖੇਡਣ ਗਏ ਤੇ ਅੱਤਵਾਦੀਆਂ ਨੇ ਉਹਨਾਂ ਨੂੰ ਕਿਡਨੈਪ ਕਰ ਲਿਆ ਤੇ ਉਹਨਾਂ 11 ਦੇ 11 ਬੰਦਿਆਂ ਨੂੰ ਮਾਰਤਾ। ਤੇ ਮਸਾਦ ਨੇ ਉਹ 11 ਦੇ 11 ਬੰਦੇ ਭਾਲੇ ਤੇ ਕੱਲੇ ਕੱਲੇ ਦੇ 11 ਗੋਲੀਆਂ ਕੱਲੇ ਕੱਲੇ ਵਾਲੇ ਵੱਲੋਂ ਕਹੀਆਂ ਉਹਨਾਂ ਨੇ ਵੀ ਇੱਕ ਪਲੇਅਰ ਵੱਲੋਂ 11 ਗੋਲੀਆਂ, ਵੀ ਸਾਰਿਆਂ ਦੀਆਂ ਗੋਲੀਆਂ ਇੱਕ ਬੰਦੇ ਦੇ ਮਾਰਨੀਆਂ। 11 ਦੇ 11 ਬੰਦੇ ਉਹਨਾਂ ਨੇ ਮਾਰਤੇ। ਜਿੱਦਣ ਕਿਤੇ ਸਮਾਂ ਆ ਗਿਆ ਜਿਹੜਾ ਅਕਾਲ ਤਖਤ ਸਾਹਿਬ ਤੋਂ ਇੰਟੈਲੀਜੈਂਸ ਤੇ ਸਾਡੀਆਂ ਜਿਹੜੀਆਂ ਅੱਜ ਲਾਸ਼ਾਂ ਦੂਜਿਆਂ ਲਈ ਅਸੀਂ 60 70 ਹਜ਼ਾਰ ਪਿੱਛੇ ਮਾਰ ਕੇ ਆਉਣੇ ਆ ਨਾ, ਤੇ ਉਹ ਸਾਨੂੰ ਖਾਲਸੇ ਪੰਥ ਦੀ ਰਵਾਇਤਾਂ ਚੋਂ ਨਿਕਲ ਕੇ ਸਾਨੂੰ ਅਸਲੀ ਅਕੀਦੇ ਤੇ ਆਉਣਾ ਪਊਗਾ। ਜਦੋਂ ਅਕਾਲ ਤਖਤ ਸਾਹਿਬ ਤੋਂ ਸਾਡਾ ਜਥੇਦਾਰ ਕਹੂਗਾ ਵੀ ਇਹਦਾ ਹਿਸਾਬ ਤੁਹਾਨੂੰ ਦੇਣਾ ਪਊਗਾ, ਜਦੋਂ ਉੱਥੇ ਜਾ ਕੇ ਆਨੰਦਪੁਰ ਸਾਹਿਬ ਤਖਤਾਂ ਤੇ ਜਾ ਕੇ ਉਹ ਬੰਦਾ, ਸਾਰਿਆਂ ਨੂੰ ਪਤਾ ਵੀ ਸਰਸੇ ਵਾਲੇ ਦਾ ਬੰਦਾ ਜਾ ਕੇ ਸੈਕਟ ਜਗਾ ਕੇ ਉਹਨੇ ਬੰਦੇ ਨੇ ਰਾਗੀ ਸਿੰਘਾਂ ਤੇ ਸਿੱਟੀ, ਨਾ ਰਾਗੀ ਸਿੰਘਾਂ 'ਚ ਬਲ ਪਿਆ, ਉਹਨਾਂ ਦੇ ਕਿਰਪਾਨਾਂ ਪਾਈਆਂ ਤੇ ਨਾ ਉਹਨਾਂ ਤੋਂ ਕਿਹਾ ਗਿਆ। ਤੇ ਜੇ ਜਥੇਦਾਰ ਦਾ ਬਿਆਨ ਆਇਆ, ਉਹ ਕਹਿੰਦਾ ਸਾਡੇ ਤੇ 302 ਦਾ ਮੁਕੱਦਮਾ ਆ ਜਾਊਗਾ। ਫਿਟੇ ਮੂੰਹ ਇਹੋ ਜਿਹੇ ਸਿੱਖਾਂ ਦੇ ਯਾਰ, ਸਾਨੂੰ ਜਥੇਦਾਰਾਂ ਨੂੰ ਕਹਿਣਾ ਪੈ ਗਿਆ। ਮੈਂ ਨਾ ਵੀ ਸੱਚੇ ਪਾਤਸ਼ਾਹ ਕਿਤੇ ਉਸ ਪ੍ਰਾਣੀ ਕੋਈ ਸਿੱਖ ਸਾਰੇ ਹੀ ਮਰ ਗਏ ਯਾਰ। ਰਾਗੀ ਸਿੰਘਾਂ ਤੇ ਜਾ ਕੇ ਸਾਡੇ ਤਖਤ ਤੇ ਬੀੜੀਆਂ ਸੱਟ ਦੇਵੇ ਕੋਈ, ਫੇਰ ਸਾਡਾ ਜਿਉਣ ਨਹੀਂ ਕੋਈ ਰਹਿ ਜਾਂਦਾ ਇੱਥੇ। ਜੇ ਉਹ ਬੰਦਾ, ਉਹਦੀ ਜ਼ਰੂਰਤ ਕਿਵੇਂ ਪਈ, ਜੇ ਦਰਬਾਰ ਸਾਹਿਬ ਦਾ ਉਹ ਪਲੰਘ ਕਿਵੇਂ ਛਾਲ ਮਾਰ ਕੇ ਟੱਪਿਆ, ਉਹਦੀ ਜ਼ਰੂਰਤ ਕਿਵੇਂ ਪਈ, ਤੇ ਉਹ ਅੰਦਰ ਲਿਜਾ ਕੇ ਜੇ ਐਸਜੀਪੀਸੀ ਨੂੰ ਜੇ ਨਹੀਂ ਮਾਰਦੇ ਤਾਂ ਵੀ ਲੋਕ ਨਾਰਾਜ਼ ਸੀਗੇ। ਜੇ ਮਾਰਤਾ ਤੇ ਉਹਦੇ 'ਚ ਅੱਧੀਆਂ ਗੱਲਾਂ ਹੀ ਛੁਪ ਗਈਆਂ ਵੀ ਇਹ ਕੌਣ ਸੀ ਬੰਦਾ, ਕਿਹਨੇ ਕਿੱਥੋਂ ਭੇਜਿਆ ਸੀ। ਅੱਜ ਤਾਈਂ ਦੱਸਿਆ ਐਸਜੀਪੀਸੀ ਨੇ 328 ਸਰੂਪ ਕਿੱਥੇ ਆ, ਦੱਸਿਆ ਐਸਜੀਪੀਸੀ ਨੇ। ਸਾਰੀਆਂ ਗੱਲਾਂ ਵੇਖੋ ਇੱਥੇ। ਐਸਜੀਪੀਸੀ ਹੀ ਨਿਸ਼ਾਨੇ ਤੇ ਕਿਉਂ ਆ? ਐਸਜੀਪੀਸੀ ਹੀ ਨਿਸ਼ਾਨੇ ਤੇ ਕਿਉਂ ਆ? ਐਸਜੀਪੀਸੀ ਨਿਸ਼ਾਨੇ ਤੇ ਵੀਰ ਇਸ ਕਰਕੇ ਆ, ਐਸਜੀਪੀਸੀ ਨੇ ਸਾਡੇ ਲਿਖਤੀ ਸਰੂਪ ਵਿਗਾੜਤੇ, ਲਿਖਤਾਂ ਵਿਗਾੜਤੀਆਂ। ਸਾਰੇ ਸਰੂਪ ਜਿਹੜੇ ਲੜੀਵਾਰ ਸੀ ਇਕੱਠੇ ਕਰਾਏ, ਕਿਸੇ ਨੂੰ ਵਾਪਸ ਸਰੂਪ ਨਹੀਂ ਦਿੱਤਾ ਗਿਆ। ਤੇ ਅੱਜ ਉਹ ਸਰੂਪ ਕਿੱਥੇ ਆ? ਪੰਜਾਬ ਦੇ ਵਿੱਚ ਹੋਰ ਵੀ ਤਾਂ ਸੰਸਥਾਵਾਂ ਹੈਗੀਆਂ ਨੇ। ਜਿਹੜੀ ਮੇਨ ਤੁਹਾਡੇ ਤੇ ਹੋਲਡ ਕੌਣ ਕਰਦੀ ਆ? ਕੱਲੇ ਕੱਲੇ ਗੁਰੂ ਘਰ 'ਚ ਜਾਓ, ਸਭ ਤੋਂ ਵੱਧ ਪ੍ਰਤੀਨਿਧਤਾ ਕਿਹਦੀ ਆ? ਉਹਨੂੰ ਤੁਸੀਂ ਜਵਾਬ ਦੇ ਕਿਉਂ ਨਹੀਂ ਹੋਊਗਾ ਬਈ? ਹੋਊਗਾ ਉਹ। ਪ੍ਰਕਾਸ਼ ਬਾਦਲ ਜੇ ਹਾਰ ਕੇ ਜਾਂਦਾ ਨਾ, ਤੇ ਉਹਨੂੰ ਹਾਰ ਦਾ ਮੂੰਹ ਜਿਉਂਦੇ ਜੀ ਇਸ ਕਰਕੇ ਵੇਖਣਾ ਪਿਆ ਵੀ ਮੈਂ ਧਰਮ ਨਹੀਂ ਕਮਾਇਆ, ਉਹਨੇ ਰਾਜਨੀਤੀ ਕਮਾਈ ਕੱਲੀ। ਰਾਜਨੀਤੀ ਦਾ ਵਾਕਈ ਉਹ ਬਾਬਾ ਬੋੜ ਸੀ, ਉਹਨੇ ਬਹੁਤ ਰਾਜਨੀਤੀ ਚੜ੍ਹਦੀ ਕਲਾ ਨਾਲ ਕੀਤੀ ਤੇ ਆਦਾ, ਪਰ ਉਹਨੇ ਧਰਮ ਦਾ ਕੁਝ ਨਹੀਂ ਰੱਖਿਆ। ਜੇ ਸਾਡੀਆਂ ਲਾਇਬ੍ਰੇਰੀਆਂ 'ਚ ਉਦੋਂ ਸਮਾਨ ਸਾਰਾ ਕੁਝ ਚੱਕ ਕੇ ਲੈ ਗਏ, ਉਹਨਾਂ ਦੇ ਹਿਸਾਬ ਕਿਹਨੇ ਲੈਣੇ ਸੀ? ਇਹਨਾਂ ਨੇ ਤਾਂ ਲਿਖਤੀ ਪੜ੍ਹਤੀ ਕਹਿਤਾ ਵੀ ਅਸੀਂ ਆਹ ਮੋੜਤਾ ਸੀ, ਉਹ ਮੋੜਤਾ। ਦਿਖਾਓ ਖਾ ਸਾਨੂੰ ਕਿੱਥੇ ਮੋੜੀਆਂ, ਕਿੱਥੇ ਸਾਡੀਆਂ ਲਿਖਤਾਂ, ਕਿੱਥੇ ਹੁਕਮਨਾਮੇ ਸਾਹਿਬ ਮਹਾਰਾਜ ਦੇ ਉਹ। ਤੇ ਅੱਜ ਜੇ ਆਉਣ ਵਾਲੇ ਸਮੇਂ 'ਚ ਜਿਹੜਾ ਸਾਡੇ ਨਾਲ ਹੋਈ ਜਾਂਦਾ, ਤੇ ਕੱਲ੍ਹ ਨੂੰ ਤਾਂ ਆਉਣ ਵਾਲੀ ਸੰਸਥਾ ਨੂੰ ਮੈਂ ਨਾ ਜਵਾਕਾਂ ਨੂੰ ਸਾਨੂੰ ਇੰਨਾ ਹੀ ਮਿਲ ਜੇ ਵੀ ਇਹ ਗੁਰਬਾਣੀ ਸੱਚੀ ਸੁੱਚੀ ਪੜ੍ਹ ਲੈਣ, ਗੁਰਬਾਣੀ ਦੀਆਂ ਪੰਕਤੀਆਂ 'ਚ ਸਾਰਾ ਕੁਝ ਕਰੀ ਜਾਂਦੇ ਆ। ਤੇ ਜਿਹੜੇ ਹੁਣ ਆਹ ਦਮਦਮੀ ਟਕਸਾਲ ਨੇ ਸਰੂਪ ਛਪਾਏ ਆ, ਉਹਨਾਂ 'ਚ ਘੱਟ ਗਲਤੀਆਂ ਕਿੰਨੀਆਂ? ਹਰ ਰੋਜ਼ ਫੋਟੋਆਂ ਵਾਇਰਲ ਹੁੰਦੀਆਂ ਤੇ ਸਾਡੇ ਨਾਲ ਕਰਦੇ ਕੀ ਆ ਇਹ? ਤੇ ਜੇ ਗੋਲੀਆਂ ਮਾਰੀਆਂ ਤੇ ਢੱਡਰੀਆਂ ਵਾਲੇ ਦੇ ਤਾਂ ਮਾਰਤੀਆਂ, ਤੇ ਜਿਹੜੇ ਬੇਅਦਬੀ ਕਰਦੇ ਫਿਰਦੇ, ਲਲਕਾਰੇ ਮਾਰਦੇ ਫਿਰਦੇ, ਉਹਨਾਂ ਨੂੰ ਕੁਝ ਨਹੀਂ ਕਹਿਣਾ ਅਸੀਂ। ਕੀ ਮੰਨਦੇ ਹੋ? ਆਖਰ ਦੇ ਵਿੱਚ ਚੱਲਦੇ ਆ ਆਖਰੀ ਵੱਲ ਨੂੰ। ਵੇਖੋ ਜੀ, ਸਮਾਂ ਵੇਖੋ, ਕਰਮ ਜਿਹੜਾ ਸਾਡਾ, ਅਸੀਂ ਗੁਰੂ ਦੇ ਅਧੀਨ ਰਹਿ ਕੇ ਕਮਾਉਣਾ। ਸਾਡੀ ਵਿਸ਼ਵਾਸ ਆ ਗੁਰੂ ਤੇ ਜਿਹੜੀ ਕਲਾ ਉਹ ਗੁਰੂ ਨੇ ਵਰਤਾਉਣੀ ਆ। ਬੰਦੇ ਦੇ ਵੱਸ ਦੀ ਕੋਈ ਗੱਲ ਨਹੀਂ ਰਹਿ ਗਈ। ਜਿਹੜੇ ਹਿਸਾਬ ਨਾਲ ਤਾਂਡਵ, ਵੇਖੋ ਇੱਕ ਚੀਜ਼ ਸੀਗੀ, ਅਬਦਾਲੀ ਵਰਗੇ ਸੀਗੇ, ਉਹਨਾਂ ਨੇ ਮੱਥੇ ਨਾਲ ਮੱਥਾ ਲਾ ਕੇ ਲੜਿਆ ਆ ਤੇ ਮੱਥੇ ਨਾਲ ਮੱਥੇ 'ਚ ਹੀ ਵੱਜੇ। ਠੀਕ ਹੈ। ਅੱਜ ਹੈਗਾ ਹੀ ਜਿਹੜਿਆਂ ਦਾ ਰਾਜ, ਇਹ ਪਿੱਠ ਪਿੱਛੇ ਵਾਰ ਕਰਦੇ ਆ। ਇਹ ਪਿੱਠ ਪਿੱਛੇ ਵਾਰ ਕਰਨ ਵਾਲਿਆਂ ਨੂੰ ਸਾਨੂੰ ਆਹ ਸਮਝਣਾ ਪਊਗਾ, ਜਦੋਂ ਤੁਸੀਂ ਬਾਣੀ ਦੇ ਪ੍ਰਭਾਵ 'ਚ ਆ ਜਾਂਦੇ ਆ, ਬਾਣੀ ਹਿਰਦੇ 'ਚ ਹੁੰਦੀ ਆ, ਤੁਹਾਨੂੰ ਬੰਦੇ ਦੀ ਖੜੇ ਦੀ ਸਮਝ ਆ ਜਾਂਦੀ ਆ ਵੀ ਇਹ ਕਿਹਦੇ ਵਾਸਤੇ ਖੜਾ। ਜੀ ਬਿਲਕੁਲ ਸਮਝਦੇ ਨਾ। ਤੇ ਇਸ ਕਰਕੇ ਜਿਹੜਾ ਆਖਰੀ ਆ, ਸੰਗਤ ਨੌਜਵਾਨੀ ਗੁਰਬਾਣੀ ਨਾਲ ਜੁੜੇ, ਬਾਣੀ ਪੜ੍ਹੇ, ਆਪਦੇ ਇਤਿਹਾਸ ਨੂੰ ਵਾਚੇ ਤੇ ਗੁਰੂ ਘਰ ਨਾਲ ਜੁੜੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਐਸਜੀਪੀਸੀ ਦੀਆਂ ਵੋਟਾਂ ਹੁੰਦੀਆਂ, ਪਹਿਲੀ ਗੱਲ ਤਾਂ ਆਪਣੇ ਪਰੰਪਰਾ ਹੀ ਹੈ ਨਹੀਂ ਪੰਥ ਦੇ ਵਿੱਚ। ਪਿਛਲੇ 17 ਸਾਲਾਂ ਦੀ ਪਰੰਪਰਾ ਹੈ
ਵੋਟਾਂ ਵਾਲੀ। ਇਦੋਂ ਪਹਿਲਾਂ ਤਾਂ ਪੰਥ 'ਚ ਕਿਸੇ ਨੇ ਵੋਟ ਨਹੀਂ ਪਾਈ, ਭਾਵੇਂ ਮਾਛੀਵਾੜੇ ਰਹਿਣਾ ਹੋਵੇ, ਭਾਵੇਂ ਕਾਨੂੰਵਾਲ ਦਾ ਸ਼ੰਭ ਹੋਵੇ, ਕੋਈ ਹੋਵੇ, ਵੱਡਾ ਘੱਲੂਘਾਰਾ ਛੋਟਾ ਘੱਲੂਘਾਰਾ। ਅਸੀਂ ਉਹ ਕੌਮ ਆ ਯਾਰ ਜਿਹਨੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ 40,000 ਬੰਦਾ ਇੱਕ ਦਿਨ 'ਚ ਸ਼ਹੀਦ ਕਰਵਾ ਲਿਆ ਯਾਰ। ਅਸੀਂ ਉਹ ਰੂਹਾਂ ਦੇ ਪੁੱਤ ਆ ਜਿਹੜਾ ਬਾਬਾ ਮਣੀ ਸਿੰਘ ਕਹਿੰਦਾ ਇੱਥੋਂ ਬੰਦ ਨਹੀਂ ਪੁੱਤ ਸ਼ੁਰੂ ਹੁੰਦਾ, ਇੱਥੋਂ ਆ। ਤੂੰ ਆਪਦੀ ਹੁਕਮ ਮਨਜ਼ੂਰੀ ਨਾ ਕਰ ਆਪਦੇ ਮਾਲਕ ਦੀ, ਇੱਥੋਂ ਸ਼ੁਰੂ ਆ। ਸਾਡੇ ਵਾਲਿਆਂ ਨੇ ਚੀਕਾਂ ਨਹੀਂ ਮਾਰੀਆਂ ਚਰਖੜੀਆਂ ਤੇ ਨਾ ਸਤਿਗੁਰੂ ਸੱਚੇ ਪਾਤਸ਼ਾਹ ਮਾਰਨ ਦੇਵੇ, ਤੇ ਨਾ ਅਸੀਂ ਡਾਂਗਾਂ ਦੇ ਥੱਲੇ ਕਦੇ ਰੋਈ ਆ। ਜਿਹਦੇ ਨਾਲ ਗੱਲ ਕਰਨੀ ਅੱਖ ਚੱਕ ਪਾ ਕੇ ਕਰਨੀ ਆ, ਤੇ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਦਾਤਾ ਵੀ ਜਿਹੜੀ ਚੜ੍ਹਦੀ ਕਲਾ ਜਵਾਨੀ ਦੀ ਇਹਨਾਂ ਦੇ ਦਿਲਾਂ ਦੇ ਵਿੱਚ ਨਾਮ ਸਿਮਰਨ ਦੀ ਤਾਕਤ ਹੋਵੇ, ਤੇ ਸਤਿਗੁਰੂ ਸੱਚੇ ਪਾਤਸ਼ਾਹ ਬਹੁਤ ਜਲਦ ਉਹ ਕਲਾ ਵਰਤਾਵੇ ਜਿਹੜੀ ਖਾਲਸੇ ਰਾਜ ਦੀ, ਜਿਹੜੀ ਇਸ ਕਿਉਂਕਿ ਖਾਲਸੇ ਆਪਾਂ ਨੂੰ ਵੀ ਬਣਨਾ ਜ਼ਰੂਰੀ ਹੈ। ਜੇ ਖਾਲਸੇ ਦੀ ਗੱਲ ਕਰਨੀ ਹੈ ਤੇ ਉਹ ਅਕੀਦਾ ਵੀ ਸਾਡੇ ਅੰਦਰ ਵੱਡਾ ਹੋਣਾ ਚਾਹੀਦਾ, ਵਿਸ਼ਵਾਸ ਰਹਿਣੀ ਬਹਿਣੀ ਸਹਿਣੀ ਜਿਹੜੀ ਇਹ ਸਾਰੀ। ਜੇ ਆਪਾਂ ਕਹਿ ਕੇ ਅੱਜ ਮੈਂ ਇੱਥੇ ਬਹੁਤ ਸਾਡੇ ਜਿਹੜਾ ਤੁਹਾਨੂੰ ਵੀ ਪਤਾ ਇਸ ਗੱਲ ਦਾ ਵੀ ਜਿਵੇਂ ਆਪਾਂ ਹੁਣ ਸਟੇਟਮੈਂਟ ਇੱਥੇ ਦੇਵੇ, ਬਹੁਤ ਗੱਲਾਂ ਗਰਾਊਂਡ ਲੈਵਲ ਤੇ ਉਹ ਹੁੰਦੀਆਂ ਹੀ ਨਹੀਂ। ਬਿਲਕੁਲ ਕੱਲਾ ਉਹਨਾਂ ਦਾ ਫਲੋ ਆਉਂਦਾ ਹੈਗਾ ਵੀ ਯਾਰ ਅਗਲਾ ਯਾਰ ਉਹਨਾਂ ਵਾਸਤੇ ਤਾੜੀਆਂ ਮਾਰਨਾ ਪੈਂਦਾ ਜੀ, ਹਾਂ ਹਾਂ ਹਾਂ, ਤੇ ਗੱਲ ਉੱਥੇ ਕੱਖ ਵੀ ਨਹੀਂ ਹੁੰਦੀਗੀ। ਇਹਨਾਂ ਚੀਜ਼ਾਂ ਤੋਂ ਪੰਥ ਨੂੰ ਭਰਮ ਤੋਂ, ਕਿਉਂਕਿ ਜਿਹੜਾ ਇਹ ਚੀਜ਼ ਆ ਸੋਸ਼ਲ ਮੀਡੀਆ ਕੁਛ ਵੀ ਨਹੀਂਗਾ, ਇਹ ਹੈ ਕੋਈ ਚੀਜ਼ ਕੁਛ ਵੀ ਨਹੀਂ, ਇਹ ਨਥਿੰਗ ਆ, ਨਾ ਇਹਦਾ ਕੋਈ ਆਕਾਰ ਆ ਨਾ ਕੁਛ ਆ। ਤੇ ਫਿਰ ਅਸੀਂ ਮਨ ਦੇ ਵਿਸ਼ਵਾਸ ਉਹਦੇ ਤੇ ਕਰਦੇ ਆ, ਤੇ ਉਹ ਸਾਰੀਆਂ ਚੀਜ਼ਾਂ ਸਾਨੂੰ ਭੜਕਾਉਣ ਵਾਸਤੇ ਪਾ ਕੇ ਜਿੰਨਾ ਚਿਰ ਸਿੱਖ ਬਾਣੀ ਨਾਲ ਨਹੀਂ ਨਾ ਜੁੜਦਾ ਤੇ ਬਾਣੇ ਨਾਲ ਨਹੀਂ ਜੁੜਦਾ, ਉਹਨਾਂ ਚਿਰ ਸੁਰਤ ਤੇ ਸੰਗ ਆਉਂਦਾ ਉਹਦਾ ਮੇਲ ਨਹੀਂ ਹੁੰਦਾ। ਜਿਸ ਦਿਨ ਸੁਰਤ ਉਸ ਸ਼ਬਦ ਦੇ ਵਿੱਚ ਸਮੋਗੀ ਤੇ ਮਹਾਰਾਜ ਤੋਂ ਭਿੰਨ ਨਹੀਂ ਅਸੀਂ ਹੋ ਸਕਦੇ। ਉਹ ਸੱਚੇ ਪਾਤਸ਼ਾਹ ਸਾਰਿਆਂ ਤੇ ਰਹਿਮ ਕਰੇ, ਪੰਥ ਦੀ ਚੜ੍ਹਦੀ ਕਲਾ ਕਰੇ। ਤੇ ਕੋਈ ਆਉਣ ਵਾਲਾ ਸਮਾਂ ਇਹ ਨਹੀਂ ਹੋਊਗਾ ਜੇ ਬਾਬਾ ਮਹਾਰਾਜਾ ਦਲੀਪ ਸਿੰਘ ਦੇ ਡੋਲੇ ਨਾਲ ਕੋਹਿਨੂਰ ਵੱਜਿਆ ਸੀ ਨਾ, ਤੇ ਇੱਥੇ ਮਹਾਰਾਣੀ ਇੰਗਲੈਂਡ ਵਾਲੀ ਵੀ ਇੱਕ ਦਿਨ ਇੱਥੇ ਆਊਗੀ ਜਿੱਦਣ ਅਕਾਲ ਤਖ਼ਤ ਸਾਹਿਬ ਤੇ ਸਮਾਂ ਆਊਗਾ। ਸੰਤ ਜਰਨੈਲ ਸਿੰਘ ਜੀ ਨੇ ਕਿਹਾ ਸੀਗਾ ਇੱਕ ਦਿਨ ਸਮਾਂ ਆਊਗਾ ਖਾਲਸਾ ਸਾਰੀ ਦੁਨੀਆ ਦੇ ਰਾਜ ਕਰੂਗਾ। ਤੇ ਅੱਜ ਕੱਲੀ ਕੌਮ ਆਪਣੀ ਹੈ ਜਿਹੜੀ ਸਾਰੀ ਦੁਨੀਆ ਦੇ ਵਿੱਚ ਨਿਸ਼ਾਨ ਚਲਾਈ ਬੈਠੀ ਆ। ਨਹੀਂ ਦਿਖਾਓ ਦੁਨੀਆ ਦੇ ਕਿਸੇ ਨੇ। ਪਿਛਲੀ ਨਿਊਯਾਰਕ ਦੀ ਯੂਨੀਵਰਸਿਟੀ ਆ ਜਿਨ੍ਹਾਂ ਨੇ ਰਿਸਰਚ ਕੀਤੀ ਵੀ ਦੁਨੀਆ ਦੇ ਵਿੱਚ ਕਿਹੜੀ ਬੋਲੀ ਆ ਜਿਹਨੇ ਸਭ ਤੋਂ ਵੱਧ ਵਾਧਾ ਕੀਤਾ, ਤੇ ਉਹ ਪੰਜਾਬੀ ਆ। ਜੀ ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਗੁਰਪ੍ਰੀਤ ਸਿੰਘ ਦਿਉਣਵਾਲਾ ਦੇ ਨਾਲ ਕਰ ਰਹੇ ਸੀ, ਤੇ ਗੱਲਾਂ ਬਾਤਾਂ ਕਾਫੀ ਹੋਈਆਂ ਨੇ। ਪੰਥ ਦੀ ਉਸ ਮਰਜ਼ਾਦਾ ਨੂੰ ਲੈ ਕੇ ਹੋਈਆਂ ਨੇ, ਪੰਥ ਦੇ ਉਸ ਕੰਮਾਂ ਨੂੰ ਲੈ ਕੇ ਹੋਈਆਂ ਨੇ, ਤੇ ਸਿੱਖ ਕੌਮ ਦੀ ਉਹ ਗੱਲ ਵੀ ਹੋਈ ਆ ਜਿਸ ਗੱਲ ਦੇ ਉੱਪਰ ਆਖਰ ਚਰਚਾ ਬਣੀ ਰਹਿੰਦੀ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਲਗਾਤਾਰ ਜਿਹੀਆਂ ਮੁਲਾਕਾਤਾਂ ਤੁਹਾਡੇ ਰੂਬਰੂ ਕਰਦੇ ਰਵਾਂਗੇ। ਗੁਰਪ੍ਰੀਤ ਸਿੰਘ ਜੀ, ਜਿਹੜੀ ਸੁਲਤਾਨਪੁਰ ਲੋਧੀ ਵਾਲੀ ਘਟਨਾ ਗਈ, ਉਸ ਨੂੰ ਪੂਰੀ ਘਟਨਾ ਨੂੰ ਕਿਵੇਂ ਦੇਖਦੇ ਹੋ? ਕਿ ਉਸ ਦਾ ਜਿਹੜਾ ਨੈਰੇਟਿਵ ਸੀ ਸਿਰਜਿਆ ਗਿਆ ਸੀ, ਉਸ ਦੇ ਵਿੱਚ ਜੋ ਦੋ ਦਲਾਂ ਦੀ ਟਕਰਾਅ ਸੀਗਾ, ਉਸ ਸਥਿਤੀ ਨੂੰ ਕਿਵੇਂ ਐਨਾਲਾਈਜ਼ ਕਰੋਗੇ? ਜਿਹੜਾ ਪਿਛਲੇ ਇਤਿਹਾਸ ਦੇ ਵਿੱਚ ਜਦੋਂ ਆਪਣੀਆਂ 12 ਮਿਸਲਾਂ ਸੀਗੀਆਂ, ਤਕਰੀਬਨ ਬਹੁਤ ਮਿਸਲਾਂ ਆਪਸ ਵਿੱਚ ਵੀ ਉਲਝ ਵੀ ਜਾਂਦੀਆਂ ਸੀ, ਜਗ੍ਹਾਵਾਂ ਨੂੰ ਲੈ ਕੇ ਜਾਂ ਆਪਦੇ ਏਰੀਏ ਨੂੰ ਲੈ ਕੇ ਵੀ ਸਾਡਾ ਕਿੱਥੋਂ ਤੱਕ ਕਬਜ਼ਾ, ਪਰ ਉਹਦੇ 'ਚ ਬਾਬਰ ਕੇ ਨਹੀਂ ਆਉਂਦੇ ਸੀ। ਆਪ ਅਸੀਂ ਨਿਹੰਗ ਸਿੰਘ ਹੋ ਕੇ ਅਸੀਂ ਕਿਸੇ ਨਿਹੰਗ ਜਿਹੜਾ ਬੁੱਢੇ ਦਲ ਦਾ ਮੁਖੀ ਹੋਵੇ, ਸਾਡੀ ਕੋਈ ਔਕਾਤ ਨਹੀਂ ਉਹਨੂੰ ਮਾੜਾ ਚੰਗਾ ਬੋਲੀਏ। ਪਹਿਲਾਂ ਨਿਹੰਗ ਸਿੰਘਾਂ ਨੂੰ ਕੁੱਟਿਆ ਗਿਆ, ਘੋੜੇ ਸ਼ਹੀਦ ਕੀਤੇ ਗਏ, ਤੇ ਜਿਹੜਾ ਉੱਥੇ ਪੁਲਿਸ ਦੇ ਪਰਚਾ ਕੌਣ ਕਰੂਗਾ? ਪੂਰਾ ਜਿਹੜਾ ਮਾਮਲਾ ਸੀਗਾ, ਜਿਵੇਂ ਦੋ ਦਲਾਂ ਦੇ ਟਕਰਾਅ ਦੇ ਵਿੱਚ ਪੁਲਿਸ ਦਾ ਆ ਜਾਣਾ, ਪੁਲਿਸ ਦਾ ਦਖਲ ਅੰਦਾਜ਼ੀ ਦੇ ਦੇਣੀ, ਤੇ ਉਹ ਟਕਰਾਅ ਪੁਲਿਸ ਨੇ ਪੈਦਾ ਕੀਤਾ ਗਾ, ਜਾਣ ਬੁੱਝ ਕੇ ਕੀਤਾ ਗਿਆ। ਮਾਨ ਸਿੰਘ ਜਿਹੜੇ ਬਾਬਾ ਮਾਨ ਸਿੰਘ ਸੀ, ਉਹਨਾਂ ਦੇ ਵੱਲੋਂ ਬਲਵੀਰ ਸਿੰਘ ਦੇ ਜਿਹੜੇ ਕਿ ਦੋ ਸਿੰਘ ਸੀ, ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਜਦੋਂ ਦੂਜੇ ਵਿਰੋਧੀ ਧਿਰ ਦਾ ਬੰਨ ਲਿਆ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਬੰਨਿਆ ਹੋਊਗਾ, ਜਿਹੜਾ ਪੁਲਿਸ ਨੇ ਸਾਨੂੰ ਇਹ ਸਰਕੂਲੇਟ ਕਰਨਾ, ਹੋਰ ਉਹਨੂੰ ਕੋਈ ਬਹੁਤਾ ਮਾਰਿਆ ਜਾਂ ਕੁਛ ਕੀਤਾ ਤਾਂ ਨਹੀਂ। ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਇੱਕ ਚਰਚਾ ਬਣੀ ਹੋਈ ਆ ਕਿ ਸੁਲਤਾਨਪੁਰ ਲੋਧੀ ਬੁੰਗਾ ਸਾਹਿਬ ਦੇ ਉੱਪਰ ਪੁਲਿਸ ਦੇ ਵੱਲੋਂ ਹਮਲਾ ਕੀਤਾ ਗਿਆ। ਦੋ ਦਲਾਂ ਦੀ ਲੜਾਈ ਦੇ ਵਿੱਚ ਪੁਲਿਸ ਦਾ ਕੀ ਕੰਮ ਸੀ? ਤਾਂ ਇਸ ਵਿਸ਼ੇ ਨੂੰ ਲੈ ਕੇ ਅਸੀਂ ਅੱਜ ਜਿਹੜੀ ਕਿ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਗੁਰਪ੍ਰੀਤ ਸਿੰਘ ਦਿਉਣਵਾਲਾ ਮੌਜੂਦ ਨੇ, ਨਿਹੰਗ ਸਿੰਘ ਨੇ। ਅਸੀਂ ਉਹਨਾਂ ਦੇ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ ਕਿ ਆਖਰ ਦਲਾਂ ਦੇ ਵਿੱਚ ਅਜਿਹੀ ਜਿਹੜੀ ਕਿ ਟਕਰਾਅ ਦੀ ਸਥਿਤੀ ਆ ਪਹਿਲਾਂ ਵੀ ਹੁੰਦੀ ਰਹੀ ਹੈ ਜਾਂ ਇਹ ਪਹਿਲੀ ਵਾਰ ਹੋਇਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਪ੍ਰੀਤ ਸਿੰਘ ਜੀ, ਜਿਹੜੀ ਸੁਲਤਾਨਪੁਰ ਲੋਧੀ ਵਾਲੀ ਘਟਨਾ ਗਈ, ਉਸ ਨੂੰ ਪੂਰੀ ਘਟਨਾ ਨੂੰ ਕਿਵੇਂ ਦੇਖਦੇ ਹੋ? ਕਿ ਉਸ ਦਾ ਜਿਹੜਾ ਨੈਰੇਟਿਵ ਸੀ ਸਿਰਜਿਆ ਗਿਆ ਸੀ, ਉਸ ਦੇ ਵਿੱਚ ਜੋ ਦੋ ਦਲਾਂ ਦੀ ਟਕਰਾਅ ਸੀਗਾ, ਉਸ ਸਥਿਤੀ ਨੂੰ ਕਿਵੇਂ ਐਨਾਲਾਈਜ਼ ਕਰੋਗੇ?
ਦੇਖੋ ਸਤਿਗੁਰ ਸੱਚੇ ਪਾਤਸ਼ਾਹ ਦੀ ਜਿਹੜੀ ਸਾਜੀ ਨਵਾਜੀ ਕੌਮ ਆ ਨਾ, ਜੇ ਅਸੀਂ ਪਿਛਲੇ ਇਤਿਹਾਸ ਦੇ ਮੁਤਾਬਕ ਵੀ ਚੱਲ ਪਗੇ, ਜਿਹੜਾ ਪਿਛਲੇ ਇਤਿਹਾਸ ਦੇ ਵਿੱਚ ਜਦੋਂ ਆਪਣੀਆਂ 12 ਮਿਸਲਾਂ ਸੀਗੀਆਂ, ਤਕਰੀਬਨ ਬਹੁਤ ਮਿਸਲਾਂ ਆਪਸ ਵਿੱਚ ਵੀ ਉਲਝ ਵੀ ਜਾਂਦੀਆਂ ਸੀ, ਜਗ੍ਹਾਵਾਂ ਨੂੰ ਲੈ ਕੇ ਜਾਂ ਆਪਦੇ ਏਰੀਏ ਨੂੰ ਲੈ ਕੇ ਵੀ ਸਾਡਾ ਕਿੱਥੋਂ ਤੱਕ ਕਬਜ਼ਾ, ਬਥੇਰਾ ਵਾਧਾ ਘਾਟਾ ਹੁੰਦਾ ਰਿਹਾ, ਪਰ ਉਹਦੇ 'ਚ ਬਾਬਰ ਕੇ ਨਹੀਂ ਆਉਂਦੇ ਸੀ। ਉਹਨਾਂ ਦਾ ਆਪਦਾ ਸੀ, ਸਮਝੌਤਾ ਵੀ ਪੰਥਕ ਤੌਰ ਤੇ ਹੁੰਦਾ ਸੀ, ਜੇ ਲੜਾਈ ਦਾ ਹੁੰਦਾ ਸੀ ਸੀਨ ਉਹ ਵੀ ਪੰਥਕ ਤੌਰ ਤੇ ਆਪਸ ਵਿੱਚ ਨਿਬੜਦੇ। ਜਿਹੜੀ ਹੁਣ ਇਹ ਜਗ੍ਹਾ ਦੀ ਗੱਲ ਆ, ਸਰਦਾਰ ਨਵਾਬ ਕਪੂਰ ਸਿੰਘ ਜੀ ਦਾ ਉਹ ਸਥਾਨ ਹੈ ਜੀ। ਸਾਡੇ 'ਚ ਇੱਕ ਵੱਡਾ ਪਾੜਾ ਇਹ ਗੱਲ ਦਾ ਪੈ ਗਿਆ ਵੀ ਬੁੱਢਾ ਦਲ ਇੱਕ ਹੀ ਆ, ਧਰਨਾ ਦਲ ਇੱਕ ਹੀ ਆ, ਵਿਧੀ ਚੰਦਗੇ ਇੱਕ ਹੀ ਆ, ਪਰ ਜਿਹੜਾ ਬੁੱਢਾ ਦਲ ਦਾ ਕਨਸੈਪਟ ਬਾਬਾ ਸੰਤਾ ਸਿੰਘ ਜੀ ਤੋਂ ਥੋੜਾ ਜਿਹਾ ਪੰਥ ਦੇ ਵਿੱਚ ਚੇਂਜ ਹੋ ਗਿਆ। ਉਹਦੇ ਤੋਂ ਹਜੂਰ ਸਾਹਿਬ ਵਾਲੇ ਬਾਬਾ ਪ੍ਰੇਮ ਸਿੰਘ ਜੀ ਤੋਂ ਬਾਅਦ ਬਾਬਾ ਮਾਨ ਸਿੰਘ ਜੀ ਹੈਗੇ ਆ, ਉਹਨਾਂ ਕੋਲੇ ਅਦਾਲਤੀ ਸਟੇ ਹੈਗੇ ਆ, ਅਦਾਲਤ ਦੇ ਵੱਲੋਂ ਉਹਨਾਂ ਨੇ ਲਿਆ ਵਿਆ ਵੀ ਅਸੀਂ ਸਾਰਾ ਕੁਝ ਵੀ ਇੱਥੇ ਸਾਡਾ ਪ੍ਰਬੰਧ ਚੱਲਦਾ ਸੀ ਸਾਰਾ ਕੁਝ। ਵੇਖੋ ਬਾਬਾ ਬਲਵੀਰ ਸਿੰਘ ਜੀ ਵੀ ਪੰਥ ਦੀ ਮਹਾਨ ਹਸਤੀ ਆ, ਜਿਨ੍ਹਾਂ ਨੂੰ ਰਤਨ ਪੁਰਸਕਾਰ ਸਭ ਕੁਝ ਮਿਲੇ ਹੋਏ ਆ। ਅਸੀਂ ਨਿਹੰਗ ਸਿੰਘ ਹੋ ਕੇ ਅਸੀਂ ਕਿਸੇ ਨਿਹੰਗ ਜਿਹੜਾ ਬੁੱਢੇ ਦਲ ਦਾ ਮੁਖੀ ਹੋਵੇ, ਸਾਡੀ ਕੋਈ ਔਕਾਤ ਨਹੀਂ ਉਹਨੂੰ ਮਾੜਾ ਚੰਗਾ ਬੋਲ ਗਏ, ਪਰ ਪੰਥ ਦੇ ਵਿੱਚ ਜਿਹੜਾ ਵਿਚਰ ਕੇ ਜਿਹੜੀ ਇੱਜ਼ਤ ਦੀ ਜਾਂ ਬਾਦਸ਼ਾਹਤ ਦੀ ਗੱਲ ਆ, ਜੇ ਬਾਬਾ ਬਹਾਦਰ ਸਿੰਘ ਮਰਿਆ ਉਹਨਾਂ ਨੂੰ ਗੋਲੀ ਮਾਰੀ ਗਈ ਆ, ਪਰਿਵਾਰ ਦੇ ਇਹਨਾਂ ਦੇ ਵੀ ਬਹੁਤ ਸਿੰਘ ਮਰੇ ਆ, ਉੱਥੇ ਪੁਲਿਸ ਵੀ ਮਰੀ ਆ। ਜਿਹੜਾ ਵਾਅਦਾ ਕਰਨਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਆ ਰਿਹਾ ਹੋਵੇ, ਇਹਨਾਂ ਨੇ ਜਾ ਕੇ ਅਥਰੂ ਗੈਸ ਦੇ ਗੋਲੇ ਘਰਾਂ ਤੇ ਸਿੱਟਨੇ ਹੋਣ, ਪਹਿਲਾਂ ਨਿਹੰਗ ਸਿੰਘਾਂ ਨੂੰ ਕੁੱਟਿਆ ਗਿਆ, ਘੋੜੇ ਸ਼ਹੀਦ ਕੀਤੇ ਗਏ, ਤੇ ਜਿਹੜਾ ਉੱਥੇ ਪੁਲਿਸ ਦੇ ਪਰਚਾ ਕੌਣ ਕਰੂਗਾ? ਜਿਹੜੇ ਨਿਹੰਗ ਸਿੰਘਾਂ ਤੇ ਤਾਂ ਪਰਚਾ ਹੋ ਗਿਆ, ਤੇ ਜਿਹੜੇ ਪੁਲਿਸ ਨੇ ਬੰਦੇ ਮਾਰਤੇ ਜਾਂ ਘੋੜਾ ਮਾਰਤਾ, ਫਿਰ ਉਹਨਾਂ ਦੀ ਜਵਾਬਦਾਰੀ ਕੌਣ ਦੇਊਗਾ? ਪੁਲਿਸ ਤਾਂ ਸਾਰੀ ਨਿਕਲ ਗਈ ਆਪਦੀ। ਠੀਕ ਹੈ, ਜਿਹੜਾ ਦੂਜਾ ਸਾਨੂੰ ਦੁੱਖ ਆ, ਸਾਡੇ ਮਾਰਨੇ ਤਾਂ ਸਾਡੇ ਪੰਜਾਬ ਦੇ ਹੀ ਬੰਦੇ ਆ, ਜਿਹੜੇ ਉੱਤੇ ਏਜੰਸੀਆਂ ਦੇ ਵੱਡੇ ਬੰਦੇ ਬੈਠੇ ਆ ਜਾਂ ਜਿਹੜੇ ਕੋਈ ਵੱਡੇ ਅਹੁਦਿਆਂ ਤੇ ਬੈਠੇ ਆ, ਉਹਨਾਂ ਨੇ ਆਰਡਰ ਦੇਣੇ ਆ। ਜਿਹੜੇ ਥੱਲੜੇ ਪੱਧਰ ਤੇ ਆ ਸਾਡੇ ਬੱਚੇ ਜਿਹੜੇ ਪੁਲਿਸ ਦੇ ਵਿੱਚ ਭਰਤੀ ਹੋਏ ਵੇ ਆ ਜਾਂ ਕਿਸੇ ਵੀ CRPF ਆ ਜਾਂ ਫੌਜ ਦੇ ਵਿੱਚ ਆ, ਉਹਨਾਂ ਨੂੰ ਸਾਨੂੰ ਕਹਿੰਦੇ ਆ ਵੀ ਇਹ ਤਿਰੰਗੇ ਦੇ ਅਪਮਾਨ ਕਰਦੇ ਆ ਜਾਂ ਕਰਦੇ ਆ। ਸਭ ਤੋਂ ਵੱਧ ਪੰਜਾਬ ਦੇ ਪੁੱਤ ਤਿਰੰਗਿਆਂ 'ਚ ਲਵੇਟ ਕੇ ਆਉਂਦੇ ਆ, ਤੇ ਜੇ ਅਸੀਂ ਆਪਦੇ ਖਾਲਸੇ ਪੰਥ ਦੀ ਉਹ ਆਜ਼ਾਦੀ ਦੀ ਧੈ ਰਾਸਤੇ ਗੱਲ ਕਰਦੇ ਆ ਤੇ ਅਸੀਂ ਅੱਤਵਾਦੀ ਹੋ ਜਾਂਦੇ ਆ, ਵੱਖਵਾਦੀ ਹੋ ਜਾਂਦੇ ਆ। ਇਹ ਚੀਜ਼ ਨੂੰ ਸਾਡੀ ਕੌਮ ਨੂੰ ਸਮਝਣਾ ਪਊਗਾ। ਤੇ ਜਿਹੜਾ ਇਹ ਦਫਾੜ ਆ, ਵੇਖੋ ਹੁਣ ਜਿਹੜਾ ਬਾਬਰ ਕਿਆਵਲੀ ਹੋ ਕੇ ਚੱਲਦਾ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਪੰਥ ਨੂੰ ਸਾਰੀ ਗੱਲ ਦਾ ਪਤਾ, ਤੇ ਜਿਹੜਾ ਪੰਥਕ ਹੋ ਕੇ ਚੱਲਦਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਨੂੰ ਵੀ ਪੰਥ 'ਚ ਨਿਖਾਰ ਦੇਣਾ। ਪੂਰਾ ਜਿਹੜਾ ਮਾਮਲਾ ਸੀਗਾ, ਜਿਵੇਂ ਦੋ ਦਲਾਂ ਦੇ ਟਕਰਾਅ ਦੇ ਵਿੱਚ ਪੁਲਿਸ ਦਾ ਆ ਜਾਣਾ, ਪੁਲਿਸ ਦਾ ਦਖਲ ਅੰਦਾਜ਼ੀ ਦੇ ਦੇਣੀ, ਉਸ ਨੂੰ ਕਿੰਨਾ ਕੁ ਜਾਇਜ਼ ਮੰਨਦੇ? ਦੇਖੋ ਜੀ, ਉਹ ਜੇ ਉਹਨਾਂ ਦੀ ਪਾਵਰ ਹੈਗੀ ਆ, ਪਾਵਰ ਵਾਕਈ ਹੈਗੀ ਆ, ਕਿਉਂਕਿ ਉਹਨਾਂ ਕੋਲੇ ਧੌਂਸੇ ਨਗਾਰੇ ਸਾਰਾ ਕੁਝ ਬੁੱਢੇ ਦਲ ਦੀ ਪਾਵਰ ਆ ਉਹਨਾਂ ਕੋਲੇ। ਜਿਵੇਂ ਇੱਥੇ ਵੀ ਜ਼ਮੀਨਾਂ ਜਾਇਦਾਦਾਂ ਉਹਨਾਂ ਦੀ ਹੁਣ ਵੱਡੇ ਪੱਧਰ ਤੇ ਮੁੱਖ ਮੰਤਰੀ ਸਾਹਿਬ ਦੇ ਵਿਆਹ ਤੇ ਵੀ ਗਏ, ਸਾਰਾ ਕੁਝ ਪਹੁੰਚੇ ਆ ਸਭ ਕੁਝ। ਤੇ ਜੇ ਉਹਨਾਂ ਦੀ ਆਪਸੀ ਸਹਿਮਤੀ ਹੈਗੀ ਆ ਤੇ ਉੱਤੋਂ ਫੋਨ ਜਾਂਦੇ ਆ ਵੀ ਜਾ ਕੇ ਉਹਨਾਂ ਨੂੰ ਨਿਹੰਗ ਸਿੰਘਾਂ ਨੂੰ ਭਾਵੇਂ ਕੁੱਟ ਕੇ ਕੱਢੋ, ਭਾਵੇਂ ਕਿਵੇਂ ਕੱਢੋ, ਤੇ ਖਾਲੀ ਕਰਾਈ ਜਾਵੇ ਜਗ੍ਹਾ, ਹੈਨਾ। ਤੇ ਉਹ ਟਕਰਾਅ ਪੁਲਿਸ ਨੇ ਪੈਦਾ ਕੀਤਾ ਗਾ, ਜਾਣ ਬੁੱਝ ਕੇ ਕੀਤਾ ਗਿਆ। ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਤੋਂ ਐਨ ਮੌਕੇ ਤੋਂ ਪਹਿਲਾਂ ਜੇ ਇਹੀ ਗੱਲ ਕਰਨੀ ਸੀ ਤੇ ਉਹਨਾਂ ਨਾਲ ਪਹਿਲਾਂ ਵੀ ਜਾ ਕੇ ਹੋ ਸਕਦੀ ਸੀ। ਜੇ ਬਾਅਦ ਚੋਂ ਅਫਸਰ ਸਾਹਿਬਾਨ ਬੈਠ ਕੇ ਉੱਥੇ ਗੱਲ ਕਰਦੇ ਆ ਬਾਬਾ ਮਾਨ ਸਿੰਘ ਜੀ ਨਾਲ ਜਾਂ ਜਥੇਬੰਦੀ ਦੇ ਹੋਰ ਸਿੰਘਾਂ ਨਾਲ, ਤੇ ਜੇ ਉਹ ਉਦੋਂ ਛੱਡ ਸਕਦੇ ਆ ਤੇ ਉਹ ਪਹਿਲਾਂ ਵੀ ਜੇ ਪਿਆਰ ਨਾਲ ਕਹਿੰਦੇ ਤੇ ਉਹ ਪਹਿਲਾਂ ਵੀ ਜਾ ਸਕਦੇ ਸੀਗੇ। ਇਹ ਗੱਲਾਂ ਵੀ ਸਾਹਮਣੇ ਆਈਆਂ ਨੇ ਉਸ ਪੂਰੀ ਵੀਡੀਓ ਜਿਹੜੀਆਂ ਵਾਇਰਲ ਹੋਈਆਂ ਨੇ ਕਿ ਮਾਨ ਸਿੰਘ, ਜਿਹੜੇ ਬਾਬਾ ਮਾਨ ਸਿੰਘ ਸੀ, ਉਹਨਾਂ ਦੇ ਵੱਲੋਂ ਬਲਵੀਰ ਸਿੰਘ ਦੇ ਜਿਹੜੇ ਕਿ ਦੋ ਸਿੰਘ ਸੀ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਹਾਂਜੀ, ਇਹ ਵੀਡੀਓ ਵੇਖੀ ਆ। ਹਾਂਜੀ ਬਿਲਕੁਲ, ਉੱਥੇ ਉਹ ਪੁਲਿਸ ਵੀ ਬੈਠੀ ਆ ਮੇਰੇ ਹਿਸਾਬ ਨਾਲ, ਤੇ ਉਹ ਪਿੱਛੇ ਆ ਜਿਹੜਾ ਵੀ ਨਿਹੰਗ ਸਿੰਘ ਫੌਜ ਹੀ ਆ ਜਿਹਨੂੰ ਬੰਨਿਆ ਵਿਆ, ਤੇ ਉਹ ਬੁੱਢੇ ਦਲ ਦਾ ਬਾਬਾ ਬਲਵੀਰ ਸਿੰਘ ਦੇ ਸਿੰਘ ਹੋਣਗੇ, ਉਹਨਾਂ ਨੇ ਬੰਨ ਲਏ। ਕਿਉਂਕਿ ਲੜਾਈ ਜਦੋਂ ਦਲ ਪੰਥ ਦੀ ਲੜਾਈ ਤਾਂ ਚੱਲੀ ਜਾਂਦੀ ਹੈ ਨਾ, ਜਦੋਂ ਦੂਜੇ ਵਿਰੋਧੀ ਧਿਰ ਦਾ ਬੰਨ ਲਿਆ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਬੰਨਿਆ ਹੋਊਗਾ। ਜਿਹੜਾ ਪੁਲਿਸ ਨੇ ਸਾਨੂੰ ਇਹ ਸਰਕੂਲੇਟ ਕਰਨਾ, ਹੋਰ ਉਹਨੂੰ ਕੋਈ ਬਹੁਤਾ ਮਾਰਿਆ ਜਾਂ ਕੁਛ ਕੀਤਾ ਤਾਂ ਨਹੀਂ। ਉਹਨੂੰ ਇੱਕ ਗੱਲ ਵੀ ਸਾਡੀ ਇਸ ਗੱਲ ਤੇ ਕਬਜ਼ਾ ਹੋ ਗਿਆ, ਅਸੀਂ ਇੱਥੇ ਆ ਗਏ ਆ, ਉਹਨਾਂ ਨੇ ਉਹਨਾਂ ਨੂੰ ਦਿਖਾਤਾ। ਜਿਹੜੀ ਬੰਦੇ ਛੱਡਣ ਦੀ ਗੱਲ ਹੋਈ, ਜਿਹੜਾ ਖਾਲਸਾ ਪੰਥ ਹੈ, ਇਹਦੀਆਂ ਰਵਾਇਤਾਂ ਰਹੀਆਂ, ਸੰਗਲ ਲਾ ਕੇ ਬੰਦਿਆਂ ਨੂੰ ਬੰਨ੍ਹਦੇ ਰਹੇ ਆ। ਸਾਡੀਆਂ ਉਹ ਆਜ਼ਾਦੀਆਂ ਸੀ, ਅਸੀਂ ਆਪਦੀਆਂ ਆਜ਼ਾਦੀਆਂ 'ਚ ਜਿਉਏ ਆ। ਤੇ ਜੇ ਮਾਨ ਸਿੰਘ ਜੀ ਨੇ ਸਾਫ਼ ਗੱਲ ਆਖੀ ਹੈ, ਜੇ ਪੱਤਰਕਾਰ ਉਹਨਾਂ ਨੂੰ ਪੁੱਛਦਾ ਵੀ ਤੁਹਾਡੇ ਕੋਲੇ ਹਥਿਆਰ ਸੀਗੇ, ਤੇ ਉਹ ਕਹਿੰਦੇ ਬਿਲਕੁਲ ਸੀਗੇ।
ਹੋਰ ਅਸੀਂ ਐਵੇਂ ਤਾਂ ਨਹੀਂ ਬੈਠੇ। ਜੇ ਕੋਈ ਆਊਗਾ ਤੇ ਅਸੀਂ ਹਥਿਆਰ ਤੁਹਾਡੇ ਤੋਂ ਹੀ ਲਏ ਵੇ ਆ, ਸਾਨੂੰ ਕਿਹੜਾ ਕੋਈ ਬਾਹਰੋਂ AK-47 ਆਉਂਦੀਆਂ, ਇਹਨਾਂ ਦੇ ਹੀ ਦਿੱਤੇ ਵੇ ਆ ਜਿਹੜੇ ਲਾਇਸੈਂਸੀ ਹਥਿਆਰ ਨਾਰਮਲ। ਤੇ ਜੇ ਕੋਈ ਚੜ ਕੇ ਆ ਕੇ ਅਖੰਡ ਪਾਠ ਸਾਹਿਬ ਚੱਲਦੇ ਤੋਂ ਤੇ ਜੇ ਉੱਥੇ ਅਥਰੂ ਗਏ ਦੇ ਗੋਲੇ ਸਿੱਟੂਗਾ, ਗੋਲੀਆਂ ਚਲਾਉਣਗੇ, ਫਿਰ ਜਵਾਬ ਤਾਂ ਬਈ ਸਿੰਘ ਦੇਣਗੇ, ਕਿਸੇ ਦੇ ਵੀ ਚੂੜੀਆਂ ਨਹੀਂ ਪਾਈਆਂ। ਠੀਕ ਆ, ਸਮੇਂ ਦੇ ਮੁਤਾਬਕ ਅੱਜ ਪੰਥਕ ਧਿਰਾਂ ਦੇ ਵਿੱਚ ਇਹ ਟਕਰਾਅ ਸਾਡੇ ਲਈ ਮਾੜਾ। ਸਾਡੀਆਂ ਜਿਹੜੀਆਂ ਅਸਲ ਜਿਹੜੀ ਅਸੀਂ ਗੱਲ ਤੇ ਪਹੁੰਚਣਾ ਜਾਂ ਸਾਡੀ ਕੌਮ ਨੂੰ ਲੋੜ ਆ, ਨੌਜਵਾਨੀ ਨੂੰ ਸੇਧ ਲੈਣ ਦੀ ਲੋੜ ਆ, ਤੇ ਉੱਥੇ ਸਾਨੂੰ ਪਹੁੰਚਣ ਵਾਸਤੇ ਇਹ ਚੀਜ਼ਾਂ ਖਰਾਬ ਹੀ ਕਰਦੀਆਂ। ਇਹ ਸਾਡੇ ਰਾਹ ਦੇ ਰੋੜੇ ਬਣੇ ਹੋਏ ਆ। ਤੁਹਾਨੂੰ ਨਹੀਂ ਲੱਗਦਾ ਵੀ ਕੌਮ ਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ? ਜੋ ਗੱਲਾਂ ਦੀਪ ਸਿੱਧੂ ਜਾਂ ਜੋ ਗੱਲਾਂ ਪੰਜਾਬ ਦੇ ਉਹ ਸ਼ਖਸੀਅਤਾਂ ਕਰਦੀਆਂ ਰਹੀਆਂ ਜਿਹੜੀਆਂ ਇਸ ਦੁਨੀਆ ਦੇ ਵਿੱਚ ਨਹੀਂ ਹੈਗੀਆਂ। ਦੇਖੋ ਜੀ, ਜਿਹੜੀ ਦੀਪ ਸਿੱਧੂ ਵੀਰ ਦੀ ਗੱਲ ਆ ਬਿਲਕੁਲ ਵਾਜਬ ਤੇ ਸਾਫ਼ ਤੇ ਸਪਸ਼ਟ ਗੱਲ ਉਹ ਬੰਦੇ ਨੇ ਪੰਥ ਦੀ ਜਿਹੜੀਆਂ ਗੱਲਾਂ ਸਾਡੇ ਬਾਬੇ ਸਾਡੇ ਪ੍ਰਚਾਰਕ ਨਹੀਂ ਸਾਨੂੰ ਕਹਿ ਸਕੇ ਉਹ ਗੱਲਾਂ ਬਾਈ ਦੀਪ ਸਿੱਧੂ ਨੇ ਕਹਿਤੀਆਂ, ਇਹਦੇ 'ਚ ਕੋਈ ਸ਼ੱਕ ਨਹੀਂ। ਜਿਹੜਾ ਸਿਰ ਜੋੜ ਕੇ ਬੈਠਣ ਦੀ ਗੱਲ ਆ, ਅਸੀਂ ਵਿਰੋਧੀ ਧਿਰਾਂ ਬਾਦਲ ਕੇ ਅੱਜ ਸਾਰੀ ਸਿੱਖ ਸੰਗਤ SGPC ਦੀ ਵਿਰੋਧੀ ਧਿਰ ਹੈ, ਸਿੱਖ ਸੰਗਤ ਜ਼ਿਆਦਾਤਰ। ਤੇ ਜਿਹੜੇ ਉਹ ਆ ਉਹ ਨਿੱਕੇ ਨਿੱਕੇ ਜਿਵੇਂ ਭਾਈ ਰਣਜੀਤ ਸਿੰਘ ਜੀ ਹੋ ਗਏ, ਜਿਹੜਾ ਉਹਨਾਂ ਦਾ ਅਕਾਲੀ ਲਹਿਰ ਵੱਲੋਂ ਜਥੇਬੰਦੀ ਦਾ ਚੱਲਦਾ, ਜਾਂ ਹੋਰ ਜਥੇਬੰਦੀਆਂ ਜਿੰਨੀਆਂ ਵੀ ਖੜੀਆਂ ਆਈਆਂ ਉੱਥੇ ਵੀ ਅੱਡੋ ਅੱਡਾ ਭਾਈ ਹਨਾ, ਜਿੰਨੇ ਵੀ ਸਿੰਘ ਹੈਗੇ ਜਾਂ ਜਥੇਬੰਦੀਆਂ, ਉਹਨਾਂ ਨੇ ਕੀ ਕੀਤੇ ਵੀ ਆਪਸ ਵਿੱਚ ਸਿਰ ਜੋੜ ਕੇ, ਹੁਣ ਜਿਵੇਂ ਉਹਨਾਂ ਨੇ ਉਦਣ ਬਿਆਨ 'ਚ ਕਹਿਤਾ ਭਾਈ ਰਣਜੀਤ ਸਿੰਘ ਜੀ ਨੇ ਵੀ ਅਸੀਂ ਸਿਮਰਜੀਤ ਮਾਨ ਤੇ ਵਡਾਲੇ ਨਾਲ ਤਾਂ ਬਿਲਕੁਲ ਹੀ ਨਹੀਂ ਬਹਿਣਾ, ਗੱਲ ਹੀ ਮੁਕਾਤੀ। ਜੇ ਅਸੀਂ ਬੈਠਾਂਗੇ ਨਾ ਤੇ ਫੇਰ ਤਾਂ ਬਾਦਲ ਧਿਰਾਂ ਦਾ ਤਾਂ ਪਿੰਡਾਂ ਤਾਈਂ ਕਬਜ਼ਾ, ਪਿੰਡਾਂ ਤਾਈਂ ਉਹਨਾਂ ਦੀ ਸਾਰੀ ਸੈਟਿੰਗ ਹੈਗੀ ਆ, ਉਹਨਾਂ ਦਾ ਉਹ ਜਿਹੜਾ ਨੈਟਵਰਕ ਹੈਗਾ। ਤੇ ਜੇ ਅੱਜ ਵੀ ਹੋਵੇ ਕੋਈ ਉਹਨਾਂ ਦੀ ਚੋਣ ਸ਼ੁਰੂ ਹੋ ਜੇ ਤੇ SGPC ਬਾਦਲਾਂ ਦੇ ਹੱਥ 'ਚ ਹੀ ਦੁਬਾਰਾ ਆਉਣੀ ਆ। ਬਾਦਲ ਕਿਆਂ ਨੂੰ ਸਿੱਖ ਨਹੀਂ ਮੰਨਦੇ? ਬਾਦਲ ਕਿਆਂ ਨੂੰ ਬਿਲਕੁਲ ਮੰਨਦੇ ਆ। ਮੈਂ ਇਹ ਗੱਲ ਚਾਹੁੰਦਾ ਵੀ ਜੇ ਅਸੀਂ ਬਦਲਾਅ ਦੀ ਗੱਲ ਕਰਦੇ ਆ, ਵੀ ਜਿਵੇਂ ਅਸੀਂ ਕਾਂਗਰਸ ਅਕਾਲੀ ਮਾੜੇ ਕਹਿ ਕੇ ਤੇ ਅਸੀਂ ਇਹ ਚੀਜ਼ ਲੈ ਕੇ ਆਏ ਆ ਸਾਹਮਣੇ ਵੀ ਆ, ਤੇ ਹੁਣ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਬਦਲਾਅ ਵਾਲਾ ਵੀ ਸਾਡਾ ਸਿਰਾ ਲਾਤਾ। ਤੇ ਜੇ ਅਸੀਂ ਹੁਣ SGPC 'ਚ ਬਦਲਾਅ ਚਾਹੁੰਦੇ ਆ ਤੇ ਅਸੀਂ ਇਹਨਾਂ ਵਾਲਾ ਬਦਲਾਅ ਨਹੀਂ ਚਾਹੁੰਦੇਗੇ। ਉੱਥੇ ਜੇ ਹਜੇ ਬਾਦਲ ਕਹਿੰਦੇ ਤਾਂ ਪੰਥ ਦੀ ਕੋਈ ਕਸਰ ਛੱਡਤੀ ਹੋਊਗੀ, ਤੇ ਜਿਹੜੇ ਇਹ ਹੋਣਗੇ ਤੇ ਇਹਨਾਂ ਨੇ ਕਸਰ ਨਹੀਂ ਕੋਈ ਰਹਿਣ ਦੇਣੀ। ਤੇ ਜਵੇਂ ਨਾ ਆਪਾਂ ਚੋਪੜੇ ਜਾਈਏ, ਉਦੋਂ ਮੈਂ ਚੰਗਾ ਵੀ ਜਿਹਦੇ ਨਾਲ ਹੱਥ ਜੁੜੇ ਮਾੜੇ ਹੀ ਸਾਨੂੰ ਚੰਗੇ ਆ। ਜੇ ਗਾਂ ਵਾਲੇ ਸਾਨੂੰ ਇਹੋ ਜਿਹੇ ਮਿਲਨੇ ਆ, ਅੱਜ ਮੁੱਖ ਮੰਤਰੀ ਦੇ ਪੱਗ ਜ਼ਰੂਰ ਬੰਨੀ ਆ ਪਰ ਥੱਲੇ ਕੁਛ ਨਹੀਂ ਗਾ ਉਹਦੇ। ਉੱਥੇ ਕੋਠੇ ਤੇ ਛਾਤੀ ਆ, ਥੱਲੇ ਨੀਆਂ ਹੈ ਨਹੀਂ, ਕਦੋਂ ਡਿੱਗ ਪੈਣੀ ਆ, ਦਾੜੀ ਮੁੱਛ ਨਹੀਂ, ਦਾਰੂ ਪੀਣੀ ਆ। ਘਰ ਦਾ ਕੋਈ ਘਰ ਨਹੀਂ ਚਲਾ ਸਕਦਾ ਜਿਹੜਾ ਕੋਈ ਦਾਰੂ ਪੀਂਦਾ ਹੋਵੇ, ਘਰ ਦਾ ਬੰਦਾ ਆਗੂ ਬੰਦਾ ਹੋਵੇ ਤੇ ਘਰ ਚਲਾ ਦੂ। ਅੱਜ ਜੇ ਸਾਨੂੰ ਸੇਧ ਅਸੀਂ ਲੈਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਦਿਲ ਵਿਸ਼ਾਲ ਹੋਣੇ ਚਾਹੀਦੇ ਆ, ਸੋਝੀ ਵੱਡੀ ਹੋਣੀ ਚਾਹੀਦੀ ਆ। ਸਾਰੇ ਬੰਦੇ ਉੱਥੇ ਸਿੱਖ ਜਿਹੜੇ SGPC 'ਚ ਕੰਮ ਕਰਦੇ ਹੋਣਗੇ ਜਾਂ ਦਰਬਾਰਾਂ 'ਚ ਸੇਵਾ ਕਰਦੇ ਆ, ਸਾਰੇ ਅਸਿੱਖ ਨਹੀਂਗੇ ਤੇ ਸਾਰੇ ਸਿੱਖ ਨਹੀਂਗੇ। ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਮੁੱਖ ਮੰਤਰੀ ਦਾਰੂ ਪੀਂਦੇ ਨੇ ਜਾਂ ਉਹਨਾਂ ਦੇ ਸਿਰ ਤੇ ਪੱਗ ਬੰਨੀ, ਉਹ ਪੰਜਾਬ ਦੀ ਗੱਲ ਨਹੀਂ ਕਰਦੇ? ਮੁੱਖ ਮੰਤਰੀ ਤਾਂ ਡੇਲੀ ਨਹੀਂ ਬਿਲਕੁਲ ਕਰਦੇ ਆ। ਵੇਖੋ, ਜੇ ਇੱਕ ਅਸੀਂ ਟੈਸ਼ਨ ਕਰਨਾ, ਹੁਣ ਜਿਵੇਂ ਆ ਖੜੇ ਆ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ, ਮੈਂ ਇੱਥੇ ਸਟੇਟਮੈਂਟ ਕੋਈ ਵੀ ਦੇ ਦਿੰਨਾ ਇੱਕ ਸਟੇਟਮੈਂਟ, ਪਰ ਮੈਂ ਉਹਦੇ ਤੇ ਲਾਗੂ ਨਹੀਂ ਕੁਝ ਵੀ ਕਰਦਾ ਜਾ ਕੇ ਕਹਿ ਮੈਂ ਤੁਹਾਨੂੰ ਦਿੰਨਾ। ਮੈਂ ਜਿਤਾਉਣ ਮੈਂ ਤੁਹਾਨੂੰ ਗੱਲਾਂ ਨਾਲ ਤਾਂ ਆਪਦੇ ਨਾਲ ਖਿੱਚ 'ਚ ਕਸ਼ਿਸ਼ ਪੈਦਾ ਕਰ ਲਈ। ਤੇ ਦੱਸੋ ਰਾਜੇਆਣਾ ਸਾਹਿਬ ਦਾ ਜਾਂ ਮੰਨ ਕੇ ਚਲੋ ਦਵਿੰਦਰਪਾਲ ਭੁੱਲਰ ਸਾਹਿਬ ਦਾ ਇਹਨਾਂ ਦੇ ਹੱਥ 'ਚ ਹੋਲਡ ਆ, ਸਟੇਟ ਲੈਵਲ ਤੇ ਕੇਜਰੀਵਾਲ ਨੇ ਸਾਈਨ ਕਰਨੇ, ਕਿਉਂ ਨਹੀਂ ਕਰਦਾ? ਉਹ ਤਾਂ ਕਹਿੰਦੇ LG ਦੇ ਹੱਥ 'ਚ ਫਾਈਲ ਆ। ਜਦੋਂ CM ਦਾ ਚਿਹਰਾ ਲਾਣੇ ਜਾਂਦੇ ਨੇ ਮੁੱਖ ਮੰਤਰੀ, ਉਦੋਂ ਸਪੈਸ਼ਲ ਇੰਟਰਵਿਊ ਹੁੰਦਾ ਉਹਨਾਂ ਦੇ ਨਾਲ, ਜਿਹੜਾ ਕਿ ਤੁਸੀਂ ਸਵਾਲ ਕੀਤਾ ਇਹੀ ਸਵਾਲ ਸੇਮ ਮੈਂ ਪੁੱਛਦਾ ਉਹਨਾਂ ਨੂੰ। ਉਹ ਕਹਿੰਦੇ LG ਸਾਨੂੰ ਕੰਮ ਨਹੀਂ ਕਰਨ ਦਿੰਦਾ ਬਾਈ ਜੀ, ਕਹਿੰਦੇ LG ਦੇ ਹੱਥ 'ਚ ਫਾਈਲ ਆ। ਵੇਖੋ, LG ਵਾਕਈ ਉੱਥੇ ਕਰਦਾ ਹੋ, LG ਨਾਲ ਇੱਥੇ ਵੀ ਰੌਲਾ ਚੱਲੀ ਜਾਂਦਾ। ਪੰਜਾਬ ਦਾ ਵੀ ਇਹੀ ਮਾਹੌਲ ਬਣਿਆ ਖੜਾ ਨਾ ਵੀ ਉਹ ਜਵਾਬਦੇਹੀ ਮੰਗਦਾ ਗਾ, ਚਿੱਠੀਆਂ ਪਾ ਦਿੰਦਾ ਵੀ ਸਾਨੂੰ ਜਵਾਬ ਦਿਓ, ਆ ਕੰਮ ਕਿੱਥੇ ਕੀਤਾ, ਕਿੰਨਾ ਕੀਤਾ। ਵੇਖੋ, ਟਕਰਾਅ ਜ਼ਰੂਰ ਹੈਗਾ ਪਰ ਉਹ ਸਿਰਫ ਟਕਰਾਅ ਸਾਨੂੰ ਉੱਤੇ ਉੱਤੇ ਵਿਖਾਇਆ ਜਾਂਦਾ, ਅੰਦਰ ਖਾਤੇ ਸਾਰੇ ਘਿਓ ਖਿਚੜੀ ਆ, ਕੋਈ ਕਿਸੇ ਤੋਂ ਪਾਸੇ ਨਹੀਂਗਾ। ਜੇ ਦੀਪ ਸਿੱਧੂ ਨੇ ਆਖਿਆ ਸੀ ਨਾ ਵੀ ਇਹ ਸੈਂਟਰ ਨਾਲ ਇੱਕ ਮਿਕ ਆ, ਜੇ ਅਸੀਂ ਅੰਮ੍ਰਿਤਪਾਲ ਨੂੰ ਫੜਾਉਣ ਵਾਸਤੇ 25 ਮਿਲਟਰੀਆਂ ਜਾ ਸਕਦੀਆਂ, 25 ਬਟਾਲੀਅਨਾਂ ਜਾ ਸਕਦੀਆਂ, ਤੇ ਜੇ ਅਸੀਂ ਆਹ ਰੋਕਣਾ ਹੋਵੇ ਨਸ਼ਾ ਜਾਂ ਹੋਰ ਕਾਰਜ ਵਾਸਤੇ, ਇਸ ਕਰਕੇ ਤਾਂ ਨਹੀਂ ਮੰਗਾਈਆਂ। ਉਹਨਾਂ ਨੂੰ ਸਾਡੇ ਤੋਂ ਡਰ ਲੱਗਣ ਲੱਗ ਪਿਆ ਵੀ ਇਹ ਨਸ਼ਾ ਬੰਦ ਨਾ ਕਰਾਉਣ, ਇਹ ਨਸ਼ੇ ਦੇ ਮੂਹਰੇ ਨਾ ਹੋਣ। ਜਿਹੜੀ ਉਹਨਾਂ ਨੇ ਗੱਲ ਕਰਨੀ ਉਹ ਤਾਂ ਕਹਿੰਦੇ ਵੀ ਤੁਸੀਂ ਖਾਓ ਤੇ ਮਰ ਜਾਓ। ਜੇ ਅਸੀਂ ਅੱਜ ਕੱਖਾਂ ਤੋਂ ਉੱਠ ਕੇ ਅੱਜ ਆਪਦੇ ਹੱਕ ਦੀ ਗੱਲ ਕਰਨ ਲੱਗ ਪਏ ਤੇ ਅਸੀਂ ਅੱਤਵਾਦੀ ਹੋ ਗਏ ਆ। ਤੇ ਜੇ ਕੱਲ ਦਾਰੂਆਂ ਪੀ ਕੇ ਨਾਲੀਆਂ 'ਚ ਬੀੜੀਆਂ ਪੀ ਕੇ ਡਿੱਗੇ ਪਏ ਸੀਗਾ ਤੇ ਸਾਨੂੰ ਕਿਸੇ ਨੇ ਨਹੀਂ ਪੁੱਛਿਆ ਸੀ, ਉਹ ਕਹਿੰਦੇ ਬਸ ਠੀਕ ਆ, ਫਿਰ ਕਰ ਲੋ ਗੱਲ, ਕੌਣ ਰੋਕਦਾ? ਕਰਦੇ ਆ
ਆ ਸ਼ਰੇਆਮ ਕਰਦੇ ਆ ਅਸੀਂ। ਸਾਨੂੰ ਇਸ ਮਤਲਬ ਤਾਂ ਹੀ ਲੈ ਕੇ ਜਾਇਆ ਜਾਂਦਾ ਵੀ ਅਗਲੇ ਸਾਨੂੰ ਇੱਥੋਂ, ਜਿਵੇਂ ਹੁਣ 19 ਤਰੀਕ ਨੂੰ ਜਾਣਾ ਸੀਗਾ, 18 19 ਦੋਵੇਂ ਦਿਨ ਮੇਰੇ ਘਰੇ ਪੁਲਿਸ ਬੈਠੀ ਰਹੀ, ਕਿਉਂ ਨਹੀਂ ਸਾਨੂੰ ਜਾਣ ਦਿੱਤਾ ਜਾਂਦਾ? ਕਿਹੜੀ ਗੱਲ ਦੀ ਸਾਡੀ ਕੋਈ ਤੋਪ ਬੀੜੀ ਆ ਵੀ ਜਿਹੜੀ ਅਸੀਂ ਚਲਾ ਦੇਣੀ ਆ? ਸਾਡੇ ਕੋਲੇ ਆਪਦੇ ਸ਼ਾਸਤਰ ਹੀ ਆ ਨਾ ਨਾਰਮਲ, ਜਿਹੜੇ ਸਾਡੇ ਰਵਾਇਤੀ ਆ, ਇਦੋਂ ਵੱਧ ਕੇ ਤਾਂ ਸਾਡੇ ਕੋਲੇ। ਤੇ ਜਿਹੜੀ ਆ ਜ਼ਬਾਨ ਮੱਚਦੇ ਤਾਂ ਇਸ ਗੱਲ ਤੋਂ ਆ ਵੀ ਜਿਹੜੀ ਆਜ਼ਾਦੀ ਦੀ ਗੱਲ ਤੇ ਉਸ ਅਕੀਦੇ ਦੀ ਗੱਲ, ਜਿਹੜੀ ਮਰਿਆਦਾ, ਜਿਹੜੇ ਮਰਿਆਦਾ ਪੁਰਸ਼ੋਤਮ ਲੋਕ ਆ ਅਸੀਂ, ਜਿਹੜਾ ਪੰਜਾਬ ਆ, ਪੰਥ ਆ, ਇਹ ਗੁਰਾਂ ਦੇ ਨਾਂ ਤੇ ਵਸਦਾ, ਕਿਸੇ ਹੋਰ ਦੇ ਨਾਂ ਤੇ ਨਹੀਂ ਵਸਦਾ। ਜ਼ਿੰਦਗੀ ਦੇ ਵਿੱਚ ਕੱਲਾ ਪੰਜਾਬ ਆ ਸਾਰੀ ਦੁਨੀਆ ਦੇ ਵਿੱਚ। ਜੇ ਇਲੂਮੀਨਾਤੀ ਉੱਠੀ ਆ ਤਾਂ ਵੈਸਟ ਚੋਂ ਉੱਠੀ ਆ, ਤੇ ਬਾਬੇ ਨਾਨਕ ਨੇ ਈਸਟ ਦੇ ਵਿੱਚੋਂ ਸਿੱਖੀ ਦਾ ਦੀਵਾ ਜਗਾਇਆ। ਜੇ ਉਹਨਾਂ ਨੇ ਹਨੇਰਾ ਤੋੜਿਆ ਨਾ, ਤੇ ਉਹਨਾਂ ਦੀਆਂ ਹਨੇਰਿਆਂ 'ਚ ਗੱਲਾਂ ਹੁੰਦੀਆਂ, ਤੇ ਬਾਬੇ ਨਾਨਕ ਨੇ ਚਾਨਣ ਕੀਤਾ, ਮਿੱਟੀ ਧੁੰਦ ਜਗ ਚਾਨਣ ਹੋਇਆ। ਤੇ ਜੇ ਸਾਡੇ ਅੰਦਰ ਚਾਨਣ ਹੈਗਾ ਤੇ ਸਾਨੂੰ ਉਹ ਗੱਲ ਹੱਕ ਸੱਚ ਦੀ ਕਰਨੀ ਪੈਣੀ ਆ। ਤੁਸੀਂ ਕਿਹਾ ਹੱਕ ਸੱਚ ਦੀ ਗੱਲ ਕਰਨੀ ਪੈਣੀ ਆ। ਹੱਕ ਸੱਚ ਦੀ ਗੱਲ ਕਰਨ ਤੋਂ ਰੋਕਦਾ ਕੌਣ ਆ? ਸਵਾਲ ਤਾਂ ਇਹੀ ਖੜਾ ਹੁੰਦਾ ਨਾ। ਜੇਕਰ ਏਜੰਸੀਆਂ ਰੋਕਦੀਆਂ, ਪੁਲਿਸ ਰੋਕਦੀ ਆ। ਤੁਸੀਂ ਦੇਖੋ ਸਰਕਾਰਾਂ, ਜੇ ਉਦਣ ਆਪਾਂ ਗਏ ਆ, ਮੰਨ ਕੇ ਚਲੋ ਵਹੀਰ ਦੇ ਰੂਪ ਦੇ ਵਿੱਚ ਜਾਂ ਕਾਫਲੇ ਦੇ ਰੂਪ 'ਚ ਆਨੰਦਪੁਰ ਸਾਹਿਬ ਜਾਣਾ, ਕਿਸੇ ਨੂੰ ਕੀ ਤਕਲੀਫ ਆ ਬਈ? ਅਸੀਂ ਕਿਸੇ ਦਾ ਕੀ ਗਲਤ ਕਰਦੇ ਆ ਉਸ ਦੇ ਵਿੱਚ, ਸਾਨੂੰ ਕਿਉਂ ਨਹੀਂ ਜਾਣ ਦਿੱਤਾ ਜਾਂਦਾ? ਹੱਕ ਸੱਚ ਦੀ ਗੱਲ ਹੀ ਨਹੀਂ ਨਾ ਫਿਰ ਕਰਨ ਦਿੱਤੀ। ਜੇ ਸਾਨੂੰ ਫਿਰ ਵੀ ਇੰਨਾ ਇਕੱਠ ਹੋ ਗਿਆ ਸੀ ਕੇਸਗੜ੍ਹ ਸਾਹਿਬ ਤੇ। ਤਾਂ ਵੇਖੋ, ਇੱਕ ਤਾਂ ਹੁੰਦੀ ਆ ਸੰਗਤ, ਜਿਹੜੀ ਆਪਣੇ ਇਤਿਹਾਸਕ ਸਥਾਨਾਂ ਤੇ ਸੰਗਤ ਨੇ ਬਿਆਨਤੀ ਰਹਿਣਾ। ਇੱਕ ਤਾਂ ਉਹ ਸੰਗਤ ਆ, ਇੱਕ ਜਿਹੜੀ ਨਿੱਜੀ ਤੌਰ ਤੇ ਸੰਗਤ ਆਪਦੇ ਘਰਾਂ 'ਚੋਂ ਉੱਠ ਕੇ ਸਪੈਸ਼ਲ ਉਸ ਕਾਰਜ ਵਾਸਤੇ ਜਾਣਾ। ਉਹਨਾਂ ਨੂੰ ਕਿਉਂ ਵਾਰੀ-ਵਾਰੀ ਰੋਕਿਆ ਜਾਂਦਾ? ਲੱਖਾ ਸਿਧਾਣਾ ਰੋਕਿਆ, ਅੱਜ ਝੋਟਾ ਰੋਕ ਲਿਆ ਇੱਥੇ, ਹੈਨਾ, ਜਾਂ ਸੁਖਰਾਜ ਸਿੰਘ ਨੂੰ ਚੱਕ ਲਿਆ ਬਾਜੇ ਖਾਨੇ, ਉਹਨਾਂ ਨੂੰ ਲੈ ਗਿਆ। ਇਹ ਗੱਲਾਂ ਫਿਰ ਕਿਉਂ ਕਰਦੀ ਆ ਸਰਕਾਰ ਸਾਡੇ ਨਾਲ? ਜੇ ਫਰੀडम ਆਫ ਸਪੀਚ ਦੀ ਗੱਲ ਹੈਗੀ ਆ, ਜੇ ਸਾਨੂੰ ਆਪਦੇ ਹੱਕ ਸੱਚ ਦੀ ਗੱਲ ਰੱਖਣ ਦਾ, ਆਜ਼ਾਦੀ ਦਾ ਅਧਿਕਾਰ ਹੈਗਾ, ਤੇ ਸਾਡੇ ਨਾਲ ਕਿਉਂ ਨਹੀਂ ਸਾਨੂੰ ਵਿਚਰਨ ਦਿੰਦੇ ਉਸ ਆਜ਼ਾਦੀ ਦੇ ਨਾਲ? ਕਰਦੇ ਤਾਂ ਹੈਗੇ, ਏਡੇ ਏਡੇ ਪ੍ਰਚਾਰਕ ਬੈਠੇ ਆ, ਏਡੇ ਏਡੇ ਪ੍ਰਚਾਰਕ ਆਉਂਦੇ ਨੇ, ਦੀਵਾਨ ਲਾਉਂਦੇ ਨੇ, ਢੋਲਕੀਆਂ ਸੈਣੇ ਚੱਲਦੇ ਨੇ, ਗੱਲ ਹੁੰਦੀ ਆ ਉੱਥੇ ਪ੍ਰਚਾਰਕ ਗੱਲ ਕਰਦੇ ਜਿਹੜੀ ਇਹੀ ਤਾਂ ਇਹ ਚਾਹੁੰਦੇ ਨੇ ਵੀ ਗੱਲ ਢੋਲਕੀਆਂ ਛਾਣਿਆਂ ਤੱਕ ਹੀ ਰਹਿ ਜਵੇ। ਇਹੀ ਗੱਲ ਚਾਹੁੰਦੇ ਨੇ ਇਹ ਵੀ ਗੱਲ ਸਿਰਫ ਢੋਲਕੀਆਂ ਛਾਣਿਆਂ ਤੱਕ ਰਹਿੰਦੇ ਨੇ, ਵੀ ਆਪਦੇ ਪ੍ਰਾਤਨ ਪਹਿਰਾਵਾ ਜੋ ਸਾਨੂੰ ਸਪਰਿਟ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ ਸੀਗੀ, ਜੋ ਸਾਨੂੰ ਪਹਿਰਾਵਾ ਦਿੱਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਉਹ ਨਾ ਸਾਡਾ ਰਹੇ। ਪਹਿਰਾਵਾ ਪਾਉਂਦੇ ਨੇ, ਸਾਰੀ ਪਾਉਂਦੇ ਨੇ। ਜਿਹੜੇ ਤੁਸੀਂ ਗੱਲ ਕਰੀ ਆ ਦੀਵਾਨ ਲਾਉਂਦੇ ਨੇ, ਉਹਨਾਂ ਦੇ ਵੀ ਪਹਿਰਾਵਾ ਤਾਂ ਇਹੀ ਪਾਇਆ ਹੁੰਦਾ, ਦਮਾਲੇ ਸਜਾਏ ਹੁੰਦੇ ਨੇ, ਉਹਨਾਂ ਦੇ ਵੀ ਚੋਲੇ ਪਾਏ ਹੁੰਦੇ ਨੇ। ਦੇਖੋ ਪੰਜਾਬ, ਜੇ ਗੁਰਾਂ, ਮੈਂ ਤੁਹਾਨੂੰ ਇੱਕੋ ਹੀ ਵਿਸ਼ੇ ਤੇ ਗੱਲ ਕਰਦਾ, ਜੇ ਪੰਜਾਬ ਖਾਲਸਾ ਰਾਜ ਖਾਲਸੇ ਦਾ ਰਿਹਾ, ਠੀਕ ਹੈ, ਇਸੇ ਪੰਜਾਬ ਦੀ ਧਰਤੀ ਦੇ ਉੱਤੇ ਰਿਹਾ, ਖੈਬਰ ਤੱਕ ਰਿਹਾ, ਅਫਗਾਨਿਸਤਾਨ ਤਾਈਂ ਅਸੀਂ ਕਹਿੰਦੇ ਆ ਨਾ, ਸਭ ਤਾਈਂ ਰਿਹਾ। ਤੇ ਸਾਡੇ ਸਿੱਖਾਂ ਨੇ, ਕਿਸੇ ਨੇ ਤੰਬਾਕੂ ਵੇਚਿਆ ਉਸ ਸੀਰੀਜ਼ 'ਚ, ਕਿਸੇ ਨੇ दारू ਇਸ ਕਰਕੇ ਚਲਾਈ ਵੀ ਅਸੀਂ ਪੈਸੇ ਖੱਟ ਗਏ। ਜੇ ਅੱਜ ਸਾਡੇ ਘਰਾਂ 'ਚ ਤਾਈਂ ਤੰਬਾਕੂ, ਸਾਡੇ ਲੋਕਾਂ ਤਾਈਂ, ਅਸੀਂ ਅੱਜ ਨੌਜਵਾਨੀ ਨੂੰ ਕਹਿੰਦੇ ਆ ਚਿੱਟਾ ਛੱਡ ਦੇ, ਕਿਸੇ ਨੂੰ ਫੜ ਕੇ ਨੌਜਵਾਨ ਨੂੰ ਲੋਕ ਕੁੱਟਣ ਲੱਗ ਪੈਂਦੇ ਆ ਚਿੱਟਾ ਲਾਉਂਦਾ, ਤੇ ਅੱਜ ਤਾਈਂ ਆਪਦੇ ਬਜ਼ੁਰਗਾਂ ਨੂੰ ਆਸੇ-ਪਾਸੇ ਝਾਤ ਮਾਰ ਲਿਓ ਤੁਸੀਂ। ਜੇ ਕਿਸੇ ਨੇ ਬੀੜਾ ਹੀ ਛੱਡਤਾ ਹੋਵੇ ਤਾਂ ਮੈਨੂੰ ਕਿਹੋ ਤੁਸੀਂ। ਕੀ ਗਾਰੰਟੀ ਹੈ ਜੇਕਰ ਤੁਸੀਂ ਖਾਲਸਾ ਰਾਜ ਦੀ ਗੱਲ ਕਰਦੇ ਹੋ, ਕੀ ਗਾਰੰਟੀ ਹੈ ਵੀ ਤੰਬਾਕੂ ਬੰਦ ਹੋ ਜੂਗਾ? ਸਾਡੇ ਗੁਰੂ ਨੇ ਕਿਹਾ ਸੀ, ਸ਼ਹੀਦੀਆਂ ਦਿੱਤੀਆਂ। ਭਾਈ ਜੈ ਸਿੰਘ ਜੀ ਨਿਕਲੇ ਆਪਦੇ ਖੇਤ 'ਚੋਂ ਕੰਮ ਕਰਕੇ ਨਾਰਮਲੀ ਤੌਰ ਤੇ ਤੁਰੇ ਆਉਂਦੇ ਆ, ਜਗਰੀਆ ਖਾਨ ਦਾ ਮੁੰਡਾ ਅਬਦੁਲ ਸਮੁੰਦ ਰਾਹ ਦੇ ਵਿੱਚ ਖੜਾ, ਪੰਡਾ ਤੰਬਾਕੂ ਦੀਆਂ ਬੰਨੀਆਂ ਹੋਈਆਂ, ਤੇ ਉਹ ਕਹਿੰਦੇ ਆ ਭਾਈ ਇੱਧਰ ਆ ਕੇ ਤੇ ਪੰਡ ਚਕਾ ਕੇ ਜਾ। ਉਹ ਕਹਿੰਦਾ ਵੀ ਤੁਹਾਡੇ ਮੂਹਰੇ ਹੱਥ ਜੋੜੇ, ਵੀ ਇਹ ਦੱਸੋ ਵੀ ਪੰਡ 'ਚ ਕੀ ਆ? ਉਹ ਕਹਿੰਦੇ ਤੰਬਾਕੂ ਆ। ਉਹ ਕਹਿੰਦਾ ਮੇਰੇ ਗੁਰੂ ਦਾ ਹੁਕਮ ਹੈ, ਤੰਬਾਕੂ ਨੂੰ ਹੱਥ ਕੀ, ਮੈਂ ਪੈਰ ਵੀ ਨਹੀਂ ਲਾਉਣਾ। ਇਸ ਪੁੱਠੀ ਖੱਲ ਲਾਈ ਆ, ਇਸ ਇਤਿਹਾਸਕ ਜਗ੍ਹਾ ਤੇ ਖੜਿਆ। ਇਸ ਇਤਿਹਾਸਕ ਜਗ੍ਹਾ ਦੇ ਵਿੱਚ ਤੁਸੀਂ ਇੱਥੋਂ ਬਾਹਰ ਚਲੇ ਜਾਓ, ਬਥੇਰੇ ਮਿਲ ਜਾਣੇ ਤੁਹਾਨੂੰ ਤੰਬਾਕੂ ਦੀਆਂ ਦੁਕਾਨਾਂ। ਅੱਜ ਐਸਜੀਪੀਸੀ ਕਿਉਂ ਨਹੀਂ ਮਤਾ ਪਾਉਂਦੀ? ਦਰਬਾਰ ਸਾਹਿਬ ਜਿਹੜੇ ਅਸੀਂ ਆ ਗੁਰੂ ਕੀ ਕਾਂਛੀ ਦੇ ਵਿੱਚ, ਚਲੋ ਹੋਰ ਕਿਤੋਂ ਪੰਜਾਬ ਚੋਂ ਬਾਹਲਾ ਨਾ ਬੰਦ ਕਰਾਓ, ਤਿੰਨੇ ਤਖਤ ਸਾਹਿਬਾਨਾਂ ਤੇ ਤਾਂ ਹੋ ਜੇ। ਉਹ ਸ਼ਹਿਰ ਦੇ ਅੰਦਰ ਤਾਂ ਐਸਜੀਪੀਸੀ ਮਤਾ ਪਾਵੇ ਵੀ ਸਾਡੇ ਇਸ ਦਾਇਰੇ ਦੇ ਵਿੱਚ। ਹੁਣ ਦਰਬਾਰ ਸਾਹਿਬ ਤੋਂ ਨਿਕਲਦੇ ਖਾਂ ਇੱਟਾਂ ਵਾਲੀਆਂ, ਬੀੜੀਆਂ ਵਾਲੀਆਂ ਦੁਕਾਨਾਂ ਲੱਗੀਆਂ। ਸਿੱਖ ਜਿਹੜਾ ਸਭ ਤੋਂ ਜ਼ਿਆਦਾ ਮਾੜੀ ਚੀਜ਼ ਜੇ ਸਿੱਖ ਨੂੰ ਹੈਗੀ ਆ ਤਾਂ ਉਹ ਤੰਬਾਕੂ ਆ। ਤੇ ਜੇ ਇੱਥੇ ਅੜੀਸਰ ਬਰਨਾਲੇ ਦੇ ਨਾਲ ਹੰਡਾਇਆਂ ਦੇ ਔਰਲੇ ਪਾਸੇ ਆਉਣੇ ਆ, ਤੇ ਅੜੀ ਸਾਹਿਬ ਗੁਰਦੁਆਰਾ ਸਾਹਿਬ ਆ, ਤੇ ਉੱਥੇ ਸਾਡੇ ਪਿੰਡ ਦਾ ਇੱਕ ਸਿੰਘ ਵੀ ਬਜ਼ੁਰਗ ਬੰਦਾ ਸੀਗਾ, ਤੇ ਜਾਵੜਾ ਤੰਬਾਕੂ ਉਹ ਲਾਉਂਦਾ ਸੀ। ਕਹਿੰਦਾ ਯਾਰ ਐਤਵਾਰ ਨੂੰ ਉੱਥੇ ਇੰਨਾ ਇਕੱਠ ਸੀਗਾ, ਅਸੀਂ 2-3 ਕਿਲੋਮੀਟਰ ਪਿੱਛੇ ਹੀ ਖੜੇ ਰਹੇ, ਸਾਡੇ ਤੋਂ ਜਾਇਆ ਹੀ ਨਹੀਂ ਗਿਆ। ਮੈਂ ਕਿਹਾ ਬਾਬਾ ਤੈਨੂੰ ਇਤਿਹਾਸ ਦਾ ਪਤਾ? ਮੈਂ ਕਿਹਾ ਵੀ ਉੱਥੇ ਹੋਇਆ ਕੀ ਹੈ ਜਾਣਦਾ ਤੂੰ? ਘੋੜਾ ਅੜੀ ਕਰ ਗਿਆ ਸੀ, ਤੰਬਾਕੂ ਵਾਲਾ ਖੇਤ ਸੀਗਾ ਗਾਂ, ਤੇ ਮਹਾਰਾਜ ਦਾ ਘੋੜਾ ਅੱਗੇ ਨਹੀਂ ਵਧਿਆ, ਤੇ ਉੱਥੇ ਅੱਜ ਸਥਾਨ ਉਹ ਸੁਸ਼ੋਭਿਤ ਆ ਗੁਰੂ ਆਪਣਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ। ਤੇ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਤੇ ਉਹਦੀ ਜੇਬ 'ਚ ਜਰਦਾ, ਮੈਂ ਕਿਹਾ ਤੈਨੂੰ ਮਹਾਰਾਜ ਕਿਵੇਂ ਅੰਦਰ ਵੜਨ ਦੇ ਦੇਣ?
ਕਿਵੇਂ ਵਧੋਗੇ? ਜੇ ਅਸੀਂ ਬਾਹਲੇ ਬੰਦੇ ਤਾਂ ਉਹ ਜਿਹੜੇ ਆਪਣੇ ਆਮ ਬੰਦੇ ਹੁੰਦੇ ਨਾ ਪਿੰਡਾਂ ਵਾਲੇ, ਤੇ ਉਹ ਤੰਬਾਕੂ ਨੂੰ ਕੋਈ ਨਸ਼ਾ ਹੀ ਨਹੀਂ ਸਮਝਦੇ। ਜੇ ਉਹ ਤੁਰੇ ਆਉਂਦੇ ਆ ਭਾਵੇਂ ਗੁਰੂ ਘਰ ਮੱਥਾ ਟੇਕਣਾ ਉਹਨਾਂ ਦੇ, ਜੇ ਆਪਾਂ ਬਾਹਲੀਆਂ ਜੇਬਾਂ ਇਕੱਠੀਆਂ ਕਰ ਲਈਏ ਤੇ ਇੱਥੋਂ ਪਤਾ ਨਹੀਂ ਕਿੰਨਿਆਂ ਦੇ ਤੰਬਾਕੂ ਜੇਬਾਂ ਚੋਂ ਨਿਕਲੇ ਹੋਣ। ਜੀ ਇੱਕ ਬੇਨਤੀ ਸੀ, ਤੁਸੀਂ ਮਾਤਾ ਗੁਜਰੀ ਕਾਲਜ ਦੇ ਵਿੱਚ ਪੜ੍ਹੇ ਹੋ। ਮਾਤਾ ਗੁਜਰੀ SGPC ਦੀ ਸੰਸਥਾ ਹੈ, ਬਿਲਕੁਲ ਠੀਕ ਹੈ। ਉੱਥੋਂ ਦੀ ਪਰਸੋਂ ਚੌਥ ਦੀ ਵੀਡੀਓ ਮੇਰੇ ਫੋਨ 'ਚ ਹੈ, ਤੁਹਾਨੂੰ ਮੈਂ ਦਿਖਾ ਦਿੰਦੀ ਆ। ਸਾਡੇ ਕਾਲਜਾਂ ਦੇ ਵਿੱਚ ਤਮਾਕੂ ਵੜ ਗਿਆ, ਸਾਡੇ ਕਾਲਜਾਂ ਦੇ ਬਾੜਨ ਵਾਲੇ ਕੌਣ ਆ? ਸਵਾਲ ਤਾਂ ਇਹੀ ਖੜੇ ਹੁੰਦੇ ਨਾ, ਬਾੜਨ ਵਾਲੇ ਕੌਣ ਆ? ਸਾਡੇ ਜਿਨ੍ਹਾਂ ਨੂੰ ਬਿਹਾਰੀਆਂ ਨੇ ਦਾਖਲੇ ਦਿੱਤੇ ਨੇ, ਅਸੀਂ ਨਾ ਜੀ ਜਿਨ੍ਹਾਂ ਨੂੰ ਬਿਹਾਰੀਆਂ ਨੇ ਦਾਖਲੇ ਦਿੱਤੇ ਨੇ, SGPC ਦੇ ਮੈਂਬਰ ਇਸ ਦੇ ਜ਼ਿੰਮੇਵਾਰ ਨੇ, ਪੰਜਾਬ ਸਰਕਾਰ ਇਸ ਦੀ ਜ਼ਿੰਮੇਵਾਰ ਹੈ। ਦੋਵੇਂ ਚੀਜ਼ਾਂ ਜ਼ਿੰਮੇਵਾਰ ਨੇ। ਸਾਡੇ ਕੀ ਮੰਨਦੇ ਹੋ ਵੀ ਉਹ ਪੜਨ ਨਾ ਬਿਹਾਰੀ ਜਾਂ ਯੂਪੀ ਵਾਲੇ ਨਾ ਪੜਨ, ਪੜ੍ਹਾਈ ਛੱਡ ਦੇਣ? ਪੜ੍ਹਨ ਇੱਕ ਕਾਨੂੰਨ ਬਣਿਆ ਹੋਇਆ, ਜਿਹੜੀਆਂ ਸ਼੍ਰੋਮਣੀ ਕਮੇਟੀ ਦੇ ਵਿੱਚ 1925 ਜਾਂ ਮਤਲਬ 30 ਦੇ ਵਿੱਚ ਇੱਕ ਕਾਨੂੰਨ ਬਣਿਆ ਸੀਗਾ, ਜਿਹੜੀਆਂ ਸਿੱਖ ਸੰਸਥਾਵਾਂ ਨੇ ਜਿਹੜੇ ਉਹਦੇ ਵਿੱਚ ਬੱਚੇ ਪੜ੍ਹਨਗੇ ਉਹ ਸਿੱਖ ਰੂਲਾਂ ਦੇ ਮੁਤਾਬਕ ਹੀ ਚੱਲਣਗੇ। ਕਾਨੂੰਨ ਹੈ ਜੀ ਇਹ ਇੱਕ, ਠੀਕ ਹੈ। ਜੇ ਸਾਡੇ ਤਮਾਕੂ ਬੈਨ ਹੈ ਤਾਂ ਬੈਨ ਹੈ ਸਾਡੇ। ਤੁਸੀਂ ਤਾਂ ਆਪ ਫੀਮ ਭੁੱਕੀ ਦੀ ਗੱਲ ਕਰਦੇ ਹੋ ਇੰਟਰਵਿਊਆਂ 'ਚ, ਤੁਸੀਂ ਤਾਂ ਆਪ ਕਹਿੰਦੇ ਵੀ ਫੀਮ ਭੁੱਕੀ ਹੋਣੀ ਚਾਹੀਦੀ ਆ, ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਮੈਂ ਖਸਖਸ ਦੀ ਖੇਤੀ ਦੀ ਗੱਲ ਕਰਦੀ ਹਾਂ। ਫਿਰ ਉਹ ਵੀ ਤਾਂ ਨਸ਼ਾ ਹੀ ਆ। ਬੇਸ਼ੱਕ ਨਸ਼ਾ ਹੋਵੇ ਪਰ ਉਹ ਰਵਾਇਤੀ ਹੈ, ਰਵਾਇਤੀ। ਉਹਨੇ ਵੀ ਤਾਂ ਘਰ ਨਿਰੀ ਪੱਟ ਤੇ। ਉਹ ਖਸਖਸ ਨੇ ਨਹੀਂ ਪੱਟੇ ਕਿਸੇ ਦੇ ਘਰ, ਖਸਖਸ ਨੇ ਇੱਕ ਵੀ ਘਰ ਪੱਟਿਆ। ਖਸਖਸ ਮਠਿਆਈਆਂ 'ਚ ਪੈਂਦੀ ਆ, ਖਸਖਸ ਪੰਜੀਰੀਆਂ 'ਚ ਪੈਂਦੀ ਆ, ਖਸਖਸ ਸ਼ਰਦਾਈ ਸਾਡੇ ਸਿੰਘ ਪੀਂਦੇ ਨੇ। ਖਸਖਸ ਨੂੰ ਨਹੀਂ, ਜੇ ਮਾਰ ਵੀ ਜਾਣ ਯਾਰ, ਉਹਦੇ 'ਚ ਗੱਲ ਇਹ ਆ ਵੀ ਪੰਜਾਬ ਹੀ ਕਾਹਤੋਂ ਨਹੀਂ, ਸ਼੍ਰੀਨਗਰ ਜੰਮੂ ਸਾਰੇ ਕਿਤੇ ਲੱਗਾ। ਇੱਧਰ ਰਾਜਸਥਾਨ ਆ ਜੋ ਇੱਥੇ ਬੀਜਿਆ, ਮੱਧ ਪ੍ਰਦੇਸ਼ ਆ ਜੋ ਇੱਧਰ ਬੀਜਿਆ। ਤੁਸੀਂ ਦੱਸੋ ਕਿਹੜੀ ਸਟੇਟ 'ਚ ਨਹੀਂ ਉਗਦਾ? ਪੰਜਾਬ ਦੀ ਧਰਤੀ ਨੂੰ ਕਿਉਂ, ਸਾਡੇ ਨਾਲ ਖਿਲਵਾੜ ਕਿਉਂ? ਪੰਜਾਬ ਲਈ ਚੱਟਾ, ਪੰਜਾਬ ਲਈ ਸਾਨੂੰ ਕੱਲਾ ਚੱਟਾ ਦਿੱਤਾ ਜਾਂਦਾ ਵੀ ਤੁਸੀਂ ਚੱਟਾ। ਹੁਣ ਇਹ ਗੱਲ ਨਾਲ ਮੈਂ ਤੁਹਾਨੂੰ ਦੱਸਦਾ, ਐਗਰੀ ਕਰਿਓ ਵੀ ਕੋਈ ਕਿਸੇ ਦੇ ਮੂੰਹ 'ਚ ਨਹੀਂ ਪਾਉਂਦਾਗਾ, ਹਨਾ, ਨਹੀਂ ਨਾ ਪਾਉਂਦਾ, ਪਰ ਸਾਡੇ ਬੱਚੇ ਨੌਜਵਾਨ ਆ ਜਿਹੜੇ ਉਹ ਉਤੇਜਿਤ ਹੋਏ ਪਏ ਆ। ਕੁਛ ਕੁ ਸਾਡੇ ਕਰਮਾਂ ਕਰਕੇ ਜਿਹੜੀਆਂ ਸਾਨੂੰ ਮੂਵੀਆਂ ਦੀਂਦੀਆਂ ਜਾਂ ਫੋਨਾਂ ਦੇ ਵਿੱਚ ਆ, ਉਹਨਾਂ ਨੇ ਸਾਡਾ ਜਿਹੜਾ ਹਿਰਦਾ ਸੀਗਾ ਉਹਨਾਂ ਨੇ ਤੋੜਤਾ। ਉਹ ਜਿਹੜਾ ਗੁਰਬਾਣੀ ਦੇ ਨਾਲ ਤੁਹਾਡਾ ਅੰਦਰ ਉਹ ਪ੍ਰਾਣ ਆਉਣੇ ਆ ਧੀਆਂ ਭੈਣਾਂ ਨੂੰ ਆਪਦੀਆਂ, ਜਦੋਂ ਭਾਈ ਗੁਰਦਾਸ ਜੀ ਕਹਿੰਦੇ ਨਾ ਪਰ ਨਾਰੀ ਕੋ ਆਤ ਭੈਣ ਬਖਾਨੇ, ਤੇ ਉਹ ਮਾਂ ਭੈਣਾ ਕਹਿਣਾ ਬਹੁਤ ਔਖਾ ਹੈ। ਜਦੋਂ ਗੁਰੂ ਦੇ ਸ਼ਬਦ ਦੀ ਤੁਹਾਡੀ ਟੇਕ ਬਣਦੀ ਆ ਫੇਰ ਜਾ ਕੇ ਕਹਿੰਦੇ ਆ। ਜਿਹੜੇ ਇਹ ਨਸ਼ੇ ਆ ਅੱਜ ਤਾਈਂ ਇਹਨਾਂ ਨੇ ਸਾਨੂੰ, ਕੋਈ ਬੰਦਾ ਕਿਤੇ ਸੌਂਦੇ ਸੀਗੇ ਵੀ ਫੀਮ 'ਚ ਕਿਤੇ ਸਟਿਕਣੀ ਆ ਗਈ ਯਾਰ ਮਰ ਗਿਆ, ਹਨਾ, ਤੇ ਪੋਸਟ ਤਾਂ ਸਾਰੀ ਉਮਰ ਖਾਂਦੇ ਰਹੇ, ਨਾਲੇ ਕੰਮ ਕਰਦੇ ਰਹੇ, ਹਨਾ, ਕਮਾਈਆਂ ਵੀ ਕਰਦੇ ਰਹੇ। ਤੇ ਹੁਣ ਤਾਂ ਚਿੱਟਾ ਪੀ ਕੇ ਉਹ ਜਮਾਂ ਖਤਮ ਹੀ ਹੋ ਗਏ। ਕਿਸੇ ਨੇ ਮਾਂ ਮਾਰਤੀ, ਕਿਸੇ ਨੇ ਪਿਓ ਮਾਰਤਾ, ਕਿਸੇ ਨੇ ਆਪਦਾ ਟੀਕਾ ਲਾ ਕੇ ਉੱਥੇ ਹੀ ਖਤਾਨਾਂ 'ਚ ਰੁੜਿਆ ਫਿਰਦਾਗਾ। ਪੰਜਾਬ ਦੇ ਹਾਲ ਤਾਂ ਇਹ ਹੋਏ ਪਏ ਆ ਨਾ। ਵੇਖੋ, ਅਸੀਂ ਇਹ ਨਹੀਂ ਕਹਿੰਦੇ ਕਿ ਵੀ ਹੁਣ ਕਿਸੇ ਨੂੰ ਉਹ ਛਡਾ ਕੇ ਤੇ ਜਵਾਕਾਂ ਨੂੰ ਫੀਮਾਂ ਤੇ ਲਾ ਦਈਏ। ਇਹਦੇ ਵਾਸਤੇ ਸੰਪੂਰਨ ਜਿਹੜੀ ਪੰਜਾਬ ਦੀ ਜਿਹੜੀ ਅਸਲੀ ਜਿਹੜੀ ਗੁਰੂ ਦੇ ਪੱਖ ਤੇ ਆ ਕੇ ਗੱਲ ਕਰਨੀ ਆ, ਜਿਹੜਾ ਅਕੀਦਾ ਉਹ ਆ, ਜਿਹੜਾ ਧਰਮ ਦੀ ਰਾਜਨੀਤੀ ਆ, ਮੀਰੀ ਪੀਰੀ ਦੇ ਮਾਲਕ ਦੀ ਗੱਲ ਕਰਨੀ ਆ, ਉਹ ਸਾਡੀ ਉੱਥੇ ਹੋਣੀ ਆ ਜਿੱਦਣ ਅਕਾਲ ਤਖਤ ਸਾਹਿਬ ਤੋਂ ਅੱਜ ਮੂਸੇ ਵਾਲਾ ਮਰਦਾ, ਅੱਜ ਦੀਪ ਸਿੱਧੂ ਮਰਦਾ ਜਾਂ ਕੋਈ ਵੀ ਮਰਦਾ। ਜੇ ਮਸਾਦ ਆ ਨਾ, ਯਹੂਦੀਆਂ ਨਾਲ ਕੀ ਕੁਛ ਹੋਇਆ, ਮਸਾਦ ਉਹਨਾਂ ਦੀ ਸਭ ਤੋਂ ਟੌਪ ਦੀ ਏਜੰਸੀ ਆ। ਉਹਨਾਂ ਦੇ ਬੰਦੇ ਉੱਥੇ ਫੁੱਟਬਾਲ ਦਾ ਟੂਰਨਾਮੈਂਟ ਖੇਡਣ ਗਏ ਤੇ ਅੱਤਵਾਦੀਆਂ ਨੇ ਉਹਨਾਂ ਨੂੰ ਕਿਡਨੈਪ ਕਰ ਲਿਆ ਤੇ ਉਹਨਾਂ 11 ਦੇ 11 ਬੰਦਿਆਂ ਨੂੰ ਮਾਰਤਾ। ਤੇ ਮਸਾਦ ਨੇ ਉਹ 11 ਦੇ 11 ਬੰਦੇ ਭਾਲੇ ਤੇ ਕੱਲੇ ਕੱਲੇ ਦੇ 11 ਗੋਲੀਆਂ ਕੱਲੇ ਕੱਲੇ ਵਾਲੇ ਵੱਲੋਂ ਕਹੀਆਂ ਉਹਨਾਂ ਨੇ ਵੀ ਇੱਕ ਪਲੇਅਰ ਵੱਲੋਂ 11 ਗੋਲੀਆਂ, ਵੀ ਸਾਰਿਆਂ ਦੀਆਂ ਗੋਲੀਆਂ ਇੱਕ ਬੰਦੇ ਦੇ ਮਾਰਨੀਆਂ। 11 ਦੇ 11 ਬੰਦੇ ਉਹਨਾਂ ਨੇ ਮਾਰਤੇ। ਜਿੱਦਣ ਕਿਤੇ ਸਮਾਂ ਆ ਗਿਆ ਜਿਹੜਾ ਅਕਾਲ ਤਖਤ ਸਾਹਿਬ ਤੋਂ ਇੰਟੈਲੀਜੈਂਸ ਤੇ ਸਾਡੀਆਂ ਜਿਹੜੀਆਂ ਅੱਜ ਲਾਸ਼ਾਂ ਦੂਜਿਆਂ ਲਈ ਅਸੀਂ 60-70 ਹਜ਼ਾਰ ਪਿੱਛੇ ਮਾਰ ਕੇ ਆਉਣੇ ਆ ਨਾ, ਤੇ ਉਹ ਸਾਨੂੰ ਖਾਲਸੇ ਪੰਥ ਦੀ ਰਵਾਇਤਾਂ ਚੋਂ ਨਿਕਲ ਕੇ ਸਾਨੂੰ ਅਸਲੀ ਅਕੀਦੇ ਤੇ ਆਉਣਾ ਪਊਗਾ। ਜਦੋਂ ਅਕਾਲ ਤਖਤ ਸਾਹਿਬ ਤੋਂ ਸਾਡਾ ਜਥੇਦਾਰ ਕਹੂਗਾ ਵੀ ਇਹਦਾ ਹਿਸਾਬ ਤੁਹਾਨੂੰ ਦੇਣਾ ਪਊਗਾ, ਜਦੋਂ ਉੱਥੇ ਜਾ ਕੇ ਆਨੰਦਪੁਰ ਸਾਹਿਬ ਤਖਤਾਂ ਤੇ ਜਾ ਕੇ ਉਹ ਬੰਦਾ, ਸਾਰਿਆਂ ਨੂੰ ਪਤਾ ਵੀ ਸਰਸੇ ਵਾਲੇ ਦਾ ਬੰਦਾ ਜਾ ਕੇ ਸੈਕਟ ਜਗਾ ਕੇ ਉਹਨੇ ਬੰਦੇ ਨੇ ਰਾਗੀ ਸਿੰਘਾਂ ਤੇ ਸਿੱਟੀ, ਨਾ ਰਾਗੀ ਸਿੰਘਾਂ 'ਚ ਬਲ ਪਿਆ, ਉਹਨਾਂ ਦੇ ਕਿਰਪਾਨਾਂ ਪਾਈਆਂ ਤੇ ਨਾ ਉਹਨਾਂ ਤੋਂ ਕਿਹਾ ਗਿਆ। ਤੇ ਜੇ ਜਥੇਦਾਰ ਦਾ ਬਿਆਨ ਆਇਆ ਉਹ ਕਹਿੰਦਾ ਸਾਡੇ ਤੇ 302 ਦਾ ਮੁਕੱਦਮਾ ਆ ਜਾਊਗਾ। ਫਿੱਟੇ ਮੂੰਹ ਇਹੋ ਜਿਹੇ ਸਿੱਖਾਂ ਦੇ ਯਾਰ, ਸਾਨੂੰ ਜਥੇਦਾਰਾਂ ਨੂੰ ਕਹਿਣਾ ਪੈ ਗਿਆ। ਮੈਂ ਨਾ ਵੀ ਸੱਚੇ ਪਾਤਸ਼ਾਹ ਕਿਤੇ ਉਸ ਪ੍ਰਾਣੀ ਕੋਈ ਸਿੱਖ ਸਾਰੇ ਹੀ ਮਰ ਗਏ ਯਾਰ। ਰਾਗੀ ਸਿੰਘਾਂ ਤੇ ਜਾ ਕੇ ਸਾਡੇ ਤਖਤ ਤੇ ਬੀੜੀਆਂ ਸੱਟ ਦੇਵੇ ਕੋਈ, ਫੇਰ ਸਾਡਾ ਜਿਉਣ ਨਹੀਂ ਕੋਈ ਰਹਿ ਜਾਂਦਾ ਇੱਥੇ। ਜੇ ਉਹ ਬੰਦਾ, ਉਹਦੀ ਜ਼ਰੂਰਤ ਕਿਵੇਂ ਪਈ, ਜੇ ਦਰਬਾਰ ਸਾਹਿਬ ਦਾ ਉਹ ਪਲੰਘ ਕਿਵੇਂ ਛਾਲ ਮਾਰ ਕੇ ਟੱਪਿਆ, ਉਹਦੀ ਜ਼ਰੂਰਤ ਕਿਵੇਂ ਪਈ, ਤੇ ਉਹ ਅੰਦਰ ਲਿਜਾ ਕੇ ਜੇ SGPC ਨੂੰ ਜੇ ਨਹੀਂ ਮਾਰਦੇ ਤਾਂ ਵੀ ਲੋਕ ਨਾਰਾਜ਼ ਸੀਗੇ, ਜੇ ਮਾਰਤਾ ਤੇ ਉਹਦੇ 'ਚ ਅੱਧੀਆਂ ਗੱਲਾਂ ਹੀ ਛੁਪ ਗਈਆਂ ਵੀ ਇਹ ਕੌਣ ਸੀ ਬੰਦਾ, ਕਿਹਨੇ ਕਿੱਥੋਂ ਭੇਜਿਆ ਸੀ। ਅੱਜ ਤਾਈਂ ਦੱਸਿਆ SGPC ਨੇ 328 ਸਰੂਪ ਕਿੱਥੇ ਆ, ਦੱਸਿਆ SGPC ਨੇ।
ਸਾਰੀਆਂ ਗੱਲਾਂ ਵੇਖੋ ਇੱਥੇ ਐਸਜੀਪੀਸੀ ਹੀ ਨਿਸ਼ਾਨੇ ਤੇ ਕਿਉਂ ਆ? ਐਸਜੀਪੀਸੀ ਹੀ ਨਿਸ਼ਾਨੇ ਤੇ ਕਿਉਂ ਆ? ਐਸਜੀਪੀਸੀ ਨਿਸ਼ਾਨੇ ਤੇ ਵੀਰ ਇਸ ਕਰਕੇ ਆ, ਐਸਜੀਪੀਸੀ ਨੇ ਸਾਡੇ ਲਿਖਤੀ ਸਰੂਪ ਵਿਗਾੜਤੇ, ਲਿਖਤਾਂ ਵਿਗਾੜਤੀਆਂ, ਸਾਰੇ ਸਰੂਪ ਜਿਹੜੇ ਲੜੀਵਾਰ ਸੀ ਇਕੱਠੇ ਕਰਾਏ, ਕਿਸੇ ਨੂੰ ਵਾਪਸ ਸਰੂਪ ਨਹੀਂ ਦਿੱਤਾ ਗਿਆ। ਤੇ ਅੱਜ ਉਹ ਸਰੂਪ ਕਿੱਥੇ ਆ? ਪੰਜਾਬ ਦੇ ਵਿੱਚ ਹੋਰ ਵੀ ਤਾਂ ਸੰਸਥਾਵਾਂ ਹੈਗੀਆਂ ਨੇ। ਜਿਹੜੀ ਮੇਨ ਤੁਹਾਡੇ ਤੇ ਹੋਲਡ ਕੌਣ ਕਰਦੀ ਆ? ਇਕੱਲੇ ਗੁਰੂ ਘਰ ਚ ਜਾਓ, ਸਭ ਤੋਂ ਵੱਧ ਪ੍ਰਤੀਨਿਧਤਾ ਕਿਹਦੀ ਆ? ਉਹਨੂੰ ਤੁਸੀਂ ਜਵਾਬ ਦੇ ਕਿਉਂ ਨਹੀਂ ਹੋਊਗਾ ਬਈ? ਹੋਊਗਾ ਉਹ। ਪ੍ਰਕਾਸ਼ ਬਾਦਲ ਜੇ ਹਾਰ ਕੇ ਜਾਂਦਾ ਨਾ ਤੇ ਉਹਨੂੰ ਹਾਰ ਦਾ ਮੂੰਹ ਜਿਉਂਦੇ ਜੀ ਇਸ ਕਰਕੇ ਵੇਖਣਾ ਪਿਆ ਵੀ ਮੈਂ ਧਰਮ ਨਹੀਂ ਕਮਾਇਆ, ਉਹਨੇ ਰਾਜਨੀਤੀ ਕਮਾਈ ਕੱਲੀ। ਰਾਜਨੀਤੀ ਦਾ ਵਾਕਈ ਉਹ ਬਾਬਾ ਬੋੜ ਸੀ, ਉਹਨੇ ਬਹੁਤ ਰਾਜਨੀਤੀ ਚੜ੍ਹਦੀ ਕਲਾ ਨਾਲ ਕੀਤੀ ਤੇ ਆਦਾ, ਪਰ ਉਹਨੇ ਧਰਮ ਦਾ ਕੁਝ ਨਹੀਂ ਰੱਖਿਆ। ਜੇ ਸਾਡੀਆਂ ਲਾਇਬ੍ਰੇਰੀਆਂ 'ਚ ਉਦੋਂ ਸਮਾਨ ਸਾਰਾ ਕੁਝ ਚੱਕ ਕੇ ਲੈ ਗਏ, ਉਹਨਾਂ ਦੇ ਹਿਸਾਬ ਕਿਹਨੇ ਲੈਣੇ ਸੀ? ਇਹਨਾਂ ਨੇ ਤਾਂ ਲਿਖਤੀ ਭਰਤੀ ਕਹਿਤਾ ਵੀ ਅਸੀਂ ਆਹ ਮੋੜਤਾ ਸੀ ਉਹ ਮੋੜਤਾ। ਦਿਖਾਓ ਖਾ ਸਾਨੂੰ ਕਿੱਥੇ ਮੋੜੀਆਂ, ਕਿੱਥੇ ਸਾਡੀਆਂ ਲਿਖਤਾਂ, ਕਿੱਥੇ ਹੁਕਮਨਾਮੇ ਸਾਹਿਬ ਮਹਾਰਾਜ ਦੇ ਉਹ। ਤੇ ਅੱਜ ਜੇ ਆਉਣ ਵਾਲੇ ਸਮੇਂ 'ਚ ਜਿਹੜਾ ਸਾਡੇ ਨਾਲ ਹੋਈ ਜਾਂਦਾ ਤੇ ਕੱਲ ਨੂੰ ਤਾਂ ਆਉਣ ਵਾਲੀ ਸੰਸਥਾ ਨੂੰ ਮੈਂ ਨਾ ਜਵਾਕਾਂ ਨੂੰ ਸਾਨੂੰ ਇੰਨਾ ਹੀ ਮਿਲ ਜੇ ਵੀ ਇਹ ਗੁਰਬਾਣੀ ਸੱਚੀ ਸੁੱਚੀ ਪੜ੍ਹ ਲੈਣ, ਗੁਰਬਾਣੀ ਦੀਆਂ ਪੰਕਤੀਆਂ 'ਚ ਸਾਰਾ ਕੁਝ ਕਰੀ ਜਾਂਦੇ ਆ। ਤੇ ਜਿਹੜੇ ਹੁਣ ਆਹ ਦਮਦਮੀ ਟਕਸਾਲ ਨੇ ਸਰੂਪ ਛਪਾਏ ਆ ਉਹਨਾਂ 'ਚ ਘੱਟ ਗਲਤੀਆਂ ਕਿੰਨੀਆਂ? ਹਰ ਰੋਜ਼ ਫੋਟੋਆਂ ਵਾਇਰਲ ਹੁੰਦੀਆਂ ਤੇ ਸਾਡੇ ਨਾਲ ਕਰਦੇ ਕੀ ਆ ਇਹ? ਤੇ ਜੇ ਗੋਲੀਆਂ ਮਾਰੀਆਂ ਤੇ ਢੱਡਰੀਆਂ ਵਾਲੇ ਦੇ ਤਾਂ ਮਾਰਤੀਆਂ, ਤੇ ਜਿਹੜੇ ਬੇਅਦਬੀ ਕਰਦੇ ਫਿਰਦੇ ਲਲਕਾਰੇ ਮਾਰਦੇ ਫਿਰਦੇ ਉਹਨਾਂ ਨੂੰ ਕੁਝ ਨਹੀਂ ਕਹਿਣਾ ਅਸੀਂ। ਕੀ ਮੰਨਦੇ ਹੋ? ਆਖਰ ਦੇ ਵਿੱਚ ਚੱਲਦੇ ਆ ਆਖਰੀ ਵੱਲ ਨੂੰ। ਵੇਖੋ ਜੀ ਸਮਾਂ ਵੇਖੋ, ਕਰਮ ਜਿਹੜਾ ਸਾਡਾ ਅਸੀਂ ਗੁਰੂ ਦੇ ਅਧੀਨ ਰਹਿ ਕੇ ਕਮਾਉਣਾ, ਸਾਡੀ ਵਿਸ਼ਵਾਸ ਆ ਗੁਰੂ ਤੇ। ਤੇ ਜਿਹੜੀ ਕਲਾ ਉਹ ਗੁਰੂ ਨੇ ਵਰਤਾਉਣੀ ਆ, ਬੰਦੇ ਦੇ ਵੱਸ ਦੀ ਕੋਈ ਗੱਲ ਨਹੀਂ ਰਹਿ ਗਈ। ਜਿਹੜੇ ਹਿਸਾਬ ਨਾਲ ਤਾਂਡਵ ਵੇਖੋ, ਇੱਕ ਚੀਜ਼ ਸੀਗੀ ਅਬਦਾਲੀ ਵਰਗੇ ਸੀਗੇ, ਉਹਨਾਂ ਨੇ ਮੱਥੇ ਨਾਲ ਮੱਥਾ ਲਾ ਕੇ ਲੜਿਆ ਆ ਤੇ ਮੱਥੇ ਨਾਲ ਮੱਥੇ 'ਚ ਹੀ ਵੱਜੇ। ਠੀਕ ਹੈ, ਅੱਜ ਹੈਗਾ ਹੀ ਜਿਹੜਿਆਂ ਦਾ ਰਾਜ, ਇਹ ਪਿੱਠ ਪਿੱਛੇ ਵਾਰ ਕਰਦੇ ਆ। ਇਹ ਪਿੱਠ ਪਿੱਛੇ ਵਾਰ ਕਰਨ ਵਾਲਿਆਂ ਨੂੰ ਸਾਨੂੰ ਆਹ ਸਮਝਣਾ ਪਊਗਾ, ਜਦੋਂ ਤੁਸੀਂ ਬਾਣੀ ਦੇ ਪ੍ਰਭਾਵ 'ਚ ਆ ਜਾਂਦੇ ਆ, ਬਾਣੀ ਹਿਰਦੇ 'ਚ ਹੁੰਦੀ ਆ, ਤੁਹਾਨੂੰ ਬੰਦੇ ਦੀ ਖੜੇ ਦੀ ਸਮਝ ਆ ਜਾਂਦੀ ਆ ਵੀ ਇਹ ਕਿਹਦੇ ਵਾਸਤੇ ਖੜਾ। ਜੀ ਬਿਲਕੁਲ ਸਮਝਦੇ ਨਾ। ਤੇ ਇਸ ਕਰਕੇ ਜਿਹੜਾ ਆਖਰੀ ਆ, ਸੰਗਤ ਨੌਜਵਾਨੀ ਗੁਰਬਾਣੀ ਨਾਲ ਜੁੜੇ, ਬਾਣੀ ਪੜ੍ਹੇ, ਆਪਦੇ ਇਤਿਹਾਸ ਨੂੰ ਵਾਚੇ ਤੇ ਗੁਰੂ ਘਰ ਨਾਲ ਜੁੜੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਐਸਜੀਪੀਸੀ ਦੀਆਂ ਵੋਟਾਂ ਹੁੰਦੀਆਂ, ਪਹਿਲੀ ਗੱਲ ਤਾਂ ਆਪਣੇ ਪਰੰਪਰਾ ਹੀ ਹੈ ਨਹੀਂ ਪੰਥ ਦੇ ਵਿੱਚ। ਪਿਛਲੇ ਆ 17 ਸਾਲਾਂ ਦੀ ਪਰੰਪਰਾ ਹੈ ਇਹ ਵੋਟਾਂ ਵਾਲੀ। ਇਦੋਂ ਪਹਿਲਾਂ ਤਾਂ ਪੰਥ 'ਚ ਕਿਸੇ ਨੇ ਵੋਟ ਨਹੀਂ ਪਾਈ, ਭਾਵੇਂ ਮਾਛੀਵਾੜੇ ਰਹਿਣਾ ਹੋਵੇ, ਭਾਵੇਂ ਕਾਨੂੰਵਾਲ ਦਾ ਸ਼ੰਭ ਹੋਵੇ, ਕੋਈ ਹੋਵੇ, ਵੱਡਾ ਘੱਲੂਘਾਰਾ ਛੋਟਾ ਘੱਲੂਘਾਰਾ। ਅਸੀਂ ਉਹ ਕੌਮ ਆ ਯਾਰ ਜਿਹਨੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ 40,000 ਬੰਦਾ ਇੱਕ ਦਿਨ 'ਚ ਸ਼ਹੀਦ ਕਰਵਾ ਲਿਆ ਯਾਰ। ਅਸੀਂ ਉਹ ਰੂਹਾਂ ਦੇ ਪੁੱਤ ਆ, ਜਿਹੜਾ ਬਾਬਾ ਮਣੀ ਸਿੰਘ ਕਹਿੰਦਾ ਇੱਥੋਂ ਬੰਦ ਨਹੀਂ ਪੁੱਤ ਸ਼ੁਰੂ ਹੁੰਦਾ, ਇੱਥੋਂ ਆ। ਤੂੰ ਆਪਦੀ ਹੁਕਮ ਮਨਜ਼ੂਲੀ ਨਾ ਕਰ ਆਪਦੇ ਮਾਲਕ ਦੀ, ਇੱਥੋਂ ਸ਼ੁਰੂ ਆ। ਸਾਡੇ ਵਾਲਿਆਂ ਨੇ ਚੀਕਾਂ ਨਹੀਂ ਮਾਰੀਆਂ ਚੜਖੜੀਆਂ ਤੇ ਨਾ ਸਤਿਗੁਰੂ ਸੱਚੇ ਪਾਤਸ਼ਾਹ ਮਾਰਨ ਦੇਵੇ, ਤੇ ਨਾ ਅਸੀਂ ਡਾਂਗਾਂ ਦੇ ਥੱਲੇ ਕਦੇ ਰੋਈ ਆ। ਜਿਹਦੇ ਨਾਲ ਗੱਲ ਕਰਨੀ ਅੱਖ ਚੱਕ ਪਾ ਕੇ ਕਰਨੀ ਆ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਦਾਤਾ ਵੀ ਜਿਹੜੀ ਚੜ੍ਹਦੀ ਕਲਾ ਜਵਾਨੀ ਦੀ ਇਹਨਾਂ ਦੇ ਦਿਲਾਂ ਦੇ ਵਿੱਚ ਨਾਮ ਸਿਮਰਨ ਦੀ ਤਾਕਤ ਹੋਵੇ, ਤੇ ਸਤਿਗੁਰੂ ਸੱਚੇ ਪਾਤਸ਼ਾਹ ਬਹੁਤ ਜਲਦ ਉਹ ਕਲਾ ਵਰਤਾਵੇ ਜਿਹੜੀ ਖਾਲਸੇ ਰਾਜ ਦੀ, ਜਿਹੜੀ ਇਸ ਕਿਉਂਕਿ ਖਾਲਸੇ ਆਪਾਂ ਨੂੰ ਵੀ ਬਣਨਾ ਜ਼ਰੂਰੀ ਹੈ। ਜੇ ਖਾਲਸੇ ਦੀ ਗੱਲ ਕਰਨੀ ਹੈ ਤੇ ਉਹ ਅਕੀਦਾ ਵੀ ਸਾਡੇ ਅੰਦਰ ਵੱਡਾ ਹੋਣਾ ਚਾਹੀਦਾ। ਵਿਸ਼ਵਾਸ ਰਹਿਣੀ ਬਹਿਣੀ ਸਹਿਣੀ ਜਿਹੜੀ ਇਹ ਸਾਰੀ, ਜੇ ਆਪਾਂ ਕਹਿ ਕੇ ਅੱਜ ਮੈਂ ਇੱਥੇ ਬਹੁਤ ਸਾਡੇ ਜਿਹੜਾ ਤੁਹਾਨੂੰ ਵੀ ਪਤਾ ਹੈ ਇਸ ਗੱਲ ਦਾ ਵੀ ਜਿਵੇਂ ਆਪਾਂ ਹੁਣ ਸਟੇਟਮੈਂਟ ਇੱਥੇ ਦੇਵੇ, ਬਹੁਤ ਗੱਲਾਂ ਗਰਾਊਂਡ ਲੈਵਲ ਤੇ ਉਹ ਹੁੰਦੀਆਂ ਹੀ ਨਹੀਂ। ਬਿਲਕੁਲ ਕੱਲਾ ਉਹਨਾਂ ਦਾ ਫਲੋ ਆਉਂਦਾ ਹੈਗਾ ਵੀ ਯਾਰ ਅਗਲਾ ਯਾਰ ਉਹਨਾਂ ਵਾਸਤੇ ਤਾੜੀਆਂ ਮਾਰਨਾ ਪੈਂਦਾ ਹੀ, ਹਾਂ ਹਾਂ ਹਾਂ, ਤੇ ਗੱਲ ਉੱਥੇ ਕੱਖ ਵੀ ਨਹੀਂ ਹੁੰਦੀਗੀ। ਇਹਨਾਂ ਚੀਜ਼ਾਂ ਤੋਂ ਪੰਥ ਨੂੰ ਭਰਮ ਤੋਂ, ਕਿਉਂਕਿ ਜਿਹੜਾ ਇਹ ਚੀਜ਼ ਆ ਸੋਸ਼ਲ ਮੀਡੀਆ ਕੁਝ ਵੀ ਨਹੀਂਗਾ, ਇਹ ਹੈ ਕੋਈ ਚੀਜ਼ ਕੁਝ ਵੀ ਨਹੀਂ, ਇਹ ਨਥਿੰਗ ਆ, ਨਾ ਇਹਦਾ ਕੋਈ ਆਕਾਰ ਆ ਨਾ ਕੁਛ ਆ। ਤੇ ਫਿਰ ਅਸੀਂ ਮੰਨਦੇ ਵਿਸ਼ਵਾਸ ਉਹਦੇ ਤੇ ਕਰਦੇ ਆ, ਤੇ ਉਹ ਸਾਰੀਆਂ ਚੀਜ਼ਾਂ ਸਾਨੂੰ ਭੜਕਾਉਣ ਵਾਸਤੇ ਪਾ ਕੇ, ਜਿੰਨਾ ਚਿਰ ਸਿੱਖ ਬਾਣੀ ਨਾਲ ਨਹੀਂ ਨਾ ਜੁੜਦਾ ਤੇ ਬਾਣੇ ਨਾਲ ਨਹੀਂ ਜੁੜਦਾ, ਉਹਨਾਂ ਚਿਰ ਸੁਰਤ ਤੇ ਸੰਗ ਆਉਂਦਾ, ਉਹਦਾ ਮੇਲ ਨਹੀਂ ਹੁੰਦਾ। ਜਿਸ ਦਿਨ ਸੁਰਤ ਉਸ ਸ਼ਬਦ ਦੇ ਵਿੱਚ ਸਮੋ ਗਈ ਤੇ ਮਹਾਰਾਜ ਤੋਂ ਭਿੰਨ ਨਹੀਂ ਅਸੀਂ ਹੋ ਸਕਦੇ। ਉਹ ਸੱਚੇ ਪਾਤਸ਼ਾਹ ਸਾਰਿਆਂ ਤੇ ਰਹਿਮ ਕਰੇ, ਪੰਥ ਦੀ ਚੜ੍ਹਦੀ ਕਲਾ ਕਰੇ। ਤੇ ਕੋਈ ਆਉਣ ਵਾਲਾ ਸਮਾਂ ਇਹ ਨਹੀਂ ਹੋਊਗਾ ਜੇ ਬਾਬਾ ਮਹਾਰਾਜਾ ਦਲੀਪ ਸਿੰਘ ਦੇ ਡੋਲੇ ਨਾਲ ਕੋਹਿਨੂਰ ਵੱਜਿਆ ਸੀ ਨਾ, ਤੇ ਇੱਥੇ ਮਹਾਰਾਣੀ ਇੰਗਲੈਂਡ ਵਾਲੀ ਵੀ ਇੱਕ ਦਿਨ ਇੱਥੇ ਆਊਗੀ, ਜਿੱਦਣ ਅਕਾਲ ਤਖ਼ਤ ਸਾਹਿਬ ਤੇ ਸਮਾਂ ਆਊਗਾ। ਸੰਤ ਜਰਨੈਲ ਸਿੰਘ ਜੀ ਨੇ ਕਿਹਾ ਸੀਗਾ ਇੱਕ ਦਿਨ ਸਮਾਂ ਆਊਗਾ ਖਾਲਸਾ ਸਾਰੀ ਦੁਨੀਆ ਦੇ ਰਾਜ ਕਰੂਗਾ। ਤੇ ਅੱਜ ਕੱਲੀ ਕੌਮ ਆਪਣੀ ਹੈ ਜਿਹੜੀ ਸਾਰੀ ਦੁਨੀਆ ਦੇ ਵਿੱਚ ਨਿਸ਼ਾਨ ਚਲਾਈ ਬੈਠੀ ਆ। ਨਹੀਂ ਦਿਖਾਓ ਦੁਨੀਆ ਦੇ ਕਿਸੇ ਨੇ, ਪਿਛਲੀ ਨਿਊਯਾਰਕ ਦੀ ਯੂਨੀਵਰਸਿਟੀ ਆ ਜਿਨ੍ਹਾਂ ਨੇ ਰਿਸਰਚ ਕੀਤੀ ਵੀ ਦੁਨੀਆ ਦੇ ਵਿੱਚ ਕਿਹੜੀ ਬੋਲੀ ਆ ਜਿਹਨੇ ਸਭ ਤੋਂ ਵੱਧ ਵਾਧਾ ਕੀਤਾ, ਤੇ ਉਹ ਪੰਜਾਬੀ ਆ।
ਜੀ ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਗੁਰਪ੍ਰੀਤ ਸਿੰਘ ਦਿਉਣਵਾਲਾ ਦੇ ਨਾਲ ਕਰ ਰਹੇ ਸੀ ਤੇ ਗੱਲਾਂ ਬਾਤਾਂ ਕਾਫੀ ਹੋਈਆਂ ਨੇ, ਪੰਥ ਦੀ ਉਸ ਮਰਜ਼ਾਦਾ ਨੂੰ ਲੈ ਕੇ ਹੋਈਆਂ ਨੇ, ਪੰਥ ਦੇ ਉਸ ਕੰਮਾਂ ਨੂੰ ਲੈ ਕੇ ਹੋਈਆਂ ਨੇ ਤੇ ਸਿੱਖ ਕੌਮ ਦੀ ਉਹ ਗੱਲ ਵੀ ਹੋਈ ਆ ਜਿਸ ਗੱਲ ਦੇ ਉੱਪਰ ਆਖਰ ਚਰਚਾ ਬਣੀ ਰਹਿੰਦੀ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਲਗਾਤਾਰ ਜਿਹੀਆਂ ਮੁਲਾਕਾਤਾਂ ਤੁਹਾਡੇ ਰੂਬਰੂ ਕਰਦੇ ਰਵਾਂਗੇ। ਗੁਰਪ੍ਰੀਤ ਸਿੰਘ ਜੀ, ਜਿਹੜੀ ਸੁਲਤਾਨਪੁਰ ਲੋਧੀ ਵਾਲੀ ਘਟਨਾ ਗਈ, ਉਸ ਨੂੰ ਪੂਰੀ ਘਟਨਾ ਨੂੰ ਕਿਵੇਂ ਦੇਖਦੇ ਹੋ? ਕਿ ਉਸ ਦਾ ਜਿਹੜਾ ਨੈਰੇਟਿਵ ਸੀ ਸਿਰਜਿਆ ਗਿਆ ਸੀ, ਉਸ ਦੇ ਵਿੱਚ ਜੋ ਦੋ ਦਲਾਂ ਦੀ ਟਕਰਾਅ ਸੀਗਾ, ਉਸ ਸਥਿਤੀ ਨੂੰ ਕਿਵੇਂ ਐਨਾਲਾਈਜ਼ ਕਰੋਗੇ? ਜਿਹੜਾ ਪਿਛਲੇ ਇਤਿਹਾਸ ਦੇ ਵਿੱਚ ਜਦੋਂ ਆਪਣੀਆਂ 12 ਮਿਸਲਾਂ ਸੀਗੀਆਂ ਤਕਰੀਬਨ ਬਹੁਤ ਮਿਸਲਾਂ ਆਪਸ ਵਿੱਚ ਵੀ ਉਲਝ ਵੀ ਜਾਂਦੀਆਂ ਸੀ, ਜਗ੍ਹਾਵਾਂ ਨੂੰ ਲੈ ਕੇ ਜਾਂ ਆਪਦੇ ਏਰੀਏ ਨੂੰ ਲੈ ਕੇ ਵੀ ਸਾਡਾ ਕਿੱਥੋਂ ਤੱਕ ਕਬਜ਼ਾ, ਪਰ ਉਹਦੇ 'ਚ ਬਾਬਰ ਕੇ ਨਹੀਂ ਆਉਂਦੇ ਸੀ। ਆਪ ਅਸੀਂ ਨਿਹੰਗ ਸਿੰਘ ਹੋ ਕੇ ਅਸੀਂ ਕਿਸੇ ਨਿਹੰਗ ਜਿਹੜਾ ਬੁੱਢੇ ਦਲ ਦਾ ਮੁਖੀ ਹੋਵੇ, ਸਾਡੀ ਕੋਈ ਔਕਾਤ ਨਹੀਂ ਉਹਨੂੰ ਮਾੜਾ ਚੰਗਾ ਬੋਲ ਗਏ। ਪਹਿਲਾਂ ਨਿਹੰਗ ਸਿੰਘਾਂ ਨੂੰ ਕੁੱਟਿਆ ਗਿਆ, ਘੋੜੇ ਸ਼ਹੀਦ ਕੀਤੇ ਗਏ, ਤੇ ਜਿਹੜਾ ਉੱਥੇ ਪੁਲਿਸ ਦੇ ਪਰਚਾ ਕੌਣ ਕਰੂਗਾ? ਪੂਰਾ ਜਿਹੜਾ ਮਾਮਲਾ ਸੀਗਾ, ਜਿਵੇਂ ਦੋ ਦਲਾਂ ਦੇ ਟਕਰਾਅ ਦੇ ਵਿੱਚ ਪੁਲਿਸ ਦਾ ਆ ਜਾਣਾ, ਪੁਲਿਸ ਦਾ ਦਖਲ ਅੰਦਾਜ਼ੀ ਦੇ ਦੇਣੀ, ਤੇ ਉਹ ਟਕਰਾਅ ਪੁਲਿਸ ਨੇ ਪੈਦਾ ਕੀਤਾਗਾ, ਜਾਣ ਬੁੱਝ ਕੇ ਕੀਤਾ ਗਿਆ। ਮਾਨ ਸਿੰਘ, ਜਿਹੜੇ ਬਾਬਾ ਮਾਨ ਸਿੰਘ ਸੀ, ਉਹਨਾਂ ਦੇ ਵੱਲੋਂ ਬਲਵੀਰ ਸਿੰਘ ਦੇ ਜਿਹੜੇ ਕਿ ਦੋ ਸਿੰਘ ਸੀ, ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਜਦੋਂ ਦੂਜੇ ਵਿਰੋਧੀ ਧਿਰ ਦਾ ਬੰਨ ਲਿਆ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਬੰਨਿਆ ਹੋਊਗਾ, ਜਿਹੜਾ ਪੁਲਿਸ ਨੇ ਸਾਨੂੰ ਇਹ ਸਰਕੂਲੇਟ ਕਰਨਾ, ਹੋਰ ਉਹਨੂੰ ਕੋਈ ਬਹੁਤਾ ਮਾਰਿਆ ਜਾਂ ਕੁਛ ਕੀਤਾ ਤਾਂ ਨਹੀਂ। ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਇੱਕ ਚਰਚਾ ਬਣੀ ਹੋਈ ਆ ਕਿ ਸੁਲਤਾਨਪੁਰ ਲੋਧੀ ਬੁੰਗਾ ਸਾਹਿਬ ਦੇ ਉੱਪਰ ਪੁਲਿਸ ਦੇ ਵੱਲੋਂ ਹਮਲਾ ਕੀਤਾ ਗਿਆ। ਦੋ ਦਲਾਂ ਦੀ ਲੜਾਈ ਦੇ ਵਿੱਚ ਪੁਲਿਸ ਦਾ ਕੀ ਕੰਮ ਸੀ? ਤਾਂ ਇਸ ਵਿਸ਼ੇ ਨੂੰ ਲੈ ਕੇ ਅਸੀਂ ਅੱਜ ਜਿਹੜੀ ਕਿ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਗੁਰਪ੍ਰੀਤ ਸਿੰਘ ਦਿਉਣਵਾਲਾ ਮੌਜੂਦ ਨੇ, ਨਿਹੰਗ ਸਿੰਘ ਨੇ। ਅਸੀਂ ਉਹਨਾਂ ਦੇ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ ਕਿ ਆਖਰ ਦਲਾਂ ਦੇ ਵਿੱਚ ਅਜਿਹੀ ਜਿਹੜੀ ਕਿ ਟਕਰਾਅ ਦੀ ਸਥਿਤੀ ਆ ਪਹਿਲਾਂ ਵੀ ਹੁੰਦੀ ਰਹੀ ਹੈ ਜਾਂ ਇਹ ਪਹਿਲੀ ਵਾਰ ਹੋਇਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਪ੍ਰੀਤ ਸਿੰਘ ਜੀ, ਜਿਹੜੀ ਸੁਲਤਾਨਪੁਰ ਲੋਧੀ ਵਾਲੀ ਘਟਨਾ ਗਈ, ਉਸ ਨੂੰ ਪੂਰੀ ਘਟਨਾ ਨੂੰ ਕਿਵੇਂ ਦੇਖਦੇ ਹੋ? ਕਿ ਉਸ ਦਾ ਜਿਹੜਾ ਨੈਰੇਟਿਵ ਸੀ ਸਿਰਜਿਆ ਗਿਆ ਸੀ, ਉਸ ਦੇ ਵਿੱਚ ਜੋ ਦੋ ਦਲਾਂ ਦੀ ਟਕਰਾਅ ਸੀਗਾ, ਉਸ ਸਥਿਤੀ ਨੂੰ ਕਿਵੇਂ ਐਨਾਲਾਈਜ਼ ਕਰੋਗੇ? ਦੇਖੋ, ਸਤਿਗੁਰ ਸੱਚੇ ਪਾਤਸ਼ਾਹ ਦੀ ਜਿਹੜੀ ਸਾਜੀ ਨਵਾਜੀ ਕੌਮ ਆ ਨਾ, ਜੇ ਅਸੀਂ ਪਿਛਲੇ ਇਤਿਹਾਸ ਦੇ ਮੁਤਾਬਕ ਵੀ ਚੱਲ ਪਗੇ, ਜਿਹੜਾ ਪਿਛਲੇ ਇਤਿਹਾਸ ਦੇ ਵਿੱਚ ਜਦੋਂ ਆਪਣੀਆਂ 12 ਮਿਸਲਾਂ ਸੀਗੀਆਂ ਤਕਰੀਬਨ ਬਹੁਤ ਮਿਸਲਾਂ ਆਪਸ ਵਿੱਚ ਵੀ ਉਲਝ ਵੀ ਜਾਂਦੀਆਂ ਸੀ, ਜਗ੍ਹਾਵਾਂ ਨੂੰ ਲੈ ਕੇ ਜਾਂ ਆਪਦੇ ਏਰੀਏ ਨੂੰ ਲੈ ਕੇ ਵੀ ਸਾਡਾ ਕਿੱਥੋਂ ਤੱਕ ਕਬਜ਼ਾ, ਬਥੇਰਾ ਵਾਧਾ ਘਾਟਾ ਹੁੰਦਾ ਰਿਹਾ, ਪਰ ਉਹਦੇ 'ਚ ਬਾਬਰ ਕੇ ਨਹੀਂ ਆਉਂਦੇ ਸੀ। ਉਹਨਾਂ ਦਾ ਆਪਦਾ ਸੀ, ਸਮਝੌਤਾ ਵੀ ਪੰਥਕ ਤੌਰ ਤੇ ਹੁੰਦਾ ਸੀ, ਜੇ ਲੜਾਈ ਦਾ ਹੁੰਦਾ ਸੀ ਸੀਨ ਉਹ ਵੀ ਪੰਥਕ ਤੌਰ ਤੇ ਆਪਸ ਵਿੱਚ ਨਿਬੜਦੇ। ਜਿਹੜੀ ਹੁਣ ਇਹ ਜਗ੍ਹਾ ਦੀ ਗੱਲ ਆ, ਸਰਦਾਰ ਨਵਾਬ ਕਪੂਰ ਸਿੰਘ ਜੀ ਦਾ ਉਹ ਸਥਾਨ ਹੈ। ਸਾਡੇ 'ਚ ਇੱਕ ਵੱਡਾ ਪਾੜਾ ਇਹ ਗੱਲ ਦਾ ਪੈ ਗਿਆ ਵੀ ਬੁੱਢਾ ਦਲ ਇੱਕ ਹੀ ਆ, ਧਰਨਾ ਦਲ ਇੱਕ ਹੀ ਆ, ਵਿਧੀ ਚੰਦਗੇ ਇੱਕ ਹੀ ਆ, ਪਰ ਜਿਹੜਾ ਬੁੱਢਾ ਦਲ ਦਾ ਕਨਸੈਪਟ ਬਾਬਾ ਸੰਤਾ ਸਿੰਘ ਜੀ ਤੋਂ ਥੋੜਾ ਜਿਹਾ ਪੰਥ ਦੇ ਵਿੱਚ ਚੇਂਜ ਹੋ ਗਿਆ। ਉਹਦੇ ਤੋਂ ਹਜੂਰ ਸਾਹਿਬ ਵਾਲੇ ਬਾਬਾ ਪ੍ਰੇਮ ਸਿੰਘ ਜੀ ਤੋਂ ਬਾਅਦ ਬਾਬਾ ਮਾਨ ਸਿੰਘ ਜੀ ਹੈਗੇ ਆ, ਉਹਨਾਂ ਕੋਲੇ ਅਦਾਲਤੀ ਸਟੇ ਹੈਗੇ ਆ, ਅਦਾਲਤ ਦੇ ਵੱਲੋਂ ਉਹਨਾਂ ਨੇ ਲਿਆ ਵਿਆ ਵੀ ਅਸੀਂ ਸਾਰਾ ਕੁਝ ਵੀ ਇੱਥੇ ਸਾਡਾ ਪ੍ਰਬੰਧ ਚੱਲਦਾ ਸੀ ਸਾਰਾ ਕੁਝ। ਵੇਖੋ, ਬਾਬਾ ਬਲਵੀਰ ਸਿੰਘ ਜੀ ਵੀ ਪੰਥ ਦੀ ਮਹਾਨ ਹਸਤੀ ਆ, ਜਿਨ੍ਹਾਂ ਨੂੰ ਰਤਨ ਪੁਰਸਕਾਰ ਸਭ ਕੁਝ ਮਿਲੇ ਹੋਏ ਆ। ਅਸੀਂ ਨਿਹੰਗ ਸਿੰਘ ਹੋ ਕੇ ਅਸੀਂ ਕਿਸੇ ਨਿਹੰਗ ਜਿਹੜਾ ਬੁੱਢੇ ਦਲ ਦਾ ਮੁਖੀ ਹੋਵੇ, ਸਾਡੀ ਕੋਈ ਔਕਾਤ ਨਹੀਂ ਉਹਨੂੰ ਮਾੜਾ ਚੰਗਾ ਬੋਲ ਗਏ, ਪਰ ਪੰਥ ਦੇ ਵਿੱਚ ਜਿਹੜਾ ਵਿਚਰ ਕੇ ਜਿਹੜੀ ਇੱਜ਼ਤ ਦੀ ਜਾਂ ਬਾਦਸ਼ਾਹਤ ਦੀ ਗੱਲ ਆ, ਜੇ ਬਾਬਾ ਬਹਾਦਰ ਸਿੰਘ ਮਰਿਆ, ਉਹਨਾਂ ਨੂੰ ਗੋਲੀ ਮਾਰੀ ਗਈ ਆ, ਪਰਿਵਾਰ ਦੇ ਇਹਨਾਂ ਦੇ ਵੀ ਬਹੁਤ ਸਿੰਘ ਮਰੇ ਆ, ਉੱਥੇ ਪੁਲਿਸ ਵੀ ਮਰੀ ਆ। ਜਿਹੜਾ ਵਾਅਦਾ ਕਰਨਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਆ ਰਿਹਾ ਹੋਵੇ, ਇਹਨਾਂ ਨੇ ਜਾ ਕੇ ਅਥਰੂ ਗੈਸ ਦੇ ਗੋਲੇ ਘਰਾਂ ਤੇ ਸਿੱਟਨੇ ਹੋਣ, ਪਹਿਲਾਂ ਨਿਹੰਗ ਸਿੰਘਾਂ ਨੂੰ ਕੁੱਟਿਆ ਗਿਆ, ਘੋੜੇ ਸ਼ਹੀਦ ਕੀਤੇ ਗਏ, ਤੇ ਜਿਹੜਾ ਉੱਥੇ ਪੁਲਿਸ ਦੇ ਪਰਚਾ ਕੌਣ ਕਰੂਗਾ? ਜਿਹੜੇ ਨਿਹੰਗ ਸਿੰਘਾਂ ਤੇ ਤਾਂ ਪਰਚਾ ਹੋ ਗਿਆ, ਤੇ ਜਿਹੜੇ ਪੁਲਿਸ ਨੇ ਬੰਦੇ ਮਾਰਤੇ ਜਾਂ ਘੋੜਾ ਮਾਰਤਾ, ਫਿਰ ਉਹਨਾਂ ਦੀ ਜਵਾਬਦਾਰੀ ਕੌਣ ਦੇਊਗਾ? ਪੁਲਿਸ ਤਾਂ ਸਾਰੀ ਨਿਕਲ ਗਈ ਆਪਦੀ। ਠੀਕ ਹੈ, ਜਿਹੜਾ ਦੂਜਾ ਸਾਨੂੰ ਦੁੱਖ ਆ, ਸਾਡੇ ਮਾਰਨੇ ਤਾਂ ਸਾਡੇ ਪੰਜਾਬ ਦੇ ਹੀ ਬੰਦੇ ਆ, ਜਿਹੜੇ ਉੱਤੇ ਏਜੰਸੀਆਂ ਦੇ ਵੱਡੇ ਬੰਦੇ ਬੈਠੇ ਆ ਜਾਂ ਜਿਹੜੀ ਕੋਈ ਵੱਡੇ ਅਹੁਦਿਆਂ ਤੇ ਬੈਠੇ ਆ, ਉਹਨਾਂ ਨੇ ਆਰਡਰ ਦੇਣੇ ਆ। ਜਿਹੜੇ ਥੱਲੜੇ ਪੱਧਰ ਤੇ ਆ ਸਾਡੇ ਬੱਚੇ, ਜਿਹੜੇ ਪੁਲਿਸ ਦੇ ਵਿੱਚ ਭਰਤੀ ਹੋਏ ਵੇ ਆ ਜਾਂ ਕਿਸੇ ਵੀ CRPF ਆ ਜਾਂ ਫੌਜ ਦੇ ਵਿੱਚ ਆ, ਉਹਨਾਂ ਨੂੰ ਸਾਨੂੰ ਕਹਿੰਦੇ ਆ ਵੀ ਇਹ ਤਿਰੰਗੇ ਦੇ ਅਪਮਾਨ ਕਰਦੇ ਆ ਜਾਂ ਕਰਦੇ ਆ। ਸਭ ਤੋਂ ਵੱਧ ਪੰਜਾਬ ਦੇ ਪੁੱਤ ਤਿਰੰਗਿਆਂ 'ਚ ਲਵੇਟ ਕੇ ਆਉਂਦੇ ਆ।
ਤੇ ਜੇ ਅਸੀਂ ਆਪਦੇ ਖਾਲਸੇ ਪੰਥ ਦੀ ਉਹ ਆਜ਼ਾਦੀ ਦੀ ਧੈਰ ਵਾਸਤੇ ਗੱਲ ਕਰਦੇ ਆ ਤੇ ਅਸੀਂ ਅੱਤਵਾਦੀ ਹੋ ਜਾਂਦੇ ਆ, ਵੱਖਵਾਦੀ ਹੋ ਜਾਂਦੇ ਆ। ਇਹ ਚੀਜ਼ ਨੂੰ ਸਾਡੀ ਕੌਮ ਨੂੰ ਸਮਝਣਾ ਪਊਗਾ। ਤੇ ਜਿਹੜਾ ਇਹ ਦਫਾੜ ਆ, ਵੇਖੋ ਹੁਣ ਜਿਹੜਾ ਬਾਬਰ ਕਿਆਵਲੀ ਹੋ ਕੇ ਚੱਲਦਾ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਪੰਥ ਨੂੰ ਸਾਰੀ ਗੱਲ ਦਾ ਪਤਾ, ਤੇ ਜਿਹੜਾ ਪੰਥਕ ਹੋ ਕੇ ਚੱਲਦਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਨੂੰ ਵੀ ਪੰਥ 'ਚ ਨਿਖਾਰ ਦੇਣਾ। ਪੂਰਾ ਜਿਹੜਾ ਮਾਮਲਾ ਸੀਗਾ, ਜਿਵੇਂ ਦੋ ਦਲਾਂ ਦੇ ਟਕਰਾਅ ਦੇ ਵਿੱਚ ਪੁਲਿਸ ਦਾ ਆ ਜਾਣਾ, ਪੁਲਿਸ ਦਾ ਦਖਲ ਅੰਦਾਜ਼ੀ ਦੇ ਦੇਣੀ, ਉਸ ਨੂੰ ਕਿੰਨਾ ਕੁ ਜਾਇਜ਼ ਮੰਨਦੇ? ਵੇਖੋ ਜੀ, ਉਹ ਜੇ ਉਹਨਾਂ ਦੀ ਪਾਵਰ ਹੈਗੀ ਆ, ਪਾਵਰ ਵਾਕਈ ਹੈਗੀ ਆ, ਕਿਉਂਕਿ ਉਹਨਾਂ ਕੋਲੇ ਧੌਂਸੇ ਨਗਾਰੇ ਸਾਰਾ ਕੁਝ ਬੁੱਢੇ ਦਲ ਦੀ ਪਾਵਰ ਆ ਉਹਨਾਂ ਕੋਲੇ। ਜਿਵੇਂ ਇੱਥੇ ਵੀ ਜ਼ਮੀਨਾਂ ਜਾਇਦਾਦਾਂ ਉਹਨਾਂ ਦੀ ਹੁਣ ਵੱਡੇ ਪੱਧਰ ਤੇ ਮੁੱਖ ਮੰਤਰੀ ਸਾਹਿਬ ਦੇ ਵਿਆਹ ਤੇ ਵੀ ਗਏ, ਸਾਰਾ ਕੁਝ ਪਹੁੰਚੇ ਆ ਸਭ ਕੁਝ। ਤੇ ਜੇ ਉਹਨਾਂ ਦੀ ਆਪਸੀ ਸਹਿਮਤੀ ਹੈਗੀ ਆ ਤੇ ਉੱਤੋਂ ਫੋਨ ਜਾਂਦੇ ਆ ਵੀ ਜਾ ਕੇ ਉਹਨਾਂ ਨੂੰ ਨਿਹੰਗ ਸਿੰਘਾਂ ਨੂੰ ਭਾਵੇਂ ਕੁੱਟ ਕੇ ਕੱਢੋ, ਭਾਵੇਂ ਕਿਵੇਂ ਕੱਢੋ, ਤੇ ਖਾਲੀ ਕਰਾਈ ਜਾਵੇ ਜਗ੍ਹਾ, ਹੈਨਾ। ਤੇ ਉਹ ਟਕਰਾਅ ਪੁਲਿਸ ਨੇ ਪੈਦਾ ਕੀਤਾ ਗਾ, ਜਾਣ ਬੁੱਝ ਕੇ ਕੀਤਾ ਗਿਆ। ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਤੋਂ ਐਨ ਮੌਕੇ ਤੋਂ ਪਹਿਲਾਂ ਜੇ ਇਹੀ ਗੱਲ ਕਰਨੀ ਸੀ ਤੇ ਉਹਨਾਂ ਨਾਲ ਪਹਿਲਾਂ ਵੀ ਜਾ ਕੇ ਹੋ ਸਕਦੀ ਸੀ। ਜੇ ਬਾਅਦ ਚੋਂ ਅਫਸਰ ਸਾਹਿਬਾਨ ਬੈਠ ਕੇ ਉੱਥੇ ਗੱਲ ਕਰਦੇ ਆ ਬਾਬਾ ਮਾਨ ਸਿੰਘ ਜੀ ਨਾਲ ਜਾਂ ਜਥੇਬੰਦੀ ਦੇ ਹੋਰ ਸਿੰਘਾਂ ਨਾਲ, ਤੇ ਜੇ ਉਹ ਉਦੋਂ ਛੱਡ ਸਕਦੇ ਆ ਤੇ ਉਹ ਪਹਿਲਾਂ ਵੀ ਜੇ ਪਿਆਰ ਨਾਲ ਕਹਿੰਦੇ ਤੇ ਉਹ ਪਹਿਲਾਂ ਵੀ ਜਾ ਸਕਦੇ ਸੀਗੇ। ਇਹ ਗੱਲਾਂ ਵੀ ਸਾਹਮਣੇ ਆਈਆਂ ਨੇ ਉਸ ਪੂਰੀ ਵੀਡੀਓ ਜਿਹੜੀਆਂ ਵਾਇਰਲ ਹੋਈਆਂ ਨੇ ਕਿ ਮਾਨ ਸਿੰਘ, ਜਿਹੜੇ ਬਾਬਾ ਮਾਨ ਸਿੰਘ ਸੀ, ਉਹਨਾਂ ਦੇ ਵੱਲੋਂ ਬਲਵੀਰ ਸਿੰਘ ਦੇ ਜਿਹੜੇ ਕਿ ਦੋ ਸਿੰਘ ਸੀ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਹਾਂਜੀ, ਇਹ ਵੀਡੀਓ ਵੇਖੀ ਆ। ਹਾਂ ਬਿਲਕੁਲ, ਉੱਥੇ ਉਹ ਪੁਲਿਸ ਵੀ ਬੈਠੀ ਆ ਮੇਰੇ ਹਿਸਾਬ ਨਾਲ, ਤੇ ਉਹ ਪਿੱਛੇ ਆ ਜਿਹੜਾ ਵੀ ਨਿਹੰਗ ਸਿੰਘ ਫੌਜੀ ਆ ਜਿਹਨੂੰ ਬੰਨਿਆ ਵਿਆ, ਤੇ ਉਹ ਬੁੱਢੇ ਦਲ ਦਾ ਬਾਬਾ ਬਲਵੀਰ ਸਿੰਘ ਦੇ ਸਿੰਘ ਹੋਣਗੇ, ਉਹਨਾਂ ਨੇ ਬੰਨ ਲਏ। ਕਿਉਂਕਿ ਲੜਾਈ ਜਦੋਂ ਦਲ ਪੰਥ ਦੀ ਲੜਾਈ ਤਾਂ ਚੱਲੀ ਜਾਂਦੀ ਹੈ ਨਾ, ਜਦੋਂ ਦੂਜੇ ਵਿਰੋਧੀ ਧਿਰ ਦਾ ਬੰਨ ਲਿਆ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਬੰਨਿਆ ਹੋਊਗਾ। ਜਿਹੜਾ ਪੁਲਿਸ ਨੇ ਸਾਨੂੰ ਇਹ ਸਰਕੂਲੇਟ ਕਰਨਾ, ਹੋਰ ਉਹਨੂੰ ਕੋਈ ਬਹੁਤਾ ਮਾਰਿਆ ਜਾਂ ਕੁਛ ਕੀਤਾ ਤਾਂ ਨਹੀਂ। ਉਹਨੂੰ ਇੱਕ ਗੱਲ ਵੀ ਸਾਡੀ ਇਸ ਗੱਲ ਤੇ ਕਬਜ਼ਾ ਹੋ ਗਿਆ, ਅਸੀਂ ਇੱਥੇ ਆ ਗਏ ਆ, ਉਹਨਾਂ ਨੇ ਉਹਨਾਂ ਨੂੰ ਦਿਖਾਤਾ। ਜਿਹੜੀ ਬੰਦੇ ਛੱਡਣ ਦੀ ਗੱਲ ਹੋਈ, ਜਿਹੜਾ ਖਾਲਸਾ ਪੰਥ ਹੈ, ਇਹਦੀਆਂ ਰਵਾਇਤਾਂ ਰਹੀਆਂ, ਸੰਗਲ ਲਾ ਕੇ ਬੰਦਿਆਂ ਨੂੰ ਬੰਨ੍ਹਦੇ ਰਹੇ ਆ। ਸਾਡੀਆਂ ਉਹ ਆਜ਼ਾਦੀਆਂ ਸੀ, ਅਸੀਂ ਆਪਦੀਆਂ ਆਜ਼ਾਦੀਆਂ 'ਚ ਜਿਉਂ ਆ। ਤੇ ਜੇ ਮਾਨ ਸਿੰਘ ਜੀ ਨੇ ਸਾਫ਼ ਗੱਲ ਆਖੀ ਹੈ, ਜੇ ਪੱਤਰਕਾਰ ਉਹਨਾਂ ਨੂੰ ਪੁੱਛਦਾ ਵੀ ਤੁਹਾਡੇ ਕੋਲੇ ਹਥਿਆਰ ਸੀਗੇ, ਤੇ ਉਹ ਕਹਿੰਦੇ ਬਿਲਕੁਲ ਸੀਗੇ, ਹੋਰ ਅਸੀਂ ਐਵੇਂ ਤਾਂ ਨਹੀਂ ਬੈਠੇ। ਜੇ ਕੋਈ ਆਊਗਾ ਤੇ ਅਸੀਂ ਹਥਿਆਰ ਤੁਹਾਡੇ ਤੋਂ ਹੀ ਲਏ ਵੇ ਆ, ਸਾਨੂੰ ਕਿਹੜਾ ਕੋਈ ਬਾਹਰੋਂ AK-47 ਆਉਂਦੀਆਂ, ਇਹਨਾਂ ਦੇ ਹੀ ਦਿੱਤੇ ਵੇ ਆ ਜਿਹੜੇ ਲਾਇਸੈਂਸੀ ਹਥਿਆਰ ਨਾਰਮਲ। ਤੇ ਜੇ ਕੋਈ ਚੜ ਕੇ ਆ ਕੇ ਅਖੰਡ ਪਾਠ ਸਾਹਿਬ ਚੱਲਦੇ ਤੋਂ, ਤੇ ਜੇ ਉੱਥੇ ਅਥਰੂ ਗਏ ਦੇ ਗੋਲੇ ਸਿੱਟੂਗਾ, ਗੋਲੀਆਂ ਚਲਾਉਣਗੇ, ਫਿਰ ਜਵਾਬ ਤਾਂ ਬਈ ਸਿੰਘ ਦੇਣਗੇ, ਕਿਸੇ ਦੇ ਵੀ ਚੂੜੀਆਂ ਨਹੀਂ ਪਾਈਆਂ। ਠੀਕ ਆ, ਸਮੇਂ ਦੇ ਮੁਤਾਬਕ ਅੱਜ ਪੰਥਕ ਧਿਰਾਂ ਦੇ ਵਿੱਚ ਇਹ ਟਕਰਾਅ ਸਾਡੇ ਲਈ ਮਾੜਾ। ਸਾਡੀਆਂ ਜਿਹੜੀਆਂ ਅਸਲ ਜਿਹੜੀ ਅਸੀਂ ਗੱਲ ਤੇ ਪਹੁੰਚਣਾ, ਜਾਂ ਸਾਡੀ ਕੌਮ ਨੂੰ ਲੋੜ ਆ, ਨੌਜਵਾਨੀ ਨੂੰ ਸੇਧ ਲੈਣ ਦੀ ਲੋੜ ਆ, ਤੇ ਉੱਥੇ ਸਾਨੂੰ ਪਹੁੰਚਣ ਵਾਸਤੇ ਇਹ ਚੀਜ਼ਾਂ ਖਰਾਬ ਹੀ ਕਰਦੀਆਂ। ਇਹ ਸਾਡੇ ਰਾਹ ਦੇ ਰੋੜੇ ਬਣੇ ਹੋਏ ਆ। ਤੁਹਾਨੂੰ ਨਹੀਂ ਲੱਗਦਾ ਵੀ ਕੌਮ ਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ? ਜੋ ਗੱਲਾਂ ਦੀਪ ਸਿੱਧੂ ਜਾਂ ਜੋ ਗੱਲਾਂ ਪੰਜਾਬ ਦੇ ਉਹ ਸ਼ਖਸੀਅਤਾਂ ਕਰਦੀਆਂ ਰਹੀਆਂ ਜਿਹੜੀਆਂ ਇਸ ਦੁਨੀਆ ਦੇ ਵਿੱਚ ਨਹੀਂ ਹੈਗੀਆਂ। ਦੇਖੋ ਜੀ, ਜਿਹੜੀ ਦੀਪ ਸਿੱਧੂ ਵੀਰ ਦੀ ਗੱਲ ਆ, ਬਿਲਕੁਲ ਵਾਜਬ ਤੇ ਸਾਫ਼ ਤੇ ਸਪਸ਼ਟ ਗੱਲ ਉਹ ਬੰਦੇ ਨੇ ਪੰਥ ਦੀ, ਜਿਹੜੀਆਂ ਗੱਲਾਂ ਸਾਡੇ ਬਾਬੇ, ਸਾਡੇ ਪ੍ਰਚਾਰਕ ਨਹੀਂ ਸਾਨੂੰ ਕਹਿ ਸਕੇ, ਉਹ ਗੱਲਾਂ ਬਾਈ ਦੀਪ ਸਿੱਧੂ ਨੇ ਕਹਿਤੀਆਂ, ਇਹਦੇ 'ਚ ਕੋਈ ਸ਼ੱਕ ਨਹੀਂ। ਜਿਹੜਾ ਸਿਰ ਜੋੜ ਕੇ ਬੈਠਣ ਦੀ ਗੱਲ ਆ, ਅਸੀਂ ਵਿਰੋਧੀ ਧਿਰਾਂ ਬਾਦਲ ਕੇ, ਅੱਜ ਸਾਰੀ ਸਿੱਖ ਸੰਗਤ SGPC ਦੀ ਵਿਰੋਧੀ ਧਿਰ ਹੈ, ਸਿੱਖ ਸੰਗਤ ਜ਼ਿਆਦਾਤਰ। ਤੇ ਜਿਹੜੇ ਉਹ ਆ, ਉਹ ਨਿੱਕੇ ਨਿੱਕੇ, ਜਿਵੇਂ ਭਾਈ ਰਣਜੀਤ ਸਿੰਘ ਜੀ ਹੋ ਗਏ, ਜਿਹੜਾ ਉਹਨਾਂ ਦਾ ਅਕਾਲੀ ਲਹਿਰ ਵੱਲੋਂ ਜਥੇਬੰਦੀ ਦਾ ਚੱਲਦਾ, ਜਾਂ ਹੋਰ ਜਥੇਬੰਦੀਆਂ ਜਿੰਨੀਆਂ ਵੀ ਖੜੀਆਂ ਆਈਆਂ ਉੱਥੇ ਵੀ ਅੱਡੋ ਅੱਡਾ ਭਾਈ, ਹਨਾ, ਜਿੰਨੇ ਵੀ ਸਿੰਘ ਹੈਗੇ ਜਾਂ ਜਥੇਬੰਦੀਆਂ, ਉਹਨਾਂ ਨੇ ਕੀ ਕੀਤੇ ਵੀ ਆਪਸ ਵਿੱਚ ਸਿਰ ਜੋੜ ਕੇ, ਹੁਣ ਜਿਵੇਂ ਉਹਨਾਂ ਨੇ ਉਦਣ ਬਿਆਨ 'ਚ ਕਹਿਤਾ ਭਾਈ ਰਣਜੀਤ ਸਿੰਘ ਜੀ ਨੇ ਵੀ ਅਸੀਂ ਸਿਮਰਜੀਤ ਮਾਨ ਤੇ ਵਡਾਲੇ ਨਾਲ ਤਾਂ ਬਿਲਕੁਲ ਹੀ ਨਹੀਂ ਬਹਿਣਾ, ਗੱਲ ਹੀ ਮੁਕਾਤੀ। ਜੇ ਅਸੀਂ ਬੈਠਾਂਗੇ ਨਾ ਤੇ ਫੇਰ ਤਾਂ ਬਾਦਲ ਧਿਰਾਂ ਦਾ ਤਾਂ ਪਿੰਡਾਂ ਤਾਈਂ ਕਬਜ਼ਾ, ਪਿੰਡਾਂ ਤਾਈਂ ਉਹਨਾਂ ਦੀ ਸਾਰੀ ਸੈਟਿੰਗ ਹੈਗੀ ਆ, ਉਹਨਾਂ ਦਾ ਉਹ ਜਿਹੜਾ ਨੈਟਵਰਕ ਹੈਗਾ। ਤੇ ਜੇ ਅੱਜ ਵੀ ਹੋਵੇ ਕੋਈ ਉਹਨਾਂ ਦੀ ਚੋਣ ਸ਼ੁਰੂ ਹੋ ਜੇ, ਤੇ SGPC ਬਾਦਲਾਂ ਦੇ ਹੱਥ 'ਚ ਹੀ ਦੁਬਾਰਾ ਆਉਣੀ ਆ। ਬਾਦਲ ਕਿਆਂ ਨੂੰ ਸਿੱਖ ਨਹੀਂ ਮੰਨਦੇ? ਬਾਦਲ ਕਿਆਂ ਨੂੰ ਬਿਲਕੁਲ ਮੰਨਦੇ ਆ। ਮੈਂ ਇਹ ਗੱਲ ਚਾਹੁੰਦਾ ਵੀ ਜੇ ਅਸੀਂ ਬਦਲਾਅ ਦੀ ਗੱਲ ਕਰਦੇ ਆ, ਵੀ ਜਿਵੇਂ ਅਸੀਂ ਕਾਂਗਰਸ ਅਕਾਲੀ ਮਾੜੇ ਕਹਿ ਕੇ ਤੇ ਅਸੀਂ ਇਹ ਚੀਜ਼ ਲੈ ਕੇ ਆਏ ਆ ਸਾਹਮਣੇ ਵੀ ਆ, ਤੇ ਹੁਣ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਬਦਲਾਅ ਵਾਲਾ ਵੀ ਸਾਡਾ ਸਿਰਾ ਲਾਤਾ। ਤੇ ਜੇ ਅਸੀਂ ਹੁਣ SGPC 'ਚ ਬਦਲਾਅ ਚਾਹੁੰਦੇ ਆ, ਤੇ ਅਸੀਂ ਇਹਨਾਂ ਵਾਲਾ ਬਦਲਾਅ ਨਹੀਂ ਚਾਹੁੰਦੇਗੇ। ਉੱਥੇ ਜੇ ਹਜੇ ਬਾਦਲ ਕਹਿੰਦੇ ਤਾਂ ਪੰਥ ਦੀ ਕੋਈ ਕਸਰ ਛੱਡਤੀ ਹੋਊਗੀ, ਤੇ ਜਿਹੜੇ ਇਹ ਹੋਣਗੇ ਤੇ ਇਹਨਾਂ ਨੇ ਕਸਰ ਨਹੀਂ ਕੋਈ ਰਹਿਣ ਦੇਣੀ। ਤੇ ਜਵੇਂ ਨਾ ਆਪਾਂ ਚੋਪੜੇ ਜਾਈਏ, ਉਦੋਂ ਮੈਂ ਚੰਗਾ ਵੀ ਜਿਹਦੇ ਨਾਲ ਹੱਥ ਜੁੜੇ ਮਾੜੇ ਹੀ ਸਾਨੂੰ ਚੰਗੇ ਆ। ਜੇ ਗਾਂ ਵਾਲੇ ਸਾਨੂੰ ਇਹੋ ਜਿਹੇ ਮਿਲਨੇ ਆ, ਅੱਜ ਮੁੱਖ ਮੰਤਰੀ ਦੇ ਪੱਗ ਜ਼ਰੂਰ ਬੰਨੀ ਆ, ਪਰ ਥੱਲੇ ਕੁਛ ਨਹੀਂ ਗਾ ਉਹਦੇ।
ਉੱਥੇ ਕੋਠੇ ਤੇ ਛਾਤੀ ਆ, ਥੱਲੇ ਨੀਆਂ ਹੈ ਨਹੀਂ, ਇਹ ਕਦੋਂ ਡਿੱਗ ਪੈਣੀਆਂ, ਦਾੜੀ ਮੁੱਛਣੀ, ਦਾਰੂ ਪੀਣੀ ਆ। ਘਰ ਦਾ ਕੋਈ ਘਰ ਨਹੀਂ ਚਲਾ ਸਕਦਾ ਜਿਹੜਾ ਕੋਈ ਇਹ ਦਾਰੂ ਪੀਂਦਾ ਹੋਵੇ, ਘਰ ਦਾ ਬੰਦਾ ਆਗੂ ਬੰਦਾ ਹੋਵੇ ਤੇ ਘਰ ਚਲਾ ਦੂ। ਅੱਜ ਜੇ ਸਾਨੂੰ ਸੇਧ ਅਸੀਂ ਲੈਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਦਿਲ ਵਿਸ਼ਾਲ ਹੋਣੇ ਚਾਹੀਦੇ ਆ, ਸੋਝੀ ਵੱਡੀ ਹੋਣੀ ਚਾਹੀਦੀ ਆ। ਸਾਰੇ ਬੰਦੇ ਉੱਥੇ ਸਿੱਖ ਜਿਹੜੇ ਐਸਜੀਪੀਸੀ 'ਚ ਕੰਮ ਕਰਦੇ ਹੋਣਗੇ ਜਾਂ ਦਰਬਾਰਾਂ 'ਚ ਸੇਵਾ ਕਰਦੇ ਆ, ਸਾਰੇ ਅਸਿੱਖ ਨਹੀਂਗੇ ਤੇ ਸਾਰੇ ਸਿੱਖ ਨਹੀਂਗੇ। ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਮੁੱਖ ਮੰਤਰੀ ਦਾਰੂ ਪੀਂਦੇ ਨੇ ਜਾਂ ਉਹਨਾਂ ਦੇ ਸਿਰ ਤੇ ਪੱਗ ਬੰਨੀ, ਉਹ ਪੰਜਾਬ ਦੀ ਗੱਲ ਨਹੀਂ ਕਰਦੇ? ਮੁੱਖ ਮੰਤਰੀ ਤਾਂ ਡੇਲੀ ਨਹੀਂ ਬਿਲਕੁਲ ਕਰਦੇ ਆ। ਵੇਖੋ ਜੇ ਇੱਕ ਅਸੀਂ ਟੈਸ਼ਨ ਕਰਨਾ, ਹੁਣ ਜਿਵੇਂ ਆ ਖੜੇ ਆ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ, ਮੈਂ ਇੱਥੇ ਸਟੇਟਮੈਂਟ ਕੋਈ ਵੀ ਦੇ ਦਿੰਨਾ ਇੱਕ ਸਟੇਟਮੈਂਟ, ਪਰ ਮੈਂ ਉਹਦੇ ਤੇ ਲਾਗੂ ਨਹੀਂ ਕੁਝ ਵੀ ਕਰਦਾ ਜਾ ਕੇ ਕਹਿ ਮੈਂ ਤੁਹਾਨੂੰ ਦਿੰਨਾ। ਮੈਂ ਜਿਤਾਉਣ ਮੈਂ ਤੁਹਾਨੂੰ ਗੱਲਾਂ ਨਾਲ ਤਾਂ ਆਪਦੇ ਨਾਲ ਖਿੱਚ ਚ ਕਸ਼ਿਸ਼ ਪੈਦਾ ਕਰ ਲਈ ਤੇ ਦੱਸੋ ਰਾਜੇਆਣਾ ਸਾਹਿਬ ਦਾ ਜਾਂ ਮੰਨ ਕੇ ਚਲੋ ਦਵਿੰਦਰਪਾਲ ਭੁੱਲਰ ਸਾਹਿਬ ਦਾ ਇਹਨਾਂ ਦੇ ਹੱਥ 'ਚ ਹੋਲਡ ਆ ਸਟੇਟ ਲੈਵਲ ਤੇ, ਕੇਜਰੀਵਾਲ ਨੇ ਸਾਈਨ ਕਰਨੇ, ਕਿਉਂ ਨਹੀਂ ਕਰਦਾ? ਉਹ ਤਾਂ ਕਹਿੰਦੇ ਐਲਜੀ ਦੇ ਹੱਥ 'ਚ ਫਾਈਲ ਆ। ਜਦੋਂ ਸੀਐਮ ਦਾ ਚਿਹਰਾ ਲਾਣੇ ਜਾਂਦੇ ਨੇ ਮੁੱਖ ਮੰਤਰੀ, ਉਦੋਂ ਸਪੈਸ਼ਲ ਇੰਟਰਵਿਊ ਹੁੰਦਾ ਉਹਨਾਂ ਦੇ ਨਾਲ, ਜਿਹੜਾ ਕਿ ਤੁਸੀਂ ਸਵਾਲ ਕੀਤਾ ਇਹੀ ਸਵਾਲ ਸੇਮ ਮੈਂ ਪੁੱਛਦਾ ਉਹਨਾਂ ਨੂੰ। ਉਹ ਕਹਿੰਦੇ ਐਲਜੀ ਸਾਨੂੰ ਕੰਮ ਨਹੀਂ ਕਰਨ ਦਿੰਦਾ ਬਾਈ ਜੀ, ਕਹਿੰਦੇ ਐਲਜੀ ਦੇ ਹੱਥ 'ਚ ਫਾਈਲ ਆ। ਵੇਖੋ ਐਲਜੀ ਵਾਕਈ ਉੱਥੇ ਕਰਦਾ ਹੋ, ਐਲਜੀ ਨਾਲ ਇੱਥੇ ਵੀ ਰੌਲਾ ਚੱਲੀ ਜਾਂਦਾ। ਪੰਜਾਬ ਦਾ ਵੀ ਇਹੀ ਮਾਹੌਲ ਬਣਿਆ ਖੜਾ ਨਾ ਵੀ ਉਹ ਜਵਾਬਦੇਹੀ ਮੰਗਦਾ ਗਾ, ਚਿੱਠੀਆਂ ਪਾ ਦਿੰਦਾ ਵੀ ਸਾਨੂੰ ਜਵਾਬ ਦਿਓ, ਆ ਕੰਮ ਕਿੱਥੇ ਕੀਤਾ, ਕਿੰਨਾ ਕੀਤਾ। ਵੇਖੋ ਟਕਰਾਅ ਜ਼ਰੂਰ ਹੈਗਾ, ਪਰ ਉਹ ਸਿਰਫ ਟਕਰਾਅ ਸਾਨੂੰ ਉੱਤੇ ਵਿਖਾਇਆ ਜਾਂਦਾ, ਅੰਦਰ ਖਾਤੇ ਸਾਰੇ ਘਿਓ ਖਿਚੜੀ ਆ, ਕੋਈ ਕਿਸੇ ਤੋਂ ਪਾਸੇ ਨਹੀਂਗਾ। ਜੇ ਦੀਪ ਸਿੱਧੂ ਨੇ ਆਖਿਆ ਸੀ ਨਾ ਵੀ ਇਹ ਸੈਂਟਰ ਨਾਲ ਇੱਕ ਮਿਕ ਆ, ਜੇ ਅਸੀਂ ਅੰਮ੍ਰਿਤਪਾਲ ਨੂੰ ਫੜਾਉਣ ਵਾਸਤੇ 25 ਮਿਲਟਰੀਆਂ ਜਾ ਸਕਦੀਆਂ, 25 ਬਟਾਲੀਅਨਾਂ ਜਾ ਸਕਦੀਆਂ, ਤੇ ਜੇ ਅਸੀਂ ਆਹ ਰੋਕਣਾ ਹੋਵੇ ਨਸ਼ਾ ਜਾਂ ਹੋਰ ਕਾਰਜ ਵਾਸਤੇ, ਇਸ ਕਰਕੇ ਤਾਂ ਨਹੀਂ ਮੰਗਾਈਆਂ। ਉਹਨਾਂ ਨੂੰ ਸਾਡੇ ਤੋਂ ਡਰ ਲੱਗਣ ਲੱਗ ਪਿਆ ਵੀ ਇਹ ਨਸ਼ਾ ਬੰਦ ਨਾ ਕਰਾਉਣ, ਇਹ ਨਸ਼ੇ ਦੇ ਮੂਹਰੇ ਨਾ ਹੋਣ। ਜਿਹੜੀ ਉਹਨਾਂ ਨੇ ਗੱਲ ਕਰਨੀ ਉਹ ਤਾਂ ਕਹਿੰਦੇ ਵੀ ਤੁਸੀਂ ਖਾਓ ਤੇ ਮਰ ਜਾਓ। ਜੇ ਅਸੀਂ ਅੱਜ ਕੱਖਾਂ ਤੋਂ ਉੱਠ ਕੇ ਅੱਜ ਆਪਦੇ ਹੱਕ ਦੀ ਗੱਲ ਕਰਨ ਲੱਗ ਪਏ ਤੇ ਅਸੀਂ ਅੱਤਵਾਦੀ ਹੋ ਗਏ ਆ, ਤੇ ਜੇ ਕੱਲ ਦਾਰੂਆਂ ਪੀ ਕੇ ਨਾਲੀਆਂ 'ਚ ਬੀੜੀਆਂ ਪੀ ਕੇ ਡਿੱਗੇ ਪਏ ਸੀਗਾ ਤੇ ਸਾਨੂੰ ਕਿਸੇ ਨੇ ਨਹੀਂ ਪੁੱਛਿਆ ਸੀ, ਉਹ ਕਹਿੰਦੇ ਬਸ ਠੀਕ ਆ। ਫਿਰ ਕਰ ਲਓ ਗੱਲ, ਕੌਣ ਰੋਕਦਾ? ਕਰਦੇ ਆ ਸ਼ਰੇਆਮ ਕਰਦੇ ਆ ਅਸੀਂ। ਸਾਨੂੰ ਇਸ ਮਤਲਬ ਤਾਂ ਹੀ ਲੈ ਕੇ ਜਾਇਆ ਜਾਂਦਾ ਵੀ ਅਗਲੇ ਸਾਨੂੰ ਇੱਥੋਂ, ਜਿਵੇਂ ਹੁਣ 19 ਤਰੀਕ ਨੂੰ ਜਾਣਾ ਸੀਗਾ, 18 19 ਦੋਵੇਂ ਦਿਨ ਮੇਰੇ ਘਰੇ ਪੁਲਿਸ ਬੈਠੀ ਰਹੀ, ਕਿਉਂ ਨਹੀਂ ਸਾਨੂੰ ਜਾਣ ਦਿੱਤਾ ਜਾਂਦਾ? ਕਿਹੜੀ ਗੱਲ ਦੀ ਸਾਡੀ ਕੋਈ ਤੋਪ ਬੀੜੀ ਆ ਵੀ ਜਿਹੜੀ ਅਸੀਂ ਚਲਾ ਦੇਣੀ ਆ? ਸਾਡੇ ਕੋਲੇ ਆਪਦੇ ਸ਼ਾਸਤਰ ਹੀ ਆ ਨਾ ਨਾਰਮਲ, ਜਿਹੜੇ ਸਾਡੇ ਰਵਾਇਤੀ ਆ, ਇਦੋਂ ਵੱਧ ਕੇ ਤਾਂ ਸਾਡੇ ਕੋਲੇ। ਤੇ ਜਿਹੜੀ ਆ ਜ਼ਬਾਨ ਮੱਚਦੇ ਤਾਂ ਇਸ ਗੱਲ ਤੋਂ ਆ ਵੀ ਜਿਹੜੀ ਆਜ਼ਾਦੀ ਦੀ ਗੱਲ ਤੇ ਉਸ ਅਕੀਦੇ ਦੀ ਗੱਲ, ਜਿਹੜੀ ਮਰਿਆਦਾ, ਜਿਹੜੇ ਮਰਿਆਦਾ ਪੁਰਸ਼ੋਤਮ ਲੋਕ ਆ ਅਸੀਂ, ਜਿਹੜਾ ਪੰਜਾਬ ਆ, ਪੰਥ ਆ, ਇਹ ਗੁਰਾਂ ਦੇ ਨਾਂ ਤੇ ਵਸਦਾ, ਕਿਸੇ ਹੋਰ ਦੇ ਨਾਂ ਤੇ ਨਹੀਂ ਵਸਦਾ। ਜ਼ਿੰਦਗੀ ਦੇ ਵਿੱਚ ਕੱਲਾ ਪੰਜਾਬ ਆ, ਸਾਰੀ ਦੁਨੀਆ ਦੇ ਵਿੱਚ ਜੇ ਇਲੂਮੀਨਾਤੀ ਉੱਠੀ ਆ ਤਾਂ ਵੈਸਟ ਚੋਂ ਉੱਠੀ ਆ, ਤੇ ਬਾਬੇ ਨਾਨਕ ਨੇ ਈਸਟ ਦੇ ਵਿੱਚੋਂ ਸਿੱਖੀ ਦਾ ਦੀਵਾ ਜਗਾਇਆ। ਜੇ ਉਹਨਾਂ ਨੇ ਹਨੇਰਾ ਤੋੜਿਆ ਨਾ ਤੇ ਉਹਨਾਂ ਦੀਆਂ ਹਨੇਰਿਆਂ 'ਚ ਗੱਲਾਂ ਹੁੰਦੀਆਂ, ਤੇ ਬਾਬੇ ਨਾਨਕ ਨੇ ਚਾਨਣ ਕੀਤਾ, ਮਿੱਟੀ ਧੁੰਦ ਜਗ ਚਾਨਣ ਹੋਇਆ। ਤੇ ਜੇ ਸਾਡੇ ਅੰਦਰ ਚਾਨਣ ਹੈਗਾ ਤੇ ਸਾਨੂੰ ਉਹ ਗੱਲ ਹੱਕ ਸੱਚ ਦੀ ਕਰਨੀ ਪੈਣੀ ਆ। ਤੁਸੀਂ ਕਿਹਾ ਹੱਕ ਸੱਚ ਦੀ ਗੱਲ ਕਰਨੀ ਪੈਣੀ ਆ, ਹੱਕ ਸੱਚ ਦੀ ਗੱਲ ਕਰਨ ਤੋਂ ਰੋਕਦਾ ਕੌਣ ਆ? ਸਵਾਲ ਤਾਂ ਇਹੀ ਖੜਾ ਹੁੰਦਾ ਨਾ। ਜੇਕਰ ਏਜੰਸੀਆਂ ਰੋਕਦੀਆਂ, ਪੁਲਿਸ ਰੋਕਦੀ ਆ। ਤੁਸੀਂ ਦੇਖੋ ਸਰਕਾਰਾਂ, ਜੇ ਉਦਣ ਆਪਾਂ ਗਏ ਆ ਮੰਨ ਕੇ ਚਲੋ ਵਹੀਰ ਦੇ ਰੂਪ ਦੇ ਵਿੱਚ ਜਾਂ ਕਾਫਲੇ ਦੇ ਰੂਪ 'ਚ ਆਨੰਦਪੁਰ ਸਾਹਿਬ ਜਾਣਾ, ਕਿਸੇ ਨੂੰ ਕੀ ਤਕਲੀਫ ਆ ਬਈ? ਅਸੀਂ ਕਿਸੇ ਦਾ ਕੀ ਗਲਤ ਕਰਦੇ ਆ ਉਸ ਦੇ ਵਿੱਚ, ਸਾਨੂੰ ਕਿਉਂ ਨਹੀਂ ਜਾਣ ਦਿੱਤਾ ਜਾਂਦਾ? ਹੱਕ ਸੱਚ ਦੀ ਗੱਲ ਹੀ ਨਹੀਂ ਨਾ ਫਿਰ ਕਰਨ ਦਿੱਤੀ। ਫਿਰ ਵੀ ਇੰਨਾ ਇਕੱਠ ਹੋ ਗਿਆ ਸੀ ਕੇਸਗੜ੍ਹ ਸਾਹਿਬ ਤੇ ਤਾਂ। ਵੇਖੋ ਇੱਕ ਤਾਂ ਹੁੰਦੀ ਆ ਸੰਗਤ, ਜਿਹੜੀ ਆਪਣੇ ਇਤਿਹਾਸਕ ਸਥਾਨਾਂ ਤੇ ਸੰਗਤ ਨੇ ਬਿਆਨਤੀ ਰਹਿਣਾ, ਇੱਕ ਤਾਂ ਉਹ ਸੰਗਤ ਆ। ਇੱਕ ਜਿਹੜੀ ਨਿੱਜੀ ਤੌਰ ਤੇ ਸੰਗਤ ਆਪਦੇ ਘਰਾਂ 'ਚੋਂ ਉੱਠ ਕੇ ਸਪੈਸ਼ਲ ਉਸ ਕਾਰਜ ਵਾਸਤੇ ਜਾਣਾ, ਉਹਨਾਂ ਨੂੰ ਕਿਉਂ ਵਾਰੀ-ਵਾਰੀ ਰੋਕਿਆ ਜਾਂਦਾ? ਲੱਖਾ ਸਿਧਾਣਾ ਰੋਕਿਆ, ਅੱਜ ਝੋਟਾ ਰੋਕ ਲਿਆ ਇੱਥੇ ਹੈਨਾ, ਜਾਂ ਸੁਖਰਾਜ ਸਿੰਘ ਨੂੰ ਚੱਕ ਲਿਆ ਬਾਜੇ ਖਾਨੇ, ਉਹਨਾਂ ਨੂੰ ਲੈ ਗਿਆ। ਇਹ ਗੱਲਾਂ ਫਿਰ ਕਿਉਂ ਕਰਦੀ ਆ ਸਰਕਾਰ ਸਾਡੇ ਨਾਲ? ਜੇ ਫਰੀडम ਆਫ ਸਪੀਚ ਦੀ ਗੱਲ ਹੈਗੀ ਆ, ਜੇ ਸਾਨੂੰ ਆਪਦੇ ਹੱਕ ਸੱਚ ਦੀ ਗੱਲ ਰੱਖਣ ਦਾ ਆਜ਼ਾਦੀ ਦਾ ਅਧਿਕਾਰ ਹੈਗਾ, ਤੇ ਸਾਡੇ ਨਾਲ ਕਿਉਂ ਨਹੀਂ ਸਾਨੂੰ ਵਿਚਰਨ ਦਿੰਦੇ ਉਸ ਆਜ਼ਾਦੀ ਦੇ ਨਾਲ? ਕਰਦੇ ਤਾਂ ਹੈਗੇ, ਏਡੇ ਏਡੇ ਪ੍ਰਚਾਰਕ ਬੈਠੇ ਆ, ਏਡੇ ਏਡੇ ਪ੍ਰਚਾਰਕ ਆਉਂਦੇ ਨੇ, ਦੀਵਾਨ ਲਾਉਂਦੇ ਨੇ, ਢੋਲਕੀਆਂ ਸੈਣੇ ਚੱਲਦੇ ਨੇ, ਗੱਲ ਹੁੰਦੀ ਆ ਉੱਥੇ ਪ੍ਰਚਾਰਕ ਗੱਲ ਕਰਦੇ ਜਿਹੜੀ ਇਹੀ ਤਾਂ ਇਹ ਚਾਹੁੰਦੇ ਨੇ ਵੀ ਗੱਲ ਢੋਲਕੀਆਂ ਛਾਣਿਆਂ ਤੱਕ ਹੀ ਰਹਿ ਜਵੇ। ਇਹੀ ਗੱਲ ਚਾਹੁੰਦੇ ਨੇ ਵੀ ਗੱਲ ਸਿਰਫ ਢੋਲਕੀਆਂ ਛਾਣਿਆਂ ਤੱਕ ਰਹਿੰਦੇ ਨੇ, ਵੀ ਆਪਦੇ ਪੁਰਾਤਨ ਪਹਿਰਾਵਾ ਜੋ ਸਾਨੂੰ ਸਪਰਿਟ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ ਸੀਗੀ, ਜੋ ਸਾਨੂੰ ਪਹਿਰਾਵਾ ਦਿੱਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਉਹ ਨਾ ਸਾਡਾ ਰਹੇ। ਪਹਿਰਾਵਾ ਪਾਉਂਦੇ ਨੇ, ਸਾਰੀ ਪਾਉਂਦੇ ਨੇ। ਜਿਹੜੇ ਤੁਸੀਂ ਗੱਲ ਕਰੀ ਆ ਦੀਵਾਨ ਲਾਉਂਦੇ ਨੇ, ਉਹਨਾਂ ਦੇ ਵੀ ਪਹਿਰਾਵਾ ਤਾਂ ਇਹੀ ਪਾਇਆ ਹੁੰਦਾ, ਦਮਾਲੇ ਸਜਾਏ ਹੁੰਦੇ ਨੇ, ਉਹਨਾਂ ਦੇ ਵੀ ਚੋਲੇ ਪਾਏ ਹੁੰਦੇ ਨੇ। ਦੇਖੋ ਪੰਜਾਬ ਜੇ ਮੈਂ ਤੁਹਾਨੂੰ ਇੱਕੋ ਹੀ ਵਿਸ਼ੇ ਤੇ ਗੱਲ ਕਰਦਾ,
ਜੇ ਪੰਜਾਬ ਖਾਲਸਾ ਰਾਜ ਖਾਲਸੇ ਦਾ ਰਿਹਾ, ਠੀਕ ਹੈ, ਇਸੇ ਪੰਜਾਬ ਦੀ ਧਰਤੀ ਦੇ ਉੱਤੇ ਰਿਹਾ, ਖੈਬਰ ਤੱਕ ਰਿਹਾ, ਅਫਗਾਨਿਸਤਾਨ ਤਾਈਂ ਅਸੀਂ ਕਹਿੰਦੇ ਆ ਨਾ, ਸਭ ਤਾਈਂ ਰਿਹਾ, ਤੇ ਸਾਡੇ ਸਿੱਖਾਂ ਨੇ ਕਿਸੇ ਨੇ ਤੰਬਾਕੂ ਵੇਚਿਆ ਉਸ ਸੀਰੀਜ਼ 'ਚ, ਕਿਸੇ ਨੇ दारू ਇਸ ਕਰਕੇ ਚਲਾਈ ਵੀ ਅਸੀਂ ਪੈਸੇ ਖੱਟ ਗਏ। ਜੇ ਅੱਜ ਸਾਡੇ ਘਰਾਂ 'ਚ ਤਾਈਂ ਤੰਬਾਕੂ ਸਾਡੇ ਲੋਕਾਂ ਤਾਈਂ, ਅਸੀਂ ਅੱਜ ਨੌਜਵਾਨੀ ਨੂੰ ਕਹਿੰਦੇ ਆ ਚਿੱਟਾ ਛੱਡ ਦੇ, ਕਿਸੇ ਨੂੰ ਫੜ ਕੇ ਨੌਜਵਾਨ ਨੂੰ ਲੋਕ ਕੁੱਟਣ ਲੱਗ ਪੈਂਦੇ ਆ ਚਿੱਟਾ ਲਾਉਂਦਾ, ਤੇ ਅੱਜ ਤਾਈਂ ਆਪਦੇ ਬਜ਼ੁਰਗਾਂ ਨੂੰ ਆਸੇ-ਪਾਸੇ ਝਾਤ ਮਾਰ ਲਿਓ ਤੁਸੀਂ। ਜੇ ਕਿਸੇ ਨੇ ਬੀੜਾ ਹੀ ਛੱਡਤਾ ਹੋਵੇ ਤਾਂ ਮੈਨੂੰ ਕਿਉਂ ਕੀ ਗਾਰੰਟੀ ਹੈ ਜੇਕਰ ਤੁਸੀਂ ਖਾਲਸਾ ਰਾਜ ਦੀ ਗੱਲ ਕਰਦੇ ਹੋ, ਕੀ ਗਾਰੰਟੀ ਹੈ ਵੀ ਤੰਬਾਕੂ ਬੰਦ ਹੋ ਜੂ? ਸਾਡੇ ਗੁਰੂ ਨੇ ਕਿਹਾ ਸੀ ਸ਼ਹੀਦੀਆਂ ਦਿੱਤੀਆਂ। ਭਾਈ ਜੈ ਸਿੰਘ ਜੀ ਨਿਕਲੇ ਆਪਦੇ ਖੇਤ ਚੋਂ ਕੰਮ ਕਰਕੇ ਨਾਰਮਲੀ ਤੌਰ ਤੇ ਤੁਰੇ ਆਉਂਦੇ ਆ, ਜਗਰੀਆ ਖਾਨ ਦਾ ਮੁੰਡਾ ਅਬਦੁਲ ਸਮੁੰਦ ਰਾਹ ਦੇ ਵਿੱਚ ਖੜਾ, ਪੰਡਾ ਤੰਬਾਕੂ ਦੀਆਂ ਬੰਨੀਆਂ ਹੋਈਆਂ, ਤੇ ਉਹ ਕਹਿੰਦੇ ਆ ਭਾਈ ਇੱਧਰ ਆ ਕੇ ਤੇ ਪੰਡ ਚਕਾ ਕੇ ਜਾ। ਉਹ ਕਹਿੰਦਾ ਵੀ ਤੁਹਾਡੇ ਮੂਹਰੇ ਹੱਥ ਜੋੜੇ ਵੀ ਇਹ ਦੱਸੋ ਵੀ ਪੰਡ ਚ ਕੀ ਆ? ਉਹ ਕਹਿੰਦੇ ਤੰਬਾਕੂ ਆ। ਉਹ ਕਹਿੰਦਾ ਮੇਰੇ ਗੁਰੂ ਦਾ ਹੁਕਮ ਹੈ, ਤੰਬਾਕੂ ਨੂੰ ਹੱਥ ਕੀ ਮੈਂ ਪੈਰ ਵੀ ਨਹੀਂ ਲਾਉਣਾ। ਇਸ ਪੁੱਠੀ ਖੱਲ ਲਾਈ ਆ, ਇਸ ਇਤਿਹਾਸਕ ਜਗ੍ਹਾ ਤੇ ਖੜੇ ਆ। ਇਸ ਇਤਿਹਾਸਕ ਜਗ੍ਹਾ ਦੇ ਵਿੱਚ ਤੁਸੀਂ ਇੱਥੋਂ ਬਾਹਰ ਚਲੇ ਜਾਓ, ਬਥੇਰੇ ਮਿਲ ਜਾਣੇ ਤੁਹਾਨੂੰ ਤੰਬਾਕੂ ਦੀਆਂ ਦੁਕਾਨਾਂ। ਅੱਜ ਐਸਜੀਪੀਸੀ ਕਿਉਂ ਨਹੀਂ ਮਤਾ ਪਾਉਂਦੀ? ਦਰਬਾਰ ਸਾਹਿਬ ਜਿਹੜੇ ਅਸੀਂ ਆ ਗੁਰੂ ਕੀ ਕਾਂਛੀ ਦੇ ਵਿੱਚ, ਚਲੋ ਹੋਰ ਕਿਤੋਂ ਪੰਜਾਬ ਚੋਂ ਬਾਹਲਾ ਨਾ ਬੰਦ ਕਰਾਓ, ਤਿੰਨੇ ਤਖਤ ਸਾਹਿਬਾਨਾਂ ਤੇ ਤਾਂ ਹੋ ਜੇ। ਉਹ ਸ਼ਹਿਰ ਦੇ ਅੰਦਰ ਤਾਂ ਐਸਜੀਪੀਸੀ ਮਤਾ ਪਾਵੇ ਵੀ ਸਾਡੇ ਇਸ ਦਾਇਰੇ ਦੇ ਵਿੱਚ। ਹੁਣ ਦਰਬਾਰ ਸਾਹਿਬ ਤੋਂ ਨਿਕਲਦੇ ਖਾਂ ਇੱਟਾਂ ਵਾਲੀਆਂ ਬੀੜੀਆਂ ਵਾਲੀਆਂ ਦੁਕਾਨਾਂ ਲੱਗੀਆਂ। ਸਿੱਖ ਜਿਹੜਾ ਸਭ ਤੋਂ ਜ਼ਿਆਦਾ ਮਾੜੀ ਚੀਜ਼ ਜੇ ਸਿੱਖ ਨੂੰ ਹੈਗੀ ਆ ਤਾਂ ਉਹ ਤੰਬਾਕੂ ਆ। ਤੇ ਜੇ ਇੱਥੇ ਅੜੀਸਰ ਬਰਨਾਲੇ ਦੇ ਨਾਲ ਹੰਡਾਇਆਂ ਦੇ ਔਰਲੇ ਪਾਸੇ ਆਉਣੇ ਆ ਤੇ ਅੜੀ ਸਾਹਿਬ ਗੁਰਦੁਆਰਾ ਸਾਹਿਬ ਆ, ਤੇ ਉੱਥੇ ਸਾਡੇ ਪਿੰਡ ਦਾ ਇੱਕ ਸਿੰਘ ਵੀ ਬਜ਼ੁਰਗ ਬੰਦਾ ਸੀਗਾ ਤੇ ਜਾਵੜਾ ਤੰਬਾਕੂ ਉਹ ਲਾਉਂਦਾ ਸੀ। ਕਹਿੰਦਾ ਯਾਰ ਐਤਵਾਰ ਨੂੰ ਉੱਥੇ ਇੰਨਾ ਇਕੱਠ ਸੀਗਾ, ਅਸੀਂ 2-3 ਕਿਲੋਮੀਟਰ ਪਿੱਛੇ ਹੀ ਖੜੇ ਰਹੇ, ਸਾਡੇ ਤੋਂ ਜਾਇਆ ਹੀ ਨਹੀਂ ਗਿਆ। ਮੈਂ ਕਿਹਾ ਬਾਬਾ ਤੈਨੂੰ ਇਤਿਹਾਸ ਦਾ ਪਤਾ? ਮੈਂ ਕਿਹਾ ਵੀ ਉੱਥੇ ਹੋਇਆ ਕੀ ਹੈ ਜਾਣਦਾ ਤੂੰ? ਘੋੜਾ ਅੜੀ ਕਰ ਗਿਆ ਸੀ, ਤੰਬਾਕੂ ਵਾਲਾ ਖੇਤ ਸੀਗਾ ਗਾਂ, ਤੇ ਮਹਾਰਾਜ ਦਾ ਘੋੜਾ ਅੱਗੇ ਨਹੀਂ ਵਧਿਆ, ਤੇ ਉੱਥੇ ਅੱਜ ਸਥਾਨ ਉਹ ਸੁਸ਼ੋਭਿਤ ਆ ਗੁਰੂ ਆਪਣਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ। ਤੇ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਤੇ ਉਹਦੀ ਜੇਬ 'ਚ ਜਰਦਾ, ਮੈਂ ਕਿਹਾ ਤੈਨੂੰ ਮਹਾਰਾਜ ਕਿਵੇਂ ਅੰਦਰ ਵੜਨ ਦੇ ਦੇਣ? ਕਿਵੇਂ ਵੜੋਗੇ? ਜੇ ਅਸੀਂ ਬਾਹਲੇ ਬੰਦੇ ਤਾਂ ਉਹ ਜਿਹੜੇ ਆਪਣੇ ਆਮ ਬੰਦੇ ਹੁੰਦੇ ਨਾ ਪਿੰਡਾਂ ਵਾਲੇ, ਤੇ ਉਹ ਤੰਬਾਕੂ ਨੂੰ ਕੋਈ ਨਸ਼ਾ ਹੀ ਨਹੀਂ ਸਮਝਦੇ। ਜੇ ਉਹ ਤੁਰੇ ਆਉਂਦੇ ਆ ਭਾਵੇਂ ਗੁਰੂ ਘਰ ਮੱਥਾ ਟੇਕਣਾ ਉਹਨਾਂ ਦੇ, ਜੇ ਆਪਾਂ ਬਾਹਲੀਆਂ ਜੇਬਾਂ ਇਕੱਠੀਆਂ ਕਰ ਲਈਏ ਤੇ ਇੱਥੋਂ ਪਤਾ ਨਹੀਂ ਕਿੰਨਿਆਂ ਦੇ ਤੰਬਾਕੂ ਜੇਬਾਂ ਚੋਂ ਨਿਕਲੇ ਆਉਣ। ਜੀ ਇੱਕ ਬੇਨਤੀ ਸੀ, ਤੁਸੀਂ ਮਾਤਾ ਗੁਜਰੀ ਕਾਲਜ ਦੇ ਵਿੱਚ ਪੜ੍ਹੇ ਹੋ। ਮਾਤਾ ਗੁਜਰੀ ਐਸਜੀਪੀਸੀ ਦੀ ਸੰਸਥਾ ਹੈ, ਬਿਲਕੁਲ ਠੀਕ ਹੈ। ਉੱਥੋਂ ਦੀ ਪਰਸੋਂ ਚੌਥ ਦੀ ਵੀਡੀਓ ਮੇਰੇ ਫੋਨ 'ਚ ਤੁਹਾਨੂੰ ਮੈਂ ਦਿਖਾ ਦਿੰਦੀ ਆ। ਸਾਡੇ ਕਾਲਜਾਂ ਦੇ ਵਿੱਚ ਤੰਬਾਕੂ ਵੜ ਗਿਆ। ਸਾਡੇ ਕਾਲਜਾਂ ਦੇ ਵਿੱਚ ਬਾੜਨ ਵਾਲੇ ਕੌਣ ਆ? ਸਵਾਲ ਤਾਂ ਇਹੀ ਖੜੇ ਹੁੰਦੇ ਨਾ, ਬਾੜਨ ਵਾਲੇ ਕੌਣ ਆ? ਸਾਡੇ ਜਿਨ੍ਹਾਂ ਨੂੰ ਬਿਹਾਰੀਆਂ ਨੇ ਦਾਖਲੇ ਦਿੱਤੇ ਨੇ, ਅਸੀਂ ਨਾ ਜੀ ਜਿਨ੍ਹਾਂ ਨੂੰ ਬਿਹਾਰੀਆਂ ਨੇ ਦਾਖਲੇ ਦਿੱਤੇ ਨੇ, ਐਸਜੀਪੀਸੀ ਦੇ ਮੈਂਬਰ ਇਸ ਦੇ ਜ਼ਿੰਮੇਵਾਰ ਨੇ, ਪੰਜਾਬ ਸਰਕਾਰ ਇਸ ਦੀ ਜ਼ਿੰਮੇਵਾਰ ਹੈ। ਦੋਵੇਂ ਚੀਜ਼ਾਂ ਜ਼ਿੰਮੇਵਾਰ ਨੇ। ਸਾਡੇ ਕੀ ਮੰਨਦੇ ਹੋ ਵੀ ਉਹ ਪੜਨ ਨਾ ਬਿਹਾਰੀ ਜਾਂ ਯੂਪੀ ਵਾਲੇ ਨਾ ਪੜਨ, ਪੜ੍ਹਾਈ ਛੱਡ ਦੇਣ? ਪੜ੍ਹਨ ਇੱਕ ਕਾਨੂੰਨ ਬਣਿਆ ਹੋਇਆ, ਜਿਹੜੀਆਂ ਸ਼੍ਰੋਮਣੀ ਕਮੇਟੀ ਦੇ ਵਿੱਚ 1925 ਜਾਂ ਮਤਲਬ 30 ਦੇ ਵਿੱਚ ਇੱਕ ਕਾਨੂੰਨ ਬਣਿਆ ਸੀਗਾ, ਜਿਹੜੀਆਂ ਸਿੱਖ ਸੰਸਥਾਵਾਂ ਨੇ ਜਿਹੜੇ ਉਹਦੇ ਵਿੱਚ ਬੱਚੇ ਪੜ੍ਹਨਗੇ ਉਹ ਸਿੱਖ ਰੂਲਾਂ ਦੇ ਮੁਤਾਬਕ ਹੀ ਚੱਲਣਗੇ। ਕਾਨੂੰਨ ਹੈ ਜੀ ਇਹ ਇੱਕ, ਠੀਕ ਹੈ। ਜੇ ਸਾਡੇ ਤੰਬਾਕੂ ਬੈਨ ਹੈ ਤਾਂ ਬੈਨ ਹੈ ਸਾਡੇ। ਤੁਸੀਂ ਤਾਂ ਆਪ ਫੀਮ ਭੁੱਕੀ ਦੀ ਗੱਲ ਕਰਦੇ ਹੋ ਇੰਟਰਵਿਊਆਂ 'ਚ, ਤੁਸੀਂ ਤਾਂ ਆਪ ਕਹਿੰਦੇ ਵੀ ਫੀਮ ਭੁੱਕੀ ਹੋਣੀ ਚਾਹੀਦੀ ਆ, ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਮੈਂ ਖਸਖਸ ਦੀ ਖੇਤੀ ਦੀ ਗੱਲ ਕਰਦੀ ਹਾਂ। ਫਿਰ ਉਹ ਵੀ ਤਾਂ ਨਸ਼ਾ ਹੀ ਆ। ਬੇਸ਼ੱਕ ਨਸ਼ਾ ਹੋਵੇ ਪਰ ਉਹ ਰਵਾਇਤੀ ਆ। ਉਹਨੇ ਵੀ ਤਾਂ ਘਰ ਨਿਰੀ ਪੱਟ ਤੇ। ਉਹ ਖਸਖਸ ਨੇ ਨਹੀਂ ਪੱਟੇ ਕਿਸੇ ਦੇ ਘਰ। ਖਸਖਸ ਨੇ ਇੱਕ ਵੀ ਘਰ ਪੱਟਿਆ? ਖਸਖਸ ਮਠਿਆਈਆਂ 'ਚ ਪੈਂਦੀ ਆ, ਖਸਖਸ ਪੰਜੀਰੀਆਂ 'ਚ ਪੈਂਦੀ ਆ, ਖਸਖਸ ਸ਼ਰਦਈ ਸਾਡੇ ਸਿੰਘ ਪੀਂਦੇ ਨੇ। ਖਸਖਸ ਨੂੰ ਨਹੀਂ, ਜੇ ਮਾਰ ਵੀ ਜਾਣ ਯਾਰ, ਉਹਦੇ 'ਚ ਗੱਲ ਇਹ ਆ ਵੀ ਪੰਜਾਬ ਹੀ ਕਾਹਤੋਂ ਨਹੀਂ, ਸ਼੍ਰੀਨਗਰ ਜੰਮੂ ਸਾਰੇ ਕਿਤੇ ਲੱਗਾ। ਇੱਧਰ ਰਾਜਸਥਾਨ ਆ ਜੋ ਇੱਥੇ ਬੀਜਿਆ, ਮੱਧ ਪ੍ਰਦੇਸ਼ ਆ ਜੋ ਇੱਧਰ ਬੀਜਿਆ। ਤੁਸੀਂ ਦੱਸੋ ਕਿਹੜੀ ਸਟੇਟ 'ਚ ਨਹੀਂ ਉਗਦਾ? ਪੰਜਾਬ ਦੀ ਧਰਤੀ ਨੂੰ ਕਿਉਂ? ਸਾਡੇ ਨਾਲ ਖਿਲਵਾੜ ਕਿਉਂ? ਪੰਜਾਬ ਲਈ ਚੱਟਾ, ਪੰਜਾਬ ਲਈ ਸਾਨੂੰ ਕੱਲਾ ਚੱਟਾ ਦਿੱਤਾ ਜਾਂਦਾ ਵੀ ਤੁਸੀਂ ਚੱਟਾ। ਹੁਣ ਇਹ ਗੱਲ ਨਾਲ ਮੈਂ ਤੁਹਾਨੂੰ ਦੱਸਦਾ, ਐਗਰੀ ਕਰਿਓ ਵੀ ਕੋਈ ਕਿਸੇ ਦੇ ਮੂੰਹ 'ਚ ਨਹੀਂ ਪਾਉਂਦਾਗਾ, ਹਨ ਨਹੀਂ ਨਾ ਪਾਉਂਦਾ, ਪਰ ਸਾਡੇ ਬੱਚੇ ਨੌਜਵਾਨ ਆ ਜਿਹੜੇ ਉਹ ਉਤੇਜਿਤ ਹੋਏ ਪਏ ਆ। ਕੁਛ ਕੁ ਸਾਡੇ ਕਰਮਾਂ ਕਰਕੇ ਜਿਹੜੀਆਂ ਸਾਨੂੰ ਮੂਵੀਆਂ ਦੀਂਦੀਆਂ ਜਾਂ ਫੋਨਾਂ ਦੇ ਵਿੱਚ ਆ, ਉਹਨਾਂ ਨੇ ਸਾਡਾ ਜਿਹੜਾ ਹਿਰਦਾ ਸੀਗਾ ਉਹਨਾਂ ਨੇ ਤੋੜਤਾ। ਉਹ ਜਿਹੜਾ ਗੁਰਬਾਣੀ ਦੇ ਨਾਲ ਤੁਹਾਡਾ ਅੰਦਰ ਉਹ ਪ੍ਰਾਣ ਆਉਣੇ ਆ ਧੀਆਂ ਭੈਣਾਂ ਨੂੰ ਆਪਦੀਆਂ। ਜਦੋਂ ਭਾਈ ਗੁਰਦਾਸ ਜੀ ਕਹਿੰਦੇ ਨਾ ਪਰ ਨਾਰੀ ਕੋ ਆਤ ਭੈਣ ਬਖਾਨੇ, ਤੇ ਉਹ ਮਾਂ ਭੈਣਾ ਕਹਿਣਾ ਬਹੁਤ ਔਖਾ ਹੈ। ਜਦੋਂ ਗੁਰੂ ਦੇ ਸ਼ਬਦ ਦੀ ਤੁਹਾਡੀ ਟੇਕ ਬਣਦੀ ਆ ਫੇਰ ਜਾ ਕੇ ਕਹਿੰਦੇ ਆ। ਜਿਹੜੇ ਇਹ ਨਸ਼ੇ ਆ ਅੱਜ ਤਾਈਂ ਇਹਨਾਂ ਨੇ ਸਾਨੂੰ, ਕੋਈ ਬੰਦਾ ਕਿਤੇ ਸੌਂਦੇ ਸੀਗੇ ਵੀ ਫੀਮ 'ਚ ਕਿਤੇ ਸਟਿਕਣੀ ਆ ਗਈ ਯਾਰ ਮਰ ਗਿਆ, ਹਨਾ, ਤੇ ਪੋਸਟ ਤਾਂ ਸਾਰੀ ਉਮਰ ਖਾਂਦੇ ਰਹੇ, ਨਾਲੇ ਕੰਮ ਕਰਦੇ ਰਹੇ।
ਹਨਾ, ਕਮਾਈਆਂ ਵੀ ਕਰਦੇ ਰਹੇ ਤੇ ਹੁਣ ਤਾਂ ਚਿੱਟਾ ਪੀ ਕੇ ਉਹ ਜਮਾਂ ਖਤਮ ਹੀ ਹੋ ਗਏ। ਕਿਸੇ ਨੇ ਮਾਂ ਮਾਰਤੀ, ਕਿਸੇ ਨੇ ਪਿਓ ਮਾਰਤਾ, ਕਿਸੇ ਨੇ ਆਪਦਾ ਟੀਕਾ ਲਾ ਕੇ ਉੱਥੇ ਹੀ ਖਤਾਨਾਂ 'ਚ ਰੁੜਿਆ ਫਿਰਦਾਗਾ। ਪੰਜਾਬ ਦੇ ਹਾਲ ਤਾਂ ਇਹ ਹੋਏ ਪਏ ਆ ਨਾ। ਵੇਖੋ ਅਸੀਂ ਇਹ ਨਹੀਂ ਕਹਿੰਦੇ ਕਿ ਵੀ ਹੁਣ ਕਿਸੇ ਨੂੰ ਉਹ ਛਡਾ ਕੇ ਤੇ ਜਵਾਕਾਂ ਨੂੰ ਫੀਮਾਂ ਤੇ ਲਾ ਦਈਏ। ਇਹਦੇ ਵਾਸਤੇ ਸੰਪੂਰਨ ਜਿਹੜੀ ਪੰਜਾਬ ਦੀ ਜਿਹੜੀ ਅਸਲੀ ਜਿਹੜੀ ਗੁਰੂ ਦੇ ਪੱਖ ਤੇ ਆ ਕੇ ਗੱਲ ਕਰਨੀ ਆ, ਜਿਹੜਾ ਅਕੀਦਾ ਉਹ ਆ, ਜਿਹੜਾ ਧਰਮ ਦੀ ਰਾਜਨੀਤੀ ਆ, ਮੀਰੀ ਪੀਰੀ ਦੇ ਮਾਲਕ ਦੀ ਗੱਲ ਕਰਨੀ ਆ, ਉਹ ਸਾਡੀ ਉੱਥੇ ਹੋਣੀ ਆ ਜਿੱਦਣ ਅਕਾਲ ਤਖਤ ਸਾਹਿਬ ਤੋਂ ਅੱਜ ਮੂਸੇ ਵਾਲਾ ਮਰਦਾ, ਅੱਜ ਦੀਪ ਸਿੱਧੂ ਮਰਦਾ ਜਾਂ ਕੋਈ ਵੀ ਮਰਦਾ। ਜੇ ਮਸਾਦ ਆ ਨਾ, ਯਹੂਦੀਆਂ ਨਾਲ ਕੀ ਕੁਛ ਹੋਇਆ, ਮਸਾਦ ਉਹਨਾਂ ਦੀ ਸਭ ਤੋਂ ਟੌਪ ਦੀ ਏਜੰਸੀ ਆ। ਉਹਨਾਂ ਦੇ ਬੰਦੇ ਉੱਥੇ ਫੁੱਟਬਾਲ ਦਾ ਟੂਰਨਾਮੈਂਟ ਖੇਡਣ ਗਏ ਤੇ ਅੱਤਵਾਦੀਆਂ ਨੇ ਉਹਨਾਂ ਨੂੰ ਕਿਡਨੈਪ ਕਰ ਲਿਆ ਤੇ ਉਹਨਾਂ 11 ਦੇ 11 ਬੰਦਿਆਂ ਨੂੰ ਮਾਰਤਾ। ਤੇ ਮਸਾਦ ਨੇ ਉਹ 11 ਦੇ 11 ਬੰਦੇ ਭਾਲੇ ਤੇ ਕੱਲੇ ਕੱਲੇ ਦੇ 11 ਗੋਲੀਆਂ ਕੱਲੇ ਕੱਲੇ ਵਾਲੇ ਵੱਲੋਂ ਕਹੀਆਂ ਉਹਨਾਂ ਨੇ ਵੀ ਇੱਕ ਪਲੇਅਰ ਵੱਲੋਂ 11 ਗੋਲੀਆਂ, ਵੀ ਸਾਰਿਆਂ ਦੀਆਂ ਗੋਲੀਆਂ ਇੱਕ ਬੰਦੇ ਦੇ ਮਾਰਨੀਆਂ। 11 ਦੇ 11 ਬੰਦੇ ਉਹਨਾਂ ਨੇ ਮਾਰਤੇ। ਜਿੱਦਣ ਕਿਤੇ ਸਮਾਂ ਆ ਗਿਆ ਜਿਹੜਾ ਅਕਾਲ ਤਖਤ ਸਾਹਿਬ ਤੋਂ ਇੰਟੈਲੀਜੈਂਸ ਤੇ ਸਾਡੀਆਂ ਜਿਹੜੀਆਂ ਅੱਜ ਲਾਸ਼ਾਂ ਦੂਜਿਆਂ ਲਈ ਅਸੀਂ 60-70 ਹਜ਼ਾਰ ਪਿੱਛੇ ਮਾਰ ਕੇ ਆਉਣੇ ਆ ਨਾ, ਤੇ ਉਹ ਸਾਨੂੰ ਖਾਲਸੇ ਪੰਥ ਦੀ ਰਵਾਇਤਾਂ ਚੋਂ ਨਿਕਲ ਕੇ ਸਾਨੂੰ ਅਸਲੀ ਅਕੀਦੇ ਤੇ ਆਉਣਾ ਪਊਗਾ। ਜਦੋਂ ਅਕਾਲ ਤਖਤ ਸਾਹਿਬ ਤੋਂ ਸਾਡਾ ਜਥੇਦਾਰ ਕਹੂਗਾ ਵੀ ਇਹਦਾ ਹਿਸਾਬ ਤੁਹਾਨੂੰ ਦੇਣਾ ਪਊਗਾ, ਜਦੋਂ ਉੱਥੇ ਜਾ ਕੇ ਆਨੰਦਪੁਰ ਸਾਹਿਬ ਤਖਤਾਂ ਤੇ ਜਾ ਕੇ ਉਹ ਬੰਦਾ, ਸਾਰਿਆਂ ਨੂੰ ਪਤਾ ਵੀ ਸਰਸੇ ਵਾਲੇ ਦਾ ਬੰਦਾ ਜਾ ਕੇ ਸੈਕਟ ਜਗਾ ਕੇ ਉਹਨੇ ਬੰਦੇ ਨੇ ਰਾਗੀ ਸਿੰਘਾਂ ਤੇ ਸਿੱਟੀ, ਨਾ ਰਾਗੀ ਸਿੰਘਾਂ 'ਚ ਬਲ ਪਿਆ, ਉਹਨਾਂ ਦੇ ਕਿਰਪਾਨਾਂ ਪਾਈਆਂ ਤੇ ਨਾ ਉਹਨਾਂ ਤੋਂ ਕਿਹਾ ਗਿਆ। ਤੇ ਜੇ ਜਥੇਦਾਰ ਦਾ ਬਿਆਨ ਆਇਆ ਉਹ ਕਹਿੰਦਾ ਸਾਡੇ ਤੇ 302 ਦਾ ਮੁਕੱਦਮਾ ਆ ਜਾਊਗਾ। ਫਿਟੇ ਮੂੰਹ ਇਹੋ ਜਿਹੇ ਸਿੱਖਾਂ ਦੇ ਯਾਰ, ਸਾਨੂੰ ਜਥੇਦਾਰਾਂ ਨੂੰ ਕਹਿਣਾ ਪੈ ਗਿਆ। ਮੈਂ ਨਾ ਵੀ ਸੱਚੇ ਪਾਤਸ਼ਾਹ ਕਿਤੇ ਉਸ ਪ੍ਰਾਣੀ ਕੋਈ ਸਿੱਖ ਸਾਰੇ ਹੀ ਮਰ ਗਏ ਯਾਰ। ਰਾਗੀ ਸਿੰਘਾਂ ਤੇ ਜਾ ਕੇ ਸਾਡੇ ਤਖਤ ਤੇ ਬੀੜੀਆਂ ਸੱਟ ਦੇਵੇ ਕੋਈ, ਫੇਰ ਸਾਡਾ ਜਿਉਣ ਨਹੀਂ ਕੋਈ ਰਹਿ ਜਾਂਦਾ ਇੱਥੇ। ਜੇ ਉਹ ਬੰਦਾ, ਉਹਦੀ ਜ਼ਰੂਰਤ ਕਿਵੇਂ ਪਈ, ਜੇ ਦਰਬਾਰ ਸਾਹਿਬ ਦਾ ਉਹ ਪਲੰਘ ਕਿਵੇਂ ਛਾਲ ਮਾਰ ਕੇ ਟੱਪਿਆ, ਉਹਦੀ ਜ਼ਰੂਰਤ ਕਿਵੇਂ ਪਈ, ਤੇ ਉਹ ਅੰਦਰ ਲਿਜਾ ਕੇ ਜੇ ਐਸਜੀਪੀਸੀ ਨੂੰ ਜੇ ਨਹੀਂ ਮਾਰਦੇ ਤਾਂ ਵੀ ਲੋਕ ਨਾਰਾਜ਼ ਸੀਗੇ, ਜੇ ਮਾਰਤਾ ਤੇ ਉਹਦੇ ਚ ਅੱਧੀਆਂ ਗੱਲਾਂ ਹੀ ਛੁਪ ਗਈਆਂ ਵੀ ਇਹ ਕੌਣ ਸੀ ਬੰਦਾ, ਕਿਹਨੇ ਕਿੱਥੋਂ ਭੇਜਿਆ ਸੀ। ਅੱਜ ਤਾਈਂ ਦੱਸਿਆ ਐਸਜੀਪੀਸੀ ਨੇ 328 ਸਰੂਪ ਕਿੱਥੇ ਆ, ਦੱਸਿਆ ਐਸਜੀਪੀਸੀ ਨੇ। ਸਾਰੀਆਂ ਗੱਲਾਂ ਵੇਖੋ ਇੱਥੇ। ਐਸਜੀਪੀਸੀ ਹੀ ਨਿਸ਼ਾਨੇ ਤੇ ਕਿਉਂ ਆ? ਐਸਜੀਪੀਸੀ ਹੀ ਨਿਸ਼ਾਨੇ ਤੇ ਕਿਉਂ ਆ? ਐਸਜੀਪੀਸੀ ਨਿਸ਼ਾਨੇ ਤੇ ਵੀਰ ਇਸ ਕਰਕੇ ਆ, ਐਸਜੀਪੀਸੀ ਨੇ ਸਾਡੇ ਲਿਖਤੀ ਸਰੂਪ ਵਿਗਾੜਤੇ, ਲਿਖਤਾਂ ਵਿਗਾੜਤੀਆਂ। ਸਾਰੇ ਸਰੂਪ ਜਿਹੜੇ ਲੜੀਵਾਰ ਸੀ ਇਕੱਠੇ ਕਰਾਏ, ਕਿਸੇ ਨੂੰ ਵਾਪਸ ਸਰੂਪ ਨਹੀਂ ਦਿੱਤਾ ਗਿਆ। ਤੇ ਅੱਜ ਉਹ ਸਰੂਪ ਕਿੱਥੇ ਆ? ਪੰਜਾਬ ਦੇ ਵਿੱਚ ਹੋਰ ਵੀ ਤਾਂ ਸੰਸਥਾਵਾਂ ਹੈਗੀਆਂ ਨੇ। ਜਿਹੜੀ ਮੇਨ ਤੁਹਾਡੇ ਤੇ ਹੋਲਡ ਕੌਣ ਕਰਦੀ ਆ? ਕੱਲੇ ਕੱਲੇ ਗੁਰੂ ਘਰ ਚ ਜਾਓ, ਸਭ ਤੋਂ ਵੱਧ ਪ੍ਰਤੀਨਿਧਤਾ ਕਿਹਦੀ ਆ? ਉਹਨੂੰ ਤੁਸੀਂ ਜਵਾਬ ਦੇ ਕਿਉਂ ਨਹੀਂ ਹੋਊਗਾ ਬਈ? ਹੋਊਗਾ ਉਹ। ਪ੍ਰਕਾਸ਼ ਬਾਦਲ ਜੇ ਹਾਰ ਕੇ ਜਾਂਦਾ ਨਾ ਤੇ ਉਹਨੂੰ ਹਾਰ ਦਾ ਮੂੰਹ ਜਿਉਂਦੇ ਜੀ ਇਸ ਕਰਕੇ ਵੇਖਣਾ ਪਿਆ ਵੀ ਮੈਂ ਧਰਮ ਨਹੀਂ ਕਮਾਇਆ, ਉਹਨੇ ਰਾਜਨੀਤੀ ਕਮਾਈ ਕੱਲੀ। ਰਾਜਨੀਤੀ ਦਾ ਵਾਕਿਆ ਉਹ ਬਾਬਾ ਬੋੜ ਸੀ, ਉਹਨੇ ਬਹੁਤ ਰਾਜਨੀਤੀ ਚੜ੍ਹਦੀ ਕਲਾ ਨਾਲ ਕੀਤੀ ਤੇ ਆਦਾ, ਪਰ ਉਹਨੇ ਧਰਮ ਦਾ ਕੁਝ ਨਹੀਂ ਰੱਖਿਆ। ਜੇ ਸਾਡੀਆਂ ਲਾਇਬ੍ਰੇਰੀਆਂ 'ਚ ਉਦੋਂ ਸਮਾਨ ਸਾਰਾ ਕੁਝ ਚੱਕ ਕੇ ਲੈ ਗਏ, ਉਹਨਾਂ ਦੇ ਹਿਸਾਬ ਕਿਹਨੇ ਲੈਣੇ ਸੀ? ਇਹਨਾਂ ਨੇ ਤਾਂ ਲਿਖਤੀ ਪੜ੍ਹਤੀ ਕਹਿਤਾ ਵੀ ਅਸੀਂ ਆਹ ਮੋੜਤਾ ਸੀ, ਉਹ ਮੋੜਤਾ। ਦਿਖਾਓ ਖਾ ਸਾਨੂੰ ਕਿੱਥੇ ਮੋੜੀਆਂ, ਕਿੱਥੇ ਸਾਡੀਆਂ ਲਿਖਤਾਂ, ਕਿੱਥੇ ਹੁਕਮਨਾਮੇ ਸਾਹਿਬ ਮਹਾਰਾਜ ਦੇ ਉਹ। ਤੇ ਅੱਜ ਜੇ ਆਉਣ ਵਾਲੇ ਸਮੇਂ 'ਚ ਜਿਹੜਾ ਸਾਡੇ ਨਾਲ ਹੋਈ ਜਾਂਦਾ, ਤੇ ਕੱਲ ਨੂੰ ਤਾਂ ਆਉਣ ਵਾਲੀ ਸੰਸਥਾ ਨੂੰ ਮੈਂ ਨਾ ਜਵਾਕਾਂ ਨੂੰ ਸਾਨੂੰ ਇੰਨਾ ਹੀ ਮਿਲ ਜੇ ਵੀ ਇਹ ਗੁਰਬਾਣੀ ਸੱਚੀ ਸੁੱਚੀ ਪੜ੍ਹ ਲੈਣ, ਗੁਰਬਾਣੀ ਦੀਆਂ ਪੰਕਤੀਆਂ 'ਚ ਸਾਰਾ ਕੁਝ ਕਰੀ ਜਾਂਦੇ ਆ। ਤੇ ਜਿਹੜੇ ਹੁਣ ਆਹ ਦਮਦਮੀ ਟਕਸਾਲ ਨੇ ਸਰੂਪ ਛਪਾਏ ਆ, ਉਹਨਾਂ 'ਚ ਘੱਟ ਗਲਤੀਆਂ ਕਿੰਨੀਆਂ? ਹਰ ਰੋਜ਼ ਫੋਟੋਆਂ ਵਾਇਰਲ ਹੁੰਦੀਆਂ ਤੇ ਸਾਡੇ ਨਾਲ ਕਰਦੇ ਕੀ ਆ ਇਹ? ਤੇ ਜੇ ਗੋਲੀਆਂ ਮਾਰੀਆਂ ਤੇ ਢੱਡਰਾਂ ਵਾਲੇ ਦੇ ਤਾਂ ਮਾਰਤੀਆਂ, ਤੇ ਜਿਹੜੇ ਬੇਅਦਬੀ ਕਰਦੇ ਫਿਰਦੇ, ਲਲਕਾਰੇ ਮਾਰਦੇ ਫਿਰਦੇ, ਉਹਨਾਂ ਨੂੰ ਕੁਝ ਨਹੀਂ ਕਹਿਣਾ ਅਸੀਂ। ਕੀ ਮੰਨਦੇ ਹੋ? ਆਖਰ ਦੇ ਵਿੱਚ ਚੱਲਦੇ ਆ ਆਖਰੀ ਵੱਲ ਨੂੰ। ਵੇਖੋ ਜੀ, ਸਮਾਂ ਵੇਖੋ, ਕਰਮ ਜਿਹੜਾ ਸਾਡਾ, ਅਸੀਂ ਗੁਰੂ ਦੇ ਅਧੀਨ ਰਹਿ ਕੇ ਕਮਾਉਣਾ। ਸਾਡੀ ਵਿਸ਼ਵਾਸ ਆ ਗੁਰੂ ਤੇ ਜਿਹੜੀ ਕਲਾ ਉਹ ਗੁਰੂ ਨੇ ਵਰਤਾਉਣੀ ਆ। ਬੰਦੇ ਦੇ ਵੱਸ ਦੀ ਕੋਈ ਗੱਲ ਨਹੀਂ ਰਹਿ ਗਈ। ਜਿਹੜੇ ਹਿਸਾਬ ਨਾਲ ਤਾਂਡਵ, ਵੇਖੋ ਇੱਕ ਚੀਜ਼ ਸੀਗੀ, ਅਬਦਾਲੀ ਵਰਗੇ ਸੀਗੇ, ਉਹਨਾਂ ਨੇ ਮੱਥੇ ਨਾਲ ਮੱਥਾ ਲਾ ਕੇ ਲੜਿਆ ਆ ਤੇ ਮੱਥੇ ਨਾਲ ਮੱਥੇ 'ਚ ਹੀ ਵੱਜੇ। ਠੀਕ ਹੈ। ਅੱਜ ਹੈਗਾ ਹੀ ਜਿਹੜਿਆਂ ਦਾ ਰਾਜ, ਇਹ ਪਿੱਠ ਪਿੱਛੇ ਵਾਰ ਕਰਦੇ ਆ। ਇਹ ਪਿੱਠ ਪਿੱਛੇ ਵਾਰ ਕਰਨ ਵਾਲਿਆਂ ਨੂੰ ਸਾਨੂੰ ਆਹ ਸਮਝਣਾ ਪਊਗਾ, ਜਦੋਂ ਤੁਸੀਂ ਬਾਣੀ ਦੇ ਪ੍ਰਭਾਵ 'ਚ ਆ ਜਾਂਦੇ ਆ, ਬਾਣੀ ਹਿਰਦੇ 'ਚ ਹੁੰਦੀ ਆ, ਤੁਹਾਨੂੰ ਬੰਦੇ ਦੀ ਖੜੇ ਦੀ ਸਮਝ ਆ ਜਾਂਦੀ ਆ ਵੀ ਇਹ ਕਿਹਦੇ ਵਾਸਤੇ ਖੜਾ। ਜੀ ਬਿਲਕੁਲ ਸਮਝਦੇ ਨਾ। ਤੇ ਇਸ ਕਰਕੇ ਜਿਹੜਾ ਆਖਰੀ ਆ, ਸੰਗਤ ਨੌਜਵਾਨੀ ਗੁਰਬਾਣੀ ਨਾਲ ਜੁੜੇ, ਬਾਣੀ ਪੜ੍ਹੇ, ਆਪਦੇ ਇਤਿਹਾਸ ਨੂੰ ਵਾਚੇ ਤੇ ਗੁਰੂ ਘਰ ਨਾਲ ਜੁੜੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਐਸਜੀਪੀਸੀ ਦੀਆਂ ਵੋਟਾਂ ਹੁੰਦੀਆਂ, ਪਹਿਲੀ ਗੱਲ ਤਾਂ ਆਪਣੇ ਪਰੰਪਰਾ ਹੀ ਹੈ ਨਹੀਂ ਪੰਥ ਦੇ ਵਿੱਚ। ਪਿਛਲੇ 17 ਸਾਲਾਂ ਦੀ ਪਰੰਪਰਾ ਹੈ
ਵੋਟਾਂ ਵਾਲੀ। ਇਦੋਂ ਪਹਿਲਾਂ ਤਾਂ ਪੰਥ 'ਚ ਕਿਸੇ ਨੇ ਵੋਟ ਨਹੀਂ ਪਾਈ, ਭਾਵੇਂ ਮਾਛੀਵਾੜੇ ਰਹਿਣਾ ਹੋਵੇ, ਭਾਵੇਂ ਕਾਨੂੰਵਾਲ ਦਾ ਸ਼ੰਭ ਹੋਵੇ, ਕੋਈ ਹੋਵੇ, ਵੱਡਾ ਘੱਲੂਘਾਰਾ ਛੋਟਾ ਘੱਲੂਘਾਰਾ। ਅਸੀਂ ਉਹ ਕੌਮ ਆ ਯਾਰ ਜਿਹਨੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ 40,000 ਬੰਦਾ ਇੱਕ ਦਿਨ 'ਚ ਸ਼ਹੀਦ ਕਰਵਾ ਲਿਆ ਯਾਰ। ਅਸੀਂ ਉਹ ਰੂਹਾਂ ਦੇ ਪੁੱਤ ਆ ਜਿਹੜਾ ਬਾਬਾ ਮਣੀ ਸਿੰਘ ਕਹਿੰਦਾ ਇੱਥੋਂ ਬੰਦ ਨਹੀਂ ਪੁੱਤ ਸ਼ੁਰੂ ਹੁੰਦਾ, ਇੱਥੋਂ ਆ ਤੂੰ ਆਪਦੀ ਹੁਕਮ ਮਨਜ਼ੂਲੀ ਨਾ ਕਰ ਆਪਦੇ ਮਾਲਕ ਦੀ, ਇੱਥੋਂ ਸ਼ੁਰੂ ਆ। ਸਾਡੇ ਵਾਲਿਆਂ ਨੇ ਚੀਕਾਂ ਨਹੀਂ ਮਾਰੀਆਂ ਚਰਖੜੀਆਂ ਤੇ ਨਾ ਸਤਿਗੁਰੂ ਸੱਚੇ ਪਾਤਸ਼ਾਹ ਮਾਰਨ ਦੇਵੇ, ਤੇ ਨਾ ਅਸੀਂ ਡਾਂਗਾਂ ਦੇ ਥੱਲੇ ਕਦੇ ਰੋਈ ਆ। ਜਿਹਦੇ ਨਾਲ ਗੱਲ ਕਰਨੀ ਅੱਖ ਚੱਕ ਪਾ ਕੇ ਕਰਨੀ ਆ, ਤੇ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਦਾਤਾ ਵੀ ਜਿਹੜੀ ਚੜ੍ਹਦੀ ਕਲਾ ਜਵਾਨੀ ਦੀ ਇਹਨਾਂ ਦੇ ਦਿਲਾਂ ਦੇ ਵਿੱਚ ਨਾਮ ਸਿਮਰਨ ਦੀ ਤਾਕਤ ਹੋਵੇ, ਤੇ ਸਤਿਗੁਰੂ ਸੱਚੇ ਪਾਤਸ਼ਾਹ ਬਹੁਤ ਜਲਦ ਉਹ ਕਲਾ ਵਰਤਾਵੇ ਜਿਹੜੀ ਖਾਲਸੇ ਰਾਜ ਦੀ ਜਿਹੜੀ ਇਸ, ਕਿਉਂਕਿ ਖਾਲਸੇ ਆਪਾਂ ਨੂੰ ਵੀ ਬਣਨਾ ਜ਼ਰੂਰੀ ਹੈ। ਜੇ ਖਾਲਸੇ ਦੀ ਗੱਲ ਕਰਨੀ ਹੈ ਤੇ ਉਹ ਅਕੀਦਾ ਵੀ ਸਾਡੇ ਅੰਦਰ ਵੱਡਾ ਹੋਣਾ ਚਾਹੀਦਾ, ਵਿਸ਼ਵਾਸ ਰਹਿਣੀ ਬਹਿਣੀ ਸਹਿਣੀ ਜਿਹੜੀ ਇਹ ਸਾਰੀ। ਜੇ ਆਪਾਂ ਕਹਿ ਕੇ ਅੱਜ ਮੈਂ ਇੱਥੇ ਬਹੁਤ ਸਾਡੇ ਜਿਹੜਾ ਤੁਹਾਨੂੰ ਵੀ ਪਤਾ ਹੈ ਇਸ ਗੱਲ ਦਾ ਵੀ ਜਿਵੇਂ ਆਪਾਂ ਹੁਣ ਸਟੇਟਮੈਂਟ ਇੱਥੇ ਦੇਵੇ, ਬਹੁਤ ਗੱਲਾਂ ਗਰਾਊਂਡ ਲੈਵਲ ਤੇ ਉਹ ਹੁੰਦੀਆਂ ਹੀ ਨਹੀਂ। ਬਿਲਕੁਲ ਕੱਲਾ ਉਹਨਾਂ ਦਾ ਫਲੋ ਆਉਂਦਾ ਹੈਗਾ ਵੀ ਯਾਰ ਅਗਲਾ ਯਾਰ ਉਹਨਾਂ ਵਾਸਤੇ ਤਾੜੀਆਂ ਮਾਰਨਾ ਪੈਂਦਾ ਜੀ, ਹਾਂ ਹਾਂ ਹਾਂ, ਤੇ ਗੱਲ ਉੱਥੇ ਕੱਖ ਵੀ ਨਹੀਂ ਹੁੰਦੀ ਗੀ। ਇਹਨਾਂ ਚੀਜ਼ਾਂ ਤੋਂ ਪੰਥ ਨੂੰ ਭਰਮ ਤੋਂ, ਕਿਉਂਕਿ ਜਿਹੜਾ ਇਹ ਚੀਜ਼ ਆ ਸੋਸ਼ਲ ਮੀਡੀਆ ਕੁਛ ਵੀ ਨਹੀਂਗਾ, ਇਹ ਹੈ ਕੋਈ ਚੀਜ਼ ਕੁਛ ਵੀ ਨਹੀਂ, ਇਹ ਨਥਿੰਗ ਆ, ਨਾ ਇਹਦਾ ਕੋਈ ਆਕਾਰ ਆ ਨਾ ਕੁਛ ਆ। ਤੇ ਫਿਰ ਅਸੀਂ ਮਨ ਦੇ ਵਿਸ਼ਵਾਸ ਉਹਦੇ ਤੇ ਕਰਦੇ ਆ, ਤੇ ਉਹ ਸਾਰੀਆਂ ਚੀਜ਼ਾਂ ਸਾਨੂੰ ਭੜਕਾਉਣ ਵਾਸਤੇ ਪਾ ਕੇ ਜਿੰਨਾ ਚਿਰ ਸਿੱਖ ਬਾਣੀ ਨਾਲ ਨਹੀਂ ਨਾ ਜੁੜਦਾ ਤੇ ਬਾਣੇ ਨਾਲ ਨਹੀਂ ਜੁੜਦਾ, ਉਹਨਾਂ ਚਿਰ ਸੁਰਤ ਤੇ ਸੰਗ ਆਉਂਦਾ ਉਹਦਾ ਮੇਲ ਨਹੀਂ ਹੁੰਦਾ। ਜਿਸ ਦਿਨ ਸੁਰਤ ਉਸ ਸ਼ਬਦ ਦੇ ਵਿੱਚ ਸਮੋ ਗਈ ਤੇ ਮਹਾਰਾਜ ਤੋਂ ਭਿੰਨ ਨਹੀਂ ਅਸੀਂ ਹੋ ਸਕਦੇ। ਉਹ ਸੱਚੇ ਪਾਤਸ਼ਾਹ ਸਾਰਿਆਂ ਤੇ ਰਹਿਮ ਕਰੇ, ਪੰਥ ਦੀ ਚੜ੍ਹਦੀ ਕਲਾ ਕਰੇ, ਤੇ ਕੋਈ ਆਉਣ ਵਾਲਾ ਸਮਾਂ ਇਹ ਨਹੀਂ ਹੋਊਗਾ ਜੇ ਬਾਬਾ ਮਹਾਰਾਜਾ ਦਲੀਪ ਸਿੰਘ ਦੇ ਡੋਲੇ ਨਾਲ ਕੋਹਿਨੂਰ ਵੱਜਿਆ ਸੀ ਨਾ, ਤੇ ਇੱਥੇ ਮਹਾਰਾਣੀ ਇੰਗਲੈਂਡ ਵਾਲੀ ਵੀ ਇੱਕ ਦਿਨ ਇੱਥੇ ਆਊਗੀ ਜਿੱਦਣ ਅਕਾਲ ਤਖ਼ਤ ਸਾਹਿਬ ਤੇ ਸਮਾਂ ਆਊਗਾ। ਸੰਤ ਜਰਨੈਲ ਸਿੰਘ ਜੀ ਨੇ ਕਿਹਾ ਸੀਗਾ ਇੱਕ ਦਿਨ ਸਮਾਂ ਆਊਗਾ ਖਾਲਸਾ ਸਾਰੀ ਦੁਨੀਆ ਦੇ ਰਾਜ ਕਰੂਗਾ, ਤੇ ਅੱਜ ਕੱਲੀ ਕੌਮ ਆਪਣੀ ਹੈ ਜਿਹੜੀ ਸਾਰੀ ਦੁਨੀਆ ਦੇ ਵਿੱਚ ਨਿਸ਼ਾਨ ਚਲਾਈ ਬੈਠੀ ਆ। ਨਹੀਂ ਦਿਖਾਓ ਦੁਨੀਆ ਦੇ ਕਿਸੇ ਨੇ, ਪਿਛਲੀ ਨਿਊਯਾਰਕ ਦੀ ਯੂਨੀਵਰਸਿਟੀ ਆ ਜਿਨ੍ਹਾਂ ਨੇ ਰਿਸਰਚ ਕੀਤੀ ਵੀ ਦੁਨੀਆ ਦੇ ਵਿੱਚ ਕਿਹੜੀ ਬੋਲੀ ਆ ਜਿਹਨੇ ਸਭ ਤੋਂ ਵੱਧ ਵਾਧਾ ਕੀਤਾ, ਤੇ ਉਹ ਪੰਜਾਬੀ ਆ ਜੀ। ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਗੁਰਪ੍ਰੀਤ ਸਿੰਘ ਦਿਉਣਵਾਲਾ ਦੇ ਨਾਲ ਕਰ ਰਹੇ ਸੀ, ਤੇ ਗੱਲਾਂ ਬਾਤਾਂ ਕਾਫੀ ਹੋਈਆਂ ਨੇ, ਪੰਥ ਦੀ ਉਸ ਮਰਜ਼ਾਦਾ ਨੂੰ ਲੈ ਕੇ ਹੋਈਆਂ ਨੇ, ਪੰਥ ਦੇ ਉਸ ਕੰਮਾਂ ਨੂੰ ਲੈ ਕੇ ਹੋਈਆਂ ਨੇ, ਤੇ ਸਿੱਖ ਕੌਮ ਦੀ ਉਹ ਗੱਲ ਵੀ ਹੋਈ ਆ ਜਿਸ ਗੱਲ ਦੇ ਉੱਪਰ ਆਖਰ ਚਰਚਾ ਬਣੀ ਰਹਿੰਦੀ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਲਗਾਤਾਰ ਜਿਹੀਆਂ ਮੁਲਾਕਾਤਾਂ ਤੁਹਾਡੇ ਰੂਬਰੂ ਕਰਦੇ ਰਵਾਂਗੇ। ਗੁਰਪ੍ਰੀਤ ਸਿੰਘ ਜੀ, ਜਿਹੜੀ ਸੁਲਤਾਨਪੁਰ ਲੋਧੀ ਵਾਲੀ ਘਟਨਾ ਗਈ, ਉਸ ਨੂੰ ਪੂਰੀ ਘਟਨਾ ਨੂੰ ਕਿਵੇਂ ਦੇਖਦੇ ਹੋ? ਕੀ ਉਸ ਦਾ ਜਿਹੜਾ ਨੈਰੇਟਿਵ ਸੀ ਸਿਰਜਿਆ ਗਿਆ ਸੀ, ਉਸ ਦੇ ਵਿੱਚ ਜੋ ਦੋ ਦਲਾਂ ਦੀ ਟਕਰਾਅ ਸੀਗਾ, ਉਸ ਸਥਿਤੀ ਨੂੰ ਕਿਵੇਂ ਐਨਾਲਾਈਜ਼ ਕਰੋਗੇ? ਜਿਹੜਾ ਪਿਛਲੇ ਇਤਿਹਾਸ ਦੇ ਵਿੱਚ ਜਦੋਂ ਆਪਣੀਆਂ 12 ਮਿਸਲਾਂ ਸੀਗੀਆਂ, ਤਕਰੀਬਨ ਬਹੁਤ ਮਿਸਲਾਂ ਆਪਸ ਵਿੱਚ ਵੀ ਉਲਝ ਵੀ ਜਾਂਦੀਆਂ ਸੀ ਜਗ੍ਹਾਵਾਂ ਨੂੰ ਲੈ ਕੇ ਜਾਂ ਆਪਦੇ ਏਰੀਏ ਨੂੰ ਲੈ ਕੇ ਵੀ ਸਾਡਾ ਕਿੱਥੋਂ ਤੱਕ ਕਬਜ਼ਾ, ਪਰ ਉਹਦੇ ਚ ਬਾਬਰ ਕੇ ਨਹੀਂ ਆਉਂਦੇ ਸੀ। ਆਪ ਅਸੀਂ ਨਿਹੰਗ ਸਿੰਘ ਹੋ ਕੇ ਅਸੀਂ ਕਿਸੇ ਨਿਹੰਗ ਜਿਹੜਾ ਬੁੱਢੇ ਦਲ ਦਾ ਮੁਖੀ ਹੋਵੇ, ਸਾਡੀ ਕੋਈ ਔਕਾਤ ਨਹੀਂ ਉਹਨੂੰ ਮਾੜਾ ਚੰਗਾ ਬੋਲੀਏ। ਪਹਿਲਾਂ ਨਿਹੰਗ ਸਿੰਘਾਂ ਨੂੰ ਕੁੱਟਿਆ ਗਿਆ, ਘੋੜੇ ਸ਼ਹੀਦ ਕੀਤੇ ਗਏ, ਤੇ ਜਿਹੜਾ ਉੱਥੇ ਪੁਲਿਸ ਦੇ ਪਰਚਾ ਕੌਣ ਕਰੂਗਾ? ਪੂਰਾ ਜਿਹੜਾ ਮਾਮਲਾ ਸੀਗਾ, ਜਿਵੇਂ ਦੋ ਦਲਾਂ ਦੇ ਟਕਰਾਅ ਦੇ ਵਿੱਚ ਪੁਲਿਸ ਦਾ ਆ ਜਾਣਾ, ਪੁਲਿਸ ਦਾ ਦਖਲ ਅੰਦਾਜ਼ੀ ਦੇ ਦੇਣੀ, ਤੇ ਉਹ ਟਕਰਾਅ ਪੁਲਿਸ ਨੇ ਪੈਦਾ ਕੀਤਾ ਗਾ, ਜਾਣ ਬੁੱਝ ਕੇ ਕੀਤਾ ਗਿਆ। ਮਾਨ ਸਿੰਘ ਜਿਹੜੇ ਬਾਬਾ ਮਾਨ ਸਿੰਘ ਸੀ, ਉਹਨਾਂ ਦੇ ਵੱਲੋਂ ਬਲਵੀਰ ਸਿੰਘ ਦੇ ਜਿਹੜੇ ਕਿ ਦੋ ਸਿੰਘ ਸੀ, ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਜਦੋਂ ਦੂਜੇ ਵਿਰੋਧੀ ਧਿਰ ਦਾ ਬੰਨ ਲਿਆ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਬੰਨਿਆ ਹੋਊਗਾ, ਜਿਹੜਾ ਪੁਲਿਸ ਨੇ ਸਾਨੂੰ ਇਹ ਸਰਕੂਲੇਟ ਕਰਨਾ, ਹੋਰ ਉਹਨੂੰ ਕੋਈ ਬਹੁਤਾ ਮਾਰਿਆ ਜਾਂ ਕੁਛ ਕੀਤਾ ਤਾਂ ਨਹੀਂ। ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਇੱਕ ਚਰਚਾ ਬਣੀ ਹੋਈ ਆ ਕਿ ਸੁਲਤਾਨਪੁਰ ਲੋਧੀ ਬੁੰਗਾ ਸਾਹਿਬ ਦੇ ਉੱਪਰ ਪੁਲਿਸ ਦੇ ਵੱਲੋਂ ਹਮਲਾ ਕੀਤਾ ਗਿਆ। ਦੋ ਦਲਾਂ ਦੀ ਲੜਾਈ ਦੇ ਵਿੱਚ ਪੁਲਿਸ ਦਾ ਕੀ ਕੰਮ ਸੀ? ਤਾਂ ਇਸ ਵਿਸ਼ੇ ਨੂੰ ਲੈ ਕੇ ਅਸੀਂ ਅੱਜ ਜਿਹੜੀ ਕਿ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਗੁਰਪ੍ਰੀਤ ਸਿੰਘ ਦਿਉਣਵਾਲਾ ਮੌਜੂਦ ਨੇ, ਨਿਹੰਗ ਸਿੰਘ ਨੇ। ਅਸੀਂ ਉਹਨਾਂ ਦੇ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ ਕਿ ਆਖਰ ਦਲਾਂ ਦੇ ਵਿੱਚ ਅਜਿਹੀ ਜਿਹੜੀ ਕਿ ਟਕਰਾਅ ਦੀ ਸਥਿਤੀ ਆ ਪਹਿਲਾਂ ਵੀ ਹੁੰਦੀ ਰਹੀ ਹੈ ਜਾਂ ਇਹ ਪਹਿਲੀ ਵਾਰ ਹੋਇਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਪ੍ਰੀਤ ਸਿੰਘ ਜੀ, ਜਿਹੜੀ ਸੁਲਤਾਨਪੁਰ ਲੋਧੀ ਵਾਲੀ ਘਟਨਾ ਗਈ, ਉਸ ਨੂੰ ਪੂਰੀ ਘਟਨਾ ਨੂੰ ਕਿਵੇਂ ਦੇਖਦੇ ਹੋ? ਕੀ ਉਸ ਦਾ ਜਿਹੜਾ ਨੈਰੇਟਿਵ ਸੀ ਸਿਰਜਿਆ ਗਿਆ ਸੀ, ਉਸ ਦੇ ਵਿੱਚ ਜੋ ਦੋ ਦਲਾਂ ਦੀ ਟਕਰਾਅ ਸੀਗਾ, ਉਸ ਸਥਿਤੀ ਨੂੰ ਕਿਵੇਂ ਐਨਾਲਾਈਜ਼ ਕਰੋਗੇ?
ਦੇਖੋ ਸਤਿਗੁਰ ਸੱਚੇ ਪਾਤਸ਼ਾਹ ਦੀ ਜਿਹੜੀ ਸਾਜੀ ਨਵਾਜੀ ਕੌਮ ਆ ਨਾ, ਜੇ ਅਸੀਂ ਪਿਛਲੇ ਇਤਿਹਾਸ ਦੇ ਮੁਤਾਬਕ ਵੀ ਚੱਲ ਪਗੇ, ਜਿਹੜਾ ਪਿਛਲੇ ਇਤਿਹਾਸ ਦੇ ਵਿੱਚ ਜਦੋਂ ਆਪਣੀਆਂ 12 ਮਿਸਲਾਂ ਸੀਗੀਆਂ, ਤਕਰੀਬਨ ਬਹੁਤ ਮਿਸਲਾਂ ਆਪਸ ਵਿੱਚ ਵੀ ਉਲਝ ਵੀ ਜਾਂਦੀਆਂ ਸੀ, ਜਗ੍ਹਾਵਾਂ ਨੂੰ ਲੈ ਕੇ ਜਾਂ ਆਪਦੇ ਏਰੀਏ ਨੂੰ ਲੈ ਕੇ ਵੀ ਸਾਡਾ ਕਿੱਥੋਂ ਤੱਕ ਕਬਜ਼ਾ, ਬਥੇਰਾ ਵਾਧਾ ਘਾਟਾ ਹੁੰਦਾ ਰਿਹਾ, ਪਰ ਉਹਦੇ ਚ ਬਾਬਰ ਕੇ ਨਹੀਂ ਆਉਂਦੇ ਸੀ। ਉਹਨਾਂ ਦਾ ਆਪਦਾ ਸੀ, ਸਮਝੌਤਾ ਵੀ ਪੰਥਕ ਤੌਰ ਤੇ ਹੁੰਦਾ ਸੀ, ਜੇ ਲੜਾਈ ਦਾ ਹੁੰਦਾ ਸੀ ਸੀਨ ਉਹ ਵੀ ਪੰਥਕ ਤੌਰ ਤੇ ਆਪਸ ਵਿੱਚ ਨਿਬੜਦੇ। ਜਿਹੜੀ ਹੁਣ ਇਹ ਜਗ੍ਹਾ ਦੀ ਗੱਲ ਆ, ਸਰਦਾਰ ਨਵਾਬ ਕਪੂਰ ਸਿੰਘ ਜੀ ਦਾ ਉਹ ਸਥਾਨ ਹੈ ਜੀ। ਸਾਡੇ 'ਚ ਇੱਕ ਵੱਡਾ ਪਾੜਾ ਇਹ ਗੱਲ ਦਾ ਪੈ ਗਿਆ ਵੀ ਬੁੱਢਾ ਦਲ ਇੱਕ ਹੀ ਆ, ਧਰਨਾ ਦਲ ਇੱਕ ਹੀ ਆ, ਵਿਧੀ ਚੰਦਗੇ ਇੱਕ ਹੀ ਆ, ਪਰ ਜਿਹੜਾ ਬੁੱਢਾ ਦਲ ਦਾ ਕਨਸੈਪਟ ਬਾਬਾ ਸੰਤਾ ਸਿੰਘ ਜੀ ਤੋਂ ਥੋੜਾ ਜਿਹਾ ਪੰਥ ਦੇ ਵਿੱਚ ਚੇਂਜ ਹੋ ਗਿਆ। ਉਹਦੇ ਚੋਂ ਹਜੂਰ ਸਾਹਿਬ ਵਾਲੇ ਬਾਬਾ ਪ੍ਰੇਮ ਸਿੰਘ ਜੀ ਤੋਂ ਬਾਅਦ ਬਾਬਾ ਮਾਨ ਸਿੰਘ ਜੀ ਹੈਗੇ ਆ, ਉਹਨਾਂ ਕੋਲੇ ਅਦਾਲਤੀ ਸਟੇ ਹੈਗੇ ਆ, ਅਦਾਲਤ ਦੇ ਵੱਲੋਂ ਉਹਨਾਂ ਨੇ ਲਿਆ ਵਿਆ ਵੀ ਅਸੀਂ ਸਾਰਾ ਕੁਝ ਵੀ ਇੱਥੇ ਸਾਡਾ ਪ੍ਰਬੰਧ ਚੱਲਦਾ ਸੀ ਸਾਰਾ ਕੁਝ। ਵੇਖੋ ਬਾਬਾ ਬਲਵੀਰ ਸਿੰਘ ਜੀ ਵੀ ਪੰਥ ਦੀ ਮਹਾਨ ਹਸਤੀ ਆ, ਜਿਨ੍ਹਾਂ ਨੂੰ ਰਤਨ ਪੁਰਸਕਾਰ ਸਭ ਕੁਝ ਮਿਲੇ ਹੋਏ ਆ। ਅਸੀਂ ਨਿਹੰਗ ਸਿੰਘ ਹੋ ਕੇ ਅਸੀਂ ਕਿਸੇ ਨਿਹੰਗ ਜਿਹੜਾ ਬੁੱਢੇ ਦਲ ਦਾ ਮੁਖੀ ਹੋਵੇ, ਸਾਡੀ ਕੋਈ ਔਕਾਤ ਨਹੀਂ ਉਹਨੂੰ ਮਾੜਾ ਚੰਗਾ ਬੋਲ ਗਏ, ਪਰ ਪੰਥ ਦੇ ਵਿੱਚ ਜਿਹੜਾ ਵਿਚਰ ਕੇ ਜਿਹੜੀ ਇੱਜ਼ਤ ਦੀ ਜਾਂ ਬਾਦਸ਼ਾਹਤ ਦੀ ਗੱਲ ਆ, ਜੇ ਬਾਬਾ ਬਹਾਦਰ ਸਿੰਘ ਮਰਿਆ ਉਹਨਾਂ ਨੂੰ ਗੋਲੀ ਮਾਰੀ ਗਈ ਆ, ਪਰਿਵਾਰ ਦੇ ਇਹਨਾਂ ਦੇ ਵੀ ਬਹੁਤ ਸਿੰਘ ਮਰੇ ਆ, ਉੱਥੇ ਪੁਲਿਸ ਵੀ ਮਰੀ ਆ। ਜਿਹੜਾ ਵਾਅਦਾ ਕਰਨਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਆ ਰਿਹਾ ਹੋਵੇ, ਇਹਨਾਂ ਨੇ ਜਾ ਕੇ ਅਥਰੂ ਗੈਸ ਦੇ ਗੋਲੇ ਘਰਾਂ ਤੇ ਸਿੱਟਣੇ ਹੋਣ, ਪਹਿਲਾਂ ਨਿਹੰਗ ਸਿੰਘਾਂ ਨੂੰ ਕੁੱਟਿਆ ਗਿਆ, ਘੋੜੇ ਸ਼ਹੀਦ ਕੀਤੇ ਗਏ, ਤੇ ਜਿਹੜਾ ਉੱਥੇ ਪੁਲਿਸ ਦੇ ਪਰਚਾ ਕੌਣ ਕਰੂਗਾ? ਜਿਹੜੇ ਨਿਹੰਗ ਸਿੰਘਾਂ ਤੇ ਤਾਂ ਪਰਚਾ ਹੋ ਗਿਆ, ਤੇ ਜਿਹੜੇ ਪੁਲਿਸ ਨੇ ਬੰਦੇ ਮਾਰਤੇ ਜਾਂ ਘੋੜਾ ਮਾਰਤਾ, ਫਿਰ ਉਹਨਾਂ ਦੀ ਜਵਾਬਦਾਰੀ ਕੌਣ ਦੇਊਗਾ? ਪੁਲਿਸ ਤਾਂ ਸਾਰੀ ਨਿਕਲ ਗਈ ਆਪਦੀ। ਠੀਕ ਹੈ, ਜਿਹੜਾ ਦੂਜਾ ਸਾਨੂੰ ਦੁੱਖ ਆ, ਸਾਡੇ ਮਾਰਨੇ ਤਾਂ ਸਾਡੇ ਪੰਜਾਬ ਦੇ ਹੀ ਬੰਦੇ ਆ, ਜਿਹੜੇ ਉੱਤੇ ਏਜੰਸੀਆਂ ਦੇ ਵੱਡੇ ਬੰਦੇ ਬੈਠੇ ਆ ਜਾਂ ਜਿਹੜੀ ਕੋਈ ਵੱਡੇ ਅਹੁਦਿਆਂ ਤੇ ਬੈਠੇ ਆ, ਉਹਨਾਂ ਨੇ ਆਰਡਰ ਦੇਣੇ ਆ। ਜਿਹੜੇ ਥੱਲੜੇ ਪੱਧਰ ਤੇ ਆ ਸਾਡੇ ਬੱਚੇ ਜਿਹੜੇ ਪੁਲਿਸ ਦੇ ਵਿੱਚ ਭਰਤੀ ਹੋਏ ਵੇ ਆ ਜਾਂ ਕਿਸੇ ਵੀ CRPF ਆ ਜਾਂ ਫੌਜ ਦੇ ਵਿੱਚ ਆ, ਉਹਨਾਂ ਨੂੰ ਸਾਨੂੰ ਕਹਿੰਦੇ ਆ ਵੀ ਇਹ ਤਿਰੰਗੇ ਦੇ ਅਪਮਾਨ ਕਰਦੇ ਆ ਜਾਂ ਕਰਦੇ ਆ। ਸਭ ਤੋਂ ਵੱਧ ਪੰਜਾਬ ਦੇ ਪੁੱਤ ਤਿਰੰਗਿਆਂ 'ਚ ਲਵੇਟ ਕੇ ਆਉਂਦੇ ਆ, ਤੇ ਜੇ ਅਸੀਂ ਆਪਦੇ ਖਾਲਸੇ ਪੰਥ ਦੀ ਉਹ ਆਜ਼ਾਦੀ ਦੀ ਧੈਰ ਵਾਸਤੇ ਗੱਲ ਕਰਦੇ ਆ ਤੇ ਅਸੀਂ ਅੱਤਵਾਦੀ ਹੋ ਜਾਂਦੇ ਆ, ਵੱਖਵਾਦੀ ਹੋ ਜਾਂਦੇ ਆ। ਇਹ ਚੀਜ਼ ਨੂੰ ਸਾਡੀ ਕੌਮ ਨੂੰ ਸਮਝਣਾ ਪਊਗਾ। ਤੇ ਜਿਹੜਾ ਇਹ ਦਫਾੜ ਆ, ਵੇਖੋ ਹੁਣ ਜਿਹੜਾ ਬਾਬਰ ਕਿਆਵਲੀ ਹੋ ਕੇ ਚੱਲਦਾ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਪੰਥ ਨੂੰ ਸਾਰੀ ਗੱਲ ਦਾ ਪਤਾ, ਤੇ ਜਿਹੜਾ ਪੰਥਕ ਹੋ ਕੇ ਚੱਲਦਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਨੂੰ ਵੀ ਪੰਥ 'ਚ ਨਿਖਾਰ ਦੇਣਾ। ਪੂਰਾ ਜਿਹੜਾ ਮਾਮਲਾ ਸੀਗਾ, ਜਿਵੇਂ ਦੋ ਦਲਾਂ ਦੇ ਟਕਰਾਅ ਦੇ ਵਿੱਚ ਪੁਲਿਸ ਦਾ ਆ ਜਾਣਾ, ਪੁਲਿਸ ਦਾ ਦਖਲ ਅੰਦਾਜ਼ੀ ਦੇ ਦੇਣੀ, ਉਸ ਨੂੰ ਕਿੰਨਾ ਕੁ ਜਾਇਜ਼ ਮੰਨਦੇ? ਦੇਖੋ ਜੀ, ਉਹ ਜੇ ਉਹਨਾਂ ਦੀ ਪਾਵਰ ਹੈਗੀ ਆ, ਪਾਵਰ ਵਾਕਈ ਹੈਗੀ ਆ, ਕਿਉਂਕਿ ਉਹਨਾਂ ਕੋਲੇ ਧੌਂਸੇ ਨਗਾਰੇ ਸਾਰਾ ਕੁਝ ਬੁੱਢੇ ਦਲ ਦੀ ਪਾਵਰ ਆ ਉਹਨਾਂ ਕੋਲੇ। ਜਿਵੇਂ ਇੱਥੇ ਵੀ ਜ਼ਮੀਨਾਂ ਜਾਇਦਾਦਾਂ ਉਹਨਾਂ ਦੀ ਹੁਣ ਵੱਡੇ ਪੱਧਰ ਤੇ ਮੁੱਖ ਮੰਤਰੀ ਸਾਹਿਬ ਦੇ ਵਿਆਹ ਤੇ ਵੀ ਗਏ, ਸਾਰਾ ਕੁਝ ਪਹੁੰਚੇ ਆ ਸਭ ਕੁਝ। ਤੇ ਜੇ ਉਹਨਾਂ ਦੀ ਆਪਸੀ ਸਹਿਮਤੀ ਹੈਗੀ ਆ ਤੇ ਉੱਤੋਂ ਫੋਨ ਜਾਂਦੇ ਆ ਵੀ ਜਾ ਕੇ ਉਹਨਾਂ ਨੂੰ ਨਿਹੰਗ ਸਿੰਘਾਂ ਨੂੰ ਭਾਵੇਂ ਕੁੱਟ ਕੇ ਕੱਢੋ, ਭਾਵੇਂ ਕਿਵੇਂ ਕੱਢੋ, ਤੇ ਖਾਲੀ ਕਰਾਈ ਜਾਵੇ ਜਗ੍ਹਾ, ਹੈਨਾ। ਤੇ ਉਹ ਟਕਰਾਅ ਪੁਲਿਸ ਨੇ ਪੈਦਾ ਕੀਤਾ ਗਾ, ਜਾਣ ਬੁੱਝ ਕੇ ਕੀਤਾ ਗਿਆ। ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਤੋਂ ਐਨ ਮੌਕੇ ਤੋਂ ਪਹਿਲਾਂ ਜੇ ਇਹੀ ਗੱਲ ਕਰਨੀ ਸੀ ਤੇ ਉਹਨਾਂ ਨਾਲ ਪਹਿਲਾਂ ਵੀ ਜਾ ਕੇ ਹੋ ਸਕਦੀ ਸੀ। ਜੇ ਬਾਅਦ ਚੋਂ ਅਫਸਰ ਸਾਹਿਬਾਨ ਬੈਠ ਕੇ ਉੱਥੇ ਗੱਲ ਕਰਦੇ ਆ ਬਾਬਾ ਮਾਨ ਸਿੰਘ ਜੀ ਨਾਲ ਜਾਂ ਜਥੇਬੰਦੀ ਦੇ ਹੋਰ ਸਿੰਘਾਂ ਨਾਲ, ਤੇ ਜੇ ਉਹ ਉਦੋਂ ਛੱਡ ਸਕਦੇ ਆ ਤੇ ਉਹ ਪਹਿਲਾਂ ਵੀ ਜੇ ਪਿਆਰ ਨਾਲ ਕਹਿੰਦੇ ਤੇ ਉਹ ਪਹਿਲਾਂ ਵੀ ਜਾ ਸਕਦੇ ਸੀਗੇ। ਇਹ ਗੱਲਾਂ ਵੀ ਸਾਹਮਣੇ ਆਈਆਂ ਨੇ ਉਸ ਪੂਰੀ ਵੀਡੀਓ ਜਿਹੜੀਆਂ ਵਾਇਰਲ ਹੋਈਆਂ ਨੇ ਕਿ ਮਾਨ ਸਿੰਘ, ਜਿਹੜੇ ਬਾਬਾ ਮਾਨ ਸਿੰਘ ਸੀ, ਉਹਨਾਂ ਦੇ ਵੱਲੋਂ ਬਲਵੀਰ ਸਿੰਘ ਦੇ ਜਿਹੜੇ ਕਿ ਦੋ ਸਿੰਘ ਸੀ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਹਾਂਜੀ, ਇਹ ਵੀਡੀਓ ਵੇਖੀ ਆ। ਹਾਂ ਬਿਲਕੁਲ, ਉੱਥੇ ਉਹ ਪੁਲਿਸ ਵੀ ਬੈਠੀ ਆ ਮੇਰੇ ਹਿਸਾਬ ਨਾਲ, ਤੇ ਉਹ ਪਿੱਛੇ ਆ ਜਿਹੜਾ ਵੀ ਨਿਹੰਗ ਸਿੰਘ ਫੌਜ ਹੀ ਆ ਜਿਹਨੂੰ ਬੰਨਿਆ ਵਿਆ, ਤੇ ਉਹ ਬੁੱਢੇ ਦਲ ਦਾ ਬਾਬਾ ਬਲਵੀਰ ਸਿੰਘ ਦੇ ਸਿੰਘ ਹੋਣਗੇ, ਉਹਨਾਂ ਨੇ ਬੰਨ ਲਏ। ਕਿਉਂਕਿ ਲੜਾਈ ਜਦੋਂ ਦਲ ਪੰਥ ਦੀ ਲੜਾਈ ਤਾਂ ਚੱਲੀ ਜਾਂਦੀ ਹੈ ਨਾ, ਜਦੋਂ ਦੂਜੇ ਵਿਰੋਧੀ ਧਿਰ ਦਾ ਬੰਨ ਲਿਆ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਬੰਨਿਆ ਹੋਊਗਾ। ਜਿਹੜਾ ਪੁਲਿਸ ਨੇ ਸਾਨੂੰ ਇਹ ਸਰਕੂਲੇਟ ਕਰਨਾ, ਹੋਰ ਉਹਨੂੰ ਕੋਈ ਬਹੁਤਾ ਮਾਰਿਆ ਜਾਂ ਕੁਛ ਕੀਤਾ ਤਾਂ ਨਹੀਂ। ਉਹਨੂੰ ਇੱਕ ਗੱਲ ਵੀ ਸਾਡੀ ਇਸ ਗੱਲ ਤੇ ਕਬਜ਼ਾ ਹੋ ਗਿਆ, ਅਸੀਂ ਇੱਥੇ ਆ ਗਏ ਆ, ਉਹਨਾਂ ਨੇ ਉਹਨਾਂ ਨੂੰ ਦਿਖਾਤਾ। ਜਿਹੜੀ ਬੰਦੇ ਛੱਡਣ ਦੀ ਗੱਲ ਹੋਈ, ਜਿਹੜਾ ਖਾਲਸਾ ਪੰਥ ਹੈ, ਇਹਦੀਆਂ ਰਵਾਇਤਾਂ ਰਹੀਆਂ, ਸੰਗਲ ਲਾ ਕੇ ਬੰਦਿਆਂ ਨੂੰ ਬੰਨ੍ਹਦੇ ਰਹੇ ਆ। ਸਾਡੀਆਂ ਉਹ ਆਜ਼ਾਦੀਆਂ ਸੀ, ਅਸੀਂ ਆਪਦੀਆਂ ਆਜ਼ਾਦੀਆਂ 'ਚ ਜਿਉਏ ਆ। ਤੇ ਜੇ ਮਾਨ ਸਿੰਘ ਜੀ ਨੇ ਸਾਫ਼ ਗੱਲ ਆਖੀ ਹੈ, ਜੇ ਪੱਤਰਕਾਰ ਉਹਨਾਂ ਨੂੰ ਪੁੱਛਦਾ ਵੀ ਤੁਹਾਡੇ ਕੋਲੇ ਹਥਿਆਰ ਸੀਗੇ, ਤੇ ਉਹ ਕਹਿੰਦੇ ਬਿਲਕੁਲ ਸੀਗੇ।
ਹੋਰ ਅਸੀਂ ਐਵੇਂ ਤਾਂ ਨਹੀਂ ਬੈਠੇ। ਜੇ ਕੋਈ ਆਊਗਾ ਤੇ ਅਸੀਂ ਹਥਿਆਰ ਤੁਹਾਡੇ ਤੋਂ ਹੀ ਲਏ ਵੇ ਆ, ਸਾਨੂੰ ਕਿਹੜਾ ਕੋਈ ਬਾਹਰੋਂ AK-47 ਆਉਂਦੀਆਂ, ਇਹਨਾਂ ਦੇ ਹੀ ਦਿੱਤੇ ਵੇ ਆ ਜਿਹੜੇ ਲਾਇਸੈਂਸੀ ਹਥਿਆਰ ਨਾਰਮਲ। ਤੇ ਜੇ ਕੋਈ ਚੜ ਕੇ ਆ ਕੇ ਅਖੰਡ ਪਾਠ ਸਾਹਿਬ ਚੱਲਦੇ ਤੋਂ ਤੇ ਜੇ ਉੱਥੇ ਅਥਰੂ ਗਏ ਦੇ ਗੋਲੇ ਸਿੱਟੂਗਾ, ਗੋਲੀਆਂ ਚਲਾਉਣਗੇ, ਫਿਰ ਜਵਾਬ ਤਾਂ ਬਈ ਸਿੰਘ ਦੇਣਗੇ, ਕਿਸੇ ਦੇ ਵੀ ਚੂੜੀਆਂ ਨਹੀਂ ਪਾਈਆਂ। ਠੀਕ ਆ, ਸਮੇਂ ਦੇ ਮੁਤਾਬਕ ਅੱਜ ਪੰਥਕ ਧਿਰਾਂ ਦੇ ਵਿੱਚ ਇਹ ਟਕਰਾਅ ਸਾਡੇ ਲਈ ਮਾੜਾ। ਸਾਡੀਆਂ ਜਿਹੜੀਆਂ ਅਸਲ ਜਿਹੜੀ ਅਸੀਂ ਗੱਲ ਤੇ ਪਹੁੰਚਣਾ ਜਾਂ ਸਾਡੀ ਕੌਮ ਨੂੰ ਲੋੜ ਆ, ਨੌਜਵਾਨੀ ਨੂੰ ਸੇਧ ਲੈਣ ਦੀ ਲੋੜ ਆ, ਤੇ ਉੱਥੇ ਸਾਨੂੰ ਪਹੁੰਚਣ ਵਾਸਤੇ ਇਹ ਚੀਜ਼ਾਂ ਖਰਾਬ ਹੀ ਕਰਦੀਆਂ। ਇਹ ਸਾਡੇ ਰਾਹ ਦੇ ਰੋੜੇ ਬਣੇ ਹੋਏ ਆ। ਤੁਹਾਨੂੰ ਨਹੀਂ ਲੱਗਦਾ ਵੀ ਕੌਮ ਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ? ਜੋ ਗੱਲਾਂ ਦੀਪ ਸਿੱਧੂ ਜਾਂ ਜੋ ਗੱਲਾਂ ਪੰਜਾਬ ਦੇ ਉਹ ਸ਼ਖਸੀਅਤਾਂ ਕਰਦੀਆਂ ਰਹੀਆਂ ਜਿਹੜੀਆਂ ਇਸ ਦੁਨੀਆ ਦੇ ਵਿੱਚ ਨਹੀਂ ਹੈਗੀਆਂ। ਦੇਖੋ ਜੀ, ਜਿਹੜੀ ਦੀਪ ਸਿੱਧੂ ਵੀਰ ਦੀ ਗੱਲ ਆ ਬਿਲਕੁਲ ਵਾਜਬ ਤੇ ਸਾਫ਼ ਤੇ ਸਪਸ਼ਟ ਗੱਲ ਉਹ ਬੰਦੇ ਨੇ ਪੰਥ ਦੀ ਜਿਹੜੀਆਂ ਗੱਲਾਂ ਸਾਡੇ ਬਾਬੇ ਸਾਡੇ ਪ੍ਰਚਾਰਕ ਨਹੀਂ ਸਾਨੂੰ ਕਹਿ ਸਕੇ, ਉਹ ਗੱਲਾਂ ਬਾਈ ਦੀਪ ਸਿੱਧੂ ਨੇ ਕਹਿਤੀਆਂ, ਇਹਦੇ 'ਚ ਕੋਈ ਸ਼ੱਕ ਨਹੀਂ। ਜਿਹੜਾ ਸਿਰ ਜੋੜ ਕੇ ਬੈਠਣ ਦੀ ਗੱਲ ਆ, ਅਸੀਂ ਵਿਰੋਧੀ ਧਿਰ ਆ ਬਾਦਲ ਕੇ। ਅੱਜ ਸਾਰੀ ਸਿੱਖ ਸੰਗਤ SGPC ਦੀ ਵਿਰੋਧੀ ਧਿਰ ਹੈ, ਸਿੱਖ ਸੰਗਤ ਜ਼ਿਆਦਾਤਰ। ਤੇ ਜਿਹੜੇ ਉਹ ਆ ਉਹ ਨਿੱਕੇ ਨਿੱਕੇ ਜਿਵੇਂ ਭਾਈ ਰਣਜੀਤ ਸਿੰਘ ਜੀ ਹੋ ਗਏ, ਜਿਹੜਾ ਉਹਨਾਂ ਦਾ ਅਕਾਲੀ ਲਹਿਰ ਵੱਲੋਂ ਜਥੇਬੰਦੀ ਦਾ ਚੱਲਦਾ, ਜਾਂ ਹੋਰ ਜਥੇਬੰਦੀਆਂ ਜਿੰਨੀਆਂ ਵੀ ਖੜੀਆਂ ਆਈਆਂ ਉੱਥੇ ਵੀ ਅੱਡੋ ਅੱਡਾ ਭਾਈ ਹਨਾ, ਜਿੰਨੇ ਵੀ ਸਿੰਘ ਹੈਗੇ ਜਾਂ ਜਥੇਬੰਦੀਆਂ, ਉਹਨਾਂ ਨੇ ਕੀ ਕੀਤੇ ਵੀ ਆਪਸ ਵਿੱਚ ਸਿਰ ਜੋੜ ਕੇ, ਹੁਣ ਜਿਵੇਂ ਉਹਨਾਂ ਨੇ ਉਦਣ ਬਿਆਨ 'ਚ ਕਹਿਤਾ ਭਾਈ ਰਣਜੀਤ ਸਿੰਘ ਜੀ ਨੇ ਵੀ ਅਸੀਂ ਸਿਮਰਜੀਤ ਮਾਨ ਤੇ ਵਡਾਲੇ ਨਾਲ ਤਾਂ ਬਿਲਕੁਲ ਹੀ ਨਹੀਂ ਬਹਿਣਾ। ਗੱਲ ਹੀ ਮੁਕਾਤੀ। ਜੇ ਅਸੀਂ ਬੈਠਾਂਗੇ ਨਾ ਤੇ ਫੇਰ ਤਾਂ ਬਾਦਲ ਧਿਰਾਂ ਦਾ ਤਾਂ ਪਿੰਡਾਂ ਤਾਈਂ ਕਬਜ਼ਾ, ਪਿੰਡਾਂ ਤਾਈਂ ਉਹਨਾਂ ਦੀ ਸਾਰੀ ਸੈਟਿੰਗ ਹੈਗੀ ਆ, ਉਹਨਾਂ ਦਾ ਉਹ ਜਿਹੜਾ ਨੈਟਵਰਕ ਹੈਗਾ। ਤੇ ਜੇ ਅੱਜ ਵੀ ਹੋਵੇ ਕੋਈ ਉਹਨਾਂ ਦੀ ਚੋਣ ਸ਼ੁਰੂ ਹੋ ਜੇ ਤੇ SGPC ਬਾਦਲਾਂ ਦੇ ਹੱਥ 'ਚ ਹੀ ਦੁਬਾਰਾ ਆਉਣੀ ਆ। ਬਾਦਲ ਕਿਆਂ ਨੂੰ ਸਿੱਖ ਨਹੀਂ ਮੰਨਦੇ? ਬਾਦਲ ਕਿਆਂ ਨੂੰ ਬਿਲਕੁਲ ਮੰਨਦੇ ਆ। ਮੈਂ ਇਹ ਗੱਲ ਚਾਹੁੰਦਾ ਵੀ ਜੇ ਅਸੀਂ ਬਦਲਾਅ ਦੀ ਗੱਲ ਕਰਦੇ ਆ, ਵੀ ਜਿਵੇਂ ਅਸੀਂ ਕਾਂਗਰਸ ਅਕਾਲੀ ਮਾੜੇ ਕਹਿ ਕੇ ਤੇ ਅਸੀਂ ਇਹ ਚੀਜ਼ ਲੈ ਕੇ ਆਏ ਆ ਸਾਹਮਣੇ ਵੀ ਆ, ਤੇ ਹੁਣ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਬਦਲਾਅ ਵਾਲਾ ਵੀ ਸਾਡਾ ਸਿਰਾ ਲਾਤਾ। ਤੇ ਜੇ ਅਸੀਂ ਹੁਣ SGPC 'ਚ ਬਦਲਾਅ ਚਾਹੁੰਦੇ ਆ ਤੇ ਅਸੀਂ ਇਹਨਾਂ ਵਾਲਾ ਬਦਲਾਅ ਨਹੀਂ ਚਾਹੁੰਦੇਗੇ। ਉੱਥੇ ਜੇ ਹਜੇ ਬਾਦਲ ਕਿਆਂ ਨੇ ਤਾਂ ਪੰਥ ਦੀ ਕੋਈ ਕਸਰ ਛੱਡਤੀ ਹੋਊਗੀ, ਤੇ ਜਿਹੜੇ ਇਹ ਹੋਣਗੇ ਤੇ ਇਹਨਾਂ ਨੇ ਕਸਰ ਨਹੀਂ ਕੋਈ ਰਹਿਣ ਦੇਣੀ। ਤੇ ਜਵੇਂ ਨਾ ਆਪਾਂ ਚੋਪੜੇ ਜਾਈਏ, ਉਦੋਂ ਮੈਂ ਚੰਗਾ ਵੀ ਜਿਹਦੇ ਨਾਲ ਹੱਥ ਜੁੜੇ ਆ ਮਾੜੇ ਹੀ ਸਾਨੂੰ ਚੰਗੇ ਆ। ਜੇ ਗਾਂ ਵਾਲੇ ਸਾਨੂੰ ਇਹੋ ਜਿਹੇ ਮਿਲਨੇ ਆ, ਅੱਜ ਮੁੱਖ ਮੰਤਰੀ ਦੇ ਪੱਗ ਜ਼ਰੂਰ ਬੰਨੀ ਆ ਪਰ ਥੱਲੇ ਕੁਛ ਨਹੀਂ ਗਾ ਉਹਦੇ। ਉੱਥੇ ਕੋਠੇ ਤੇ ਛਾਤੀ ਆ, ਥੱਲੇ ਨੀਆਂ ਹੈ ਨਹੀਂ, ਕਦੋਂ ਡਿੱਗ ਪੈਣੀਆਂ, ਦਾੜੀ ਮੁੱਛਣੀ, ਦਾਰੂ ਪੀਣੀ ਆ। ਘਰ ਦਾ ਕੋਈ ਘਰ ਨਹੀਂ ਚਲਾ ਸਕਦਾ ਜਿਹੜਾ ਕੋਈ ਦਾਰੂ ਪੀਂਦਾ ਹੋਵੇ, ਘਰ ਦਾ ਬੰਦਾ ਆਗੂ ਬੰਦਾ ਹੋਵੇ ਤੇ ਘਰ ਚਲਾ ਦੂ। ਅੱਜ ਜੇ ਸਾਨੂੰ ਸੇਧ ਅਸੀਂ ਲੈਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਦਿਲ ਵਿਸ਼ਾਲ ਹੋਣੇ ਚਾਹੀਦੇ ਆ, ਸੋਝੀ ਵੱਡੀ ਹੋਣੀ ਚਾਹੀਦੀ ਆ। ਸਾਰੇ ਬੰਦੇ ਉੱਥੇ ਸਿੱਖ ਜਿਹੜੇ SGPC 'ਚ ਕੰਮ ਕਰਦੇ ਹੋਣਗੇ ਜਾਂ ਦਰਬਾਰਾਂ 'ਚ ਸੇਵਾ ਕਰਦੇ ਆ, ਸਾਰੇ ਅਸਿੱਖ ਨਹੀਂਗੇ ਤੇ ਸਾਰੇ ਸਿੱਖ ਨਹੀਂਗੇ। ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਮੁੱਖ ਮੰਤਰੀ ਦਾਰੂ ਪੀਂਦੇ ਨੇ ਜਾਂ ਉਹਨਾਂ ਦੇ ਸਿਰ ਤੇ ਪੱਗ ਬੰਨੀ, ਉਹ ਪੰਜਾਬ ਦੀ ਗੱਲ ਨਹੀਂ ਕਰਦੇ? ਮੁੱਖ ਮੰਤਰੀ ਤਾਂ ਡੇਲੀ ਨਹੀਂ ਬਿਲਕੁਲ ਕਰਦੇ ਆ। ਵੇਖੋ, ਜੇ ਇੱਕ ਅਸੀਂ ਟੈਸ਼ਨ ਕਰਨਾ, ਹੁਣ ਜਿਵੇਂ ਆ ਖੜੇ ਆ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ, ਮੈਂ ਇੱਥੇ ਸਟੇਟਮੈਂਟ ਕੋਈ ਵੀ ਦੇ ਦਿੰਨਾ, ਇੱਕ ਸਟੇਟਮੈਂਟ, ਪਰ ਮੈਂ ਉਹਦੇ ਤੇ ਲਾਗੂ ਨਹੀਂ ਕੁਝ ਵੀ ਕਰਦਾ ਜਾ ਕੇ ਕਹਿ ਮੈਂ ਤੁਹਾਨੂੰ ਦਿੰਨਾ। ਮੈਂ ਜਿਤਾਉਣ ਮੈਂ ਤੁਹਾਨੂੰ ਗੱਲਾਂ ਨਾਲ ਤਾਂ ਆਪਦੇ ਨਾਲ ਖਿੱਚ 'ਚ ਕਸ਼ਿਸ਼ ਪੈਦਾ ਕਰ ਲਈ। ਤੇ ਦੱਸੋ ਰਾਜਿਆਣਾ ਸਾਹਿਬ ਦਾ ਜਾਂ ਮੰਨ ਕੇ ਚਲੋ ਦਵਿੰਦਰਪਾਲ ਭੁੱਲਰ ਸਾਹਿਬ ਦਾ ਇਹਨਾਂ ਦੇ ਹੱਥ 'ਚ ਹੋਲਡ ਆ ਸਟੇਟ ਲੈਵਲ ਤੇ, ਕੇਜਰੀਵਾਲ ਦੇ ਸਾਈਨ ਕਰਨੇ ਕਿਉਂ ਨਹੀਂ ਕਰਦਾ? ਉਹ ਤਾਂ ਕਹਿੰਦੇ LG ਦੇ ਹੱਥ 'ਚ ਫਾਈਲ ਆ। ਜਦੋਂ CM ਦਾ ਚਿਹਰਾ ਲਾਣੇ ਜਾਂਦੇ ਨੇ ਮੁੱਖ ਮੰਤਰੀ, ਉਦੋਂ ਸਪੈਸ਼ਲ ਇੰਟਰਵਿਊ ਹੁੰਦਾ ਉਹਨਾਂ ਦੇ ਨਾਲ, ਜਿਹੜਾ ਕਿ ਤੁਸੀਂ ਸਵਾਲ ਕੀਤਾ, ਇਹੀ ਸਵਾਲ ਸੇਮ ਮੈਂ ਪੁੱਛਦਾ ਉਹਨਾਂ ਨੂੰ। ਉਹ ਕਹਿੰਦੇ LG ਸਾਨੂੰ ਕੰਮ ਨਹੀਂ ਕਰਨ ਦਿੰਦਾ ਬਾਈ ਜੀ, ਕਹਿੰਦੇ LG ਦੇ ਹੱਥ 'ਚ ਫਾਈਲ ਆ। ਵੇਖੋ, LG ਵਾਕਈ ਉੱਥੇ ਕਰਦਾ ਹੋ, LG ਨਾਲ ਇੱਥੇ ਵੀ ਰੌਲਾ ਚੱਲੀ ਜਾਂਦਾ। ਪੰਜਾਬ ਦਾ ਵੀ ਇਹੀ ਮਾਹੌਲ ਬਣਿਆ ਖੜਾ ਨਾ ਵੀ ਉਹ ਜਵਾਬਦੇਹੀ ਮੰਗਦਾ ਗਾ, ਚਿੱਠੀਆਂ ਪਾ ਦਿੰਦਾ ਵੀ ਸਾਨੂੰ ਜਵਾਬ ਦਿਓ, ਆ ਕੰਮ ਕਿੱਥੇ ਕੀਤਾ, ਕਿੰਨਾ ਕੀਤਾ। ਵੇਖੋ, ਟਕਰਾਅ ਜ਼ਰੂਰ ਹੈਗਾ, ਪਰ ਉਹ ਸਿਰਫ ਟਕਰਾਅ ਸਾਨੂੰ ਉੱਤੇ ਉੱਤੇ ਵਿਖਾਇਆ ਜਾਂਦਾ, ਅੰਦਰ ਖਾਤੇ ਸਾਰੇ ਘਿਓ ਖਿਚੜੀ ਆ, ਕੋਈ ਕਿਸੇ ਤੋਂ ਪਾਸੇ ਨਹੀਂਗਾ। ਜੇ ਦੀਪ ਸਿੱਧੂ ਨੇ ਆਖਿਆ ਸੀ ਨਾ ਵੀ ਇਹ ਸੈਂਟਰ ਨਾਲ ਇੱਕ ਮਿਕ ਆ, ਜੇ ਅਸੀਂ ਅੰਮ੍ਰਿਤਪਾਲ ਨੂੰ ਫੜਾਉਣ ਵਾਸਤੇ 25 ਮਿਲਟਰੀਆਂ ਜਾ ਸਕਦੀਆਂ, 25 ਬਟਾਲੀਅਨਾਂ ਜਾ ਸਕਦੀਆਂ, ਤੇ ਜੇ ਅਸੀਂ ਆਹ ਰੋਕਣਾ ਹੋਵੇ ਨਸ਼ਾ ਜਾਂ ਹੋਰ ਕਾਰਜ ਵਾਸਤੇ, ਇਸ ਕਰਕੇ ਤਾਂ ਨਹੀਂ ਮੰਗਾਈਆਂ। ਉਹਨਾਂ ਨੂੰ ਸਾਡੇ ਤੋਂ ਡਰ ਲੱਗਣ ਲੱਗ ਪਿਆ ਵੀ ਇਹ ਨਸ਼ਾ ਬੰਦ ਨਾ ਕਰਾਉਣ, ਇਸ ਨਸ਼ੇ ਦੇ ਮੂਹਰੇ ਨਾ ਆਉਣ। ਜਿਹੜੀ ਉਹਨਾਂ ਨੇ ਗੱਲ ਕਰਨੀ ਉਹ ਤਾਂ ਕਹਿੰਦੇ ਵੀ ਤੁਸੀਂ ਖਾਓ ਤੇ ਮਰ ਜਾਓ। ਜੇ ਅਸੀਂ ਅੱਜ ਕੱਖਾਂ ਤੋਂ ਉੱਠ ਕੇ ਅੱਜ ਆਪਦੇ ਹੱਕ ਦੀ ਗੱਲ ਕਰਨ ਲੱਗ ਪਏ ਤੇ ਅਸੀਂ ਅੱਤਵਾਦੀ ਹੋ ਗਏ ਆ। ਤੇ ਜੇ ਕੱਲ ਦਾਰੂਆਂ ਪੀ ਕੇ ਨਾਲੀਆਂ 'ਚ ਬੀੜੀਆਂ ਪੀ ਕੇ ਡਿੱਗੇ ਪਏ ਸੀਗਾ ਤੇ ਸਾਨੂੰ ਕਿਸੇ ਨੇ ਨਹੀਂ ਪੁੱਛਿਆ ਸੀ, ਉਹ ਕਹਿੰਦੇ ਬਸ ਠੀਕ ਆ। ਫਿਰ ਕਰ ਲੋ ਗੱਲ, ਕੌਣ ਰੋਕਦਾ? ਕਰਦੇ ਆ,
ਆ ਸ਼ਰੇਆਮ ਕਰਦੇ ਆ ਅਸੀਂ। ਸਾਨੂੰ ਇਸ ਮਤਲਬ ਤਾਂ ਹੀ ਲੈ ਕੇ ਜਾਇਆ ਜਾਂਦਾ ਵੀ ਅਗਲੇ ਸਾਨੂੰ ਇੱਥੋਂ, ਜਿਵੇਂ ਹੁਣ 19 ਤਰੀਕ ਨੂੰ ਜਾਣਾ ਸੀਗਾ, 18 19 ਦੋਵੇਂ ਦਿਨ ਮੇਰੇ ਘਰੇ ਪੁਲਿਸ ਬੈਠੀ ਰਹੀ, ਕਿਉਂ ਨਹੀਂ ਸਾਨੂੰ ਜਾਣ ਦਿੱਤਾ ਜਾਂਦਾ? ਕਿਹੜੀ ਗੱਲ ਦੀ ਸਾਡੀ ਕੋਈ ਤੋਪ ਬੀੜੀ ਆ ਵੀ ਜਿਹੜੀ ਅਸੀਂ ਚਲਾ ਦੇਣੀ ਆ? ਸਾਡੇ ਕੋਲੇ ਆਪਦੇ ਸ਼ਾਸਤਰ ਹੀ ਆ ਨਾ ਨਾਰਮਲ, ਜਿਹੜੇ ਸਾਡੇ ਰਵਾਇਤੀ ਆ, ਇਦੋਂ ਵੱਧ ਕੇ ਤਾਂ ਸਾਡੇ ਕੋਲੇ। ਤੇ ਜਿਹੜੀ ਆ ਜ਼ਬਾਨ ਮੱਚਦੇ ਤਾਂ ਇਸ ਗੱਲ ਤੋਂ ਆ ਵੀ ਜਿਹੜੀ ਆਜ਼ਾਦੀ ਦੀ ਗੱਲ ਤੇ ਉਸ ਅਕੀਦੇ ਦੀ ਗੱਲ, ਜਿਹੜੀ ਮਰਿਆਦਾ, ਜਿਹੜੇ ਮਰਿਆਦਾ ਪੁਰਸ਼ੋਤਮ ਲੋਕ ਆ ਅਸੀਂ, ਜਿਹੜਾ ਪੰਜਾਬ ਆ, ਪੰਥ ਆ, ਇਹ ਗੁਰਾਂ ਦੇ ਨਾਂ ਤੇ ਵਸਦਾ, ਕਿਸੇ ਹੋਰ ਦੇ ਨਾਂ ਤੇ ਨਹੀਂ ਵਸਦਾ। ਜ਼ਿੰਦਗੀ ਦੇ ਵਿੱਚ ਕੱਲਾ ਪੰਜਾਬ ਆ ਸਾਰੀ ਦੁਨੀਆ ਦੇ ਵਿੱਚ। ਜੇ ਇਲੂਮੀਨਾਤੀ ਉੱਠੀ ਆ ਤਾਂ ਵੈਸਟ ਚੋਂ ਉੱਠੀ ਆ, ਤੇ ਬਾਬੇ ਨਾਨਕ ਨੇ ਈਸਟ ਦੇ ਵਿੱਚੋਂ ਸਿੱਖੀ ਦਾ ਦੀਵਾ ਜਗਾਇਆ। ਜੇ ਉਹਨਾਂ ਨੇ ਹਨੇਰਾ ਤੋੜਿਆ ਨਾ, ਤੇ ਉਹਨਾਂ ਦੀਆਂ ਹਨੇਰਿਆਂ 'ਚ ਗੱਲਾਂ ਹੁੰਦੀਆਂ, ਤੇ ਬਾਬੇ ਨਾਨਕ ਨੇ ਚਾਨਣ ਕੀਤਾ, ਮਿੱਟੀ ਧੁੰਦ ਜਗ ਚਾਨਣ ਹੋਇਆ। ਤੇ ਜੇ ਸਾਡੇ ਅੰਦਰ ਚਾਨਣ ਹੈਗਾ ਤੇ ਸਾਨੂੰ ਉਹ ਗੱਲ ਹੱਕ ਸੱਚ ਦੀ ਕਰਨੀ ਪੈਣੀ ਆ। ਤੁਸੀਂ ਕਿਹਾ ਹੱਕ ਸੱਚ ਦੀ ਗੱਲ ਕਰਨੀ ਪੈਣੀ ਆ। ਹੱਕ ਸੱਚ ਦੀ ਗੱਲ ਕਰਨ ਤੋਂ ਰੋਕਦਾ ਕੌਣ ਆ? ਸਵਾਲ ਤਾਂ ਇਹੀ ਖੜਾ ਹੁੰਦਾ ਨਾ। ਜੇਕਰ ਏਜੰਸੀਆਂ ਰੋਕਦੀਆਂ, ਪੁਲਿਸ ਰੋਕਦੀ ਆ। ਤੁਸੀਂ ਦੇਖੋ ਸਰਕਾਰਾਂ, ਜੇ ਉਦਣ ਆਪਾਂ ਗਏ ਆ, ਮੰਨ ਕੇ ਚਲੋ ਵਹੀਰ ਦੇ ਰੂਪ ਦੇ ਵਿੱਚ ਜਾਂ ਕਾਫਲੇ ਦੇ ਰੂਪ 'ਚ ਆਨੰਦਪੁਰ ਸਾਹਿਬ ਜਾਣਾ, ਕਿਸੇ ਨੂੰ ਕੀ ਤਕਲੀਫ ਆ ਬਈ? ਅਸੀਂ ਕਿਸੇ ਦਾ ਕੀ ਗਲਤ ਕਰਦੇ ਆ ਉਸ ਦੇ ਵਿੱਚ? ਸਾਨੂੰ ਕਿਉਂ ਨਹੀਂ ਜਾਣ ਦਿੱਤਾ ਜਾਂਦਾ? ਹੱਕ ਸੱਚ ਦੀ ਗੱਲ ਹੀ ਨਹੀਂ ਨਾ ਫਿਰ ਕਰਨ ਦਿੱਤੀ। ਫਿਰ ਵੀ ਇੰਨਾ ਇਕੱਠ ਹੋ ਗਿਆ ਸੀ ਕੇਸਗੜ੍ਹ ਸਾਹਿਬ ਤੇ ਤਾਂ। ਵੇਖੋ, ਇੱਕ ਤਾਂ ਹੁੰਦੀ ਆ ਸੰਗਤ, ਜਿਹੜੀ ਆਪਣੇ ਇਤਿਹਾਸਕ ਸਥਾਨਾਂ ਤੇ ਸੰਗਤ ਨੇ ਬਿਆਨਤੀ ਰਹਿਣਾ। ਇੱਕ ਤਾਂ ਉਹ ਸੰਗਤ ਆ, ਇੱਕ ਜਿਹੜੀ ਨਿੱਜੀ ਤੌਰ ਤੇ ਸੰਗਤ ਆਪਦੇ ਘਰਾਂ 'ਚੋਂ ਉੱਠ ਕੇ ਸਪੈਸ਼ਲ ਉਸ ਕਾਰਜ ਵਾਸਤੇ ਜਾਣਾ। ਉਹਨਾਂ ਨੂੰ ਕਿਉਂ ਵਾਰੀ-ਵਾਰੀ ਰੋਕਿਆ ਜਾਂਦਾ? ਲੱਖਾ ਸਿਧਾਣਾ ਰੋਕਿਆ, ਅੱਜ ਝੋਟਾ ਰੋਕ ਲਿਆ ਇੱਥੇ, ਹੈਨਾ, ਜਾਂ ਸੁਖਰਾਜ ਸਿੰਘ ਨੂੰ ਚੱਕ ਲਿਆ ਬਾਜੇ ਖਾਨੇ, ਉਹਨਾਂ ਨੂੰ ਲੈ ਗਿਆ। ਇਹ ਗੱਲਾਂ ਫਿਰ ਕਿਉਂ ਕਰਦੀ ਆ ਸਰਕਾਰ ਸਾਡੇ ਨਾਲ? ਜੇ ਫਰੀडम ਆਫ ਸਪੀਚ ਦੀ ਗੱਲ ਹੈਗੀ ਆ, ਜੇ ਸਾਨੂੰ ਆਪਦੇ ਹੱਕ ਸੱਚ ਦੀ ਗੱਲ ਰੱਖਣ ਦਾ, ਆਜ਼ਾਦੀ ਦਾ ਅਧਿਕਾਰ ਹੈਗਾ, ਤੇ ਸਾਡੇ ਨਾਲ ਕਿਉਂ ਨਹੀਂ ਸਾਨੂੰ ਵਿਚਰਨ ਦਿੰਦੇ ਉਸ ਆਜ਼ਾਦੀ ਦੇ ਨਾਲ? ਕਰਦੇ ਤਾਂ ਹੈਗੇ, ਏਡੇ ਏਡੇ ਪ੍ਰਚਾਰਕ ਬੈਠੇ ਆ, ਏਡੇ ਏਡੇ ਪ੍ਰਚਾਰਕ ਆਉਂਦੇ ਨੇ, ਦੀਵਾਨ ਲਾਉਂਦੇ ਨੇ, ਢੋਲਕੀਆਂ ਸੈਣੇ ਚੱਲਦੇ ਨੇ, ਗੱਲ ਹੁੰਦੀ ਆ ਉੱਥੇ ਪ੍ਰਚਾਰਕ ਗੱਲ ਕਰਦੇ ਜਿਹੜੀ ਇਹੀ ਤਾਂ ਇਹ ਚਾਹੁੰਦੇ ਨੇ ਵੀ ਗੱਲ ਢੋਲਕੀਆਂ ਛਾਣਿਆਂ ਤੱਕ ਹੀ ਰਹਿ ਜਵੇ। ਇਹੀ ਗੱਲ ਚਾਹੁੰਦੇ ਨੇ ਇਹ ਵੀ ਗੱਲ ਸਿਰਫ ਢੋਲਕੀਆਂ ਛਾਣਿਆਂ ਤੱਕ ਰਹਿੰਦੇ ਨੇ, ਵੀ ਆਪਦੇ ਪੁਰਾਤਨ ਪਹਿਰਾਵਾ ਜੋ ਸਾਨੂੰ ਸਪਰਿਟ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ ਸੀਗੀ, ਜੋ ਸਾਨੂੰ ਪਹਿਰਾਵਾ ਦਿੱਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਉਹ ਨਾ ਸਾਡਾ ਰਹੇ। ਪਹਿਰਾਵਾ ਪਾਉਂਦੇ ਨੇ, ਸਾਰੀ ਪਾਉਂਦੇ ਨੇ। ਜਿਹੜੇ ਤੁਸੀਂ ਗੱਲ ਕਰੀ ਆ ਦੀਵਾਨ ਲਾਉਂਦੇ ਨੇ, ਉਹਨਾਂ ਦੇ ਵੀ ਪਹਿਰਾਵਾ ਤਾਂ ਇਹੀ ਪਾਇਆ ਹੁੰਦਾ, ਦਮਾਲੇ ਸਜਾਏ ਹੁੰਦੇ ਨੇ, ਉਹਨਾਂ ਦੇ ਵੀ ਚੋਲੇ ਪਾਏ ਹੁੰਦੇ ਨੇ। ਦੇਖੋ ਪੰਜਾਬ ਜੇ ਮੈਂ ਤੁਹਾਨੂੰ ਇੱਕੋ ਹੀ ਵਿਸ਼ੇ ਤੇ ਗੱਲ ਕਰਦਾ, ਜੇ ਪੰਜਾਬ ਖਾਲਸਾ ਰਾਜ ਖਾਲਸੇ ਦਾ ਰਿਹਾ, ਠੀਕ ਹੈ, ਇਸੇ ਪੰਜਾਬ ਦੀ ਧਰਤੀ ਦੇ ਉੱਤੇ ਰਿਹਾ, ਖੈਬਰ ਤੱਕ ਰਿਹਾ, ਅਫਗਾਨਿਸਤਾਨ ਤਾਈਂ ਅਸੀਂ ਕਹਿੰਦੇ ਆ ਨਾ, ਸਭ ਤਾਈਂ ਰਿਹਾ। ਤੇ ਸਾਡੇ ਸਿੱਖਾਂ ਨੇ, ਕਿਸੇ ਨੇ ਤੰਬਾਕੂ ਵੇਚਿਆ ਉਸ ਸੀਰੀਜ਼ 'ਚ, ਕਿਸੇ ਨੇ दारू ਇਸ ਕਰਕੇ ਚਲਾਈ ਵੀ ਅਸੀਂ ਪੈਸੇ ਖੱਟ ਗਏ। ਜੇ ਅੱਜ ਸਾਡੇ ਘਰਾਂ 'ਚ ਤਾਈਂ ਤੰਬਾਕੂ, ਸਾਡੇ ਲੋਕਾਂ ਤਾਈਂ, ਅਸੀਂ ਅੱਜ ਨੌਜਵਾਨੀ ਨੂੰ ਕਹਿੰਦੇ ਆ ਚਿੱਟਾ ਛੱਡ ਦੇ, ਕਿਸੇ ਨੂੰ ਫੜ ਕੇ ਨੌਜਵਾਨ ਨੂੰ ਲੋਕ ਕੁੱਟਣ ਲੱਗ ਪੈਂਦੇ ਆ ਚਿੱਟਾ ਲਾਉਂਦਾ, ਤੇ ਅੱਜ ਤਾਈਂ ਆਪਦੇ ਬਜ਼ੁਰਗਾਂ ਨੂੰ ਆਸੇ-ਪਾਸੇ ਝਾਤ ਮਾਰ ਲਿਓ ਤੁਸੀਂ। ਜੇ ਕਿਸੇ ਨੇ ਬੀੜਾ ਹੀ ਛੱਡਤਾ ਹੋਵੇ ਤਾਂ ਮੈਨੂੰ ਕਿਹੋ ਤੁਸੀਂ। ਕੀ ਗਾਰੰਟੀ ਹੈ ਜੇਕਰ ਤੁਸੀਂ ਖਾਲਸਾ ਰਾਜ ਦੀ ਗੱਲ ਕਰਦੇ ਹੋ, ਕੀ ਗਾਰੰਟੀ ਹੈ ਵੀ ਤੰਬਾਕੂ ਬੰਦ ਹੋ ਜੂਗਾ? ਸਾਡੇ ਗੁਰੂ ਨੇ ਕਿਹਾ ਸੀ, ਸ਼ਹੀਦੀਆਂ ਦਿੱਤੀਆਂ। ਭਾਈ ਜੈ ਸਿੰਘ ਜੀ ਨਿਕਲੇ ਆਪਦੇ ਖੇਤ 'ਚੋਂ ਕੰਮ ਕਰਕੇ ਨਾਰਮਲੀ ਤੌਰ ਤੇ ਤੁਰੇ ਆਉਂਦੇ ਆ। ਜਗਰੀਆ ਖਾਨ ਦਾ ਮੁੰਡਾ ਅਬਦੁਲ ਸਮੁੰਦ ਰਾਹ ਦੇ ਵਿੱਚ ਖੜਾ, ਪੰਡਾ ਤੰਬਾਕੂ ਦੀਆਂ ਬੰਨੀਆਂ ਹੋਈਆਂ, ਤੇ ਉਹ ਕਹਿੰਦੇ ਆ ਭਾਈ ਇੱਧਰ ਆ ਕੇ ਤੇ ਪੰਡ ਚਕਾ ਕੇ ਜਾ। ਉਹ ਕਹਿੰਦਾ ਵੀ ਤੁਹਾਡੇ ਮੂਹਰੇ ਹੱਥ ਜੋੜੇ, ਵੀ ਇਹ ਦੱਸੋ ਵੀ ਪੰਡ 'ਚ ਕੀ ਆ? ਉਹ ਕਹਿੰਦੇ ਤੰਬਾਕੂ ਆ। ਉਹ ਕਹਿੰਦਾ ਮੇਰੇ ਗੁਰੂ ਦਾ ਹੁਕਮ ਹੈ, ਤੰਬਾਕੂ ਨੂੰ ਹੱਥ ਕੀ ਮੈਂ ਪੈਰ ਵੀ ਨਹੀਂ ਲਾਉਣਾ। ਇਸ ਪੁੱਠੀ ਖੱਲ ਲਾਈ ਆ, ਇਸ ਇਤਿਹਾਸਕ ਜਗ੍ਹਾ ਤੇ ਖੜਿਆ। ਇਸ ਇਤਿਹਾਸਕ ਜਗ੍ਹਾ ਦੇ ਵਿੱਚ ਤੁਸੀਂ ਇੱਥੋਂ ਬਾਹਰ ਚਲੇ ਜਾਓ, ਬਥੇਰੇ ਮਿਲ ਜਾਣੇ ਤੁਹਾਨੂੰ ਤੰਬਾਕੂ ਦੀਆਂ ਦੁਕਾਨਾਂ। ਅੱਜ ਐਸਜੀਪੀਸੀ ਕਿਉਂ ਨਹੀਂ ਮਤਾ ਪਾਉਂਦੀ? ਦਰਬਾਰ ਸਾਹਿਬ ਜਿਹੜੇ ਅਸੀਂ ਆ ਗੁਰੂ ਕੀ ਕਾਂਛੀ ਦੇ ਵਿੱਚ, ਚਲੋ ਹੋਰ ਕਿਤੋਂ ਪੰਜਾਬ ਚੋਂ ਬਾਹਲਾ ਨਾ ਬੰਦ ਕਰਾਓ, ਤਿੰਨੇ ਤਖਤ ਸਾਹਿਬਾਨਾਂ ਤੇ ਤਾਂ ਹੋ ਜੇ। ਉਹ ਸ਼ਹਿਰ ਦੇ ਅੰਦਰ ਤਾਂ ਐਸਜੀਪੀਸੀ ਮਤਾ ਪਾਵੇ ਵੀ ਸਾਡੇ ਇਸ ਦਾਇਰੇ ਦੇ ਵਿੱਚ। ਹੁਣ ਦਰਬਾਰ ਸਾਹਿਬ ਤੋਂ ਨਿਕਲਦੇ ਖਾਨ ਇੱਟਾਂ ਵਾਲੀਆਂ, ਬੀੜੀਆਂ ਵਾਲੀਆਂ ਦੁਕਾਨਾਂ ਲੱਗੀਆਂ। ਸਿੱਖ ਜਿਹੜਾ ਸਭ ਤੋਂ ਜ਼ਿਆਦਾ ਮਾੜੀ ਚੀਜ਼ ਜੇ ਸਿੱਖ ਨੂੰ ਹੈਗੀ ਆ ਤਾਂ ਉਹ ਤੰਬਾਕੂ ਆ। ਤੇ ਜੇ ਇੱਥੇ ਅੜੀਸਰ ਬਰਨਾਲੇ ਦੇ ਨਾਲ ਹੰਡਾਇਆਂ ਦੇ ਔਰਲੇ ਪਾਸੇ ਆਉਣੇ ਆ, ਤੇ ਅੜੀ ਸਾਹਿਬ ਗੁਰਦੁਆਰਾ ਸਾਹਿਬ ਆ, ਤੇ ਉੱਥੇ ਸਾਡੇ ਪਿੰਡ ਦਾ ਇੱਕ ਸਿੰਘ ਵੀ ਬਜ਼ੁਰਗ ਬੰਦਾ ਸੀਗਾ, ਤੇ ਜਾਵੜਿਆ ਤੰਬਾਕੂ ਉਹ ਲਾਉਂਦਾ ਸੀ। ਕਹਿੰਦਾ ਯਾਰ ਐਤਵਾਰ ਨੂੰ ਉੱਥੇ ਇੰਨਾ ਇਕੱਠ ਸੀਗਾ, ਅਸੀਂ 2-3 ਕਿਲੋਮੀਟਰ ਪਿੱਛੇ ਹੀ ਖੜੇ ਰਹੇ, ਸਾਡੇ ਤੋਂ ਜਾਇਆ ਹੀ ਨਹੀਂ ਗਿਆ। ਮੈਂ ਕਿਹਾ ਬਾਬਾ ਤੈਨੂੰ ਇਤਿਹਾਸ ਦਾ ਪਤਾ? ਮੈਂ ਕਿਹਾ ਵੀ ਉੱਥੇ ਹੋਇਆ ਕੀ ਹੈ ਜਾਣਦਾ ਤੂੰ? ਘੋੜਾ ਅੜੀ ਕਰ ਗਿਆ ਸੀ, ਤੰਬਾਕੂ ਵਾਲਾ ਖੇਤ ਸੀਗਾ ਗਾਂ, ਤੇ ਮਹਾਰਾਜ ਦਾ ਘੋੜਾ ਅੱਗੇ ਨਹੀਂ ਵਧਿਆ, ਤੇ ਉੱਥੇ ਅੱਜ ਸਥਾਨ ਉਹ ਸੁਸ਼ੋਭਿਤ ਆ ਗੁਰੂ ਆਪਣਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ। ਤੇ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਤੇ ਉਹਦੀ ਜੇਬ 'ਚ ਜਰਦਾ, ਮੈਂ ਕਿਹਾ ਤੈਨੂੰ ਮਹਾਰਾਜ ਕਿਵੇਂ ਅੰਦਰ ਵੜਨ ਦੇ ਦੇਣ?
ਕਿਵੇਂ ਵਢੋਗੇ? ਜੇ ਅਸੀਂ ਬਾਹਲੇ ਬੰਦੇ ਤਾਂ ਉਹ ਜਿਹੜੇ ਆਪਣੇ ਆਮ ਬੰਦੇ ਹੁੰਦੇ ਨਾ ਪਿੰਡਾਂ ਵਾਲੇ, ਤੇ ਉਹ ਤੰਬਾਕੂ ਨੂੰ ਕੋਈ ਨਸ਼ਾ ਹੀ ਨਹੀਂ ਸਮਝਦੇ। ਜੇ ਉਹ ਤੁਰੇ ਆਉਂਦੇ ਆ ਭਾਵੇਂ ਗੁਰੂ ਘਰ ਮੱਥਾ ਟੇਕਣਾ ਉਹਨਾਂ ਦੇ, ਜੇ ਆਪਾਂ ਬਾਹਲੀਆਂ ਜੇਬਾਂ ਇਕੱਠੀਆਂ ਕਰ ਲਈਏ ਤੇ ਇੱਥੋਂ ਪਤਾ ਨਹੀਂ ਕਿੰਨਿਆਂ ਦੇ ਤੰਬਾਕੂ ਜੇਬਾਂ ਚੋਂ ਨਿਕਲੇ ਆਉਣ। ਜੀ ਇੱਕ ਬੇਨਤੀ ਸੀ, ਤੁਸੀਂ ਮਾਤਾ ਗੁਜਰੀ ਕਾਲਜ ਦੇ ਵਿੱਚ ਪੜ੍ਹੇ ਹੋ। ਮਾਤਾ ਗੁਜਰੀ ਐਸਜੀਪੀਸੀ ਦੀ ਸੰਸਥਾ ਹੈ, ਬਿਲਕੁਲ ਠੀਕ ਹੈ। ਉੱਥੋਂ ਦੀ ਪਰਸੋਂ ਚੌਥੋਂ ਦੀ ਵੀਡੀਓ ਮੇਰੇ ਫੋਨ 'ਚ ਹੈ, ਤੁਹਾਨੂੰ ਮੈਂ ਦਿਖਾ ਦਿੰਦੀ ਆ। ਸਾਡੇ ਕਾਲਜਾਂ ਦੇ ਵਿੱਚ ਤਮਾਕੂ ਵੜ ਗਿਆ, ਸਾਡੇ ਕਾਲਜਾਂ ਦੇ ਬਾੜਨ ਵਾਲੇ ਕੌਣ ਆ? ਸਵਾਲ ਤਾਂ ਇਹੀ ਖੜੇ ਹੁੰਦੇ ਨਾ, ਬਾੜਨ ਵਾਲੇ ਕੌਣ ਆ? ਸਾਡੇ ਜਿਨ੍ਹਾਂ ਨੂੰ ਬਿਹਾਰੀਆਂ ਨੇ ਦਾਖਲੇ ਦਿੱਤੇ ਨੇ, ਅਸੀਂ ਨਾ ਜੀ ਜਿਨ੍ਹਾਂ ਨੂੰ ਬਿਹਾਰੀਆਂ ਨੇ ਦਾਖਲੇ ਦਿੱਤੇ ਨੇ, ਐਸਜੀਪੀਸੀ ਦੇ ਮੈਂਬਰ ਇਸ ਦੇ ਜ਼ਿੰਮੇਵਾਰ ਨੇ, ਪੰਜਾਬ ਸਰਕਾਰ ਇਸ ਦੀ ਜ਼ਿੰਮੇਵਾਰ ਹੈ। ਦੋਵੇਂ ਚੀਜ਼ਾਂ ਜ਼ਿੰਮੇਵਾਰ ਨੇ। ਸਾਡੇ ਕੀ ਮੰਨਦੇ ਹੋ ਵੀ ਉਹ ਪੜਨ ਨਾ ਬਿਹਾਰੀ ਜਾਂ ਯੂਪੀ ਵਾਲੇ ਨਾ ਪੜਨ, ਪੜ੍ਹਾਈ ਛੱਡ ਦੇਣ? ਪੜ੍ਹਨ ਇੱਕ ਕਾਨੂੰਨ ਬਣਿਆ ਹੋਇਆ, ਜਿਹੜੀਆਂ ਸ਼੍ਰੋਮਣੀ ਕਮੇਟੀ ਦੇ ਵਿੱਚ 1925 ਜਾਂ ਮਤਲਬ 30 ਦੇ ਵਿੱਚ ਇੱਕ ਕਾਨੂੰਨ ਬਣਿਆ ਸੀਗਾ, ਜਿਹੜੀਆਂ ਸਿੱਖ ਸੰਸਥਾਵਾਂ ਨੇ ਜਿਹੜੇ ਉਹਦੇ ਵਿੱਚ ਬੱਚੇ ਪੜ੍ਹਨਗੇ ਉਹ ਸਿੱਖ ਰੂਲਾਂ ਦੇ ਮੁਤਾਬਕ ਹੀ ਚੱਲਣਗੇ। ਕਾਨੂੰਨ ਹੈ ਜੀ ਇਹ ਇੱਕ, ਠੀਕ ਹੈ। ਜੇ ਸਾਡੇ ਤਮਾਕੂ ਬੈਨ ਹੈ ਤਾਂ ਬੈਨ ਹੈ ਸਾਡੇ। ਤੁਸੀਂ ਤਾਂ ਆਪ ਫੀਮ ਭੁੱਕੀ ਦੀ ਗੱਲ ਕਰਦੇ ਹੋ ਇੰਟਰਵਿਊਆਂ 'ਚ, ਤੁਸੀਂ ਤਾਂ ਆਪ ਕਹਿੰਦੇ ਵੀ ਫੀਮ ਭੁੱਕੀ ਹੋਣੀ ਚਾਹੀਦੀ ਆ, ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਮੈਂ ਖਸਖਸ ਦੀ ਖੇਤੀ ਦੀ ਗੱਲ ਕਰਦੀ, ਫਿਰ ਉਹ ਵੀ ਤਾਂ ਨਸ਼ਾ ਹੀ ਆ। ਬੇਸ਼ੱਕ ਨਸ਼ਾ ਹੋਵੇ ਪਰ ਉਹ ਰਵਾਇਤੀ ਹੈ। ਉਹਨੇ ਵੀ ਤਾਂ ਘਰ ਨਿਰੀ ਪੱਟ ਤੇ, ਉਹ ਖਸਖਸ ਨੇ ਨਹੀਂ ਪੱਟੇ ਕਿਸੇ ਦੇ ਘਰ। ਖਸਖਸ ਨੇ ਇੱਕ ਵੀ ਘਰ ਪੱਟਿਆ। ਖਸਖਸ ਮਠਿਆਈਆਂ 'ਚ ਪੈਂਦੀ ਆ, ਖਸਖਸ ਪੰਜੀਰੀਆਂ 'ਚ ਪੈਂਦੀ ਆ, ਖਸਖਸ ਸ਼ਰਦਾਈ ਸਾਡੇ ਸਿੰਘ ਪੀਂਦੇ ਨੇ। ਖਸਖਸ ਨੂੰ ਨਹੀਂ, ਜੇ ਮਾਰ ਵੀ ਜਾਣ ਯਾਰ, ਉਹਦੇ 'ਚ ਗੱਲ ਇਹ ਆ ਵੀ ਪੰਜਾਬ ਹੀ ਕਾਹਤੋਂ ਨਹੀਂ, ਸ਼੍ਰੀਨਗਰ ਜੰਮੂ ਸਾਰੇ ਕਿਤੇ ਲੱਗਾ। ਇੱਧਰ ਰਾਜਸਥਾਨ ਆ ਜਾਓ ਇੱਥੇ ਬੀਜਿਆ, ਮੱਧ ਪ੍ਰਦੇਸ਼ ਆ ਜਾਓ ਇੱਧਰ ਬੀਜਿਆ। ਤੁਸੀਂ ਦੱਸੋ ਕਿਹੜੀ ਸਟੇਟ 'ਚ ਨਹੀਂ ਉਗਦਾ? ਪੰਜਾਬ ਦੀ ਧਰਤੀ ਨੂੰ ਕਿਉਂ, ਸਾਡੇ ਨਾਲ ਖਿਲਵਾੜ ਕਿਉਂ? ਪੰਜਾਬ ਲਈ ਚੱਟਾ, ਪੰਜਾਬ ਲਈ ਸਾਨੂੰ ਕੱਲਾ ਚੱਟਾ ਦਿੱਤਾ ਜਾਂਦਾ ਵੀ ਤੁਸੀਂ ਚੱਟਾ। ਹੁਣ ਇਹ ਗੱਲ ਨਾਲ ਮੈਂ ਤੁਹਾਨੂੰ ਦੱਸਦਾ, ਐਗਰੀ ਕਰਿਓ ਵੀ ਕੋਈ ਕਿਸੇ ਦੇ ਮੂੰਹ 'ਚ ਨਹੀਂ ਪਾਉਂਦਾਗਾ, ਹਨਾ, ਨਹੀਂ ਨਾ ਪਾਉਂਦਾ, ਪਰ ਸਾਡੇ ਬੱਚੇ ਨੌਜਵਾਨ ਆ ਜਿਹੜੇ ਉਹ ਉਤੇਜਿਤ ਹੋਏ ਪਏ ਆ। ਕੁਛ ਕੁ ਸਾਡੇ ਕਰਮਾਂ ਕਰਕੇ ਜਿਹੜੀਆਂ ਸਾਨੂੰ ਮੂਵੀਆਂ ਦੀਂਦੀਆਂ ਜਾਂ ਫੋਨਾਂ ਦੇ ਵਿੱਚ ਆ, ਉਹਨਾਂ ਨੇ ਸਾਡਾ ਜਿਹੜਾ ਹਿਰਦਾ ਸੀਗਾ ਉਹਨਾਂ ਨੇ ਤੋੜਤਾ। ਉਹ ਜਿਹੜਾ ਗੁਰਬਾਣੀ ਦੇ ਨਾਲ ਤੁਹਾਡਾ ਅੰਦਰ ਉਹ ਪ੍ਰਾਣ ਆਉਣੇ ਆ ਧੀਆਂ ਭੈਣਾਂ ਨੂੰ ਆਪਦੀਆਂ, ਜਦੋਂ ਭਾਈ ਗੁਰਦਾਸ ਜੀ ਕਹਿੰਦੇ ਨਾ ਪਰ ਨਾਰੀ ਕੋ ਆਤ ਭੈਣ ਬਖਾਨੇ, ਤੇ ਉਹ ਮਾਂ ਭੈਣਾ ਕਹਿਣਾ ਬਹੁਤ ਔਖਾ ਹੈ। ਜਦੋਂ ਗੁਰੂ ਦੇ ਸ਼ਬਦ ਦੀ ਤੁਹਾਡੀ ਟੇਕ ਬਣਦੀ ਆ ਫੇਰ ਜਾ ਕੇ ਕਹਿੰਦੇ ਆ। ਜਿਹੜੇ ਇਹ ਨਸ਼ੇ ਆ ਅੱਜ ਤਾਈਂ ਇਹਨਾਂ ਨੇ ਸਾਨੂੰ, ਕੋਈ ਬੰਦਾ ਕਿਤੇ ਸੌਂਦੇ ਸੀਗੇ ਵੀ ਫੀਮ 'ਚ ਕਿਤੇ ਸਟਿਕਣੀ ਆ ਗਈ ਯਾਰ ਮਰ ਗਿਆ, ਹਨਾ, ਤੇ ਪੋਸਟ ਤਾਂ ਸਾਰੀ ਉਮਰ ਖਾਂਦੇ ਰਹੇ, ਨਾਲੇ ਕੰਮ ਕਰਦੇ ਰਹੇ, ਹਨਾ, ਕਮਾਈਆਂ ਵੀ ਕਰਦੇ ਰਹੇ। ਤੇ ਹੁਣ ਤਾਂ ਚਿੱਟਾ ਪੀ ਕੇ ਉਹ ਜਮਾਂ ਖਤਮ ਹੀ ਹੋ ਗਏ। ਕਿਸੇ ਨੇ ਮਾਂ ਮਾਰਤੀ, ਕਿਸੇ ਨੇ ਪਿਓ ਮਾਰਤਾ, ਕਿਸੇ ਨੇ ਆਪਦਾ ਟੀਕਾ ਲਾ ਕੇ ਉੱਥੇ ਹੀ ਖਤਾਨਾਂ 'ਚ ਰੁੜਿਆ ਫਿਰਦਾਗਾ। ਪੰਜਾਬ ਦੇ ਹਾਲ ਤਾਂ ਇਹ ਹੋਏ ਪਏ ਨਾ। ਵੇਖੋ, ਅਸੀਂ ਇਹ ਨਹੀਂ ਕਹਿੰਦੇ ਕਿ ਵੀ ਹੁਣ ਕਿਸੇ ਨੂੰ ਉਹ ਛਡਾ ਕੇ ਤੇ ਜਵਾਕਾਂ ਨੂੰ ਫੀਮਾਂ ਤੇ ਲਾ ਦਈਏ। ਇਹਦੇ ਵਾਸਤੇ ਸੰਪੂਰਨ ਜਿਹੜੀ ਪੰਜਾਬ ਦੀ ਜਿਹੜੀ ਅਸਲੀ ਜਿਹੜੀ ਗੁਰੂ ਦੇ ਪੱਖ ਤੇ ਆ ਕੇ ਗੱਲ ਕਰਨੀ ਆ, ਜਿਹੜਾ ਅਕੀਦਾ ਉਹ ਆ, ਜਿਹੜਾ ਧਰਮ ਦੀ ਰਾਜਨੀਤੀ ਆ, ਮੀਰੀ ਪੀਰੀ ਦੇ ਮਾਲਕ ਦੀ ਗੱਲ ਕਰਨੀ ਆ, ਉਹ ਸਾਡੀ ਉੱਥੇ ਹੋਣੀ ਆ ਜਿੱਦਣ ਅਕਾਲ ਤਖਤ ਸਾਹਿਬ ਤੋਂ ਅੱਜ ਮੂਸੇ ਵਾਲਾ ਮਰਦਾ, ਅੱਜ ਦੀਪ ਸਿੱਧੂ ਮਰਦਾ ਜਾਂ ਕੋਈ ਵੀ ਮਰਦਾ। ਜੇ ਮਸਾਦ ਆ ਨਾ, ਯਹੂਦੀਆਂ ਨਾਲ ਕੀ ਕੁਛ ਹੋਇਆ, ਮਸਾਦ ਉਹਨਾਂ ਦੀ ਸਭ ਤੋਂ ਟੌਪ ਦੀ ਏਜੰਸੀ ਆ। ਉਹਨਾਂ ਦੇ ਬੰਦੇ ਉੱਥੇ ਫੁੱਟਬਾਲ ਦਾ ਟੂਰਨਾਮੈਂਟ ਖੇਡਣ ਗਏ ਤੇ ਅੱਤਵਾਦੀਆਂ ਨੇ ਉਹਨਾਂ ਨੂੰ ਕਿਡਨੈਪ ਕਰ ਲਿਆ ਤੇ ਉਹਨਾਂ 11 ਦੇ 11 ਬੰਦਿਆਂ ਨੂੰ ਮਾਰਤਾ। ਤੇ ਮਸਾਦ ਨੇ ਉਹ 11 ਦੇ 11 ਬੰਦੇ ਭਾਲੇ ਤੇ ਕੱਲੇ ਕੱਲੇ ਦੇ 11 ਗੋਲੀਆਂ ਕੱਲੇ ਕੱਲੇ ਵਾਲੇ ਵੱਲੋਂ ਕਹੀਆਂ ਉਹਨਾਂ ਨੇ ਵੀ ਇੱਕ ਪਲੇਅਰ ਵੱਲੋਂ 11 ਗੋਲੀਆਂ, ਵੀ ਸਾਰਿਆਂ ਦੀਆਂ ਗੋਲੀਆਂ ਇੱਕ ਬੰਦੇ ਦੇ ਮਾਰਨੀਆਂ। 11 ਦੇ 11 ਬੰਦੇ ਉਹਨਾਂ ਨੇ ਮਾਰਤੇ। ਜਿੱਦਣ ਕਿਤੇ ਸਮਾਂ ਆ ਗਿਆ ਜਿਹੜਾ ਅਕਾਲ ਤਖਤ ਸਾਹਿਬ ਤੋਂ ਇੰਟੈਲੀਜੈਂਸ ਤੇ ਸਾਡੀਆਂ ਜਿਹੜੀਆਂ ਅੱਜ ਲਾਸ਼ਾਂ ਦੂਜਿਆਂ ਲਈ ਅਸੀਂ 60 70 ਹਜ਼ਾਰ ਪਿੱਛੇ ਮਾਰ ਕੇ ਆਉਣੇ ਆ ਨਾ, ਤੇ ਉਹ ਸਾਨੂੰ ਖਾਲਸੇ ਪੰਥ ਦੀ ਰਵਾਇਤਾਂ ਚੋਂ ਨਿਕਲ ਕੇ ਸਾਨੂੰ ਅਸਲੀ ਅਕੀਦੇ ਤੇ ਆਉਣਾ ਪਊਗਾ। ਜਦੋਂ ਅਕਾਲ ਤਖਤ ਸਾਹਿਬ ਤੋਂ ਸਾਡਾ ਜਥੇਦਾਰ ਕਹੂਗਾ ਵੀ ਇਹਦਾ ਹਿਸਾਬ ਤੁਹਾਨੂੰ ਦੇਣਾ ਪਊਗਾ, ਜਦੋਂ ਉੱਥੇ ਜਾ ਕੇ ਆਨੰਦਪੁਰ ਸਾਹਿਬ ਤਖਤਾਂ ਤੇ ਜਾ ਕੇ ਉਹ ਬੰਦਾ, ਸਾਰਿਆਂ ਨੂੰ ਪਤਾ ਵੀ ਸਰਸੇ ਵਾਲੇ ਦਾ ਬੰਦਾ ਜਾ ਕੇ ਸੈਕਟ ਜਗਾ ਕੇ ਉਹਨੇ ਬੰਦੇ ਨੇ ਰਾਗੀ ਸਿੰਘਾਂ ਤੇ ਸਿੱਟੀ, ਨਾ ਰਾਗੀ ਸਿੰਘਾਂ 'ਚ ਬਲ ਪਿਆ, ਉਹਨਾਂ ਦੇ ਕਿਰਪਾਨਾਂ ਪਾਈਆਂ ਤੇ ਨਾ ਉਹਨਾਂ ਤੋਂ ਕਿਹਾ ਗਿਆ। ਤੇ ਜੇ ਜਥੇਦਾਰ ਦਾ ਬਿਆਨ ਆਇਆ ਉਹ ਕਹਿੰਦਾ ਸਾਡੇ ਤੇ 302 ਦਾ ਮੁਕੱਦਮਾ ਆ ਜਾਊਗਾ। ਫਿਟੇ ਮੂੰਹ ਇਹੋ ਜਿਹੇ ਸਿੱਖਾਂ ਦੇ ਯਾਰ, ਸਾਨੂੰ ਜਥੇਦਾਰਾਂ ਨੂੰ ਕਹਿਣਾ ਪੈ ਗਿਆ। ਮੈਂ ਨਾ ਵੀ ਸੱਚੇ ਪਾਤਸ਼ਾਹ ਕਿਤੇ ਉਸ ਪ੍ਰਾਣੀ ਕੋਈ ਸਿੱਖ ਸਾਰੇ ਹੀ ਮਰ ਗਏ ਯਾਰ। ਰਾਗੀ ਸਿੰਘਾਂ ਤੇ ਜਾ ਕੇ ਸਾਡੇ ਤਖਤ ਤੇ ਬੀੜੀਆਂ ਸੱਟ ਦੇਵੇ ਕੋਈ, ਫੇਰ ਸਾਡਾ ਜਿਉਣ ਨਹੀਂ ਕੋਈ ਰਹਿ ਜਾਂਦਾ ਇੱਥੇ। ਜੇ ਉਹ ਬੰਦਾ, ਉਹਦੀ ਜ਼ਰੂਰਤ ਕਿਵੇਂ ਪਈ, ਜੇ ਦਰਬਾਰ ਸਾਹਿਬ ਦਾ ਉਹ ਪਲੰਘ ਕਿਵੇਂ ਛਾਲ ਮਾਰ ਕੇ ਟੱਪਿਆ, ਉਹਦੀ ਜ਼ਰੂਰਤ ਕਿਵੇਂ ਪਈ, ਤੇ ਉਹ ਅੰਦਰ ਲੈ ਜਾ ਕੇ ਜੇ ਐਸਜੀਪੀਸੀ ਨੂੰ ਜੇ ਨਹੀਂ ਮਾਰਦੇ ਤਾਂ ਵੀ ਲੋਕ ਨਾਰਾਜ਼ ਸੀਗੇ, ਜੇ ਮਾਰਤਾ ਤੇ ਉਹਦੇ 'ਚ ਅੱਧੀਆਂ ਗੱਲਾਂ ਹੀ ਛੁਪ ਗਈਆਂ ਵੀ ਇਹ ਕੌਣ ਸੀ ਬੰਦਾ, ਕਿਹਨੇ ਕਿੱਥੋਂ ਭੇਜਿਆ ਸੀ। ਅੱਜ ਤਾਈਂ ਦੱਸਿਆ ਐਸਜੀਪੀਸੀ ਨੇ 328 ਸਰੂਪ ਕਿੱਥੇ ਆ, ਦੱਸਿਆ ਐਸਜੀਪੀਸੀ ਨੇ।
ਸਾਰੀਆਂ ਗੱਲਾਂ ਵੇਖੋ ਇੱਥੇ ਐਸਜੀਪੀਸੀ ਹੀ ਨਿਸ਼ਾਨੇ ਤੇ ਕਿਉਂ ਆ? ਐਸਜੀਪੀਸੀ ਹੀ ਨਿਸ਼ਾਨੇ ਤੇ ਕਿਉਂ ਆ? ਐਸਜੀਪੀਸੀ ਨਿਸ਼ਾਨੇ ਤੇ ਵੀਰ ਇਸ ਕਰਕੇ ਆ, ਐਸਜੀਪੀਸੀ ਨੇ ਸਾਡੇ ਲਿਖਤੀ ਸਰੂਪ ਵਿਗਾੜਤੇ, ਲਿਖਤਾਂ ਵਿਗਾੜਤੀਆਂ, ਸਾਰੇ ਸਰੂਪ ਜਿਹੜੇ ਲੜੀਵਾਰ ਸੀ ਇਕੱਠੇ ਕਰਾਏ, ਕਿਸੇ ਨੂੰ ਵਾਪਸ ਸਰੂਪ ਨਹੀਂ ਦਿੱਤਾ ਗਿਆ, ਤੇ ਅੱਜ ਉਹ ਸਰੂਪ ਕਿੱਥੇ ਆ? ਪੰਜਾਬ ਦੇ ਵਿੱਚ ਹੋਰ ਵੀ ਤਾਂ ਸੰਸਥਾਵਾਂ ਹੈਗੀਆਂ ਨੇ ਜਿਹੜੀ ਮੇਨ ਤੁਹਾਡੇ ਤੇ ਹੋਲਡ ਕੌਣ ਕਰਦੀ ਆ? ਕੱਲੇ ਕੱਲੇ ਗੁਰੂ ਘਰ ਚ ਜਾਓ, ਸਭ ਤੋਂ ਵੱਧ ਪ੍ਰਤੀਨਿਧਤਾ ਕਿਹਦੀ ਆ? ਉਹਨੂੰ ਤੁਸੀਂ ਜਵਾਬ ਦੇ ਕਿਉਂ ਨਹੀਂ ਹੋਊਗਾ ਬਈ? ਹੋਊਗਾ ਉਹ। ਪ੍ਰਕਾਸ਼ ਬਾਦਲ ਜੇ ਹਾਰ ਕੇ ਜਾਂਦਾ ਨਾ ਤੇ ਉਹਨੂੰ ਹਾਰ ਦਾ ਮੂੰਹ ਜਿਉਂਦੇ ਜੀ ਇਸ ਕਰਕੇ ਵੇਖਣਾ ਪਿਆ ਵੀ ਮੈਂ ਧਰਮ ਨਹੀਂ ਕਮਾਇਆ, ਉਹਨੇ ਰਾਜਨੀਤੀ ਕਮਾਈ ਕੱਲੀ। ਰਾਜਨੀਤੀ ਦਾ ਵਾਕਈ ਉਹ ਬਾਬਾ ਬੋੜ ਸੀ, ਉਹਨੇ ਬਹੁਤ ਰਾਜਨੀਤੀ ਚੜ੍ਹਦੀ ਕਲਾ ਨਾਲ ਕੀਤੀ ਤੇ ਆਦਾ, ਪਰ ਉਹਨੇ ਧਰਮ ਦਾ ਕੁਝ ਨਹੀਂ ਰੱਖਿਆ। ਜੇ ਸਾਡੀਆਂ ਲਾਇਬ੍ਰੇਰੀਆਂ 'ਚ ਉਦੋਂ ਸਮਾਨ ਸਾਰਾ ਕੁਝ ਚੱਕ ਕੇ ਲੈ ਗਏ, ਉਹਨਾਂ ਦੇ ਹਿਸਾਬ ਕਿਹਨੇ ਲੈਣੇ ਸੀ? ਇਹਨਾਂ ਨੇ ਤਾਂ ਲਿਖਤੀ ਪੜ੍ਹਤੀ ਕਹਿਤਾ ਵੀ ਅਸੀਂ ਆਹ ਮੋੜਤਾ ਸੀ ਉਹ ਮੋੜਤਾ, ਦਿਖਾਓ ਖਾ ਸਾਨੂੰ ਕਿੱਥੇ ਮੋੜੀਆਂ, ਕਿੱਥੇ ਸਾਡੀਆਂ ਲਿਖਤਾਂ, ਕਿੱਥੇ ਹੁਕਮਨਾਮੇ ਸਾਹਿਬ ਮਹਾਰਾਜ ਦੇ ਉਹ। ਤੇ ਅੱਜ ਜੇ ਆਉਣ ਵਾਲੇ ਸਮੇਂ 'ਚ ਜਿਹੜਾ ਸਾਡੇ ਨਾਲ ਹੋਈ ਜਾਂਦਾ, ਤੇ ਕੱਲ੍ਹ ਨੂੰ ਤਾਂ ਆਉਣ ਵਾਲੀ ਸੰਸਥਾ ਨੂੰ ਮੈਂ ਨਾ ਜਵਾਕਾਂ ਨੂੰ ਸਾਨੂੰ ਇੰਨਾ ਹੀ ਮਿਲ ਜੇ ਵੀ ਇਹ ਗੁਰਬਾਣੀ ਸੱਚੀ ਸੁੱਚੀ ਪੜ੍ਹ ਲੈਣ, ਗੁਰਬਾਣੀ ਦੀਆਂ ਪੰਕਤੀਆਂ 'ਚ ਸਾਰਾ ਕੁਝ ਕਰੀ ਜਾਂਦੇ ਆ, ਤੇ ਜਿਹੜੇ ਹੁਣ ਆਹ ਦਮਦਮੀ ਟਕਸਾਲ ਨੇ ਸਰੂਪ ਛਪਾਏ ਆ ਉਹਨਾਂ 'ਚ ਘੱਟ ਗਲਤੀਆਂ ਕਿੰਨੀਆਂ? ਹਰ ਰੋਜ਼ ਫੋਟੋਆਂ ਵਾਇਰਲ ਹੁੰਦੀਆਂ ਤੇ ਸਾਡੇ ਨਾਲ ਕਰਦੇ ਕੀ ਆ ਇਹ? ਤੇ ਜੇ ਗੋਲੀਆਂ ਮਾਰੀਆਂ ਤੇ ਢੱਡਰਾਂ ਵਾਲੇ ਦੇ ਤਾਂ ਮਾਰਤੀਆਂ, ਤੇ ਜਿਹੜੇ ਬੇਅਦਬੀ ਕਰਦੇ ਫਿਰਦੇ, ਲਲਕਾਰੇ ਮਾਰਦੇ ਫਿਰਦੇ, ਉਹਨਾਂ ਨੂੰ ਕੁਝ ਨਹੀਂ ਕਹਿਣਾ ਅਸੀਂ। ਕੀ ਮੰਨਦੇ ਹੋ? ਆਖਰ ਦੇ ਵਿੱਚ ਚੱਲਦੇ ਆ ਆਖਰੀ ਵੱਲ ਨੂੰ। ਵੇਖੋ ਜੀ, ਸਮਾਂ ਵੇਖੋ, ਕਰਮ ਜਿਹੜਾ ਸਾਡਾ, ਅਸੀਂ ਗੁਰੂ ਦੇ ਅਧੀਨ ਰਹਿ ਕੇ ਕਮਾਉਣਾ, ਸਾਡੀ ਵਿਸ਼ਵਾਸ ਆ ਗੁਰੂ ਤੇ, ਤੇ ਜਿਹੜੀ ਕਲਾ ਉਹ ਗੁਰੂ ਨੇ ਵਰਤਾਉਣੀ ਆ, ਬੰਦੇ ਦੇ ਵੱਸ ਦੀ ਕੋਈ ਗੱਲ ਨਹੀਂ ਰਹਿ ਗਈ। ਜਿਹੜੇ ਹਿਸਾਬ ਨਾਲ ਤਾਂਡਵ ਵੇਖੋ, ਇੱਕ ਚੀਜ਼ ਸੀਗੀ ਅਬਦਾਲੀ ਵਰਗੇ ਸੀਗੇ, ਉਹਨਾਂ ਨੇ ਮੱਥੇ ਨਾਲ ਮੱਥਾ ਲਾ ਕੇ ਲੜਿਆ ਆ ਤੇ ਮੱਥੇ ਨਾਲ ਮੱਥੇ 'ਚ ਹੀ ਵੱਜੇ। ਠੀਕ ਹੈ, ਅੱਜ ਹੈਗਾ ਹਿਜੜਿਆਂ ਦਾ ਰਾਜ, ਇਹ ਪਿੱਠ ਪਿੱਛੇ ਵਾਰ ਕਰਦੇ ਆ। ਇਹ ਪਿੱਠ ਪਿੱਛੇ ਵਾਰ ਕਰਨ ਵਾਲਿਆਂ ਨੂੰ ਸਾਨੂੰ ਆਹ ਸਮਝਣਾ ਪਊਗਾ, ਜਦੋਂ ਤੁਸੀਂ ਬਾਣੀ ਦੇ ਪ੍ਰਭਾਵ 'ਚ ਆ ਜਾਂਦੇ ਆ, ਬਾਣੀ ਹਿਰਦੇ 'ਚ ਹੁੰਦੀ ਆ, ਤੁਹਾਨੂੰ ਬੰਦੇ ਦੀ ਖੜੇ ਦੀ ਸਮਝ ਆ ਜਾਂਦੀ ਆ ਵੀ ਇਹ ਕਿਹਦੇ ਵਾਸਤੇ ਖੜਾ। ਜੀ ਬਿਲਕੁਲ ਸਮਝਦੇ ਨਾ। ਤੇ ਇਸ ਕਰਕੇ ਜਿਹੜਾ ਆਖਰੀ ਆ, ਸੰਗਤ ਨੌਜਵਾਨੀ ਗੁਰਬਾਣੀ ਨਾਲ ਜੁੜੇ, ਬਾਣੀ ਪੜ੍ਹੇ, ਆਪਦੇ ਇਤਿਹਾਸ ਨੂੰ ਵਾਚੇ ਤੇ ਗੁਰੂ ਘਰ ਨਾਲ ਜੁੜੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਐਸਜੀਪੀਸੀ ਦੀਆਂ ਵੋਟਾਂ ਹੁੰਦੀਆਂ, ਪਹਿਲੀ ਗੱਲ ਤਾਂ ਆਪਣੇ ਪਰੰਪਰਾ ਹੀ ਹੈ ਨਹੀਂ ਪੰਥ ਦੇ ਵਿੱਚ, ਪਿਛਲੇ ਆ 17 ਸਾਲਾਂ ਦੀ ਪਰੰਪਰਾ ਇਹ ਵੋਟਾਂ ਵਾਲੀ। ਇਦੋਂ ਪਹਿਲਾਂ ਤਾਂ ਪੰਥ 'ਚ ਕਿਸੇ ਨੇ ਵੋਟ ਨਹੀਂ ਪਾਈ, ਭਾਵੇਂ ਮਾਛੀਵਾੜੇ ਰਹਿਣਾ ਹੋਵੇ, ਭਾਵੇਂ ਕਾਨੂੰਵਾਲ ਦਾ ਸ਼ੰਭ ਹੋਵੇ, ਕੋਈ ਹੋਵੇ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ। ਅਸੀਂ ਉਹ ਕੌਮ ਆ ਯਾਰ ਜਿਹਨੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ 40,000 ਬੰਦਾ ਇੱਕ ਦਿਨ 'ਚ ਸ਼ਹੀਦ ਕਰਵਾ ਲਿਆ ਯਾਰ। ਅਸੀਂ ਉਹ ਰੂਹਾਂ ਦੇ ਪੁੱਤ ਆ, ਜਿਹੜਾ ਬਾਬਾ ਮਣੀ ਸਿੰਘ ਕਹਿੰਦਾ ਇੱਥੋਂ ਬੰਦ ਨਹੀਂ ਪੁੱਤ ਸ਼ੁਰੂ ਹੁੰਦਾ, ਇੱਥੋਂ ਆ, ਤੂੰ ਆਪਦੀ ਹੁਕਮ ਮਨਜ਼ੂਰੀ ਨਾ ਕਰ ਆਪਦੇ ਮਾਲਕ ਦੀ, ਇੱਥੋਂ ਸ਼ੁਰੂ ਆ। ਸਾਡੇ ਵਾਲਿਆਂ ਨੇ ਚੀਕਾਂ ਨਹੀਂ ਮਾਰੀਆਂ ਚੜਖੜੀਆਂ ਤੇ ਨਾ ਸਤਿਗੁਰੂ ਸੱਚੇ ਪਾਤਸ਼ਾਹ ਮਾਰਨ ਦੇਵੇ, ਤੇ ਨਾ ਅਸੀਂ ਡਾਂਗਾਂ ਦੇ ਥੱਲੇ ਕਦੇ ਰੋਈ ਆ। ਜਿਹਦੇ ਨਾਲ ਗੱਲ ਕਰਨੀ ਅੱਖ ਚੱਕ ਪਾ ਕੇ ਕਰਨੀ ਆ, ਤੇ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਦਾਤਾ ਵੀ ਜਿਹੜੀ ਚੜ੍ਹਦੀ ਕਲਾ ਜਵਾਨੀ ਦੀ ਇਹਨਾਂ ਦੇ ਦਿਲਾਂ ਦੇ ਵਿੱਚ ਨਾਮ ਸਿਮਰਨ ਦੀ ਤਾਕਤ ਹੋਵੇ, ਤੇ ਸਤਿਗੁਰੂ ਸੱਚੇ ਪਾਤਸ਼ਾਹ ਬਹੁਤ ਜਲਦ ਉਹ ਕਲਾ ਵਰਤਾਵੇ ਜਿਹੜੀ ਖਾਲਸੇ ਰਾਜ ਦੀ, ਜਿਹੜੀ ਇਸ, ਕਿਉਂਕਿ ਖਾਲਸੇ ਆਪਾਂ ਨੂੰ ਵੀ ਬਣਨਾ ਜ਼ਰੂਰੀ ਹੈ। ਜੇ ਖਾਲਸੇ ਦੀ ਗੱਲ ਕਰਨੀ ਹੈ ਤੇ ਉਹ ਕੀਦਾ ਵੀ ਸਾਡੇ ਅੰਦਰ ਵੱਡਾ ਹੋਣਾ ਚਾਹੀਦਾ, ਵਿਸ਼ਵਾਸ ਰਹਿਣੀ ਬਹਿਣੀ ਸਹਿਣੀ ਜਿਹੜੀ ਇਹ ਸਾਰੀ। ਜੇ ਆਪਾਂ ਕਹਿ ਕੇ ਅੱਜ ਮੈਂ ਇੱਥੇ ਬਹੁਤ ਸਾਡੇ, ਜਿਹੜਾ ਤੁਹਾਨੂੰ ਵੀ ਪਤਾ ਇਸ ਗੱਲ ਦਾ ਵੀ ਜਿਵੇਂ ਆਪਾਂ ਹੁਣ ਸਟੇਟਮੈਂਟ ਇੱਥੇ ਦੇਵੇ, ਬਹੁਤ ਗੱਲਾਂ ਗਰਾਊਂਡ ਲੈਵਲ ਤੇ ਉਹ ਹੁੰਦੀਆਂ ਹੀ ਨਹੀਂ। ਬਿਲਕੁਲ ਕੱਲਾ ਉਹਨਾਂ ਦਾ ਫਲੋ ਆਉਂਦਾ ਹੈਗਾ ਵੀ ਯਾਰ ਅਗਲਾ ਯਾਰ ਉਹਨਾਂ ਵਾਸਤੇ ਤਾੜੀਆਂ ਮਾਰਨਾ ਪੈਂਦਾ ਜੀ, ਹਾਂ ਹਾਂ ਹਾਂ, ਤੇ ਗੱਲ ਉੱਥੇ ਕੱਖ ਵੀ ਨਹੀਂ ਹੁੰਦੀਗੀ। ਇਹਨਾਂ ਚੀਜ਼ਾਂ ਤੋਂ, ਪੰਥ ਨੂੰ ਭਰਮ ਤੋਂ, ਕਿਉਂਕਿ ਜਿਹੜਾ ਇਹ ਚੀਜ਼ ਆ ਸੋਸ਼ਲ ਮੀਡੀਆ, ਕੁਛ ਵੀ ਨਹੀਂਗਾ, ਇਹ ਹੈ ਕੋਈ ਚੀਜ਼, ਕੁਛ ਵੀ ਨਹੀਂ, ਇਹ ਨਥਿੰਗ ਆ, ਨਾ ਇਹਦਾ ਕੋਈ ਆਕਾਰ ਆ ਨਾ ਕੁਛ ਆ। ਤੇ ਫਿਰ ਅਸੀਂ ਮਨ ਦੇ ਵਿਸ਼ਵਾਸ ਉਹਦੇ ਤੇ ਕਰਦੇ ਆ, ਤੇ ਉਹ ਸਾਰੀਆਂ ਚੀਜ਼ਾਂ ਸਾਨੂੰ ਭੜਕਾਉਣ ਵਾਸਤੇ ਪਾ ਕੇ, ਜਿੰਨਾ ਚਿਰ ਸਿੱਖ ਬਾਣੀ ਨਾਲ ਨਹੀਂ ਨਾ ਜੁੜਦਾ ਤੇ ਬਾਣੇ ਨਾਲ ਨਹੀਂ ਜੁੜਦਾ, ਉਹਨਾਂ ਚਿਰ ਸੁਰਤ ਤੇ ਸੰਗ ਆਉਂਦਾ, ਉਹਦਾ ਮੇਲ ਨਹੀਂ ਹੁੰਦਾ। ਜਿਸ ਦਿਨ ਸੁਰਤ ਉਸ ਸ਼ਬਦ ਦੇ ਵਿੱਚ ਸਮੋਗੀ ਤੇ ਮਹਾਰਾਜ ਤੋਂ ਭਿੰਨ ਨਹੀਂ ਅਸੀਂ ਹੋ ਸਕਦੇ। ਉਹ ਸੱਚੇ ਪਾਤਸ਼ਾਹ ਸਾਰਿਆਂ ਤੇ ਰਹਿਮ ਕਰੇ, ਪੰਥ ਦੀ ਚੜ੍ਹਦੀ ਕਲਾ ਕਰੇ। ਤੇ ਕੋਈ ਆਉਣ ਵਾਲਾ ਸਮਾਂ ਇਹ ਨਹੀਂ ਹੋਊਗਾ, ਜੇ ਬਾਬਾ ਮਹਾਰਾਜਾ ਦਲੀਪ ਸਿੰਘ ਦੇ ਡੋਲੇ ਨਾਲ ਕੋਹਿਨੂਰ ਵੱਜਿਆ ਸੀ ਨਾ, ਤੇ ਇੱਥੇ ਮਹਾਰਾਣੀ ਇੰਗਲੈਂਡ ਵਾਲੀ ਵੀ ਇੱਕ ਦਿਨ ਇੱਥੇ ਆਊਗੀ, ਜਿੱਦਣ ਅਕਾਲ ਤਖ਼ਤ ਸਾਹਿਬ ਤੇ ਸਮਾਂ ਆਊਗਾ। ਸੰਤ ਜਰਨੈਲ ਸਿੰਘ ਜੀ ਨੇ ਕਿਹਾ ਸੀਗਾ ਇੱਕ ਦਿਨ ਸਮਾਂ ਆਊਗਾ, ਖਾਲਸਾ ਸਾਰੀ ਦੁਨੀਆ ਦੇ ਰਾਜ ਕਰੂਗਾ। ਤੇ ਅੱਜ ਕੱਲੀ ਕੌਮ ਆਪਣੀ ਹੈ ਜਿਹੜੀ ਸਾਰੀ ਦੁਨੀਆ ਦੇ ਵਿੱਚ ਨਿਸ਼ਾਨ ਝਲਾਈ ਬੈਠੀ ਆ। ਨਹੀਂ ਦਿਖਾਓ ਦੁਨੀਆ ਦੇ ਕਿਸੇ ਨੇ, ਪਿਛਲੀ ਨਿਊਯਾਰਕ ਦੀ ਯੂਨੀਵਰਸਿਟੀ ਆ ਜਿਨ੍ਹਾਂ ਨੇ ਰਿਸਰਚ ਕੀਤੀ ਵੀ ਦੁਨੀਆ ਦੇ ਵਿੱਚ ਕਿਹੜੀ ਬੋਲੀ ਆ ਜਿਹਨੇ ਸਭ ਤੋਂ ਵੱਧ ਵਾਧਾ ਕੀਤਾ, ਤੇ ਉਹ ਪੰਜਾਬੀ ਆ।
ਜੀ ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਜਿਹੜੀ ਕਿ ਗੱਲਬਾਤ ਸੀ ਉਹ ਗੁਰਪ੍ਰੀਤ ਸਿੰਘ ਦਿਉਣਵਾਲਾ ਦੇ ਨਾਲ ਕਰ ਰਹੇ ਸੀ ਤੇ ਇਹ ਗੱਲਾਂ ਬਾਤਾਂ ਕਾਫੀ ਹੋਈਆਂ ਨੇ, ਪੰਥ ਦੀ ਉਸ ਮਰਜ਼ਾਦਾ ਨੂੰ ਲੈ ਕੇ ਹੋਈਆਂ ਨੇ, ਪੰਥ ਦੇ ਉਸ ਕੰਮਾਂ ਨੂੰ ਲੈ ਕੇ ਹੋਈਆਂ ਨੇ ਤੇ ਸਿੱਖ ਕੌਮ ਦੀ ਉਹ ਗੱਲ ਵੀ ਹੋਈ ਆ ਜਿਸ ਗੱਲ ਦੇ ਉੱਪਰ ਆਖਰ ਚਰਚਾ ਬਣੀ ਰਹਿੰਦੀ ਆ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ, ਲਗਾਤਾਰ ਜਿਹੀਆਂ ਮੁਲਾਕਾਤਾਂ ਤੁਹਾਡੇ ਰੂਬਰੂ ਕਰਦੇ ਰਵਾਂਗੇ। ਗੁਰਪ੍ਰੀਤ ਸਿੰਘ ਜੀ, ਜਿਹੜੀ ਸੁਲਤਾਨਪੁਰ ਲੋਧੀ ਵਾਲੀ ਘਟਨਾ ਗਈ, ਉਸ ਨੂੰ ਪੂਰੀ ਘਟਨਾ ਨੂੰ ਕਿਵੇਂ ਦੇਖਦੇ ਹੋ? ਕਿ ਉਸ ਦਾ ਜਿਹੜਾ ਨੈਰੇਟਿਵ ਸੀ ਸਿਰਜਿਆ ਗਿਆ ਸੀ, ਉਸ ਦੇ ਵਿੱਚ ਜੋ ਦੋ ਦਲਾਂ ਦੀ ਟਕਰਾਅ ਸੀਗਾ, ਉਸ ਸਥਿਤੀ ਨੂੰ ਕਿਵੇਂ ਐਨਾਲਾਈਜ਼ ਕਰੋਗੇ? ਜਿਹੜਾ ਪਿਛਲੇ ਇਤਿਹਾਸ ਦੇ ਵਿੱਚ ਜਦੋਂ ਆਪਣੀਆਂ 12 ਮਿਸਲਾਂ ਸੀਗੀਆਂ ਤਕਰੀਬਨ ਬਹੁਤ ਮਿਸਲਾਂ ਆਪਸ ਵਿੱਚ ਵੀ ਉਲਝ ਵੀ ਜਾਂਦੀਆਂ ਸੀ, ਜਗ੍ਹਾਵਾਂ ਨੂੰ ਲੈ ਕੇ ਜਾਂ ਆਪਦੇ ਏਰੀਏ ਨੂੰ ਲੈ ਕੇ ਵੀ ਸਾਡਾ ਕਿੱਥੋਂ ਤੱਕ ਕਬਜ਼ਾ, ਪਰ ਉਹਦੇ ਚ ਬਾਬਰ ਕੇ ਨਹੀਂ ਆਉਂਦੇ ਸੀ। ਆਪ ਅਸੀਂ ਨਿਹੰਗ ਸਿੰਘ ਹੋ ਕੇ ਅਸੀਂ ਕਿਸੇ ਨਿਹੰਗ ਜਿਹੜਾ ਬੁੱਢੇ ਦਲ ਦਾ ਮੁਖੀ ਹੋਵੇ, ਸਾਡੀ ਕੋਈ ਔਕਾਤ ਨਹੀਂ ਉਹਨੂੰ ਮਾੜਾ ਚੰਗਾ ਬੋਲ ਗਏ। ਪਹਿਲਾਂ ਨਿਹੰਗ ਸਿੰਘਾਂ ਨੂੰ ਕੁੱਟਿਆ ਗਿਆ, ਘੋੜੇ ਸ਼ਹੀਦ ਕੀਤੇ ਗਏ, ਤੇ ਜਿਹੜਾ ਉੱਥੇ ਪੁਲਿਸ ਦੇ ਪਰਚਾ ਕੌਣ ਕਰੂਗਾ? ਪੂਰਾ ਜਿਹੜਾ ਮਾਮਲਾ ਸੀਗਾ, ਜਿਵੇਂ ਦੋ ਦਲਾਂ ਦੇ ਟਕਰਾਅ ਦੇ ਵਿੱਚ ਪੁਲਿਸ ਦਾ ਆ ਜਾਣਾ, ਪੁਲਿਸ ਦਾ ਦਖਲ ਅੰਦਾਜ਼ੀ ਦੇ ਦੇਣੀ, ਤੇ ਉਹ ਟਕਰਾਅ ਪੁਲਿਸ ਨੇ ਪੈਦਾ ਕੀਤਾਗਾ, ਜਾਣ ਬੁੱਝ ਕੇ ਕੀਤਾ ਗਿਆ। ਮਾਨ ਸਿੰਘ, ਜਿਹੜੇ ਬਾਬਾ ਮਾਨ ਸਿੰਘ ਸੀ, ਉਹਨਾਂ ਦੇ ਵੱਲੋਂ ਬਲਵੀਰ ਸਿੰਘ ਦੇ ਜਿਹੜੇ ਕਿ ਦੋ ਸਿੰਘ ਸੀ, ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਜਦੋਂ ਦੂਜੇ ਵਿਰੋਧੀ ਧਿਰ ਦਾ ਬੰਨ ਲਿਆ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਬੰਨਿਆ ਹੋਊਗਾ, ਜਿਹੜਾ ਪੁਲਿਸ ਨੇ ਸਾਨੂੰ ਇਹ ਸਰਕੂਲੇਟ ਕਰਨਾ, ਹੋਰ ਉਹਨੂੰ ਕੋਈ ਬਹੁਤਾ ਮਾਰਿਆ ਜਾਂ ਕੁਛ ਕੀਤਾ ਤਾਂ ਨਹੀਂ। ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਇੱਕ ਚਰਚਾ ਬਣੀ ਹੋਈ ਆ ਕਿ ਸੁਲਤਾਨਪੁਰ ਲੋਧੀ ਬੁੰਗਾ ਸਾਹਿਬ ਦੇ ਉੱਪਰ ਪੁਲਿਸ ਦੇ ਵੱਲੋਂ ਹਮਲਾ ਕੀਤਾ ਗਿਆ। ਦੋ ਦਲਾਂ ਦੀ ਲੜਾਈ ਦੇ ਵਿੱਚ ਪੁਲਿਸ ਦਾ ਕੀ ਕੰਮ ਸੀ? ਤਾਂ ਇਸ ਵਿਸ਼ੇ ਨੂੰ ਲੈ ਕੇ ਅਸੀਂ ਅੱਜ ਜਿਹੜੀ ਕਿ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਗੁਰਪ੍ਰੀਤ ਸਿੰਘ ਦਿਉਣਵਾਲਾ ਮੌਜੂਦ ਨੇ, ਨਿਹੰਗ ਸਿੰਘ ਨੇ। ਅਸੀਂ ਉਹਨਾਂ ਦੇ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ ਕਿ ਆਖਰ ਦਲਾਂ ਦੇ ਵਿੱਚ ਅਜਿਹੀ ਜਿਹੜੀ ਕਿ ਟਕਰਾਅ ਦੀ ਸਥਿਤੀ ਆ, ਪਹਿਲਾਂ ਵੀ ਹੁੰਦੀ ਰਹੀ ਹੈ ਜਾਂ ਇਹ ਪਹਿਲੀ ਵਾਰ ਹੋਇਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਪ੍ਰੀਤ ਸਿੰਘ ਜੀ, ਜਿਹੜੀ ਸੁਲਤਾਨਪੁਰ ਲੋਧੀ ਵਾਲੀ ਘਟਨਾ ਗਈ, ਉਸ ਨੂੰ ਪੂਰੀ ਘਟਨਾ ਨੂੰ ਕਿਵੇਂ ਦੇਖਦੇ ਹੋ? ਕਿ ਉਸ ਦਾ ਜਿਹੜਾ ਨੈਰੇਟਿਵ ਸੀ ਸਿਰਜਿਆ ਗਿਆ ਸੀ, ਉਸ ਦੇ ਵਿੱਚ ਜੋ ਦੋ ਦਲਾਂ ਦੀ ਟਕਰਾਅ ਸੀਗਾ, ਉਸ ਸਥਿਤੀ ਨੂੰ ਕਿਵੇਂ ਐਨਾਲਾਈਜ਼ ਕਰੋਗੇ? ਦੇਖੋ, ਸਤਿਗੁਰ ਸੱਚੇ ਪਾਤਸ਼ਾਹ ਦੀ ਜਿਹੜੀ ਸਾਜੀ ਨਵਾਜੀ ਕੌਮ ਆ ਨਾ, ਜੇ ਅਸੀਂ ਪਿਛਲੇ ਇਤਿਹਾਸ ਦੇ ਮੁਤਾਬਕ ਵੀ ਚੱਲ ਪਗੇ, ਜਿਹੜਾ ਪਿਛਲੇ ਇਤਿਹਾਸ ਦੇ ਵਿੱਚ ਜਦੋਂ ਆਪਣੀਆਂ 12 ਮਿਸਲਾਂ ਸੀਗੀਆਂ ਤਕਰੀਬਨ ਬਹੁਤ ਮਿਸਲਾਂ ਆਪਸ ਵਿੱਚ ਵੀ ਉਲਝ ਵੀ ਜਾਂਦੀਆਂ ਸੀ, ਜਗ੍ਹਾਵਾਂ ਨੂੰ ਲੈ ਕੇ ਜਾਂ ਆਪਦੇ ਏਰੀਏ ਨੂੰ ਲੈ ਕੇ ਵੀ ਸਾਡਾ ਕਿੱਥੋਂ ਤੱਕ ਕਬਜ਼ਾ, ਬਥੇਰਾ ਵਾਧਾ ਘਾਟਾ ਹੁੰਦਾ ਰਿਹਾ, ਪਰ ਉਹਦੇ ਚ ਬਾਬਰ ਕੇ ਨਹੀਂ ਆਉਂਦੇ ਸੀ। ਉਹਨਾਂ ਦਾ ਆਪਦਾ ਸੀ, ਸਮਝੌਤਾ ਵੀ ਪੰਥਕ ਤੌਰ ਤੇ ਹੁੰਦਾ ਸੀ, ਜੇ ਲੜਾਈ ਦਾ ਹੁੰਦਾ ਸੀ ਸੀਨ ਉਹ ਵੀ ਪੰਥਕ ਤੌਰ ਤੇ ਆਪਸ ਵਿੱਚ ਨਿਬੜਦੇ। ਜਿਹੜੀ ਹੁਣ ਇਹ ਜਗ੍ਹਾ ਦੀ ਗੱਲ ਆ, ਸਰਦਾਰ ਨਵਾਬ ਕਪੂਰ ਸਿੰਘ ਜੀ ਦਾ ਉਹ ਸਥਾਨ ਹੈ ਜੀ। ਸਾਡੇ 'ਚ ਇੱਕ ਵੱਡਾ ਪਾੜਾ ਇਹ ਗੱਲ ਦਾ ਪੈ ਗਿਆ ਵੀ ਬੁੱਢਾ ਦਲ ਇੱਕ ਹੀ ਆ, ਧਰਨਾ ਦਲ ਇੱਕ ਹੀ ਆ, ਵਿਧੀ ਚੰਦਗੇ ਇੱਕ ਹੀ ਆ, ਪਰ ਜਿਹੜਾ ਬੁੱਢਾ ਦਲ ਦਾ ਕਨਸੈਪਟ ਬਾਬਾ ਸੰਤਾ ਸਿੰਘ ਜੀ ਤੋਂ ਥੋੜਾ ਜਿਹਾ ਪੰਥ ਦੇ ਵਿੱਚ ਚੇਂਜ ਹੋ ਗਿਆ। ਉਹਦੇ ਤੋਂ ਹਜੂਰ ਸਾਹਿਬ ਵਾਲੇ ਬਾਬਾ ਪ੍ਰੇਮ ਸਿੰਘ ਜੀ ਤੋਂ ਬਾਅਦ ਬਾਬਾ ਮਾਨ ਸਿੰਘ ਜੀ ਹੈਗੇ ਆ, ਉਹਨਾਂ ਕੋਲੇ ਅਦਾਲਤੀ ਸਟੇ ਹੈਗੇ ਆ, ਅਦਾਲਤ ਦੇ ਵੱਲੋਂ ਉਹਨਾਂ ਨੇ ਲਿਆ ਵਿਆ ਵੀ ਅਸੀਂ ਸਾਰਾ ਕੁਝ ਵੀ ਇੱਥੇ ਸਾਡਾ ਪ੍ਰਬੰਧ ਚੱਲਦਾ ਸੀ ਸਾਰਾ ਕੁਝ। ਵੇਖੋ, ਬਾਬਾ ਬਲਵੀਰ ਸਿੰਘ ਜੀ ਵੀ ਪੰਥ ਦੀ ਮਹਾਨ ਹਸਤੀ ਆ, ਜਿਨ੍ਹਾਂ ਨੂੰ ਰਤਨ ਪੁਰਸਕਾਰ ਸਭ ਕੁਝ ਮਿਲੇ ਹੋਏ ਆ। ਅਸੀਂ ਨਿਹੰਗ ਸਿੰਘ ਹੋ ਕੇ ਅਸੀਂ ਕਿਸੇ ਨਿਹੰਗ ਜਿਹੜਾ ਬੁੱਢੇ ਦਲ ਦਾ ਮੁਖੀ ਹੋਵੇ, ਸਾਡੀ ਕੋਈ ਔਕਾਤ ਨਹੀਂ ਉਹਨੂੰ ਮਾੜਾ ਚੰਗਾ ਬੋਲ ਗਏ, ਪਰ ਪੰਥ ਦੇ ਵਿੱਚ ਜਿਹੜਾ ਵਿਚਰ ਕੇ ਜਿਹੜੀ ਇੱਜ਼ਤ ਦੀ ਜਾਂ ਬਾਦਸ਼ਾਹਤ ਦੀ ਗੱਲ ਆ, ਜੇ ਬਾਬਾ ਬਹਾਦਰ ਸਿੰਘ ਮਰਿਆ, ਉਹਨਾਂ ਨੂੰ ਗੋਲੀ ਮਾਰੀ ਗਈ ਆ, ਪਰਿਵਾਰ ਦੇ ਇਹਨਾਂ ਦੇ ਵੀ ਬਹੁਤ ਸਿੰਘ ਮਰੇ ਆ, ਉੱਥੇ ਪੁਲਿਸ ਵੀ ਮਰੀ ਆ। ਜਿਹੜਾ ਵਾਅਦਾ ਕਰਨਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਆ ਰਿਹਾ ਹੋਵੇ, ਇਹਨਾਂ ਨੇ ਜਾ ਕੇ ਅਥਰੂ ਗੈਸ ਦੇ ਗੋਲੇ ਘਰਾਂ ਤੇ ਸਿੱਟਨੇ ਹੋਣ, ਪਹਿਲਾਂ ਨਿਹੰਗ ਸਿੰਘਾਂ ਨੂੰ ਕੁੱਟਿਆ ਗਿਆ, ਘੋੜੇ ਸ਼ਹੀਦ ਕੀਤੇ ਗਏ, ਤੇ ਜਿਹੜਾ ਉੱਥੇ ਪੁਲਿਸ ਦੇ ਪਰਚਾ ਕੌਣ ਕਰੂਗਾ? ਜਿਹੜੇ ਨਿਹੰਗ ਸਿੰਘਾਂ ਤੇ ਤਾਂ ਪਰਚਾ ਹੋ ਗਿਆ, ਤੇ ਜਿਹੜੇ ਪੁਲਿਸ ਨੇ ਬੰਦੇ ਮਾਰਤੇ ਜਾਂ ਘੋੜਾ ਮਾਰਤਾ, ਫਿਰ ਉਹਨਾਂ ਦੀ ਜਵਾਬਦਾਰੀ ਕੌਣ ਦੇਊਗਾ? ਪੁਲਿਸ ਤਾਂ ਸਾਰੀ ਨਿਕਲ ਗਈ ਆਪਦੀ। ਠੀਕ ਹੈ, ਜਿਹੜਾ ਦੂਜਾ ਸਾਨੂੰ ਦੁੱਖ ਆ, ਸਾਡੇ ਮਾਰਨੇ ਤਾਂ ਸਾਡੇ ਪੰਜਾਬ ਦੇ ਹੀ ਬੰਦੇ ਆ, ਜਿਹੜੇ ਉੱਤੇ ਏਜੰਸੀਆਂ ਦੇ ਵੱਡੇ ਬੰਦੇ ਬੈਠੇ ਆ ਜਾਂ ਜਿਹੜੀ ਕੋਈ ਵੱਡੇ ਅਹੁਦਿਆਂ ਤੇ ਬੈਠੇ ਆ, ਉਹਨਾਂ ਨੇ ਆਰਡਰ ਦੇਣੇ ਆ। ਜਿਹੜੇ ਥੱਲੜੇ ਪੱਧਰ ਤੇ ਆ ਸਾਡੇ ਬੱਚੇ, ਜਿਹੜੇ ਪੁਲਿਸ ਦੇ ਵਿੱਚ ਭਰਤੀ ਹੋਏ ਵੇ ਆ ਜਾਂ ਕਿਸੇ ਵੀ CRPF ਆ ਜਾਂ ਫੌਜ ਦੇ ਵਿੱਚ ਆ, ਉਹਨਾਂ ਨੂੰ ਸਾਨੂੰ ਕਹਿੰਦੇ ਆ ਵੀ ਇਹ ਤਿਰੰਗੇ ਦੇ ਅਪਮਾਨ ਕਰਦੇ ਆ ਜਾਂ ਕਰਦੇ ਆ। ਸਭ ਤੋਂ ਵੱਧ ਪੰਜਾਬ ਦੇ ਪੁੱਤ ਤਿਰੰਗਿਆਂ 'ਚ ਲਵੇਟ ਕੇ ਆਉਂਦੇ ਆ।
ਤੇ ਜੇ ਅਸੀਂ ਆਪਦੇ ਖਾਲਸੇ ਪੰਥ ਦੀ ਉਹ ਆਜ਼ਾਦੀ ਦੀ ਧੈਰ ਵਾਸਤੇ ਗੱਲ ਕਰਦੇ ਆ ਤੇ ਅਸੀਂ ਅੱਤਵਾਦੀ ਹੋ ਜਾਂਦੇ ਆ, ਵੱਖਵਾਦੀ ਹੋ ਜਾਂਦੇ ਆ। ਇਹ ਚੀਜ਼ ਨੂੰ ਸਾਡੀ ਕੌਮ ਨੂੰ ਸਮਝਣਾ ਪਊਗਾ। ਤੇ ਜਿਹੜਾ ਇਹ ਦਫਾੜ ਆ, ਵੇਖੋ ਹੁਣ ਜਿਹੜਾ ਬਾਬਰ ਕਿਆਵਲੀ ਹੋ ਕੇ ਚੱਲਦਾ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਪੰਥ ਨੂੰ ਸਾਰੀ ਗੱਲ ਦਾ ਪਤਾ, ਤੇ ਜਿਹੜਾ ਪੰਥਕ ਹੋ ਕੇ ਚੱਲਦਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਨੂੰ ਵੀ ਪੰਥ 'ਚ ਨਿਖਾਰ ਦੇਣਾ। ਪੂਰਾ ਜਿਹੜਾ ਮਾਮਲਾ ਸੀਗਾ, ਜਿਵੇਂ ਦੋ ਦਲਾਂ ਦੇ ਟਕਰਾਅ ਦੇ ਵਿੱਚ ਪੁਲਿਸ ਦਾ ਆ ਜਾਣਾ, ਪੁਲਿਸ ਦਾ ਦਖਲ ਅੰਦਾਜ਼ੀ ਦੇ ਦੇਣੀ, ਉਸ ਨੂੰ ਕਿੰਨਾ ਕੁ ਜਾਇਜ਼ ਮੰਨਦੇ? ਵੇਖੋ ਜੀ, ਉਹ ਜੇ ਉਹਨਾਂ ਦੀ ਪਾਵਰ ਹੈਗੀ ਆ, ਪਾਵਰ ਵਾਕਈ ਹੈਗੀ ਆ, ਕਿਉਂਕਿ ਉਹਨਾਂ ਕੋਲੇ ਧੌਂਸੇ ਨਗਾਰੇ ਸਾਰਾ ਕੁਝ ਬੁੱਢੇ ਦਲ ਦੀ ਪਾਵਰ ਆ ਉਹਨਾਂ ਕੋਲੇ। ਜਿਵੇਂ ਇੱਥੇ ਵੀ ਜ਼ਮੀਨਾਂ ਜਾਇਦਾਦਾਂ ਉਹਨਾਂ ਦੀ ਹੁਣ ਵੱਡੇ ਪੱਧਰ ਤੇ ਮੁੱਖ ਮੰਤਰੀ ਸਾਹਿਬ ਦੇ ਵਿਆਹ ਤੇ ਵੀ ਗਏ, ਸਾਰਾ ਕੁਝ ਪਹੁੰਚੇ ਆ ਸਭ ਕੁਝ। ਤੇ ਜੇ ਉਹਨਾਂ ਦੀ ਆਪਸੀ ਸਹਿਮਤੀ ਹੈਗੀ ਆ ਤੇ ਉੱਤੋਂ ਫੋਨ ਜਾਂਦੇ ਆ ਵੀ ਜਾ ਕੇ ਉਹਨਾਂ ਨੂੰ ਨਿਹੰਗ ਸਿੰਘਾਂ ਨੂੰ ਭਾਵੇਂ ਕੁੱਟ ਕੇ ਕੱਢੋ, ਭਾਵੇਂ ਕਿਵੇਂ ਕੱਢੋ, ਤੇ ਖਾਲੀ ਕਰਾਈ ਜਾਵੇ ਜਗ੍ਹਾ, ਹੈਨਾ। ਤੇ ਉਹ ਟਕਰਾਅ ਪੁਲਿਸ ਨੇ ਪੈਦਾ ਕੀਤਾ ਗਾ, ਜਾਣ ਬੁੱਝ ਕੇ ਕੀਤਾ ਗਿਆ। ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਤੋਂ ਐਨ ਮੌਕੇ ਤੋਂ ਪਹਿਲਾਂ ਜੇ ਇਹੀ ਗੱਲ ਕਰਨੀ ਸੀ ਤੇ ਉਹਨਾਂ ਨਾਲ ਪਹਿਲਾਂ ਵੀ ਜਾ ਕੇ ਹੋ ਸਕਦੀ ਸੀ। ਜੇ ਬਾਅਦ ਚੋਂ ਅਫਸਰ ਸਾਹਿਬਾਨ ਬੈਠ ਕੇ ਉੱਥੇ ਗੱਲ ਕਰਦੇ ਆ ਬਾਬਾ ਮਾਨ ਸਿੰਘ ਜੀ ਨਾਲ ਜਾਂ ਜਥੇਬੰਦੀ ਦੇ ਹੋਰ ਸਿੰਘਾਂ ਨਾਲ, ਤੇ ਜੇ ਉਹ ਉਦੋਂ ਛੱਡ ਸਕਦੇ ਆ ਤੇ ਉਹ ਪਹਿਲਾਂ ਵੀ ਜੇ ਪਿਆਰ ਨਾਲ ਕਹਿੰਦੇ ਤੇ ਉਹ ਪਹਿਲਾਂ ਵੀ ਜਾ ਸਕਦੇ ਸੀਗੇ। ਇਹ ਗੱਲਾਂ ਵੀ ਸਾਹਮਣੇ ਆਈਆਂ ਨੇ ਉਸ ਪੂਰੀ ਵੀਡੀਓ ਜਿਹੜੀਆਂ ਵਾਇਰਲ ਹੋਈਆਂ ਨੇ ਕਿ ਮਾਨ ਸਿੰਘ, ਜਿਹੜੇ ਬਾਬਾ ਮਾਨ ਸਿੰਘ ਸੀ, ਉਹਨਾਂ ਦੇ ਵੱਲੋਂ ਬਲਵੀਰ ਸਿੰਘ ਦੇ ਜਿਹੜੇ ਕਿ ਦੋ ਸਿੰਘ ਸੀ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ। ਹਾਂਜੀ, ਇਹ ਵੀਡੀਓ ਵੇਖੀ ਆ। ਹਾਂਜੀ ਬਿਲਕੁਲ, ਉੱਥੇ ਉਹ ਪੁਲਿਸ ਵੀ ਬੈਠੀ ਆ ਮੇਰੇ ਹਿਸਾਬ ਨਾਲ, ਤੇ ਉਹ ਪਿੱਛੇ ਆ ਜਿਹੜਾ ਵੀ ਨਿਹੰਗ ਸਿੰਘ ਫੌਜੀ ਆ ਜਿਹਨੂੰ ਬੰਨਿਆ ਵਿਆ, ਤੇ ਉਹ ਬੁੱਢੇ ਦਲ ਦਾ ਬਾਬਾ ਬਲਵੀਰ ਸਿੰਘ ਦੇ ਸਿੰਘ ਹੋਣਗੇ, ਉਹਨਾਂ ਨੇ ਬੰਨ ਲਏ। ਕਿਉਂਕਿ ਲੜਾਈ ਜਦੋਂ ਦਲ ਪੰਥ ਦੀ ਲੜਾਈ ਤਾਂ ਚੱਲੀ ਜਾਂਦੀ ਹੈ ਨਾ, ਜਦੋਂ ਦੂਜੇ ਵਿਰੋਧੀ ਧਿਰ ਦਾ ਬੰਨ ਲਿਆ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਬੰਨਿਆ ਹੋਊਗਾ। ਜਿਹੜਾ ਪੁਲਿਸ ਨੇ ਸਾਨੂੰ ਇਹ ਸਰਕੂਲੇਟ ਕਰਨਾ, ਹੋਰ ਉਹਨੂੰ ਕੋਈ ਬਹੁਤਾ ਮਾਰਿਆ ਜਾਂ ਕੁਛ ਕੀਤਾ ਤਾਂ ਨਹੀਂ। ਉਹਨੂੰ ਇੱਕ ਗੱਲ ਵੀ ਸਾਡੀ ਇਸ ਗੱਲ ਤੇ ਕਬਜ਼ਾ ਹੋ ਗਿਆ, ਅਸੀਂ ਇੱਥੇ ਆ ਗਏ ਆ, ਉਹਨਾਂ ਨੇ ਉਹਨਾਂ ਨੂੰ ਦਿਖਾਤਾ। ਜਿਹੜੀ ਬੰਦੇ ਛੱਡਣ ਦੀ ਗੱਲ ਹੋਈ, ਜਿਹੜਾ ਖਾਲਸਾ ਪੰਥ ਹੈ ਇਹਦੀਆਂ ਰਵਾਇਤਾਂ ਰਹੀਆਂ, ਸੰਗਲ ਲਾ ਕੇ ਬੰਦਿਆਂ ਨੂੰ ਬੰਨ੍ਹਦੇ ਰਹੇ ਆ। ਸਾਡੀਆਂ ਉਹ ਆਜ਼ਾਦੀਆਂ ਸੀ, ਅਸੀਂ ਆਪਦੀਆਂ ਆਜ਼ਾਦੀਆਂ 'ਚ ਜਿਉਏ ਆ। ਤੇ ਜੇ ਮਾਨ ਸਿੰਘ ਜੀ ਨੇ ਸਾਫ਼ ਗੱਲ ਆਖੀ ਹੈ, ਜੇ ਪੱਤਰਕਾਰ ਉਹਨਾਂ ਨੂੰ ਪੁੱਛਦਾ ਵੀ ਤੁਹਾਡੇ ਕੋਲੇ ਹਥਿਆਰ ਸੀਗੇ, ਉਹ ਕਹਿੰਦੇ ਬਿਲਕੁਲ ਸੀਗੇ, ਹੋਰ ਅਸੀਂ ਐਵੇਂ ਤਾਂ ਨਹੀਂ ਬੈਠੇ। ਜੇ ਕੋਈ ਆਊਗਾ ਤੇ ਅਸੀਂ ਹਥਿਆਰ ਤੁਹਾਡੇ ਤੋਂ ਹੀ ਲਏ ਵੇ ਆ, ਸਾਨੂੰ ਕਿਹੜਾ ਕੋਈ ਬਾਹਰੋਂ AK-47 ਆਉਂਦੀਆਂ, ਇਹਨਾਂ ਦੇ ਹੀ ਦਿੱਤੇ ਵੇ ਆ ਜਿਹੜੇ ਲਾਇਸੈਂਸੀ ਹਥਿਆਰ ਨਾਰਮਲ। ਤੇ ਜੇ ਕੋਈ ਚੜ ਕੇ ਆ ਕੇ ਅਖੰਡ ਪਾਠ ਸਾਹਿਬ ਚੱਲਦੇ ਤੋਂ ਤੇ ਜੇ ਉੱਥੇ ਅਥਰੂ ਗਏ ਦੇ ਗੋਲੇ ਸਿੱਟੂਗਾ, ਗੋਲੀਆਂ ਚਲਾਉਣਗੇ, ਫਿਰ ਜਵਾਬ ਤਾਂ ਬਈ ਸਿੰਘ ਦੇਣਗੇ, ਕਿਸੇ ਦੇ ਵੀ ਚੂੜੀਆਂ ਨਹੀਂ ਪਾਈਆਂ। ਠੀਕ ਆ, ਸਮੇਂ ਦੇ ਮੁਤਾਬਕ ਅੱਜ ਪੰਥਕ ਧਿਰਾਂ ਦੇ ਵਿੱਚ ਇਹ ਟਕਰਾਅ ਸਾਡੇ ਲਈ ਮਾੜਾ। ਸਾਡੀਆਂ ਜਿਹੜੀਆਂ ਅਸਲ ਜਿਹੜੀ ਅਸੀਂ ਗੱਲ ਤੇ ਪਹੁੰਚਣਾ ਜਾਂ ਸਾਡੀ ਕੌਮ ਨੂੰ ਲੋੜ ਆ, ਨੌਜਵਾਨੀ ਨੂੰ ਸੇਧ ਲੈਣ ਦੀ ਲੋੜ ਆ, ਤੇ ਉੱਥੇ ਸਾਨੂੰ ਪਹੁੰਚਣ ਵਾਸਤੇ ਇਹ ਚੀਜ਼ਾਂ ਖਰਾਬ ਹੀ ਕਰਦੀਆਂ। ਇਹ ਸਾਡੇ ਰਾਹ ਦੇ ਰੋੜੇ ਬਣੇ ਹੋਏ ਆ। ਤੁਹਾਨੂੰ ਨਹੀਂ ਲੱਗਦਾ ਵੀ ਕੌਮ ਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ? ਜੋ ਗੱਲਾਂ ਦੀਪ ਸਿੱਧੂ ਜਾਂ ਜੋ ਗੱਲਾਂ ਪੰਜਾਬ ਦੇ ਉਹ ਸ਼ਖਸੀਅਤਾਂ ਕਰਦੀਆਂ ਰਹੀਆਂ ਜਿਹੜੀਆਂ ਇਸ ਦੁਨੀਆ ਦੇ ਵਿੱਚ ਨਹੀਂ ਹੈਗੀਆਂ। ਵੇਖੋ ਜੀ, ਜਿਹੜੀ ਦੀਪ ਸਿੱਧੂ ਵੀਰ ਦੀ ਗੱਲ ਆ, ਬਿਲਕੁਲ ਵਾਜਬ ਤੇ ਸਾਫ਼ ਤੇ ਸਪਸ਼ਟ ਗੱਲ ਉਹ ਬੰਦੇ ਨੇ ਪੰਥ ਦੀ, ਜਿਹੜੀਆਂ ਗੱਲਾਂ ਸਾਡੇ ਬਾਬੇ ਸਾਡੇ ਪ੍ਰਚਾਰਕ ਨਹੀਂ ਸਾਨੂੰ ਕਹਿ ਸਕੇ, ਉਹ ਗੱਲਾਂ ਬਾਈ ਦੀਪ ਸਿੱਧੂ ਨੇ ਕਹਿਤੀਆਂ, ਇਹਦੇ 'ਚ ਕੋਈ ਸ਼ੱਕ ਨਹੀਂ। ਜਿਹੜਾ ਸਿਰ ਜੋੜ ਕੇ ਬੈਠਣ ਦੀ ਗੱਲ ਆ, ਅਸੀਂ ਵਿਰੋਧੀ ਧਿਰਾਂ ਬਾਦਲ ਕੇ, ਅੱਜ ਸਾਰੀ ਸਿੱਖ ਸੰਗਤ SGPC ਦੀ ਵਿਰੋਧੀ ਧਿਰ ਹੈ, ਸਿੱਖ ਸੰਗਤ ਜ਼ਿਆਦਾਤਰ। ਤੇ ਜਿਹੜੇ ਉਹ ਆ, ਉਹ ਨਿੱਕੇ ਨਿੱਕੇ ਜਿਵੇਂ ਭਾਈ ਰਣਜੀਤ ਸਿੰਘ ਜੀ ਹੋ ਗਏ, ਜਿਹੜਾ ਉਹਨਾਂ ਦਾ ਅਕਾਲੀ ਲਹਿਰ ਵੱਲੋਂ ਜਥੇਬੰਦੀ ਦਾ ਚੱਲਦਾ, ਜਾਂ ਹੋਰ ਜਥੇਬੰਦੀਆਂ ਜਿੰਨੀਆਂ ਵੀ ਖੜੀਆਂ ਆਈਆਂ ਉੱਥੇ ਵੀ ਅੱਡੋ ਅੱਡਾ ਭਾਈ ਹਨਾ, ਜਿੰਨੇ ਵੀ ਸਿੰਘ ਹੈਗੇ ਜਾਂ ਜਥੇਬੰਦੀਆਂ, ਉਹਨਾਂ ਨੇ ਕੀ ਕੀਤੇ ਵੀ ਆਪਸ ਵਿੱਚ ਸਿਰ ਜੋੜ ਕੇ, ਹੁਣ ਜਿਵੇਂ ਉਹਨਾਂ ਨੇ ਉਦਣ ਬਿਆਨ 'ਚ ਕਹਿਤਾ ਭਾਈ ਰਣਜੀਤ ਸਿੰਘ ਜੀ ਨੇ ਵੀ ਅਸੀਂ ਸਿਮਰਜੀਤ ਮਾਨ ਤੇ ਵਡਾਲੇ ਨਾਲ ਤਾਂ ਬਿਲਕੁਲ ਹੀ ਨਹੀਂ ਬਹਿਣਾ, ਗੱਲ ਹੀ ਮੁਕਾਤੀ। ਜੇ ਅਸੀਂ ਬੈਠਾਂਗੇ ਨਾ ਤੇ ਫੇਰ ਤਾਂ ਬਾਦਲ ਧਿਰਾਂ ਦਾ ਤਾਂ ਪਿੰਡਾਂ ਤਾਈਂ ਕਬਜ਼ਾ, ਪਿੰਡਾਂ ਤਾਈਂ ਉਹਨਾਂ ਦੀ ਸਾਰੀ ਸੈਟਿੰਗ ਹੈਗੀ ਆ, ਉਹਨਾਂ ਦਾ ਉਹ ਜਿਹੜਾ ਨੈਟਵਰਕ ਹੈਗਾ। ਤੇ ਜੇ ਅੱਜ ਵੀ ਹੋਵੇ ਕੋਈ ਉਹਨਾਂ ਦੀ ਚੋਣ ਸ਼ੁਰੂ ਹੋ ਜੇ ਤੇ SGPC ਬਾਦਲਾਂ ਦੇ ਹੱਥ 'ਚ ਹੀ ਦੁਬਾਰਾ ਆਉਣੀ ਆ। ਬਾਦਲ ਕਿਆਂ ਨੂੰ ਸਿੱਖ ਨਹੀਂ ਮੰਨਦੇ? ਬਾਦਲ ਕਿਆਂ ਨੂੰ ਬਿਲਕੁਲ ਮੰਨਦੇ ਆ। ਮੈਂ ਇਹ ਗੱਲ ਚਾਹੁੰਦਾ ਵੀ ਜੇ ਅਸੀਂ ਬਦਲਾਅ ਦੀ ਗੱਲ ਕਰਦੇ ਆ, ਵੀ ਜਿਵੇਂ ਅਸੀਂ ਕਾਂਗਰਸ ਅਕਾਲੀ ਮਾੜੇ ਕਹਿ ਕੇ ਤੇ ਅਸੀਂ ਇਹ ਚੀਜ਼ ਲੈ ਕੇ ਆਏ ਆ ਸਾਹਮਣੇ ਵੀ ਆ, ਤੇ ਹੁਣ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਬਦਲਾਅ ਵਾਲਾ ਵੀ ਸਾਡਾ ਸਿਰਾ ਲਾਤਾ। ਤੇ ਜੇ ਅਸੀਂ ਹੁਣ SGPC 'ਚ ਬਦਲਾਅ ਚਾਹੁੰਦੇ ਆ ਤੇ ਅਸੀਂ ਇਹਨਾਂ ਵਾਲਾ ਬਦਲਾਅ ਨਹੀਂ ਚਾਹੁੰਦੇਗੇ। ਉੱਥੇ ਜੇ ਹਜੇ ਬਾਦਲ ਕਿਆਂ ਨੇ ਤਾਂ ਪੰਥ ਦੀ ਕੋਈ ਕਸਰ ਛੱਡਤੀ ਹੋਊਗੀ, ਤੇ ਜਿਹੜੇ ਇਹ ਹੋਣਗੇ ਤੇ ਇਹਨਾਂ ਨੇ ਕਸਰ ਨਹੀਂ ਕੋਈ ਰਹਿਣ ਦੇਣੀ। ਤੇ ਜਵੇਂ ਨਾ ਆਪਾਂ ਚੋਪੜੇ ਜਾਈਏ, ਉਦੋਂ ਮੈਂ ਚੰਗਾ ਵੀ ਜਿਹਦੇ ਨਾਲ ਹੱਥ ਜੁੜੇ ਆ ਮਾੜੇ ਹੀ ਸਾਨੂੰ ਚੰਗੇ ਆ। ਜੇ ਗਾਂ ਵਾਲੇ ਸਾਨੂੰ ਇਹੋ ਜਿਹੇ ਮਿਲਨੇ ਆ, ਅੱਜ ਮੁੱਖ ਮੰਤਰੀ ਦੇ ਪੱਗ ਜ਼ਰੂਰ ਬੰਨੀ ਆ ਪਰ ਥੱਲੇ ਕੁਛ ਨਹੀਂਗਾ ਉਹਦੇ।
ਉੱਥੇ ਕੋਠੇ ਤੇ ਛਾਤੀ ਆ, ਥੱਲੇ ਨੀਆਂ ਹੈ ਨਹੀਂ, ਇਹ ਕਦੋਂ ਡਿੱਗ ਪੈਣੀ ਆ, ਦਾੜੀ ਮੁੱਛ ਨਹੀਂ, ਦਾਰੂ ਪੀਣੀ ਆ। ਘਰ ਦਾ ਕੋਈ ਘਰ ਨਹੀਂ ਚਲਾ ਸਕਦਾ ਜਿਹੜਾ ਕੋਈ ਇਹ ਦਾਰੂ ਪੀਂਦਾ ਹੋਵੇ, ਘਰ ਦਾ ਬੰਦਾ ਆਗੂ ਬੰਦਾ ਹੋਵੇ ਤੇ ਘਰ ਚਲਾ ਦੂ। ਅੱਜ ਜੇ ਸਾਨੂੰ ਸੇਧ ਅਸੀਂ ਲੈਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਦਿਲ ਵਿਸ਼ਾਲ ਹੋਣੇ ਚਾਹੀਦੇ ਆ, ਸੋਝੀ ਵੱਡੀ ਹੋਣੀ ਚਾਹੀਦੀ ਆ। ਸਾਰੇ ਬੰਦੇ ਉੱਥੇ ਸਿੱਖ ਜਿਹੜੇ ਐਸਜੀਪੀਸੀ 'ਚ ਕੰਮ ਕਰਦੇ ਹੋਣਗੇ ਜਾਂ ਦਰਬਾਰਾਂ 'ਚ ਸੇਵਾ ਕਰਦੇ ਆ, ਸਾਰੇ ਅਸਿੱਖ ਨਹੀਂਗੇ ਤੇ ਸਾਰੇ ਸਿੱਖ ਨਹੀਂਗੇ। ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਮੁੱਖ ਮੰਤਰੀ ਦਾਰੂ ਪੀਂਦੇ ਨੇ ਜਾਂ ਉਹਨਾਂ ਦੇ ਸਿਰ ਤੇ ਪੱਗ ਬੰਨੀ ਉਹ ਪੰਜਾਬ ਦੀ ਗੱਲ ਨਹੀਂ ਕਰਦੇ? ਮੁੱਖ ਮੰਤਰੀ ਤਾਂ ਡੇਲੀ ਨਹੀਂ ਬਿਲਕੁਲ ਕਰਦੇ ਆ। ਵੇਖੋ ਜੇ ਇੱਕ ਅਸੀਂ ਟੈਸ਼ਨ ਕਰਨਾ, ਹੁਣ ਜਿਵੇਂ ਆ ਖੜੇ ਆ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ, ਮੈਂ ਇੱਥੇ ਸਟੇਟਮੈਂਟ ਕੋਈ ਵੀ ਦੇ ਦਿੰਨਾ ਇੱਕ ਸਟੇਟਮੈਂਟ, ਪਰ ਮੈਂ ਉਹਦੇ ਤੇ ਲਾਗੂ ਨਹੀਂ ਕੁਝ ਵੀ ਕਰਦਾ ਜਾ ਕੇ ਕਹਿ ਮੈਂ ਤੁਹਾਨੂੰ ਦਿੰਨਾ। ਮੈਂ ਜਿਤਾਉਣ ਮੈਂ ਤੁਹਾਨੂੰ ਗੱਲਾਂ ਨਾਲ ਤਾਂ ਆਪਦੇ ਨਾਲ ਖਿੱਚ ਚ ਕਸ਼ਿਸ਼ ਪੈਦਾ ਕਰ ਲਈ ਤੇ ਦੱਸੋ ਰਾਜਿਆਣਾ ਸਾਹਿਬ ਦਾ ਜਾਂ ਮੰਨ ਕੇ ਚਲੋ ਦਵਿੰਦਰਪਾਲ ਭੁੱਲਰ ਸਾਹਿਬ ਦਾ ਇਹਨਾਂ ਦੇ ਹੱਥ 'ਚ ਹੋਲਡ ਆ ਸਟੇਟ ਲੈਵਲ ਤੇ ਕੇਜਰੀਵਾਲ ਦੇ ਸਾਈਨ ਕਰਨੇ, ਕਿਉਂ ਨਹੀਂ ਕਰਦਾ? ਉਹ ਤਾਂ ਕਹਿੰਦੇ ਐਲਜੀ ਦੇ ਹੱਥ 'ਚ ਫਾਈਲ ਆ। ਜਦੋਂ ਸੀਐਮ ਦਾ ਚਿਹਰਾ ਲਾਣੇ ਜਾਂਦੇ ਨੇ ਮੁੱਖ ਮੰਤਰੀ, ਉਦੋਂ ਸਪੈਸ਼ਲ ਇੰਟਰਵਿਊ ਹੁੰਦਾ ਉਹਨਾਂ ਦੇ ਨਾਲ। ਜਿਹੜਾ ਕਿ ਤੁਸੀਂ ਸਵਾਲ ਕੀਤਾ, ਇਹੀ ਸਵਾਲ ਸੇਮ ਮੈਂ ਪੁੱਛਦਾ ਉਹਨਾਂ ਨੂੰ। ਉਹ ਕਹਿੰਦੇ ਐਲਜੀ ਸਾਨੂੰ ਕੰਮ ਨਹੀਂ ਕਰਨ ਦਿੰਦਾ ਬਾਈ ਜੀ, ਕਹਿੰਦੇ ਐਲਜੀ ਦੇ ਹੱਥ 'ਚ ਫਾਈਲ ਆ। ਵੇਖੋ ਐਲਜੀ ਵਾਕਈ ਉੱਥੇ ਕਰਦਾ ਹੋ, ਐਲਜੀ ਨਾਲ ਇੱਥੇ ਵੀ ਰੌਲਾ ਚੱਲੀ ਜਾਂਦਾ। ਪੰਜਾਬ ਦਾ ਵੀ ਇਹੀ ਮਾਹੌਲ ਬਣਿਆ ਖੜਾ ਨਾ ਵੀ ਉਹ ਜਵਾਬਦੇਹੀ ਮੰਗਦਾ ਗਾ, ਚਿੱਠੀਆਂ ਪਾ ਦਿੰਦਾ ਵੀ ਸਾਨੂੰ ਜਵਾਬ ਦਿਓ, ਆ ਕੰਮ ਕਿੱਥੇ ਕੀਤਾ, ਕਿੰਨਾ ਕੀਤਾ। ਵੇਖੋ ਟਕਰਾਅ ਜ਼ਰੂਰ ਹੈਗਾ, ਪਰ ਉਹ ਸਿਰਫ ਟਕਰਾਅ ਸਾਨੂੰ ਉੱਤੇ ਵਿਖਾਇਆ ਜਾਂਦਾ, ਅੰਦਰ ਖਾਤੇ ਸਾਰੇ ਘਿਓ ਖਿਚੜੀ ਆ, ਕੋਈ ਕਿਸੇ ਤੋਂ ਪਾਸੇ ਨਹੀਂਗਾ। ਜੇ ਦੀਪ ਸਿੱਧੂ ਨੇ ਆਖਿਆ ਸੀ ਨਾ ਵੀ ਇਹ ਸੈਂਟਰ ਨਾਲ ਇੱਕ ਮਿਕ ਆ, ਜੇ ਅਸੀਂ ਅੰਮ੍ਰਿਤਪਾਲ ਨੂੰ ਫੜਾਉਣ ਵਾਸਤੇ 25 ਮਿਲਟਰੀਆਂ ਜਾ ਸਕਦੀਆਂ, 25 ਬਟਾਲੀਅਨਾਂ ਜਾ ਸਕਦੀਆਂ, ਤੇ ਜੇ ਅਸੀਂ ਆਹ ਰੋਕਣਾ ਹੋਵੇ ਨਸ਼ਾ ਜਾਂ ਹੋਰ ਕਾਰਜ ਵਾਸਤੇ, ਇਸ ਕਰਕੇ ਤਾਂ ਨਹੀਂ ਮੰਗਾਈਆਂ। ਉਹਨਾਂ ਨੂੰ ਸਾਡੇ ਤੋਂ ਡਰ ਲੱਗਣ ਲੱਗ ਪਿਆ ਵੀ ਇਹ ਨਸ਼ਾ ਬੰਦ ਨਾ ਕਰਾਉਣ, ਇਹ ਨਸ਼ੇ ਦੇ ਮੂਹਰੇ ਨਾ ਹੋਣ। ਜਿਹੜੀ ਉਹਨਾਂ ਨੇ ਗੱਲ ਕਰਨੀ ਉਹ ਤਾਂ ਕਹਿੰਦੇ ਵੀ ਤੁਸੀਂ ਖਾਓ ਤੇ ਮਰ ਜਾਓ। ਜੇ ਅਸੀਂ ਅੱਜ ਕੱਖਾਂ ਤੋਂ ਉੱਠ ਕੇ ਅੱਜ ਆਪਦੇ ਹੱਕ ਦੀ ਗੱਲ ਕਰਨ ਲੱਗ ਪਏ ਤੇ ਅਸੀਂ ਅੱਤਵਾਦੀ ਹੋ ਗਏ ਆ। ਤੇ ਜੇ ਕੱਲ ਦਾਰੂਆਂ ਪੀ ਕੇ ਨਾਲੀਆਂ 'ਚ ਬੀੜੀਆਂ ਪੀ ਕੇ ਡਿੱਗੇ ਪਏ ਸੀਗਾ ਤੇ ਸਾਨੂੰ ਕਿਸੇ ਨੇ ਨਹੀਂ ਪੁੱਛਿਆ ਸੀ, ਉਹ ਕਹਿੰਦੇ ਬਸ ਠੀਕ ਆ। ਫਿਰ ਕਰ ਲੋ ਗੱਲ, ਕੌਣ ਰੋਕਦਾ? ਕਰਦੇ ਆ ਸ਼ਰੇਆਮ ਕਰਦੇ ਆ ਅਸੀਂ। ਸਾਨੂੰ ਇਸ ਮਤਲਬ ਤਾਂ ਹੀ ਲੈ ਕੇ ਜਾਇਆ ਜਾਂਦਾ ਵੀ ਅਗਲੇ ਸਾਨੂੰ ਇੱਥੋਂ, ਜਿਵੇਂ ਹੁਣ 19 ਤਰੀਕ ਨੂੰ ਜਾਣਾ ਸੀਗਾ, 18 19 ਦੋਵੇਂ ਦਿਨ ਮੇਰੇ ਘਰੇ ਪੁਲਿਸ ਬੈਠੀ ਰਹੀ, ਕਿਉਂ ਨਹੀਂ ਸਾਨੂੰ ਜਾਣ ਦਿੱਤਾ ਜਾਂਦਾ? ਕਿਹੜੀ ਗੱਲ ਦੀ ਸਾਡੀ ਕੋਈ ਤੋਪ ਬੀੜੀ ਆ ਵੀ ਜਿਹੜੀ ਅਸੀਂ ਚਲਾ ਦੇਣੀ ਆ? ਸਾਡੇ ਕੋਲੇ ਆਪਦੇ ਸ਼ਾਸਤਰ ਹੀ ਆ ਨਾ ਨਾਰਮਲ, ਜਿਹੜੇ ਸਾਡੇ ਰਵਾਇਤੀ ਆ, ਇਦੋਂ ਵੱਧ ਕੇ ਤਾਂ ਸਾਡੇ ਕੋਲੇ। ਤੇ ਜਿਹੜੀ ਆ ਜ਼ਬਾਨ ਮੱਚਦੇ ਤਾਂ ਇਸ ਗੱਲ ਤੋਂ ਆ ਵੀ ਜਿਹੜੀ ਆਜ਼ਾਦੀ ਦੀ ਗੱਲ ਤੇ ਉਸ ਅਕੀਦੇ ਦੀ ਗੱਲ, ਜਿਹੜੀ ਮਰਿਆਦਾ, ਜਿਹੜੇ ਮਰਿਆਦਾ ਪੁਰਸ਼ੋਤਮ ਲੋਕ ਆ ਅਸੀਂ, ਜਿਹੜਾ ਪੰਜਾਬ ਆ, ਪੰਥ ਆ, ਇਹ ਗੁਰਾਂ ਦੇ ਨਾਂ ਤੇ ਵਸਦਾ, ਕਿਸੇ ਹੋਰ ਦੇ ਨਾਂ ਤੇ ਨਹੀਂ ਵਸਦਾ। ਜ਼ਿੰਦਗੀ ਦੇ ਵਿੱਚ ਕੱਲਾ ਪੰਜਾਬ ਆ ਸਾਰੀ ਦੁਨੀਆ ਦੇ ਵਿੱਚ। ਜੇ ਇਲੂਮੀਨਾਤੀ ਉੱਠੀ ਆ ਤਾਂ ਵੈਸਟ ਚੋਂ ਉੱਠੀ ਆ, ਤੇ ਬਾਬੇ ਨਾਨਕ ਨੇ ਈਸਟ ਦੇ ਵਿੱਚੋਂ ਸਿੱਖੀ ਦਾ ਦੀਵਾ ਜਗਾਇਆ। ਜੇ ਉਹਨਾਂ ਨੇ ਹਨੇਰਾ ਤੋੜਿਆ ਨਾ ਤੇ ਉਹਨਾਂ ਦੀਆਂ ਹਨੇਰਿਆਂ 'ਚ ਗੱਲਾਂ ਹੁੰਦੀਆਂ, ਤੇ ਬਾਬੇ ਨਾਨਕ ਨੇ ਚਾਨਣ ਕੀਤਾ, ਮਿੱਟੀ ਧੁੰਦ ਜਗ ਚਾਨਣ ਹੋਇਆ। ਤੇ ਜੇ ਸਾਡੇ ਅੰਦਰ ਚਾਨਣ ਹੈਗਾ ਤੇ ਸਾਨੂੰ ਉਹ ਗੱਲ ਹੱਕ ਸੱਚ ਦੀ ਕਰਨੀ ਪੈਣੀ ਆ। ਤੁਸੀਂ ਕਿਹਾ ਹੱਕ ਸੱਚ ਦੀ ਗੱਲ ਕਰਨੀ ਪੈਣੀ ਆ। ਹੱਕ ਸੱਚ ਦੀ ਗੱਲ ਕਰਨ ਤੋਂ ਰੋਕਦਾ ਕੌਣ ਆ? ਸਵਾਲ ਤਾਂ ਇਹੀ ਖੜਾ ਹੁੰਦਾ ਨਾ। ਜੇਕਰ ਏਜੰਸੀਆਂ ਰੋਕਦੀਆਂ, ਪੁਲਿਸ ਰੋਕਦੀ ਆ। ਤੁਸੀਂ ਦੇਖੋ ਸਰਕਾਰਾਂ, ਜੇ ਉਦਣ ਆਪਾਂ ਗਏ ਆ, ਮੰਨ ਕੇ ਚਲੋ ਵਹੀਰ ਦੇ ਰੂਪ ਦੇ ਵਿੱਚ ਜਾਂ ਕਾਫਲੇ ਦੇ ਰੂਪ 'ਚ ਆਨੰਦਪੁਰ ਸਾਹਿਬ ਜਾਣਾ, ਕਿਸੇ ਨੂੰ ਕੀ ਤਕਲੀਫ ਆ ਬਈ? ਅਸੀਂ ਕਿਸੇ ਦਾ ਕੀ ਗਲਤ ਕਰਦੇ ਆ ਉਸ ਦੇ ਵਿੱਚ, ਸਾਨੂੰ ਕਿਉਂ ਨਹੀਂ ਜਾਣ ਦਿੱਤਾ ਜਾਂਦਾ? ਹੱਕ ਸੱਚ ਦੀ ਗੱਲ ਹੀ ਨਹੀਂ ਨਾ ਫਿਰ ਕਰਨ ਦਿੱਤੀ। ਫਿਰ ਵੀ ਇੰਨਾ ਇਕੱਠ ਹੋ ਗਿਆ ਸੀ ਕੇਸਗੜ੍ਹ ਸਾਹਿਬ ਤੇ। ਤਾਂ ਵੇਖੋ ਇੱਕ ਤਾਂ ਹੁੰਦੀ ਆ ਸੰਗਤ, ਜਿਹੜੀ ਆਪਣੇ ਇਤਿਹਾਸਕ ਸਥਾਨਾਂ ਤੇ ਸੰਗਤ ਨੇ ਬਿਆਨਤੀ ਰਹਿਣਾ, ਇੱਕ ਤਾਂ ਉਹ ਸੰਗਤ ਆ। ਇੱਕ ਜਿਹੜੀ ਨਿੱਜੀ ਤੌਰ ਤੇ ਸੰਗਤ ਆਪਦੇ ਘਰਾਂ 'ਚੋਂ ਉੱਠ ਕੇ ਸਪੈਸ਼ਲ ਉਸ ਕਾਰਜ ਵਾਸਤੇ ਜਾਣਾ, ਉਹਨਾਂ ਨੂੰ ਕਿਉਂ ਵਾਰੀ-ਵਾਰੀ ਰੋਕਿਆ ਜਾਂਦਾ? ਲੱਖਾ ਸਿਧਾਣਾ ਰੋਕਿਆ, ਅੱਜ ਝੋਟਾ ਰੋਕ ਲਿਆ ਇੱਥੇ, ਹਨਾ, ਜਾਂ ਸੁਖਰਾਜ ਸਿੰਘ ਨੂੰ ਚੱਕ ਲਿਆ ਬਾਜੇ ਖਾਨੇ, ਉਹਨਾਂ ਨੂੰ ਲੈ ਗਿਆ। ਇਹ ਗੱਲਾਂ ਫਿਰ ਕਿਉਂ ਕਰਦੀ ਆ ਸਰਕਾਰ ਸਾਡੇ ਨਾਲ? ਜੇ ਫਰੀडम ਆਫ ਸਪੀਚ ਦੀ ਗੱਲ ਹੈਗੀ ਆ, ਜੇ ਸਾਨੂੰ ਆਪਦੇ ਹੱਕ ਸੱਚ ਦੀ ਗੱਲ ਰੱਖਣ ਦਾ ਆਜ਼ਾਦੀ ਦਾ ਅਧਿਕਾਰ ਹੈਗਾ, ਤੇ ਸਾਡੇ ਨਾਲ ਕਿਉਂ ਨਹੀਂ ਸਾਨੂੰ ਵਿਚਰਨ ਦਿੰਦੇ ਉਸ ਆਜ਼ਾਦੀ ਦੇ ਨਾਲ? ਕਰਦੇ ਤਾਂ ਹੈਗੇ, ਏਡੇ ਏਡੇ ਪ੍ਰਚਾਰਕ ਬੈਠੇ ਆ, ਏਡੇ ਏਡੇ ਪ੍ਰਚਾਰਕ ਆਉਂਦੇ ਨੇ, ਦੀਵਾਨ ਲਾਉਂਦੇ ਨੇ, ਢੋਲਕੀਆਂ ਸੈਣੇ ਚੱਲਦੇ ਨੇ, ਗੱਲ ਹੁੰਦੀ ਆ ਉੱਥੇ ਪ੍ਰਚਾਰ ਦੀ ਗੱਲ ਕਰਦੇ ਜਿਹੜੀ ਇਹੀ ਤਾਂ ਇਹ ਚਾਹੁੰਦੇ ਨੇ ਵੀ ਗੱਲ ਢੋਲਕੀਆਂ ਛਾਣਿਆਂ ਤੱਕ ਹੀ ਰਹਿ ਜਵੇ। ਇਹੀ ਗੱਲ ਚਾਹੁੰਦੇ ਨੇ ਇਹ ਵੀ ਗੱਲ ਸਿਰਫ ਢੋਲਕੀਆਂ ਛਾਣਿਆਂ ਤੱਕ ਰਹਿੰਦੇ ਨੇ, ਵੀ ਆਪਦੇ ਪੁਰਾਤਨ ਪਹਿਰਾਵਾ ਜੋ ਸਾਨੂੰ ਸਪਰਿਟ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤੀ ਸੀਗੀ, ਜੋ ਸਾਨੂੰ ਪਹਿਰਾਵਾ ਦਿੱਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਉਹ ਨਾ ਸਾਡਾ ਰਹੇ। ਪਹਿਰਾਵਾ ਪਾਉਂਦੇ ਨੇ, ਸਾਰੀ ਪਾਉਂਦੇ ਨੇ। ਜਿਹੜੇ ਤੁਸੀਂ ਗੱਲ ਕਰੀ ਆ ਦੀਵਾਨ ਲਾਉਂਦੇ ਨੇ, ਉਹਨਾਂ ਦੇ ਵੀ ਪਹਿਰਾਵਾ ਤਾਂ ਇਹੀ ਪਾਇਆ ਹੁੰਦਾ, ਦਮਾਲੇ ਸਜਾਏ ਹੁੰਦੇ ਨੇ, ਉਹਨਾਂ ਦੇ ਵੀ ਚੋਲੇ ਪਾਏ ਹੁੰਦੇ। ਦੇਖੋ ਪੰਜਾਬ ਜੇ ਮੈਂ ਤੁਹਾਨੂੰ ਇੱਕੋ ਹੀ ਵਿਸ਼ੇ ਤੇ ਗੱਲ ਕਰਦਾ,
ਜੇ ਪੰਜਾਬ ਖਾਲਸਾ ਰਾਜ ਖਾਲਸੇ ਦਾ ਰਿਹਾ, ਠੀਕ ਹੈ, ਇਸੇ ਪੰਜਾਬ ਦੀ ਧਰਤੀ ਦੇ ਉੱਤੇ ਰਿਹਾ, ਖੈਬਰ ਤੱਕ ਰਿਹਾ, ਅਫਗਾਨਿਸਤਾਨ ਤਾਈਂ ਅਸੀਂ ਕਹਿੰਦੇ ਆ ਨਾ, ਦਿੱਲੀ ਤੱਕ ਸਭ ਤਾਈਂ ਰਿਹਾ, ਤੇ ਸਾਡੇ ਸਿੱਖਾਂ ਨੇ ਕਿਸੇ ਨੇ ਤੰਬਾਕੂ ਵੇਚਿਆ ਉਸ ਸੀਰੀਜ਼ 'ਚ, ਕਿਸੇ ਨੇ दारू ਇਸ ਕਰਕੇ ਚਲਾਈ ਵੀ ਅਸੀਂ ਪੈਸੇ ਖੱਟ ਗਏ। ਜੇ ਅੱਜ ਸਾਡੇ ਘਰਾਂ 'ਚ ਤਾਈਂ ਤੰਬਾਕੂ ਸਾਡੇ ਲੋਕਾਂ ਤਾਈਂ, ਅਸੀਂ ਅੱਜ ਨੌਜਵਾਨੀ ਨੂੰ ਕਹਿੰਦੇ ਆ ਚਿੱਟਾ ਛੱਡ ਦੇ, ਕਿਸੇ ਨੂੰ ਫੜ ਕੇ ਨੌਜਵਾਨ ਨੂੰ ਲੋਕ ਕੁੱਟਣ ਲੱਗ ਪੈਂਦੇ ਆ ਚਿੱਟਾ ਲਾਉਂਦਾ, ਤੇ ਅੱਜ ਤਾਈਂ ਆਪਦੇ ਬਜ਼ੁਰਗਾਂ ਨੂੰ ਆਸੇ-ਪਾਸੇ ਝਾਤ ਮਾਰ ਲਿਓ ਤੁਸੀਂ। ਜੇ ਕਿਸੇ ਨੇ ਬੀੜਾ ਹੀ ਛੱਡਤਾ ਹੋਵੇ ਤਾਂ ਮੈਨੂੰ ਕਿਹੋ ਕੀ ਤੁਸੀਂ। ਗਾਰੰਟੀ ਹੈ ਜੇਕਰ ਤੁਸੀਂ ਖਾਲਸਾ ਰਾਜ ਦੀ ਗੱਲ ਕਰਦੇ ਹੋ, ਕੀ ਗਾਰੰਟੀ ਹੈ ਵੀ ਤਮਾਕੂ ਬੰਦ ਹੋ ਜੂ? ਸਾਡੇ ਗੁਰੂ ਨੇ ਕਿਹਾ ਸੀ ਸ਼ਹੀਦੀਆਂ ਦਿੱਤੀਆਂ। ਭਾਈ ਜੈ ਸਿੰਘ ਜੀ ਨਿਕਲੇ ਆਪਦੇ ਖੇਤ ਚੋਂ ਕੰਮ ਕਰਕੇ ਨਾਰਮਲੀ ਤੌਰ ਤੇ ਤੁਰੇ ਆਉਂਦੇ ਆ, ਜਗਰੀਆ ਖਾਨ ਦਾ ਮੁੰਡਾ ਅਬਦੁਲ ਸਮੁੰਦ ਰਾਹ ਦੇ ਵਿੱਚ ਖੜਾ, ਪੰਡਾ ਤੰਬਾਕੂ ਦੀਆਂ ਬੰਨੀਆਂ ਹੋਈਆਂ, ਤੇ ਉਹ ਕਹਿੰਦੇ ਆ ਭਾਈ ਇੱਧਰ ਆ ਕੇ ਤੇ ਪੰਡ ਚਕਾ ਕੇ ਜਾ। ਉਹ ਕਹਿੰਦਾ ਵੀ ਤੁਹਾਡੇ ਮੂਹਰੇ ਹੱਥ ਜੋੜੇ ਵੀ ਇਹ ਦੱਸੋ ਵੀ ਪੰਡ ਚ ਕੀ ਆ। ਉਹ ਕਹਿੰਦੇ ਤੰਬਾਕੂ ਆ। ਉਹ ਕਹਿੰਦਾ ਮੇਰੇ ਗੁਰੂ ਦਾ ਹੁਕਮ ਹੈ, ਤੰਬਾਕੂ ਨੂੰ ਹੱਥ ਕੀ ਮੈਂ ਪੈਰ ਵੀ ਨਹੀਂ ਲਾਉਣਾ। ਇਸ ਤੇ ਪੁੱਠੀ ਖੱਲ ਲਾਈ ਆ, ਇਸ ਇਤਿਹਾਸਕ ਜਗ੍ਹਾ ਤੇ ਖੜਿਆ। ਇਸ ਇਤਿਹਾਸਕ ਜਗ੍ਹਾ ਦੇ ਵਿੱਚ ਤੁਸੀਂ ਇੱਥੋਂ ਬਾਹਰ ਚਲੇ ਜਾਓ, ਬਥੇਰੇ ਮਿਲ ਜਾਣੇ ਤੁਹਾਨੂੰ ਤੰਬਾਕੂ ਦੀਆਂ ਦੁਕਾਨਾਂ। ਅੱਜ ਐਸਜੀਪੀਸੀ ਕਿਉਂ ਨਹੀਂ ਮਤਾ ਪਾਉਂਦੀ? ਦਰਬਾਰ ਸਾਹਿਬ ਜਿਹੜੇ ਅਸੀਂ ਆ ਗੁਰੂ ਕੀ ਕਾਂਛੀ ਦੇ ਵਿੱਚ, ਚਲੋ ਹੋਰ ਕਿਤੋਂ ਪੰਜਾਬ ਚੋਂ ਬਾਹਲਾ ਨਾ ਬੰਦ ਕਰਾਓ, ਤਿੰਨੇ ਤਖਤ ਸਾਹਿਬਾਨਾਂ ਤੇ ਤਾਂ ਹੋ ਜੇ। ਉਹ ਸ਼ਹਿਰ ਦੇ ਅੰਦਰ ਤਾਂ ਐਸਜੀਪੀਸੀ ਮਤਾ ਪਾਵੇ ਵੀ ਸਾਡੇ ਇਸ ਦਾਇਰੇ ਦੇ ਵਿੱਚ। ਹੁਣ ਦਰਬਾਰ ਸਾਹਿਬ ਤੋਂ ਨਿਕਲਦੇ ਖਾਂ ਇੱਟਾਂ ਵਾਲੀਆਂ ਬੀੜੀਆਂ ਵਾਲੀਆਂ ਦੁਕਾਨਾਂ ਲੱਗੀਆਂ। ਸਿੱਖ ਜਿਹੜਾ ਸਭ ਤੋਂ ਜ਼ਿਆਦਾ ਮਾੜੀ ਚੀਜ਼ ਜੇ ਸਿੱਖ ਨੂੰ ਹੈਗੀ ਆ ਤਾਂ ਉਹ ਤੰਬਾਕੂ ਆ। ਤੇ ਜੇ ਇੱਥੇ ਅੜੀਸਰ ਬਰਨਾਲੇ ਦੇ ਨਾਲ ਹੰਡਾਇਆਂ ਦੇ ਔਰਲੇ ਪਾਸੇ ਆਉਣੇ ਆ ਤੇ ਅੜੀ ਸਾਹਿਬ ਗੁਰਦੁਆਰਾ ਸਾਹਿਬ ਆ, ਤੇ ਉੱਥੇ ਸਾਡੇ ਪਿੰਡ ਦਾ ਇੱਕ ਸਿੰਘ ਵੀ ਬਜ਼ੁਰਗ ਬੰਦਾ ਸੀਗਾ ਤੇ ਜਾਵੜਾ ਤੰਬਾਕੂ ਉਹ ਲਾਉਂਦਾ ਸੀ। ਕਹਿੰਦਾ ਯਾਰ ਐਤਵਾਰ ਨੂੰ ਉੱਥੇ ਇੰਨਾ ਇਕੱਠ ਸੀਗਾ, ਅਸੀਂ 2-3 ਕਿਲੋਮੀਟਰ ਪਿੱਛੇ ਹੀ ਖੜੇ ਰਹੇ, ਸਾਡੇ ਤੋਂ ਜਾਇਆ ਹੀ ਨਹੀਂ ਗਿਆ। ਮੈਂ ਕਿਹਾ ਬਾਬਾ ਤੈਨੂੰ ਇਤਿਹਾਸ ਦਾ ਪਤਾ? ਮੈਂ ਕਿਹਾ ਵੀ ਉੱਥੇ ਹੋਇਆ ਕੀ ਹੈ ਜਾਣਦਾ ਤੂੰ? ਘੋੜਾ ਅੜੀ ਕਰ ਗਿਆ ਸੀ, ਤੰਬਾਕੂ ਵਾਲਾ ਖੇਤ ਸੀਗਾ ਗਾਂ, ਤੇ ਮਹਾਰਾਜ ਦਾ ਘੋੜਾ ਅੱਗੇ ਨਹੀਂ ਵਧਿਆ, ਤੇ ਉੱਥੇ ਅੱਜ ਸਥਾਨ ਉਹ ਸੁਸ਼ੋਭਿਤ ਆ ਗੁਰੂ ਆਪਣਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ। ਤੇ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਤੇ ਉਹਦੀ ਜੇਬ 'ਚ ਜਰਦਾ, ਮੈਂ ਕਿਹਾ ਤੈਨੂੰ ਮਹਾਰਾਜ ਕਿਵੇਂ ਅੰਦਰ ਵੜਨ ਦੇ ਦੇਣ? ਕਿਵੇਂ ਵੜੋਗੇ? ਜੇ ਅਸੀਂ ਬਾਹਲੇ ਬੰਦੇ ਤਾਂ ਉਹ ਜਿਹੜੇ ਆਪਣੇ ਆਮ ਬੰਦੇ ਹੁੰਦੇ ਨਾ ਪਿੰਡਾਂ ਵਾਲੇ, ਤੇ ਉਹ ਤੰਬਾਕੂ ਨੂੰ ਕੋਈ ਨਸ਼ਾ ਹੀ ਨਹੀਂ ਸਮਝਦੇ। ਜੇ ਉਹ ਤੁਰੇ ਆਉਂਦੇ ਆ ਭਾਵੇਂ ਗੁਰੂ ਘਰ ਮੱਥਾ ਟੇਕਣਾ ਉਹਨਾਂ ਦੇ, ਜੇ ਆਪਾਂ ਬਾਹਲੀਆਂ ਜੇਬਾਂ ਇਕੱਠੀਆਂ ਕਰ ਲਈਏ ਤੇ ਇੱਥੋਂ ਪਤਾ ਨਹੀਂ ਕਿੰਨਿਆਂ ਦੇ ਤੰਬਾਕੂ ਜੇਬਾਂ 'ਚੋਂ ਨਿਕਲੇ ਹੋਣ। ਜੀ ਇੱਕ ਬੇਨਤੀ ਸੀ, ਤੁਸੀਂ ਮਾਤਾ ਗੁਜਰੀ ਕਾਲਜ ਦੇ ਵਿੱਚ ਪੜ੍ਹੇ ਹੋ। ਮਾਤਾ ਗੁਜਰੀ ਐਸਜੀਪੀਸੀ ਦੀ ਸੰਸਥਾ ਹੈ, ਬਿਲਕੁਲ ਠੀਕ ਹੈ। ਉੱਥੋਂ ਦੀ ਪਰਸੋਂ ਚੌਥ ਦੀ ਵੀਡੀਓ ਮੇਰੇ ਫੋਨ 'ਚ ਤੁਹਾਨੂੰ ਮੈਂ ਦਿਖਾ ਦਿੰਦੀ ਆ। ਸਾਡੇ ਕਾਲਜਾਂ ਦੇ ਵਿੱਚ ਤਮਾਕੂ ਵੜ ਗਿਆ। ਸਾਡੇ ਕਾਲਜਾਂ ਦੇ ਬਾੜਨ ਵਾਲੇ ਕੌਣ ਆ? ਸਵਾਲ ਤਾਂ ਇਹੀ ਖੜੇ ਹੁੰਦੇ ਨਾ, ਬਾੜਨ ਵਾਲੇ ਕੌਣ ਆ? ਸਾਡੇ ਜਿਨ੍ਹਾਂ ਨੂੰ ਬਿਹਾਰੀਆਂ ਨੇ ਦਾਖਲੇ ਦਿੱਤੇ ਨੇ, ਅਸੀਂ ਨਾ ਜੀ ਜਿਨ੍ਹਾਂ ਨੂੰ ਬਿਹਾਰੀਆਂ ਨੇ ਦਾਖਲੇ ਦਿੱਤੇ ਨੇ, ਐਸਜੀਪੀਸੀ ਦੇ ਮੈਂਬਰ ਇਸ ਦੇ ਜ਼ਿੰਮੇਵਾਰ ਨੇ, ਪੰਜਾਬ ਸਰਕਾਰ ਇਸ ਦੀ ਜ਼ਿੰਮੇਵਾਰ ਹੈ। ਦੋਵੇਂ ਚੀਜ਼ਾਂ ਜ਼ਿੰਮੇਵਾਰ ਨੇ। ਸਾਡੇ ਕੀ ਮੰਨਦੇ ਹੋ ਵੀ ਉਹ ਪੜਨ ਨਾ ਬਿਹਾਰੀ ਜਾਂ ਯੂਪੀ ਵਾਲੇ ਨਾ ਪੜਨ, ਪੜ੍ਹਾਈ ਛੱਡ ਦੇਣ? ਪੜ੍ਹਨ ਇੱਕ ਕਾਨੂੰਨ ਬਣਿਆ ਹੋਇਆ, ਜਿਹੜੀਆਂ ਸ਼੍ਰੋਮਣੀ ਕਮੇਟੀ ਦੇ ਵਿੱਚ 1925 ਜਾਂ ਮਤਲਬ 30 ਦੇ ਵਿੱਚ ਇੱਕ ਕਾਨੂੰਨ ਬਣਿਆ ਸੀਗਾ, ਜਿਹੜੀਆਂ ਸਿੱਖ ਸੰਸਥਾਵਾਂ ਨੇ ਜਿਹੜੇ ਉਹਦੇ ਵਿੱਚ ਬੱਚੇ ਪੜ੍ਹਨਗੇ ਉਹ ਸਿੱਖ ਰੂਲਾਂ ਦੇ ਮੁਤਾਬਕ ਹੀ ਚੱਲਣਗੇ। ਕਾਨੂੰਨ ਹੈ ਜੀ ਇਹ ਇੱਕ, ਠੀਕ ਹੈ। ਜੇ ਸਾਡੇ ਤਮਾਕੂ ਬੈਨ ਹੈ ਤਾਂ ਬੈਨ ਹੈ ਸਾਡੇ। ਤੁਸੀਂ ਤਾਂ ਆਪ ਫੀਮ ਭੁੱਕੀ ਦੀ ਗੱਲ ਕਰਦੇ ਹੋ ਇੰਟਰਵਿਊਆਂ 'ਚ, ਤੁਸੀਂ ਤਾਂ ਆਪ ਕਹਿੰਦੇ ਵੀ ਫੀਮ ਭੁੱਕੀ ਹੋਣੀ ਚਾਹੀਦੀ ਆ, ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਮੈਂ ਖਸਖਸ ਦੀ ਖੇਤੀ ਦੀ ਗੱਲ ਕਰਦੀ ਹਾਂ। ਫਿਰ ਉਹ ਵੀ ਤਾਂ ਨਸ਼ਾ ਹੀ ਆ। ਬੇਸ਼ੱਕ ਨਸ਼ਾ ਹੋਵੇ ਪਰ ਉਹ ਰਵਾਇਤੀ ਹੈ। ਉਹਨੇ ਵੀ ਤਾਂ ਘਰ ਨਰੀ ਪੱਟ ਤੇ। ਉਹ ਖਸਖਸ ਨੇ ਨਹੀਂ ਪੱਟੇ ਕਿਸੇ ਦੇ ਘਰ, ਖਸਖਸ ਨੇ ਇੱਕ ਵੀ ਘਰ ਪੱਟਿਆ। ਖਸਖਸ ਮਠਿਆਈਆਂ 'ਚ ਪੈਂਦੀ ਆ, ਖਸਖਸ ਪੰਜੀਰੀਆਂ 'ਚ ਪੈਂਦੀ ਆ, ਖਸਖਸ ਸ਼ਰਦਾਈ ਸਾਡੇ ਸਿੰਘ ਪੀਂਦੇ ਨੇ। ਖਸਖਸ ਨੂੰ ਨਹੀਂ ਜੇ ਮਾਰ ਵੀ ਜਾਣ ਯਾਰ, ਉਹਦੇ 'ਚ ਗੱਲ ਇਹ ਆ ਵੀ ਪੰਜਾਬ ਹੀ ਕਾਹਤੋਂ ਨਹੀਂ, ਸ਼੍ਰੀਨਗਰ ਜੰਮੂ ਸਾਰੇ ਕਿਤੇ ਲੱਗਾ। ਇੱਧਰ ਰਾਜਸਥਾਨ ਆ ਜੋ ਇੱਥੇ ਬੀਜਿਆ, ਮੱਧ ਪ੍ਰਦੇਸ਼ ਆ ਜੋ ਇੱਧਰ ਬੀਜਿਆ। ਤੁਸੀਂ ਦੱਸੋ ਕਿਹੜੀ ਸਟੇਟ 'ਚ ਨਹੀਂ ਉਗਦਾ? ਪੰਜਾਬ ਦੀ ਧਰਤੀ ਨੂੰ ਕਿਉਂ, ਸਾਡੇ ਨਾਲ ਖਿਲਵਾੜ ਕਿਉਂ? ਪੰਜਾਬ ਲਈ ਚੱਟਾ, ਪੰਜਾਬ ਲਈ ਸਾਨੂੰ ਕੱਲਾ ਚੱਟਾ ਦਿੱਤਾ ਜਾਂਦਾ ਵੀ ਤੁਸੀਂ ਚੱਟਾ। ਹੁਣ ਇਹ ਗੱਲ ਨਾਲ ਮੈਂ ਤੁਹਾਨੂੰ ਦੱਸਦਾ, ਐਗਰੀ ਕਰਿਓ ਵੀ ਕੋਈ ਕਿਸੇ ਦੇ ਮੂੰਹ 'ਚ ਨਹੀਂ ਪਾਉਂਦਾਗਾ, ਹਨਾ ਨਹੀਂ ਨਾ ਪਾਉਂਦਾ, ਪਰ ਸਾਡੇ ਬੱਚੇ ਨੌਜਵਾਨ ਆ ਜਿਹੜੇ ਉਹ ਉਤੇਜਿਤ ਹੋਏ ਪਏ ਆ। ਕੁਛ ਕੁ ਸਾਡੇ ਕਰਮਾਂ ਕਰਕੇ ਜਿਹੜੀਆਂ ਸਾਨੂੰ ਮੂਵੀਆਂ ਦੀਂਦੀਆਂ ਜਾਂ ਫੋਨਾਂ ਦੇ ਵਿੱਚ ਆ, ਉਹਨਾਂ ਨੇ ਸਾਡਾ ਜਿਹੜਾ ਹਿਰਦਾ ਸੀਗਾ ਉਹਨਾਂ ਨੇ ਤੋੜਤਾ। ਉਹ ਜਿਹੜਾ ਗੁਰਬਾਣੀ ਦੇ ਨਾਲ ਤੁਹਾਡਾ ਅੰਦਰ ਉਹ ਪ੍ਰਾਣ ਆਉਣੇ ਆ ਧੀਆਂ ਭੈਣਾਂ ਨੂੰ ਆਪਦੀਆਂ। ਜਦੋਂ ਭਾਈ ਗੁਰਦਾਸ ਜੀ ਕਹਿੰਦੇ ਨਾ ਪਰ ਨਾਰੀ ਕੋ ਆਤ ਭੈਣ ਬਖਾਨੇ, ਤੇ ਉਹ ਮਾਂ ਭੈਣਾ ਕਹਿਣਾ ਬਹੁਤ ਔਖਾ ਹੈ। ਜਦੋਂ ਗੁਰੂ ਦੇ ਸ਼ਬਦ ਦੀ ਤੁਹਾਡੀ ਟੇਕ ਬਣਦੀ ਆ ਫੇਰ ਜਾ ਕੇ ਕਹਿੰਦੇ ਆ। ਜਿਹੜੇ ਇਹ ਨਸ਼ੇ ਆ ਅੱਜ ਤਾਈਂ ਇਹਨਾਂ ਨੇ ਸਾਨੂੰ, ਕੋਈ ਬੰਦਾ ਕਿਤੇ ਸੌਂਦੇ ਸੀਗੇ ਵੀ ਫੀਮ 'ਚ ਕਿਤੇ ਸਟਿਕਣੀ ਆ ਗਈ ਯਾਰ ਮਰ ਗਿਆ, ਹਨਾ, ਤੇ ਪੋਸਟ ਤਾਂ ਸਾਰੀ ਉਮਰ ਖਾਂਦੇ ਰਹੇ, ਨਾਲੇ ਕੰਮ ਕਰਦੇ ਰਹੇ।
ਹਨਾ, ਕਮਾਈਆਂ ਵੀ ਕਰਦੇ ਰਹੇ। ਤੇ ਹੁਣ ਤਾਂ ਚਿੱਟਾ ਪੀ ਕੇ ਉਹ ਜਮਾਂ ਖਤਮ ਹੀ ਹੋ ਗਏ। ਕਿਸੇ ਨੇ ਮਾਂ ਮਾਰਤੀ, ਕਿਸੇ ਨੇ ਪਿਓ ਮਾਰਤਾ, ਕਿਸੇ ਨੇ ਆਪਦਾ ਟੀਕਾ ਲਾ ਕੇ ਉੱਥੇ ਹੀ ਖਤਾਨਾਂ 'ਚ ਰੁੜਿਆ ਫਿਰਦਾਗਾ। ਪੰਜਾਬ ਦੇ ਹਾਲਤ ਇਹ ਹੋਏ ਪਏ ਨਾ। ਵੇਖੋ ਅਸੀਂ ਇਹ ਨਹੀਂ ਕਹਿੰਦੇ ਕਿ ਵੀ ਹੁਣ ਕਿਸੇ ਨੂੰ ਉਹ ਛਡਾ ਕੇ ਤੇ ਜਵਾਕਾਂ ਨੂੰ ਫੀਮਾਂ ਤੇ ਲਾ ਦਈਏ। ਇਹਦੇ ਵਾਸਤੇ ਸੰਪੂਰਨ ਜਿਹੜੀ ਪੰਜਾਬ ਦੀ ਜਿਹੜੀ ਅਸਲੀ ਜਿਹੜੀ ਗੁਰੂ ਦੇ ਪੱਖ ਤੇ ਆ ਕੇ ਗੱਲ ਕਰਨੀ ਆ, ਜਿਹੜਾ ਅਕੀਦਾ ਉਹ ਆ, ਜਿਹੜਾ ਧਰਮ ਦੀ ਰਾਜਨੀਤੀ ਆ, ਮੀਰੀ ਪੀਰੀ ਦੇ ਮਾਲਕ ਦੀ ਗੱਲ ਕਰਨੀ ਆ, ਉਹ ਸਾਡੀ ਉੱਥੇ ਹੋਣੀ ਆ ਜਿੱਦਣ ਅਕਾਲ ਤਖਤ ਸਾਹਿਬ ਤੋਂ ਅੱਜ ਮੂਸੇ ਵਾਲਾ ਮਰਦਾ, ਅੱਜ ਦੀਪ ਸਿੱਧੂ ਮਰਦਾ ਜਾਂ ਕੋਈ ਵੀ ਮਰਦਾ। ਮਸਾਦ ਆ ਨਾ, ਯਹੂਦੀਆਂ ਨਾਲ ਕੀ ਕੁਛ ਹੋਇਆ। ਮਸਾਦ ਉਹਨਾਂ ਦੀ ਸਭ ਤੋਂ ਟੌਪ ਦੀ ਏਜੰਸੀ ਆ। ਉਹਨਾਂ ਦੇ ਬੰਦੇ ਉੱਥੇ ਫੁੱਟਬਾਲ ਦਾ ਟੂਰਨਾਮੈਂਟ ਖੇਡਣ ਗਏ ਤੇ ਅੱਤਵਾਦੀਆਂ ਨੇ ਉਹਨਾਂ ਨੂੰ ਕਿਡਨੈਪ ਕਰ ਲਿਆ ਤੇ ਉਹਨਾਂ 11 ਦੇ 11 ਬੰਦਿਆਂ ਨੂੰ ਮਾਰਤਾ। ਤੇ ਮਸਾਦ ਨੇ ਉਹ 11 ਦੇ 11 ਬੰਦੇ ਭਾਲੇ ਤੇ ਕੱਲੇ ਕੱਲੇ ਦੇ 11 ਗੋਲੀਆਂ ਕੱਲੇ ਕੱਲੇ ਵਾਲੇ ਵੱਲੋਂ ਕਹੀਆਂ ਉਹਨਾਂ ਨੇ ਵੀ ਇੱਕ ਪਲੇਅਰ ਵੱਲੋਂ 11 ਗੋਲੀਆਂ, ਵੀ ਸਾਰਿਆਂ ਦੀਆਂ ਗੋਲੀਆਂ ਇੱਕ ਬੰਦੇ ਦੇ ਮਾਰਨੀਆਂ। 11 ਦੇ 11 ਬੰਦੇ ਉਹਨਾਂ ਨੇ ਮਾਰਤੇ। ਜਿੱਦਣ ਕਿਤੇ ਸਮਾਂ ਆ ਗਿਆ ਜਿਹੜਾ ਅਕਾਲ ਤਖਤ ਸਾਹਿਬ ਤੋਂ ਇੰਟੈਲੀਜੈਂਸ ਤੇ ਸਾਡੀਆਂ ਜਿਹੜੀਆਂ ਅੱਜ ਲਾਸ਼ਾਂ ਦੂਜਿਆਂ ਲਈ ਅਸੀਂ 60-70 ਹਜ਼ਾਰ ਪਿੱਛੇ ਮਾਰ ਕੇ ਆਉਣੇ ਆ ਨਾ, ਤੇ ਉਹ ਸਾਨੂੰ ਖਾਲਸੇ ਪੰਥ ਦੀ ਰਵਾਇਤਾਂ ਚੋਂ ਨਿਕਲ ਕੇ ਸਾਨੂੰ ਅਸਲੀ ਅਕੀਦੇ ਤੇ ਆਉਣਾ ਪਊਗਾ। ਜਦੋਂ ਅਕਾਲ ਤਖਤ ਸਾਹਿਬ ਤੋਂ ਸਾਡਾ ਜਥੇਦਾਰ ਕਹੂਗਾ ਵੀ ਇਹਦਾ ਹਿਸਾਬ ਤੁਹਾਨੂੰ ਦੇਣਾ ਪਊਗਾ, ਜਦੋਂ ਉੱਥੇ ਜਾ ਕੇ ਆਨੰਦਪੁਰ ਸਾਹਿਬ ਤਖਤਾਂ ਤੇ ਜਾ ਕੇ ਉਹ ਬੰਦਾ, ਸਾਰਿਆਂ ਨੂੰ ਪਤਾ ਵੀ ਸਰਸੇ ਵਾਲੇ ਦਾ ਬੰਦਾ ਜਾ ਕੇ ਸੈਕਟ ਜਗਾ ਕੇ ਉਹਨੇ ਬੰਦੇ ਨੇ ਰਾਗੀ ਸਿੰਘਾਂ ਤੇ ਸਿੱਟੀ। ਨਾ ਰਾਗੀ ਸਿੰਘਾਂ 'ਚ ਬਲ ਪਿਆ, ਉਹਨਾਂ ਦੇ ਕਿਰਪਾਨਾਂ ਪਾਈਆਂ ਤੇ ਨਾ ਉਹਨਾਂ ਤੋਂ ਕਿਹਾ ਗਿਆ। ਤੇ ਜੇ ਜਥੇਦਾਰ ਦਾ ਬਿਆਨ ਆਇਆ, ਉਹ ਕਹਿੰਦਾ ਸਾਡੇ ਤੇ 302 ਦਾ ਮੁਕੱਦਮਾ ਆ ਜਾਊਗਾ। ਫਿਟੇ ਮੂੰਹ ਇਹੋ ਜਿਹੇ ਸਿੱਖਾਂ ਦੇ ਯਾਰ, ਸਾਨੂੰ ਜਥੇਦਾਰਾਂ ਨੂੰ ਕਹਿਣਾ ਪੈ ਗਿਆ। ਮੈਂ ਨਾ ਵੀ ਸੱਚੇ ਪਾਤਸ਼ਾਹ ਕਿਤੇ ਉਸ ਪ੍ਰਾਣੀ ਕੋਈ ਸਿੱਖ ਸਾਰੇ ਹੀ ਮਰ ਗਏ ਯਾਰ। ਰਾਗੀ ਸਿੰਘਾਂ ਤੇ ਜਾ ਕੇ ਸਾਡੇ ਤਖਤ ਤੇ ਬੀੜੀਆਂ ਸੱਟ ਦੇਵੇ ਕੋਈ, ਫੇਰ ਸਾਡਾ ਜਿਉਣ ਨਹੀਂ ਕੋਈ ਰਹਿ ਜਾਂਦਾ ਇੱਥੇ। ਜੇ ਉਹ ਬੰਦਾ, ਉਹਦੀ ਜ਼ਰੂਰਤ ਕਿਵੇਂ ਪਈ, ਜੇ ਦਰਬਾਰ ਸਾਹਿਬ ਦਾ ਉਹ ਪਲੰਘ ਕਿਵੇਂ ਛਾਲ ਮਾਰ ਕੇ ਟੱਪਿਆ, ਉਹਦੀ ਜ਼ਰੂਰਤ ਕਿਵੇਂ ਪਈ। ਤੇ ਉਹ ਅੰਦਰ ਲਿਜਾ ਕੇ ਜੇ ਐਸਜੀਪੀਸੀ ਨੂੰ ਜੇ ਨਹੀਂ ਮਾਰਦੇ ਤਾਂ ਵੀ ਲੋਕ ਨਾਰਾਜ਼ ਸੀਗੇ, ਜੇ ਮਾਰਤਾ ਤੇ ਉਹਦੇ 'ਚ ਅੱਧੀਆਂ ਗੱਲਾਂ ਹੀ ਛੁਪ ਗਈਆਂ ਵੀ ਇਹ ਕੌਣ ਸੀ ਬੰਦਾ, ਕਿਹਨੇ ਕਿੱਥੋਂ ਭੇਜਿਆ ਸੀ। ਅੱਜ ਤਾਈਂ ਦੱਸਿਆ ਐਸਜੀਪੀਸੀ ਨੇ 328 ਸਰੂਪ ਕਿੱਥੇ ਆ, ਦੱਸਿਆ ਐਸਜੀਪੀਸੀ ਨੇ। ਸਾਰੀਆਂ ਗੱਲਾਂ ਵੇਖੋ ਇੱਥੇ। ਐਸਜੀਪੀਸੀ ਹੀ ਨਿਸ਼ਾਨੇ ਤੇ ਕਿਉਂ ਆ? ਐਸਜੀਪੀਸੀ ਹੀ ਨਿਸ਼ਾਨੇ ਤੇ ਕਿਉਂ ਆ? ਐਸਜੀਪੀਸੀ ਨਿਸ਼ਾਨੇ ਤੇ ਵੀਰ ਇਸ ਕਰਕੇ ਆ, ਐਸਜੀਪੀਸੀ ਨੇ ਸਾਡੇ ਲਿਖਤੀ ਸਰੂਪ ਵਿਗਾੜਤੇ, ਲਿਖਤਾਂ ਵਿਗਾੜਤੀਆਂ। ਸਾਰੇ ਸਰੂਪ ਜਿਹੜੇ ਲੜੀਵਾਰ ਸੀ ਇਕੱਠੇ ਕਰਾਏ, ਕਿਸੇ ਨੂੰ ਵਾਪਸ ਸਰੂਪ ਨਹੀਂ ਦਿੱਤਾ ਗਿਆ। ਤੇ ਅੱਜ ਉਹ ਸਰੂਪ ਕਿੱਥੇ ਆ? ਪੰਜਾਬ ਦੇ ਵਿੱਚ ਹੋਰ ਵੀ ਤਾਂ ਸੰਸਥਾਵਾਂ ਹੈਗੀਆਂ ਨੇ। ਜਿਹੜੀ ਮੇਨ ਤੁਹਾਡੇ ਤੇ ਹੋਲਡ ਕੌਣ ਕਰਦੀ ਆ? ਕੱਲੇ ਕੱਲੇ ਗੁਰੂ ਘਰ 'ਚ ਜਾਓ, ਸਭ ਤੋਂ ਵੱਧ ਪ੍ਰਤੀਨਿਧਤਾ ਕਿਹਦੀ ਆ? ਉਹਨੂੰ ਤੁਸੀਂ ਜਵਾਬ ਦੇ ਕਿਉਂ ਨਹੀਂ ਹੋਊਗਾ ਬਈ? ਹੋਊਗਾ ਉਹ। ਪ੍ਰਕਾਸ਼ ਬਾਦਲ ਜੇ ਹਾਰ ਕੇ ਜਾਂਦਾ ਨਾ ਤੇ ਉਹਨੂੰ ਹਾਰ ਦਾ ਮੂੰਹ ਜਿਉਂਦੇ ਜੀ ਇਸ ਕਰਕੇ ਵੇਖਣਾ ਪਿਆ ਵੀ ਮੈਂ ਧਰਮ ਨਹੀਂ ਕਮਾਇਆ, ਉਹਨੇ ਰਾਜਨੀਤੀ ਕਮਾਈ ਕੱਲੀ। ਰਾਜਨੀਤੀ ਦਾ ਵਾਕਈ ਉਹ ਬਾਬਾ ਬੋੜ ਸੀ, ਉਹਨੇ ਬਹੁਤ ਰਾਜਨੀਤੀ ਚੜ੍ਹਦੀ ਕਲਾ ਨਾਲ ਕੀਤੀ ਤੇ ਆਦਾ, ਪਰ ਉਹਨੇ ਧਰਮ ਦਾ ਕੁਝ ਨਹੀਂ ਰੱਖਿਆ। ਜੇ ਸਾਡੀਆਂ ਲਾਇਬ੍ਰੇਰੀਆਂ 'ਚ ਉਦੋਂ ਸਮਾਨ ਸਾਰਾ ਕੁਝ ਚੱਕ ਕੇ ਲੈ ਗਏ, ਉਹਨਾਂ ਦੇ ਹਿਸਾਬ ਕਿਹਨੇ ਲੈਣੇ ਸੀ? ਇਹਨਾਂ ਨੇ ਤਾਂ ਲਿਖਤੀ ਵਰਤੀ ਕਹਿਤਾ ਵੀ ਅਸੀਂ ਆਹ ਮੋੜਤਾ ਸੀ, ਉਹ ਮੋੜਤਾ। ਦਿਖਾਓ ਖਾ ਸਾਨੂੰ ਕਿੱਥੇ ਮੋੜੀਆਂ, ਕਿੱਥੇ ਸਾਡੀਆਂ ਲਿਖਤਾਂ, ਕਿੱਥੇ ਹੁਕਮਨਾਮੇ ਸਾਹਿਬ ਮਹਾਰਾਜ ਦੇ ਉਹ। ਤੇ ਅੱਜ ਜੇ ਆਉਣ ਵਾਲੇ ਸਮੇਂ 'ਚ ਜਿਹੜਾ ਸਾਡੇ ਨਾਲ ਹੋਈ ਜਾਂਦਾ, ਤੇ ਕੱਲ ਨੂੰ ਤਾਂ ਆਉਣ ਵਾਲੀ ਸੰਸਥਾ ਨੂੰ ਮੈਂ ਨਾ ਜਵਾਕਾਂ ਨੂੰ ਸਾਨੂੰ ਇੰਨਾ ਹੀ ਮਿਲ ਜੇ ਵੀ ਇਹ ਗੁਰਬਾਣੀ ਸੱਚੀ ਸੁੱਚੀ ਪੜ੍ਹ ਲੈਣ, ਗੁਰਬਾਣੀ ਦੀਆਂ ਪੰਕਤੀਆਂ 'ਚ ਸਾਰਾ ਕੁਝ ਕਰੀ ਜਾਂਦੇ ਆ। ਤੇ ਜਿਹੜੇ ਹੁਣ ਆਹ ਦਮਦਮੀ ਟਕਸਾਲ ਨੇ ਸਰੂਪ ਛਪਾਏ ਆ, ਉਹਨਾਂ 'ਚ ਘੱਟ ਗਲਤੀਆਂ ਕਿੰਨੀਆਂ? ਹਰ ਰੋਜ਼ ਫੋਟੋਆਂ ਵਾਇਰਲ ਹੁੰਦੀਆਂ ਤੇ ਸਾਡੇ ਨਾਲ ਕਰਦੇ ਕੀ ਆ ਇਹ? ਤੇ ਜੇ ਗੋਲੀਆਂ ਮਾਰੀਆਂ ਤੇ ਢੱਡਰੀਆਂ ਵਾਲੇ ਦੇ ਤਾਂ ਮਾਰਤੀਆਂ, ਤੇ ਜਿਹੜੇ ਬੇਅਦਬੀ ਕਰਦੇ ਫਿਰਦੇ, ਲਲਕਾਰੇ ਮਾਰਦੇ ਫਿਰਦੇ, ਉਹਨਾਂ ਨੂੰ ਕੁਝ ਨਹੀਂ ਕਹਿਣਾ ਅਸੀਂ। ਕੀ ਮੰਨਦੇ ਹੋ? ਆਖਰ ਦੇ ਵਿੱਚ ਚੱਲਦੇ ਆ ਆਖਰੀ ਵੱਲ ਨੂੰ। ਵੇਖੋ ਜੀ, ਸਮਾਂ ਵੇਖੋ, ਕਰਮ ਜਿਹੜਾ ਸਾਡਾ, ਅਸੀਂ ਗੁਰੂ ਦੇ ਅਧੀਨ ਰਹਿ ਕੇ ਕਮਾਉਣਾ। ਸਾਡੀ ਵਿਸ਼ਵਾਸ ਆ ਗੁਰੂ ਤੇ ਜਿਹੜੀ ਕਲਾ ਉਹ ਗੁਰੂ ਨੇ ਵਰਤਾਉਣੀ ਆ। ਬੰਦੇ ਦੇ ਵੱਸ ਦੀ ਕੋਈ ਗੱਲ ਨਹੀਂ ਰਹਿ ਗਈ। ਜਿਹੜੇ ਹਿਸਾਬ ਨਾਲ ਤਾਂਡਵ, ਵੇਖੋ ਇੱਕ ਚੀਜ਼ ਸੀਗੀ, ਅਬਦਾਲੀ ਵਰਗੇ ਸੀਗੇ, ਉਹਨਾਂ ਨੇ ਮੱਥੇ ਨਾਲ ਮੱਥਾ ਲਾ ਕੇ ਲੜਿਆ ਆ ਤੇ ਮੱਥੇ ਨਾਲ ਮੱਥੇ 'ਚ ਹੀ ਵੱਜੇ। ਠੀਕ ਹੈ। ਅੱਜ ਹੈਗਾ ਹੀ ਜਿਹੜਿਆਂ ਦਾ ਰਾਜ, ਇਹ ਪਿੱਠ ਪਿੱਛੇ ਵਾਰ ਕਰਦੇ ਆ। ਇਹ ਪਿੱਠ ਪਿੱਛੇ ਵਾਰ ਕਰਨ ਵਾਲਿਆਂ ਨੂੰ ਸਾਨੂੰ ਆਹ ਸਮਝਣਾ ਪਊਗਾ, ਜਦੋਂ ਤੁਸੀਂ ਬਾਣੀ ਦੇ ਪ੍ਰਭਾਵ 'ਚ ਆ ਜਾਂਦੇ ਆ, ਬਾਣੀ ਹਿਰਦੇ 'ਚ ਹੁੰਦੀ ਆ, ਤੁਹਾਨੂੰ ਬੰਦੇ ਦੀ ਖੜੇ ਦੀ ਸਮਝ ਆ ਜਾਂਦੀ ਆ ਵੀ ਇਹ ਕਿਹਦੇ ਵਾਸਤੇ ਖੜਾ। ਜੀ ਬਿਲਕੁਲ ਸਮਝਦੇ ਨਾ। ਤੇ ਇਸ ਕਰਕੇ ਜਿਹੜਾ ਆਖਰੀ ਆ, ਸੰਗਤ ਨੌਜਵਾਨੀ ਗੁਰਬਾਣੀ ਨਾਲ ਜੁੜੇ, ਬਾਣੀ ਪੜ੍ਹੇ, ਆਪਦੇ ਇਤਿਹਾਸ ਨੂੰ ਵਾਚੇ ਤੇ ਗੁਰੂ ਘਰ ਨਾਲ ਜੁੜੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਐਸਜੀਪੀਸੀ ਦੀਆਂ ਵੋਟਾਂ ਹੁੰਦੀਆਂ, ਪਹਿਲੀ ਗੱਲ ਤਾਂ ਆਪਣੇ ਪਰੰਪਰਾ ਹੀ ਹੈ ਨਹੀਂ ਪੰਥ ਦੇ ਵਿੱਚ। ਪਿਛਲੇ 17 ਸਾਲਾਂ ਦੀ ਪਰੰਪਰਾ ਹੈ
ਵੋਟਾਂ ਵਾਲੀ। ਇਦੋਂ ਪਹਿਲਾਂ ਤਾਂ ਪੰਥ 'ਚ ਕਿਸੇ ਨੇ ਵੋਟ ਨਹੀਂ ਪਾਈ, ਭਾਵੇਂ ਮਾਛੀਵਾੜੇ ਰਹਿਣਾ ਹੋਵੇ, ਭਾਵੇਂ ਕਾਨੂੰਵਾਲ ਦਾ ਸ਼ੰਭ ਹੋਵੇ, ਕੋਈ ਹੋਵੇ, ਵੱਡਾ ਘੱਲੂਘਾਰਾ ਛੋਟਾ ਘੱਲੂਘਾਰਾ। ਅਸੀਂ ਉਹ ਕੌਮ ਆ ਯਾਰ ਜਿਹਨੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ 40,000 ਬੰਦਾ ਇੱਕ ਦਿਨ 'ਚ ਸ਼ਹੀਦ ਕਰਵਾ ਲਿਆ ਯਾਰ। ਅਸੀਂ ਉਹ ਰੂਹਾਂ ਦੇ ਪੁੱਤ ਆ ਜਿਹੜਾ ਬਾਬਾ ਮਣੀ ਸਿੰਘ ਕਹਿੰਦਾ ਇੱਥੋਂ ਬੰਦ ਨਹੀਂ ਪੁੱਤ ਸ਼ੁਰੂ ਹੁੰਦਾ, ਇੱਥੋਂ ਆ ਤੂੰ ਆਪਦੀ ਹੁਕਮ ਮਨਜ਼ੂਰੀ ਨਾ ਕਰ ਆਪਦੇ ਮਾਲਕ ਦੀ, ਇੱਥੋਂ ਸ਼ੁਰੂ ਆ। ਸਾਡੇ ਵਾਲਿਆਂ ਨੇ ਚੀਕਾਂ ਨਹੀਂ ਮਾਰੀਆਂ ਚਰਖੜੀਆਂ ਤੇ ਨਾ ਸਤਿਗੁਰੂ ਸੱਚੇ ਪਾਤਸ਼ਾਹ ਮਾਰਨ ਦੇਵੇ, ਤੇ ਨਾ ਅਸੀਂ ਡਾਂਗਾਂ ਦੇ ਥੱਲੇ ਕਦੇ ਰੋਈ ਆ। ਜਿਹਦੇ ਨਾਲ ਗੱਲ ਕਰਨੀ ਅੱਖ ਚੱਕ ਪਾ ਕੇ ਕਰਨੀ ਆ, ਤੇ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਦਾਤਾ ਵੀ ਜਿਹੜੀ ਚੜ੍ਹਦੀ ਕਲਾ ਜਵਾਨੀ ਦੀ ਇਹਨਾਂ ਦੇ ਦਿਲਾਂ ਦੇ ਵਿੱਚ ਨਾਮ ਸਿਮਰਨ ਦੀ ਤਾਕਤ ਹੋਵੇ, ਤੇ ਸਤਿਗੁਰੂ ਸੱਚੇ ਪਾਤਸ਼ਾਹ ਬਹੁਤ ਜਲਦ ਉਹ ਕਲਾ ਵਰਤਾਵੇ ਜਿਹੜੀ ਖਾਲਸੇ ਰਾਜ ਦੀ, ਜਿਹੜੀ ਇਸ ਕਿਉਂਕਿ ਖਾਲਸੇ ਆਪਾਂ ਨੂੰ ਵੀ ਬਣਨਾ ਜ਼ਰੂਰੀ ਹੈ। ਜੇ ਖਾਲਸੇ ਦੀ ਗੱਲ ਕਰਨੀ ਹੈ ਤੇ ਉਹ ਅਕੀਦਾ ਵੀ ਸਾਡੇ ਅੰਦਰ ਵੱਡਾ ਹੋਣਾ ਚਾਹੀਦਾ, ਵਿਸ਼ਵਾਸ ਰਹਿਣੀ ਬਹਿਣੀ ਸਹਿਣੀ ਜਿਹੜੀ ਇਹ ਸਾਰੀ। ਜੇ ਆਪਾਂ ਕਹਿ ਕੇ ਅੱਜ ਮੈਂ ਇੱਥੇ ਬਹੁਤ ਸਾਡੇ ਜਿਹੜਾ ਤੁਹਾਨੂੰ ਵੀ ਪਤਾ ਇਸ ਗੱਲ ਦਾ ਵੀ ਜਿਵੇਂ ਆਪਾਂ ਹੁਣ ਸਟੇਟਮੈਂਟ ਇੱਥੇ ਦੇਵੇ, ਬਹੁਤ ਗੱਲਾਂ ਗਰਾਊਂਡ ਲੈਵਲ ਤੇ ਉਹ ਹੁੰਦੀਆਂ ਹੀ ਨਹੀਂ। ਬਿਲਕੁਲ ਕੱਲਾ ਉਹਨਾਂ ਦਾ ਫਲੋ ਆਉਂਦਾ ਹੈਗਾ ਵੀ ਯਾਰ ਅਗਲਾ ਯਾਰ ਉਹਨਾਂ ਵਾਸਤੇ ਤਾੜੀਆਂ ਮਾਰਨਾ ਪੈਂਦਾ ਜੀ, ਹਾਂ ਹਾਂ ਹਾਂ, ਤੇ ਗੱਲ ਉੱਥੇ ਕੱਖ ਵੀ ਨਹੀਂ ਹੁੰਦੀਗੀ। ਇਹਨਾਂ ਚੀਜ਼ਾਂ ਤੋਂ ਪੰਥ ਨੂੰ ਭਰਮ ਤੋਂ, ਕਿਉਂਕਿ ਜਿਹੜਾ ਇਹ ਚੀਜ਼ ਆ ਸੋਸ਼ਲ ਮੀਡੀਆ ਕੁਛ ਵੀ ਨਹੀਂਗਾ, ਇਹ ਹੈ ਕੋਈ ਚੀਜ਼ ਕੁਛ ਵੀ ਨਹੀਂ, ਇਹ ਨਥਿੰਗ ਆ, ਨਾ ਇਹਦਾ ਕੋਈ ਆਕਾਰ ਆ ਨਾ ਕੁਛ ਆ। ਤੇ ਫਿਰ ਅਸੀਂ ਮਨ ਦੇ ਵਿਸ਼ਵਾਸ ਉਹਦੇ ਤੇ ਕਰਦੇ ਆ, ਤੇ ਉਹ ਸਾਰੀਆਂ ਚੀਜ਼ਾਂ ਸਾਨੂੰ ਭੜਕਾਉਣ ਵਾਸਤੇ ਪਾ ਕੇ ਜਿੰਨਾ ਚਿਰ ਸਿੱਖ ਬਾਣੀ ਨਾਲ ਨਹੀਂ ਨਾ ਜੁੜਦਾ ਤੇ ਬਾਣੇ ਨਾਲ ਨਹੀਂ ਜੁੜਦਾ, ਉਹਨਾਂ ਚਿਰ ਸੁਰਤ ਤੇ ਸੰਗਮ ਦਾ ਉਹਦਾ ਮੇਲ ਨਹੀਂ ਹੁੰਦਾ। ਜਿਸ ਦਿਨ ਸੁਰਤ ਉਸ ਸ਼ਬਦ ਦੇ ਵਿੱਚ ਸਮੋਗੀ ਤੇ ਮਹਾਰਾਜ ਤੋਂ ਭਿੰਨ ਨਹੀਂ ਅਸੀਂ ਹੋ ਸਕਦੇ। ਉਹ ਸੱਚੇ ਪਾਤਸ਼ਾਹ ਸਾਰਿਆਂ ਤੇ ਰਹਿਮ ਕਰੇ, ਪੰਥ ਦੀ ਚੜ੍ਹਦੀ ਕਲਾ ਕਰੇ। ਤੇ ਕੋਈ ਆਉਣ ਵਾਲਾ ਸਮਾਂ ਇਹ ਨਹੀਂ ਹੋਊਗਾ ਜੇ ਬਾਬਾ ਮਹਾਰਾਜਾ ਦਲੀਪ ਸਿੰਘ ਦੇ ਡੋਲੇ ਨਾਲ ਕੋਹੇ ਨੂਰ ਵੱਜਿਆ ਸੀ ਨਾ, ਤੇ ਇੱਥੇ ਮਹਾਰਾਣੀ